ਘਰ ਤੁਸੀਂ ਪੁਰਾਣੇ ਵੀ ਹੋ ਤੇ ਤੁਸੀਂ ਮਜਮਾਨ ਵੀ, ਪਰ ਆਰਟ ਦਾ ਜਿਹੜਾ ਆਰਟ ਨਹੀਂ ਸੁਣ ਸਕਦਾ, ਵੇਖੋ ਨਾ ਉਹ ਇਵੇਂ ਹੀ ਹੈ ਕਿ ਇੱਕ ਦੋਧੀ ਨਹਿਰ ਕਿਨਾਰੇ ਬੈਠ ਗੁਰੂਆਂ ਸੰਤਾਂ ਨਾਥਾਂ ਦੀ ਧਰਤੀ ਉੱਤੇ ਇਹ ਦਮਮਸਤ ਕਲੰਦਰ ਸਾਨੂੰ ਸੁਣਾਵਣਗੇ ਜੀ। ਮਿਹਰਬਾਨੀ। ਹੈਲੋ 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 भैया जरा वोकल माइक खोलियो पाए ना। हेलो हेलो जी, इजाजत है जनाब। तेरा
जमलंगा सच आपे मन लैणगे अख जमलंगा सच आपे मन लैणगे अज नी ते गल सारे अली अली कहणगे मस्त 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 कलंदर मस्त मस्त हेलो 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 सारे सीता बाली मापा मापा निगारे गरे सारे सीता बाली मापा मापा निगारे सा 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 रे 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 गा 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 रे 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 सा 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 रे रे गा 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 रे रे सारे सा गा रे गा रे गा पा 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 रे सारे सीता बाली मापा मापा निगारे गरे सारे मस्त कलंदर मस्त मस्त मेरे दे है दम दम अली अली को मेरे दे है दम दम अली सखी लाल कलर दर मस्त सखी लजपाल कलर दर मस्त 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 अखी जमलंगा तू अली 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 अखी जमलंगा अज नी ते गल सारे अली अली कहणगे मस्त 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 रब ने किन्ने शान बधाए शान बधाए बेकरमा ते कर्म कमाए बेकरमा ते कर्म कमाए
ਦੇਖੋ ਸੋਰੀ ਇੱਕ ਅਜਿਹੀ ਸ਼ੈ ਹੈ ਕਿ ਜਿਹਦੇ ਨਾਲ ਬਸ ਕੱਲਾ ਬੰਦਾ ਹੀ ਨਿਗੇ ਆਉਂਦਾ ਅਤੇ ਉਹਦੀ ਰੂਹ ਹੀ ਨੱਚਦੀ ਹੈ। ਨਾ ਕੋਈ ਜ਼ਾਤ ਪਾਤ, ਨਾ ਕੋਈ ਲਕੀਰ, ਔਰ ਨਾ ਕੋਈ ਸਟੇਟਸ ਕਾਨਸ਼ੀਅਸ, ਸਟੇਟਸ ਕੋ ਹੋਣ ਦੀਆਂ ਗੱਲਾਂ। ਦੋ ਟਾਈਆਂ ਵੀ ਲਾ ਤੇ ਬੰਦਾ ਬੈਠਾ ਹੋਵੇ ਤੇ ਕਿਧਰੇ ਧਮਾਲ ਹੋਵੇ, ਤਬਲਾ ਵੱਜੇ, ਢੋਲ ਵੱਜੇ, ਬੰਦਾ ਰੋਕ ਨਹੀਂ ਸਕਦਾ। ਔਰ ਬਾਹਰੋਂ ਕੋਈ ਬੜਾ ਪੱਕਾ ਪੇਰਾ ਵੀ ਹੋਵੇ ਤਾਂ ਰੋਕ ਲਵੇ ਦਾ, ਪਰ ਦਿਲ ਦੀ ਧੜਕਣ ਤਾਂ ਉਸ ਥਾਪ ਦੇ ਨਾਲ ਹੀ ਜੁੜੀ ਹੋਈ ਹੁੰਦੀ ਹੈ। ਇਸੇ ਸੁਰ ਦੀ ਤਾਕਤ ਹੈ ਕਿ ਸਾਡੇ ਮਾਈਕ ਦੇ ਅਸਲ ਵਾਰਸ ਅਫਜ਼ਲ ਸਹਿਰ ਵੀ ਭੋਏ 'ਚੋਂ ਫੁੱਟ ਪਏ ਨੇ। ਆਓ ਜੀ। ਮੈਂ ਬੁਲਾ ਲੈਣਾ ਫਿਰ ਉਸ ਤੋਂ ਅੱਗੇ ਨਹੀਂ ਖਲੋ ਜਾਓ। ਪੰਜਾਬ ਕਾਲਜ ਦੇ ਹੀ ਸਾਡੇ ਦੂਸਰੇ ਸਟੂਡੈਂਟ ਨੇ। ਇਸ ਵਿਨਰਸ ਦੇ ਅੰਦਰ ਇਹ ਦੋ ਬੰਦੇ ਅੱਜ ਫੈਸਲਾਬਾਦ ਤੋਂ ਹੀ ਸਾਡੇ ਕੋਲ ਆਏ ਨੇ, ਅਤੇ ਜਿਵੇਂ ਪਹਿਲੇ ਵਾਲਿਆਂ ਨੂੰ ਤੁਸੀਂ ਤਾੜੀਆਂ ਦੇ ਰਾਹੀਂ ਦਾਨ ਕੀਤੀਆਂ ਨੇ, ਉਹਨਾਂ ਦਾ ਮਾਣ ਵਧਾਇਆ ਹੈ, ਇਵੇਂ ਹੀ ਰਿਮਸ਼ਾ ਫੈਸਲਾਬਾਦ ਤੋਂ ਪੰਜਾਬ ਕਾਲਜ ਫੈਸਲਾਬਾਦ ਰਿਮਸ਼ਾ। अच्छा दोस्तों, रिमशा तेरा ही फोन आया सी ना? हाँ बस सदके लो जी, मैनू पता लग गया मेरे वतना तो आई है ध्यानी साड़ी, बड़ी सुरंगली, बड़ी ही रच। ਇਹਦੇ ਵਕਤ ਬੁਲੰਦ ਹੋਣ। ਅੱਜ ਇਸ ਨੇ ਜੋ ਰੰਗ ਲਾਉਣਾ ਹੈ, ਕਿਉਂਕਿ ਜਿਸ ਦਿਨ ਸੁਣਿਆ ਸੀ, ਜਿਸ ਦਿਨ ਇਹ ਮੁਕਾਬਲੇ 'ਚ ਸ਼ਰੀਕ ਹੋਈ ਸੀ ਲੈਲਪੁਰੋਂ ਆ ਕੇ, ਮੈਨੂੰ ਆਪਣੀ ਮਿੱਟੀ 'ਤੇ ਮਾਣ ਹੋਇਆ। ਵੱਡੇ ਵੱਡੇ ਗਵਈਏ ਦੀ ਝਲਕ ਇਹਦੇ ਅੰਦਰ, ਰਚਾਓ ਵੇਖਣਾ, ਲਗਾਓ ਵੇਖਣਾ, ਸੁਰ ਦੀ ਇੱਕ ਖਾਸ ਉਤਾਰ ਇਹਨੂੰ, ਇਹ ਮੈਨੂੰ ਇਹ ਸਮਝਦਾ ਕਿ ਸਾਡੇ ਇਸ ਦੇਸ਼ 'ਚ, ਸਾਡੇ ਦੇਸ਼ 'ਚ ਇੱਕ ਵੱਡੀ ਸਿਖਰ ਤੇ ਵੱਡੀ ਉਪਜ ਵਾਲੀ ਗਾਇਕਾ ਦੇ ਅੰਦਰ ਹੈ ਵੇ। ਅੱਜ ਸੁਣੋਗੇ ਤਾਂ ਤੁਸੀਂ ਇਹਦੀ ਗਾਇਕੀ ਦਾ ਚਸ ਮਾਣੋਗੇ ਅਤੇ ਆਨੰਦ ਮਾਣੋਗੇ। ਅਤੇ ਅਸੀਂ ਪੂਰੇ ਮਾਣ ਦੇ ਨਾਲ ਹੈ ਪੰਜਾਬੀ ਕਾਨਫਰੰਸ ਆਪਣੇ ਵੱਲੋਂ, ਜਿਹੜੀ ਸਾਡੀ ਕਹਿ ਲਓ ਕਿ ਅਸੀਂ ਮੁਕਾਬਲਾ ਕਰਵਾਇਆ ਪੰਜਾਬ ਦੇ ਜਿਹੜੇ ਗੁਣ ਨੇ ਕੁੜੀਆਂ ਮੁੰਡਿਆਂ ਦੇ ਗਾਇਕੀ ਦੇ, ਉਹ ਨਿੱਤਰ ਕੇ ਸਾਹਮਣੇ ਆਏ, ਮੁਕਾਬਲਾ ਹੋਇਆ। ਅਤੇ ਇਹ ਸਬੱਬ ਬਣੀ ਇਹ ਕਾਨਫਰੰਸ, ਇਸ ਧਿਆਣੀ, ਇਸ ਨਵੇਕਲੀ ਗੁਲੂਕਾਰਾ ਦੀ ਦਰਿਆਫਤ ਹੋਈ ਹੈ। ਅਤੇ ਕਿਹੋ ਜਿਹੀ ਹੈ, ਮੈਂ ਸੁਰ ਦੇ ਜਾਣਕਾਰਾਂ ਨੂੰ ਉਚੇਚੇ ਤੌਰ 'ਤੇ ਕਹਾਂ ਕਿ ਇਹਨੂੰ ਪੂਰੀ ਮੁਹੱਬਤ ਨਾਲ ਸੁਣੋ। ਜਿਉਂਦੇ ਰਹੋ। ਤੁਹਾਡੇ ਇੰਨੇ ਪਿਆਰੇ ਅਲਫਾਜ਼ ਦਾ ਬਹੁਤ ਸ਼ੁਕਰੀਆ ਅਫਜ਼ਲ ਸਾਹਿਬ, ਬਹੁਤ ਸ਼ੁਕਰੀਆ। ਅਤੇ ਸਭ ਤੋਂ ਪਹਿਲਾਂ ਮੈਂ ਜਿੰਨੇ ਇੰਡੀਆ ਤੋਂ ਮਹਿਮਾਨ ਆਏ ਆ, ਤੁਹਾਨੂੰ ਪਾਕਿਸਤਾਨ 'ਚ ਖੁਸ਼ ਆਮਦੀਦ ਕਹਿੰਦੀ ਹਾਂ। ਅਤੇ ਮੈਂ ਖਵਾਜਾ ਗੁਲਾਮ ਫਰੀਦ ਦੀ ਕਾਫੀ ਪੇਸ਼ ਕਰਾਂਗੀ ਤੁਹਾਡੀ ਸਭ ਦੀ ਇਜਾਜ਼ਤ ਦੇ ਨਾਲ। ਮਾਈਕ की थोड़ी सी आवाज़।
ते दिल देना केड़ी कस काफिरे जड़ा लागे यारी पिछों आखे साडी बस लागे यारी ते तोड़न भामण हो सकू पीर फरीद दी दस क्या हाल सुनावां दिल दा कोई महरम राज ना मिलदा क्या हाल सुनावां दिल दा कोई महरम राज ना मिलदा क्या हाल सुनावां दिल दा कोई महरम राज ना मिलदा दिल यार किसे पुरलावे दिल यार किसे पुरलावे तड़पावे ते खावे दुख पावे सूल न भावे दुख पावे ते गम खावे तोर ते डेवे दिल दा कोई महरम राज ना मिलदा क्या हाल सुनावां दिल दा कोई महरम राज ना मिलदा क्या हाल सुनावां दिल दा कोई महरम राज ना मिलदा मुँह धूड़ मिटे सिर पायम एक दफा क्लैपिंग हो जाए हमारे पाकिस्तान के बहुत बड़े नाम आए मुँह धूड़ मिटे सिर पायम सरानंग नमूस वजायम कोई पुछण ना वेड़े आयम कोई
एक सर की फरमाइश पे मैडम नूरजहां का गाना पेश करूंगी। ਨੱਕ ਵਿੱਚ ਸੋਹਣੀ ਨਥਲੀ ਪਾਈ ਤੇ ਕੰਨ ਵਿੱਚ ਪਾਇਆ ਟੰਡੀਆਂ ਬੁੱਲੇ ਬੁੱਲੇ ਸ਼ਾਹ ਯਾਰ ਦੀ ਖਾਤਰ ਤੇ ਸਾਰੇ ਜਗ ਦੀਆਂ ਚਲੀਆਂ ਪੰਡੀਆਂ। आप सबकी क्लैपिंग के साथ छेतियां में तबीबा नहीं तो मैं मर गईया छेतियां में तबीबा छेतियां में तबीबा नहीं तो मैं मर गईया छेतियां में तबीबा नहीं तो मैं मर गईया तेरे इश्क नचाया तेरे इश्क नचाया करके दैया दैया छेतियां में तबीबा नहीं तो मैं मर गईया छेतियां में तबीबा नहीं तो मैं मर गईया तेरे इश्क नचाया तेरे इश्क नचाया करके दैया दैया तेरे इश्क नचाया तेरे इश्क नचाया करके दैया दैया। बुल्ले शाह नूं सदो बुल्ले शाह नूं सदो शाह नायक बूहे बुल्ले शाह नूं सदो शाह नायक बूहे जिसने मैनू पवाए सोए शायद सूहे जामे मारी हैडी जामे मारी हैडी जामे मारी हैडी मिल गया है भैया तेरे इश्क नचाया तेरे इश्क नचाया करके दैया दैया छेतियां में तबीबा नहीं तो मैं मर गईया छेतियां में तबीबा नहीं तो मैं मर गईया तेरे इश्क नचाया तेरे इश्क नचाया करके दैया दैया। ओ बड़ा लजपाल अली ओ लगिया निभा जान दे ओ बड़ा लजपाल अली ओ लगिया निभा जान दे ओ जिदे कोल तू सड़ना और शाने जान दे ओ बड़ा लजपाल अली ओ लगिया निभा जान दे ओ बड़ा लजपाल अली ओ मैं नारा
ਹੈਲੋ ਜੀ। ਗਾਣੇ ਦੇ ਨਾਲ ਇੱਕ ਸੁਰੰਗਲਾ ਜਿਹਾ ਅਹਿਸਾਸ ਤੇ ਤੁਸਾਂ ਮਾਣ ਲਿਆ, ਪਰ ਹੁਣ ਅਸੀਂ ਬਾਕਾਇਦਾ ਅੱਜ ਦੇ ਪੂਰੇ ਦਿਨ ਦੇ ਪ੍ਰੋਗਰਾਮਸ ਦਾ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ 2024 ਤੇ ਦੂਜੇ ਦਿਨ ਦੇ ਪ੍ਰੋਗਰਾਮਸ ਦਾ ਅਸੀਂ ਆਗਾਜ਼ ਕਰਨੇ ਆ। ਮੈਂ ਅਫਜ਼ਲ ਸਾਹਿਰ ਹਾਂ, ਨਿਮਾਣਾ ਜਿਹਾ ਪੰਜਾਬੀ ਸੇਵਕ ਹਾਂ, ਲੇਖਕ ਹਾਂ, ਤੇ ਸਭ ਪੁਰਾਣਿਆਂ ਦਾ ਸਵਾਗਤ ਹੈ। ਬਹੁਤ ਬਹੁਤ ਮੁਹੱਬਤਾਂ। ਮੇਰਾ ਖਿਆਲ ਹੈ ਕਿ ਆਪਣੀ ਆਪਣੀਆਂ ਨਸ਼ਿਸਤਾਂ ਸੰਭਾਲ ਲੈਣ। ਇੱਕ ਲੱਗਦਾ ਹਮ ਇੰਜ ਕਹਿਣਾ ਪੈਣਾ, ਆने वाले जुलूस का हम खैर मकदम करते हैं ਕਿਉਂਕਿ ਬਹੁਤ ਸਾਰੇ ਜੀ ਆਏ ਨੇ, ਸਾਰਿਆਂ ਨੂੰ ਅਸੀਂ ਵੈਲਕਮ ਕਰਨੇ ਆ, ਜੀ ਆਇਆਂ ਨੂੰ ਕਹਿੰਦੇ ਆ। ਅਤੇ ਵੈਲਕਮ ਕਰਨ ਲਈ ਇੱਕ ਪੰਜਾਬੀ ਸੇਵਾ ਨਾਲ ਜੁੜੀ, ਪੰਜਾਬੀ ਇਲਮ ਨਾਲ ਜੁੜੀ, ਪੰਜਾਬੀ ਲਿਖਤ ਨਾਲ ਜੁੜੀ ਇੱਕ ਆਲਾ ਹਸਤੀ, ਸ਼ਾਇਰੀ ਨਾਲ ਜੁੜੀ ਹਸਤੀ, ਡਿਜ਼ਾਈਨਿੰਗ ਦੇ ਨਾਲ, ਗ੍ਰਾਫਿਕਸ ਦੇ ਨਾਲ, ਮਾਰਕੀਟਿੰਗ ਦੇ ਨਾਲ, ਅੱਜ ਜਿੰਨੀ ਕਾਨਫਰੰਸ ਦਾ ਜਿੰਨਾ ਤੁਸੀਂ ਡਿਜ਼ਾਈਨ ਵੇਖਦੇ ਹੋ ਬਾਹਰ, ਜਿੰਨੇ ਫਲੈਕਸਿਸ ਨੇ, ਜਿੰਨੇ ਡਿਜ਼ਾਈਨਸ ਨੇ, ਇਹ ਇਹਨਾਂ ਨੇ ਬੈਠ ਕੇ ਕੀਤੇ, ਇਸਲਾਮਾਬਾਦ ਬਹਿ ਕੇ। ਇਹ ਸਾਡੀ ਮਤਲਬ ਜਿਹੜੀ ਪੰਜਾਬੀ ਪ੍ਰਚਾਰ ਜਿਹੜੀ ਇਹ ਕਾਨਫਰੰਸ ਕਰਵਾਉਣ ਵਾਲਿਆਂ 'ਚੋਂ ਉਹਦੇ ਸੀਨੀਅਰ ਨਾਇਬ ਸਦਰ ਵੀ ਨੇ। ਪੰਜਾਬੀ ਮੈਂ ਖਾਲਦ ਫਰਹਾਦ ਨੂੰ ਖਾਲਦ ਫਰਹਾਦ ਜੀ ਹੋਰਾਂ ਨੂੰ ਕਹਾਂਗਾ ਕਿ ਉਹ ਇੱਕ ਸਵਾਗਤੀ ਵੈਲਕਮ ਨੋਟ ਜਿਹੜੇ ਨੇ ਸਾਰਿਆਂ ਵਾਸਤੇ, ਸਾਰਿਆਂ ਦੇ ਨਾਲ ਸਾਂਝੇ ਕਰਨ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੇ ਪਹਿਲੇ ਸਪੀਕਰ ਜਿਹੜੇ ਤੁਹਾਨੂੰ ਵੈਲਕਮ ਕਹਿਣਗੇ, ਫਰਹਾਦ ਇਕਬਾਲ ਜੀ, ਉਹਨਾਂ ਦੇ ਕੋਲੋਂ ਅਸੀਂ ਉਹਨਾਂ ਦੇ ਵਿਚਾਰ ਸੁਣਨੇ ਆ। ਬਿਸਮਿਲ੍ਲਾ। 5 ਮਿੰਟ ਦੀ ਗੱਲ। ਦੂਜੀ ਪੰਜਾਬੀ ਕਾਨਫਰੰਸ ਦੇ ਵਿੱਚ ਰਲਤ ਕਰਨ ਵਾਲੇ ਸਾਰੇ ਆਦਰਯੋਗ ਪ੍ਰਾਹੁਣਿਓ, ਰਾਤੀ ਸ਼ਫਕਤ ਤਨਵੀਰ ਮਿਰਜ਼ਾ ਸਾਹਿਬ, ਇਹਨਾਂ ਲੋਕਾਂ ਨੇ ਇੱਕ ਨੀਂਹ ਰੱਖੀ ਪੰਜਾਬੀ ਵਾਸਤੇ। ਮੈਂ ਸਮਝਦਾ ਅਗਰ ਉਦੋਂ ਇਹ ਨੀਂਹ ਨਾ ਰੱਖੀ ਜਾਂਦੀ ਤੇ ਅਸੀਂ ਸ਼ਾਇਦ ਇਸ ਧਾਰੇ ਦੇ ਵਿੱਚ ਨਾ ਜੁੜਦੇ। ਅਸੀਂ ਜਦੋਂ ਆਪਣੇ ਇਰਦ ਗਿਰਦ ਵੇਖਦੇ ਸਾਂ, ਪੰਜਾਬੀ ਦੇ ਬਾਰੇ 'ਚ ਗੱਲ ਕਰਦੇ ਹਾਂ, ਚੰਦ ਜੀ ਸਨ ਜਿਹੜੇ ਕਰਦੇ ਸਨ, ਬੜੇ ਸੀਨੀਅਰ ਸਨ, ਲੇਕਿਨ ਇਹ ਵੇ ਕਿ ਲੋਕਾਈ ਉਹਨੂੰ ਕੋਈ ਬਹੁਤ ਜ਼ਿਆਦਾ ਉਹਦੇ 'ਚ ਪ੍ਰੇਰਨਾ ਨਜ਼ਰ ਨਹੀਂ ਸੀ ਆਉਂਦੀ, ਉਹਦੀ ਐਕਸੈਪਟੈਂਸ ਉਸ ਤਰ੍ਹਾਂ ਨਜ਼ਰ ਨਹੀਂ ਸੀ ਆਉਂਦੀ। ਉਹ ਕਰਦੇ ਕਰਦੇ ਜਦੋਂ ਉਹ ਪੀੜ੍ਹੀ ਜਿਹੜੀ ਉਹ ਥੋੜ੍ਹਾ ਆਫ ਹੋਈ ਤੇ ਸਾਨੂੰ ਇਹ ਲੱਗਾ ਕਿ ਇਹ ਜਿਹੜਾ ਹੁਣ ਤੱਕ ਇਸ ਤੱਕ ਲੈ ਕੇ ਆਏ ਨੇ ਆਪਣੀ ਲਿਖਤਾਂ ਰਾਹੀਂ, ਆਪਣੇ ਰਸਾਲਿਆਂ ਰਾਹੀਂ, ਉਹ ਇਹ ਕੰਮ ਕਿਧਰੇ ਇੱਥੇ ਅਟਕ ਨਾ ਜਾਏ। ਅਸੀਂ ਫਿਰ 2014 ਵਿੱਚ, ਅੱਜ ਤੋਂ 10 ਸਾਲ ਪਹਿਲੇ, ਅਸੀਂ 4 ਲੋਕ, ਅਹਿਮਦ ਰਜ਼ਾ ਪੰਜਾਬੀ, ਤਾਰਕ ਜਟਾਲਾ ਸਾਹਿਬ ਤੇ ਖਲੀਲ ਔਜਲਾ ਸਾਹਿਬ ਤੇ ਮੈਂ, ਅਸੀਂ 4 ਲੋਕ ਬੈਠ ਕੇ ਅਸਾਂ ਇੱਕ ਮਤਾ ਇਹ ਪਕਾਇਆ, ਇੱਕ ਕੋਸ਼ਿਸ਼ ਕਰਨੇ ਆ ਕਿ ਇਹ ਜਿਹੜੇ ਪਿੱਛੇ ਚੱਲਦੀ ਆ ਰਹੀ ਜਿਹੜੀ ਪੰਜਾਬੀ ਦੇ ਬਾਰੇ 'ਚ ਜਿੰਨਾ ਕੁ ਕੰਮ ਹੋਇਆ ਇਹਨੂੰ ਅੱਗੇ ਵਧਾਈਏ। ਔਰ ਦੂਸਰਾ ਅਸਾਂ ਇਹ ਵੀ ਉਸ ਵੇਲੇ ਫੈਸਲਾ ਕੀਤਾ ਕਿ ਅਸੀਂ ਇਹਨੂੰ ਪੰਜਾਬੀ ਨੂੰ ਆਪਣੇ ਲਿਟਰੇਰੀ ਕੁਆਟਰ 'ਚੋਂ ਕੱਢ ਕੇ ਅਸੀਂ ਇਹਨੂੰ ਥੋੜ੍ਹਾ ਅੱਗੇ ਲੈ ਕੇ ਜਾਵਾਂਗੇ, ਆਮ ਲੋਕਾਈ ਦੀ ਆਵਾਜ਼ ਬਣਾਵਾਂਗੇ, ਜਿਹਦੇ ਵਿੱਚ ਇੱਕ ਅਸੀਂ ਯੂਥ ਨੂੰ ਸ਼ਾਮਿਲ ਕਰਾਂਗੇ ਔਰ ਉਹਦੇ ਨਾਲ ਨਾਲ ਅਸੀਂ ਇਸ ਆਵਾਜ਼ ਨੂੰ ਫੈਲਾਵਾਂਗੇ। ਅਸੀਂ ਇੱਕ ਕਾਨਫਰੰਸ ਸਭ ਤੋਂ ਪਹਿਲੇ ਕੀਤੀ, ਉਸ ਤੋਂ ਬਾਅਦ ਵਿਸਾਖੀ ਮੇਲੇ, ਕਲਚਰ ਡੇ, ਇਸ ਤਰ੍ਹਾਂ ਦੇ ਇਵੈਂਟਸ ਅਸੀਂ ਕਰਦੇ ਰਹੇ। ਉਹਦੇ ਨਾਲ ਇਹ ਹੋਇਆ ਕਿ ਸਾਡੀ ਆਵਾਜ਼ ਜਿਹੜੀ ਹੈ ਉਹ ਆਪਣੇ ਲਹਿੰਦੇ ਪੰਜਾਬ ਤੋਂ ਸ਼ੁਰੂ ਹੋ ਕੇ ਇਹ ਚੜ੍ਹਦੇ ਪੰਜਾਬ ਤੱਕ ਵੀ ਆਪਣੀ, ਉਸ ਤੋਂ ਬਾਅਦ ਇਹ ਵੀ ਕਿ ਚੜ੍ਹਦੇ ਪੰਜਾਬ ਦੇ ਨਾਲ ਨਾਲ ਫਿਰ ਇਹ ਕੈਨੇਡਾ, ਅਮਰੀਕਾ, UK ਉੱਥੋਂ ਤੱਕ ਵੀ ਪਹੁੰਚੀ। ਔਰ ਉਸ ਆਵਾਜ਼ ਦੇ ਪਹੁੰਚਣ ਦਾ ਨਤੀਜਾ ਹੈ ਕਿ ਅੱਜ ਸਾਡੇ ਸਾਰੇ ਮਾਣਯੋਗ ਪ੍ਰਾਹੁਣੇ ਸਾਡੇ ਨਾਲ ਮੌਜੂਦ ਨੇ। ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ
ਜਿੰਨੇ ਜੀ ਨੇ ਬੜੇ ਬੜੇ ਵੱਡੇ ਸਾਡੇ ਜਿਹੜੇ ਲੇਖਕ ਨੇ, ਸੂਝਵਾਨ ਨੇ, ਅੱਜ ਸਾਡੀ ਆਵਾਜ਼ ਤੇ ਲੱਬੈਕ ਕਹਿੰਦੇ ਹੋਇਆ ਸਾਡੇ ਨਾਲ ਮੌਜੂਦ ਨੇ। ਔਰ ਜਿਹੜੇ ਮੁਲਕਾਂ ਦਾ ਮੈਂ ਜ਼ਿਕਰ ਕੀਤਾ ਉਹਦੇ ਨਾਲ ਨਾਲ ਮੈਂ ਚਾਹਾਂਗਾ ਕਿ ਸਵੀਡਨ ਤੋਂ ਸਾਡੇ ਡਾਕਟਰ ਇਸ਼ਤਿਆਕ ਸਾਹਿਬ, ਉਹ ਹਰ ਦਫਾ ਸਾਡੀ ਕਾਨਫਰੰਸ ਤੇ ਸਾਡਾ ਕੋਈ ਵੀ ਇਵੈਂਟ ਹੋਵੇ ਉਹ ਉਚੇਚੇ ਜਿਹੜੇ ਹਮੇਸ਼ਾ ਪੰਜਾਬੀ ਦੇ ਦਰਬਾਰ 'ਚ ਹਾਜ਼ਰੀ ਭਰਦੇ ਨੇ। ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ ਵੀ। ਤੇ ਹੁਣ ਇਹ ਵੇ ਕਿ ਅਸੀਂ ਇਸ ਵੇਲੇ ਜਿੱਥੇ ਖੜੇ ਹਾਂ, ਕਿਉਂਕਿ ਮੈਂ ਇੱਕ ਚੀਜ਼ ਇੱਥੇ ਮੈਂਸ਼ਨ ਕਰਨਾ ਚਾਹਾਂਗਾ, ਜਿਹੜੀਆਂ ਕਾਨਫਰੰਸਿਸ ਹਰ ਸਾਲ ਹੁੰਦੀਆਂ ਨੇ ਉਹਦੇ ਵਿੱਚ ਇਹ ਵੇਖਿਆ ਜਾਂਦਾ ਹੈ ਕਿ ਜੀ ਰੋਡ ਮੈਪ ਸਾਡਾ ਕੀ ਹੈ, ਅਸੀਂ ਕਿੱਥੇ ਖੜੇ ਸੀ ਤੇ ਅੱਜ ਅਸੀਂ ਕਿੱਥੇ ਹਾਂ ਤੇ ਅੱਗੇ ਕਿੱਥੇ ਜਾਣਾ। ਅਸੀਂ ਇਸ ਦਫਾ ਜਿਹੜਾ ਸਾਡਾ ਏਜੰਡਾ ਹੈ ਡਿਸਕਸ਼ਨ ਪੈਨਲਸ ਦਾ, ਅਸੀਂ ਉਹਨੂੰ ਇਸ ਤਰ੍ਹਾਂ ਤਰਤੀਬ ਦਿੱਤਾ ਹੈ ਕਿ ਪਿਛਲੇ ਸਾਲ ਤੋਂ ਇਹ ਨੈਕਸਟ ਸਟੈਪ ਹੋਵੇ। ਔਰ ਹੁਣ ਵੀ ਇਹ ਵੇ ਕਿ ਅਸੀਂ ਅਗਲੀ ਕਾਨਫਰੰਸ ਜਿਹੜੀ ਹੈ ਉਹਦੇ ਵਿੱਚ ਸਾਡੇ ਮੌਜ਼ੂਆਤ ਇਹ ਹੀ ਰਹਿਣਗੇ, ਲੇਕਿਨ ਅਸੀਂ ਇੱਕ ਰਿਵਿਊ ਲਵਾਂਗੇ ਪੂਰੇ ਸਾਲ ਵਿੱਚ ਕਿ ਪੰਜਾਬੀ ਦੇ ਹਵਾਲੇ ਨਾਲ ਕਿਹੜਾ ਕਿਹੜਾ ਕੰਮ ਹੋਇਆ, ਉਹ ਭਾਵੇਂ ਕਿਤਾਬਾਂ ਦੀ ਸ਼ਕਲ 'ਚ ਹੋਵੇ, ਭਾਵੇਂ ਈਵੈਂਟਸ ਦੀ ਸ਼ਕਲ 'ਚ ਹੋਵੇ। ਔਰ ਗੱਲ ਜਿਹੜੀ ਕਿਸੇ ਅੱਜ ਪਹੁੰਚੀ ਹੋਈ ਹੈ ਇਸ ਟਾਈਮ 'ਤੇ, ਅਗਲੇ ਸਾਲ ਜਦੋਂ ਅਸੀਂ ਖੜੇ ਹੋਵਾਂਗੇ ਤੇ ਉਹ ਕਿੱਥੇ ਪਹੁੰਚ ਚੁੱਕੀ ਹੋਏਗੀ। ਉਹਦੇ ਵਾਸਤੇ ਅਸੀਂ ਸਾਰੇ 365 ਦਿਨ ਸਾਲ ਦੇ ਅਸੀਂ ਕੰਮ ਕਰਾਂਗੇ। ਔਰ ਮੈਨੂੰ ਇਹ ਲੱਗਦਾ ਕਿ ਜਿਸ ਤਰੀਕੇ ਨਾਲ ਗੱਲ ਅੱਗੇ ਵੱਧ ਰਹੀ ਹੈ ਨਾ, ਇਹਦਾ ਦਾਇਰਾ ਵਸੀਹ ਹੋ ਰਿਹਾ ਹੈ। ਔਰ ਹੁਣ ਅੱਗੇ ਅਸੀਂ 4 ਸਾਂ ਤੇ ਹੁਣ 4000 ਹਾਂ। ਅਗਲੀ ਵਾਰ ਅਸੀਂ ਚਾਹਾਂਗੇ ਕਿ ਇਹ 4 ਲੱਖ 'ਚ ਕਨਵਰਟ ਹੋਵੇ ਤੇ ਕਰੋੜਾਂ ਤੱਕ ਇਹ ਗੱਲ ਜਾਏਗੀ। ਤੁਹਾਡੇ ਇੱਥੇ ਇਸ ਕਾਨਫਰੰਸ ਵਿੱਚ ਆਉਣ ਦਾ ਬਹੁਤ ਬਹੁਤ ਸ਼ੁਕਰੀਆ ਤੇ ਮੈਂ ਆਸ ਕਰਨਾ ਕਿ ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਵੈਲਕਮ ਕਰਦੇ ਰਹੀਏ ਔਰ ਇਸ ਤਰ੍ਹਾਂ ਮਿਲ ਕੇ ਰੌਣਕਾਂ ਲਾਉਂਦੇ ਰਹੀਏ। ਬਹੁਤ ਸ਼ੁਕਰੀਆ ਜੀ। ਅੱਛਾ, ਹੁਣ ਕਿਉਂਕਿ ਅਸੀਂ ਚੀਜ਼ਾਂ ਨੂੰ ਫਟਾਫਟ ਅੱਗੇ ਟੋਰਨਾ ਹੈ, ਗੱਲਾਂ ਨੂੰ ਵੀ ਅੱਗੇ ਟੋਰਨਾ ਹੈ, ਔਰ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਇਹ ਗੱਲਾਂ ਨੂੰ ਧਿਆਨ ਨਾਲ ਸੁਣ ਰਹੇ ਹੋ। ਅੱਛਾ, ਇਹ ਸਾਰੇ ਆਰ ਦੇ ਵਿੱਚ ਇਸ ਵਾਰ 2 ਸੰਸਥਾਵਾਂ ਦਾ, ਆਰਗੇਨਾਈਜੇਸ਼ਨ ਦਾ ਸੰਯੋਗ ਬਣਿਆ, ਉਹਦੇ ਨਾਲ ਤੀਜੀ ਪਿਲਾਕ ਜੁੜੀ। ਸੋ ਪੰਜਾਬੀ ਲਹਿਰ ਪੰਜਾਬੀ ਸੇਵਾ 'ਚ ਬੜੇ ਭਰਵੇਂ ਤਰੀਕੇ ਨਾਲ ਆਪਣੀ ਖਿਦਮਤ ਦੇ ਰਹੇ ਨੇ। ਔਰ ਉਹਦੇ ਜਿਹੜੇ ਰੂਏ ਰਵਾਨ ਨੇ ਉਹ ਨਾਸਰ ਢਿੱਲੋਂ ਜੀ, ਉਹ ਟਰੈਵਲਰ ਨੇ, ਵਲੌਗਰ ਨੇ, ਐਕਟਰ ਨੇ, ਡਿਜੀਟਲ ਕ੍ਰੀਏਟਰ ਨੇ, ਬਲੌਗਰ। ਉਹਦੇ ਨਾਲ ਉਹਦਾ ਬੜਾ ਕੰਟਰੀਬਿਊਸ਼ਨ ਹੈ ਸਾਂਝ ਦਾ ਇੱਕ ਸਬੱਬ ਬਣਨ ਦਾ, ਸਾਂਝਾਂ ਦਾ ਪੁਲ ਬਣਨ ਦਾ। ਸੋ ਔਰ ਇਹ ਇਸ ਕਾਨਫਰੰਸ ਨੂੰ ਵੀ ਮੁਨੱਕਦ ਕਰਨ ਵਾਲਿਆਂ 'ਚੋਂ ਉਹ ਵੀ ਸ਼ਾਮਲ ਨੇ, ਜੋ ਤੁਹਾਡੇ ਸਾਹਮਣੇ ਇਸ ਵੇਲੇ 3 ਦਿਨ ਚੱਲਣੀ ਹੈ। ਸੋ ਅਸੀਂ ਜਿਵੇਂ ਫਰਾਦ ਇਕਬਾਲ ਹੋਰਾਂ ਨੇ ਗੱਲ ਕੀਤੀ ਹੈ, ਇੰਝ ਹੀ ਮੈਂ ਪੂਰੇ ਮਾਣ ਔਰ ਮੁਹੱਬਤ ਦੇ ਨਾਲ ਪੰਜਾਬ ਦੇ ਬੜੇ ਸੁਜਾਖੇ ਤੇ ਆਰੀ ਪੁੱਤਰ, ਜਿਨ੍ਹਾਂ ਨੇ ਲੋਕ ਸੇਵਾ ਦਾ, ਮਿਲਾਪ ਦਾ, ਚੜ੍ਹਦੇ ਲਹਿੰਦੇ ਦੇ ਸੈਂਕੜਿਆਂ ਟੱਬਰਾਂ ਦਾ, ਜੀਆਂ ਦਾ, ਫੈਮਲੀਜ਼ ਦਾ ਆਪਸ 'ਚ ਮਿਲਾਪ ਕਰਾਇਆ, ਦੁੱਖਾਂ ਦਰਦਾਂ ਦੀ ਕਹਾਣੀ ਉਹ ਬਿਹਤਰ ਸਮਝਦੇ ਨੇ, ਲੇਕਿਨ ਉਹ ਪੰਜਾਬੀ ਦਾ ਦਰਦ, ਪੰਜਾਬੀ ਸੇਵਾ ਦਾ ਅਹਿਸਾਸ ਵੀ ਉਹਨਾਂ ਦੇ ਮਨ 'ਚ ਬੜਾ ਭਰਿਆ। ਮੈਂ ਸਾਰੇ ਮਾਣ ਨਾਲ ਬੁਲਾਉਂਦਾ ਜਨਾਬ ਮਾਣਯੋਗ ਨਾਸਰ ਢਿੱਲੋਂ ਹੋਰਾਂ ਨੂੰ, ਉਹ ਆ ਕੇ ਆਪਣੇ ਸਵਾਗਤੀ ਵਿਚਾਰ ਸਾਂਝੇ ਕਰਨ। ਆਪਣੇ ਸਾਰੇ ਜੀਆਂ ਨੂੰ ਕਹੋ, ਸਾਰੇ ਮਿੱਤਰਾਂ ਸਾਰੇ ਭਰਪੂਰ ਤਾੜੀਆਂ, ਜਿੰਨਾ ਕੰਮ ਹੈ ਉਹਨਾਂ ਤਾੜੀਆਂ ਵੀ ਹੋਣੀਆਂ ਚਾਹੀਦੀਆਂ। अस्सलाम वालेकुम सारिਆਂ ਨੂੰ, ਬਹੁਤ ਸਾਰਾ ਪਿਆਰ। ਜਿੰਨੇ ਵੀ ਦੋਸਤ ਬੈਠੇ ਨੇ ਇੱਥੇ, ਵਟੂ ਸਾਹਿਬ ਸਾਰਿਆਂ ਨਾਲ ਬਹੁਤੀ ਕੋਸ਼ਿਸ਼ ਜਿਹੜੀ ਹੈ ਨਾ ਉਹ ਇਸ ਕੰਮ ਦੇ ਵਿੱਚ, ਸਾਰੇ ਆਰ ਦੇ ਵਿੱਚ ਵਟੂ ਸਾਹਿਬ ਦੀ ਹੈ। ਵਟੂ ਸਾਹਿਬ, ਮੈਂ ਕਹਿੰਦਾ ਨਾ ਵੀ ਕੁਛ ਕੰਮ ਜਿਹੜੇ ਹੁੰਦੇ ਆ ਨਾ ਵੀ ਉਹ ਸਾਰੇ ਬੰਦੇ ਸਾਰੇ ਕੰਮ ਨਹੀਂ ਕਰ ਸਕਦੇ। ਜੇ ਮੈਂ ਚਾਹਾਂ ਨਾ ਵੀ ਇਸ ਤਰ੍ਹਾਂ ਦਾ ਕਰਾਊਡ ਜਾਂ ਮਾਹੌਲ ਜਾਂ ਲਿਟਰੇਚਰ ਦੇ ਬੰਦੇ ਜਾਂ ਇਹਨੂੰ ਸ਼ਡਿਊਲ ਦੇਣਾ, ਉਹ ਮੇਰੇ ਵੱਸ ਦਾ ਕੰਮ ਨਹੀਂ। ਲੇਕਿਨ ਜ਼ਰੂਰ ਇਹ ਵੀ ਸੋਸ਼ਲ ਮੀਡੀਆ 'ਤੇ ਆਪਾਂ ਸਾਰੇ ਦੋਸਤਾਂ ਦੇ ਨਾਲ ਰਲ ਕੇ ਇੱਕ ਕੰਪੇਨ ਦੀ ਸੂਰਤ ਦੇ ਵਿੱਚ ਕੰਪੇਨ ਚਲਾਈ, ਦੂਸਰੇ ਦੋਸਤਾਂ ਨੂੰ ਇੰਗੇਜ ਕੀਤਾ ਤੇ ਸਾਰਿਆਂ ਦਾ ਇੱਕ ਵੱਡਾ ਇਕੱਠ ਜਿਹੜਾ ਵਾ ਬਣ ਕੇ ਜਿੱਥੇ ਬੈਠਾ। ਅਸੀਂ ਇੱਕ ਸਰਕਾਰੀ ਦਫ਼ਤਰ 'ਚ ਇੱਕ ਵੱਡੇ ਅਫਸਰ ਕੋਲ ਗਏ, ਮੈਂ ਤੇ ਵੱਟੂ ਸਾਹਿਬ। ਆਂਦੇ ਵੀ ਤੁਸੀਂ ਕੀ ਪ੍ਰੋਗਰਾਮ ਕਰ ਲਏ ਜੇ? ਮੈਂ ਕਿਹਾ ਵੀ ਅਸੀਂ ਆਪਣੇ ਕਲਚਰ ਨੂੰ ਬਚਾਉਣ ਲਈ, ਆਪਣੀ ਜ਼ੁਬਾਨ ਨੂੰ ਬਚਾਉਣ ਲਈ, ਪੰਜਾਬ ਦੇ ਉਸ ਰੰਗ ਨੂੰ ਦੁਬਾਰਾ ਰਿਵਾਈਵ ਕਰਨ ਦੀ ਕੋਸ਼ਿਸ਼ ਕਰਨੇ ਆ ਵੀ ਤਾਂ ਕਿ ਅਸੀਂ ਉਹ ਦੁਬਾਰਾ ਤੋਂ ਉਹ ਪੰਜਾਬ ਵੇਖ ਸਕੀਏ, ਸਕੂਲਾਂ ਦੇ ਵਿੱਚ ਪੰਜਾਬੀ ਹੋਣ, ਸਾਡੇ ਬਾਲ ਜਿਹੜੇ ਉਹ ਪੰਜਾਬੀ ਬੋਲਣ। ਤੇ ਆਂਦੇ ਵੀ ਤੁਹਾਨੂੰ ਫਾਇਦਾ ਕੀ ਹੋਊ? ਮੈਂ ਕਿਹਾ ਵੀ ਸਾਰੇ ਕੋਈ ਵੀ ਤੁਸੀਂ ਕੰਮ ਕਰਦੇ ਨਾ, ਜੇ ਤੁਸੀਂ ਇਹ ਤੱਕ ਕੇ ਚੱਲੋਗੇ ਨਾ ਵੀ ਉਹਦੇ 'ਚ ਫਾਇਦਾ ਕੀ ਹੋਊ, ਤੇ ਫਿਰ ਉਹ ਬਿਜ਼ਨਸ ਆ
ਤੇ ਫਿਰ ਉਹ ਤੁਹਾਡੀ ਸੋਚ ਨਹੀਂ, ਉਹ ਤੁਸੀਂ ਆਪਣੇ ਕਲਚਰ ਨੂੰ, ਆਪਣੀ ਜ਼ੁਬਾਨ ਨੂੰ ਬਚਾਉਣ ਵਾਸਤੇ ਕੁਝ ਨਹੀਂ ਕਰਦੇ। ਸੋ ਅਸੀਂ ਇਹ ਫਾਇਦੇ ਵਾਸਤੇ ਨਹੀਂ ਕਰਦੇ, ਅਸੀਂ ਇਹਨੂੰ ਆਪ ਸਮਝ ਲਓ ਕਿ ਆਪਣੀ ਰੂਹ ਦੀ ਤਸਕੀਨ ਵਾਸਤੇ ਕਰਦੇ ਆ। ਤੇ ਇਹ ਪੰਜਾਬੀ ਦਾ ਕੰਮ, ਮਾਂ ਬੋਲੀ ਪੰਜਾਬੀ ਦਾ ਕੰਮ, ਸੋ ਮੈਨੂੰ ਲੱਗਦਾ ਵੀ ਅਸੀਂ ਕਿਸੇ ਵਾਸਤੇ ਨਹੀਂ ਕਰਦੇ, ਸਾਡੇ ਆਪਣੇ ਨਾਲ ਜੁੜੀਆਂ ਇਹ ਚੀਜ਼ਾਂ ਨੇ। ਸਾਨੂੰ ਸਾਰਿਆਂ ਨੂੰ ਨਿੱਕੀ ਨਿੱਕੀ ਕੋਸ਼ਿਸ਼ ਨਾਲ ਐਡਾ ਵੱਡਾ ਜਿਹੜਾ ਇਕੱਠ ਹੋ ਜੇ, ਤੇ ਇਹਦੇ ਨਾਲ ਦੀ ਹੋਰ ਗੱਲ ਕਿਹੜੀ ਹੈ। ਬਹੁਤੀਆਂ ਗੱਲਾਂ ਕਰਨੀਆਂ ਮੈਨੂੰ ਆਉਂਦੀਆਂ ਨਹੀਂ, ਤੇ ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਾਂਗਾ ਜਿੱਥੋਂ ਪੂਰੀ ਦੁਨੀਆ ਤੋਂ ਲੋਕ ਆਏ ਨੇ ਇੱਥੇ, ਆਪ ਸਾਡੇ ਕੋਲ ਆ ਕੇ ਬੈਠੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਸਾਡੇ ਅਗਲੇ ਮਾਣਯੋਗ ਮਹਿਮਾਨ ਜਿਨ੍ਹਾਂ ਨੇ ਵਿਚਾਰ ਵੀ ਦੇਣੇ ਨੇ, ਵਿਚਾਰ ਤੋਂ ਬਾਅਦ ਉਹਨਾਂ ਨੇ ਇੱਕ ਸਨਮਾਨ ਵੀ ਕਰਨਾ, ਐਵਾਰਡ ਵੀ ਉਹ ਲੈ ਕੇ ਆਏ ਨੇ ਇਸ ਸੰਗਤ ਦੇ, ਇਸ ਕਾਨਫਰੰਸ ਦੇ ਆਰੀਆਂ ਵਾਸਤੇ। ਸੋ ਉਹਨਾਂ ਦਾ ਵੀ ਪੰਜਾਬੀ ਸੇਵਾ ਦਾ ਇੱਕ ਲੰਮਾ ਸਿਲਸਿਲਾ ਹੈ, ਲੰਮੀ ਸਟਰਗਲ ਹੈ। ਐਜੂਕੇਸ਼ਨ ਤੋਂ ਲੈ ਕੇ, ਐਜੂਕੇਸ਼ਨਿਸਟ ਵੀ ਨੇ ਔਰ ਪੰਜਾਬੀ ਸੇਵਕ ਵੀ ਨੇ, ਵੱਡੇ ਮਤਲਬ ਲੇਖਕ ਨੇ ਔਰ ਪੱਤਰਕਾਰ ਨੇ। ਤੇ ਇਸ ਕਾਨਫਰੰਸ ਦੇ ਵਿੱਚ ਉਹਨਾਂ ਦਾ ਬਹੁਤ ਵੱਡੀ ਸਾਂਝ ਔਰ ਯੋਗਦਾਨ ਹੈ। ਅਮਰੀਕਾ ਤੋਂ ਤਸ਼ਰੀਫ ਲਿਆਏ ਨੇ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੇ ਸਵਾਗਤੀ ਵਿਚਾਰਾਂ ਵਾਸਤੇ ਮਾਣਯੋਗ ਡਾਕਟਰ ਸੁਰਿੰਦਰ ਗਿੱਲ ਹੋਰਾਂ ਨੂੰ ਕਹਾਂਗਾ ਕਿ ਉਹ ਆਉਣ ਔਰ ਆਪਣੇ ਵਿਚਾਰ ਸਾਂਝੇ ਕਰਨ। ਬਿਸਮਿਲ੍ਲਾ। ਪਹਿਲੇ ਗੱਲ ਕਰ ਲਓ, ਫਿਰ ਬਾਅਦ 'ਚ। ਹਾਜ਼ਰੀਨ, ਮੈਂ ਆਪਣਾ ਐਡਰੈਸ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸ਼ੇਅਰ ਅਰਜ਼ ਕਰਾਂਗਾ, ਜਿਹੜਾ ਆਉਂਦੇ ਆਉਂਦੇ ਮੇਰੇ ਬੈਟਰਾ ਮੇਰੀ ਵਾਈਫ ਨੇ ਲਿਖਿਆ ਹੈ। ਬੋਲ ਪੰਜਾਬੀ ਸੰਗੀ ਨਾ ਤੂੰ, ਅਣਖ ਨੂੰ ਛਿੱਕੇ ਟੰਗੀ ਨਾ ਤੂੰ, ਸ਼ਬਦਾਂ ਵਿੱਚੋਂ ਮਮਤਾ ਮਿਲ ਜੂ, ਕਿਤੋਂ ਉਧਾਰੀ ਮੰਗੀ ਨਾ ਤੂੰ। ਸਤਿਕਾਰਯੋਗ ਮਹਿਮਾਨ ਅਤੇ ਪਿਆਰੇ ਸੱਜਣੋਂ, ਇਹ ਦੂਸਰੀ ਅੰਤਰਰਾਸ਼ਟਰੀ ਕਾਨਫਰੰਸ ਪੰਜਾਬੀ ਦੀ ਤੁਹਾਡੇ ਸਹਿਯੋਗ ਨਾਲ, ਤੁਹਾਡੇ ਉਪਰਾਲੇ ਨਾਲ ਦੂਸਰੇ ਸਾਲ ਵਿੱਚ ਐਂਟਰ ਕੀਤੀ ਹੈ। ਔਰ ਪਹਿਲੇ ਸਾਲ ਜਿਹੜਾ ਮਤਾ ਪਾਇਆ ਗਿਆ ਸੀ ਕਿ ਪੰਜਾਬੀ ਨੂੰ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਇਆ ਜਾਵੇ, ਉਹ ਮਾਨਯੋਗ ਚੀਫ ਮਿਨਿਸਟਰ ਮਰਮੀਨ ਨਵਾਜ਼ ਨੇ ਆਪਣੀ ਅਸੈਂਬਲੀ ਵਿੱਚ ਡਿਕਲੇਅਰ ਕੀਤਾ ਹੈ ਔਰ ਨਵੇਂ ਸੈਸ਼ਨ ਤੋਂ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਪਰ ਅਜੇ ਬਹੁਤ ਕੁਝ ਕਰਨਾ ਬਾਕੀ ਹੈ। ਇਹਦੀ ਨੋਟੀਫਿਕੇਸ਼ਨ ਹੋਣੀ ਹੈ, ਇਹਦੀ ਕਮੇਟੀ ਬਣੀ ਹੈ, ਸਿਲੇਬਸ ਤੈਅ ਹੋਣਾ ਹੈ। ਸਾਡੇ ਦਰਮਿਆਨ ਪੰਜਾਬੀ ਦੇ ਬਾਦਸ਼ਾਹ ਬੈਠੇ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹਾਂਗਾ ਕਿਉਂਕਿ 16 ਸਾਲ ਤੋਂ ਉਹ ਜ਼ਿਕਰ ਕਰ ਰਹੇ ਹੈ ਪੰਜਾਬੀ ਦਾ, ਆਪਣੀ ਜ਼ੁਬਾਨ ਰਾਹੀਂ ਪੂਰੇ ਵਰਲਡ ਨੂੰ ਜਿਹੜਾ ਹੈ ਉਹ ਮਾਣ ਬਖਸ਼ ਰਹੇ ਹੈ। ਪੰਜਾਬੀ ਭਾਸ਼ਾ ਜਿਹੜੀ ਹੈ ਦੁਨੀਆ ਦੀ 7ਵੀਂ ਭਾਸ਼ਾ ਹੈ ਔਰ ਜਿਹਨੂੰ ਇਹ ਮਾਣ ਪ੍ਰਾਪਤ ਹੋਇਆ ਹੈ ਮਾਂ ਬੋਲੀ ਦਾ। ਔਰ ਮਾਂ ਬੋਲੀ ਦੇ ਵਿੱਚ ਲਾਹੌਰ ਦੇ ਵਿੱਚ ਨਹੀਂ, ਪੂਰੇ ਪਾਕਿਸਤਾਨ ਵਿੱਚ 8 ਕਰੋੜ ਪਰਿਵਾਰ ਜਿਹੜੇ ਆ ਉਹ ਪੰਜਾਬੀ ਬੋਲਦੇ ਹੈ, ਲੇਕਿਨ ਉਹਨਾਂ ਨੂੰ ਲਿਖਣੀ ਤੇ ਪੜ੍ਹਨੀ ਨਹੀਂ ਆਉਂਦੀ। ਮੈਂ ਤੁਹਾਨੂੰ ਵਾਅਦਾ ਕਰਦਾ ਹਾਂ ਕਿ ਮੈਂ ਜਾਣ ਤੋਂ ਪਹਿਲਾਂ ਪੰਜਾਬੀ ਸਕੂਲ ਜਿਹੜਾ ਹੈ ਉਹ ਦਿਆਲ ਸਿੰਘ ਲਾਇਬ੍ਰੇਰੀ ਵਿੱਚ ਖੋਲ੍ਹ ਕੇ ਜਾਵਾਂਗਾ ਔਰ 5 ਸੈੱਟ ਮੈਂ ਪੰਜਾਬੀ ਦੇ ਪ੍ਰਾਇਮਰੀ ਤੋਂ ਲੈ ਕੇ 5ਵੀਂ ਤੱਕ ਜਿਹੜੇ ਹੈ ਉਹ ਸੈੱਟ ਮੈਂ ਜਿਹੜੇ ਉੱਥੋਂ ਦੇ ਡਾਇਰੈਕਟਰ ਆ ਉਹਨਾਂ ਨੂੰ ਸਵੇਰੇ ਦੇ ਕੇ ਆਇਆ, ਉਹਨਾਂ ਨਾਲ ਮੈਂ ਟਰੀਟੀ ਸਾਈਨ ਕਰਕੇ ਆਇਆ। ਉਹਦੇ ਨਾਲ ਹੀ ਭਾਈ ਮਰਦਾਨਾ ਅਕੈਡਮੀ ਜਿਹੜੀ ਹੈ ਉੱਥੇ ਖੁੱਲ੍ਹਣ ਜਾ ਰਹੀ ਹੈ, ਉਹਦੇ ਇੰਸਟਰੂਮੈਂਟ ਦਾ ਸਾਰਾ ਖਰਚਾ ਅਸੀਂ ਦੇਵਾਂਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਨੌਜਵਾਨ ਪੀੜ੍ਹੀ ਨੂੰ ਇਹ ਕਹਾਂਗਾ ਕਿ ਪੰਜਾਬੀ ਬੋਲੋ, ਪੰਜਾਬੀ ਸਿੱਖੋ, ਪੰਜਾਬੀ ਪੜ੍ਹੋ ਔਰ ਪੰਜਾਬੀ ਨੂੰ ਜ਼ਿੰਦਾਬਾਦ ਕਰੋ। ਅਖੀਰ ਵਿੱਚ ਫਿਰ ਮੈਂ ਆਪਣੇ ਬੈਠਰ ਦਾ ਸ਼ੇਰ ਨਾਲ ਆਪਣਾ ਐਡਰੈਸ ਜਿਹੜਾ ਉਹ ਐਂਡ ਕਰਾਂਗਾ। ਕਹਿੰਦਾ, ਲੱਖ ਭਾਸ਼ਾਵਾਂ ਸਿੱਖ ਲੈ ਬੰਦਿਆ, ਭੁੱਲੀ ਨਾ ਮਾਂ ਬੋਲੀ ਆਪਣੀ, ਕਰ ਬੇਕਦਰੀ ਮਾਂ ਬੋਲੀ ਨੂੰ, ਇੱਜ਼ਤ ਪਲ ਨਾ ਰੋਲੀ ਆਪਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰੀਕਾ ਤੋਂ ਸਨਮਾਨ ਲੈ ਕੇ ਆਇਆ ਅਹਿਮਦ ਰਜ਼ਾ, ਜਿਹੜੇ ਕਿ ਇਸ ਪੰਜਾਬੀ ਕਾਨਫਰੰਸ ਦੇ ਫਾਊਂਡਰ ਹਨ। ਤਾਂ ਮੈਂ ਅਸ਼ੋਕ ਭੌਰਾ ਜੀ ਨੂੰ ਕਹਾਂਗਾ ਕਿ ਉਹ ਮੇਰੇ ਨਾਲ ਆਉਣ, ਕਿਉਂਕਿ ਉਹ ਵੀ ਅਮਰੀਕਾ ਤੋਂ ਆਏ ਹੈ। ਇਹਨਾਂ ਦਾ ਬੜਾ ਯੋਗਦਾਨ ਹੈ
ਔਰ ਪੱਤਰਕਾਰੀ ਖੇਤਰ ਵਿੱਚ ਇਹਨਾਂ ਦਾ ਬੜਾ ਮਾਣ ਸਤਿਕਾਰ ਹੈ। ਔਰ ਅਹਿਮਦ ਰਜ਼ਾ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਪਣਾ ਮਾਣ ਸਨਮਾਨ ਲੈਣ। ਇਹ ਸਟੈਚੂ ਆਫ ਲਿਬਰਟੀ ਹੈ ਜਿਹੜਾ ਕਿ ਰਸ਼ੀਅਨ ਗਵਰਨਮੈਂਟ ਨੇ ਅਮਰੀਕਾ ਨੂੰ ਪ੍ਰੈਜ਼ੈਂਟ ਕੀਤਾ ਹੈ। ਉਹ ਅੱਜ ਵੀ ਨਿਊਯਾਰਕ ਦੇ ਵਿੱਚ ਸਥਿਤ ਹੈ। ਸੋ ਇਹ ਮਾਣ ਸਤਿਕਾਰ ਉਸ ਵਿਅਕਤੀ ਨੂੰ ਹੀ ਦਿੱਤਾ ਜਾਂਦਾ ਜਿਹੜਾ ਕੁਛ ਕਰਦਾ ਹੈ। ਸੋ ਅਹਿਮਦ ਰਜ਼ਾ ਮਟੋ। ਮੈਂ ਉਹ ਯਾਰ ਕੀ ਹੈ, ਮੇਰੇ ਸਿਰ ਤੇ ਭੂੰਡ ਜਿਹਾ ਛੱਡ ਦਿੱਤਾ ਤੂੰ ਚੌਧਰੀ। ਬਹੁਤ ਅੱਛੇ। ਉਧਰ ਪਰੇ ਲੈ ਜਾ, ਉਧਰ ਵੀ ਬੰਦੇ ਹੈਗੇ ਨੇ। ਜਾਂ ਇਹ ਲਿਖਿਆ ਅੱਜ। ਅੱਛਾ, ਮੈਂ ਦੱਸ ਦਿਆਂ ਕਿ ਜਿਨ੍ਹਾਂ ਜੀਆਂ ਨੇ ਰੂਹਾਂ ਦੀ, ਦਿਲਾਂ ਦੀ, ਜਜ਼ਬਿਆਂ ਦੀ ਸੇਵਾ ਕੀਤੀ ਇਸ ਵਤਨ 'ਚ, ਇਸ ਮਿੱਟੀ 'ਚ, ਪੂਰੇ ਪੰਜਾਬ, ਜਿੱਥੇ ਜਿੱਥੇ ਤੱਕ ਪੰਜਾਬੀ ਜਗਤ ਹੈ, ਪੰਜਾਬੀ ਲੋਕ ਨੇ, ਉਹਨਾਂ ਦੀਆਂ ਰੂਹਾਂ ਨੂੰ ਮਹਿਕਾਇਆ, ਰੁਸ਼ਨਾਇਆ, ਹਸਾਇਆ। ਐਸਾ ਅਲਬੇਲਾ, ਐਸਾ ਅਜ਼ੀਜ਼ ਜੀ, ਜਿਨ੍ਹਾਂ ਨੇ ਫਿਲਮ ਹੋਵੇ, ਟੀਵੀ ਹੋਵੇ, ਮਤਲਬ ਰੇਡੀਓ ਤੋਂ ਵੀ ਲੈ ਕੇ ਤੇ ਥੀਏਟਰ ਦੇ ਉਹ ਸੁਰਖੇਲ ਕਹਿ ਲਓ, ਮਹਾਨ ਲੈਜੈਂਡਰੀ ਬਾਦਸ਼ਾਹ ਬੰਦੇ। ਸਾਡੀ ਇਸ ਕਾਨਫਰੰਸ ਦਾ ਮਾਣ ਹੈ ਕਿ ਉਹਨਾਂ ਨੇ ਵੇਲਾ ਕੱਢ ਕੇ ਸਾਡੀ ਇਸ ਮਤਲਬ ਕਾਨਫਰੰਸ ਨੂੰ ਮਾਣ ਬਖਸ਼ਿਆ ਔਰ ਇਹਦੇ ਵਿੱਚ ਹਾਜ਼ਰੀ ਭਰੀ ਹੈ। ਔਰ ਉਹਨਾਂ ਨੇ ਪਹਿਲੇ ਹੀ ਸਾਡੇ ਨਾਲ ਕਮਿਟਡ ਸਨ ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਉਹ ਸਾਡੇ ਨਾਲ। ਇਹਨਾਂ ਦੇ ਖਨਵਾਦੇ ਦੀ ਪੰਜਾਬੀ ਵਾਸਤੇ ਵੱਡੀ ਸੇਵਾ ਹੈ। ਇਹਨਾਂ ਦੇ ਬਜ਼ੁਰਗਾਂ ਦਾ ਕੰਮ ਹੈ, ਉਹ ਸਾਡੇ ਵੱਡੇ ਨੇ। ਉਹਨਾਂ ਦੀਆਂ ਪਾਈਆਂ ਲੀਹਾਂ 'ਤੇ ਪੈੜਾਂ 'ਤੇ ਅਸੀਂ ਪੈਰ ਰੱਖਦੇ ਟੁਰੇ ਹਾਂ। ਉਹਨਾਂ ਨੇ ਪੰਜਾਬੀ ਉਸ ਵੇਲੇ, ਜਿਸ ਵੇਲੇ ਪੰਜਾਬੀ ਦਾ ਨਾਂ ਲੈਣਾ ਇੱਥੇ ਮਤਲਬ ਗਦਾਰੀ ਵਰਗੇ ਤਮਗੇ ਮਿਲਦੇ ਸਨ, ਉਸ ਵੇਲੇ ਜਿੱਥੇ ਜਿਹੜੇ ਹੋਰ ਤਰ੍ਹਾਂ ਦੇ ਨੈਰੇਟਿਵ ਛੱਡੇ ਗਏ ਸਨ, ਉੱਥੇ ਇੱਕ ਜੀ ਡਾਕਟਰ ਫਕੀਰ ਮੁਹੰਮਦ ਫਕੀਰ ਸਾਹਿਬ ਇਸ ਤਰ੍ਹਾਂ ਖੜ੍ਹੇ ਹੋ ਗਏ। ਉਹਨਾਂ ਨੇ ਰਸਾਲੇ ਕੱਢੇ, ਕਿਤਾਬਾਂ ਛਾਪੀਆਂ, ਕਲਾਸਿਕ ਨੂੰ ਸੋਧਿਆ। ਸੋ ਇੱਕ ਵੱਡੀ ਖਿਦਮਤ ਉਹਨਾਂ ਨੇ ਕੀਤੀ ਔਰ ਬਹੁਤ ਸਾਰੇ ਲਿਖਣ ਵਾਲੇ ਨੂੰ ਪੰਜਾਬੀ ਵੱਲ ਲੈ ਕੇ ਆਏ। ਸੋ ਅਸੀਂ ਉਹਨਾਂ ਨੂੰ ਪੂਰੇ ਮਾਣ ਦੇ ਨਾਲ, ਪੰਜਾਬੀ ਲੇਖਕਾਂ ਨੇ ਬਾਬਾ ਪੰਜਾਬੀ ਦਾ ਨਾਂ ਦਿੱਤਾ। ਸੋ ਬਾਬਾ ਪੰਜਾਬੀ ਦੇ ਦੋਤਰੇ ਨੇ ਔਰ ਇਹ ਉਹਨਾਂ ਦੇ ਨਾਨਾ ਜੀ ਨੇ ਡਾਕਟਰ ਫਕੀਰ ਮੁਹੰਮਦ ਫਕੀਰ। ਉਹਨਾਂ ਦੀ ਬੋਲੀ ਨੂੰ, ਉਹਨਾਂ ਦੇ ਮਿਸ਼ਨ ਨੂੰ ਵੀ ਇਹਨਾਂ ਲੈ ਕੇ ਟੁਰੇ ਨੇ ਅਤੇ ਪੰਜਾਬੀ ਕਾਜ਼ ਨੂੰ ਵੀ, ਪੰਜਾਬੀ ਕਲਾ ਨੂੰ ਵੀ, ਆਰਟ ਨੂੰ ਵੀ ਲੈ ਕੇ ਟੁਰੇ ਔਰ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਦਾ ਨਾਂ ਉੱਚਾ ਕੀਤਾ, ਪੰਜਾਬੀ ਬੋਲੀ ਨੂੰ ਮਨਵਾਇਆ ਔਰ ਪੰਜਾਬੀ ਕਲਾ ਨੂੰ ਮਨਵਾਇਆ। ਸਾਡੇ ਮੁਲਕ ਦੇ ਮਹਾਨ ਕਲਾਕਾਰ, ਹਾਸਰਸੀ ਕਲਾਕਾਰ, ਸੂਝਵਾਨ, ਪਾਰਖ, ਮੁਹੱਬਤੀ ਜੀ, ਜਨਾਬ ਮਾਣਯੋਗ ਸੁਹੇਲ ਅਹਿਮਦ ਜੀ ਹੋਰਾਂ ਨੂੰ ਮੈਂ ਸਟੇਜ 'ਤੇ ਬੁਲਾਵਾਂਗਾ। ਮੇਰੇ ਕੋਲ ਲਫ਼ਜ਼ ਘੱਟ ਨੇ, ਮੈਂ ਵਧਾ ਕੇ ਹੋਰ ਵੀ ਜਿੰਨੀਆਂ ਮਰਜ਼ੀ ਗੱਲਾਂ ਕਰੋ, ਭਾਵੇਂ ਉਹ ਲਾੜੇ ਪੈਣ ਮੇਰੇ ਨਾਲ ਲੇਕਿਨ ਉਹਨਾਂ ਦੇ ਹੱਥੋਂ ਇਹ ਅਵਾਰਡ ਜਿਹੜਾ ਨਾ, ਉਹ ਪਹਿਲੇ ਅਸੀਂ ਹਾਂ ਬਿਲਕੁਲ ਉੱਧਰਲੇ ਪਾਸੇ ਚਲੇ ਡਾਕਟਰ ਸਾਹਿਬ। ਅਤੇ ਇਹਦੇ ਨਾਲ ਹੀ ਇੱਕ ਹੋਰ ਅਵਾਰਡ ਸਨਮਾਨ ਜਨਾਬ ਨਾਸਰ ਢਿੱਲੋਂ ਜੀ ਹੋਰਾਂ ਵਾਸਤੇ ਡਾਕਟਰ ਸੁਰਿੰਦਰ ਗਿੱਲ ਹੋਰਾਂ ਵੱਲੋਂ। ਸੋ ਮੈਂ ਨਾਸਰ ਢਿੱਲੀ ਹੋਰਾਂ ਨੂੰ ਵੀ ਕਹਾਂਗਾ ਕਿ ਫਟਾਫਟ ਢਿੱਲੇ ਨਾ ਹੋਣ ਫਟਾਫਟ ਆ ਜਾਓ। ਮੈਂ ਉਹਨਾਂ ਦਾ ਤਾਰਫ ਤੇ ਕਰਾ ਛੜਿਆ। ਉਹ ਕਹਿੰਦੇ ਨਾ, ਆਪ ਆਪਣਾ ਤਾਰਫ ਹਵਾ ਬਹਾਰ ਕੀ ਹੈ। ਸੋ ਬਹਾਰ ਹਾਸਿਆਂ ਦੀ ਮਹਿਕਾਰ ਇਸ ਪੂਰੀ ਪੰਜਾਬੀ ਜਗਤ ਨੂੰ ਉਹਨਾਂ ਨੇ ਦਿੱਤੀ। ਮੈਂ ਮਾਣਯੋਗ ਸੁਹੇਲ ਅਹਿਮਦ ਜੀ ਹੋਰਾਂ ਨੂੰ, ਹਾਏ ਹਾਏ ਹਾਏ, ਦੇਖੋ ਉਹਨਾਂ ਦੇ ਮੈਡਮ ਪੰਗੂ ਜੀ ਹੋਰਾਂ ਦੇ ਨਾਲ ਉਹ ਜ਼ਾਹਿਰ ਹੈ ਕਲਾ ਦੇ ਕਲਾਕਾਰਾਂ ਦੀ ਆਪਸ 'ਚ ਮਿਲਣੀ ਜਿਹੜੀ ਹੈ
ਉਹ ਵੀ ਉਹ ਕਿਵੇਂ ਇੱਕ ਖਿੱਚ ਪਈ ਹੈ ਔਰ ਸੁਹੇਲ ਅਹਿਮਦ ਜੀ ਉਤਰ ਕੇ ਉਹਨਾਂ ਨੂੰ ਮਿਲ ਕੇ ਆਏ। ਸੋ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਮਾਣਯੋਗ ਸੁਹੇਲ ਅਹਿਮਦ ਜੀ ਆਪਣੇ ਵਿਚਾਰ ਸਾਂਝੇ ਕਰਨਗੇ। बहुत शुक्रिया जी। अस्सलाम वालेकुम जी। चलो बह जाओ यार, बह जाओ। मैनू तो ना जी खुशी इन्नी हो रही है कि मेरे को बोलिया भी नहीं जा रहा। जिस तरह तुहानू उन्होंने दसिया अफजल साहब ने, इत्थे पार्टीशन तो बाद ना जी पंजाबी जुबान का सलूक शुरू हो गया कि इत्थे पंजाब यूनिवर्सिटी डिपार्टमेंट नू बंद कर दिता गया। उसदे बाद जिहड़े उस वेले बजुर्ग हैगे सन ना जी, नौजवान सन उस वेले, उन्होंने डॉक्टर फकीर मोहम्मद फकीर साहब भी सन, ते बाबे होरां ने इहदा पंजाबी जुबान नू दोबारा पंजाब यूनिवर्सिटी च शुरू कराने वास्ते भजना शुरू कर दी। सूफी तबस्सुम साहब, उस्ताद दामन साहब, बड़े बड़े वड्डे लोग उस वेले हैगे सन जी। तो उन्होंने सारिਆਂ ਨਾਲ रल के ना जी टांगियां ते मुल्तान रोड ते जुलूस कड्डे। हाँ, मुश्ताक भट्ट साहब, बड़े बड़े अच्छे बड़े बड़े वड्डे लोग सन, बहुत सारे। तो डॉक्टर अलाउद्दीन सदीकी साहब उस वेले पंजाब यूनिवर्सिटी के वाइस चांसलर सन। तो किताबां च लिखे है कि डॉक्टर साहब ने जी वो साफा जिहा रखते सन अपने मोढे ते। तो जाके पहले चंगी तरह लोगों को ये एहसास दवा के कि जुबान जिहड़ी साडी इस धरती की, इनू क्यों इस तरह कर रहे हो, ये नाल सलूक। तो अलाउद्दीन सदीकी साहब डॉक्टर साहब के ऑफिस दे जाके ना जी, तो साफा थले विछा के तो उत्ते बह गए। कहते ने लो डॉक्टर साहब हुण जदों पंजाबी इत्थे शुरू होएगी ना तो मैनू इत्थों उठा लेना। तो उन्होंने मेहरबानी की, पंजाबी जुबान का दोबारा इत्थे पंजाब यूनिवर्सिटी च डिपार्टमेंट बन गया। उत्थे डॉक्टर साहब के नाम की चेयर भी है, उत्थे रिसर्च करते हैं उन्होंने हवाले नाल। दूसरी गल ये है जी कि सब तो पहले तो मैं भाई तुसी पैसों का लेन देन बाद चो कर लेना। भाजी उन्हें कान च कुछ लाया, उन्हें कित्थों सुनना। बह जाओ। दूसरी गल मैं कहनी चाहना, मैं चूँकि बड़े बड़े वड्डे लोग पढ़े लिखे बैठे ने, तो मैं सिर्फ ना जी अपनी ऑब्जरवेशन जिहड़ी मेरी है, मैं चूँकि शो बिज़ी च जा वड़िया, तो मैं जो ऑब्जर्व किया ना जी, मैं उस हवाले नाल चंद गल्लां करांगा। साडे इत्थे बड़ी बदनसीबी है, सरदार भरा ने साडे ते साडे घर दे जी ने, ते इस वास्ते घर दी गल इन्हां दे सामने करदिआं कोई शर्मिंदगी नहीं मैनूं। असी इत्थे जिहड़ा साडा है लਹਿੰਦਾ पंजाब जिन्हों असी कहने आ, इहदे च साडे पता नहीं क्यों ज़हनां च वड़ गए है कि पंजाबी जुबान है जिहड़ी ये अनपढ़ां दी जुबान है। असी ये भुल गए हाँ कि इहदे च जो लिटरेचर मौजूद है वो दुनिया च किसी होर जुबान च नहीं है। तुसी पिछों शुरू हो जाओ ना जी वेखने बाबे और फिलासफर और दानिश्वर, तो ऐसा तुहानू किधरे भी एडा वड्डा इकट्ठ नज़र नहीं आएगा किसी भी होर जुबान च, किसी भी होर कबीले च, जैसा पंजाबियों के कबीले च मौजूद है। तो बहुत ही मैं लंबी चौड़ी गल नहीं करता, मैं सिर्फ डॉक्टर फकीर मोहम्मद साहब का बाबे का सुनिया जरूर देंगा। जिस तरह डॉक्टर साहब ने अपनी बेगम साहिबा का शेर सुनाया भैन होरां दा, मैनूं ये भी खुशी हुई है कि डॉक्टर साहब ने शुरू भी बेगम तो किया, एहतमाम भी मुकाया भी बेगम ते वे। ये तो पता लग गया तुहाडी की हालत है घर च। मैं इन्ने च ही समझ गया तुसी एक गैरतमंद आदमी।
ਸੱਚੀ ਮੁੱਚੀ ਮੈਂ ਤੁਹਾਨੂੰ ਇਹ ਗੱਲ ਦੱਸਾਂ, ਮੈਂ ਮਰਦ ਮੰਨਣਾ ਹੀ ਉਹਨੂੰ ਆ ਜਿਹੜਾ ਔਰਤ ਨੂੰ ਇੱਜ਼ਤ ਦੇਵੇ। ਜਿਹੜਾ ਔਰਤ ਨੂੰ ਇੱਜ਼ਤ ਨਹੀਂ ਨਾ ਦਿੰਦਾ ਉਹ ਜਨਾਨਾ ਹੁੰਦਾ ਹੈ, ਉਹ ਖਾਜਾ ਸਰਾਏ ਜੀ। ਬਹੁਤਾ ਨਾ ਲੱਗੀ ਸੜ ਨਾ ਜਾਈ ਕਿਧਰੇ, ਕਿਸੇ ਬਜ਼ੁਰਗ ਨੂੰ ਕਹੋ ਡੋਈ ਮਾਰ ਕੇ ਤੈਨੂੰ ਉੱਤੇ ਕਰਨ। ਇਹ ਸਾਡੇ ਇੱਥੇ ਹੀ ਏ, ਇਹ ਥੱਲੇ ਲੱਗਾ ਏ। ਤੇ ਜਿਹੜੇ ਦੂਜੇ ਨੇ ਜੀ ਕਬੀਲੇ, ਉਹ ਕਹਿੰਦੇ ਨੇ ਬਹੁਤ ਅੰਡਰਸਟੈਂਡਿੰਗ ਹੈ ਇਨਕੀ। ਇਹਨੂੰ ਅੰਡਰਸਟੈਂਡਿੰਗ ਕਹਿ ਲੈ ਜਾਂ ਥੱਲੇ ਲੱਗਾ ਕਹਿ ਲੈ। ਜੇ ਅੰਡਰਸਟੈਂਡਿੰਗ ਦੇ ਸਪੈਲਿੰਗ ਆਉਂਦੇ ਨਹੀਂ ਤੇ ਫਿਰ ਉਹ ਕਹਿ ਲਿਆ ਕਰ, ਥੱਲੇ ਨਾ ਲੱਗ ਤੂੰ। ਮੈਂ ਬਾਬੇ ਦਾ ਇੱਕ ਸੁਣਿਆ, ਉਹੀ ਗੱਲ ਕੀਤੀ ਹੈ ਭੈਣ ਹੋਰਾਂ ਨੇ ਵੀ, ਤੇਰੀ ਮਾਂ ਬੋਲੀ ਏ ਬੀਬਾ, ਕੱਖਾਂ ਵਾਂਗ ਨਾ ਰੋਲ ਪੰਜਾਬੀ, ਪੜ੍ਹ ਪੰਜਾਬੀ, ਲਿਖ ਪੰਜਾਬੀ, ਗੈਰਤਮੰਦਾ ਬੋਲ ਪੰਜਾਬੀ। ਦੇਖੋ ਗੱਲ ਇਹ ਹੈ ਕਿ ਜ਼ੁਬਾਨ ਮਾਂ ਹੁੰਦੀ ਹੈ, ਤੇ ਜਿਹੜਾ ਮਾਂ ਦੀ ਇੱਜ਼ਤ ਨਹੀਂ ਕਰਦਾ ਉਹ ਕਦੀ ਜੱਗ 'ਚ ਇੱਜ਼ਤ ਨਹੀਂ ਪਾ ਸਕਦਾ। ਇਸ ਵਾਸਤੇ ਮੈਂ ਆਨਾ ਜੀ ਕਿ ਇੱਜ਼ਤ ਪਾਉਣ ਵਾਸਤੇ ਆਪਣੀ ਜ਼ੁਬਾਨ ਨਾਲ ਜੁੜੋ, ਜ਼ਰੂਰ ਜੁੜੋ। ਹਰ ਵੇਲੇ ਅਹਿਸਾਸ ਦਿਲ 'ਚ ਰੱਖਿਆ ਕਰੋ ਕਿ ਪੰਜਾਬੀ ਜ਼ੁਬਾਨ ਜਿਹੜੀ ਉਹ ਸਾਡੀ ਬੜੀ ਬਾਵਕਾਰ ਜ਼ੁਬਾਨ ਹੈ, ਇਹ ਬੜੀ ਵੱਡੀ ਜ਼ੁਬਾਨ ਹੈ। ਮੈਂ ਇੱਥੇ ਐਵੇਂ ਮੇਰੇ ਜ਼ਿਹਨ ਵਿੱਚ ਆਇਆ ਤੇ ਮੈਂ ਜ਼ਿਕਰ ਕਰ ਦੇਣਾ, ਮੇਰੇ ਮਾਂ ਜੀ ਅੱਲਾ ਬਖਸ਼ੇ ਫੌਤ ਹੋਏ ਤੇ ਉਦੋਂ ਸ਼ਬਾਜ਼ ਸ਼ਰੀਫ ਸਾਹਿਬ ਵਜ਼ੀਰ ਆਲਾ ਸਨ ਤੇ ਉਹ ਘਰ ਅਫਸੋਸ ਵਾਸਤੇ ਆਏ ਤੇ ਮੈਂ ਫਾਤਿਹਾ ਪੜ੍ਹ ਕੇ ਮੂੰਹ ਤੇ ਹੱਥ ਫੇਰਦੀ ਹੀ ਕਿਹਾ, ਮੈਂ ਕਿਹਾ ਹਜ਼ੂਰ ਤੁਸੀਂ ਅੱਜ ਘਰ ਆਏ ਹੋ ਤੇ ਜ਼ਰਾ ਖੁੱਲ੍ਹ ਕੇ ਗੱਲ ਕਰੀਏ। ਤੁਹਾਨੂੰ ਲੀਡਰ ਇੱਥੇ ਪੰਜਾਬ ਨੇ ਬਣਾਇਆ ਤੇ ਤੁਸੀਂ ਪੰਜਾਬੀ ਵਾਸਤੇ ਕੀ ਕੀਤਾ ਹੈ? ਇਹ ਜਿੰਨੇ ਵੀ ਪੁਲਿਸ ਹੋਲ ਅੰਡਰਪਾਸ ਤੁਸੀਂ ਬਣਾਉਣ ਡਏ ਹੋ, ਇਹ ਬਾਬਿਆਂ ਦੇ ਨਾਂ ਲਾਵੋ, ਆਪਣੇ ਦਾਨਿਸ਼ਵਰਾਂ ਦੇ ਪੰਜਾਬ ਦੇ ਜਿਹੜੇ ਤੁਹਾਡੇ ਹੋਏ ਨੇ ਉਹਨਾਂ ਦੇ ਨਾਵੇਂ ਲਾਵੋ, ਤਾਂ ਕਿ ਇੱਥੇ ਪਤਾ ਲੱਗੇ, ਕੋਈ ਇੱਜ਼ਤ ਮਹਿਸੂਸ ਹੋਵੇ ਪੰਜਾਬ ਦੀ ਵੀ ਤੇ ਪੰਜਾਬੀਆਂ ਦੀ ਵੀ। ਫਿਰ ਉਹਨਾਂ ਨੇ ਆ ਬੁੱਲੇ ਸ਼ਾਹ, ਹੁਣ ਤੇ ਬੁੱਲੇ ਸ਼ਾਹ ਵੀ ਲੱਗ ਗਿਆ ਇੱਕ ਅੰਡਰਪਾਸ ਨਾਵੇਂ ਬੁੱਲੇ ਸ਼ਾਹ ਦੇ ਵੀ, ਵਾਰਿਸ ਸ਼ਾਹ ਅਬਦੁਲ ਲਤੀਫ ਬਟਾਈ ਉਹ ਉਹਨਾਂ ਨੇ ਉਸੇ ਵੇਲੇ ਫਿਰ ਆਰਡਰ ਕੀਤਾ, ਉਹਨਾਂ ਦੀ ਮਿਹਰਬਾਨੀ ਤੇ ਉਹਨਾਂ ਨੇ ਇਹ ਪੁੱਲ ਨਾਵੇਂ ਲਾਏ। ਮੈਂ ਪੁੱਛਿਆ ਉਸ ਵੇਲੇ ਬੁੱਲੇ ਸ਼ਾਹ ਨਾਲ ਲੱਗਾ ਨਾਂ ਤੇ ਮੈਂ ਕਿਹਾ ਜੀ ਹੈ ਬੁੱਲੇ ਸ਼ਾਹ ਦਾ ਨਾਂ ਤੁਹਾਨੂੰ ਕਿਹਾ ਸੀ, ਇਹ ਜਿਹੜੀ ਕਸੂਰ ਵਾਲ ਸੜਕ ਜਾਂਦੀ ਏ ਇਹਦੇ ਅੰਡਰਪਾਸ ਨੂੰ ਬੁੱਲੇ ਸ਼ਾਹ ਦੇ ਨਾਵੇਂ ਲਾਓ। ਤੇ ਉਹਨਾਂ ਦੇ ਇੱਕ ਬਿਊਰੋਕਰੇਟ ਨੇ ਕਿਹਾ ਜੀ ਕਿ ਉਹ ਕਮੇਟੀ 'ਚ ਬਹਿਸ ਸ਼ੁਰੂ ਹੋ ਗਈ ਸੀ ਕਿ ਬੁੱਲੇ ਸ਼ਾਹ ਤੇ ਦਹਿਰੀ ਆਏ, ਦਹਿਰੀ ਹੈ। ਮੈਂ ਕਿਹਾ ਇਹ ਪੜ੍ਹਿਆ ਲਿਖਿਆ ਆਦਮੀ ਹੈ, ਕਿਉਂ ਇਹੋ ਜਿਹੀ ਗੱਲ ਕਰ ਰਿਹਾ? ਉਹ ਵੱਡੇ ਭਾਜੀ ਨੇ ਮੇਰੇ, ਸਭ ਤੋਂ ਵੱਡੇ ਡਾਕਟਰ ਜਾਵੇਦ ਅਕਰਮ, ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਹੋ, ਪੰਜਾਬੀ ਜ਼ੁਬਾਨ ਦਾ ਪ੍ਰੋਗਰਾਮ ਵੀ ਅੱਜ ਕੱਲ੍ਹ ਕਰਦੇ ਨੇ। ਪਹਿਲੇ ਵੀ ਉਹਨਾਂ 7 ਸਾਲ ਇੱਕ ਚੈਨਲ ਤੇ ਕੁੱਲੀ ਫਕੀਰ ਦੀ ਦੇ ਨਾਂ ਤੋਂ ਪ੍ਰੋਗਰਾਮ ਕੀਤਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਇਹ ਕਹਿਣ ਡੇ ਆ ਭਾਈ, ਇਹਨੂੰ ਕੀ ਕਰਾਂ? ਕਹਿੰਦੇ ਨੇ ਇਹਨੂੰ ਮੈਨੂੰ ਮਿਲਾ ਦਰਾ। ਆਂਦੇ ਨੇ ਅਸਲ 'ਚ ਗੱਲ ਇਹ ਆ ਕਿ ਜਿਹਨੂੰ ਬੁੱਲੇ ਸ਼ਾਹ ਦੀ ਸਮਝ ਨਹੀਂ ਆਉਂਦੀ ਉਹ ਉਹਨੂੰ ਦਹਿਰੀਆ ਹੀ ਸਮਝਦਾ, ਤੇ ਜਿਹਨੂੰ ਸਮਝ ਆ ਜਾਂਦੀ ਉਹ ਤੇ ਗੱਲ ਹੀ ਰੱਬ ਦੀ ਕਰਦਾ। ਮੈਂ ਕਿਹਾ ਉਹਨੂੰ ਕੀ ਕਵਾਂ? ਉਹਨੂੰ ਕਹਿੰਦੇ ਨੇ ਉਹਨੂੰ ਕਹੋ ਸੂ ਕਿ ਇਸ ਸ਼ੇਰ ਦਾ ਮਤਲਬ ਦੱਸੇ। ਸ਼ੇਰ ਸੀ ਜੀ, ਦੇਖੋ ਸ਼ਬਾਜ਼ ਸ਼ਰੀਫ ਵਾਂਗਰ ਮੈਨੂੰ ਵੀ ਸ਼ੇਰ ਭੁੱਲ ਗਿਆ। ਦੇਖੋ ਸਾਰੇ ਟੱਬਰ ਨੂੰ ਭੁੱਲ ਹਾਂ, ਅਸੀਂ ਖਾ ਵੀ ਬਹੁਤਾ ਲੈਂਦੇ ਆ ਨਾ ਪੰਜਾਬੀ। ਤੇ ਉਹ ਮੈਂ ਤੁਹਾਨੂੰ ਦੱਸਾਂਗਾ, ਉਹਦੇ ਮਤਲਬ ਉਹ ਸ਼ੇਰ ਹੈਗਾ ਸੀ ਕਿ ਨਹੀਂ ਜੀ ਨਹੀਂ, ਉਹਦਾ ਮਤਲਬ ਇਹ ਸੀ ਕਿ ਉਹ ਲਫ਼ਜ਼ੀ ਤਰਜੁਮਾ ਉਹਦਾ ਇਹ ਸੀ ਕਿ ਹਾਂ ਬਾਦਸ਼ਾਹ ਤੇ ਫਰਜ਼ ਨਮਾਜ਼ ਹੈ ਜੀ, ਨਹੀਂ ਰਵਾ ਨਮਾਜ਼ ਕਮੀਨਿਆਂ ਤੇ। ਮੈਂ ਕਿਹਾ ਯਾਰ ਇਹ ਤੇ ਬਾਬੇ ਨੇ ਵਾਕਈ ਬੜੀ ਅਜੀਬ ਗੱਲ ਕਰ ਦਿੱਤੀ। ਜਾਂਦੇ ਫਿਰ ਤੂੰ ਵੀ ਉਹਦੇ ਨਾਲ ਦਾ ਹੀ ਹੈ। ਆਂਦੇ ਨੇ ਗੱਲ ਇਹ ਵੇ ਕਿ
ਇਹ ਤੇ ਹੁਣ ਸਾਇੰਸ ਦੱਸਦੀ ਏ ਪਈ ਕਿ ਦਿਮਾਗ ਜਿਹੜਾ ਉਹ ਜਿਸਮ ਦਾ ਬਾਦਸ਼ਾਹ ਹੁੰਦਾ ਹੈ। ਅਗਰ ਹੱਥ ਹਿੱਲਣਾ ਹੈ ਤੇ ਸਾਡੀ ਪਹਿਲੇ ਸੋਚ ਹੈ ਅਸੀਂ ਹੱਥ ਚੁੱਕਣਾ ਤੇ ਦਿਮਾਗ ਆਰਡਰ ਕਰਦਾ ਹੱਥ ਨੂੰ ਤੇ ਫਿਰ ਉਹ ਚੁੱਕਿਆ ਜਾਂਦਾ ਹੈ। ਬਾਦਸ਼ਾਹ ਤੇ ਫਰਜ਼ ਨਮਾਜ਼ ਹੈ ਜੀ, ਨਹੀਂ ਰਵਾ ਨਮਾਜ਼ ਕਮੀਨਿਆਂ ਤੇ। ਇਹ ਤੇ ਬੁੱਲੇ ਸ਼ਾਹ ਆਂਦਾ ਇੱਥੋਂ ਨਮਾਜ਼ ਪੜ੍ਹ ਨਿਰਾ ਹੈ, ਕਮੀਆਂ ਨੂੰ ਨਾ ਹਲਾਈ ਜਾ, ਇਹ ਇਹਦੇ ਕਮੀ ਨੇ, ਇਹਨਾਂ ਤੇ ਨਹੀਂ ਫਰਜ਼ ਨਮਾਜ਼। ਇੱਥੋਂ ਰੱਬ ਨੂੰ ਯਾਦ ਕਰ, ਇੱਥੋਂ ਇਹ ਨਿਰਾ ਐਕਸਰਸਾਈਜ਼ ਕਰ ਲੈਣ ਨਾਲ ਨਮਾਜ਼ ਨਹੀਂ ਹੁੰਦੀ, ਰੱਬ ਨੂੰ ਇੱਥੋਂ ਯਾਦ ਕਰੀਏ ਤੇ ਹੁੰਦੀ। ਤੇ ਕਹਿਣ ਦਾ ਮਤਲਬ ਇਹ ਹੈ ਕਿ ਆਪਸ 'ਚ ਜੁੜੋ। ਅਸੀਂ ਪੰਜਾਬ ਦੇ ਲੋਕ ਹਾਂ, ਪੰਜਾਬ ਦੀ ਤੇ ਧਰਤੀ ਇਹੋ ਜਿਹੀ ਹੈ ਕਿ ਤੁਹਾਨੂੰ ਇੱਥੇ ਹਰ ਸਬਕ ਪੰਜਾਬ ਨੂੰ ਵੇਖ ਕੇ ਹੀ ਮਿਲਦਾ ਹੈ। ਮੈਂ ਆਨਾ ਸਾਨੂੰ ਪੰਜਾਬ ਦੀਆਂ ਫਸਲਾਂ ਵਾਂਗੂ ਇਕੱਠੇ ਖਲੋਣ ਦੀ ਜਾਚ ਸਿੱਖਣੀ ਚਾਹੀਦੀ ਹੈ। ਸਾਨੂੰ ਪੰਜਾਬ ਦੇ ਦਰਖਤਾਂ ਵਾਂਗਰ ਦੂਜੇ ਨੂੰ ਛਾਂ ਦੇਣੀ ਸਿੱਖਣੀ ਚਾਹੀਦੀ ਹੈ। ਸਾਨੂੰ ਪੰਜਾਬ ਦੇ ਦਰਿਆਵਾਂ ਵਾਂਗਰ ਦੂਜਿਆਂ ਨੂੰ ਸੈਰਾਬ ਕਰਨਾ ਸਿੱਖਣਾ ਚਾਹੀਦਾ ਹੈ। ਅਸੀਂ ਪੰਜਾਬ ਕੋਲੋਂ ਬਹੁਤ ਕੁਝ ਸਿੱਖ ਸਕਦੇ ਹਾਂ। ਤੇ ਧਰਤੀ ਬੜੀ ਬਹੁਤ ਵੱਡੀ, ਇਹ ਤੇ ਦਰਵੇਸ਼ ਧਰਤੀ ਹੈ, ਇਹ ਦਰਵੇਸ਼ ਧਰਤੀ ਹੈ। ਸਾਡੀ ਬਦਨਸੀਬੀ ਇਹ ਵੇ ਕਿ ਅਸੀਂ ਇਕੱਠੇ ਨਹੀਂ ਪਏ ਹੁੰਦੇ। ਇਹ ਸਰਦਾਰ ਭਰਾਵਾਂ ਨੇ ਦੇਖੋ ਇਕੱਠਿਆਂ ਹੋ ਕੇ ਕਿੱਥੇ ਦਾ ਕਿੱਥੇ ਆਪਣਾ ਇਸ ਕੰਮ ਨੂੰ ਪਹੁੰਚਾਇਆ ਹੈ। ਮੈਂ ਫਿਲਮ ਕਰਨ ਗਿਆ ਦਿਲਜੀਤ ਦੋਸਾਂਝ ਜੀ ਨਾਲ, ਤੇ ਉਹ ਮੈਂ ਉੱਥੇ 에ਅਰਪੋਰਟ ਉਤਰਿਆ ਤੇ ਉਹ ਆਂਦੇ ਨੇ ਮੁੰਡੇ ਜਿਹੜੇ ਲੈਣ ਆਏ ਸਨ, ਆਂਦੇ ਜੀ ਉਹ ਜਿਹੜੇ ਪ੍ਰੋਡਿਊਸਰ ਨੇ ਨਾ ਉਹਨਾਂ ਦਾ ਨਾਮ ਹੀ ਦਿਲਜੀਤ ਥਿੰਡ ਹੈ ਵੈਨਕੂਵਰ ਵਿੱਚ। ਉਹ ਆਂਦੇ ਨੇ ਜੀ, ਉਹ ਆਂਦੇ ਸਨ ਤਰਾ ਇਹਨਾਂ ਦਫ਼ਤਰ ਲੈਣ ਆ ਤੇ ਚਾਹ ਪੀ ਕੇ ਫਿਰ ਹੋਟਲ 'ਚ ਛੱਡ ਆਣਾ। ਮੈਂ ਉੱਥੇ ਗਿਆ ਨਾ ਜੀ, ਤੇ ਦਿਲਜੀਤ ਥਿੰਡ ਜੀ ਨੇ ਭਾਵਰਾ ਨੇ ਸਲਾਮ ਲੈਂਦੀਆਂ ਹੀ ਮੈਨੂੰ ਇੱਕੋ ਗੱਲ ਕੀਤੀ, ਆਂਦੇ ਨੇ ਸੁਹੇਲ ਭਾਜੀ ਇੱਥੇ ਆ ਜਾਵੋ ਸਾਡੇ ਕੋਲ, ਅਸੀਂ ਪੰਜਾਬੀ ਜ਼ੁਬਾਨ ਨੂੰ ਹਾਲੀਵੁੱਡ ਲੈਵਲ ਤੇ ਪਹੁੰਚਾਉਣਾ ਹੈ। ਦੇਖੋ ਉਹਨਾਂ ਦੀ ਕੀ ਸੋਚ ਹੈ, ਔਰ ਉਹਨਾਂ ਪਹੁੰਚਾ ਛੱਡਿਆ। ਇਹ ਤੁਸੀਂ ਦੇਖੋ ਨਾ ਦਿਲਜੀਤ ਦੋਸਾਂਝ ਜਿਹੜਾ ਉਹਨੇ ਅੰਗਰੇਜ਼ ਅੱਗੇ ਲਾਤੇ ਨੇ, ਅੱਗੇ ਲਾਤੇ ਨੇ ਉਹਨਾਂ ਅੰਗਰੇਜ਼। $55,000 ਦੀ ਇੱਕ ਟਿਕਟ ਦਾ ਰਿਕਾਰਡ ਕਾਇਮ ਕੀਤਾ ਉਹਨੇ, ਮਾਈਕਲ ਜੈਕਸਨ ਦਾ ਰਿਕਾਰਡ ਤੋੜਿਆ। ਇਹ ਜੀ ਪੰਜਾਬੀ। ਔਰ ਫਿਰ ਮੈਂ ਜਦੋਂ ਉਹਨਾਂ ਦੇ ਸ਼ੋਅ ਦੇਖਣਾ ਨਾ ਜੀ, ਤੇ ਮੈਂ ਨਾ ਯਾਰ ਇਹਨਾਂ 'ਚ ਕਿੰਨੀ ਯੂਨਿਟੀ ਹੈ, ਇਹ ਆਪਣੇ ਬਾਬੇ ਦੇ ਹੁਕਮ ਤੇ ਕੈਸਾ ਅਮਲ ਕਰ ਰਹੇ ਨੇ। ਬਾਬਾ ਜੀ ਗੁਰੂ ਨਾਨਕ ਸਰਕਾਰ ਫਰਮਾਉਂਦੇ ਨੇ, ਨਾਨਕ ਐਸੀ ਪ੍ਰੀਤ ਕਰ ਜੈਸੀ ਜੁਲਾਹੇ ਕੀ ਰੀਤ। ਨਾਨਕ ਐਸੀ ਪ੍ਰੀਤ ਕਰ ਜੈਸੀ ਜੁਲਾਹੇ ਕੀ ਰੀਤ। ਉਹਨੂੰ ਤੋੜਨ ਨਾਲ ਵਿਹਾਰ ਨਹੀਂ, ਉਹਨੂੰ ਜੋੜਨ ਨਾਲ ਪ੍ਰੀਤ। ਜੁਲਾਇਆ ਜਿਹੜਾ ਨਾ ਜੀ, ਉਹ ਧਾਗੇ ਜੋੜਦਾ ਤੇ ਕਪੜਾ ਬਣਦਾ, ਉਹ ਤੋੜਨ ਵਾਲਾ ਉਹਦਾ ਕੰਮ ਨਹੀਂ ਹੈਗਾ। ਸੋ ਇੱਕ ਦੂਜੇ ਨਾਲ ਜੁੜ ਕੇ ਕੰਮ ਹੋ ਸਕਦਾ ਹੈ। ਮੈਂ ਸਲਾਮ ਪੇਸ਼ ਕਰਨਾ ਇਹਨਾਂ ਨੂੰ, ਅਹਿਮਦ ਰਜ਼ਾ ਸਾਹਿਬ, ਆਮਿਰ ਰਜ਼ਾ ਸਾਹਿਬ, ਬੜੇ ਪਿਆਰੇ ਸਾਡੇ। ਇਹ ਮੈਂ ਤੇ ਆਮਿਰ ਰਜ਼ਾ ਸਾਹਿਬ ਨੂੰ ਤੇ ਬੜਾ ਜਾਣਨਾ ਵਾਂ। ਇਹ ਖੁਦਦਾਰ ਲੋਕ, ਮੈਂ ਤੇ ਹੁਣ ਜਾਣਾ ਛੱਡ ਛੱਡੇ ਹੈ। ਇਹਨਾਂ ਦੀਆਂ ਆਪਸ 'ਚ ਇੱਥੇ ਲੜਾਈਆਂ ਹੀ ਨਹੀਂ ਮੁੱਕਣ ਡਈਆਂ, ਸਾਰੇ ਇੱਕ ਦੂਜੇ ਨੂੰ ਐਵੇਂ ਘੂਰੀ ਜਾਂਦੇ ਨੇ। ਹਾਲਾਂ ਅੱਖ ਹੀ ਨਹੀਂ ਉਂਝਦੀ ਰਹੀ ਘੂਰਨ ਵਾਲੀ। ਤੇ ਇਹਨਾਂ ਲੋਕਾਂ ਨੇ ਇਹ ਸੱਚੀ ਮੁੱਚੀ ਦੇ ਜਵਾਨ ਇਕੱਠੇ ਹੋਏ ਨੇ। ਰੱਬ ਇਹਨਾਂ ਨੂੰ ਬੜੀਆਂ ਇਹਨਾਂ ਤੇ ਮਿਹਰਬਾਨੀਆਂ ਕਰੇ। ਇਹਨਾਂ ਦੀ ਮਗਰ ਲੱਗੋ, ਇਹਨਾਂ ਦੇ ਮਗਰ ਲੱਗੋ। ਇੱਕ ਦੂਜੇ ਨੂੰ ਫਤਹ ਕਰਨਾ ਜਿਹੜਾ ਨਾ ਜੀ, ਉਹ ਜੰਗ ਦਾ ਅਸੂਲ ਨਹੀਂ ਹੁੰਦਾ। ਕੌਮਾਂ ਦੇ ਅੰਦਰ ਇਹ ਜੰਗ ਦਾ ਅਸੂਲ ਨਹੀਂ ਹੁੰਦਾ। ਕੌਮਾਂ ਦੇ ਅੰਦਰ ਇੱਕ ਦੂਜੇ ਨਾਲ ਜੁੜਨਾ ਜਿਹੜਾ ਨਾ ਜੀ, ਉਹ ਫਤਹ ਹਾਸਲ ਕਰਦਾ। ਤੇ ਇੱਕ ਦੂਜੇ ਨਾਲ ਜੁੜੋ ਔਰ ਇਹ ਪੰਜਾਬੀ ਜ਼ੁਬਾਨ ਤੇ ਫਖਰ ਕਰੋ। ਖੁਦਾ ਦਾ ਵਾਸਤਾ ਜੇ ਆਪਣੇ ਬਾਲਾਂ ਨੂੰ ਪੰਜਾਬੀ ਜ਼ੁਬਾਨ ਪੜ੍ਹਨੀ ਸਿਖਾਓ, ਲਿਖਣੀ ਸਿਖਾਓ, ਉਹ ਬੋਲਿਆ ਵੀ ਕਰੋ, ਘਰਾਂ 'ਚ ਬੋਲਿਆ ਵੀ ਕਰੋ। ਰੱਬ ਦਾ ਵਾਸਤਾ ਜੇ ਬੋਲਿਆ ਕਰੋ। ਸਾਡੇ ਖਾਨਦਾਨ ਵਿੱਚ ਕੋਈ ਸੱਦਾ ਕਾਰਡ ਛਾਪਦਾ ਨਾ ਜੀ, ਵਿਆਹ ਸ਼ਾਦੀ ਦਾ ਜਾਂ ਕਿਸੇ ਫੰਕਸ਼ਨ ਦਾ, ਤੇ ਅਸੀਂ ਪੰਜਾਬੀ ਜ਼ੁਬਾਨ 'ਚ ਛਾਪਦੇ ਹਾਂ। ਅਸੀਂ ਹੁਣ ਕਿਸ ਤਰ੍ਹਾਂ ਆਪਣੇ ਬਾਬੇ ਨੂੰ ਭੁੱਲੀਏ, ਅਸੀਂ ਕਿਸ ਤਰ੍ਹਾਂ ਜ਼ੁਬਾਨ ਛੱਡੀਏ। ਤੇ ਉਹ ਸਾਰੇ ਸਾਨੂੰ ਵੇਖ ਕੇ ਨਾ ਜੀ ਕਾਰਡ ਤੇ ਹੱਸਦੇ ਨੇ,
ਕਈ ਬੰਦੇ ਐਸੇ ਕਾਰਡ ਵੇਖ ਕੇ ਇਹ ਕੀ ਲਿਖ ਲਿਆ ਜੀ, ਇਹਨੂੰ ਪੜ੍ਹੇਗਾ ਕੌਣ? ਮੈਂ ਨਾ ਪੜ੍ਹੋ, ਨਹੀਂ ਜੇ ਆਉਂਦੀ ਤੇ ਮਾਂ ਕੋਲੋਂ ਪੁੱਛ ਲਵੋ ਇਹ ਕੀ ਲਿਖੇ ਹੈ। ਇਸ ਵਾਸਤੇ ਨਾ ਜੀ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ, ਤੁਹਾਨੂੰ ਅਰਜ਼ ਕਰਾਂਗਾ ਕਿ ਆਪਣੀ ਜ਼ੁਬਾਨ ਨਾਲ ਬਹੁਤ ਪਿਆਰ ਕਰੋ। ਮਾਂ ਨਾਲ ਪਿਆਰ ਕਰੋਗੇ ਹੀ ਤੇ ਤਰੱਕੀ ਹੋਏਗੀ, ਉਂਝ ਨਹੀਂ ਹੋ ਸਕਦੀ। ਮੈਂ ਤੁਹਾਨੂੰ ਆਪਣੀ ਆਬਜ਼ਰਵੇਸ਼ਨ ਦੱਸ ਰਿਹਾ। ਮੈਂ ਸਾਰੀ ਦੁਨੀਆ ਫਿਰ ਬੈਠਾ ਵਾਂ, ਮੈਂ ਤੇ ਰੱਬ ਜਾਣਦਾ ਜਦੋਂ ਵੇਖਣਾ ਨਾ ਜੀ ਸਰਦਾਰਾਂ ਨੂੰ, ਮੈਨੂੰ ਬੜਾ ਪਿਆਰ ਆਉਂਦਾ। ਮੈਂ ਨਾ ਯਾਰ ਇਹ ਕੈਸੇ ਕਮਾਲ ਲੋਕ ਨੇ, ਇਹਨਾਂ ਨੇ ਕੀ ਕੰਮ ਵਹਾਇਆ ਹੈ। ਦੇਖੋ ਨਾ, ਇੱਕ ਫਿਕਰਾ ਤੁਹਾਨੂੰ ਮੈਂ ਸੁਣਾਇਆ, ਬਾਖੁਦਾ ਮੈਂ ਹੈਰਾਨ ਹੋ ਗਿਆ ਕਿ ਯਾਰ ਇਹਨਾਂ ਵਿੱਚੋਂ ਸਾਰਾ ਕੁਝ ਹੀ ਬਾਈਪਾਸ ਕਰਤਾ। ਆਂਦੇ ਨੇ ਜੀ ਅਸਾਂ ਜਨਾਬ ਹਾਲੀਵੁੱਡ ਲੈਵਲ ਤੇ ਲੈ ਕੇ ਜਾਣਾ ਪੰਜਾਬੀ ਨੂੰ, ਤੇ ਉਹ ਲੈ ਗਏ ਨੇ, ਉਹ ਲੈ ਗਏ ਨੇ। ਇਹ ਕੱਲ ਦੀ ਗੱਲ ਏ, 3 4 5 ਸਾਲ ਹੋਏ ਨੇ ਇਸ ਗੱਲ ਨੂੰ, ਤੇ 50 ਸਾਲਾਂ 'ਚ ਮੈਂ ਵੇਖਿਆ ਕੋਈ ਇੱਥੇ ਥਿੰਡ ਸਾਹਿਬ ਦੀ ਗੱਲ ਵਾਕਈ ਪੂਰੀ ਹੋ ਗਈ ਹੈ। ਔਰ ਇਸ ਗੱਲ ਤੋਂ ਇਹ ਵੀ ਜ਼ਾਹਿਰ ਹੁੰਦਾ ਹੈ ਕਿ ਕੋਈ ਚੀਜ਼ ਕੋਈ ਕੰਮ ਨਾਮੁਮਕਿਨ ਨਹੀਂ, ਹਰ ਚੀਜ਼ ਮੁਮਕਿਨ, ਹਰ ਚੀਜ਼ ਮੁਮਕਿਨ। ਬੜੀ ਛੋਟੀ ਜ਼ਿੰਦਗੀ ਹੈ, ਗੱਡੀ ਜਿਹੜੀ ਚੱਲ ਰਹੀ ਹੈ ਨਾ ਜੀ, ਇਹਦੀ ਆਵਾਜ਼ ਹੀ ਨਹੀਂ ਲੱਗਣੀ ਆ। ਦੂਜੀਆਂ ਗੱਡੀਆਂ 'ਚ ਆਵਾਜ਼ ਲੱਗਦੀ ਹੈ ਨਾ ਜੀ, ਆ ਜਾਓ ਲਾਹੌਰ ਵਾਲੇ, ਆ ਜਾਓ ਕਸੂਰ ਵਾਲੇ, ਇਸ ਗੱਡੀ ਦੀ ਆਵਾਜ਼ ਵੀ ਨਹੀਂ ਲੱਗਣੀ। ਪਿੱਛੋਂ ਅਗਲਿਆਂ ਧੱਕਾ ਮਾਰਨਾ ਤੇ ਗੱਡੀ ਤੋਂ ਥੱਲੇ। ਇਸ ਵਾਸਤੇ ਜਿੰਨੀ ਦੇਰ ਗੱਡੀ ਵੀ ਚੱਲਦੀ ਏ, ਰੱਬ ਦਾ ਵਾਸਤਾ ਜੇ ਉਹ ਕੋਈ ਕੰਮ ਕਰੋ ਜਿਹਦੇ ਨਾਲ ਸਾਡੀ ਇੱਜ਼ਤ ਬਚੇ, ਸਾਡੀ ਇੱਜ਼ਤ ਬਣੇ ਦੁਨੀਆ ਤੇ। ਤੁਹਾਡੀ ਬੜੀ ਮਿਹਰਬਾਨੀ ਹੈ, ਤੁਸੀਂ ਤਸ਼ਰੀਫ ਲਿਆਂਦੇ ਹੋ। ਇਹ ਵਾਕਈ ਇਹਨਾਂ ਨੇ ਬੜੀ ਪਿਆਰੀ ਗੱਲ ਕੀਤੀ ਹੈ ਅਫਜ਼ਲ ਸਾਹਿਬ ਨੇ ਕਿ ਇਹਦੀ 4000 ਹੋਏ, ਅਗਲੀ ਵਾਰੀ 4 ਲੱਖ ਹੋਵੋ, 4 ਲੱਖ ਹੋਵੋ। ਤੁਹਾਨੂੰ ਬੜਾ ਫਖਰ ਹੋਣਾ ਚਾਹੀਦਾ ਹੈ। ਪੰਜਾਬ ਤੇ ਤੁਹਾਨੂੰ ਕਿਧਰੇ ਹੋਰ ਨਜ਼ਰ ਹੀ ਨਹੀਂ ਆ ਸਕਦਾ। ਮੈਂ ਸਾਰੀ ਦੁਨੀਆ 'ਚ ਵੇਖਿਆ ਪੰਜਾਬੀ ਕੌਮ ਨਹੀਂ ਕਿਧਰੇ ਵੀ ਲੱਭਦੀ। ਜੈਸੇ ਜੈਸੇ ਇੱਥੇ ਕੰਮ ਵਹਾਏ ਜਾਂਦੇ ਨੇ, ਹੋਰ ਕਿਧਰੇ ਨਹੀਂ ਹੁੰਦੇ। ਤੁਸੀਂ ਕਦੀ ਨਹੀਂ ਸੁਣੋਗੇ ਅੰਗਰੇਜ਼ ਦੇ ਬੱਚੇ ਨੇ ਸਾਬਣ ਖਾ ਲਿਆ, ਇੱਥੋਂ ਦਾ ਬੱਚਾ ਸਾਬਣ ਵੀ ਖਾ ਜਾਂਦਾ ਹੈ ਜੀ। ਐਸੇ ਮਿੱਠੇ, ਐਸੇ ਸ਼ਰਮੀਲੇ ਲੋਕ ਨੇ। ਉਹ ਦੂਜੀਆਂ ਕੌਮਾਂ ਦੇ ਕਿਸੇ ਨੂੰ ਪਿਆਰ ਹੋ ਜਾਏ ਸੜਕ ਦੀ ਕਹਿ ਦਿੰਦੇ ਨੇ ਆਈ ਲਵ ਯੂ। ਚੱਲ ਇੱਥੋਂ ਦੇ ਵਿਚਾਰੇ ਕੋਈ 1.5 2 ਸਾਲ ਲਾ ਕੇ ਰੁਕਾ ਲਿਖਦੇ ਨੇ, ਫਿਰ ਗਲੀ 'ਚ ਸੁੱਟਦੇ ਨੇ, ਉਹ ਅਮਰੂਦਾਂ ਵਾਲਾ ਚੁੱਕ ਲੈਂਦਾ, ਉਸੇ ਰੁਕੇ 'ਚ ਲੂਣ ਪਾ ਕੇ ਸਾਰਾ ਇਸ਼ਕ ਹੀ ਲੂਣਾ ਕਰ ਦਿੰਦਾ। ਇਹ ਵਿਚਾਰੇ ਮੁੜ ਕੇ ਜੁਰਤ ਹੀ ਨਹੀਂ ਕਰਦੇ, ਅਮਰੂਦਾਂ ਵਾਲਾ ਹੀ ਨਾਬੇ ਨੂੰ ਦੱਸ ਦੇਵੇ। ਇਹ ਫਿਰ ਦੂਰ ਕਿਧਰੇ ਸੈਰ ਸੂਰ ਕਰਨ ਜਾਂਦੇ ਨੇ, ਗਿਲਗਿਤ ਬਲਤਿਸਤਾਨ ਵੱਲ, ਉੱਥੇ ਕਿਧਰੇ ਉੱਚੇ ਪਹਾੜ ਤੇ ਲਿਖ ਆਉਂਦੇ ਨੇ ਫਰਜ਼ਾਨਾ ਆਈ ਲਵ ਯੂ। ਉੱਥੇ ਉਹ ਮੈਂ ਵੇਖ ਕੇ ਬੜਾ ਪਰੇਸ਼ਾਨ ਹੋਇਆ। ਮੈਂ ਕਿਹਾ ਯਾਰ ਇਹ ਕਿੱਡੀ ਸਿੱਧੀ ਭੋਲੀ ਕੌਮ ਹੈ, ਇਹ ਕਿੱਥੇ ਲੈ ਗਏ? ਇੱਥੇ ਕਿੱਥੇ ਫਰਜ਼ਾਨਾ ਤਤੀ ਨੇ ਆਣਾ ਹੈ? ਉਹ ਮੈਨੂੰ ਇੰਜ ਲੱਗਣ ਲੱਗ ਪਿਆ ਕਿਸੇ ਬਾਂਦਰੀ ਦਾ ਨਾਂ ਹੈ ਫਰਜ਼ਾਨਾ। ਇਹ ਬੜੀ ਪਿਆਰੀ ਕੌਮ ਹੈ, ਐਡੇ ਐਡੇ ਇਹਨਾਂ ਦੇ ਦਿਲ ਨੇ, ਐਡੇ ਐਡੇ ਦਿਲ। ਮੈਨੂੰ ਫੋਨ ਕੀਤਾ ਪਰਸੋਂ ਚੌਥ ਨਾ ਜੀ ਦਲੇਰ ਮਿਆਦੀ ਭਾਜੀ ਨੇ ਕਿ ਜੀ ਮੇਰਾ ਇੱਕ ਦੋਸਤ ਆਇਆ ਹੈ ਅਮਰੀਕਾ ਤੋਂ, ਗੋਗਾ ਜੀ, ਤੇ ਉਹਨਾਂ ਨਾਲ ਜ਼ਰਾ ਮਿਲ ਲਵੋ। ਮੈਂ ਉਹਨਾਂ ਨੂੰ ਮਿਲਿਆ, ਮੈਂ ਹੈਰਾਨ ਹੋ ਗਿਆ ਉਹਨਾਂ ਨੂੰ ਵੇਖ ਕੇ। ਉਹਨਾਂ ਸਾਰੇ ਚਿਹਰਾ ਵੀ ਲਾਲ ਹੋ ਗਿਆ ਮੇਰਾ। ਸਾਰੀਆਂ ਔਰਤਾਂ ਭੈਣਾਂ ਸਾਡੀਆਂ ਜਿਹੜੀਆਂ ਨਾਲ ਆਈਆਂ ਸਨ, ਉਹ ਕਹਿੰਦੇ ਨੇ ਜੀ ਇੰਨੀ ਮੁਹੱਬਤ, ਇੰਨਾ ਪਿਆਰ ਮਿਲਿਆ ਸਾਨੂੰ ਇੱਥੋਂ। ਅਸੀਂ ਤੇ ਜਨਾਬ ਭੁੱਲ ਗਏ ਜੀ ਹਰ ਸ਼ੈ। ਐਵੇਂ ਇੱਧਰ ਉੱਧਰ ਬਹਿ ਕੇ ਲੋਕਾਂ ਕੋਲੋਂ ਗੱਲਾਂ ਸੁਣਨੇ ਆ ਕਿ ਉੱਥੇ ਨਾ ਜਾਣਾ, ਉੱਥੇ ਇੰਝ, ਉੱਥੇ ਇੰਝ। ਇਹ ਤੇ ਸਾਰਾ ਇੰਝ ਲੱਗਦਾ ਭਰਿਆ ਪਿਆ, ਇੱਥੇ ਸ਼ਾਇਦ ਕੋਈ ਹੋਰ ਹੈ ਹੀ ਨਹੀਂ ਮੁਹੱਬਤ ਦੇ ਇਲਾਵਾ। ਤੇ ਇਹ ਮੁਹੱਬਤ ਸਿਰਫ ਇੱਥੇ ਹੀ ਨਹੀਂ ਹੈਗੀ, ਸਾਡੇ ਉੱਧਰ ਚੜ੍ਹਦੇ ਪੰਜਾਬ ਵੱਲ ਵੀ ਇੰਨੀ ਮੁਹੱਬਤ ਹੈ। ਜਿੱਥੇ ਵੀ ਮਿਲਦੇ ਨੇ ਠੰਡ ਪੈ ਜਾਂਦੀ ਹੈ। ਪਤਾ ਲੱਗਦਾ ਕਿ ਕੋਈ ਮਰਦ ਮਿਲਿਆ, ਕੋਈ ਪੰਜਾਬੀ ਮਿਲਿਆ। ਇਸ ਗੱਲੋਂ ਇਸ ਮੁਹੱਬਤ ਨੂੰ ਹੋਰ ਫੈਲਾਓ, ਇੱਕ ਦੂਜੇ ਨਾਲ ਜੁੜੋ, ਔਰ ਇਸ ਸਫ਼ਰ ਨੂੰ ਬੜਾ ਅੱਛਾ ਤੈਅ ਕਰੋ। ਬੜਾ ਥੋੜਾ ਸਫ਼ਰ ਹੈ, ਬਹੁਤ ਥੋੜਾ ਸਫ਼ਰ ਹੈ, ਬੜੀ ਛੋਟੀ ਜੀ ਜ਼ਿੰਦਗੀ ਹੈ। ਇਹਨੂੰ ਜ਼ਰੂਰ ਇਹਦਾ ਮੁੱਲ ਪਾਓ ਇਸ ਜ਼ਿੰਦਗੀ ਦਾ, ਤੇ ਆਪਣੀ ਜ਼ੁਬਾਨ ਨਾਲ ਬਹੁਤ ਜ਼ਿਆਦਾ ਪਿਆਰ ਕਰੋ, ਇਹਦੇ ਨਾਲ ਬੜੀ ਮੁਹੱਬਤ ਕਰੋ। ਆਪਣੇ ਬੱਚਿਆਂ ਨਾਲ
ਆਪਣੇ ਬੱਚਿਆਂ ਨਾਲ ਅਸਲ ਮੁਹੱਬਤ ਇਹ ਹੀ ਹੈ ਕਿ ਆਪਣਾ ਵਿਰਸਾ ਉਹਨਾਂ ਤੱਕ ਪਹੁੰਚਾਓ, ਆਪਣੀ ਸਕਾਫਤ ਉਹਨਾਂ ਤੱਕ ਪਹੁੰਚਾਓ। ਮੈਂ ਬੜੀ ਸ਼ਰਮਿੰਦਗੀ ਨਾਲ ਕਹਾਂਗਾ ਕਿ ਇੱਥੇ ਸਾਡੇ ਪੰਜਾਬੀ ਜ਼ੁਬਾਨ ਸਿਰਫ ਗਾਲ ਕੱਢਣ ਵਾਲੀ ਜ਼ੁਬਾਨ ਬਣ ਗਈ। ਇਹ ਨਾ ਕਰੋ, ਖੁਦਾ ਦਾ ਵਾਸਤਾ ਜੇ ਇਹ ਨਾ ਕਰੋ। ਸਾਡੀ ਮਾਂ ਤੇ ਬੜੀ ਚੰਗੀ ਸੀ, ਸਾਡੀ ਮਾਂ ਤੇ ਬੜੀ ਦਰਵੇਸ਼ ਸੀ, ਉਹਨੇ ਤੇ ਕਦੀ ਗਾਲ ਕੱਢੀ ਨਹੀਂ, ਕੀ ਸੁਣੀ ਵੀ ਨਹੀਂ ਸੀ। ਇਹ ਦਰਵੇਸ਼ਾਂ ਦੀ ਜ਼ੁਬਾਨ ਹੈ, ਇਹਦੇ 'ਚ ਤੇ ਗੱਲ ਹੀ ਰੱਬ ਦੀ ਹੋਈ ਹੈ। ਕੋਈ ਬਾਬਾ ਚੁੱਕ ਕੇ ਵੇਖੋ ਕਿਤਾਬ, ਹੀਰ ਵਾਰਿਸ ਸ਼ਾਹ ਲੈ ਲਵੋ, ਬੁੱਲੇ ਸ਼ਾਹ ਲੈ ਲਓ, ਮੀਆਂ ਮੁਹੰਮਦ ਬਖਸ਼ ਚੁੱਕ ਲਓ, ਪੀਲੂ ਚੁੱਕ ਲਓ, ਹੋਏ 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 ਹਾਫਿਜ਼ ਬਰਖੁਰਦਾਰ, ਕੀ ਬਾਬਾ ਦਿੱਤਾ ਹੈ ਸਾਨੂੰ। ਮੈਂ ਇੱਕੋ ਛੋਟੀ ਜੀ ਅਕਸਰ 2-3 ਵਾਰੀ ਆਪਣੇ ਸ਼ੋਅ 'ਚ ਵੀ ਪੜ੍ਹੀ ਹੈ, ਉਹ ਬਾਬੇ ਦੀ ਇੱਕ ਹਾਫਿਜ਼ ਬਰਖੁਰਦਾਰ ਬੜਾ ਵੱਡਾ ਬਾਬਾ ਹੋਇਆ। ਓਏ ਹੋਏ ਹੋਏ ਹੋਏ, ਵਾਹ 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 ਜੀ। ਹੁਜਰੇ ਸ਼ਾਹ ਮੁਕੀਮ ਦੇ ਇੱਕ ਜੱਟੀ ਅਰਜ਼ ਕਰੇ। ਜੱਟ ਸਨ ਸਰਕਾਰ, ਤੇ ਉਦੋਂ ਪੁਰਾਣੇ ਬਾਬੇ ਨਾ ਜੀ ਮੁਨਸ ਦੇ ਤੌਰ ਤੇ ਲਿਖਦੇ ਸਨ, ਉਹ ਮਹਿਬੂਬਾ ਬਣ ਕੇ ਲਿਖਦੇ ਸਨ, ਰੱਬ ਨੂੰ ਆਸ਼ਿਕ ਮੰਨਦੇ ਸਨ। ਹੁਜਰੇ ਸ਼ਾਹ ਮੁਕੀਮ ਦੇ ਇੱਕ ਜੱਟੀ ਅਰਜ਼ ਕਰੇ, ਮੈਂ ਬੱਕਰਾ ਦਿਆਂਗੀ ਪੀਰ ਦਾ, ਮੇਰੇ ਸਿਰ ਦਾ ਸਾਈਂ ਮਰੇ। ਹੱਟੀ ਸੜੇ ਕਰਾੜ ਦੀ, ਜਿੱਥੇ ਦੀਵਾ ਨਿਤ ਬਲੇ। ਹੋਏ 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 ਹੋਏ, ਦੇਖੋ ਨਾ ਜ਼ਰਾ, ਕੁੱਤੀ ਮਰੇ ਫਕੀਰ ਦੀ, ਜਿਹੜੀ ਚੌਂ ਚੌਂ ਨਿਤ ਕਰੇ। ਹੱਟੀ ਸੜੇ ਕਰਾੜ ਦੀ, ਜਿੱਥੇ ਦੀਵਾ ਨਿਤ ਬਲੇ। ਉਹ ਬਾਬੇ ਨੇ ਕੈਸੀ ਜ਼ਿੰਦਗੀ ਪੂਰੀ ਦਾ ਨਿਚੋੜ ਕੱਢ ਛੱਡਿਆ ਹੈ ਜੀ। ਉਹ 5-7 ਮਰਨ ਗਵਾਂਦਣਾ, ਬਾਕੀ ਰਹਿੰਦੀਆਂ ਨੂੰ ਤਾਪ ਚੜੇ। ਗਲੀਆਂ ਹੋ ਜਾਣ ਸੁੰਝੀਆਂ, ਵਿੱਚ ਮਿਰਜ਼ਾ ਯਾਰ ਫਿਰੇ। ਇਹ ਜਿਹੜੇ ਸਮਝਣ ਵਾਲੇ ਲੋਕ ਤੁਸੀਂ ਬੈਠੇ ਹੋ, ਹਾਫਿਜ਼ ਸਾਹਿਬ ਹੈ ਤੇ ਸਿਆਲਕੋਟ ਦੇ ਸਨ, ਸਿਆਲਕੋਟ ਦੇ ਨਾਲ ਪਰਾਂ ਪਿੰਡ ਏ, ਤੇ ਵੈਸੇ ਹੁਜਰੇ ਸ਼ਾਹ ਮੁਕੀਮ ਵਾਲਿਆਂ ਦੇ ਉਹ ਮੁਰੀਦ ਸਨ। ਹੁਜਰੇ ਸ਼ਾਹ ਮੁਕੀਮ ਦੇ ਇੱਕ ਜੱਟੀ ਅਰਜ਼ ਕਰੇ, ਮੈਂ ਬੱਕਰਾ ਦਿਆਂਗੀ ਪੀਰ ਦਾ, ਮੇਰੇ ਸਿਰ ਦਾ ਸਾਈਂ। ਨਫਸ ਮਰ ਜਾਏ, ਨਫਸ ਮਰ ਜਾਏ। ਕੁੱਤੀ ਮਰੇ ਫਕੀਰ ਦੀ, ਜਿਹੜੀ ਚੌਂ ਚੌਂ ਨਿਤ ਕਰੇ। ਖਾਹਿਸ਼ ਜ਼ਿੰਦਗੀ 'ਚ ਸਭ ਤੋਂ ਜਿਹੜੀ ਸਤਿਆਨਾਸ਼ ਕਰਦੀ ਹੈ ਤੁਹਾਡਾ, ਉਹ ਖਾਹਿਸ਼ ਹੈ। ਪੈਦਲ ਜਾਣ ਵਾਲਾ ਕਹਿ ਰਿਹਾ ਮੋਟਰਸਾਈਕਲ ਆ ਜਾਏ, ਮੋਟਰਸਾਈਕਲ ਵਾਲਾ ਕਹਿ ਰਿਹਾ ਗੱਡੀ ਆ ਜਾਏ, ਗੱਡੀ ਵਾਲਾ ਕਹਿ ਰਿਹਾ ਵੱਡੀ ਗੱਡੀ ਆ ਜਾਏ, ਵੱਡੀ ਗੱਡੀ ਵਾਲਾ ਕਹਿ ਰਿਹਾ ਲੈਂਡ ਕਰੂਜ਼ਰ ਆ ਜਾਏ, ਲੈਂਡ ਕਰੂਜ਼ਰ ਆ ਗਈ ਹੈ, ਫਿਰ ਜਹਾਜ਼ ਵੇਖਣ ਲੱਗ ਪੈਂਦੇ, ਫਿਰ ਉਹ ਡਿੱਗ ਪੈਂਦਾ ਤੇ ਮਰ ਜਾਂਦੇ ਆ। ਐਨੀ ਕੁ ਜ਼ਿੰਦਗੀ ਖਾਹਿਸ਼ਾਤ ਨਾਲ ਭਰੀ ਹੈ, ਲਾਲਚ ਨਾਲ ਭਰੀ ਹੈ। ਕੁੱਤੀ, ਗ੍ਰੀਡੀ ਡੌਗ, ਕੁੱਤੀ, ਲਾਲਚ, ਕੁੱਤੀ। ਕੁੱਤੀ ਮਰੇ ਫਕੀਰ ਦੀ, ਜਿਹੜੀ ਚੌਂ ਚੌਂ ਨਿਤ ਕਰੇ। ਹੱਟੀ ਸੜੇ ਕਰਾੜ ਦੀ, ਜਿੱਥੇ ਦੀਵਾ ਨਿਤ ਬਲੇ। ਕਰਾੜ ਇੱਕ ਕੌਮ ਸੀ ਹਿੰਦੂਆਂ ਦੀ, ਉਹ ਕਾਰੋਬਾਰੀ ਲੋਕ ਸਨ। ਜਿਸ ਤਰ੍ਹਾਂ ਇੱਥੇ ਸਾਡੇ ਮਸ਼ਹੂਰ ਨੇ ਨਾ ਜੀ ਕਿ ਸ਼ੇਖ ਬੜੇ ਕਾਰੋਬਾਰੀ ਨੇ, ਇਸੇ ਤਰ੍ਹਾਂ ਉਹ ਕਰਾੜ ਜਿਹੜੇ ਸਨ, ਉਹ ਜਿੰਨੇ ਪੈਸੇ ਕਮਾਉਂਦੇ ਸਨ ਉਹ ਖਰਚਦੇ ਨਹੀਂ ਸਨ। ਆਂਦੇ ਨੇ ਇਹਦੇ ਨਾਲ ਕੱਲ ਕਾਰੋਬਾਰ ਕਰਾਂਗੇ, ਹੋਰ ਵੱਧ ਜਾਣ ਫੇਰ ਖਰਚਾਂਗੇ, ਫਿਰ ਕੱਲ ਵੱਧ ਜਾਂਦੇ ਹਾਂ, ਆਂਦੇ ਨਹੀਂ ਹਲੇ ਵੀ ਨਹੀਂ ਖਰਚਣੇ, ਕੱਲ ਖਰਚਾਂਗੇ। ਰੋਜ਼ ਹੱਟੀ ਸੜੇ ਕਰਾੜ ਦੀ, ਜਿੱਥੇ ਦੀਵਾ उम्मीद, दीवा उम्मीद की अलामत, जिथे दीवा नित बले। नवा दीवा रोज बलदा है। हट्टी सड़े कराड़ दी, जिथे दीवा नित बले। 5-7 मरण गुआंढना ਜਿਹੜੇ ਤੁਸੀਂ ਖੁਸ਼ ਹੋ ਰਹੇ ਸਨ ਨਾ ਭਾਜੀ, ਉਹ ਵਾਲੀਆਂ ਗੁਆਂਢਣਾ ਨਹੀਂ ਜਿਨ੍ਹਾਂ ਨੂੰ ਤੁਸੀਂ ਲੁਕ ਲੁਕ ਕੇ ਵੇਂਦੇ ਰਹੇ। ਹਾਏ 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 ਹਾਏ, ਗੁਆਂਢਣਾ ਜਿਹੜੀਆਂ ਆਲੇ ਦੁਆਲਿਓਂ। ਤੁਸੀਂ ਅੱਜ ਕੀ ਪੱਕਾ ਹੈ? ਸਬਜ਼ੀ ਪੱਕੀ, ਅਸਾਂ ਤੇ ਅੱਜ ਗੋਸ਼ਤ ਪੱਕਾ ਹੈ। ਆਲੇ ਦੁਆਲੇ ਜਿਹੜੇ ਨੇ ਨਾ ਜੀ, ਜਿਹੜੇ ਅਹਿਸਾਸ ਦਵਾਉਂਦੇ ਨੇ ਕਿ ਹੋਰ ਅਗਾਂ ਲਾਲਚ ਹੋਰ ਵਧਾ ਆਪਣੀ, ਉਹਨਾਂ ਦੇ ਮੁਤਲਕ ਦੁਆ ਕਰ ਰਹੇ ਨੇ। ਹੋ ਰੱਬ ਤੁਹਾਨੂੰ ਬੜਾ ਸਲਾਮਤ ਰੱਖੇ। ਤੁਹਾਡੀ ਸਾਰਿਆਂ ਦੀ, ਜਿਹੜੇ ਇੰਡੀਆ ਤੋਂ ਤਸ਼ਰੀਫ ਲਿਆਏ ਨੇ, ਉਹਨਾਂ ਦੀ ਮਿਹਰਬਾਨੀ ਤੁਸੀਂ ਅਦਾ ਕਰਨੀ ਹੈ ਭਾਜੀ। ਮੈਂ ਤੇ ਇੰਨੇ ਜੋਗਾ ਹੀ ਨਹੀਂ ਜੇ। ਹੈ ਜੀ, ਸਾਡੇ ਕਲਿਆਣ ਸਿੰਘ ਸਾਹਿਬ ਪ੍ਰੋਫੈਸਰ ਸਾਹਿਬ ਬੈਠੇ ਨੇ,
ਗਵਰਨਮੈਂਟ ਕਾਲਜ ਲਾਹੌਰ ਦੇ ਪੰਜਾਬੀ ਡਿਪਾਰਟਮੈਂਟ ਦੇ ਹੈੱਡ ਨੇ, ਤੇ ਕਲਿਆਣ ਸਾਹਿਬ ਨੇ ਇੱਥੇ ਬੜੀ ਖਿਦਮਤ ਕੀਤੀ ਹੈ ਪੰਜਾਬੀ ਦੀ, ਔਰ ਇਹ ਹਰ ਵਾਰੀ ਅੱਗੇ ਅੱਗੇ ਨਜ਼ਰ ਆਉਂਦੇ ਨੇ ਜਿੱਥੇ ਵੀ ਕਿਧਰੇ ਪੰਜਾਬੀ ਦਾ ਇਕੱਠ ਹੋਵੇ। ਜਿਉਂਦੇ ਰਹੋ, ਵਸਦੇ ਰਹੋ। ਆਪਣੇ ਆਪ ਨਾਲ ਪਿਆਰ ਇੰਨਾ ਹੀ ਹੈ ਕਿ ਆਪਣੀ ਜ਼ੁਬਾਨ ਨਾਲ, ਆਪਣੀ ਸਕਾਫਤ ਨਾਲ ਪਿਆਰ ਕਰੋ, ਆਪਣੀ ਸਕਾਫਤ ਨਾਲ ਪਿਆਰ ਕਰੋ। ਉਹਦਾ ਆਪਣਾ ਜਿਹੜਾ ਅੰਗਰੇਜ਼ ਰਾਈਟਰ ਹੋਇਆ ਜੀ ਸ਼ੇਕਸਪੀਅਰ, ਉਹ ਕਹਿੰਦਾ ਜੀ ਜਿਹੜੀਆਂ ਕੌਮਾਂ ਆਪਣੀ ਸਕਾਫਤ ਭੁੱਲ ਜਾਂਦੀਆਂ ਨੇ ਉਹਨਾਂ ਦੇ ਜੁਗਰਾਫੀਏ ਬਦਲ ਜਾਂਦੇ ਨੇ, ਉਹਨਾਂ ਤੇ ਕੋਈ ਹੋਰ ਕਬਜ਼ਾ ਕਰ ਲੈਂਦਾ ਹੈ। ਸਭ ਤੋਂ ਪਹਿਲੀ ਜਿਹੜੀ ਸਭ ਤੋਂ ਅਹਿਮ ਚੀਜ਼ ਹੈ ਕਿਸੇ ਵੀ ਮੁਲਕ ਵਾਸਤੇ, ਉਹ ਸਕਾਫਤ ਹੈ। ਉਹ ਸਕਾਫਤ ਹੈ। ਕੋਈ ਤਾਲੀਮ, ਸਿਹਤ, ਇਹ ਉਹ ਸਭ ਡਰਾਮੇ ਨੇ, ਇਹ ਇੱਧਰ ਉੱਧਰ ਭੱਜੇ ਫਿਰਦੇ ਨੇ ਪਏ। ਸਭ ਤੋਂ ਪਹਿਲੀ, ਸਭ ਤੋਂ ਅਹਿਮ ਚੀਜ਼ ਕਿਸੇ ਕੌਮ ਨੂੰ ਜ਼ਿੰਦਾ ਰੱਖਣ ਵਾਸਤੇ ਉਹਦੀ ਸਕਾਫਤ ਨੂੰ ਜ਼ਿੰਦਾ ਰੱਖਣਾ ਹੈ। ਤੇ ਰੱਬ ਦਾ ਵਾਸਤਾ ਜੇ ਜਿੱਥੇ ਕਿਧਰੇ ਵਹਿੰਦੇ ਹੋ, ਵਾਇਲੇਸ਼ਨ ਦੇਖਦੇ ਹੋ ਜ਼ੁਬਾਨ ਦੇ ਹਵਾਲੇ ਨਾਲ। ਮੈਂ ਤੇ ਹੁਣ 17 ਸਾਲ ਹੋ ਗਏ ਨੇ ਥੀਏਟਰ ਛੱਡ ਛੱਡੇ ਆ, ਤੇ ਮੈਂ ਤੇ ਰੱਬ ਜਾਣਦਾ ਮੇਰੇ ਅੱਗੇ ਕੋਈ ਥੀਏਟਰ ਦਾ ਨਾਂ ਲਵੇ ਮੇਰਾ ਜਿਸਮ ਕੰਬਣ ਲੱਗ ਪੈਂਦਾ। ਉਹ ਮੈਂ ਨਾ ਕੀ ਗੱਲ ਪਿਆ ਯਾਰ ਕਰਨਾ, ਕਿਹੜਾ ਕਰੀਏ ਥੀਏਟਰ, ਕੀ ਕਰਦੇ ਹੋ ਪਏ, ਕੀ ਪਿਆ ਕਰਦੇ ਹੋ। ਸੋਸ਼ਲ ਮੀਡੀਆ ਭਰੇ ਆ ਗਾਲੀ ਗਲੋਚ ਨਾਲ, ਗਲੀਜ਼ ਗਲਾਜ਼ਤ। ਉਹ ਇਸ ਗੱਲੋਂ ਵੀ ਅਸੀਂ ਵੇਖਦੇ ਹਾਂ, ਨਾ ਵੇਖੀਏ ਤੇ ਛੱਡ ਦੇਣ ਅਗਲੇ ਸੋਸ਼ਲ ਮੀਡੀਆ ਤੇ ਸੁੱਟਣਾ ਉਹਨਾਂ ਨੂੰ। ਤੇ ਬੜੀ ਪੱਕੀ ਹੱਦ ਹੋਣੀ ਚਾਹੀਦੀ ਹੈ, ਬੜੀ ਤਗੜੀ ਲਾਈਨ ਹੋਣੀ ਚਾਹੀਦੀ ਹੈ। ਬੜੀ ਤਗੜੀ ਦੁਸ਼ਮਣ ਹੈ ਇਹ, ਤੁਹਾਡਾ ਦੁਸ਼ਮਣ ਹੈ। ਸਕਾਫਤ ਤੁਹਾਡੀ ਦਾ ਜਿਹੜਾ ਦੁਸ਼ਮਣ ਹੈ ਉਹ ਤੁਹਾਡਾ ਦੁਸ਼ਮਣ ਹੈ। ਦੁਸ਼ਮਣ ਤੇ ਤੁਹਾਡੇ ਦਰਮਿਆਨ, ਤੁਹਾਡੀ ਰੂਹ ਦੇ ਦਰਮਿਆਨ ਬੜੀ ਤਗੜੀ ਲਾਈਨ ਹੋਣੀ ਚਾਹੀਦੀ ਹੈ। ਪੈਸਿਆਂ ਵਾਸਤੇ ਨਹੀਂ ਸਾਰਾ ਕੁਝ ਕਰਨਾ। ਹਾਸ਼ਾ ਵਕੱਲਾ, ਜਿੱਦਣ ਮੈਂ ਥੀਏਟਰ ਛੱਡਿਆ ਸੀ ਮੇਰੇ ਕੋਲ 7000 ਰੁਪਈਆ ਸੀ, ਮੈਂ ਨੱਸ ਗਿਆ ਸਾਂ ਇੱਕ ਲਾਈਨ ਸੁਣ ਕੇ। ਇਹ ਕੀ ਇਹਨੇ ਬੋਲ ਦਿੱਤਾ ਹੈ, ਇਹ ਕੀ ਇਹਨੇ ਬੋਲ ਦਿੱਤਾ ਯਾਰ। ਮੇਰਾ ਤੇ ਕੁਰਾਨ ਕਹਿੰਦਾ ਹੈ ਆਪਣੇ ਮਖਸੂਸ ਰਿਜ਼ਕ ਨੂੰ ਨਾਜਾਇਜ਼ ਤਰੀਕਿਆਂ ਨਾਲ ਹਾਸਲ ਕਰਕੇ ਹਰਾਮ ਮਤ ਕਰ। ਰੱਬ ਕਹਿ ਰਿਹਾ ਹੈ ਆਪਣੇ ਮਖਸੂਸ ਰਿਜ਼ਕ ਨੂੰ। ਇਹ ਤਿੰਨਾਂ ਲਫ਼ਜ਼ਾਂ ਨੂੰ ਹੀ ਸਾਨੂੰ ਪੱਲੇ ਬੰਨਣਾ ਚਾਹੀਦਾ ਹੈ। ਰੱਬ ਕਹਿੰਦਾ ਰਿਜ਼ਕ ਮਖਸੂਸ ਹੈ, ਆਪਣੇ ਮਖਸੂਸ ਰਿਜ਼ਕ ਨੂੰ ਨਾਜਾਇਜ਼ ਤਰੀਕੇ ਨਾਲ ਹਾਸਲ ਕਰਕੇ ਹਰਾਮ ਨਾ ਕਰ। ਇਸ ਵਾਸਤੇ ਸਭ ਤੋਂ ਪਹਿਲੇ ਹਰ ਸ਼ੈ, ਹਰ ਲਾਲਚ, ਹਰ ਖਾਸ਼ ਪਰੇ ਕਰਕੇ ਤੇ ਪੰਜਾਬ ਤੇ ਪੰਜਾਬੀ ਜ਼ੁਬਾਨ ਨਾਲ ਜੁੜੋ। ਮੈਂ ਗੁਰਪ੍ਰੀਤ ਸਾਹਿਬਾ ਤਸ਼ਰੀਫ ਲਿਆਏ ਨੇ, ਇਹਨਾਂ ਨਾਲ ਮੈਂ ਫਿਲਮ ਕੀਤੀ ਹੈ। ਹਾਏ ਹਾਏ ਹਾਏ, ਮਿੱਠੇ ਸ਼ਾਇਦ ਐਸੇ ਪਿਆਰੇ, ਐਸੀ ਮੁਹੱਬਤ ਕਰਨ ਵਾਲੇ ਸਾਡੀ ਇਹ ਭੈਣ ਨੇ। ਬੜਾ ਹੀ ਮਜ਼ਾ ਆਇਆ ਇਹਨਾਂ ਲੋਕਾਂ ਦੇ ਨਾਲ। ਮੈਂ ਮਹੀਨਾ ਕੱਢਿਆ ਤੇ ਮੈਂ ਉੱਥੋਂ ਲਾਲ ਹੋ ਕੇ ਆ ਗਿਆ। ਬਲਕਿ ਮੇਰੀ ਬੁੱਢੀ ਪੁੱਛਣ ਲੱਗ ਪਈ, ਖੈਰ ਇਹ ਬੜੇ ਲਾਲ ਹੋ ਕੇ ਆਏ ਉੱਥੋਂ। ਭਾਈ ਤੁਸੀਂ ਠੀਕ ਕਰ ਦਿਓ ਤਾਬੇਦਾਰੀ। ਬਹੁਤ ਸ਼ੁਕਰੀਆ ਜੀ, ਜਜ਼ਾਕੱਲਾ ਜਜ਼ਾਕੱਲਾ, ਬੜੀ ਮਿਹਰਬਾਨੀ। ਹੁਣ ਅਸੀਂ ਗੋਏ ਸਿਲਸਿਲਾ ਕੱਲ੍ਹ ਸ਼ੁਰੂ ਕਰਨਾ ਸੀ। ਜਿਹੜੇ ਅਵਾਰਡਸ, ਜਿਹੜਾ ਉਹਦੀ ਸੈਰੇਮਨੀ ਕੱਲ੍ਹ ਸੀ, ਲੇਕਿਨ ਸੁਹੇਲ ਸਾਹਿਬ ਦਾ ਤੁਹਾਨੂੰ ਪਤਾ ਜੋ ਨੋਈਅਤ ਹੈ ਉਹਨਾਂ ਦੀ ਮਸਰੂਫੀਅਤ ਦੀ, ਸੋ ਅਸੀਂ ਪਹਿਲਾ ਅਵਾਰਡ ਹੁਣ ਜਾਰੀ ਕਰ ਰਹੇ ਹਾਂ। ਮੈਂ ਆਪ ਮਾਫੀ ਮੰਗ ਲਵਾਂ। ਮੈਂ ਤੁਹਾਨੂੰ ਪਤਾ ਉਹ 16 ਸਾਲ ਤੋਂ ਇੱਕ ਸ਼ੋਅ ਕਰਨਾ ਤੇ ਮੇਰੀ ਉਹਦੀ ਰਿਕਾਰਡਿੰਗ ਹੁੰਦੀ ਹੈ, ਮਗਰ ਮੈਂ ਇੱਥੇ ਜ਼ਰੂਰ ਆਉਣਾ ਸੀ। ਉਹ 12 ਵਜੇ ਉਹਦਾ ਟਾਈਮ ਹੁੰਦਾ, ਮੈਨੂੰ ਮਾਫੀ ਦੇ ਦੇਣਾ। ਬੜੀ ਮਿਹਰਬਾਨੀ ਤੁਹਾਡੀ। ਤੇ ਹੁਣ ਮੈਂ ਇਹਨਾਂ ਨੂੰ ਅਵਾਰਡ ਦੇਣ ਲਈ ਅਸੀਂ ਮਾਣ ਲੈ ਰਹੇ ਹਾਂ। ਜਨਾਬ ਗੁਰਪ੍ਰੀਤ ਪੰਗੂ ਜੀ ਹੋਰਾਂ ਨੂੰ ਕਵਾਂਗੇ, ਮਲਕੀਤ ਰੌਣੀ ਜੀ ਹੋਰਾਂ ਨੂੰ ਕਵਾਂਗੇ ਉਹ ਆਉਣ, ਔਰ ਡੀਜੀ ਪਲਾਕ ਮੁਹਤਰਮਾ ਬੀਨਸ਼ ਫਾਤਮਾ ਸਾਈ ਜੀ ਹੋਰਾਂ ਨੂੰ ਕਵਾਂਗੇ, ਜਿਨ੍ਹਾਂ ਦੀ ਸਾਨੂੰ ਹਾਲ ਔਰ ਸਾਰਾ ਬਲਕਿ ਖੁਸ਼ਹਾਲ ਕੀਤਾ ਤੇ ਆਪਣਾ ਹਾਂ ਆ ਜਾਓ ਰੌਣੀ ਜੀ, ਬਿਸਮਿल्लाह। ਇਹਨਾਂ ਦੀ ਪੰਜਾਬੀ ਆਪਣੇ ਪ੍ਰੋਗਰਾਮਸ ਰਾਹੀਂ ਪੰਜਾਬੀ ਜ਼ੁਬਾਨ ਦੀ ਪ੍ਰਮੋਸ਼ਨ, ਕਲਾ ਦੇ ਨਾਂ ਉਚੇਚੇ ਤੌਰ ਦੇ ਉੱਤੇ ਪੰਜਾਬੀ ਕਾਨਫਰੰਸ ਜਿਹੜੀ ਹੈ, ਪੰਜਾਬ ਐਕਸੀਲੈਂਸ ਅਵਾਰਡ ਜਿਹੜਾ ਹੈ ਉਹ ਜਨਾਬ ਸੁਹੇਲ ਅਹਿਮਦ ਹੋਰਾਂ ਨੂੰ ਅਸੀਂ ਦੇ ਰਹੇ ਜੀ।
ਲਓ ਜੀ ਦੋਸਤੋ, ਮੈਨੂੰ ਲੱਗਦਾ ਕਿ ਜਿਵੇਂ ਤੁਸੀਂ ਹੁਣ ਬੈਠੇ ਬੈਠੇ ਤੁਹਾਨੂੰ ਥੋੜ੍ਹਾ ਜਿਹਾ ਨਿਹਾਲ ਕਰ ਦਈਏ, ਜਿਵੇਂ ਹੋਈ ਹੈ ਤੁਹਾਨੂੰ ਪਤਾ ਹੀ ਹੈ। ਤੇ ਹੁਣ ਅਸੀਂ ਤੁਹਾਡੇ ਸਾਰਿਆਂ ਨੂੰ ਥੋੜ੍ਹਾ ਜਿਹਾ ਇੱਕ ਥ੍ਰਿਲ ਜੀ ਪੈਦਾ ਕਰਨ ਲਈ ਪੰਜਾਬ ਕਾਲਜ ਦੇ ਬੱਚੇ ਬੱਚੀਆਂ ਸਟੂਡੈਂਟਸ ਨੇ ਮੈਡਮ ਹਲੀਮਾ ਸਾਦੀਆ ਹੋਰਾਂ ਦੀ ਸਰਬਰਾਹੀ 'ਚ ਇਹ ਟੀਮ ਭੰਗੜਾ ਪਾਏਗੀ ਹੋਣੀ ਤੁਹਾਡੇ ਸਾਹਮਣੇ। ਤਾੜੀ ਬਣਦੀ ਹੈ ਨਾ ਭੰਗੜੇ ਦੇ ਨਾਂ 'ਤੇ। ਚਲੋ ਤੁਸੀਂ ਬੈਠੇ ਬੈਠੇ ਪੈਰਾਂ ਦੇ ਨਾਲ ਤੇ ਨਹੀਂ, ਚਲੋ ਹੱਥਾਂ ਨਾਲ ਹੀ ਭੰਗੜਾ ਪਾਈ ਰੱਖਣਾ, ਤੁਹਾਡੀ ਬੜੀ ਮਿਹਰਬਾਨੀ ਹੈ। ਤੇ ਹੁਣ ਮੈਂ ਇਹ ਕਹਾਂਗਾ ਕਿ ਅੱਗੋਂ ਰਾਹ ਜੀ ਖਾਲੀ ਕਰ ਦੇਣ, ਜੇ ਕੋਈ ਵਾਹ ਲੱਗਦਾ ਤੇ ਮਿਹਰਬਾਨੀ। ਸਭ ਮਹਿਮਾਨ ਆਪਣੀਆਂ ਨਸ਼ਿਸਤਾਂ 'ਤੇ ਆਪਣੀਆਂ ਕੁਰਸੀਆਂ 'ਤੇ ਬੈਠਣ ਤਾਂ ਜੇ ਅਸੀਂ ਅੱਗੋਂ ਸ਼ੁਰੂ ਕਰੀਏ। ਅਸੀਂ ਅੱਗੋਂ ਵੀ ਗੱਲਾਂ ਦਾ ਸਿਲਸਿਲਾ ਕਰਨਾ ਤੇ ਬਹੁਤ ਬਹੁਤ ਵਧੀਆ ਲੱਗ ਰਿਹਾ ਸੁਖੀ ਬਾੜ ਜੀ ਨੂੰ ਵੇਖ ਕੇ। ਡਾਕਟਰ ਇਸ਼ਤਿਆਕ ਹੋਰਾਂ ਦਾ ਮੇਰੇ ਵੱਲੋਂ ਦਿਲੋਂ ਇਹਨਾਂ ਸਭ ਦਾ ਸਵਾਗਤ ਹੈ। ਅੱਛਾ ਜੀ, ਹੁਣ ਫਿਰ ਰਾਹ ਦੇ ਦਿਓ ਸੋਹਣਿਓ ਯਾਰ। ਹਰ ਕੈਮਰੇ ਵਾਲਾ, ਮੋਬਾਈਲ ਵਾਲਾ ਵੀ ਮੀਡੀਆ ਬਣ ਕੇ ਆ ਗਿਆ ਮਰੋ। ਅੱਛਾ, ਉਹ ਕਹਿੰਦੇ ਨੇ ਵੱਡਾ ਚੈਨਲ ਛੋਟੇ ਮੋਬਾਈਲ ਦਿੰਦਾ ਸਾਨੂੰ। ਲਓ ਜੀ, ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਪੰਜਾਬ ਕਾਲਜ ਵੱਲੋਂ ਪੇਸ਼ਕਾਰੀ ਹੈ, ਉਚੇਚੀ ਪਰਫਾਰਮੈਂਸ ਹੈ ਭੰਗੜੇ ਦੀ। ਤਾਂ ਤੁਹਾਡੇ ਸਾਰੇ ਕਿੱਧਰੋਂ ਆਉਣਾ ਯਾਰ, ਰਾਹ ਤੇ ਛੱਡ ਦਿਓ ਸੋਹਣਿਓ। ਇੱਥੋਂ ਇਹ ਬੰਦਾ, ਇਹ ਵਰਦੀ ਵਾਲਾ ਤੂੰ ਆਇਆ ਨਾ ਚੌਧਰੀ, ਲੱਗਦਾ ਕੌਮੀ ਤਰਾਨੇ ਤੇ ਨੱਚਣਾ। ਨਿਕਲ ਗਈ ਯਾਰ ਲੈਲਪੁਰੀਆ, ਮੇਰੇ ਕੋਲ ਰਹਿ ਨਹੀਂ ਹੋਇਆ। ਉਹ ਮੈਂ ਡਰੈਸਿੰਗ ਵੇਖ ਕੇ ਮੈਂ ਕਿਹਾ ਕੌਮੀ ਤਰਾਨੇ ਤੇ ਨੱਚੇਗਾ। ਲਓ ਜੀ, ਇੱਕ ਵਾਰੀ ਤਾੜੀਆਂ ਨਾਲ ਸਵਾਗਤ ਕਰ ਦਿਓ, ਪਰਫਾਰਮੈਂਸ ਸ਼ੁਰੂ ਕਰ ਦਿਓ। ਬਿਸਮਿਲ੍ਲਾ ਜੀ।
ओके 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 थैंक यू बैठो हेलो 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 सब दोस्त बैठ जाओ बिस्मिल्लाह बिस्मिल्लाह बहुत अच्छे बारी बरसी खड्डण गया ते खट के लियांदा ताला बहुत आला जी हो जी बारी बरसी खड्डण गया ते खट के लियांदियां मेखां वेखां बारी बरसी खड्डण गया ते खट के लियांदा रस लै दस एडी कमाई चढ़ी हुई है आहा हा वो एक होर भी है बारी बरसी खड्डण गया ते खट के लियांदा रूं फिड़े मुके दोस्तों अच्छा ए साडे बहुत सारे जी ਜਿਹੜੇ ਮੈਨੂੰ ਕਿਹਾ ਗਿਆ कि ਇੱਥੇ ਪਿਲਾਕ ਦੀ ਸਾਰੇ ਟੀਮ ਹੈ ਮੌਜੂਦ ਹੈ ਇਹ ਰੌ 'ਚ ਖੜੀ ਹੈ ਤੇ ਇਹ ਕਿਸੇ ਹੋਰ ਨੂੰ ਨਾ ਲੰਘਣ ਦਿੰਦੀ ਨਾ ਖੜਾ ਹੋਣ ਦਿੰਦੀ ਤੇ ਇਹ ਮੈਂ ਚਾਹਾਂਗਾ ਕਿ ਸਾਰੇ ਦੋਸਤਾਂ ਨੂੰ ਜਿੱਥੇ ਵੀ ਕੋਈ ਨਸ਼ਿਸਤ ਖਾਲੀ ਹੈ ਉਹਦੇ ਤੇ ਬਿਠਾਇਆ ਜਾਵੇ ਤੇ ਉਹ ਮੈਨੂੰ ਹੁਣ ਤੱਕ ਆਵਾਜ਼ ਮੇਰੇ ਤੱਕ ਪਹੁੰਚੀ ਹੈ ਦੋਸਤੋ अगर तुसी खामोश होवो तो मैं गल टोर लाँगा क्योंकि इन्ने सारे जियां ने अपने अपने बारे की करनी है पर गल सुननी किसी की नहीं है तो सुनाना इत्थे बहुत औखा काम है क्योंकि अगों कोई तलब ही ना हो तो बंदा की करे पर यह जिहड़ा हुण एक सैशन होण जा रहा है ये समझ लो कि साडी पूरी जिहड़ी कॉन्फ्रेंस दा साडे विचार दा एक धुरा बनेगा एक मरकज़ बनेगा यार प्लीज़ हेलो जिथे भी है कि जिन्ने भी लोग ने हुण मैं उच्ची बोलने लगा मेरा हुण पेंडू ते लैलपुरिया ना जगाना इस तो पहले कि मैं जुगतों जुगती हो जा तो वो मज़ा बन जाएगा तो तुहाडा भी माहौल होएगा मैं चाहना कि खामोशी चाहिए है जिन्हें अगे पिछे होना फटाफट हो ले क्योंकि सारा साडा स्वाद खराब ना करो अपना तो तुसी लगे ही होए हो तुसी माशाअल्लाह करो निकले ही इसलिए अच्छा जिन्हें भी अगे पिछे आना अपने कोई शिफ्ट होना किसी कुर्सी ते बहना तो चुप करके भी बंदा बह सकता है कि तुहानू नसीब ही नहीं होया बिस्मिल्लाह हेलो ओ बुजुर्गो आज जॉनी वॉकर के भरा नू समझाओ बुजुर्गो तुसी आ जाओ मैनू पता है तुसी तो जिंदगी च अपनी नहीं सुनी कदी किसी की सुननी है हाँ हुण गल समझ लो ना विच कड़मास ना पाओ अच्छा खैर यार दसा की है मैं कहना अच्छा अज दे इस सैशन नू जिहड़ा साडा की नोट कह लो एक लैक्चर है गुफ्तगू है जिहड़े साडे एक महान सूझवान तवारीखदान सोशल साइंटिस्ट पोलिटिकल साइंटिस्ट जिहड़े साडे कोल स्वीडन तो आए ने यूनिवर्सिटी ऑफ स्टॉकहोम यूनिवर्सिटी और इन्हां दा बहुत ज़्यादा काम है इन्हां दी पोलिटिकल साइंस च PhD है तो एमरिट्स ऑफ पोलिटिकल साइंस स्टॉकहोम यूनिवर्सिटी साडे माणयोग मेहमान ने जिन्हां ने समझो कि एक बड़ा वड्डी परख जिहड़ी है एक कंप्रीहेंसिव क्रिटिकल एग्जामिनेशन ऑफ पोलिटिकल हिस्ट्री ऑफ साउथ एशिया and particularly focusing on partition of India and the role of key figures like Jinnah. His writing offers valuable insights into the complex of dynamic religion, language, politics in the region. As region ਦੇ ਵਿੱਚ जो काम होया सियासतां होईयां उस दी तवारीखी पूरी जगत विच इन्हां दियां किताबां मशहूर होईयां कईयां नूं मुश्किलां भी आईयां सो डॉक्टर साहब जिहड़े ने इन्हां दी किताब है रोल पीपल ऑन द मूव पोलिटिकल एंड पंजाबी कलोनीअल एंड पोस्ट कलोनीअल माइग्रेशन 2004 चैप्टर 6 उन्हां दे उत्ते गल्लां ने द पॉलिटिक्स ऑफ रिलीजन इन साउथ एशिया एंड साउथ ईस्ट एशिया एक सब तो इन्हां दी जगत च धुमी किताब जिहदे विच जिहड़ा असीं दुखांत पूरे पंजाब दा है पार्टीशन दा
ਉਹਦੇ ਉੱਤੇ ਇਹਨਾਂ ਦੀ ਖੋਜ ਦੀ ਕਿਤਾਬ ਹੈ ਦ ਪੰਜਾਬ ਬਲੱਡੀਡ ਪਾਰਟੀਸ਼ਨਡ ਐਂਡ ਕਲੀਨਜ਼ਡ। ਇਟ ਵਨ ਦ ਪ੍ਰਾਈਜ਼ ਆਫ ਬੈਸਟ ਨੌਨ ਫਿਕਸ਼ਨ ਬੁੱਕ ਆਫ 2012। ਸੋ ਡਾਕਟਰ ਇਸ਼ਤਿਆਕ ਅਹਿਮਦ ਸਾਡੇ ਉਚੇਚੇ ਮਹਿਮਾਨ ਜੋ ਸਵੀਡਨ ਤੋਂ ਆਏ, ਬਹੁਤ ਵੱਡੇ ਤਵਾਰੀਖਦਾਨ, ਸੋਸ਼ਲ ਸਾਇੰਟਿਸਟ, ਉਹਨਾਂ ਦਾ ਅਸੀਂ ਕੀ ਨੋਟ ਲੈਕਚਰ ਅਸੀਂ ਉਹਨਾਂ ਦੀ ਗੁਫ਼ਤਗੂ ਸੁਣਾਂਗੇ। ਅਸੀਂ ਇਹ ਹਰ ਸਾਲ ਲਾਉਂਦੇ ਨੇ, ਸਾਡੇ ਮਾਣ ਵਧਾਉਂਦੇ ਨੇ, ਸਾਡੇ ਇਸ ਪੰਜਾਬ ਦਾ ਮਾਣ, ਇਸ ਧਰਤੀ ਦਾ ਮਾਣ, ਇਸ ਧਰਤੀ ਦਾ ਇੱਕ ਵੱਡਾ ਜ਼ੇਨ ਜਿਹਦੇ ਵਿਚਾਰ ਜਿਹੜੇ ਨੇ ਸਾਨੂੰ ਬਹੁਤ ਸਾਰੇ ਰੌਲੇ ਝੌਲੇ ਖੋਲ੍ਹ ਸਕਦੇ ਨੇ। ਸੋ ਅਸੀਂ ਪੂਰੀ ਮੁਹੱਬਤ ਦੇ ਨਾਲ ਜਨਾਬ ਡਾਕਟਰ ਇਸ਼ਤਿਆਕ ਅਹਿਮਦ ਹੋਰਾਂ ਨੂੰ ਦਾਵਤ ਦਿੰਦੇ ਹਾਂ ਕਿ ਉਹ ਆਪਣੇ ਵਿਚਾਰ ਸਾਡੇ ਨਾਲ ਉਚੇਚੇ ਤੌਰ 'ਤੇ ਸਾਂਝੇ ਕਰਨ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਮਾਣਯੋਗ ਪੋਲੀਟੀਕਲ ਸਾਇੰਟਿਸਟ ਜਨਾਬ ਡਾਕਟਰ ਇਸ਼ਤਿਆਕ ਅਹਿਮਦ। ਅੱਛਾ, ਹੁਣ ਇਹਨਾਂ ਦੀ ਗੁਫ਼ਤਗੂ ਤੋਂ ਪਹਿਲੇ ਇਹਦੇ ਵਿੱਚ ਇੱਕ ਇੱਕ ਗੱਲ ਨੂੰ ਧਿਆਨ ਨਾਲ ਸੁਣਨਾ ਹੈ। ਇਹ ਸਾਡੀ ਉਚੇਚੀ ਮਤਲਬ ਇੱਕ ਤਰ੍ਹਾਂ ਇੱਕ ਸੰਗਤ ਹੈ, ਨਸ਼ਿਸਤ ਹੈ, ਅਤੇ ਇਹ ਜਿਹੜੇ ਅੱਗੇ ਮੀਡੀਆ ਵਾਲੇ ਲੋਕ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਇੰਟਰਪਸ਼ਨ ਨਾ ਹੋਵੇ, ਪਲੀਜ਼ ਅੱਗੇ ਨਹੀਂ ਆਉਣਾ। ਅੱਜ ਜਿੱਥੇ ਲੋਕ ਬੈਠ ਗਏ ਨੇ, ਇੱਥੇ ਬੈਠੇ ਨੇ, ਕੋਈ ਆਉਣ ਜਾਣ ਦੀ ਕੋਸ਼ਿਸ਼ ਨਾ ਕਰੇ। ਵੋਲੰਟੀਅਰਸ ਨੂੰ ਮੈਂ ਕਹਾਂਗਾ ਇੱਥੇ ਸਾਈਡ 'ਤੇ ਖੜ੍ਹੇ ਹੋ ਜਾਓ, ਕੋਈ ਬੰਦਾ ਅੱਗੇ ਨਾ ਆਵੇ। ਕੋਈ ਮਹਿਮਾਨ ਵੀ ਆਵੇ ਤਾਂ ਉਹਨਾਂ ਨੂੰ ਉਹ ਪਿੱਛੇ ਕੁਰਸੀਆਂ ਖਾਲੀ ਕਰਕੇ ਉਹਨਾਂ ਨੂੰ ਜਗ੍ਹਾ ਦਿਓ, ਅਤੇ ਇੱਥੇ ਵਿੱਚ ਜਾਂ ਨਾ ਕਿਸੇ ਤਰ੍ਹਾਂ ਦੀ ਕੋਈ ਬੇਸਵਾਦੀ ਨਾ ਹੋਵੇ। ਸੋ ਹੁਣ ਹਾਂ, ਜਮੀਲ ਪਾਲ ਸਾਹਿਬ ਔਰ ਜਸਵੰਤ ਸਿੰਘ ਜ਼ਫਰ ਜੀ ਹਾਲ ਨੰਬਰ 2 ਦੇ ਵਿੱਚ ਉਹਨਾਂ ਦਾ ਇੰਤਜ਼ਾਰ ਹੋ ਰਿਹਾ, ਉਹ ਪਲੀਜ਼ ਉੱਥੇ ਪਹੁੰਚਣ। ਜੇ ਇੱਥੇ ਹੈ ਨਹੀਂ ਤੇ ਇੱਥੇ ਨਜ਼ਰ ਤੇ ਨਹੀਂ ਆ ਰਿਹਾ ਮੈਨੂੰ, ਲੇਕਿਨ ਜੇ ਅਗਰ ਹੈ ਨੇ ਤਾਂ ਉਹਨਾਂ ਦਾ ਉਹ ਇੰਤਜ਼ਾਰ ਹੈ, ਕੋਈ ਖਾਸ ਮਾਮਲਾ। ਸੋ ਮੇਰਾ ਕਹਿਣਾ ਕਿ ਡਾਕਟਰ ਸਾਹਿਬ ਵੀ ਇਸੇ ਇੰਤਜ਼ਾਰ 'ਚ ਹੈ ਕਿ ਵੀ ਇਹ ਜਿਹਨਾਂ ਦਾ ਆਵਾਜਾਈ ਵਾਲਾ ਰੌਲਾ ਇਹ ਮੁੱਕ ਜਾਏ ਤਾਂ। ਅੱਛਾ, ਮੈਂ ਵੀ ਚਾਹਾਂਗਾ ਕਿ ਇੰਤਜ਼ਾਮੀਆ ਨੂੰ ਕਿ ਕਮਰੇ ਦੇ ਇਹਦੇ ਕਮਰੇ ਦੇ ਨਹੀਂ ਹਾਂਜੀ, ਲਓ ਜੀ, ਇੱਕ ਵਾਰੀ ਫਿਰ ਅਸੀਂ ਸਵਾਗਤ ਕਰਦੇ ਹਾਂ ਪੂਰੇ ਮਾਣ ਨਾਲ, ਤਾੜੀਆਂ ਦੇ ਨਾਲ ਡਾਕਟਰ ਇਸ਼ਤਿਆਕ ਅਹਿਮਦ ਹੋਰਾਂ ਦਾ, ਔਰ ਉਹਨਾਂ ਦੇ ਵਿਚਾਰ ਸੁਣਦੇ ਹਾਂ। ਬਿਸਮਿਲ੍ਲਾ। बहुत बहुत शुक्रिया अफजल साहिर साहब, अहमद रज़ा कसूरी, अहमद रज़ा पंजाबी साढ़े वट्टू साहब, और नासिर ढिलन। इन्हां दिलों इन्हां दी जिहड़ी मेहनत है वो 2 दिन तो असीं देख रहे हैं कि लाजवाब है। जिहड़े पैनल भी होए ने कल, टॉप क्लास, वैल इनफॉर्म्ड, और बहुत कुछ असी सीखा। मैं हैगा पोलिटिकल साइंटिस्ट। साड़ी कोशिश होंदी है कि एक खास इवेंट जिहड़ा होया जिस तरह के पार्टीशन है, उन्होंने जनरल या यूनीवर्सल प्रिंसिपल तो लैके पर्टिकुलर ते आइए। मतलब कि ये मेरा पंजाब दे विच जो होया 1947 विच एक हद तक यूनीक है, किधर होर नहीं होया। लेकिन क्या जेनोसाइड, एथनिक क्लैंजिंग सिर्फ पंजाब विच होई है? तारीख इच होंदी रही है। लिहाजा वो किहड़े हालात होंदे ने जिथे इंसान दरिंदा बन जाता है, और किहड़ी और सोच है जिहड़ी इंसान नूं दरिंदा बनांदी है। इस नूं जे असीं समझ लईए तो पार्टीशन पंजाब दी क्यों इन्नी खूनी हुई। मेड जी द पंजाब ब्लडीड पार्टीशन एंड क्लेंस्ड, वो उर्दू च भी उसका तर्जमा हो गया है, हिंदी च भी हो गया है, और गुरमुखी च भी। गुरमुखी च उसका टाइटल है वड्डिया कटिया पंजाब। लिहाजा तीनों जड़ियाँ साडी मेन जुबाना ने ਉਹਦੇ 'ਚ ਅਵੇਲੇਬਲ ਹੈ। ਮੈਨੂੰ 11 ਸਾਲ ਲੱਗੇ ਉਹ ਕਿਤਾਬ ਖਤਮ ਕੰਪਲੀਟ ਕਰਨ ਵਿੱਚ, ਕਿਉਂਕਿ ਉਸ ਤੋਂ ਪਹਿਲੇ ਜਿਹੜੀ ਰਿਸਰਚ ਹੋਈ ਸੀ ਉਹ ਜਿੱਥੇ ਗਵਰਨਰ ਆਫ ਪੰਜਾਬ, ਚੀਫ ਸੈਕਟਰੀ ਆਫ ਪੰਜਾਬ ਦਾ ਫੋਰਟਨਾਈਟਲੀ ਰਿਪੋਰਟਸ, ਯਾਨੀ 2 ਹਫ਼ਤੇ ਦੇ ਬਾਅਦ ਜਿਹੜੀ ਉਹ ਸੀਕ੍ਰੇਟ ਰਿਪੋਰਟਸ ਲਿਖਦੇ ਨੇ ਉਹ ਖਤਮ ਹੋ ਜਾਂਦੀ ਹੈ, ਔਰ ਉਹ ਇਸੀ 14 ਅਗਸਤ ਨੂੰ। ਉਹਦੇ ਬਾਅਦ ਰਿਪੋਰਟਸ ਜਿਹੜੀਆਂ ਨੇ
ਜਾਂ ਤੇ ਲਿਖੀਆਂ ਨਹੀਂ ਗਈਆਂ ਜਾਂ ਉਹ ਅੱਜ ਤੱਕ ਕਲਾਸੀਫਾਈਡ ਨੇ। ਤੇ ਸਵਾਲ ਇਹ ਸੀ ਕਿ ਸਰ ਐਵਨ ਜੈਂਕਿੰਸ ਜਿਹੜੇ ਪੰਜਾਬ ਦੇ ਗਵਰਨਰ ਨੇ, ਉਹਨਾਂ ਦਾ ਖਿਆਲ ਸੀ 5200 ਬੰਦੇ ਮਾਰੇ ਗਏ ਨੇ ਬਾਈ 4 ਅਗਸਤ 1947, ਲੇਕਿਨ ਡਬਲ ਵੀ ਹੋ ਸਕਦੇ ਨੇ ਕਿਉਂਕਿ ਅਕਾਊਂਟ ਆਉਂਦੇ ਆਉਂਦੇ ਦੇਰ ਲੱਗਦਾ ਹੈ। ਲੇਕਿਨ 31 ਦਸੰਬਰ 1947 ਤੱਕ ਸਾਰੇ ਹਿੰਦੁਸਤਾਨ ਦੇ ਵਿੱਚ ਜੇ 1 ਮਿਲੀਅਨ ਬੰਦਾ ਮਾਰਿਆ ਗਿਆ ਤੇ 8 ਲੱਖ ਉਹਨਾਂ 'ਚੋਂ ਪੰਜਾਬੀ ਸਨ। ਹਾਂਜੀ, ਪੰਜਾਬੀ ਸਨ। ਇਸੇ ਤਰ੍ਹਾਂ ਜੇ 14 ਤੋਂ 15 ਮਿਲੀਅਨ ਲੋਕਾਂ ਨੇ ਘਰ ਛੱਡ ਕੇ ਭੱਜੇ ਨੇ ਦੂਸਰੇ ਪਾਸੇ 'ਚ, ਤੇ ਉਹਦੇ ਵਿੱਚ 10 ਮਿਲੀਅਨ ਜਿਹੜੇ ਸਨ ਉਹ ਪੰਜਾਬੀ ਸਨ। ਉਹ ਕੀ ਵਜ੍ਹਾ ਸੀ ਕਿ ਪੰਜਾਬੀਆਂ ਨੇ ਇੱਕ ਦੂਸਰੇ ਨਾਲ ਐਡਾ ਬੁਰਾ ਸਲੂਕ ਕੀਤਾ? ਉਹਦੇ ਲਈ ਤੁਹਾਨੂੰ ਮੇਰੀ ਕਿਤਾਬ ਪੜ੍ਹਨੀ ਪਏਗੀ, ਲੇਕਿਨ ਇਹਦੀ ਬੈਕਗਰਾਊਂਡ ਵਿੱਚ ਜਾਣ ਨੂੰ ਜਿਹੜੀ 2-3 ਗੱਲਾਂ ਕੱਲ੍ਹ ਵੀ ਹੋਈਆਂ ਅੱਜ ਵੀ ਹੋਈਆਂ, ਇੱਕ ਡੋਮੀਨੈਂਟ ਫੈਕਟਰ ਹੈਗਾ ਪੰਜਾਬੀ ਜ਼ੁਬਾਨ ਦਾ, ਜੋ ਕੱਲ੍ਹ ਸਾਬਤ ਹੋਇਆ ਕਿ ਈਸਟ ਪੰਜਾਬ ਦੇ ਵਿੱਚ ਉਸ ਜ਼ੁਬਾਨ ਦੇ ਵਿੱਚ ਯੂਨੀਵਰਸਿਟੀ ਲੈਵਲ ਤੇ ਪੜ੍ਹਾਇਆ ਜਾ ਰਿਹਾ ਹੈ, PhDs ਹੁੰਦੀਆਂ ਨੇ, ਓਫੀਸ਼ੀਅਲ ਕਾਰੋਬਾਰ ਪੰਜਾਬੀ 'ਚ ਹੁੰਦਾ ਹੈ। ਇਹਦੇ ਬਰਕਸ ਸਾਡੇ ਪਾਸੇ ਸੁਣਿਆ ਹੁਣ ਜੂਨ ਦੇ ਵਿੱਚ ਕੋਈ ਇਜਾਜ਼ਤ ਮਿਲੀ ਹੈ ਕਿ ਤੁਸੀਂ ਅਸੈਂਬਲੀ 'ਚ ਜੇ ਚਾਹੋ ਤੇ ਪੰਜਾਬੀ 'ਚ ਤਕਰੀਰ ਕਰ ਸਕਦੇ ਹੋ, ਲੇਕਿਨ ਅੱਜ ਤੱਕ ਉਸ ਦੇ ਬਾਅਦ ਕਿਸੇ ਨੇ ਕੀਤੀ ਨਹੀਂ। ਸੋ ਹਾਊ ਡੂ ਵੀ ਐਕਸਪਲੇਨ ਹਿੰਦੁਸਤਾਨ ਬਣਨ ਦੇ ਬਾਅਦ ਪੰਜਾਬੀ ਨਾਲ ਇਹ ਸਲੂਕ ਹੋਇਆ? ਹਿੰਦੁਸਤਾਨ ਦੇ ਵਿੱਚ ਪੰਜਾਬੀ ਜਿਹੜੀ ਹੈ ਉਹ ਇੱਕ ਪੂਰੀ ਸਟੇਟ ਦੀ ਜ਼ੁਬਾਨ ਹੈ। ਕੁਝ ਕੜਵੀਆਂ ਗੱਲਾਂ ਮੈਂ ਕਰਾਂਗਾ ਕਿਉਂਕਿ ਇਹਦੇ ਕਰੇ ਬਗੈਰ ਗੱਲ ਬਣਦੀ ਨਹੀਂ। ਯਾਨੀ 1928 ਵਿੱਚ ਮੋਤੀ ਲਾਲ ਨਹਿਰੂ ਰਿਪੋਰਟ ਜਿਹੜੀ ਤਿਆਰ ਹੋਈ ਸੀ, ਉਹਦੇ 'ਚ ਯਾਰ ਇਹ ਚੁੱਪ ਕਰਾਓ। ਹਾਂ, ਹਾਂਜੀ, ਸ਼ੁਕਰੀਆ। ਮੋਤੀ ਲਾਲ ਨਹਿਰੂ ਰਿਪੋਰਟ 1928 ਦੀ 4 ਜਿਹੜੀ ਮੇਨ ਸ਼ਿਕਸ ਨੇ ਉਹ ਇਹ ਸਨ: there will be no state religion, ਕੋਈ ਮਜ਼ਹਬ ਨਹੀਂ ਹੋਏਗਾ ਸਟੇਟ ਦਾ। men and women will have equal rights। ਤੀਸਰੀ ਸੀ ਕਿ ਇੰਡੀਆ will be a federation with a strong effective center। ਔਰ ਚੌਥੀ ਸੀ ਕਿ ਹਿੰਦੁਸਤਾਨ ਦੀ ਨੈਸ਼ਨਲ ਜ਼ੁਬਾਨ ਜਿਹੜੀ ਹੈ ਉਹ ਹਿੰਦੁਸਤਾਨੀ ਹੋਏਗੀ। ਉਹਦੇ 2 ਓਫੀਸ਼ੀਅਲ ਰਸਮੁਲ ਖਤ ਹੋਣਗੇ, ਇੱਕ ਦੇਵਨਾਗਰੀ ਤੇ ਇੱਕ ਪਰਸ਼ੀਅਨ। ਲੇਕਿਨ ਹਰ ਪ੍ਰੋਵਿੰਸ ਜਿਹੜਾ ਉਹਨੂੰ ਹੱਕ ਹੋਏਗਾ ਕਿ ਆਪਣੀ ਜ਼ੁਬਾਨ ਵਿੱਚ ਉਹ ਆਪਣੀ ਕਾਰਵਾਈ ਕਰਨ ਓਫੀਸ਼ੀਅਲ ਔਰ ਪੜ੍ਹਾਈ ਲਿਖਾਈ ਕਰਨ। ਉਸ ਜ਼ਮਾਨੇ 'ਚ ਮੁਸਲਿਮ ਲੀਗ ਨੇ ਮੋਤੀ ਲਾਲ ਨਹਿਰੂ ਰਿਪੋਰਟ ਰਿਜੈਕਟ ਕਰਤੀ, ਉਸ ਦੇ ਬੈਕਗਰਾਊਂਡ ਵਿੱਚ ਜਾਣ ਦੀ ਜ਼ਰੂਰਤ ਨਹੀਂ। 1936 'ਚ ਫਿਰ ਕਾਂਗਰਸ ਦਾ ਇੱਕ ਰੈਜ਼ੋਲੂਸ਼ਨ ਹੈ ਬਿਲਕੁਲ ਇਹੀ ਕਿ ਹਰ ਹਿੰਦੁਸਤਾਨੀ ਵਿਲ ਬੀ ਦ ਓਫੀਸ਼ੀਅਲ ਲੈਂਗੁਏਜ ਆਫ ਇੰਡੀਆ। ਸਾਊਥ ਇੰਡੀਆ ਜਿਹੜਾ ਉਹ ਅੰਗਰੇਜ਼ੀ ਚਾਹੇ ਤੇ ਕੰਟੀਨਿਊ ਕਰ ਸਕਦਾ ਹੈ, ਲੇਕਿਨ ਹਰ ਪ੍ਰੋਵਿੰਸ ਕੋਲ ਹੱਕ ਹੋਏਗਾ ਕਿ ਉਹ ਆਪਣੀ ਜ਼ੁਬਾਨ ਦੇ ਵਿੱਚ ਪੜ੍ਹਾਈ ਲਿਖਾਈ ਕਰਾਏ ਔਰ ਆਪਣਾ ਓਫੀਸ਼ੀਅਲ ਜੋ ਹੈ ਕੰਮ ਉਹ ਵੀ ਕਰੇ। ਔਰ ਮੈਂ ਜਵਾਹਰ ਲਾਲ ਨਹਿਰੂ ਔਰ ਮੁਹੰਮਦ ਅਲੀ ਜਿਨਾਹ ਦੀ ਜਿਹੜੀ ਕੋਰਸਪੋਂਡੈਂਸ ਹੈ ਇਹਦੇ 'ਤੇ, ਉਹ ਮੇਰੀ ਜਿਨਾਹ ਵਾਲੀ ਜਿਹੜੀ ਕਿਤਾਬ ਹੈ, ਜਿਨਾਹ ਹਿਸ ਸਕਸੈਸਿਸ ਫੇਲੀਅਰਸ ਐਂਡ ਰੋਲ ਇਨ ਹਿਸਟਰੀ, ਉਹਦੇ 'ਚ ਮੈਂ ਉਹ ਪੂਰਾ ਟ੍ਰਾਂਸਕ੍ਰਿਪਟ ਦੇ ਦਿੱਤਾ ਹੈ। ਨਹਿਰੂ ਦੀ ਰਿਸਪੌਂਸ ਹੈ ਕਿ ਤੁਹਾਡੀ ਹਰ ਗੱਲ ਅਸੀਂ ਮੰਨ ਲਈ ਹੈ, there will be no state religion। ਔਰ ਤੁਸੀਂ ਕਹਿੰਦੇ ਹੋ ਉਰਦੂ, ਤੇ ਉਹ ਵੀ ਅਸੀਂ ਮੰਨਦੇ ਹਾਂ ਕਿ ਵਿਲ ਬੀ ਵਨ ਆਫ ਦ ਸਕ੍ਰਿਪਟਸ ਹਿੰਦੁਸਤਾਨੀ ਜ਼ਿਆਦਾ। ਜਿਨਾਹ ਸਾਹਿਬ ਦਾ ਜਿਹੜਾ ਜਵਾਬ ਹੈ ਉਹ ਇਹ ਵੇ ਕਿ ਹਿੰਦੁਸਤਾਨੀ ਇਜ਼ ਨੋ ਲੈਂਗੁਏਜ, ਇਟ ਇਜ਼ ਕਾਂਗਰਸ ਪ੍ਰੋਪੇਗੈਂਡਾ।
and Urdu is the mother tongue of Muslims. So that's the big difference. ਜਿਹੜੇ ਲੋਕ ਪੰਜਾਬੀ ਨਾਲ ਖਲੋਤੇ ਉਹ ਬੇਸਿਕਲੀ ਸਰਦਾਰ ਸਨ, ਔਰ ਪੰਜਾਬੀ ਹਿੰਦੂਆਂ ਨਾਲ ਫਿਰ ਇੱਕ ਉਹਨਾਂ ਦੀ ਕੰਟਰਡਿਕਸ਼ਨ ਈਸਟ ਪੰਜਾਬ ਵਿੱਚ ਹੋਈ ਹੈ। ਸਾਰੀ ਡਿਟੇਲਸ ਇਸ ਅਸੀਂ ਨਹੀਂ ਜਾ ਸਕਦੇ। ਇੱਕ ਇਸ ਕਾਨਫਰੰਸ ਵਿੱਚ ਮੈਂ ਦੇਖਿਆ ਜਿਹੜੇ ਸਲਾਮ ਅਲੈਕਮ ਹੋਏ ਨੇ, ਸਲਾਮ ਅਲੈਕਮ, ਸਤਿ ਸ੍ਰੀ ਅਕਾਲ, ਲੇਕਿਨ ਇਹ ਨੋਟ ਕਰੋ ਕਿ ਪੰਜਾਬ ਦੀ ਜਿਹੜੀ ਯੂਨਾਈਟਿਡ ਪੰਜਾਬ ਦੀ ਪਾਪੂਲੇਸ਼ਨ ਸੀ ਉਹਦੇ 'ਚ ਸਿੱਖਾਂ ਦੀ ਪਾਪੂਲੇਸ਼ਨ ਬ੍ਰਿਟਿਸ਼ ਏਰੀਆ 'ਚ 13.2 ਤੇ ਜੇ ਪ੍ਰਿੰਸਲੀ ਸਟੇਟਸ ਇਨਕਲੂਡ ਕਰ ਲਓ ਤਾਂ 14.1 ਸੀ। ਹਿੰਦੂ ਜਿਹੜੇ ਸਨ ਪੰਜਾਬੀ ਉਹਨਾਂ ਦੀ ਪਾਪੂਲੇਸ਼ਨ 29% ਸੀ। ਤੇ ਨਮਸਕਾਰ ਵੀ ਸਾਨੂੰ ਕਹਿਣਾ ਚਾਹੀਦਾ ਹੈ, ਇੱਥੇ ਰਾਜਨ ਖੰਨਾ ਜੀ ਸਾਡੇ ਬੰਬੇ ਤੋਂ ਆਏ ਨੇ। ਜੇ ਤੁਸੀਂ ਪੰਜਾਬੀਅਤ ਵਿੱਚ ਯਕੀਨ ਰੱਖਦੇ ਹੋ, ਔਰ ਇੱਕ ਪੈਨਲ ਜਿਹੜਾ ਹੈ ਉਹ ਸਰ ਗੰਗਾ ਰਾਮ ਨੂੰ ਵੀ ਡਿਸਕਸ ਕਰੇਗਾ, ਜਿਹਦੀ ਮੈਨੂੰ ਬਹੁਤ ਖੁਸ਼ੀ ਹੈ। ਤੁਹਾਨੂੰ ਯਾਦ ਰਵੇ ਕਿ ਸਰ ਗੰਗਾ ਰਾਮ ਨਾ ਸਿਰਫ ਹਿੰਦੂ ਸਨ ਬਲਕਿ ਉਹ ਯੂਪੀ ਤੋਂ ਸਨ ਓਰੀਜਨਲੀ। ਹੀ ਵਾਜ਼ ਨਾਟ ਈਵਨ ਪੰਜਾਬੀ ਸਪੀਕਿੰਗ, ਲੇਕਿਨ ਉਹਨਾਂ ਦਾ ਪੰਜਾਬ 'ਤੇ ਇੰਨਾ ਕਰਮ ਹੈ। ਮੈਂ ਕਹਿੰਦਾ ਹੁੰਦਾ ਕਿ ਪਿਛਲੇ 1000 ਸਾਲ ਵਿੱਚ ਕਿਸੇ ਦੀ ਇੰਨੀ ਖਿਦਮਤ ਨਹੀਂ ਲਾਹੌਰ ਲਈ ਤੇ ਪੰਜਾਬ ਲਈ ਜਾਨੀ ਇੱਕ ਬੰਦੇ ਦੀ ਹੈ, ਸਰ ਗੰਗਾ ਰਾਮ ਦੀ। ਇਸੇ ਤਰ੍ਹਾਂ ਤੁਸੀਂ ਦੇਖੋ ਲਾਲਾ ਲਜਪਤ ਰਾਏ ਨੇ ਆਪਣੀ ਵਾਲਦਾ ਦੀ ਯਾਦ ਦੇ ਵਿੱਚ ਗੁਲਾਬ ਦੇਵੀ ਹਸਪਤਾਲ ਬਣਾਇਆ, ਉਹ ਅੱਜ ਵੀ ਵਸਦਾ ਹੈ। ਇਹ ਬਿਲਕੁਲ ਇਸ ਦੇ ਬਾਹਰ ਹੀ ਹੈ। ਇੱਕ ਸਰਦਾਰ ਜੀ ਸਨ ਕਿੰਗ ਐਡਵਰਡ ਮੈਡੀਕਲ ਕਾਲਜ ਵਿੱਚ, ਉਹਨਾਂ ਦੀ ਵਾਈਫ ਪ੍ਰੈਗਨੈਂਸੀ 'ਚ ਉਹਨਾਂ ਦੀ ਡੈਥ ਹੋ ਗਈ। ਉਹਨਾਂ ਨੇ ਉਹਨਾਂ ਦੀ ਯਾਦ ਵਿੱਚ ਜਾਨਕੀ ਦੇਵੀ ਮੈਟਰਨਿਟੀ ਹਸਪੀਟਲ ਬਣਾਇਆ ਇਹ ਗੜੀ ਸ਼ਾਹ ਦੇ ਵਿੱਚ। ਇਹ ਤੇ ਮੈਂ ਉਹ ਨਾਂ ਲੈ ਰਿਹਾ ਜਿਹੜੇ ਬਹੁਤ ਵੱਡੇ ਨਾਂ ਨੇ। ਮੇਰਾ 2 ਦਿਨ ਪਹਿਲੇ ਇੱਕ ਮੈਂ ਵੀਡੀਓ ਬਣਾਇਆ ਸੀ ਭਾਈ ਰਾਮ ਸਿੰਘ ਤੇ, ਜਿਨ੍ਹਾਂ ਦੇ ਬਹੁਤ ਵੱਡੇ ਆਰਕੀਟੈਕਟ ਸਨ। ਸੋ ਆਈ ਥਿੰਕ ਜੇ ਕੋਈ ਪੰਜਾਬੀਅਤ ਹੈ ਤੇ ਉਹ ਇਨਕਲੂਸਿਵ ਹੋਏਗੀ। ਉਹ ਨਾ ਹਿੰਦੂ ਹੋਏਗੀ, ਉਹ ਨਾ ਮੁਸਲਮਾਨ ਹੋਏਗੀ, ਨਾ ਉਹ ਸਿੱਖ ਹੋਏਗੀ, ਨਾ ਉਹ ਕ੍ਰਿਸਚਨ ਹੋਏਗੀ। ਉਹ ਬੇਸਿਕਲੀ ਇਨਸਾਨ ਹੋਏਗੀ। ਲੇਕਿਨ ਹੋਇਆ ਕਿ ਮੁਸਲਿਮ ਲੀਗ ਨੇ ਸਟੈਂਡ ਲਿਆ ਕਿ ਉਰਦੂ ਇਜ਼ ਦ ਮਦਰ ਟੰਗ ਆਫ ਮੁਸਲਿਮਸ। ਇਹਦੇ ਬਾਅਦ 23 ਮਾਰਚ ਨੂੰ ਜਦੋਂ ਲਾਹੌਰ ਰੈਜ਼ੋਲੂਸ਼ਨ ਆਉਂਦਾ ਹੈ ਕਿ ਜਿਹੜੇ ਇਲਾਕੇ ਜਿਹਦੇ 'ਚ ਮੁਸਲਮਾਨ ਅਕਸਰੀਅਤ ਵਿੱਚ ਹਨ ਉਹ ਅਲੱਗ ਕਰਕੇ ਤੇ ਮੁਸਲਮਾਨ ਸਟੇਟਸ ਬਣਾਈਆਂ ਜਾਣ, ਬਾਅਦ ਵਿੱਚ ਉਹ ਪਾਕਿਸਤਾਨ ਬਣਿਆ ਇੱਕ ਮੁਲਕ। ਤੇ ਉਹਦੇ ਇੱਕ ਹਫ਼ਤੇ ਬਾਅਦ ਸਿੱਖ ਨੈਸ਼ਨਲਿਸਟ ਪਾਰਟੀ ਦੇ ਜਿਹੜੇ ਸਦਰ ਸਨ ਸਰਦਾਰ ਸੁੰਦਰ ਸਿੰਘ ਮਜੀਠੀਆ, ਉਹਨਾਂ ਦਾ ਬਿਆਨ ਹੈ ਕਿ ਜੇ ਮੁਸਲਮਾਨ ਹਿੰਦੁਸਤਾਨ ਨੂੰ ਆਪਣਾ ਘਰ ਨਹੀਂ ਸਮਝਦੇ ਤੇ ਇਸ ਪੰਜਾਬ ਵਿੱਚ ਜਿਹੜੇ ਇਲਾਕੇ 'ਚ ਸਿੱਖ ਔਰ ਹਿੰਦੂ ਮੈਜੋਰਿਟੀ 'ਚ ਹਨ ਉਹ ਅਸੀਂ ਪਾਕਿਸਤਾਨ ਦਾ ਹਿੱਸਾ ਨਹੀਂ ਬਣਨ ਦਿਆਂਗੇ। ਲਿਹਾਜ਼ਾ ਇਹ ਆਲਰੇਡੀ 23 ਮਾਰਚ ਦੇ ਬਾਅਦ ਇਹ ਡਿਮਾਂਡ ਸਿੱਖਾਂ ਵੱਲੋਂ ਆ ਗਈ। ਕ੍ਰਿਪਸ ਮਿਸ਼ਨ ਦੇ ਅੱਗੇ ਵੀ ਆਈ ਪੁਆਇੰਟ ਆਫ ਵਿਊ ਲਿਆ ਗਿਆ। ਪਾਕਿਸਤਾਨ ਕਿਉਂ ਬਣਿਆ? ਇਹ ਬੜਾ ਵੱਡਾ ਸਵਾਲ ਹੈ ਕਿ ਆ ਮੁਸਲਮਾਨਾਂ ਨੂੰ, ਅੰਗਰੇਜ਼ਾਂ ਨੂੰ ਕੋਈ ਮੁਸਲਮਾਨਾਂ ਨਾਲ ਪਿਆਰ ਸੀ? ਕਿਉਂਕਿ ਲੈਟ ਬੀ ਸੇ ਵਨ ਥਿੰਗ ਐਂਡ ਆਈ ਚੈਲੰਜ ਐਨੀਵਨ, ਮੁਸਲਿਮ ਲੀਗ ਨੇ 1 ਘੰਟੇ ਲਈ ਅੰਗਰੇਜ਼ਾਂ ਦੇ ਖਿਲਾਫ ਨਾ ਜਲੂਸ ਕੱਢਿਆ, ਨਾ ਐਜੀਟੇਸ਼ਨ ਕੀਤੀ ਹੈ, ਨਾਟ ਐਟ ਆਲ। ਜਾਂਦੇ ਜਾਂਦੇ ਇੰਡੀਆ ਦੇ ਟੁਕੜੇ ਕਰਕੇ ਐਡਾ ਵੱਡਾ ਮੁਲਕ ਉਹ ਦੇ ਗਏ, ਕਿਸ ਵਾਸਤੇ? ਇਹ ਇੱਕ ਬਹੁਤ ਵੱਡਾ ਸਵਾਲ ਹੈ ਜਿਹੜਾ ਮੇਰੀ ਕਿਤਾਬ ਵਿੱਚ ਇਸ ਦਾ ਜਵਾਬ ਮਿਲਦਾ ਹੈ। ਸੋ ਜਦੋਂ ਇਹ ਡਿਸਾਈਡ ਹੋ ਗਿਆ, ਕੋਸ਼ਿਸ਼ ਹੁੰਦੀ ਰਹੀ ਕਿ ਕਿਸੇ ਤਰੀਕੇ ਨਾਲ ਇੰਡੀਆ ਯੂਨਾਈਟਿਡ ਰਵੇ ਔਰ ਬ੍ਰਿਟਿਸ਼ ਇੰਪੀਰੀਅਲਿਜ਼ਮ ਦੇ ਨਾਲ ਉਹਦਾ ਇੱਕ ਡਿਫੈਂਸ ਪੈਕਟ ਵੀ ਹੋਵੇ। ਸਿਰਫ ਆਜ਼ਾਦ ਨਹੀਂ, ਪੈਕਟ ਵੀ ਹੋਣਾ ਚਾਹੀਦਾ ਬ੍ਰਿਟਿਸ਼, ਜਿਹਨੂੰ ਕਿ ਕਾਂਗਰਸ ਦਾ ਜਿਹੜਾ ਲੈਫਟ ਵਿੰਗ ਹੈ ਉਹ ਰੈਜ਼ਿਸਟ ਕਰਦਾ ਸੀ ਕਿ ਅਸੀਂ ਸਾਰੀ ਉਮਰ ਜੇਲ੍ਹਾਂ ਕੱਟੀਆਂ ਨੇ, ਇਸ ਵਾਸਤੇ ਥੋੜ੍ਹੀ ਕਿ ਬਾਅਦ ਵਿੱਚ ਅਸੀਂ ਇੰਪੀਰੀਅਲਿਜ਼ਮ ਦਾ ਹਿੱਸਾ ਬਣ ਜਾਵਾਂਗੇ। ਲੇਕਿਨ ਜਿਨ੍ਹਾਂ ਸਾਹਿਬ ਦਾ ਬਿਆਨ ਮੈਂ ਦਿੱਤਾ ਹੈ
ਕਿ ਮਤਲਬ ਮਾਊਂਟ ਬੈਟਨ ਜਿਨ੍ਹਾਂ ਨੂੰ ਕਹਿੰਦਾ ਲੁੱਕ ਮਿਸਟਰ ਜਿਨਾ, ਆਈ ਐਪਰੀਸ਼ੀਏਟ ਯੋਰ ਇੰਟਰਸਟ in joining the British Commonwealth. But if India doesn't join, then be ready that we will refuse your application. What does Jinnah say? Jinnah da bayan hai, I will go to the British people, to the Commonwealth, saying that we Muslims have been loyal to Britain. We have never protested against British rule. ਐਕਚੁਅਲੀ ਇਹ ਗੱਲ ਤੇ ਗਲਤ ਸੀ, ਕਿਉਂਕਿ ਜਿਹੜੇ ਮੁਸਲਮਾਨ ਜੇਲਾਂ ਕੱਟਣ ਵਾਲੇ ਸਨ ਉਹ ਵੀ ਸਨ। ਖਾਨ ਅਬਦੁਲ ਗਫਾਰ ਖਾਨ ਸਨ, ਸਿੰਧ ਦੇ ਵਿੱਚ ਅੱਲਾ ਬਖਸ਼ ਸੁਮਰੂ ਸਨ, ਆਪਣਾ ਜਮੀਅਤ ਉਲਮਾਏ ਹਿੰਦ ਬਿਲਕੁਲ ਖਲੋਤੀ ਸੀ ਕਾਂਗਰਸ ਦੇ ਨਾਲ। ਔਰ ਇਸ ਤਰ੍ਹਾਂ ਬੇਤਹਾਸ਼ਾ ਤੁਹਾਨੂੰ ਕਾਂਗਰਸ ਦੇ ਵਿੱਚ ਮੁਸਲਮਾਨਾਂ ਦੇ ਵੀ ਨਾਮ ਮਿਲਣਗੇ। ਜਿਨ੍ਹਾਂ ਸਾਹਿਬ ਜਿਹੜਾ ਕਲੇਮ ਕਰ ਰਹੇ ਸਨ ਉਹ ਮੁਸਲਿਮ ਲੀਗ ਦੇ ਮੁਤਲਕ ਕਰ ਰਹੇ ਸਨ। ਲਿਹਾਜ਼ਾ ਜਿਨ੍ਹਾਂ ਇਨਸਿਸਟਡ ਕਿ ਪਾਰਟੀਸ਼ਨ ਕਰੋ, ਔਰ ਕਾਂਗਰਸ ਚਾਹੁੰਦੀ ਸੀ ਕਿ ਇੰਡੀਆ ਜਿਹੜਾ ਯੂਨਾਈਟਿਡ ਰਵੇ। ਇਸ 'ਤੇ ਜਦੋਂ ਇਲੈਕਸ਼ਨ ਹੋਇਆ 1945 ਦਾ, ਤੇ ਉਹਦੇ ਵਿੱਚ ਪੰਜਾਬ ਦੇ ਗਵਰਨਰਸ ਦੀ ਮੈਂ ਰਿਪੋਰਟਸ ਦਿੱਤੀਆਂ ਨੇ, ਇਹਨਾਂ ਨੇ ਇਸਲਾਮਿਕ ਸਲੋਗਨਸ ਮੁਸਲਿਮ ਲੀਗ ਨੇ ਆਮ ਇਸਤੇਮਾਲ ਕੀਤੇ ਨੇ। पाकिस्तान का नारा क्या, ला इलाहा इल्लल्लाह, मुस्लिम है तो लीग में आ। और मौलवियों को फतवे दुआ ले ले कि जेड़ा मुसलमान मुस्लिम लीग नू वोट नहीं देगा ਉਹਦਾ ਨਿਕਾਹ ਟੁੱਟ ਜਾਏਗਾ, ਔਰ ਜੇ ਉਹ ਮਰ ਜਾਏਗਾ ਤੇ ਅਸੀਂ ਉਹਦਾ ਜਨਾਜ਼ਾ ਵੀ ਨਹੀਂ ਪੜਾਵਾਂਗੇ। ਇਹ ਸਾਰੀ ਗੱਲਾਂ ਜਿਹੜੀਆਂ ਨੇ ਮੇਰੀ ਕਿਤਾਬ ਵਿੱਚ ਨੇ। ਲਿਹਾਜ਼ਾ ਅੱਜ ਕਰਦੇ ਹੋਏ ਤੁਹਾਡੇ ਸਾਹਮਣੇ ਮੈਨੂੰ ਕੋਈ ਡਰ ਨਹੀਂ ਲੱਗ ਰਿਹਾ, ਕਿਉਂਕਿ ਉਹ ਪਬਲਿਸ਼ ਵੀ ਇੱਥੇ ਹੋਈਆਂ ਨੇ, ਤੇ ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹ ਹਮੇਸ਼ਾ ਜਾ ਕੇ ਚੈੱਕ ਕਰ ਲੈਣ ਮੇਰੇ ਸੋਰਸਿਸ ਨੂੰ। ਇਲੈਕਸ਼ਨ ਹੋ ਗਿਆ, ਪੰਜਾਬ ਦੇ ਵਿੱਚ ਹਿੰਦੂ ਮਹਾਸਭਾ ਨੂੰ ਕੋਈ ਸੀਟ ਨਹੀਂ ਮਿਲੀ। ਇਸ ਤੋਂ ਪਹਿਲੇ ਇਹ ਪੰਜਾਬ ਵਿੱਚ ਜੋ ਹੋਇਆ ਉਹਦੇ ਵਿੱਚ ਇੱਕ ਹੋਰ ਐਂਗਲ ਵੀ ਲਿਆਉਣਾ ਬੜਾ ਲਾਜ਼ਮੀ ਹੈ, ਕਿਉਂਕਿ ਉਸ 'ਤੇ ਬਹੁਤ ਅੱਜ ਜ਼ਿਕਰ ਹੋਇਆ ਕਿ ਪੰਜਾਬ ਦੇ ਵਿੱਚ ਜਿਹੜਾ ਸੀ ਨਾ ਮਿਲਨ। ਯਾਰ ਬੈਠ ਜਾਓ ਪਲੀਜ਼। ਹਾਂ, ਯੈਸ, ਕਿੱਥੇ ਸਾਂ ਯਾਰ ਮੈਂ? ਵਾਟ ਵਾਸ ਆਈ ਟ੍ਰਾਈਂਗ ਟੂ ਟੈਲ ਯੂ? ਜੀ ਜੀ ਜੀ, ਹਿੰਦੂ ਸਭਾ ਨੂੰ ਕੋਈ ਨਹੀਂ ਮਿਲਿਆ। all 6 voted for the Sikh ਪੰਥਕ ਪਾਰਟੀਜ਼। 23 ਸੀਟਾਂ ਸਨ, ਜਿਹਦੇ 'ਚੋਂ 31 ਜਿਹੜੀਆਂ ਨੇ ਉਹ ਪੰਥਕ ਪਾਰਟੀਜ਼ ਨੂੰ ਮਿਲੀਆਂ, 2 ਸ਼ਡਿਊਲ ਕਾਸਟ ਔਰ 1 ਕਾਂਗਰਸ ਨੂੰ। ਠੀਕ ਹੈ, 84 ਸੀਟਾਂ ਰਿਜ਼ਰਵਡ ਸਨ ਮੁਸਲਮਾਨਾਂ ਲਈ, ਉਹਦੇ 'ਚੋਂ 75 ਮੁਸਲਿਮ ਲੀਗ ਨੂੰ ਮਿਲੀਆਂ, ਔਰ ਕਾਂਗਰਸ ਨੂੰ 50 ਸੀਟਾਂ ਮਿਲੀਆਂ। ਪੰਜਾਬ ਵਿੱਚ ਬਣ ਗਈ ਹਕੂਮਤ ਸਰ ਖਿਜ਼ਰ ਹਯਾਤ ਟਿਵਾਣਾ ਦੀ, ਜਿਹੜੇ ਪੰਜਾਬ ਯੂਨੀਅਨਿਸਟ ਪਾਰਟੀ ਦੇ ਸਰਦਾਰ ਸਨ। ਪੰਜਾਬ ਯੂਨੀਅਨਿਸਟ ਪਾਰਟੀ ਇੱਕ ਇੰਟਰ ਕਮਿਊਨਲ ਪਾਰਟੀ ਸੀ। ਅੱਜ ਜਿਹੜੀਆਂ ਗੱਲਾਂ ਹੋਈਆਂ ਨੇ ਕਿ ਸਾਡੇ ਵੱਡੇ, ਸਾਡੇ ਸੂਫੀ, ਉਹ ਉਸ ਸੋਚ ਨੂੰ ਲੈ ਕੇ ਚੱਲ ਰਹੇ ਸਨ, ਔਰ ਉਹਨਾਂ ਦੀ ਜਿਹੜੀ ਮਿਨਿਸਟਰੀਜ਼ ਨੇ ਉਹਦੇ 'ਚ ਹਿੰਦੂ ਵੀ ਸਨ, ਮੁਸਲਮਾਨ ਵੀ ਸਨ, ਔਰ ਸਿੱਖ ਵੀ ਸਨ। ਔਰ ਉਹਨਾਂ ਦਾ ਰੈਕੋਰਡ ਇੰਨਾ ਫੇਅਰ ਸੀ ਕਿ ਇੱਕ ਸਨ ਸੁੰਦਰ ਸਿੰਘ, ਮਨੋਹਰ ਲਾਲ ਮਿਨਿਸਟਰ, ਉਹਨਾਂ ਦੇ ਪੁੱਤਰ ਨੇ ਕੋਸ਼ਿਸ਼ ਕੀਤੀ ਕਿ ਬੈਂਕ ਵਿੱਚ ਸਵਾਰਿਸ਼ ਮੇਰਾ ਪਾਲਿਤ ਕਰ ਦੇ, ਹੀ ਰਿਫਿਊਜ਼ਡ। ਇਸੇ ਤਰ੍ਹਾਂ ਸਰਦਾਰ ਸਿਕੰਦਰ ਹਯਾਤ ਜਿਹੜੇ ਚੀਫ ਮਿਨਿਸਟਰ ਸਨ, ਉਹਨਾਂ ਦਾ ਪੁੱਤਰ ਜਿਹੜਾ ਸੀ ਸ਼ੌਕਤ ਹਯਾਤ, ਹੀ ਵਾਜ਼ ਅ ਮੇਜਰ। ਉਹਨੇ ਵੀ ਕਿਹਾ ਆਪਣੇ ਪਿਓ ਨੂੰ ਕਿ ਮੈਨੂੰ ਤੁਸੀਂ ਪ੍ਰਮੋਟ ਕਰਾਓ, ਤੁਸੀਂ ਤੇ ਅੰਗਰੇਜ਼ਾਂ ਦੇ ਬਹੁਤ, ਹੀ ਰਿਫਿਊਜ਼ਡ। ਅਤੇ ਇਹ ਉਹ ਦੌਰ ਸੀ, ਔਰ ਹਿੰਦੂ ਮੁਸਲਿਮ ਸਿੱਖਾਂ ਨੂੰ ਨਾਲ ਲੈ ਕੇ ਤੁਰਨਾ ਜਿਹੜਾ ਹੈ, ਜਿਹੜੀ ਵਿਜ਼ਡਮ ਦੀ ਅਸੀਂ ਗੱਲ ਕਰ ਰਹੇ ਹਾਂ, ਜਿਹੜਾ 47 ਵਿੱਚ ਪਾਸ਼ ਹੋ ਗਿਆ, ਉਹਦੀ ਬੈਕਗਰਾਊਂਡ ਹੈ ਵੇ ਕਿ ਇਸ ਪਾਰਟੀ ਦੇ ਖਿਲਾਫ ਹੋਇਆ ਕਿ 1936 ਵਿੱਚ ਜਵਾਹਰ ਲਾਲ ਨਹਿਰੂ ਨੇ ਲਖਨਊ ਦੇ ਵਿੱਚ ਆਪਣੇ ਪ੍ਰੈਜ਼ੀਡੈਂਸ਼ੀਅਲ ਐਡਰੈਸ ਵਿੱਚ ਕਿਹਾ ਕਿ ਇਨ ਫਿਊਚਰ ਇੰਡੀਆ we will abolish zimidari and we will recast India
in the light of the experience of building socialism in the Soviet Union. ਜਦੋਂ ਇਹ ਬਿਆਨ ਆਇਆ ਕਾਂਗਰਸ ਵੱਲੋਂ, ਜਵਾਹਰ ਲਾਲ ਨਹਿਰੂ ਵੱਲੋਂ, ਤੇ ਉਦੋਂ ਤੱਕ ਪੰਜਾਬ ਦੇ ਵਿੱਚ ਮੁਸਲਿਮ ਲੀਗ ਕੋਲ ਸਿਰਫ 2 ਸੀਟਾਂ ਸਨ। ਇੱਥੋਂ ਉਹਨਾਂ ਨੇ ਸ਼ੁਰੂ ਕਰਤਾ ਕਿ ਜੇ ਤੁਸੀਂ ਆਪਣੀ ਜ਼ਮੀਨਾਂ ਬਚਾਉਣੀਆਂ ਨੇ ਤੇ ਮੁਸਲਿਮ ਲੀਗ ਇਜ਼ ਯੋਰ ਪਾਰਟੀ, ਕਾਂਗਰਸ ਆਏਗੀ ਤੇ ਇਹ ਸਾਰੀ ਚੀਜ਼ ਅਬੋਲਿਸ਼ ਹੋ ਜਾਏਗੀ। ਅਸੀਂ ਦੇਖਦੇ ਹਾਂ ਕਿ ਫਿਰ ਉਹ ਲੈਂਡਲੋਰਡ ਜਿਹੜੇ ਨੇ ਮੁਸਲਿਮ ਲੀਗ ਵਿੱਚ ਆਉਣਾ ਸ਼ੁਰੂ ਹੋ ਗਏ। ਸਰ ਖਿਜ਼ਰ ਟਿਵਾਣਾ ਦੀ ਹਕੂਮਤ ਜਿਹੜੀ ਹੈ ਠੀਕ ਠਾਕ ਮੈਜੋਰਿਟੀ ਸੀ ਉਹਦੇ ਖਿਲਾਫ ਜਿਨ੍ਹਾਂ ਸਾਹਮਣੇ ਇੱਕ ਐਜੀਟੇਸ਼ਨ ਕਰਾਈ ਜਿਹੜੀ 24 ਜਨਵਰੀ 1947 ਨੂੰ ਸ਼ੁਰੂ ਹੋਈ, ਔਰ ਉਹਦੇ 'ਚ ਜਿਹੜੇ ਨਾਅਰੇ ਲੱਗੇ ਕਿ ਖਿਜ਼ਰ ਦੱਲਾ ਹਾਏ ਹਾਏ, ਖਿਜ਼ਰ ਕੁੱਤਾ ਆਪਣੀ ਮਾਂ ਨਾਲ ਸੁੱਤਾ, ਇਸ ਕਿਸਮ ਦੇ ਨਾਅਰੇ ਲੱਗੇ ਚੀਫ ਮਿਨਿਸਟਰ ਆਫ ਪੰਜਾਬ ਦੇ ਖਿਲਾਫ। ਉਹਨਾਂ ਨੇ ਕੋਈ ਪੁਲਿਸ ਐਕਸ਼ਨ ਨਹੀਂ ਕਰਵਾਇਆ, ਅਰੈਸਟ ਲੋਕਾਂ ਨੂੰ ਕਰਕੇ ਡਿਟੈਂਸ਼ਨ ਜ਼ਰੂਰ ਕੀਤੀ, ਬਟ ਹੀ ਨੈਵਰ ਯੂਜ਼ਡ ਫੋਰਸ, ਨਾ ਪੁਲਿਸ ਨੂੰ ਕਿਹਾ ਗੋਲੀ ਚਲਾਓ ਨਾ ਕੁਛ। ਇਨ ਹਾਲਾਤ ਦੇ ਵਿੱਚ ਅੰਗਰੇਜ਼ਾਂ ਦਾ ਐਲਾਨ ਹੁੰਦਾ 20 ਫੈਬਰੂਰੀ ਨੂੰ that we will transfer power to Indians by June 1948. ਖਿਜ਼ਰ ਯਾਰ ਟਿਵਾਣਾ ਜਿਹੜਾ ਕਿ ਬੇਸਿਕਲੀ ਇੱਕ ਲੋਇਲਿਸਟ ਪ੍ਰੋ ਬ੍ਰਿਟਿਸ਼ ਉਹਨਾਂ ਦੀ ਸੋਚ ਸੀ, ਬਟ ਇੰਟਰ ਕਮਿਊਨਲ, ਉਹਨਾਂ ਨੇ ਰਿਅਲਾਈਜ਼ ਕਰ ਲਿਆ ਕਿ ਆਉਣ ਵਾਲੇ ਵਕਤ 'ਚ ਇਹ ਫੈਸਲਾ ਇੰਡੀਆ ਦਾ ਜਿਹੜਾ ਹੈ ਮੁਸਲਿਮ ਲੀਗ ਕਰੇਗੀ ਔਰ ਕਾਂਗਰਸ ਕਰੇਗੀ। ਮਾਈ ਗੇਮ ਇਜ਼ ਓਵਰ। ਤੇ ਉਹਨਾਂ ਨੇ 2 ਮਾਰਚ 1947 ਨੂੰ ਰਿਜ਼ਾਈਨ ਕਰਤਾ। 3 ਨੂੰ ਬਲਬਾ ਸ਼ੁਰੂ ਹੋ ਗਿਆ। 4 ਨੂੰ ਸਵੇਰ 10 ਵਜੇ ਗਵਰਨਮੈਂਟ ਕਾਲਜ ਦੇ ਸਾਹਮਣੇ ਹਿੰਦੂ ਔਰ ਸਿੱਖ ਸਟੂਡੈਂਟ ਜਿਹੜੇ ਪ੍ਰੋਟੈਸਟ ਕਰ ਰਹੇ ਸਨ ਉਹਨਾਂ 'ਤੇ ਗੋਲੀ ਚਲਾਈ ਗਈ। ਪਹਿਲੇ ਦਿਨ ਹੀ ਗੋਲੀ ਚਲਾ ਦਿੱਤੀ ਗਈ, ਹਾਲਾਂਕਿ ਖਿਜ਼ਰ ਟਿਵਾਣਾ ਨੇ ਇੱਕ ਦਫਾ ਵੀ ਪੁਲਿਸ ਨੂੰ ਹੱਕ ਨਹੀਂ ਦਿੱਤਾ ਕਿ ਉਹ ਗੋਲੀ ਚਲਾਉਣ। 1-2 ਵਜੇ ਤੱਕ ਸਾਰੇ ਸ਼ਹਿਰ ਦੇ ਵਿੱਚ ਮਹੱਲਿਆਂ ਦੇ ਵਿੱਚ ਜਿਹੜਾ ਮੁਸਲਮਾਨਾਂ ਦਾ ਮੈਜੋਰਿਟੀ ਦਾ ਮਹੱਲਾ ਹੈ ਉਹਦੇ 'ਚ ਹਿੰਦੂ ਸਿੱਖਾਂ 'ਤੇ ਹਮਲੇ, ਤੇ ਜਿੱਥੇ ਹਿੰਦੂ ਸਿੱਖਾਂ ਦਾ ਮਹੱਲਾ ਹੈ ਉੱਥੇ ਮੁਸਲਮਾਨਾਂ 'ਤੇ ਹਮਲੇ ਸ਼ੁਰੂ ਹੋ ਗਏ। ਕਿਉਂਕਿ ਅੰਮ੍ਰਿਤਸਰ ਤੋਂ ਲੋਕ ਆਉਂਦੇ ਸਨ ਰੋਜ਼ ਕੰਮ ਕਰਨ ਵਰਕਸ਼ਾਪ ਜਿਹੜੀ ਹੈ ਮੁਗਲਪੁਰਾ ਵਰਕਸ਼ਾਪ ਵਿੱਚ। ਉਹ ਜਦੋਂ ਉੱਥੇ ਗਏ ਤੇ ਖਬਰ ਪਹੁੰਚ ਗਈ ਕਿ ਲਾਹੌਰ 'ਚ ਤੇ ਫਸਾਦ ਸ਼ੁਰੂ ਹੋ ਗਏ ਨੇ। ਤੇ ਪਹਿਲਾ ਫਸਾਦ ਜਿਹੜਾ 5 ਵਜੇ 5:30 ਵਜੇ ਜਿਹੜਾ ਇਹ ਹਾਲ ਬਾਜ਼ਾਰ ਸ਼ੁਰੂ ਹੋਇਆ ਔਰ ਫਿਰ ਅੰਮ੍ਰਿਤਸਰ ਵਿੱਚ ਪਹੁੰਚ ਗਿਆ। 5 ਨੂੰ ਮੁਲਤਾਨ ਵਿੱਚ ਇਸ ਕਿਸਮ ਦੀ ਜਿਹੜੀ ਉਹ ਹੈ ਵਾਇਲੈਂਸ ਜਿਹੜੀ ਪਹੁੰਚ ਗਈ। ਔਰ ਸਭ ਤੋਂ ਜ਼ਿਆਦਾ ਰਾਵਲਪਿੰਡੀ ਦੇ ਵਿੱਚ ਜੋ ਹੋਇਆ ਕਿ ਇਹਨਾਂ ਨੇ ਸਿੱਖਾਂ ਦੇ ਜਿਹੜੇ ਪਿੰਡ ਸਨ ਉਹ ਘੇਰ ਕੇ ਸਿੱਖ ਫਿਗਰਸ ਤੇ ਦਿੰਦੇ ਨੇ 10,000 ਦੀ ਕਿ ਸਾਡੇ 10,000 ਲੋਕ ਮਾਰਤੇ। ਓਫੀਸ਼ੀਅਲ ਫਿਗਰ ਜਿਹੜੀ ਹੈ 3,800, ਜਿਹੜੀ ਪੁਲਿਸ ਤੁਹਾਨੂੰ ਪਤਾ ਹੈ ਹਮੇਸ਼ਾ ਦਬਾਉਂਦੀ ਹੈ, ਵਰਨਾ ਉਹਦੀ ਉਹ ਇਨਕੁਆਇਰੀ ਹੋ ਜਾਂਦੀ ਹੈ। ਮੈਂ ਉੱਥੇ ਜਿਹੜੀ ਜਾ ਕੇ ਰਿਸਰਚ ਕੀਤੀ ਹੈ ਉਹ ਕਿਤਾਬ ਵਿੱਚ ਤੁਸੀਂ ਪੜ੍ਹੋ, anywhere between 5,000 to 7,000 people, majority of them Sikhs were killed. ਤੇ ਹੁਣ ਜੇ ਤੁਸੀਂ ਆਪਣੀ ਜ਼ੁਬਾਨ ਨਾਲ ਵੀ ਨਹੀਂ ਖਲੋਂਦੇ, ਸੈਂਸਸ ਦੇ ਵਿੱਚ ਇੱਥੋਂ ਦੇ ਜਿਹੜੇ ਮੁਸਲਿਮ ਲੀਡਰ ਸਨ, ਜਿਹੜੇ ਸਰ ਸੈਯਦ ਦੇ ਫਾਲੋਅਰ ਸਨ, ਉਹਨਾਂ ਨੇ ਉਰਦੂ ਆਪਣੀ ਮਦਰ ਟੰਗ ਸ਼ੋਅ ਕੀਤੀ। ਸਿਰਫ ਸਿੱਖਾਂ ਨੇ ਆਪਣੀ ਮਦਰ ਟੰਗ ਜਿਹੜੀ ਹੈ ਪੰਜਾਬੀ ਸ਼ੋਅ ਕੀਤੀ। ਗਾਲਿਬਨ ਹਿੰਦੂਆਂ ਨੇ ਹਿੰਦੀ ਸ਼ੋਅ ਕੀਤੀ। ਤੇ ਜ਼ੁਬਾਨ ਦਾ ਮਸਲਾ ਸੈਂਸਸ ਰੈਕੋਰਡਸ 20th ਸੈਂਚੁਰੀ ਸ਼ੁਰੂ ਹੋ ਜਾਂਦਾ ਹੈ, ਲੇਕਿਨ ਇਹਨੂੰ ਜ਼ੁਬਾਨ ਦੇਣਾ ਕਿ ਟੂ ਨੇਸ਼ਨ ਥਿਊਰੀ ਇੰਡੀਆ ਨੂੰ ਤੋੜੋ, ਇਹਦਾ ਫਿਰ ਜਿਹੜਾ ਅਸਰ ਹੋਇਆ ਲੋਕਾਂ 'ਤੇ ਉਹ ਇਹ ਸੀ ਕਿ 3 ਜੂਨ 1947 ਨੂੰ ਪਾਰਟੀਸ਼ਨ ਪਲਾਨ ਅਨਾਊਂਸ ਹੋ ਗਈ। ਇਹ ਜ਼ਰਾ ਸੁਣਨਾ ਬੜੀ ਮੋਸਟ ਇੰਪੋਰਟੈਂਟ ਇਨਫੋਰਮੇਸ਼ਨ। ਔਰ ਉਹਦੇ ਸੀ ਕਿ ਪੰਜਾਬ ਔਰ ਬੰਗਾਲ ਦੇ ਵਿੱਚ 2 ਬਲਾਕ ਬਣਨਗੇ, ਮੁਸਲਿਮ ਮੈਜੋਰਿਟੀ ਡਿਸਟ੍ਰਿਕਟ, ਹਿੰਦੂ ਸਿੱਖ ਮੈਜੋਰਿਟੀ ਡਿਸਟ੍ਰਿਕਟ ਪੰਜਾਬ। ਬੰਗਾਲ ਦੇ ਵਿੱਚ ਮੁਸਲਿਮ ਮੈਜੋਰਿਟੀ ਡਿਸਟ੍ਰਿਕਟਸ ਐਂਡ ਹਿੰਦੂ, ਉੱਥੇ ਸਿੱਖ ਨਹੀਂ ਸਨ। ਸੋ ਇਸ ਤਰ੍ਹਾਂ ਇਹਨਾਂ 'ਚ
ਦੋਨੋਂ ਬਲਾਕਸ ਵਿੱਚੋਂ ਕੋਈ ਵੀ ਜੇ ਪਾਰਟੀਸ਼ਨ ਦੇ ਹੱਕ 'ਚ ਹੋਏਗਾ ਤੇ ਬੰਗਾਲ ਦੀ ਔਰ ਪੰਜਾਬ ਦੀ ਵੀ ਪਾਰਟੀਸ਼ਨ ਹੋਏਗੀ। ਹੁਣ ਜਿਨ੍ਹਾਂ ਸਾਹਿਬ ਕਹਿੰਦੇ ਸਨ ਕਿ ਹਿੰਦੁਸਤਾਨ ਦੀ ਤਕਸੀਮ ਤੇ ਕਰੋ ਮਜ਼ਹਬ ਦੀ ਬੁਨਿਆਦ ਤੇ, ਹਿੰਦੂ ਮੁਸਲਿਮਸ ਕਾਂਟ ਲਿਵ ਟੁਗੇਦਰ, ਲੇਕਿਨ ਪੂਰਾ ਮੈਨੂੰ ਪੰਜਾਬ ਦਿਓ ਔਰ ਪੂਰਾ ਮੈਨੂੰ ਬੰਗਾਲ ਦਿਓ, which is unassailable, which is very much assailable in pure logic. What is good for the goose is good for the gander. ਜੇ ਤੁਸੀਂ ਸਾਰੇ ਹਿੰਦੁਸਤਾਨ ਦੀ ਤਕਸੀਮ ਕਰਾ ਰਹੇ ਹੋ ਮਜ਼ਹਬ ਦੀ ਬੁਨਿਆਦ ਤੇ ਜਿਨ ਇਲਾਕਿਆਂ 'ਚ ਹਿੰਦੂ ਬੰਗਾਲ ਵਿੱਚ ਔਰ ਇੱਧਰ ਹਿੰਦੂ ਔਰ ਸਿੱਖ ਮੈਜੋਰਿਟੀ 'ਚ ਹਨ, ਉਹ ਅਲੱਗ ਹੋਣਾ ਚਾਹੁੰਦੇ ਨੇ। ਲਿਹਾਜ਼ਾ 23 ਜੂਨ 1947 ਨੂੰ ਪੰਜਾਬ ਅਸੈਂਬਲੀ ਦਾ ਵੋਟ ਹੋਇਆ। The Hindu Sikh bloc voted for the partition of Punjab. Muslim League wanted the partition of whole of India, but wanted the whole of Punjab and Bengal. ਇਹਨੂੰ ਕਾਊਂਟਰ ਇਸ ਤਰ੍ਹਾਂ ਕੀਤਾ ਗਿਆ। ਹੁਣ ਇਸ ਦੀ ਡਿਟੇਲਸ 'ਚ ਜਾਣ ਦੇ ਟਾਈਮ ਨਹੀਂ, ਲੇਕਿਨ ਇਸ ਦੌਰਾਨ ਇੰਨੀ ਨਫ਼ਰਤਾਂ ਇਹਨਾਂ ਨੇ ਪੈਦਾ ਕਰਤੀਆਂ ਸਨ ਕਿ ਮਾਰਚ ਦੇ ਬਾਅਦ ਜਿਹੜਾ ਮੇਰਾ ਟਾਈਟਲ ਹੈ ਨਾ, ਦ ਪੰਜਾਬ ਬਲੱਡ ਈਟ, ਕਿ ਪੰਜਾਬ ਖੂਨੀ ਹੋ ਗਿਆ, ਦੈਟਸ ਮਾਰਚ 1947। ਪਾਰਟੀਸ਼ਨਡ when Mountbatten comes ਔਰ ਉਹ ਗੁਫ਼ਤਗੂ ਸ਼ੁਰੂ ਕਰਦਾ ਹੈ ਔਰ ਫਿਰ 3 ਜੂਨ ਪਲਾਨ ਆ ਜਾਂਦੀ ਹੈ। ਐਂਡ ਕਲੈਂਸਡ ਜਦੋਂ ਦੋਨੋਂ ਪਾਸੇ ਹਕੂਮਤਾਂ ਆ ਗਈਆਂ, ਇੱਕ ਪਾਸੇ ਵੈਸਟ ਪਾਕਿਸਤਾਨ ਮੁਸਲਮਾਨਾਂ ਨੂੰ ਮਿਲ ਗਿਆ, ਈਸਟ ਪਾਕਿਸਤਾਨ ਜਿਹੜਾ ਹੈ ਉਹ ਹਿੰਦੂਆਂ ਔਰ ਸਿੱਖਾਂ ਨੂੰ ਮਿਲ ਗਿਆ। ਇਸ ਦੇ ਬਾਅਦ ਫਿਰ ਜੋ ਗਾਜਰ ਮੂਲੀ ਆਖਰਾਂ ਦੋਨੋਂ ਪਾਸੇ ਲੋਕਾਂ ਨੂੰ ਮਾਰਿਆ ਗਿਆ। ਈਸਟ ਪੰਜਾਬ ਦੇ ਵਿੱਚ 6 ਮਿਲੀਅਨ ਮੁਸਲਿਮਸ ਰਹਿੰਦੇ ਸਨ ਇੱਕ ਜ਼ਮਾਨੇ 'ਚ, ਸਵਾਏ ਮਲੇਰਕੋਟਲਾ 'ਚ ਉਹਨਾਂ 'ਤੇ ਹੱਥ ਨਹੀਂ ਲਗਾਇਆ ਗਿਆ, ਕਿਉਂਕਿ ਗੁਰੂ ਗੋਬਿੰਦ ਸਿੰਘ ਦਾ ਇੱਕ ਹੁਕਮ ਸੀ ਕਿ ਮਲੇਰਕੋਟਲਾ ਦੇ ਮੁਸਲਮਾਨਾਂ 'ਤੇ ਤੁਸੀਂ ਕਦੀ ਆਉਣ ਵਾਲੇ ਵਕਤ ਵਿੱਚ ਵੀ ਤਸ਼ੱਦਦ ਨਹੀਂ ਕਰਨਾ, ਵਾਇਲੈਂਸ ਨਹੀਂ ਕਰਨੀ। ਲੇਕਿਨ ਬਾਕੀ ਸਾਰੇ ਮੁਸਲਮਾਨਾਂ ਨੂੰ ਉੱਥੋਂ ਭੱਜਣਾ ਪਿਆ ਜਾਂ ਉਹ ਮਾਰੇ ਗਏ। ਸਾਡੇ ਪਾਸੇ 5.5 ਮਿਲੀਅਨ ਹਿੰਦੂ ਔਰ ਸਿੱਖ ਸਨ। By December 1947, not a trace of Sikh or Hindu was to be found in West Pakistan, in West Punjab. ਐਨ ਹਾਲਾਤ ਜੇ ਤੁਸੀਂ ਹੁਣ ਦੇਖੋ ਕਿ ਪਾਕਿਸਤਾਨ ਜਾਂਦਾ ਬਣ, ਉਹਦੀ ਤੇ ਆਈਡੀਓਲੋਜੀ ਹੈ ਵੇ ਕਿ ਇਹ ਮੁਲਕ ਮੁਸਲਮਾਨਾਂ ਲਈ ਬਣਿਆ, ਔਰ ਦੂਸਰੀ ਗੱਲ ਹੈ ਕਿ ਉਰਦੂ ਜਿਹੜੀ ਹੈ ਮੁਸਲਮਾਨਾਂ ਦੀ ਜ਼ੁਬਾਨ ਹੈ। ਤੇ ਲਿਹਾਜ਼ਾ ਸਭ ਤੋਂ ਪਹਿਲੇ ਤੇ ਬੰਗਾਲ ਵਿੱਚ ਜਾ ਕੇ ਜਿਨ੍ਹਾਂ ਸਾਹਮਣੇ ਕਿਹਾ ਨਾ ਕਿ Urdu will be the sole language of Pakistan, when Bengalis were illiterate in Urdu. ਹਾਂਜੀ, ਹੁਣ ਸਵਾਲ ਹੁੰਦਾ ਹੈ ਕਿ ਅੱਜ ਦੇ ਦੌਰ ਵਿੱਚ, ਮੈਂ ਘਟਾ ਰਿਹਾ ਕਿਉਂਕਿ ਬਹੁਤ ਲੰਬੀ ਗੱਲ ਹੋ ਸਕਦੀ ਹੈ, ਸਵਾਲ ਅੱਜ ਦੀ ਸ਼ਾਮ ਦਾ ਇਹ ਵੇ ਕਿ ਅਸੀਂ ਇੰਨਾ ਜੋਸ਼ ਦਿਖਾਇਆ ਹੈ, ਇੰਨਾ ਜਜ਼ਬਾ ਦਿਖਾਇਆ ਹੈ, ਲੇਕਿਨ ਸਾਡੀ ਹਕੂਮਤ ਜਿਹੜੀ ਹੈ ਪੰਜਾਬੀ ਨੂੰ ਉਹ ਸਟੇਟਸ ਕਿਉਂ ਨਹੀਂ ਦਿੰਦੀ? ਇਹ ਤੁਹਾਡਾ what to do, yeah, what to do. मैं ख़त्म करना यार, I'll finish. हाँ जी, हाँ जी। ਗੱਲ ਇਹ ਕਿ ਪਾਕਿਸਤਾਨ ਦਾ ਜਿਹੜਾ ਆਈਡੀਓਲੋਜੀ ਹੈ ਉਹ ਮਜ਼ਹਬ ਦੀ ਬੁਨਿਆਦ 'ਤੇ ਹੈ ਔਰ ਉਰਦੂ ਦੀ ਬੁਨਿਆਦ 'ਤੇ ਹੈ। ਰੀਜਨਲ ਕਲਚਰਸ, ਰੀਜਨਲ ਆਈਡੈਂਟੀਟੀਜ਼ ਨੂੰ ਮੰਨਣਾ ਹੀ ਇਹਨਾਂ ਦੇ ਆਈਡੀਓਲੋਜੀ ਦੇ ਖਿਲਾਫ ਹੈ। ਔਰ ਪੰਜਾਬ ਨੂੰ ਓਪਰੈਸ ਕੌਣ ਕਰ ਰਿਹਾ? ਬਾਈ ਦ ਵੇ, ਸਿੰਧੀ ਕਰ ਰਹੇ ਨੇ, ਪਖਤੂਨ ਕਰ ਰਹੇ ਨੇ,
55% ਆਬਾਦੀ ਪੰਜਾਬ ਦੀ ਪਾਕਿਸਤਾਨ ਦੀ ਪੰਜਾਬੀ ਹੈ। ਤੁਹਾਡੀ ਸਾਰੀ ਮਿਲਟਰੀ ਪੰਜਾਬੀ ਹੈ, ਤੁਹਾਡੀ ਸਾਰੀ ਬਿਊਰੋਕਰੇਸੀ ਪੰਜਾਬੀ ਹੈ। ਜਿਨ੍ਹਾਂ ਕੋਲ ਪਾਵਰ ਹੈ ਉਹ ਕੱਲ ਹੁਕਮ ਕਰਨ ਤੇ ਅਸੀਂ ਪੰਜਾਬੀ ਜਿਹੜੀ ਹੈ ਪੜ੍ਹਾਉਣਾ ਵੀ ਸ਼ੁਰੂ ਕਰ ਦਈਏ ਔਰ ਸਿੱਖਣਾ ਵੀ ਸ਼ੁਰੂ ਕਰ ਦਈਏ। ਲੇਕਿਨ ਪ੍ਰੋਬਲਮ ਇਸ ਸਟੇਟ ਦੀ ਆਈਡੀਓਲੋਜੀ ਦਾ ਹੈ। ਇਹ ਆਈਡੀਓਲੋਜੀ ਜਿਹੜੀ ਹੈ ਜਦੋਂ ਤੱਕ ਤੁਸੀਂ ਇਸ ਤੋਂ ਆਜ਼ਾਦ ਨਹੀਂ ਹੋਵੋਗੇ, ਪਾਕਿਸਤਾਨ ਗਿਆ ਬਨ, ਇੱਕ ਇੰਡੀਆ ਵੀ ਹੈ, ਦੋਨੋਂ ਆਪਣੇ ਆਪਣੇ ਮੁਲਕ ਮੁਬਾਰਕ ਹੋਣ। ਤੁਹਾਨੂੰ ਅਮਨ ਨਾਲ ਰਹਿਣਾ ਸਿੱਖੋ, ਕੋਆਪਰੇਟ ਕਰਨਾ ਸਿੱਖੋ। ਹਾਂਜੀ, ਇਹ ਸਾਰੇ ਕਹਿ ਰਹੇ ਨੇ ਤੇ ਮੇਰੀ ਕੋਈ ਖਾਸ ਇਹਦੇ 'ਚ, ਲੇਕਿਨ you have to understand the problem of Pakistan. Pakistan was not created for the people who lived here, but for an idea ਕਿ ਇੱਕ ਮੁਸਲਮਾਨਾਂ ਲਈ ਮੁਲਕ ਬਣ ਰਿਹਾ ਹੈ। ਔਰ ਅੱਜ ਤੱਕ ਝਗੜਾ ਹੈ ਵੇ ਕਿ ਮੁਸਲਮਾਨ ਕੌਣ ਹੈ। ਜਾਂ ਤੇ ਫੈਸਲਾ ਕਰ ਲੈਣ ਨਾ ਕਿ ਹੂ ਇਜ਼ ਅ ਮੁਸਲਿਮ। ਉਸ 'ਤੇ ਲੜ ਟੈਰਰਿਜ਼ਮ ਵੀ ਇੱਥੇ ਹੋਈ, ਸ਼ੀਆ ਸੁਨੀ ਟੈਰਰਿਜ਼ਮ ਵੀ ਇੱਥੇ ਹੋਈ। ਅਹਿਮਦੀ ਗਰੁੱਪ ਨੂੰ ਅਸੀਂ ਗੈਰ ਮੁਸਲਿਮ ਕਰਾਰ ਦੇ ਕੇ ਕੱਢ ਵੀ ਦਿੱਤਾ। ਅਸੀਂ ਕਾਨੂੰਨ ਜਿਹੜੇ ਨੇ ਇਸਲਾਮ ਦੇ ਜਿਹੜੇ ਪ੍ਰੋਗਰੈਸਿਵ ਕੋਈ ਗੱਲ ਹੈ ਉਹ ਤੇ ਨਹੀਂ ਆਈ। ਜਿਸ ਤਰ੍ਹਾਂ ਇਹਨਾਂ ਨੂੰ ਇਸਲਾਮ ਦਾ ਜ਼ਿਆਦਾ ਉਹ ਜਜ਼ਬਾ ਆਇਆ, ਉਹਦੇ ਵਿੱਚੋਂ ਹਦੂਦ ਲਾਜ਼ ਲੈ ਆਏ, ਜਿਹੜੇ 7ਵੀਂ ਸਦੀ ਦੀ ਇੱਕ ਵੈਲਿਊਜ਼ ਦਾ ਸਿਸਟਮ ਹੈ, ਉਹਦੇ ਵਿੱਚੋਂ ਹੀ ਬਲਾਸਫੇਮੀ ਲਾਅ ਹੈ। ਹੁਣ ਜਿੱਥੇ 96% ਲੋਕ ਮੁਸਲਮਾਨ ਹੋਣ, ਉੱਥੇ ਰਸੂਲ ਅੱਲਾਹ ਦੇ ਖਿਲਾਫ ਕੌਣ ਗੁਸਤਾਖੀ ਕਰ ਸਕਦਾ ਹੈ? ਔਰ ख़ास ਤੌਰ 'ਤੇ ਜੇ ਉਹ ਮੁਸਲਿਮ ਨਹੀਂ ਹੋ ਤੇ ਡਰ ਕੇ ਰਹਿੰਦੇ ਨੇ। ਇਟਸ ਅ ਫੈਕਟ। ਤੁਸੀਂ ਹਰ ਲੋਕਾਂ ਨੂੰ ਫੜਦੇ ਫਿਰਦੇ ਹੋ, ਜਲਾ ਦਿੰਦੇ ਹੋ। ਸੋ ਪਾਕਿਸਤਾਨ ਹੈਜ਼ ਟੂ ਰਿਟਰਨ ਟੂ ਦ ਆਈਡੀਆ ਆਫ ਸਮ ਸੌਰਟ ਆਫ ਸੈਕੂਲਰ ਸਟੇਟ। ਮਜ਼ਹਬ ਨੂੰ ਔਰ ਰਿਆਸਤ ਨੂੰ ਇੱਕ ਦੂਸਰੇ ਤੋਂ ਅਲੱਗ ਕਰੋ। ਮਜ਼ਹਬ ਜਿਹੜਾ ਹੈ ਉਹ ਲੋਕਾਂ ਦੀ ਇੱਕ ਪ੍ਰਾਈਵੇਟ ਕਨਵਿਕਸ਼ਨ ਹੈਗੀ ਹੈ। ਮੈਨੂੰ 51 ਸਾਲ ਹੋ ਗਏ ਨੇ ਸਵੀਡਨ ਵਿੱਚ ਰਹਿੰਦੇ ਹੋਏ। ਮੈਂ ਕਈ ਦਫਾ ਸੋਚਣਾ ਜੇ ਮੇਰਾ ਦਰਵਾਜ਼ਾ ਖੜਕਾਉਣ ਤੇ ਕਹਿਣ ਤੈਨੂੰ ਪ੍ਰੋਫੈਸਰ ਅਸੀਂ ਗਲਤ ਬਣਾਇਆ, ਤੂੰ ਪਹਿਲੇ ਕ੍ਰਿਸਚਨ ਹੋ ਜਾਂਦਾ ਤੇ ਤਦ ਬਣਾਉਂਦੇ, ਵੁੱਡ ਆਈ ਹੈਵ ਐਕਸੈਪਟਡ ਇਟ? ਨੋ। ਲਿਹਾਜ਼ਾ ਤੁਸੀਂ ਲੋਕਾਂ ਦੇ ਉੱਤੇ ਮਜਬੂਰ ਕਰਕੇ ਆਪਣਾ ਮਜ਼ਹਬ ਥੋਸਦੇ ਹੋ, ਆਪਣਾ ਸੈਕਟ ਥੋਸਦੇ ਹੋ। ਇਹ ਕੋਈ ਇਨਸਾਨੀਅਤ ਨਹੀਂ ਹੈਗੀ। ਲਿਹਾਜ਼ਾ ਇਹ ਕਹਿਣਾ ਜੀ ਕਿ ਅੰਗਰੇਜ਼ਾਂ ਨੇ ਇਹ ਕੀਤਾ, ਅੰਗਰੇਜ਼ਾਂ ਨੇ ਉਹ, ਉਹਨਾਂ ਨੇ ਉਰਦੂ ਇੱਥੇ ਐਸੇ ਲੈ ਕੇ ਆਏ ਸਨ ਕਿਉਂਕਿ ਉਹਨਾਂ ਨੇ ਇੱਥੋਂ ਆਰਮੀ ਰਿਕਰੂਟ ਕਰਨੀ ਸੀ। ਔਰ ਪਹਿਲੇ ਉਹ ਆਰਮੀ ਜਿਹੜਾ ਐਕਸਪੀਰੀਅੰਸ ਸੀ ਉਹਨਾਂ ਦਾ ਉਹ ਉਰਦੂ ਸਪੀਕਿੰਗ ਇਲਾਕਿਆਂ ਦਾ ਸੀ। ਔਰ ਆਰਮੀ ਦੇ ਵਿੱਚ ਹਮੇਸ਼ਾ ਇੱਕ ਜ਼ੁਬਾਨ ਹੀ ਹੁੰਦੀ ਹੈ ਜਿਹੜੇ ਸਭ ਸਿੱਖਦੇ ਨੇ। ਸੋ ਦੇयर ਵਾਸ ਨੋ ਬਿਗ ਕੰਸਪੀਰੇਸੀ। ਬਲਕਿ ਸ਼ਾਇਦ ਪਾਲ ਸਾਹਿਬ ਨੇ ਦੱਸਿਆ ਵੀ ਸੀ ਕਿ ਅੰਗਰੇਜ਼ਾਂ 'ਚ ਵੀ ਡਿਸਕਸ਼ਨ ਸੀ ਕਿ ਪੰਜਾਬੀ ਲੈ ਆਓ, ਕੋਈ ਕਹਿੰਦੇ ਸਨ ਨਹੀਂ ਉਰਦੂ ਲਿਆਓ। ਇਹ ਬੜੀ ਡਿਸਕਸ਼ਨ ਦੇ ਬਾਅਦ ਹੋਇਆ ਕਿ ਅਸੀਂ ਇਹ ਸਾਰੇ ਇੰਪੀਰੀਅਲ ਜਿਹੜਾ ਗੇਮ ਅਸੀਂ ਖੇਡ ਰਹੇ ਹਾਂ, ਵੀ ਨੀਡ ਅ ਲੈਂਗੁਏਜ ਜਿਹੜੀ ਸਾਰੇ ਇੰਡੀਆ ਨੂੰ ਕਨੈਕਟ ਕਰਦੀ ਹੈ। ਤਾਂ ਇਸ ਵਾਸਤੇ ਉਰਦੂ ਪੜ੍ਹਾਈ ਗਈ। ਇਹਦੇ 'ਚੋਂ ਬਲਵੰਤ ਸਿੰਘ ਵੀ ਨਿਕਲੇ, ਇਹਦੇ 'ਚੋਂ ਰਾਜਿੰਦਰ ਸਿੰਘ ਬੇਦੀ ਵੀ ਨਿਕਲੇ ਜਿਨ੍ਹਾਂ ਨੇ ਉਰਦੂ 'ਚ ਲਿਖਿਆ, ਕ੍ਰਿਸ਼ਨ ਚੰਦਰ ਵੀ ਨਿਕਲੇ। ਔਰ ਬਹੁਤ ਅਦਬ ਉਹਨਾਂ ਨੇ ਛੱਡਿਆ ਸਾਡੇ ਲਈ। ਲਿਹਾਜ਼ਾ ਜ਼ਬਾਨ ਸ਼ੋਵਨਿਸਟ ਨਹੀਂ ਹੋਣਾ ਚਾਹੀਦਾ। ਆਈ ਲਵ ਪੰਜਾਬੀ। ਮਾਈ ਨੈਚੁਰਲ ਇਨਸਟਿੰਕਟ ਇਜ਼ ਦੈਟ ਆਈ ਐਮ ਅ ਪੰਜਾਬੀ। ਮੈਂ ਕਿਤੇ ਹੀ ਪੰਜਾਬੀ ਨੂੰ ਦੇਖ ਲਾਂ ਤੇ ਮੇਰਾ ਦਿਲ ਕਰਦਾ ਉਹਨੂੰ ਮੈਂ ਆਪਣੇ ਗਲੇ ਲਾ ਲਾਂ। ਲੇਕਿਨ ਇਕੁਅਲੀ ਪੈਰੂਜ ਜਿਹੜਾ ਮਾਈਨ ਵਰਕਰ ਹੈਗਾ, ਜਿਹੜਾ ਇੱਕ ਗਰੀਬ ਬੰਦਾ ਹੈ, ਉਹ ਕਿਆ ਇਨਸਾਨ ਨਹੀਂ? ਉਹ ਕਿਆ ਮੇਰਾ ਭਰਾ ਨਹੀਂ? ਲਿਹਾਜ਼ਾ ਜ਼ੁਬਾਨ ਜਿਹੜੀ ਹੈ ਉਹ ਕਨੈਕਟ ਕਰਨ ਲਈ ਤਾਂ ਠੀਕ ਹੈ, ਲੇਕਿਨ ਲੋਕਾਂ ਨਾਲ ਦੁਸ਼ਮਣੀ ਕਰਨ ਦੀ ਕੋਈ ਜ਼ਰੂਰਤ ਨਹੀਂ। ਮੈਂ ਇਸ ਫਾਰਮੂਲੇ ਦੇ ਹੱਕ 'ਚ ਹਾਂ ਕਿ ਪਾਕਿਸਤਾਨ ਵਿੱਚ ਹਰ ਸੂਬਾ ਆਪਣੀ ਜ਼ੁਬਾਨ ਪੜ੍ਹਾਏ। ਉਰਦੂ ਵੀ ਪੜ੍ਹਨੀ ਚਾਹੀਦੀ ਹੈ ਬਿਕੋਜ਼ ਸਟੇਟ ਦੀ ਇੱਕ ਲੈਂਗੁਏਜ ਤੇ ਹੁੰਦੀ ਹੈ ਨਾ। ਸੋ ਉਰਦੂ ਇਜ਼ ਦ ਲਿੰਕ ਲੈਂਗੁਏਜ ਔਰ ਉਹ ਤੇ ਸਭ ਦੇ ਅੰਦਰ ਰਚ ਗਈ ਹੋਈ ਹੈ। ਐਂਡ ਯੂ ਨੀਡ ਇੰਗਲਿਸ਼ ਜੇ ਦੁਨੀਆ ਨਾਲ ਡੀਲ ਕਰਨਾ ਹੈ। ਚਾਈਨੀਜ਼ ਜਿਹੜੇ ਨੇ ਉਹ ਅੰਗਰੇਜ਼ੀ ਪੇ ਸਿੱਖਦੇ ਨੇ। ਦ ਫ੍ਰੈਂਚ ਹੂ ਵਰ ਸੋ ਕਲਚਰਲੀ ਨੈਰੋ, ਉਹ ਆਪਣਾ ਪ੍ਰੋਗਰਾਮ ਸਾਰੇ ਇੰਗਲਿਸ਼ 'ਚ ਕਰ ਰਹੇ ਨੇ। ਅਤੇ ਜੇ ਤੁਸੀਂ ਦਰਵਾਜ਼ੇ ਖੋਲ੍ਹਣੇ ਨੇ ਆਪਣੇ ਸਟੂਡੈਂਟਸ ਲਈ, ਅਤੇ ਮੈਂ ਸਮਝਣਾ ਸਾਡੇ ਇੱਥੇ ਜਿਹੜੇ ਐਲੀਟ ਸਕੂਲ ਨੇ ਉਹ ਅੰਗਰੇਜ਼ੀ ਪੜ੍ਹਾਉਂਦੇ ਨੇ। ਹਾਂਜੀ, ਅਤੇ ਆਮ ਵਰਕਰ ਨੂੰ ਜੇ ਤੁਸੀਂ ਉੱਤੇ ਲਿਆਉਣਾ ਹੈ ਤਾਂ ਤਿੰਨੋਂ ਲੈਂਗੁਏਜਸ ਉਹਨੂੰ ਦਿਓ ਤਾਂ ਕਿ ਉਹ ਖਲੋ ਕੇ ਗੱਲ ਕਰ ਸਕੇ। ਦੈਟਸ ਹਾਊ ਆਈ ਵੁੱਡ ਸੇ।
ਮੈਂ ਇੱਥੇ ख़त्म ਕਰਨਾ ਬਹੁਤ ਕੁਝ ਕਹਿਣ ਨੂੰ ਸੀ, ਲੇਕਿਨ ਜਿਹੜੀਆਂ ਇੰਪੋਰਟੈਂਟ ਗੱਲਾਂ ਸਨ ਕਿ ਅੰਗਰੇਜ਼ਾਂ ਨੂੰ ਗਏ ਹੋਏ ਯਾਰ 77 ਸਾਲ ਹੋ ਗਏ ਨੇ। हाँ, उर्दू वो कर गए, ये कर गए, not at all. This is Jinnah's argument that Urdu is the mother tongue of Muslims. He incidentally couldn't speak Urdu himself. हाँ जी, but he insisted that this is the mother tongue of Muslims. और वही ਜਿਹੜੀ है साड़ी state ਦੀ मजबूरी भी है. So that's it. किसी ने कोई सवाल करना हो तो I am well most welcome. खत्म? ਕਿਸੇ ਨੇ ਕੋਈ ਸਵਾਲ ਕਰਨਾ ਹੈ? ਉਹ ਪਿੱਛੇ ਇੱਕ ਬੱਚਾ ਉਹਨੇ ਹੱਥ ਖੜਾ हाँ ਕੀਤਾ, जी, ਉਹਨੂੰ ਦੇਣਾ ਜ਼ਰਾ हाँ जी। ਮਾਈਕ। ਅੱਛਾ, ਇਸ ਦੌਰਾਨ ਥੋੜਾ ਸੌਰੀ ਸਰ, ਸਾਡੇ ਮਹਿਮਾਨ ਇਹਨਾਂ ਨੂੰ ਜ਼ਰਾ ਮੈਂ ਵੈਲਕਮ ਵੀ ਕਹਿ ਲਵਾਂ। ਸਾਡੇ ਨਾਲ ਮੌਜੂਦ ਨੇ ਜੀ ਸਾਡੇ ਚੜ੍ਹਦੇ ਪੰਜਾਬ ਤੋਂ ਤਸ਼ਰੀਫ ਲਿਆਏ ਨੇ ਕਰਮਜੀਤ ਅਨਮੋਲ ਸਾਹਿਬ। ਉਹਨਾਂ ਨੂੰ ਮੋਸਟ ਵੈਲਕਮ, ਸਤ ਬਿਸਮਿਲ੍ਲਾ, ਜੀ ਆਇਆਂ ਨੂੰ। ਉਹਨਾਂ ਨੂੰ ਤੁਸੀਂ ਕਿਹੜੀ ਫਿਲਮ ਵਿੱਚ ਨਹੀਂ ਵੇਖਿਆ, ਉਹਨਾਂ ਨੂੰ ਤੁਸੀਂ ਹਰ ਜਿੱਥੇ ਜਿੱਥੇ ਵੇਖਿਆ ਸਾਨੂੰ ਹਸਾਉਂਦੇ ਨੇ, ਸਾਨੂੰ ਹਰ ਟਾਈਮ ਮਤਲਬ ਇਹਨਾਂ ਨੂੰ ਵੇਖਦੇ ਹੀ ਮੇਰੇ ਚਿਹਰੇ 'ਤੇ ਸਮਾਈਲ ਆ ਗਈ। ਜਿਵੇਂ ਮੈਂ ਕਿਹਾ ਸੀ ਨਾ ਕੱਲ੍ਹ, ਕੁਝ ਕਰੈਕਟਰ ਐਸੇ ਨੇ ਉਹਨਾਂ ਨੂੰ ਵੇਖ ਕੇ ਪਤਾ ਹੈ ਕਿ ਇਹ ਮਾਂ ਦਾ ਕਰੈਕਟਰ ਕਰਦੇ, ਮਾਂ ਹੀ ਹੈ ਸਾਡੀ, ਇਹ ਪਿਓ ਦਾ ਕਰੈਕਟਰ ਕਰਦਾ, ਪਿਓ ਹੀ ਹੈ। ਇੰਝ ਹੀ ਇਹ ਜੇ ਭੈਣ ਸਾਡੇ ਆਏ ਨੇ, ਇਹ ਵੀ ਸਾਡੇ ਲਈ ਇੰਝ ਹੀ ਨੇ ਕਿ ਇਹਨਾਂ ਨੂੰ ਵੇਖਦੇ ਸਮਾਈਲ ਆ ਜਾਂਦੀ ਨੇ। ਇਹਨਾਂ ਨੇ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ ਹੈ। ਬਾਕੀ ਸਰ ਪਲੀਜ਼। अस्सलाम वालेकुम सर, मेरा नाम हसीबुल्ला है और मैं ज़िला सरगोदा से आया हूँ। मेरा सवाल ये है कि क्या जब पाकिस्तान और हिंदुस्तान अलग हुए तो उस वक्त जो अंग्रेज़ों ने मेन टारगेट बनाया वो क्या पंजाबियों को ज़्यादा बनाया था? क्या चीज़? जब हिंदुस्तान अलग हुआ, दो मुल्क बने इंडिया और पाकिस्तान, तो जब अंग्रेज़ ने जुल्म व सितम किया तो उस टाइम क्या टारगेट ज़्यादा पंजाबियों को बनाया, क्यों बनाया गया? पंजाबियों पे तो देखो, बात सुने, ये भी एक बात यहाँ पे हुई है कि महाराजा रंजीत सिंह की वफ़ात के बाद तो उसके अपने ख़ानदान ने एक दूसरे को मारा है यार, और उस सिख स्टेट को कमज़ोर किया, जिसको फिर अंग्रेज़ों ने आके कैप्चर किया। उसका कोई जिक्र ही नहीं करता। शेर सिंह was his son, खड़क सिंह, they were all murdered, assassinated. रिश्तेदारी ऐसी हुई। अंग्रेज़ ने यहाँ पे आके 1857 में जो उसने हमला किया, बाकी तो यहाँ से वो आर्मी लेके गए थे। ये जितने नवाब हैं और जितने ये रूलर्स हैं, इन सब ने मदद की है अंग्रेज़ की। उस ठीक है, 1846 की जो वो जंग है, उसके बाद जॉइंट द ब्रिटिश, इधर उधर रेजिस्टेंस भी हुई है। लुधियाना में मीर, ये अपना ये जो है मियाँ मीर की कैंटोनमेंट में वेरी स्मॉल रिबेलियंस, लेकिन बाकी तो ये सारे मिल गए थे उनके साथ। और फर्स्ट वर्ल्ड वॉर में उनकी 2.5 मिलियन जो आर्मी थी, उसमें 1.5 मिलियन जो थे वो तो पंजाबी थे, तो पंजाबियों को तो एम्प्लॉयमेंट मिली। यहाँ पे उन्होंने कैनाल कॉलोनीज़ बनाई और वहाँ पे लोगों को बसाया। अंग्रेज़ों ने सारे इंडिया पे तो जुल्म किया है और लूटा है, लेकिन जाते जाते पंजाब को वो ट्रांसफॉर्म भी कर गए हैं। ये जो इतनी डेवलपमेंट हुई है, रेलवेज, ऑल दिस, ये जो मॉडर्न सोच है जिसका बार बार टेक्नोलॉजी का जिक्र हुआ है, ये आसमान से तो नहीं आती है, ये तो रेलवे से आई, टेलीग्राफ के सिस्टम से आई, स्कूलों से आई। तो आपको इमोशनल होने से कोई फ़ायदा नहीं है। वन हैज़ टू बी फेयर। अंग्रेज़ों ने जो जुल्म किया है वो थे जिन्होंने अंग्रेज़ों को वायलेंस के ज़रिए चैलेंज किया है। उन्होंने गदर पार्टी को डिस्ट्रॉय कर दिया, उन्होंने भगत सिंह और उसके सपोर्टर्स को ख़त्म कर दिया। लेकिन आपको पता है कि जब जलियांवाला बाग हुआ है तो जो उसका जो था वो ब्रिगेडियर डायर, उसको गोल्डन टेम्पल में बुला के सिख लीडर्स ने उसको वो सरापा पराया और कहा आज से तू सरदार है, स्मोक ना किया कर। इसी तरह पंजाब का जो गवर्नर था माइकल ओ डायर, उसको जब वो जा रहा था तो जो स्पासनामा मुसलमान लैंडलॉर्ड्स ने और पीरों ने दिया है वो है कि कुरान हमें कहता है कि जो आपके हाकिम हैं उनकी
आप खिदमत करें और आपके पंजाब पे बहुत एहसान है, तो डिपेंड करता है किस पंजाबी की आप बात कर रहे हैं। ओवरऑल अंग्रेज़ों ने पंजाब के ऊपर जुल्म नहीं किया, बल्कि फर्स्ट वर्ल्ड वॉर, सेकंड वर्ल्ड वॉर में इतनी एम्प्लॉयमेंट जो जनरेट हुई वो पंजाबियों ने उसका फ़ायदा उठाया। राइट और रॉन्ग इज़ नॉट द क्वेश्चन। चलिए जी सर, बहुत शुक्रिया डॉक्टर इश्तियाक साहब नाल। बेटा प्लीज़, और जो की नोट स्पीकर होते हैं उनसे क्वेश्चंस होते नहीं हैं, फिर भी टाइम नहीं है, अगला सेशन शुरू करना है ਅਸੀਂ ਸਾਡਾ ਵੀ मतलब थोड़ी मजबूरी है। और यार एक सवाल कर लें दो, हाँ। करो जी। नहीं पंजाबी बोलो यार। ਇਹੀ ਗੱਲ ਪੰਜਾਬੀ ਚ ਕਰ ਲਓ, ਇੰਨੀ ਵੀ ਖੋਲ ਨਾ ਲਵੋ। अच्छा बाकी प्लीज़ तुसी ज़रा खामोशी इख्तियार करो ताकि गल समझ आए। और पीस मील पार्टीशन होंदी तो क्या एडा कतलेआम होंदा? नहीं होंदा। और सर एवन जेंकिंस दी बार बार टेलीग्राम है कि आई नीड 20,000 ब्रिटिश ट्रूप्स टू मॉनिटर द ट्रांसफर ऑफ पावर इन पंजाब। समझ गए तुसी? माउंट बैटन ने जवाब दिता कि वी डोंट हैव देम, क्योंकि उदों तक सिर्फ 7,000 ब्रिटिश सोल्जर्स रह गए सन और उन्होंने हुक्म सी कि हिंदू मुसलमान सिखां नूं लड़न दिओ, सिर्फ जदों किसी यूरोपियन ते अटैक होए तो तुसी उत्थे इंटरवीन करना है। लिहाजा एक पंजाब बाउंड्री फोर्स बनाई गई जिहदे विच बलोच रेजिमेंट सी, डोगरा रेजिमेंट सी, डोगरा और जाट रेजिमेंट सी। इस रेजिमेंट ने जदों जलंधर और लुधियाने आए ने तो उत्थों दे मुसलमानां ते हमला करता बजाए प्रोटैक्ट करन दे। ਉਹੀ ਜਦੋਂ ਸ਼ੇਖੂਪੁਰਾ ਪਹੁੰਚੇ ਨੇ ਤੇ ਬਲੋਚ ਰੈਜੀਮੈਂਟ ਨੇ ਗੋਲੀ ਖੋਲਤੀ ਹਿੰਦੂਆਂ ਔਰ ਸਿੱਖਾਂ ਤੇ ਔਰ 20,000 ਬੰਦੇ ਮਾਰ ਛੱਡੇ। ਲਿਹਾਜ਼ਾ ਇਹ ਜਿਹੜੀ ਇਹ ਪੰਜਾਬ ਬਾਉਂਡਰੀ ਫੋਰਸ ਉਹ ਇੱਕ ਨਾਕਾਮ ਸਿਸਟਮ ਸੀ। ਜਾਂਦੇ ਜਾਂਦੇ ਕਹਿ ਦਿਆਂ ਕਿ ਉਹਦੇ ਬਾਅਦ ਇੰਡੀਆ ਔਰ ਪਾਕਿਸਤਾਨ ਦੀ ਆਰਮੀਜ਼ ਨੇ ਕੋਆਪਰੇਟ ਕੀਤਾ ਕਿ ਹਰ ਕਾਰਵਾਨ ਦੇ ਨਾਲ ਇੱਕ ਐਸਕॉर्ट ਹੋਏਗਾ। ਉਹਦੇ ਬਾਅਦ ਕਤਲੇਆਮ ਘੱਟ ਹੋਏ। ਸਮਝ ਗਏ ਤੁਸੀਂ? थैंक यू, बहुत शुक्रिया, बड़ी मेहरबानी सर, बड़ी शानदार गुफ्तगू। सॉरी डिस्टर्बेंस वास्ते। एक साडी प्रोग्राम ਦੀ ਮਜਬੂਰੀ ਹੁੰਦੀ ਹੈ ਕਿ ਅਸੀਂ ਪ੍ਰੋਗਰਾਮ ਸਭ ਨੂੰ ਦੇ ਚੁੱਕੇ ਹਾਂ, ਅਸੀਂ ਪੇਸਟ ਕਰ ਚੁੱਕੇ ਹਾਂ, WhatsApp ਕਰ ਚੁੱਕੇ ਹਾਂ। ਹਰ ਪ੍ਰੋਗਰਾਮ ਦਾ ਇੱਕ ਟਾਈਮ ਹੈ, ਉਸ ਟਾਈਮ ਦੇ ਅੰਦਰ ਰਹਿੰਦੇ ਹੋਏ ਪਲੀਜ਼ ਇਸ ਪ੍ਰੋਗਰਾਮ ਨੂੰ ਲੈ ਕੇ ਚੱਲੋ। ਅਗਰ ਇੱਕ ਪ੍ਰੋਗਰਾਮ ਜਿਨ੍ਹਾਂ ਦਾ 1:40 ਤੇ ਹੈ ਉਹਨਾਂ ਨੂੰ ਅਸੀਂ 2:10 ਤੇ ਲੈ ਜਾਵਾਂਗੇ ਤਾਂ ਆਪਣੇ ਬਹੁਤ ਜ਼ਰੂਰੀ ਕੰਮ ਛੱਡ ਕੇ ਸਾਰੇ ਲੋਕ ਆਏ ਹੁੰਦੇ ਨੇ। ਸੋ ਪਲੀਜ਼ ਇਸ ਨੂੰ ਟਾਈਮ ਦੇ ਅਕਾਰਡਿੰਗਲੀ ਲੈ ਕੇ ਚੱਲੋ। अच्छा हुण मैं थोड़ी रिक्वेस्ट करांगी करमजीत अनमोल हुणां नूं कि स्टेज ते थोड़ी देर लई तशरीफ ले आओ ताकि साडी ऑडियंस नूं भी नज़र आओ तुसीं, ਉਹ ਤੁਹਾਨੂੰ ਚੇਅਰ ਅਪ ਕਰ ਸਕਣ, ਤਾੜੀਆਂ ਤੁਹਾਡੇ ਵੈਲਕਮ ਵਿੱਚ ਵਜਾ ਸਕਣ, ਖੁਸ਼ ਹੋ ਸਕਣ। ਸਰ ਪਲੀਜ਼ ਤੁਸੀਂ ਵੀ ਉਹਨਾਂ ਦੇ ਨਾਲ ਹੋਣਾ। ਸਰ ਬੜੀ ਮਿਹਰਬਾਨੀ ਤੁਸੀਂ ਤਸ਼ਰੀਫ ਲਿਆਏ। प्लीज सर। दोस्तों प्लीज और सारे दोस्त बैठ जाओ। बिस्मिल्लाह। हाँ जी, सब तो पहला वाहिगुरु जी का खालसा श्री वाहिगुरु जी की फतेह। सत श्री अकाल, सलाम, नमस्ते। मैं एक सब तो पहला एक अपने दिल की गल कहन लगा कि मैं जिथों सूरज चढ़दा ते जिथे तक छिपदा है पूरी दुनिया देखी है, पर जिन्ना चाह इस धरती नूं देखण दा असीं होर किते भी चाह नहीं सी करना। और बचपन तो तमन्ना सी भी परमात्मा वाहिगुरु
ਖੁਦਾ ਕਦੇ ਇਸ ਧਰਤੀ ਤੇ ਆਉਣ ਦਾ ਮੌਕਾ ਦੇਵੇ ਤੇ ਸਾਰੀਆਂ ਖੁਆਇਸ਼ਾਂ ਮੈਂ ਕਹਿੰਦਾ ਅੱਜ ਪੂਰੀਆਂ ਹੋ ਗਈਆਂ ਮੇਰੀਆਂ। ਔਰ ਜਿੰਨੀ ਤੁਸੀਂ ਲੋਕ ਮੁਹੱਬਤ ਕਰਦੇ ਹੋ ਉਹਦੇ ਹਮੇਸ਼ਾ ਕਰਜ਼ਦਾਰ ਰਹਾਂਗੇ ਅਸੀਂ। ਸਾਡੇ ਜਿੰਨਾ ਵੀ ਇੱਥੇ ਭਾਈਚਾਰਾ ਪਹੁੰਚਿਆ, ਆਪਣੇ ਰੌਣੀ ਸਾਹਿਬ, ਸਾਡੀ ਬੇਬੇ ਪੰਗੂ ਜੀ, ਵੀਰ ਸਿੰਘ ਜੀ, ਹੋਰ ਵੀ ਕਈ ਕਲਾਕਾਰ ਇੱਥੇ ਪਹੁੰਚੇ ਹੈ, ਤੇ ਮੈਂ ਧੰਨਵਾਦ ਕਰਦਾ ਬਾਈ ਨਾਸਰ ਜੀ ਦਾ ਕਿ ਜਿਨ੍ਹਾਂ ਨੇ ਦੋਨਾਂ ਪੰਜਾਬਾਂ ਨੂੰ ਮਿਲਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਔਰ ਹਮੇਸ਼ਾ ਇਹ ਪਰਿਵਾਰਾਂ ਨੂੰ ਮਿਲਾਉਂਦੇ ਰਹਿੰਦੇ ਨੇ। ਔਰ ਇਹਨਾਂ ਦੀ ਬਹੁਤ ਫੈਨ ਫੋਲੋਇੰਗ ਆ ਉੱਥੇ, ਬਹੁਤ ਲੋਕ ਪਿਆਰ ਕਰਦੇ ਨੇ। ਬਾਕੀ ਜਿੰਨੇ ਵੀ ਪੰਜਾਬੀ ਭਰਾ ਨੇ ਸਾਡੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਬਹੁਤ ਸਾਰੇ ਜਿੰਨੇ ਵੀ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਇਹ ਪ੍ਰੋਗਰਾਮ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਅੰਜਮ ਜੀ ਦੇ ਨਾਲ ਗੱਲ ਹੁੰਦੀ ਸੀ ਤੇ ਮੈਨੂੰ ਬਹੁਤ ਚਾਅ ਚੜਿਆ ਜਿਸ ਦਿਨ ਮੈਨੂੰ ਪਤਾ ਲੱਗਿਆ ਕਿ ਮੈਂ ਲਾਹੌਰ ਦੀ ਧਰਤੀ ਤੇ ਆ ਰਿਹਾ। ਔਰ ਸਭ ਤੋਂ ਵੱਡਾ ਚਾਅ ਨਨਕਾਣਾ ਸਾਹਿਬ ਦੇ ਦਰਸ਼ਨ ਕਰਨੇ ਆ, ਉਹ ਦਿਲ ਦੇ ਵਿੱਚ ਹਮੇਸ਼ਾ ਤਮੰਨਾ ਰਹੀ ਹੈ, ਉਹ ਵੀ ਅੱਜ ਪੂਰੀ ਹੋ ਜਾਣੀ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਖੁਦਾ ਅੱਗੇ ਇਹੀ ਅਰਦਾਸ ਕਰਦਾ, ਇਹੀ ਦੁਆ ਕਰਦਾ ਕਿ ਸਾਡੇ ਮੁਲਕਾਂ ਦੀਆਂ ਦੋਵਾਂ ਦੀਆਂ ਇੱਦਾਂ ਹੀ ਸਾਂਝਾਂ ਬਣੀਆਂ ਰਹਿਣ, ਇੱਦਾਂ ਹੀ ਇੱਕ ਦੂਜੇ ਨੂੰ ਪਿਆਰ ਦੇ ਤੋਹਫੇ ਦਿੰਦੇ ਰਹੀਏ, ਇੱਕ ਦੂਜੇ ਨਾਲ ਮਿਲ ਜੁਲ ਕੇ ਰਹੀਏ ਔਰ ਸਾਡਾ ਜਿਹੜਾ ਪਿਆਰ ਹੈ, ਜਿਹੜੀ ਮੁਹੱਬਤ ਹੈ, ਉਹ ਦੁਨੀਆ ਦੇ ਨਕਸ਼ੇ ਦੇ ਉੱਤੇ ਮਿਸਾਲ ਬਣ ਕੇ ਉੱਭਰੇ। ਸੋ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਹਾਂਜੀ, ਸੋ ਜੀ ਮੈਂ ਇੱਕ ਪ੍ਰੀਤ ਮਹਿੰਦਰ ਤਿਵਾੜੀ ਦਾ ਲਿਖਿਆ ਹੋਇਆ ਗੀਤ ਹੈ, ਮਾਨਕ ਸਾਹਿਬ ਦਾ ਗਾਇਆ ਹੋਇਆ ਚਾਦਰ, ਧੀਆਂ ਦਾ ਗੀਤ ਹੈ। ਬਾਬਲ ਦੇ ਵਿਹੜੇ ਵਿੱਚ ਪਲ ਕੇ ਮਟਿਆਰ ਹੋਈ ਧੀ ਦੇ ਜਜ਼ਬਾਤਾਂ ਦੀ ਗੱਲ ਚਾਦਰ ਦੇ ਰੂਪ ਵਿੱਚ ਕਰਨ ਲੱਗਾ। ਜਿਹੜੇ ਧੀਆਂ ਭੈਣਾਂ ਵਾਲੇ ਆ ਉਹ ਜ਼ਰੂਰ ਇਸ ਨੂੰ ਇੰਜੋਏ ਕਰਨਗੇ। ਬੂਰ ਪਿਆ ਅੰਬੀਆਂ ਨੂੰ ਮਾਏ, ਵਿੱਚ ਖੇਤੀ ਕਣਕਾਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁਕਲ ਵਿੱਚ ਰੱਖੀਆਂ। ਗਿਣਵੇਂ ਦੇ ਸਾਂਝਾਂ ਵੇ ਬਾਬਲ ਅਸੀਂ ਸਿਦਕਾਂ ਨਾਲ ਨਿਭਾਈਆਂ, ਕੂੰਜਾਂ ਵਾਂਗ ਪਰਾਉਣੀਆਂ ਧੀਆਂ ਵੇ ਤੇਰੇ ਵੇੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ, ਧਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ। ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ, ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ। ਮੈਂ ਪਿਓ ਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ, ਮੈਂ ਪਿਓ ਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਮਿਹਰਬਾਨੀ ਜੀ, ਸ਼ੁਕਰੀਆ, ਥੈਂਕ ਯੂ। ਮਾਣਯੋਗ ਕਰਮਜੀਤ ਅਨਮੋਲ ਜੀ ਹੋਰਾਂ ਦੇ ਜਜ਼ਬੇ, ਅਹਿਸਾਸ, ਸਾਂਝਾ ਦਾ ਸੁਨੇਹਾ ਸਾਨੂੰ ਬਹੁਤ ਵਧੀਆ ਲੱਗਾ, ਦਿਲ ਖੁਸ਼ ਹੋਇਆ।
ਇਹ ਸ਼ਾਲਾ, ਇਹ ਸਾਂਝਾਂ, ਇਹ ਮੁਹੱਬਤਾਂ ਆਬਾਦ ਰਹਿਣ। ਇਹ ਲਾਹੌਰ, ਅੰਮ੍ਰਿਤਸਰ ਜਾਂ ਇਹ ਚੜ੍ਹਦਾ ਵਾਹਗਾ ਅਟਾਰੀ ਇੱਕ ਪਤਾ ਕਰ ਰੋਕ ਤੇ ਬਹਿ ਜਾਣ, ਉਹ ਜ਼ਰੂਰੀ ਹੈ। ਇਹ ਸਾਂਝਾਂ ਆਬਾਦ ਰਹਿਣ। ਗੱਲ ਨਿੱਕੀ ਹੈ, ਨਿੱਕੀ ਜੀ ਇੰਨੀ ਹੈ ਕਿ ਇਹ ਜਿਸਲੇ ਵੇਖਨੇ ਅਸੀਂ ਉੱਚ ਕੋਟੀ ਦੇ ਕਲਾਕਾਰ ਲਾਹੌਰ 'ਚ ਆ ਕੇ ਆਪਣੇ ਜਜ਼ਬਿਆਂ ਦਾ ਇਜ਼ਹਾਰ ਕਰਦੇ ਨੇ, ਇੰਜ ਹੀ ਸਿੱਖ ਸਾਡੇ ਦਿਲਾਂ ਦੇ ਵਿੱਚ ਵੀ ਹੈ। ਸ਼ਾਲਾ ਇੰਜ ਹੀ ਸਾਨੂੰ ਵੀ ਸਾਰਿਆਂ ਨੂੰ ਉੱਧਰ ਜਾ ਕੇ ਆਪਣੇ ਜਜ਼ਬਿਆਂ ਦਾ, ਆਪਣੀਆਂ ਦਿਲ ਦੀਆਂ ਗੱਲਾਂ ਕਰਨ ਦਾ ਮੌਕਾ ਮਿਲੇ। ਸੋ ਹੁਣ ਦੋਸਤੋ, ਇਹ ਜਿਸ ਤਰ੍ਹਾਂ ਇਹ ਜੇ ਤੁਸੀਂ ਪੈਕ ਹੋ ਕੇ ਖੜੇ ਹੋ, ਬੰਦਾ ਬਹਿ ਕੇ ਪੈਕ ਹੋ ਜਾਂਦਾ, ਪਰ ਨਹੀਂ, ਖੜੇ ਖੜੇ ਤੁਸੀਂ ਹੁਣ ਕਿਸ ਤਰ੍ਹਾਂ ਕਰੀਏ। ਮੈਨੂੰ ਲੱਗਦਾ ਕਿ ਅਸੀਂ ਹਾਲ ਜਰਾ ਸਾਡਾ ਹੋਰ ਵੱਡਾ ਹੁੰਦਾ ਤੇ ਜਰਾ ਵਧੀਆ ਗੱਲ ਸੀ। ਤੇ ਆਓ ਪਰਲੀਆਂ ਪੌੜੀਆਂ ਵੀ ਖਾਲੀ, ਜੇ ਤੁਸੀਂ ਪੌੜੀਆਂ ਵਾਸਤੇ ਆਏ ਹੋ, ਤੁਹਾਡੀ ਮਿਹਰਬਾਨੀ ਉਸ ਪਾਸੇ ਚਲੇ ਜਾਓ। ਉੱਤੇ ਬਹੁਤ ਸਾਰੀਆਂ ਸੀਟਾਂ ਖਾਲੀ ਨੇ, ਸਾਡੇ ਪ੍ਰਾਹੁਣੇ ਉੱਤੇ ਆ ਕੇ ਬਹਿ ਗਏ ਨੇ, ਤੁਸੀਂ ਹਾਂ ਇੰਜ ਬੈਠੇ ਹੋ ਜਿਵੇਂ ਜੋੜਾਂ 'ਚ ਬਹਿੰਦੇ ਨੇ। ਅੱਛਾ, ਆਹ ਦਿਲਾਂ 'ਚ ਵੀ ਬੈਠੇ ਨੇ ਖੜੇ ਖੜੇ। ਅਸੀਂ ਅਗਲੇ ਸੈਸ਼ਨ ਦਾ ਐਲਾਨ ਕਰਨ ਲੱਗੇ ਹਾਂ। ਅਗਲਾ ਸਾਡਾ ਸੈਸ਼ਨ ਫਰੀਦ, ਨਾਨਕ, ਬੁੱਲਾ ਤੇ ਅਜੋਕਾ ਸਮਾਜ। ਬਾਬਾ ਫਰੀਦ, ਬਾਬਾ ਨਾਨਕ ਜੀ, ਬਾਬਾ ਬੁੱਲਾ ਜੀ, ਇਹਨਾਂ ਦਾ ਫਲਸਫਾ, ਇਹਨਾਂ ਦੀ ਫਿਕਰ, ਇਹਨਾਂ ਦੀ ਵਿਚਾਰਧਾਰਾ ਔਰ ਉਹ ਸਾਡੇ ਅੱਜ ਦੇ ਸਮਾਜ ਨਾਲ, ਅੱਜ ਦੀ ਵਸੋਂ ਨਾਲ ਕਿਵੇਂ ਜੁੜਤ ਰੱਖਦੀ ਹੈ, ਕੀ ਰੈਲੇਵੈਂਸੀ ਹੈ ਉਹਨਾਂ ਦਾ ਫਲਸਫਾ, ਸਾਡੇ ਗੁਰਪੁਰਖਾਂ ਦਾ ਫਲਸਫਾ ਜਿਹੜਾ ਉਹ ਅੱਗੇ ਕਿਵੇਂ ਟੁਰਦਾ ਹੋਇਆ ਅੱਜ ਤੱਕ ਆਉਂਦਾ ਹੈ ਔਰ ਅੱਜ ਦਾ ਉਹ ਕੀ ਸਵਾਰਦਾ ਹੈ, ਇਹਦੇ ਉੱਤੇ ਸਾਡੀ ਪੈਨਲ ਡਿਸਕਸ਼ਨ ਹੈ। ਮੈਂ ਸਭ ਦੋਸਤਾਂ ਨੂੰ ਕਹਾਂਗਾ ਕਿ ਆਪਣੀ ਆਪਣੀ ਸੀਟਾਂ 'ਤੇ ਬਹਿ ਜਾਓ ਤੇ ਅਸੀਂ ਆਪਣੇ ਅੱਜ ਦੇ ਸੈਸ਼ਨ ਨੂੰ ਪੰਜਾਬੀ ਦੇ ਇੱਕ ਨੌਜਵਾਨ ਆਰੀ ਸੇਵਕ ਵੇੜਾ ਬੁੱਲੇ ਸ਼ਾਹ ਵੀ ਦੇ ਮੋਰੀ ਨੇ, ਆਰੀ ਨੇ, ਪੰਜਾਬੀ ਦੇ ਸ਼ਾਇਰ ਨੇ, ਉਹਨਾਂ ਇੱਕ ਅਹਿਮਦ ਇਕਬਾਲ ਬਜ਼ਮੀ, ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਅੱਜ ਦੇ ਸੈਸ਼ਨ ਨੂੰ ਮੋਡਰੇਟ ਕਰਨ ਲਈ ਆਉਣ ਤੇ ਆਪਣੇ ਪੈਨਲਿਸਟਾਂ ਦਾ ਤਾਰਫ ਕਰਾਉਣ। ਮੇਰਾ ਖਿਆਲ ਪੈਨਲਿਸਟ ਵੀ ਆ ਜਾਣ ਨਾਲ ਹੀ, ਫਿਰ ਵਾਰੀ ਵਾਰੀ ਤਾਰਫ ਕਰਾ ਦੇਗਾ। ਮੇਰਾ ਖਿਆਲ ਮੇਰਾ ਸਾਡੇ ਪੈਨਲਿਸਟ ਜਿਹੜੇ ਉਹ ਨਸ਼ਿਸਤਾਂ ਤੇ ਬਹਿ ਜਾਣ। ਬੜੇ ਹੀ ਸੋਹਣੇ ਸੂਝਵਾਨ ਨੇ। ਹੈਲੋ, ਪੋਲੀਟੀਕਲ ਪੋਲਿਟਿਕਸ ਦੀ ਵੀ ਪਰਸਨੈਲਿਟੀ ਹੈ, ਅਗਾਂਹ ਵਧੂ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਲੋਕ ਆ ਗਏ ਤੁਸੀਂ ਇਸ ਪੈਨਲ ਦੇ ਵਿੱਚ ਨੇ। ਇਹ ਤਾਰਫ ਅਗਰ ਮੈਂ ਸ਼ੁਰੂ ਕਰ ਦਿਆਂਗਾ ਯਾਰ, ਮੈਂ ਬਿਠਾ ਤੇ ਲਵਾਂਗਾ ਗੱਲ। ਹਾਂ, ਸੋ ਸਾਰੇ ਦੋਸਤਾਂ ਨੂੰ ਵੇਖ ਫਰੀਦਾ ਜੋ ਥੀਆ ਸ਼ੱਕਰ ਹੋਈ ਵੇਸ। ਵੇਖ ਫਰੀਦਾ ਜੋ ਥੀਆ ਸ਼ੱਕਰ ਹੋਈ ਵੇਸ, ਸਾਈ ਬਾਝੋਂ ਆਪਣੇ वेदन कहिए केस। बुलिया रब को ना को आई सो सचारो, ना मैला ना धुंधला ना भगवा ना कच, नानक लालो लाल है सच्चे रता सच। अज ये सच उघेड़ांगे असी, अज इस सच ते गल करांगे। अज दा जिहड़ा साडा पैनल है जिस दे उत्ते साडी गलबात है वो है फरीद, नानक, बुल्ला ते अजोका समाज। अज दा वेला
ਇਸ ਦੇ ਉੱਤੇ ਗੱਲਬਾਤ ਹੈ। ਮੈਂ ਆਪਣੇ ਸਾਥੀਆਂ ਦਾ, ਦੋਸਤਾਂ ਦਾ ਇੱਕ ਤਾਰਫ ਕਰਾ ਕੇ ਤੇ ਫਿਰ ਮੈਂ ਪ੍ਰੋਗਰਾਮ ਨੂੰ ਅੱਗੇ ਤੋਰਨਾ ਜੀ। ਸਾਡੇ ਨਾਲ ਸਭ ਤੋਂ ਪਹਿਲੇ ਬੈਠੇ ਹੋਏ ਨੇ ਕਲਿਆਣ ਸਿੰਘ ਕਲਿਆਣ ਜੀ। ਇਹ ਸਾਰੇ ਦੋਸਤ ਜੀ ਆਇਆਂ ਨੂੰ ਆਖੋ। ਕਲਿਆਣ ਸਿੰਘ ਕਲਿਆਣ ਜੀ ਗਵਰਨਮੈਂਟ ਕਾਲਜ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਦੇ ਪ੍ਰੋਫੈਸਰ ਨੇ ਔਰ ਬਹੁਤ ਕੰਮ ਹੈ ਲਿਟਰੇਚਰ ਦਾ ਇਹਨਾਂ ਤੇ। ਇਸ ਤੋਂ ਬਾਅਦ ਮੇਰੇ ਨਾਲ ਬੈਠੇ ਹੋਏ ਨੇ ਚੌਧਰੀ ਮਨਜ਼ੂਰ ਸਾਹਿਬ। ਚੌਧਰੀ ਮਨਜ਼ੂਰ ਸਾਹਿਬ ਜਿਹੜੇ ਨੇ ਇਹ ਐਕਟਿਵਿਸਟ ਨੇ, ਆਪਦੀ ਤਕਨੀ ਦੇ ਨਾਲ ਇਹ ਚੀਜ਼ਾਂ ਨੂੰ ਦੇਖਦੇ ਨੇ। ਉਸ ਤੋਂ ਬਾਅਦ ਮੇਰੇ ਨਾਲ ਪਾਕਪਤਨ ਤੋਂ ਮਸੂਦ ਖਾਲਿਦ ਜੀ ਬੈਠੇ ਹੋਏ ਨੇ। ਬਾਬਾ ਫਰੀਦ ਜੀ ਤੇ ਕਾਫੀ ਕੰਮ ਹੈ। ਔਰ ਮੇਰੇ ਨਾਲ ਮੇਰੀ ਵੱਡੀ ਭੈਣ ਔਰ ਇਸ ਅਦਾਰੇ ਦੀ ਸਾਬਕਾ ਡੀਜੀ ਡਾਇਰੈਕਟਰ ਜਨਰਲ, ਇਹ ਰੌਣਕਾਂ, ਇਹ ਹਾਲ, ਇਹ ਸਾਰਾ ਮਾਮਲਾ ਇਹਨਾਂ ਦੇ ਹੱਥੋਂ ਬਣਿਆ। ਮੈਡਮ ਡੀਜੀ ਪਲਾਕ ਸਾਬਕਾ ਸੁਗਰਾ ਸਦਫ ਜੀ ਸਾਡੇ ਕੋਲ ਬੈਠੇ ਹੋਏ ਨੇ। ਤੇ ਮੈਂ ਆਪਣੀ ਗੱਲ ਜਿਹੜੀ ਹੈ ਉਹ ਸ਼ੁਰੂ ਕਰਾਂਗਾ ਇਸ ਗੱਲ ਤੋਂ ਕਿ ਬਾਬਾ ਫਰੀਦ ਜੀ ਨੇ ਆਖਿਆ ਸੀ ਕਿ ਜੇ ਤੂੰ ਅਕਲ ਲਤੀਫ ਹੈ ਕਾਲੇ ਲਿਖ ਨਾ ਲੇਖ, ਆਪਣੇ ਗਿਰੇਵਾਂ ਮੇ ਸਰ ਨੀਵਾ ਕਰ ਵੇਖ। ਮੇਰਾ ਸਵਾਲ ਅਸੀਂ ਬਾਬਾ ਫਰੀਦ ਜੀ ਤੋਂ ਹੀ ਚੱਲਾਂਗੇ ਤੇ ਮੈਂ ਮਾਈਕ ਜਿਹੜਾ ਹੈ ਜਾਂ ਸਵਾਲ ਜਿਹੜਾ ਹੈ ਮਸੂਦ ਖਾਲਿਦ ਸਾਹਿਬ ਨੂੰ ਕਹਾਂਗਾ ਕਿ ਉਹ ਆਪਣਾ ਸ਼ੁਰੂ ਕਰਨ। ਕਿ ਬਾਬਾ ਫਰੀਦ ਜੀ ਦਾ ਜਿਹੜਾ ਵੇਲਾ ਹੈ ਉਹ ਮੈਂ ਦੱਸ ਦਿਆਂ ਦੋਸਤਾਂ ਨੂੰ ਕਿ ਬਾਬਾ ਫਰੀਦ ਜੀ ਦਾ ਵੇਲਾ ਗਿਆਸੁਦੀਨ ਬਲਬਨ ਦਾ ਦੌਰ ਹੈ। ਸੋ ਇਹ ਜ਼ਿਹਨ 'ਚ ਰਵੇ ਕਿ ਗਿਆਸੁਦੀਨ ਬਲਬਨ ਦੇ ਦੌਰ ਦੇ ਵਿੱਚ ਬਾਬਾ ਫਰੀਦ ਜੀ ਕੋਠੇਵਾਲ ਮੁਲਤਾਨ 'ਚ ਪੈਦਾ ਹੋਏ ਤੇ ਅਜੋਧਨ ਆਵਸੇ ਜਿਹੜਾ ਅੱਜ ਮੌਜੂਦਾ ਪਾਕ ਪਤਨ ਹੈ, ਉਹ ਪਤਨ ਪਾਕ ਹੋ ਗਿਆ ਉਹਨਾਂ ਦੇ ਜਾਵਨ ਦੇ ਨਾਲ ਤੇ ਅੱਜ ਪਾਕ ਪਤਨ ਹੈ। ਤੇ ਬਾਬਾ ਫਰੀਦ ਜੀ ਦੀ ਜ਼ਿੰਦਗੀ, ਬਾਬਾ ਫਰੀਦ ਜੀ ਦਾ ਫਲਸਫਾ ਔਰ ਬਾਬਾ ਫਰੀਦ ਜੀ ਦੇ ਜਿਹੜੇ ਅਸ਼ਲੋਕ ਔਰ ਬਾਬਾ ਫਰੀਦ ਜੀ ਦਾ ਜਿਹੜਾ ਕਲਾਮ ਸਾਨੂੰ ਮਿਲਿਆ ਤੇ ਕਿੰਜ ਮਿਲਿਆ, ਇਹਦੇ ਉੱਤੇ ਮਸੂਦ ਖਾਲਿਦ ਸਾਹਿਬ ਜ਼ਰਾ ਰੋਸ਼ਨੀ ਚਾਨਣ ਪਾਓ ਜੀ, ਆਪਣੀ ਗੱਲ ਕਰੋ। ਮੈਂ ਪਹਿਲੇ ਤੇ ਸਾਰੇ ਜਿਹੜੇ ਸਾਡੇ ਚੜ੍ਹਦੇ ਪੰਜਾਬ 'ਚ ਆਏ ਹੋਏ ਸੱਜਣ ਨੇ, ਜਿਹੜੇ ਚੜ੍ਹਦੇ ਪੰਜਾਬ 'ਚ ਆਏ ਸਾਰੇ ਮਿੱਤਰ, ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਨੂੰ ਜੀ ਆਇਆਂ ਨੂੰ ਕਹਿਣਾ। ਬਾਬਾ ਫਰੀਦ ਜੀ ਉੱਤੇ ਸਭ ਨਾਲੋਂ ਪਹਿਲੀ ਗੱਲ ਜਿਹੜੀ ਹੈ ਨਾ ਜੀ, ਅਸੀਂ ਬਾਬਾ ਫਰੀਦ ਦੇ ਵਿਚਾਰਾਂ ਨੂੰ ਹੁਣ ਤੱਕ ਜਿਹੜਾ ਜਾਣਿਆ ਹੈ ਜਾਂ ਜਿਹੜਾ ਬਾਬਾ ਫਰੀਦ ਦੇ ਵਿਚਾਰਾਂ ਦੀ ਪਛਾਣ ਕੀਤੀ ਹੈ ਉਹ ਹੈ ਉਹਨਾਂ ਦੇ ਸ਼ਲੋਕਾਂ ਰਾਹੀਂ ਕੀਤੀ। ਉਹਨਾਂ ਦੇ ਸ਼ਲੋਕਾਂ ਨੂੰ ਹੀ ਅੱਜ ਤੱਕ ਇਹ ਇੰਨੀ ਕੁ ਮਾਨਤਾ ਦਿੱਤੀ ਗਈ ਹੈ ਕਿ ਉਹ ਜਦੋਂ ਗ੍ਰੰਥ ਸਾਹਿਬ ਵਿੱਚ ਲਾਏ ਗਏ ਸਾਰੇ ਸਾਰੇ ਸ਼ਲੋਕ ਤੇ ਉਹ ਜ਼ਾਹਿਰ ਇੱਕ ਤੇ ਅਮਰ ਹੋ ਗਿਆ, ਕਿਆਮਤ ਤੱਕ ਉਹਦੇ ਵਿੱਚ ਆ ਗਏ। ਲੇਕਿਨ ਉਹਦੀ ਜਿਹੜੀ ਉਹਨਾਂ ਦੇ ਰਾਹੀਂ, ਇਹ ਸ਼ਲੋਕਾਂ ਦੇ ਰਾਹੀਂ ਹੁਣ ਤੱਕ ਸਾਡੀ ਬਾਬਾ ਫਰੀਦ ਦੀ ਜਿਹੜੀ ਪਛਾਣ ਹੈ ਜਾਂ ਉਹਨਾਂ ਦਾ ਜਿਹੜਾ ਫਲਸਫਾ ਹੈ, ਉਹਨਾਂ ਦੀ ਜਿਹੜੀ ਜਾਣਕਾਰੀ ਹੈ, ਸਾਨੂੰ ਉਹਨਾਂ ਸ਼ਲੋਕਾਂ ਦੀਆਂ ਤਸ਼ਰੀਹਾਂ ਰਾਹੀਂ ਮਿਲਦੀ ਹੈ। ਔਰ ਉਹ ਸ਼ਲੋਕ ਜਿਹੜੇ ਨੇ ਉਹਨਾਂ ਦੀ ਤਸ਼ਰੀਹ ਕੀਤੀ ਹੈ ਬਹੁਤ ਸਾਰੇ ਲੋਕਾਂ ਨੇ। ਮਸਲਨ ਜਿਹਨੇ ਬਾਣੀ ਦੀ ਵਿਆਖਿਆ ਕੀਤੀ ਹੈ, ਉਹਨੇ ਸ਼ਲੋਕਾਂ ਦੀ ਤਸ਼ਰੀਹ ਕੀਤੀ ਹੈ। ਉਹਦੇ ਉੱਤੇ ਇੱਕ ਧਰਮ ਦੀ ਇੱਕ ਛਾਪ ਹੈ। ਅਗਰ ਇੱਕ ਪ੍ਰੋਫੈਸਰ ਕਿਸ਼ਨ ਸਾਹਿਬ ਨੇ ਜਿੰਨਾ ਪਛਾਤਾ ਸੱਚ, ਉਹਨਾਂ ਨੇ ਤਸ਼ਰੀਹ ਕੀਤੀ, ਉਹਨਾਂ ਨੇ ਇੱਕ ਮਾਰਕਸਵਾਦੀ ਲਾਈਨ ਦੇ ਉੱਤੇ ਕੀਤੀ ਹੈ। ਆਸਫ ਖਾਨ ਉਹਨਾਂ ਨੇ ਕੀਤੀ, ਹੋਰ ਬਹੁਤ ਸਾਰੇ ਲੋਕਾਂ ਨੇ ਜਿਹੜੀ ਤਸ਼ਰੀਹ ਕੀਤੀ ਹੈ, ਬਾਬਾ ਫਰੀਦ ਦੀ ਜਿਹੜੀ ਵਿਆਖਿਆ ਕੀਤੀ ਹੈ ਸ਼ਲੋਕਾਂ ਦੀ, ਉਹਨਾਂ ਨੇ ਬਾਹਰੋਂ ਆਪਣੀ ਆਪਣੀ ਸੋਚ ਲੈ ਕੇ ਕੀਤੀ ਹੋਈ ਹੈ। ਜਿਹੜੀ ਬਾਬਾ ਫਰੀਦ ਦੀ ਜਿਹੜੀ ਜਾਣਕਾਰੀ ਹੈ, ਬਾਬਾ ਫਰੀਦ ਦੇ ਸ਼ਲੋਕਾਂ ਤੋਂ ਵੱਖ ਵੀ ਇੱਕ ਐਸੀ ਚੀਜ਼ ਹੈ ਜਿਹਦੇ ਉੱਤੇ ਜਿਹਨੂੰ ਕਿ ਅੱਜ ਤੱਕ ਨਹੀਂ ਪਰਖਿਆ ਗਿਆ, ਜਿਹਦੇ 'ਚੋਂ ਸਾਨੂੰ ਅਜੋਕੇ ਸਮਾਜ ਦਾ, ਅਜੋਕੇ ਲੋਕਾਂ ਦੇ ਵਾਸਤੇ ਇੱਕ ਰਹਿਨੁਮਾਈ ਮਿਲ ਸਕਦੀ ਹੈ, ਅਗਵਾਈ ਮਿਲ ਸਕਦੀ ਹੈ। ਉਹਨੇ ਉਹਨਾਂ ਦੇ ਕੌਲ, ਯਾਨੀ ਕਿ ਸ਼ਲੋਕਾਂ ਨੂੰ ਅਗਰ ਬਾਬਾ ਫਰੀਦ ਨੂੰ ਬਾਬਾ ਫਰੀਦ ਰਾਹੀਂ ਪਛਾਣਿਆ ਜਾਵੇ, ਉਹਨਾਂ ਦੇ ਕੌਲਾਂ ਰਾਹੀਂ ਪਛਾਣਿਆ ਜਾਵੇ, ਇਹ ਪਛਾਣਿਆ ਜਾਵੇ ਵੀ ਉਹਨਾਂ ਨੇ ਆਪਣੀ ਇਹਨਾਂ ਸ਼ਲੋਕਾਂ ਤੋਂ ਇਲਾਵਾ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੀਤਾ ਤੇ ਕੀ ਕਿਹਾ, ਤੇ ਆਪਣੇ ਜਮਾਤਖਾਨੇ ਵਿੱਚ ਕਿਸ ਕਿਸਮ ਦੀਆਂ ਕਿਤਾਬਾਂ ਪੜ੍ਹਾਈਆਂ ਤੇ ਕਿਹੜੀਆਂ ਕਿਤਾਬਾਂ ਉਹਨਾਂ ਆਪ ਪੜ੍ਹੀਆਂ ਤੇ ਉਹਨਾਂ ਦੇ ਅਸ਼ਲੋਕ ਕੀ ਸਨ, ਉਹਨਾਂ ਦੀ ਗੱਲਬਾਤ ਕੀ ਸੀ। ਤੇ ਉਹ ਸਾਨੂੰ ਇਹ ਵੀ ਨਜ਼ਰ ਆਉਂਦਾ ਹੈ ਉਹ ਸੀਰੁਲ ਔਲੀਆ ਦੇ ਵਿੱਚ, ਮਸਲਨ ਮਿਸਾਲ ਤੋਂ ਇੱਕ ਮਿਸਾਲ ਹੈ ਕਿ ਸੀਰੁਲ ਔਲੀਆ ਦੇ ਵਿੱਚ ਲਿਖਿਆ ਹੈ ਕਿ ਜਦੋਂ ਖਾਜਾ ਨਿਜ਼ਾਮੁਦੀਨ ਔਲੀਆ ਨੂੰ ਉਹਨਾਂ ਨੇ ਆਪਣਾ ਖਿਲਾਫਤਨਾਮਾ ਦਿੱਤਾ ਤੇ ਉਹਨਾਂ ਨੇ ਕਿਹਾ ਵੀ ਇਹਨੇ ਇਹ ਕਿਤਾਬਾਂ ਮੇਰੇ ਕੋਲ ਪੜ੍ਹੀਆਂ ਨੇ ਜਿਨ੍ਹਾਂ ਦਾ ਅੱਗੇ ਫੈਜ਼ ਦੇ ਸਕਦਾ ਹੈ। ਉਹਨਾਂ ਕਿਤਾਬਾਂ ਦੇ ਵਿੱਚ ਇੱਕ ਕਿਤਾਬ ਜਿਹੜੀ ਹੈ ਉਹਦਾ ਜ਼ਿਕਰ ਹੈ, ਉਹ ਹੈ ਅਲ ਮੁਬਤਦੀ ਵਲ ਮੁਖਤਦੀ।
ਉਹ ਜਿਹੜੀ ਕਿਤਾਬ ਹੈ ਉਹ ਖਾਲਿਸਤਨ ਅਕਲੀ ਫਲਸਫੇ ਦੇ ਉੱਤੇ ਹੈ, ਉਹ ਖਾਲਿਸਤਨ ਮੁਤਜ਼ਿਲਾ ਉੱਤੇ, ਉਹਨਾਂ ਦੀ ਬਹਿਸ ਉੱਤੇ ਹੈ। ਬਾਬਾ ਫਰੀਦ ਦਾ ਇੱਕ ਕੌਲ ਹੈ ਕਿ ਕਿਸੇ ਇਨਸਾਨ ਤੇ ਅਗਰ ਮੁਸੀਬਤ ਪਵੇ ਤੇ ਉਹਦੇ ਕਾਰਨਾਂ ਵੱਲੇ ਗੌਰ ਕਰੇ, ਉਹਦੇ ਕਾਰਨਾਂ ਨੂੰ ਜਾਣੇ ਕਿ ਉਹਦਾ ਕਾਰਨ ਕੀ ਸੀ। ਬਿਲਕੁਲ ਠੀਕ। ਹੁਣ ਜਿਹੜਾ ਕਿਸੇ ਵੀ ਚੀਜ਼ ਦੇ, ਕਿਸੇ ਵਾਪਰੀ ਦੇ, ਕਿਸੇ ਫਿਨੋਮਨੇ ਦੇ ਕਾਰਨ ਨੂੰ ਜਾਣਨ ਜਿਹੜਾ ਹੈ ਉਹ ਹੀ ਤਾਂ ਸਾਇੰਸ ਹੈ। ਅਸੀਂ ਯਾਨੀ ਕਿ ਇੱਕ ਵਾਰੀ ਮੈਂ ਦੁਬਾਰਾ ਇਹ ਗੱਲ ਕਰਨਾ ਵੀ ਕਿਸੇ ਵੀ ਚੀਜ਼ ਦੇ, ਕਿਸੇ ਵਾਪਰੀ ਦੇ, ਉਹ ਸਮਾਜ ਦੇ ਅੰਦਰ ਕੋਈ ਵਾਪਰੀ ਹੋਵੇ, ਉਹ ਨੇਚਰ ਦੇ ਅੰਦਰ ਕੋਈ ਵਾਪਰੀ ਹੋਵੇ, ਉਹਦੇ ਕਾਰਨ ਨੂੰ ਜਾਣਨ ਦਾ ਨਾਂ ਹੀ ਤਾਂ ਸਾਇੰਸ ਹੈ। ਸਾਇੰਸ ਹੀ ਤੁਹਾਨੂੰ ਇਸ ਕਾਬਲ ਬਣਾਉਂਦੀ ਹੈ ਨਾ ਕਿ ਤੁਸੀਂ ਚੀਜ਼ਾਂ ਦੇ ਕਾਰਨਾਂ ਨੂੰ ਜਾਣੋ, ਨਾ ਕਿ ਕਿਸੇ ਹੋਰ ਪਾਸੇ ਥੰਮ ਦਿਓ। ਯਾਨੀ ਕਿ ਨਾ ਕਿ ਤੁਸੀਂ ਇਹ ਕਰੋ ਵੀ ਕਿਸੇ ਸ਼ੈ ਹੋਰ ਨਾਲ ਮਨਸੂਬ ਮੜ ਦਿਓ ਉਹਨੂੰ ਵੀ ਇਹ ਗੱਲ ਐਨ ਦੀ ਵਜ੍ਹਾ ਨਾਲ ਹੈ। ਇਸ ਵਾਸਤੇ ਅਸੀਂ ਮੇਰਾ ਇੱਕ ਯਾਨੀ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਖਾਸ ਤੌਰ 'ਤੇ ਅੱਜ ਕੱਲ੍ਹ ਨਵੇਂ ਸੂਝਵਾਨਾਂ ਨੂੰ, ਖੋਜਕਾਰਾਂ ਨੂੰ ਇਹ ਮੇਰੀ ਬੇਨਤੀ ਹੈ ਕਿ ਉਹ ਬਾਬਾ ਸਾਹਿਬ ਦੇ ਸ਼ਲੋਕਾਂ ਨੂੰ ਵੀ ਪੜ੍ਹਨ ਔਰ ਉਹ ਕਿਤਾਬਾਂ ਪੜ੍ਹਨ ਜਿਹੜੀਆਂ ਕਿ ਕਿਤਾਬਾਂ ਉਹਨਾਂ ਨੇ ਆਪਣੇ ਜਮਾਤਖਾਨੇ 'ਚ ਪੜ੍ਹਾਈਆਂ ਲੋਕਾਂ ਨੂੰ। ਯਾਨੀ ਕਿ ਉਹ ਕਿਸ ਕਿਸਮ ਦੀ ਜਾਣਕਾਰੀ ਲੋਕਾਂ ਨੂੰ ਦੇਣਾ ਚਾਹੁੰਦੇ ਸਨ, ਉਹ ਕਿਸ ਕਿਸਮ ਦਾ ਸਮਾਜ ਉਸਾਰਨਾ ਚਾਹੁੰਦੇ ਸਨ, ਉਹ ਤੁਹਾਨੂੰ ਲੱਗੇਗਾ ਉਸ ਸਾਰੀ ਦੀ ਸਾਰੀ ਸ਼ਲੋਕਾਂ ਨੂੰ ਵੀ ਪਤਾ ਲੱਗੇਗਾ ਔਰ ਉਹ ਤੁਹਾਨੂੰ ਪਤਾ ਲੱਗੇਗਾ ਉਹਨਾਂ ਦੀਆਂ ਦੂਸਰੀਆਂ ਲਿਖਤਾਂ ਦੇ ਉੱਤੇ ਔਰ ਉਹਨਾਂ ਜਿਹੜੀਆਂ ਉਹਨਾਂ ਦੀ ਜੀਵਨੀਆਂ ਲਿਖੀਆਂ ਨੇ ਉਹਨਾਂ ਦੇ ਵਕਤ ਦੇ। ਅੱਜ ਮੈਂ ਜੀਵਨੀ ਅਗਰ ਲਿਖ ਦੇਵਾਂ ਤਾਂ ਉਹ ਇੰਨੀ ਅਥੈਂਟਿਕ ਨਹੀਂ ਹੈ ਜਿੰਨੀ ਜੀਵਨੀ ਕਿ ਉਹਨਾਂ ਲੋਕਾਂ ਨੇ ਲਿਖੀਆਂ ਨੇ ਜਿਹੜੀਆਂ ਕਿ ਉਹਨਾਂ ਦੇ ਸਾਹਮਣੇ ਬੈਠੇ ਹੋਏ ਸਨ, ਜਿਨ੍ਹਾਂ ਨੇ ਉਹਨਾਂ ਦੇ ਕੋਲ ਜ਼ਿੰਦਗੀ ਗੁਜ਼ਾਰੀ ਸੀ। ਇਸ ਵਾਸਤੇ ਉਹਨਾਂ ਦੀ ਜਿਹੜੀ ਸੋਚ ਹੈ ਉਹਨੂੰ ਸਿਰਫ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਧਰਮ ਨਾਲ ਜਿਹੜਾ ਨਾ ਜੀ ਉਹ ਸਾਡਾ ਜ਼ਿੰਦਗੀ ਹੈ, ਲੇਕਿਨ ਧਰਮ ਤੋਂ ਵੱਖ ਜਿਹੜੀਆਂ ਉਹਨਾਂ ਦੀਆਂ ਦੂਜੀਆਂ ਹੈ ਨੇ, ਯਾਨੀ ਕਿ ਉਹਨਾਂ ਦੀ ਸੋਚਾਂ ਦੀ, ਉਹਨਾਂ ਦੀ ਗੱਲ ਜਿਹੜੀ ਸ਼ਲੋਕਾਂ ਦੀ ਵਿਆਖਿਆ ਵੀ ਹੈ ਉਹ ਉਹਨਾਂ ਕੌਲਾਂ ਦੇ ਜ਼ਰੀਏ ਕੀਤੀ ਜਾਵੇ, ਉਸ ਵਿਚਾਰਧਾਰਾ ਦੇ ਜ਼ਰੀਏ ਕੀਤੀ ਜਾਵੇ ਜਿਹੜੀ ਕੋਈ ਵਿਚਾਰਧਾਰਾ ਲੋਕਾਂ ਨੂੰ ਦੇਣਾ ਚਾਹੁੰਦੇ ਸਨ। ਜੀ ਅਸੀਂ ਇਸ ਗੱਲ ਨੂੰ ਵੀ ਜਾਰੀ ਰੱਖਾਂਗੇ। ਥੋੜਾ ਤਾਰਫ ਸਾਰੇ ਬਾਬਿਆਂ ਦੀ ਗੱਲ ਹੁੰਦੀ ਜਾਏਗੀ ਤੇ ਫਿਰ ਦੁਬਾਰਾ ਅਸੀਂ ਫਿਰ ਇਹਨੂੰ ਸਵਾਲ ਵੀ ਲਾਂਗੇ ਔਰ ਗੱਲ ਵੀ ਕਰਾਂਗੇ, ਸਵਾਲ ਕਰਾਂਗੇ ਵੀ ਜੀ। ਇਸ ਤੋਂ ਬਾਅਦ ਜੀ ਬਾਬਾ ਨਾਨਕ ਜੀ ਦੀ ਅਗਰ ਅਸੀਂ ਗੱਲ ਕਰੀਏ ਤੇ ਬਾਬਾ ਨਾਨਕ ਜੀ ਰਾਏ ਤਲਵੰਡੀ ਜਿਹੜੇ ਅੱਜ ਨਨਕਾਣਾ ਸਾਹਿਬ ਹੈ ਇੱਥੇ ਪੈਦਾ ਹੋਏ ਸਨ ਤੇ ਕਰਤਾਰਪੁਰ ਜਿਹੜੇ ਸਨ ਉਹ ਪੂਰੇ ਹੋਏ ਤੇ ਉੱਥੇ ਹੀ ਆਪਣੇ ਆਖਰੀ ਦਿਹਾੜ ਗੁਜ਼ਾਰੇ। ਨਨਕਾਣਾ ਸਾਹਿਬ ਤੋਂ ਹੀ ਸਾਡੇ ਇੱਧਰ ਦੇ ਹੀ ਪਾਕਿਸਤਾਨੀ ਪੰਜਾਬ ਤੋਂ ਹੀ ਸਾਡੇ ਪ੍ਰੋਫੈਸਰ ਕਲਿਆਣ ਸਿੰਘ ਜੀ ਨੇ। ਮੈਂ ਕਲਿਆਣ ਸਿੰਘ ਜੀ ਨੂੰ ਕਹਾਂਗਾ ਕਿ ਉਹ ਬਾਬਾ ਨਾਨਕ ਜੀ ਨੇ ਕਿਹਾ ਸੀ ਕਿ ਜੀ ਜੋ ਤੋ ਪ੍ਰੇਮ ਖਿਲਨ ਕਾ ਚਾਓ ਸਿਰ ਤਰ ਤਲੀ ਗਲੀ ਮੋਰੀ ਆਓ ਇਤ ਮਾਰਗ ਪੈਰ ਧਰੀਜੇ ਸਿਰ ਦੀਜੇ ਕਾਨ ਨਾ ਕੀਜੇ। ਤੇ ਬਾਬਾ ਨਾਨਕ ਜੀ ਦਾ ਫਲਸਫਾ, ਉਹਨਾਂ ਦੀ ਹਯਾਤੀ ਤੇ ਉਹਨਾਂ ਦਾ ਜੀਵਨੀ ਜਿਹੜੀ ਹੈ ਉਹ ਉਹਨਾਂ ਤੇ ਤੁਸੀਂ ਗੱਲ ਕਰੋ ਕਲਿਆਣ ਸਿੰਘ ਜੀ। ਬਹੁਤ ਧੰਨਵਾਦ। ਮੈਂ ਇੱਕ ਗੱਲ ਦੱਸਦਾ ਜਾਵਾਂ ਖਾਸ ਤੌਰ ਤੇ ਲਹਿੰਦੇ ਪੰਜਾਬ ਨੂੰ ਕਿ ਗੁਰੂ ਨਾਨਕ ਸਾਹਿਬ ਜੀ ਦੀ ਜਿੰਨੀ ਵੀ ਬਾਣੀ ਇਕੱਠੀ ਕੀਤੀ ਹੈ, ਖਾਸ ਤੌਰ ਤੇ ਬਾਬਾ ਫਰੀਦ ਜੀ ਦੀ ਬਾਣੀ ਜਿਸ ਵੇਲੇ ਇਕੱਠੇ ਕਰਨ ਗਏ ਸੀ ਤੇ ਉਸ ਵੇਲੇ ਕਿਸੇ ਇੱਕ ਸੋਰਸ ਤੋਂ ਨਹੀਂ ਲਿਆ ਸੀ, ਵੱਖ-ਵੱਖ ਸੋਰਸਾਂ ਤੋਂ ਉਹ ਬਾਬਾ ਫਰੀਦ ਜੀ ਦੇ ਸ਼ਲੋਕ ਇਕੱਠੇ ਕੀਤੇ ਔਰ ਇਕੱਠੇ ਕਰਨ ਤੋਂ ਇਹ ਨਹੀਂ ਹੈ ਕਿ ਇੱਕ ਹੀ ਬਾਣੀ ਤੱਕ ਰਹੇ ਨੇ। ਫਿਰ ਬਾਬਾ ਫਰੀਦ ਜੀ ਉਸ ਤੋਂ ਬਾਅਦ ਭਗਤ ਕਬੀਰ ਜੀ ਦੇ ਸ਼ਲੋਕਾਂ ਨੂੰ ਤੇ ਉਹਨਾਂ ਦੀ ਹੋਰ ਇਲਾਹੀ ਬਾਣੀ ਨੂੰ, ਇਸ ਤਰ੍ਹਾਂ ਹੀ ਭਗਤ ਨਾਮਦੇਵ ਜੀ ਦੀ ਬਾਣੀ ਨੂੰ, ਭਗਤ ਗੁਰਦਾਸ ਜੀ ਦੀ ਬਾਣੀ ਨੂੰ ਉਹਨਾਂ ਨੇ ਇੱਕ ਕਿਸਮ ਦਾ ਇਕੱਠਾ ਕੀਤਾ। ਉਸ ਅਦਬ ਨੂੰ ਉਸ ਵੇਲੇ ਇਕੱਠਾ ਕਰਨਾ ਬਹੁਤ ਜ਼ਰੂਰੀ ਸੀ। ਸਮੁੱਚੀ ਪੰਜਾਬੀਅਤ ਉਹਨਾਂ ਦੀ ਤੇ ਪੰਜਾਬੀ ਬੋਲੀ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ ਕਿ ਉਹਨਾਂ ਨੇ ਜੇ ਉਹ ਸਾਰਾ ਕੁਝ ਇਕੱਠਾ ਨਾ ਕੀਤਾ ਹੁੰਦਾ, ਹੁਣ ਅਸੀਂ ਕਿਸੇ ਵੀ ਪੰਜਾਬੀਅਤ ਦੇ ਫਲਸਫੇ ਦੇ ਉੱਤੇ ਸ਼ਾਇਦ ਗੱਲ ਹੀ ਨਾ ਕਰ ਸਕਦੇ। ਬਹੁਤ ਅੱਛਾ। ਇਹ ਗੁਰੂ ਨਾਨਕ ਸਾਹਿਬ ਹੀ ਸਨ ਜਿਨ੍ਹਾਂ ਨੇ ਪ੍ਰੇਮ ਪਿਆਰ ਦਾ ਫਲਸਫਾ ਇਕੱਠਾ ਕੀਤਾ। ਇਹ ਨਹੀਂ ਵੇਖਿਆ ਕਿ ਬਾਬਾ ਫਰੀਦ ਜੀ ਮੁਸਲਮਾਨ ਸਨ, ਇਹ ਨਹੀਂ ਵੇਖਿਆ ਕਿ ਭਗਤ ਕਬੀਰ ਜੀ ਹਿੰਦੂ ਸਨ ਜਾਂ ਕਿਸੇ ਹੋਰ ਜਾਤੀ ਦੇ ਸਨ।
ਬਲਕਿ ਸਾਰਾ ਵਸੇਬ, ਸਾਰੀ ਰਹਿਤਲ ਦੇ ਵਿੱਚੋਂ ਇਹ ਫਲਸਫਾ ਇਕੱਠਾ ਕਰਕੇ ਅਜੋਕੇ ਸਮਾਜ ਨੂੰ ਦੇਣ ਦਾ ਮਤਲਬ ਹੀ ਇਹੋ ਹੀ ਸੀ ਕਿ ਇਸ ਇਲਾਹੀ ਫਲਸਫੇ ਦੇ ਉੱਤੇ ਚੱਲਣਾ ਬਹੁਤ ਜ਼ਰੂਰੀ ਹੈ। ਜਿਸ ਵੇਲੇ ਉਹਨਾਂ ਨੇ ਬੇਸ਼ੱਕ ਅਵਤਾਰ ਧਾਰਿਆ ਨਨਕਾਣਾ ਸਾਹਿਬ ਦੇ ਵਿੱਚ, ਪਰ ਕਰਤਾਰਪੁਰ ਦੁਨੀਆ ਦੀ ਉਹ ਪਹਿਲੀ ਪੰਜਾਬੀ ਯੂਨੀਵਰਸਿਟੀ ਹੈ ਜਿੱਥੇ ਜਾ ਕੇ ਉਹਨਾਂ ਨੇ ਉਸ ਇਲਾਹੀ ਬਾਣੀ ਦਾ ਜਿਹੜਾ ਅਮਲੀ ਤੌਰ ਤੇ ਚੱਲਣਾ ਜਿਹੜਾ ਹੈ ਉਹ ਸਿਖਾਇਆ ਹੈ। ਔਰ ਅਮਲੀ ਤੌਰ ਤੇ ਚੱਲਣਾ ਕੀ ਸੀ ਕਿ ਸਾਂਝੀਵਾਲਤਾ ਦੇ ਨਾਲ ਨਾਲ ਬਰਾਬਰਤਾ ਸੀ। ਜਿੱਥੇ ਸਾਂਝੀਵਾਲਤਾ ਹੋਏਗੀ ਉੱਥੇ ਬਰਾਬਰਤਾ ਹੋਏਗੀ। ਅੱਜ ਵੀ ਸਾਡਾ ਸਮਾਜ ਜਿਹੜਾ ਹੈ ਊਚ ਨੀਚ ਦੇ ਉਹਦੇ ਵਿੱਚ ਵੰਡਿਆ ਹੋਇਆ ਹੈ। ਮੈਂ ਸਿਰਫ ਇੱਕ ਗੁਰਬਾਣੀ ਦੀ ਤੁਕ ਦਾ ਦੱਸਦਾ ਜਾਵਾਂ ਕਿ ਗੁਰੂ ਸਾਹਿਬ ਦਾ ਫਰਮਾਨ ਹੈ, ਨੀਚਾਂ ਅੰਦਰ ਨੀਚ ਜਾਤ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆ ਸਿਉ ਕਿਆ ਰੀਸ। ਬਹੁਤ ਅੱਛੇ, ਬਹੁਤ ਜ਼ਬਰਦਸਤ। ਤੇ ਇੱਕ ਚੀਜ਼ ਮੈਂ ਦੁਬਾਰਾ ਦੱਸਾਂ ਦੋਸਤਾਂ ਨੂੰ ਕਿ ਬਾਬਾ ਫਰੀਦ ਜੀ ਦਾ ਜਿਵੇਂ ਕਿ ਵੇਲਾ ਜਿਹੜਾ ਹੈ ਗਿਆਸੁਦੀਨ ਬਲਬਨ ਦਾ ਦੌਰ ਸੀ, ਐਵੇਂ ਮੈਂ ਦੱਸ ਦੇਵਾਂ ਕਿ ਜਿਹੜਾ ਬਾਬਾ ਨਾਨਕ ਜੀ ਦਾ ਜਿਹੜਾ ਵੇਲਾ ਹੈ ਇਹ ਲੋਧੀ ਖਾਨਦਾਨ ਦਾ ਦੌਰ ਹੈ। ਔਰ ਲੋਧੀ ਖਾਨਦਾਨ ਦੇ ਤਿੰਨੇ ਟਨਿਓਰ ਉਹਨਾਂ ਨੇ ਹੰਡਾਏ। ਉਸ ਤੋਂ ਬਾਅਦ ਬਾਬਰ ਬਾਦਸ਼ਾਹ, ਔਰ ਫਿਰ ਬਾਬਰ ਦੇ ਬਾਰੇ ਬਾਬਾ ਨਾਨਕ ਜੀ ਦਾ ਇਹ ਕਹਿਣਾ ਕਿ ਪਾਪ ਦੀ ਜੰਜ ਲੈ ਕੇ ਕਾਬਲੋਂ ਧਾਇਆ। ਇਸ ਦੇ ਉੱਤੇ ਵੀ ਗੱਲ ਕਰਾਂਗੇ ਅਸੀਂ ਕਿ ਪਾਪ ਦੀ ਜੰਜ ਨੂੰ ਬਾਬਾ ਨਾਨਕ ਜੀ ਨੇ ਬਾਬਰ ਔਰ ਪਾਣੀਪਤ ਦੀਆਂ ਲੜਾਈਆਂ ਜਿਹੜੀਆਂ ਹੋ ਰਹੀਆਂ ਨੇ ਇਸ ਤੇ ਵੀ ਗੱਲ ਹੋਏਗੀ। ਮੈਂ ਥੋੜੀ ਜੀ ਝਾਤ ਬਾਬਾ ਬੁੱਲੇ ਸ਼ਾਹ ਹੋਰਾਂ ਦਾ ਜਿਹੜਾ ਵੇਲਾ ਹੈ ਇਹ ਔਰੰਗਜ਼ੇਬ ਆਲਮਗੀਰ ਦਾ ਵੇਲਾ ਹੈ। ਔਰੰਗਜ਼ੇਬ ਆਲਮਗੀਰ ਦਾ ਜਿਹੜਾ ਦੌਰ ਹੈ ਉਹ ਬਾਬਾ ਜੀ ਦਾ ਦੌਰ ਹੈ। ਬਲਕਿ ਜਦੋਂ ਔਰੰਗਜ਼ੇਬ ਮਰਿਆ ਹੈ ਉਸ ਵੇਲੇ ਬਾਬਾ ਜੀ 27 ਵਰਿਆਂ ਦੇ ਸਨ। ਬਾਬਾ ਬੁੱਲੇ ਸ਼ਾਹ ਹੋਰਾਂ ਦਾ ਜਿਹੜਾ ਦੌਰ ਹੈ ਉਹ 1680 ਤੋਂ ਲੈ ਕੇ 1757 ਤੱਕ ਹੈ। ਤੇ ਬਾਬਾ ਬੁੱਲੇ ਸ਼ਾਹ ਹੋਰਾਂ ਦਾ ਜਿਹੜਾ ਜੀਵਨ ਪਾਂਡੋਕੀ 'ਚ ਜੰਮੇ ਔਰ ਕਸੂਰ ਦੇ ਵਿੱਚ ਉਹਨਾਂ ਦਾ ਮਜ਼ਾਰ ਸ਼ਰੀਫ ਹੈ। ਬਾਬਾ ਬੁੱਲੇ ਸ਼ਾਹ ਦਾ ਜਿਹੜਾ ਜੀਵਨ, ਉਹਨਾਂ ਦਾ ਫਲਸਫਾ, ਉਹਨਾਂ ਦੀ ਹਯਾਤੀ ਦੇ ਬਾਰੇ ਮੈਂ ਚੌਧਰੀ ਮਨਜ਼ੂਰ ਸਾਹਿਬ ਨੂੰ ਕਹਾਂਗਾ ਕਿ ਉਹ ਗੱਲ ਕਰਨ ਜੀ। ਬਹੁਤ ਸ਼ੁਕਰੀਆ ਜੀ। ਮੈਂ ਸਭ ਤੋਂ ਪਹਿਲਾਂ ਤੇ ਜਿਹੜੇ ਸਾਡੇ ਚੜ੍ਹਦੇ ਪੰਜਾਬ ਤੋਂ ਪ੍ਰਾਹੁਣੇ ਆਏ ਨੇ ਉਹਨਾਂ ਨੂੰ ਜੀ ਆਇਆਂ ਨੂੰ ਆਖਣਾ। ਕੋਈ ਵੀ ਸ਼ਾਇਰ, ਅਦੀਬ, ਫਲਸਫਾਦਾਨ, ਮੁਇਸ਼ਦਾਨ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਹ ਵੱਡਾ ਫਲਸਫਾਦਾਨ ਹੈ ਜਾਂ ਸ਼ਾਇਰ ਹੈ ਜਾਂ ਅਦੀਬ ਹੈ ਜਾਂ ਮੁਇਸ਼ਦਾਨ ਹੈ ਜਾਂ ਸਾਇੰਸਦਾਨ ਹੈ, ਉਹ ਹੁੰਦਾ ਜਿਹੜਾ ਹਰ ਵੇਲੇ ਦਾ ਹੋਵੇ, ਹਰ ਅਹਿਦ ਦਾ ਹੋਵੇ। ਹੁਣ ਅਸੀਂ ਇਹ ਵੇਖਣਾ ਹੈ ਕਿ ਕਿਆ ਬਾਬਾ ਬੁੱਲੇ ਸ਼ਾਹ ਜਾਂ ਬਾਕੀ ਜਿਹੜੇ ਸਾਡੇ ਸੂਫੀ ਬਜ਼ੁਰਗ ਹੋਏ ਨੇ ਜੀ, ਉਹ ਸਿਰਫ ਆਪਣੇ ਅਹਿਦ ਦੇ ਸਨ ਜਾਂ ਅੱਜ ਦੇ ਅਜੂਕਾ ਸਮਾਜ ਜਿਹੜਾ ਅੱਜ ਦੀ ਅਸੀਂ ਗੱਲ ਕਰਨੇ ਆ ਜੀ ਜੀ ਇਹਦੇ ਵਿੱਚ ਵੀ ਉਹ ਰੈਲੇਵੈਂਟ ਹੈ ਨੇ ਜਾਂ ਨਹੀਂ ਹੈ ਨੇ ਜੀ। ਹੁਣ ਅਗਰ ਅਸੀਂ ਥੋੜਾ ਜਿਹਾ ਗੌਰ ਕਰੀਏ ਤੇ ਮੈਨੂੰ ਯਾਦ ਹੈ ਕਲਿਆਣ ਜੀ ਜਦੋਂ ਕਰੋਨਾ ਆਇਆ ਤੇ ਮੈਂ ਵੇਖ ਰਿਹਾ ਸਾਂ ਤਾਂ ਬਾਬਾ ਫਰੀਦ ਜੀ ਦਾ ਇੱਕ ਸ਼ਲੋਕ ਮੇਰੇ ਸਾਹਮਣੇ ਆਇਆ ਕਿ ਚੜ ਫਰੀਦਾ ਕੋਠੇ ਤੇ ਵੇਖ ਘਰ ਘਰ ਲੱਗੀ ਅੱਗ ਜੀ, ਤੂੰ ਆਖੇ ਮੈਂ ਦੁਖੀ ਹਾਂ, ਇੱਥੇ ਦੁਖੀ ਸਾਰਾ ਜੱਗ। ਉਹ ਜਿਸ ਵੇਲੇ ਮੈਂ ਲੋਕਾਂ ਨੂੰ ਕਿਹਾ ਕਿ ਇਹ ਤੁਸੀਂ ਆਪਣੇ ਘਰਾਂ 'ਚ ਰਹੋ ਔਰ ਵੇਖੋ ਕਿ ਕੀ ਸਾਰੇ ਸਮਾਜ 'ਚ ਹੋ ਰਿਹਾ। ਇਸੇ ਤਰ੍ਹਾਂ ਹੀ ਅੱਜ ਪਹਿਲੇ ਤੇ ਅਸੀਂ ਮੈਂ ਅੱਜ ਦੀ ਗੱਲਬਾਤ ਨੂੰ ਦੋ ਹਿੱਸਿਆਂ 'ਚ ਤਕਸੀਮ ਕਰਨਾ, ਤੁਸੀਂ ਇਜਾਜ਼ਤ ਦਿਓ। ਜੀ ਜੀ, ਹਾਲੇ ਪਹਿਲੇ ਤੇ ਵੇਖੀਏ ਕਿ ਅੱਜ ਦਾ ਸਮਾਜ ਕੀ ਹੈ, ਬਿਲਕੁਲ ਤੇ ਉਹਦੇ 'ਚ ਕੀ ਮਸਲੇ ਕੀ ਨੇ, ਇਸ਼ੂਜ਼ ਕੀ ਨੇ ਜੀ। ਅਸਲ ਜਹਾਲਤ ਹੈ, ਭੁੱਖ ਹੈ, ਅਨਪੜ੍ਹਤਾ ਹੈ, ਮਾਰੋ ਮਾਰ ਹੈ, ਫਿਰਕਾਵਾਰੀਅਤ ਹੈ, ਮਜ਼ਹਬੀ ਲੜਾਈਆਂ ਨੇ। ਇਹ ਸਾਰੇ ਕਿਆ ਬਾਬਾ ਬੁੱਲੇ ਸ਼ਾਹ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਮੈਂ ਉਹਨੂੰ ਦੋ ਹਿੱਸਿਆਂ 'ਚ ਇਸ ਲਈ ਤਕਸੀਮ ਕਰਾਂਗਾ ਕਿ ਇੱਕ ਹਿੱਸਾ ਹੈ ਕਿ ਬਾਬਾ ਬੁੱਲੇ ਸ਼ਾਹ ਨੇ ਇਹ ਸਾਰੇ ਮਸਲੇ ਫਰੇਮ ਕੀਤੇ ਨੇ ਪਹਿਲੋਂ ਤੇ ਫਿਰ ਉਹਨਾਂ ਦਾ ਸੋਲੂਸ਼ਨ ਦਿੱਤਾ ਹੈ। ਸਿਰਫ ਇਹ ਨਹੀਂ ਹੈ ਕਿ ਉਹਨਾਂ ਸਿਰਫ
ਕੋਈ ਇੱਕ ਗੱਲ ਕੀਤੀ ਹੈ, ਫਿਰ ਉਹ ਗੱਲ ਅਧੂਰੀ ਹੋ ਜਾਂਦੀ। ਆਪਣੀਆਂ ਕਾਫੀਆਂ ਰਾਹੀਂ ਉਹ ਇਹ ਸਾਰੀਆਂ ਗੱਲਾਂ ਕਰਦੇ ਨੇ। ਦਰ ਖੁੱਲਾ ਹਸ਼ਰ ਅਜ਼ਾਬ ਦਾ ਜੀ, ਬੁਰਾ ਹਾਲ ਹੋਇਆ ਪੰਜਾਬ ਦਾ। ਤੇ ਜੇ ਅਸੀਂ ਸਿਰਫ ਪੰਜਾਬ ਤੱਕ ਇਹਨੂੰ ਰੱਖ ਲਈਏ ਤੇ ਫਿਰ ਹੋਰ ਗੱਲ ਹੈ। ਤੇ ਜੇ ਪੰਜਾਬ ਨੂੰ ਅਸੀਂ ਸਿੰਬੋਲਾਈਜ਼ ਕਰ ਲਈਏ ਤੇ ਸਾਰੀ ਦੁਨੀਆ ਦੇ ਸਮਾਜ ਨੂੰ ਵੇਖੀਏ, ਪੂਰੀ ਲੋਕਾਈ ਨੂੰ ਵੇਖੀਏ, ਤੇ ਫਿਰ ਤੇ ਹਰ ਥਾਵੇਂ ਦਰ ਖੁੱਲਾ ਹਸ਼ਰ ਅਜ਼ਾਬ ਦਾ। ਇਸੇ ਤਰ੍ਹਾਂ ਹੀ ਜੇ ਅਸੀਂ ਅੱਗੇ ਚੱਲੀਏ, ਮਾਰੋ ਮਾਰ ਦੀ ਗੱਲ ਕਰੀਏ, ਤੇ ਧੀਆਂ ਤੇ ਮਾਵਾਂ ਨੂੰ ਹਰ ਵੇਲੇ ਲੁੱਟਦੀਆਂ ਰਹਿੰਦੀਆਂ ਨੇ। ਪਰ ਜਦੋਂ ਸਮਾਜ ਪੁੱਠਾ ਹੋ ਜਾਏ, ਉਲਟਾ ਹੋ ਜਾਏ, ਤੇ ਜਦ ਆਪਣੀ ਆਪਣੀ ਪੈ ਗਈ, ਧੀ ਮਾਂ ਨੂੰ ਲੁੱਟ ਕੇ ਲੈ ਗਈ। ਨਹੀਂ, ਮਾਂ ਧੀ ਨੂੰ ਲੁੱਟ ਕੇ ਲੈ ਗਈ। ਧੀਆਂ ਤਾਂ ਲੁੱਟਦੀਆਂ ਹੀ ਰਹਿੰਦੀਆਂ ਨੇ ਹਰ ਵੇਲੇ। ਮਾਂ ਧੀ ਨੂੰ, ਜੀ ਸਾਰੀ ਇਹ ਕਦੀ ਨਹੀਂ ਹੋਇਆ ਜੀ ਕਿ ਮਾਂ ਧੀ ਨੂੰ ਲੁੱਟ ਕੇ ਲੈ ਜਾਵੇ। ਫਿਰ ਇਸੇ ਤਰ੍ਹਾਂ ਹੀ ਅਗਰ ਤੁਸੀਂ ਦੇਖੋ, ਕਸੂਰ ਨੂੰ ਅਗਰ ਸਿੰਬਲਾਈਜ਼ ਕਰ ਲਈਏ, ਜੀ ਜੀ, ਚੂੰਕਿ ਇੱਥੇ ਝੂਠ ਹੈ, ਫਰੇਬ ਹੈ, ਨਫ਼ਰਤ ਹੈ, ਮੁਨਾਫਕਤ ਹੈ। ਕਸਰ ਨਾਮ ਕਸੂਰ ਹੈ। ਇੱਥੇ ਮੂੰਹੋਂ ਨਾ ਸਕਨ ਬੋਲ, ਇੱਥੇ ਸੱਚੇ ਗਰਦਨ ਮਾਰੀਏ, ਇੱਥੇ ਝੂਠੇ ਕਰਨ ਕਲੋਲ। ਹੁਣ ਇਸੇ ਤਰ੍ਹਾਂ ਹੀ ਅਗਰ ਤੁਸੀਂ ਅੱਗੇ ਚੱਲੋ, ਇਹ ਮੁੱਲਾ ਮੈਨੂੰ ਮਾਰਦਾ ਹੀ, ਉਹ ਕੱਲ ਵੀ ਮਾਰਦਾ ਸੀ ਤੇ ਅੱਜ ਵੀ ਮਾਰਦਾ ਪਿਆ। ਮੁੱਲਾ ਕਿਸੇ ਮਜ਼ਹਬ ਦਾ ਹੋਵੇ, ਕਿ ਇਹ ਮੁੱਲਾ ਮੈਨੂੰ ਮਾਰਦਾ ਹੀ, ਇਹ ਮੁੱਲਾ ਮੈਨੂੰ ਮਾਰਦਾ ਹੀ। ਜੀ ਜੀ। ਫਿਰ ਮੁਸਲਮਾਨ ਸਿਵਿਆਂ ਤੋਂ ਡਰਦੇ ਤੇ ਹਿੰਦੂ ਡਰਦੇ ਗੌਰ। ਇਹ ਜਿਹੜਾ ਉੱਥੇ ਹੈ, ਕਿਤੇ ਰਾਮਦਾਸ ਕਿਤੇ ਫਤਿਹ ਮੁਹੰਮਦ, ਇਹੋ ਕਦੀਮੀ ਸ਼ੋਰ। ਤੇ ਅਗਲੇ ਮਿਸਰੇ ਦੇ ਵਿੱਚ ਹੱਲ ਵੀ ਦੱਸਦੇ ਨੇ, ਉਹਦੇ ਤੇ ਫਿਰ ਆਵਾਂਗੇ। ਫਿਰ ਜਿਹੜਾ ਅੱਜ ਇਲਮ ਸਾਨੂੰ ਪੜਾਇਆ ਜਾ ਰਿਹਾ, ਇਹਦੇ ਤੋਂ ਹੋਕਾ ਦੇ ਕੇ ਕਹਿੰਦੇ ਨੇ ਕਿ ਇਲਮੋ ਬਸ ਕਰੀਓ ਯਾਰ, ਇਲਮੋ ਬਸ ਕਰੀਓ ਯਾਰ। ਫਿਰ ਕੀ ਜਾਣਾ ਮੈਂ ਕੌਣ ਬੋਲਿਆ, ਕੀ ਜਾਣਾ ਮੈਂ ਕੌਣ, ਆਪਣੀ ਪਛਾਣ ਦੀ ਗੱਲ ਕਰਦੇ ਨੇ। ਤੇ ਫਿਰ ਅੱਗੇ ਆ ਕੇ ਮੈਂ ਬੇਕੈਦ ਤੇ ਮੈਂ ਬੇਕੈਦ। ਹੁਣ ਇਹ ਇੱਕ ਤਰ੍ਹਾਂ ਉਹਨਾਂ ਸਾਰੇ ਮਸਲੇ, ਇਸ਼ੂਜ਼ ਫਰੇਮ ਕਰ ਦਿੱਤੇ ਨੇ ਬਾਬਾ ਬੁੱਲੇ ਸ਼ਾਹ। ਹੁਣ ਇੱਥੇ ਰੁਕੇ ਨਹੀਂ ਹੈ। ਬਾਬਾ ਬੁੱਲੇ ਸ਼ਾਹ ਉਹਨਾਂ ਸੂਝਵਾਨਾਂ ਚੋਂ ਹੈ ਜਿਨ੍ਹਾਂ ਦੇ ਬਾਰੇ ਚ ਮੀਆਂ ਮੁਹੰਮਦ ਬਖਸ਼ ਨੇ ਕਿਹਾ ਸੀ ਕਿ ਬੁੱਲੇ ਸ਼ਾਹ ਦੀ ਕਾਫੀ ਸੁਣ ਕੇ ਟੁੱਟਦਾ ਕੁਫਰ ਅੰਦਰ ਦਾ। ਬਈ ਵਾਹ। ਤੇ ਉਹ ਫਿਰ ਕਿਵੇਂ ਤੋੜਦੇ ਨੇ, ਕਿਵੇਂ ਸਮਾਜ ਦੇ ਸਾਹਮਣੇ ਸੀਨਾ ਤਾਣ ਕੇ ਖਲੇ ਹੋ ਗਏ ਸਨ, ਸੀਨਾ ਢਾ ਕੇ ਖਲੇ ਹੋ ਗਏ ਸਨ। ਤੇ ਕੀ ਕੁਝ ਨਹੀਂ ਹੋਇਆ ਉਹਨਾਂ ਨਾਲ, ਸਾਰਾ ਕੁਝ ਹੀ ਹੋਇਆ। ਜ਼ਿੰਦਗੀ 'ਚ ਜੋ ਕੁਝ ਹੋਇਆ, ਸਾਰੀਆਂ ਰਸਮਾਂ ਰਿਵਾਜਾਂ, ਸਾਰੀਆਂ ਰੀਤਾਂ ਤੋੜ ਦਿੱਤੀਆਂ। ਤੇ ਕੰਜਰੀ ਬਣਿਆ ਮੇਰੀ ਜ਼ਾਤ ਨਹੀਂ ਘਟਦੀ, ਤੇ ਮੈਨੂੰ ਨੱਚ ਨੱਚ ਯਾਰ ਮਨਾਵਣ ਦੇ। ਤੇ ਉਹ ਸਾਰਾ ਕੁਝ ਤੋੜ ਭੰਨ ਦਿੱਤਾ ਜਿਹੜਾ ਉਸ ਵੇਲੇ ਸਮਾਜ ਦੀਆਂ ਜਿਹੜੀਆਂ ਰੁਕਾਵਟਾਂ ਸਨ, ਰਸਮਾਂ ਸਨ, ਰੀਤਾਂ ਸਨ, ਜਿਹੜੀਆਂ ਸਮਾਜ ਨੂੰ ਅੱਗੇ ਵਧਣ ਤੋਂ ਰੋਕ ਰਹੀਆਂ ਸਨ, ਉਹ ਸਾਰੀਆਂ ਤੋੜ ਭੰਨ ਦਿੱਤੀਆਂ ਬਾਬਾ ਬੁੱਲੇ ਸ਼ਾਹ ਨੇ। ਤੇ ਫਿਰ ਨਤੀਜਾ ਕੀ ਨਿਕਲਿਆ ਕਿ ਕੋਈ ਜਨਾਜ਼ਾ ਪੜ੍ਹਾਉਣ ਵੀ ਨਹੀਂ ਆ ਰਿਹਾ, ਕੋਈ ਮਈਅਤ ਚੁੱਕਣ ਵੀ ਨਹੀਂ ਆ ਰਿਹਾ। ਕਿੰਨੇ ਕੁ ਦੁਨੀਆ 'ਚ ਲੋਕ ਹੋਣਗੇ ਜਿਨ੍ਹਾਂ ਦੀਆਂ ਮਈਅਤਾਂ ਨਾਲ ਵੀ ਵੈਰ ਰੱਖਿਆ ਗਿਆ। ਉਹ ਬੜੇ ਥੋੜੇ ਲੋਕ ਸਨ ਤਾਰੀਖ 'ਚ, ਤੇ ਬਾਬਾ ਬੁੱਲੇ ਸ਼ਾਹ ਉਹਨਾਂ 'ਚੋਂ ਇੱਕ ਸੀ। ਤੇ ਹੁਣ ਇਹਨਾਂ ਦਾ ਹੱਲ ਕਿਵੇਂ ਹੈ, ਇਹਦੇ ਤੇ ਜਦੋਂ ਤੁਸੀਂ ਇਜਾਜ਼ਤ ਦਿਓਗੇ ਦੁਬਾਰਾ ਇਸ ਤੇ ਫਿਰ ਅਸੀਂ ਆਨੇ ਆ ਜੀ। ਫਰੀਦਾ ਖਾਕ ਨਾ ਨਿੰਦੀਏ ਖਾਕੋ ਜੇੜ ਨਾ ਕੋ, ਜਿਉਂਦਿਆਂ ਪੈਰਾਂ ਤਲੇ ਮਰਿਆਂ ਉੱਪਰ ਹੋ। ਤੇ ਬਾਬਾ ਨਾਨਕ ਜੀ ਨੇ ਕਿਹਾ ਸੀ ਕਿ ਹੂੰ ਡਾਡੀ ਵਿਕਾਰ ਕਾਰੇ ਲਾਇਆ, ਤੇ ਬੁੱਲੇ ਸ਼ਾਹ ਨੇ ਕਿਹਾ ਸੀ ਕਿ ਉਲਟੇ ਹੋਰ ਜ਼ਮਾਨੇ ਆਏ ਤਾਂ ਮੈਂ ਭੇਦ ਸਜਨ ਤੇ ਪਾਏ। ਤੇ ਉਲਟੇ ਜ਼ਮਾਨੇ ਕੀ ਨੇ ਔਰ ਗੱਲਾਂ ਕੀ ਨੇ ਜੀ। ਮੈਂ ਮੈਮ ਸੁਗਰਾ ਸਦਵ ਜੀ ਨੂੰ ਕਹਾਂਗਾ ਕਿ ਜੀ ਉਹ ਵੀ ਗੱਲ ਕਰਨ ਔਰ ਤਿੰਨਾਂ ਬਾਬਿਆਂ ਤੇ, ਕਿਉਂਕਿ ਸਾਡਾ ਜਿਹੜਾ ਪੰਜਾਬ ਹੈ ਛੇਤੀ ਕੀਤੇ ਕਿਸੇ ਨੂੰ ਬਾਬਾ ਤਸਲੀਮ ਨਹੀਂ ਕਰਦਾ, ਤੇ ਜਿਹਨੂੰ ਕਰ ਲਵੇ ਫਿਰ ਉਹ ਬਾਬਾ ਕੋ ਡਾਡਾ ਬਾਬਾ ਹੀ ਹੁੰਦਾ। ਤੇ ਤਿੰਨ ਬਾਬੇ ਨੇ ਜਿਹੜੇ, ਬਾਬਾ ਬੁੱਲੇ ਸ਼ਾਹ, ਬਾਬਾ ਨਾਨਕ ਜੀ ਔਰ ਬਾਬਾ ਫਰੀਦ ਜੀ। ਤੇ ਤੁਸੀਂ ਤਿੰਨਾਂ ਤੇ ਝਾਤ ਪਾਓ ਜੀ। ਬਹੁਤ ਸ਼ੁਕਰੀਆ, ਬੜੀ ਮੁਹੱਬਤ। ਸਭ ਤੋਂ ਪਹਿਲਾਂ ਤੇ ਅਹਿਮਦ ਰਜ਼ਾ ਬੱਟੂ ਲਈ ਬੜੀਆਂ ਦੁਆਵਾਂ ਕਿ ਜਿਨੇ ਇਤਨੇ ਪੰਜਾਬੀ ਇਕੱਠੇ ਕੀਤੇ ਨੇ ਔਰ ਐਡੀ ਰੌਣਕ ਲਾਈ ਹੈ। ਜ਼ੋਰਦਾਰ ਤਾੜੀਆਂ ਜੀ ਅਹਿਮਦ ਰਜ਼ਾ ਬੱਟੂ ਜੀ ਲਈ ਔਰ ਭਾਈ ਨਾਸਰ ਢਿੱਲੋਂ ਜੀ ਲਈ। ਜੀ ਬਜ਼ਮੀ ਸਾਹਿਬ, ਜਿਹੜਾ ਤੁਹਾਡਾ ਪਲੀਜ਼ ਜੀ ਸਵਾਲ ਜਿਹੜਾ ਤੁਹਾਡਾ ਅੱਜ ਦਾ ਹੈ, ਜਿਹੜਾ ਮੌਜੂ ਹੈ ਜੀ ਜੀ ਜੀ, ਮੇਰੇ ਖਿਆਲ ਹੈ ਕਿ ਉਹਦੇ ਤੇ ਥੋੜੀ ਜਿਹੀ ਅਸੀਂ ਗੱਲ ਕਰੀਏ। ਜੀ ਜੀ, ਹੁਣ ਤਾਰਫ ਤੋਂ ਬਾਅਦ ਗੱਲ ਹੀ ਹੈ। ਚੌਧਰੀ ਸਾਹਿਬ ਨੇ ਬੜੀ ਸੋਹਣੀ ਗੱਲ ਕੀਤੀ, ਸਭ ਨੇ। ਮੇਰੇ ਖਿਆਲ ਹੈ ਕਿ ਅਸੀਂ ਹਾਜ਼ਰੀ ਲਾਣ ਆਏ ਹਾਂ, ਕਿਉਂਕਿ ਐਡੇ ਵੱਡੇ ਬਾਬੇ ਨੇ। ਇਹ ਤੇ 45 ਮਿੰਟ 'ਚ ਵੀ ਉਹਨਾਂ ਦੀ ਗੱਲ ਨਹੀਂ ਹੋ ਸਕਦੀ, ਤੇ 5-10 ਮਿੰਟ 'ਚ ਉਹਨਾਂ ਦੇ ਫਲਸਫੇ ਤੇ, ਉਹਨਾਂ ਦੇ ਮੈਸੇਜ ਤੇ ਔਰ ਹਾਲਾਤ ਤੇ ਗੱਲ ਕਰਨਾ ਤੇ ਬੜਾ ਔਖਾ ਹੈ। ਤੇ ਇਹ ਹਾਜ਼ਰੀ ਹੈ ਨਿੱਕੀ ਨਿੱਕੀ।
ਤੇ ਪਹਿਲੀ ਗੱਲ ਤੇ ਇਹ ਹੈ ਕਿ ਜਿਹੜੀ ਅਸੀਂ ਅੱਜ ਗੱਲ ਕਰ ਰਹੇ ਹਾਂ ਕਿ ਇਹ ਵੱਡੇ ਵੱਡੇ ਜਿਹੜੇ ਸਾਡੇ 3 ਬਾਬੇ ਨੇ ਔਰ ਅਜੋਕਾ ਸਮਾਜ, ਕਿ ਪੰਜਾਬ ਦੀ ਇੱਕ ਐਸੀ ਧਰਤੀ ਹੈ ਕਿ ਜਿਹੜੀ ਸੂਫੀਆਂ ਦੀ ਧਰਤੀ ਹੈ ਜੀ। ਅਗਰ ਇੱਥੇ ਇਸਲਾਮ ਦੀ ਅਸੀਂ ਗੱਲ ਕਰਨੇ, ਉਹ ਵੀ ਸੂਫੀਆਂ ਕਾਰਨ ਆਇਆ, ਲੇਕਿਨ ਅੱਜ ਦਾ ਜਿਹੜਾ ਪੰਜਾਬ ਹੈ, ਜਿਹੜਾ ਸੂਫੀਆਂ ਦੀ ਤਾਲੀਮਾਤ ਔਰ ਦਾਨਿਸ਼ ਦੀ ਵਜ੍ਹਾ ਤੋਂ ਵਜੂਦ 'ਚ ਆਉਂਦਾ ਹੈ, ਉਹਨਾਂ ਦੀਆਂ ਕਦਰਾਂ ਨੂੰ ਲੈ ਕੇ ਟੁਰਦਾ, ਉਹ ਮੌਲਵੀਆਂ ਦੇ ਭਾਅ ਪਿਆ ਹੋਇਆ ਹੈ ਔਰ ਉਹ ਸੋਚ ਦੇ ਭਾਅ ਪਿਆ ਹੈ। ਜਿਹੜੀ ਸੋਚ ਜਿਹੜੀ ਹੈ ਉਹ ਅੱਗੇ ਟੁਰਨ ਵਾਲੀ ਨਹੀਂ ਹੈ, ਜਿਹੜੀ ਸੋਚ ਤਰੱਕੀ ਵਾਲੀ ਨਹੀਂ, ਇਨਸਾਨੀਅਤ ਵਾਲੀ ਨਹੀਂ, ਰਵਾਦਾਰੀ ਵਾਲੀ ਨਹੀਂ, ਮੁਹੱਬਤ ਵਾਲੀ ਨਹੀਂ, ਜੋੜਨ ਵਾਲੀ ਨਹੀਂ। ਔਰ ਉਹਨਾਂ ਨੂੰ ਆਪ ਵੀ ਪਤਾ ਨਹੀਂ ਕਿ ਅਸੀਂ ਕੀ ਗੱਲ ਕਰ ਰਹੇ ਹਾਂ, ਸਾਡਾ ਮਜ਼ਹਬ ਕੀ ਹੈ, ਸਾਡਾ ਫਲਸਫਾ ਕੀ ਹੈ, ਮੈਸੇਜ ਕੀ ਹੈ। ਹੁਣ ਤੁਸੀਂ ਦੇਖੋ, ਅਸੀਂ ਬਾਬਿਆਂ ਦੀ ਜਦੋਂ ਗੱਲ ਕਰਨੇ ਆ ਤੇ ਬਾਬਿਆਂ ਨੇ ਹਮੇਸ਼ਾ ਸਭ ਤੋਂ ਪਹਿਲਾਂ ਧਰਤੀ ਨਾਲ ਮੁਹੱਬਤ ਕੀਤੀ, ਧਰਤੀ ਦੀ ਜ਼ਬਾਨ ਨਾਲ ਮੁਹੱਬਤ ਕੀਤੀ, ਪੰਜਾਬੀ ਜ਼ਬਾਨ ਨਾਲ ਮੁਹੱਬਤ ਕੀਤੀ। ਔਰ ਉਹਦਾ ਉਲਟ ਅਸੀਂ ਦੇਖਨੇ ਆ ਕਿ ਜਦੋਂ ਤੁਸੀਂ ਬਾਬਿਆਂ ਦੀ ਤਾਲੀਮਾਤ ਨੂੰ ਆਪਣੇ ਨਿਸਾਬ 'ਚੋਂ ਕੱਢ ਦਿੱਤਾ, ਉਹਨਾਂ ਨੂੰ ਆਪਣੇ ਘਰਾਂ 'ਚੋਂ ਕੱਢ ਦਿੱਤਾ, ਸਕੂਲਾਂ 'ਚੋਂ ਕਾਲਜਾਂ 'ਚੋਂ ਕੱਢ ਦਿੱਤਾ ਔਰ ਉਹਨਾਂ 'ਤੇ ਫਤਵੇ ਲਾਣੇ ਸ਼ੁਰੂ ਕਰ ਦਿੱਤੇ, ਤੇ ਫਿਰ ਕੀ ਹੋਇਆ ਕਿ ਤੁਸੀਂ ਧਰਤੀ ਤੋਂ ਦੂਰ ਹੋ ਗਏ, ਤੁਹਾਡੇ ਦਰਿਆ ਸੁੱਕ ਗਏ, ਤੁਹਾਡੀ ਬੋਲੀ, ਤੁਹਾਡਾ ਕਲਚਰ, ਤੁਹਾਡੀ ਪਹਿਚਾਨ ਤੁਹਾਨੂੰ ਡੰਗਰਾਂ ਔਰ ਮੁਲਕ 'ਚ ਸਮਝਿਆ ਗਿਆ ਔਰ ਤੁਹਾਡੀ ਰਾਏ ਦੀ ਕੋਈ ਕਦਰ ਨਹੀਂ। ਸਿਆਸਤਦਾਨ ਤੁਹਾਡੇ ਕੋਲ ਵੋਟ ਲੈਂਦਾ, ਜਾ ਕੇ ਤੁਹਾਡੀ ਗੱਲ ਨਹੀਂ ਕਰਦਾ ਔਰ ਗੱਲ ਉਹ ਕੋਈ ਹੋਰ ਕਰਦਾ, ਪੰਜਾਬ ਦੀ ਗੱਲ ਨਹੀਂ ਕਰਦਾ। ਪੰਜਾਬ ਅਗਰ ਅਸੀਂ ਦੇਖਦੇ ਹਾਂ ਤਾਂ ਸਭ ਤੋਂ ਜ਼ਿਆਦਾ ਉਹਦਾ ਇਸਤਿਹਸਾਲ ਇਸੇ ਲਈ ਹੋ ਰਿਹਾ ਹੈ ਕਿ ਪੰਜਾਬ ਆਪਣੀਆਂ ਕਦਰਾਂ ਤੋਂ ਦੂਰ ਹੋ ਗਿਆ, ਪੰਜਾਬ ਆਪਣੀ ਪਹਿਚਾਨ ਤੋਂ ਦੂਰ ਹੋ ਗਿਆ, ਪੰਜਾਬ ਆਪਣੀਆਂ ਸੂਫੀਆਂ ਤੋਂ ਦੂਰ ਹੋ ਗਿਆ ਔਰ ਜਿਹਦੀ ਵਜ੍ਹਾ ਤੋਂ ਪੰਜਾਬ ਨੂੰ ਨਫ਼ਰਤ ਦਾ ਸਾਹਮਣਾ ਪਾਕਿਸਤਾਨ ਦੇ ਅੰਦਰ ਵੀ ਹੈ ਔਰ ਬਾਹਰ ਵੀ ਹੈ। ਕਿਉਂਕਿ ਜਦੋਂ ਵੀ ਗੱਲ ਕੀਤੀ ਜਾਂਦੀ ਹੈ, ਇਹ ਗੱਲ ਕੀਤੀ ਜਾਂਦੀ ਹੈ ਪੰਜਾਬ ਨੇ ਇਹ ਕਰਤਾ, ਪੰਜਾਬ ਨੇ ਇਹ ਕਰਤਾ। ਪੰਜਾਬ ਦੇ ਵੋਟਾਂ ਨੂੰ ਜਾਂ ਪੰਜਾਬ ਦੀ ਫੌਜ ਨੂੰ ਜਾਂ ਬਿਊਰੋਕ੍ਰੇਸੀ ਨੂੰ ਗਿਣ ਕੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਨੇ ਕਿਸੇ ਨਾਲ ਕੋਈ ਜ਼ਿਆਦਤੀ ਕੀਤੀ ਹੈ। ਅਸੀਂ 4-4 ਨੌਕਰੀਆਂ ਕਰਕੇ ਕੰਮ ਕਰੀਏ ਤੇ ਕੋਈ ਲੋਕ ਕੁਝ ਵੀ ਨਾ ਕਰਨ, ਤੁਸੀਂ ਉਹਨਾਂ ਨੂੰ ਸਾਰਾ ਕ੍ਰੈਡਿਟ ਦੇ ਦਿਓ, ਇਹ ਗੱਲ ਚੰਗੀ ਨਹੀਂ। ਬਹਿਰਹਾਲ ਇਹ ਜਿਹੜੀ ਇੱਕ ਮੁਨਾਫਕ ਮੁਆਸ਼ਰਾ, ਅਸੀਂ ਸੂਫੀਆਂ ਤੋਂ ਦੂਰ ਹੋ ਕੇ ਆਪਣੇ ਪੰਜਾਬ ਨੂੰ ਇੱਕ ਮੁਨਾਫਕ ਮੁਆਸ਼ਰਾ ਬਣਾ ਲਿਆ ਹੈ ਕਿ ਜਿਹੜਾ ਪ੍ਰੀਟੈਂਡ ਕਰਦੇ ਨੇ ਲੋਕ ਕਿ ਅਸੀਂ ਨੇਕ ਹਾਂ ਲੇਕਿਨ ਨੇਕੀ ਕਰਦੇ ਨਹੀਂ। ਯਾਨੀ ਅਸੀਂ ਸੂਫੀਆਂ ਦੀ ਜਦੋਂ ਗੱਲ ਕਰਨੇ ਆ ਤੇ ਉਹਨਾਂ ਦੇ ਕੀ ਮਨਸ਼ੂਰ ਨੇ ਸਭ ਤੋਂ ਵੱਡੇ, ਉੱਠ ਫਰੀਦਾ ਸੁੱਤਿਆ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ। ਹੁਣ ਮਸੀਤ ਇੱਕ ਜਗ੍ਹਾ ਦਾ ਨਾਂ ਨਹੀਂ, ਮਸੀਤ ਤੇ ਕੁੱਲ ਆਲਮ ਹੈ, ਮਸੀਤ ਪੂਰਾ ਮੁਆਸ਼ਰਾ ਹੈ ਜਿਹਨੂੰ ਸਾਫ਼ ਕਰਨਾ ਹੈ। ਇਸੇ ਤਰ੍ਹਾਂ ਹੀ ਗੁਨਾਹ ਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਸੂਫੀ ਤੇ ਉਹ ਲੋਕ ਨੇ ਕਿ ਜਿਹੜੇ ਇਬਾਦਤਾਂ ਤੇ ਇਤਰਾਂਦੇ ਨਹੀਂ, ਫਖਰ ਨਹੀਂ ਕਰਦੇ। ਇੱਥੇ ਤੁਸੀਂ ਦੇਖੋ ਕਿ ਹਰ ਬੰਦੇ ਨੇ ਇੱਕ ਹੁਲੀਆ ਐਸਾ ਬਣਾਇਆ ਹੈ ਔਰ ਜਿਹੜਾ ਦੂਸਰਾ ਬੰਦਾ, ਖਸੂਸਨ ਔਰਤਾਂ ਨੂੰ ਤਾਂ ਕਹਿੰਦੇ ਨੇ ਕਿ ਮਾਰੀ ਜਾਣੇ ਪੈਦਾ ਹੀ ਕਿਉਂ ਹੋਈਆਂ ਨੇ, ਠੀਕ ਹੈ। ਔਰ ਉਹ ਕਿਸੇ ਨੂੰ ਦੇਖਣਾ ਹੀ ਨਹੀਂ ਚਾਹੁੰਦਾ, ਉਹ ਕਹਿੰਦਾ ਹੈ ਕਿ ਮੈਨੂੰ ਜਿਹੜਾ ਪਤਾ ਹੈ, ਮੈਂ ਜਿਸ ਤਰ੍ਹਾਂ ਕੋਈ ਦੀਨਦਾਰ ਹਾਂ, ਮੇਰੇ ਸਿਰਫ ਜ਼ਾਹਰੀ ਹੁਲੀਏ ਦੀ ਵਜ੍ਹਾ ਤੋਂ ਬਾਕੀ ਲੋਕ ਤੇ ਜ਼ਿੰਦਾ ਰਹਿਣ ਦੇ ਕਾਬਿਲ ਵੀ ਨਹੀਂ। ਸੂਫੀ ਇਹ ਗੱਲ ਨਹੀਂ ਕਰਦਾ, ਸੂਫੀ ਕਿਸੇ ਤੋਂ ਨਫ਼ਰਤ ਨਹੀਂ ਕਰਦਾ, ਕਿਸੇ ਨੂੰ ਹੀਣਾ ਨਹੀਂ ਸਮਝਦਾ, ਜ਼ਾਤ ਪਾਤ ਦੀ ਗੱਲ ਨਹੀਂ ਕਰਦਾ ਔਰ ਸਭ ਨੂੰ ਨਾਲ ਲੈ ਕੇ ਟੁਰਨ ਦੀ ਗੱਲ ਕਰਦਾ ਹੈ। ਸਭ ਤੋਂ ਵੱਡਾ ਉਹਦਾ ਮੈਸੇਜ ਖਿਦਮਤ ਖਲਕ ਹੈ ਔਰ ਇਨਸਾਨ ਦਾ ਇਤਰਾਮ ਹੈ। ਅੱਜ ਦੇ ਤੁਸੀਂ ਮੁਆਸ਼ਰੇ 'ਚ ਤੱਕੋ ਕਿ ਕਿਆ ਤੁਹਾਨੂੰ ਸੂਫੀਆਂ ਦਾ ਕੋਈ ਵੀ ਪੈਗਾਮ ਕਿਧਰੇ ਨਜ਼ਰ ਆ ਰਿਹਾ ਹੈ? ਮੈਨੂੰ ਦੱਸੋ ਕਿੱਥੇ ਨਜ਼ਰ ਆ ਰਿਹਾ ਹੈ। ਲੇਕਿਨ ਮੈਂ ਜਦੋਂ ਕਦੇ ਬੜੀ ਮਾਯੂਸ ਹੁੰਦੀ ਹਾਂ, ਮੈਂ ਗੱਲ ਇੱਥੇ ਮੁਕਾਂਗੀ ਬਜ਼ਮੀ ਸਾਹਿਬ, ਕਿ ਕਦੀ ਮੈਂ ਬੜੀ ਮਾਯੂਸ ਹੋ ਜਾਂਦੀ ਹਾਂ। ਚੌਧਰੀ ਸਾਹਿਬ ਨਾਲ ਪਿੱਛੇ ਮੈਂ ਗੱਲ ਕਰ ਰਹੀ ਸੀ ਤੇ ਮੈਂ ਕਹਿੰਦੀ ਹਾਂ ਕਿ ਫਿਰ ਉਸ ਵੇਲੇ ਮੈਨੂੰ ਇਹ ਚੀਜ਼ ਬੜੀ ਤਾਕਤ ਦਿੰਦੀ ਹੈ ਕਿ ਅਸੀਂ ਬੇਸ਼ੱਕ ਬੜਾ ਆਪਣੇ ਉੱਪਰ ਇੱਕ ਬੁਨਿਆਦ ਪ੍ਰਸਤੀ ਨੂੰ ਹਾਵੀ ਕੀਤਾ ਗਿਆ, ਸਾਡੇ ਉੱਪਰ ਸੂਫੀਆਂ ਨੂੰ ਦੂਰ ਕਰਨ ਲਈ ਫਤਵੇ ਲਾਏ ਗਏ, ਲੇਕਿਨ ਇਸ ਦੇ ਬਾਵਜੂਦ ਅੱਜ ਤੱਕ ਕੋਈ ਬੁਨਿਆਦ ਪ੍ਰਸਤ ਇੱਥੇ ਵਜ਼ੀਰ ਆਜ਼ਮ ਨਹੀਂ ਬਣਿਆ, ਕੋਈ ਵਜ਼ੀਰ ਆਲਾ ਨਹੀਂ ਬਣਿਆ। ਜੀ ਪੰਜਾਬ ਦੀ ਧਰਤੀ ਵਿੱਚ ਜਿਹੜੀ ਮੁਹੱਬਤ ਹੈ, ਦਾਨਿਸ਼ ਹੈ ਸੂਫੀਆਂ ਨਾਲ ਔਰ ਇੱਕ ਖੁੱਲੇ ਡੁੱਲੇ ਮਾਹੌਲ ਨਾਲ ਕਿ ਢੋਲ ਵੱਜਦਾ ਹੈ ਤੇ ਸਾਡੇ ਅੰਦਰ ਵੀ ਧਮਾਲ ਪੈਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਅੰਦਰ ਵੀ ਭੰਗੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤੇ ਭਾਵੇਂ ਤੁਸੀਂ ਜਿਤਨੇ ਮਰਜ਼ੀ ਫਤਵੇ ਲਾਓ ਕਿ ਮੌਸੀਕੀ ਹਰਾਮ ਹੈ, ਅਸੀਂ ਹਰਾਮ ਨਹੀਂ ਸਮਝਦੇ, ਕਿਉਂਕਿ ਜਿਹੜੀ ਚੀਜ਼ ਤੁਹਾਨੂੰ ਰੱਬ ਨਾਲ ਜੋੜਦੀ ਹੈ ਉਹ ਹਰਾਮ ਕਿਸ ਤਰ੍ਹਾਂ ਹੋ ਸਕਦੀ ਹੈ। ਤੇ ਇਸ ਲਈ ਮੈਨੂੰ ਲੱਗਦਾ ਹੈ ਕਿ ਸਾਡੇ ਜਿਹੜੇ ਲੋਕਾਂ ਦੇ ਅੰਦਰ ਉਹ ਇੱਕ ਉਹਨਾਂ ਦੀ ਜੀਨਸ 'ਚ ਸ਼ਾਮਲ ਹੈ, ਉਹ ਮੁਹੱਬਤ ਕਲਚਰ ਨਾਲ, ਅਦਬ ਨਾਲ, ਸੂਫੀ ਦਾਨਿਸ਼ ਨਾਲ ਉਹਨੂੰ ਸਾਹਮਣੇ ਲਿਆਉਣ ਦੀ ਲੋੜ ਹੈ ਔਰ ਸੂਫੀਆਂ ਨਾਲ ਆਪਣਾ ਜਿਹੜਾ ਤਾਲੁਕ ਉਹਨੂੰ ਗੂੜਾ ਕਰਨ ਦੀ ਲੋੜ ਹੈ, ਤਾਂ ਜੇ ਜਿਹੜੇ ਸਾਡੇ ਸਾਰੇ ਚੈਲੰਜਸ ਨੇ ਇਹਦਾ ਅਸੀਂ ਸਾਹਮਣਾ ਕਰੀਏ ਔਰ ਇਹਨਾਂ ਨੂੰ ਸ਼ਿਕਸਤ ਦਈਏ। ਜੀ ਬਹੁਤ ਅੱਛੇ, ਜ਼ਬਰਦਸਤ, ਬਹੁਤ ਸੋਹਣੀ ਗੱਲ। ਮੈਂ ਮਸੂਦ ਖਾਲਦ ਜੀ ਤੁਹਾਡੇ ਤੋਂ ਇੱਕ ਸਵਾਲ ਕਰਾਂਗਾ ਕਿ ਜੀ ਬਾਬਾ ਫਰੀਦ ਜੀ ਨੇ ਕਿਹਾ ਕਿ ਇੱਕ ਨਾ ਆਟਾ ਅਗਲਾ, ਇੱਕ ਨਾ ਹੀ ਲੂਣ।
ਇੱਕ ਕੋਲ ਤੇ ਵਾਫਰ ਮਿਕਦਾਰ 'ਚ ਆਟਾ ਪਿਆ ਹੈ, ਇੱਕ ਪਾਸੇ ਤੇ ਲੂਣ ਨਹੀਂ ਹੈ, ਲੇਕਿਨ ਦੂਜੇ ਪਾਸੇ ਬਾਬਾ ਫਰੀਦ ਜੀ ਕਹਿ ਰਹੇ ਨੇ ਕਿ ਜੀ ਰੁੱਖੀ ਸੁੱਕੀ ਖਾਈ ਕੇ ਠੰਡਾ ਪਾਣੀ ਪੀ, ਵੇਖ ਭਰਾਈ ਚੌਪੜੀ ਨਾ ਤਰਸਾਵੀਂ ਜੀ। ਦੂਸਰੇ ਪਾਸੇ ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾ। ਇੱਕ ਪਾਸੇ ਤੇ ਉਹ ਨਾਮ ਹਮਵਾਰੀ ਦੀ, ਤਬਕਾਤੀ ਨਿਜ਼ਾਮ ਦੀ, ਉਸ ਸਿਸਟਮ ਦੀ, ਉਸ ਵੇਲੇ ਬਾਦਸ਼ਾਹਤ ਵੱਲੋਂ ਜਿਹੜੀ ਲੁੱਟ ਮਾਰ ਹੈ ਉਹਦਾ ਜ਼ਿਕਰ ਹੈ। ਇੱਕ ਪਾਸੇ ਜਿਹੜਾ ਹੈ ਉਹ ਕਹਿ ਰਹੇ ਨੇ ਕਿ ਰੁੱਖੀ ਸੁੱਖੀ ਦਾ ਉਹ ਤਜ਼ਕਰਾ ਕਰ ਰਹੇ ਨੇ। ਤੇ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਬਾਬਾ ਜੀ ਦੇ ਸ਼ਲੋਕ ਔਰ ਉਸ ਵੇਲੇ ਨੂੰ? ਜਿਹੜਾ ਮਜ਼ਹਬੀ ਜੀ ਜਿਹੜਾ ਬਾਬਾ ਫਰੀਦ ਜੀ ਦਾ ਦੌਰ ਸੀ ਜੀ, ਉਹ ਇੱਕ ਬਾਦਸ਼ਾਹੀ ਦਾ ਦੌਰ ਸੀ, ਵਾਈ ਬੀਜੀ ਦਾ ਜਗੀਰਦਾਰੀ ਸਮਾਜ ਸੀ। ਠੀਕ ਹੈ। ਤੇ ਕੋਈ ਵੀ ਜਿਹੜਾ ਹਸਾਸ ਆਦਮੀ ਹੈ, ਕੋਈ ਵੀ, ਬਲਕਿ ਇੱਕ ਪਹਿਲੇ ਤੋਂ ਇੱਕ ਗੱਲ ਮੌਜੂਦ ਹੈ, ਜਿਹੜੀ ਸਾਇੰਸੀ ਗੱਲ ਹੈ, ਉਹ ਹੈ ਜੀ ਕਿ ਜਦੋਂ ਦੀ ਦੁਨੀਆ ਤਬਕਾਤੀ ਹੈ, ਮੇਲ ਬੰਦ 'ਚ ਹੈਗੀ ਹੈ, ਜਦੋਂ ਦੀ ਦੁਨੀਆ ਵਰਗਾਂ 'ਚ ਵੰਡੀ ਹੋਈ ਹੈ ਜੀ, ਉਦੋਂ ਦਾ ਹਰ ਤਬਕਾ ਆਪਣਾ ਪੈਗੰਬਰ, ਆਪਣਾ ਸ਼ਾਇਰ, ਆਪਣਾ ਫਲਸਫੀ, ਹਰ ਤਬਕੇ ਨੇ ਪੈਦਾ ਕੀਤਾ ਜੀ ਜੀ, ਉਹਨਾਂ ਨੇ ਵੀ ਪੈਦਾ ਕੀਤਾ ਤੇ ਉਹਨਾਂ ਨੇ ਵੀ ਪੈਦਾ ਕੀਤਾ ਹੈ ਜੀ। ਇਹ ਜਿਹੜੇ ਲੋਕ, ਜਿਹੜੇ ਸੂਫੀ ਸੰਤ ਬਜ਼ੁਰਗ ਜਿਹੜੇ ਹੈਗੇ ਸਨ, ਜਾਂ ਗੁਰੂ ਜਿਹੜੇ ਸਾਹਿਬਾਨ ਜਿਹੜੇ ਸਨ ਜੀ, ਇਹ ਸਾਰੇ ਜਿਸ ਤਬਕੇ ਦੇ ਵਿੱਚੋਂ ਪੈਦਾ ਹੋਏ, ਉਹ ਜੋ ਕੁਝ ਵੇਖਦੇ ਸਨ ਉਹਨੂੰ ਹੀ ਅੱਗੇ ਕਰਦੇ ਸਨ। ਕਿ ਜਿਹੜਾ ਨਾ ਉਹਨਾਂ ਦਾ ਸਮਾਜ, ਬਾਬਾ ਫਰੀਦ ਦਾ ਵੀ ਸਮਾਜ ਜਿਹੜਾ ਇੱਕ ਤਬਕਾਤੀ ਸਮਾਜ ਸੀ ਜੀ, ਔਰ ਉਸ ਜ਼ਮਾਨੇ ਦੇ ਵਿੱਚ ਬਾਦਸ਼ਾਹੀ ਔਰ ਜਾਗੀਰਦਾਰੀ ਸਮਾਜ ਜਿਹਨੂੰ ਅਸੀਂ ਇੱਕ ਖਾਸ ਟਰਮੀਨੋਲੋਜੀ ਵਿੱਚ ਕਹਿ ਦਿੰਦੇ ਜੀ ਜੀ, ਜਿਹੜਾ ਉਹਨਾਂ ਦਾ ਐ ਸੀ ਕਿ ਵੀ ਰੋਟੀ ਮੇਰੀ ਕਾਠ ਕੀ, ਜਿਹੜੀ ਕਾਠ ਕੀ ਰੋਟੀ ਹੈ ਨਾ, ਉਹ ਇੱਕ ਸਿੰਬੋਲਿਕ ਹੈ। ਤੁਹਾਨੂੰ ਪਤਾ ਸ਼ਾਇਰੀ ਦੇ ਬੜੇ ਮੀਨਿੰਗ ਨਿਕਲਦੇ ਨੇ। ਕਾਠ ਕੀ ਰੋਟੀ ਜਿਹੜੀ ਹੈ ਨਾ ਜੀ, ਉਹ ਬਹੁਤ ਸਾਰੀਆਂ ਰੋਟੀਆਂ ਦੀ ਤਰਾਵਤ ਕੱਢ ਕੇ ਅਗਰ ਤੁਸੀਂ ਇੱਕ ਰੋਟੀ 'ਚ ਲਾ ਲਓਗੇ ਤਾਂ ਉਹ ਚੋਪੜੀ ਹੋਏਗੀ ਤੇ ਬਾਕੀ ਸਾਰਿਆਂ ਦੀ ਰੋਟੀ ਕਾਠ ਦੀ ਬਣ ਜਾਏਗੀ ਜੀ। ਯਾਨੀ ਕਿ ਅਗਰ 100 ਬੰਦੇ ਦੀ ਰੋਟੀ ਜਿਹੜੀ ਚੋਪੜੀ ਤਰਾਵਤ ਵਾਲੀ ਰੋਟੀ ਹੈ, ਜਿਹਦੇ ਉੱਤੇ ਤਰੀ ਹੈ, ਉਹ ਸਾਰੀ ਤਰੀ ਖਿੱਚ ਕੇ ਤੇ ਇੱਕ ਰੋਟੀ ਤੁਸੀਂ ਚੋਪੜ ਲਓਗੇ, ਉਹਨਾਂ ਦੀ ਰੋਟੀ ਕਾਟ ਕੇ ਹੋ ਜਾਏਗੀ। ਇਹਦਾ ਮਤਲਬ ਹੈ ਕਿ ਜਿਹੜਾ ਇੱਕ ਬਾਬਾ ਫਰੀਦ ਨੇ ਆਪਣੇ ਆਪ ਨੂੰ ਜਿਹੜੀ ਆਪਣੀ ਪਛਾਣ ਕਰਾਈ ਹੈ ਜੀ ਜੀ, ਉਹ ਪਛਾਣ ਕਰਾਈ ਹੈ ਉਸ ਤਬਕੇ ਨਾਲ ਜਿਨ੍ਹਾਂ ਦੀ ਰੋਟੀ, ਜਿਨ੍ਹਾਂ ਦੀ ਤਰਾਵਤ ਖਿੱਚ ਕੇ ਤੇ ਕੋਈ ਲੈ ਗਿਆ ਹੈ ਜੀ। ਠੀਕ ਹੈ ਨਾ ਜੀ। ਔਰ ਉਹਨਾਂ ਨੇ ਉਹਨਾਂ ਦੋਵਾਂ ਤਬਕਿਆਂ ਦੇ ਵਿੱਚੋਂ ਇਹ ਗੱਲ ਕੀ ਦੱਸਿਆ ਹੈ ਕਿ ਜਿੰਨਾ ਖਾਦੀ ਚੋਪੜੀ ਗਨੇ ਸਹਿਣਗੇ ਦੁੱਖ। ਜੀ ਜੀ, ਜਿਹੜੇ ਲੋਕਾਂ ਦੀ ਰੋਟੀ ਦੇ ਵਿੱਚੋਂ ਤਰੀ ਕਸ਼ੀਦ ਕਰਕੇ ਤੇ ਆਪਦੀ ਰੋਟੀ ਚੋਪੜਨਗੇ ਨਾ, ਉਹਨਾਂ ਨੂੰ ਗਨੇ ਸਹਿਣਗੇ ਦੁੱਖ। ਅੱਛਾ, ਉਹਨਾਂ ਨੂੰ ਜਿਹੜਾ ਨਾ ਜੀ, ਉਹ ਇੱਥੇ ਜਿਹੜੀ ਸੀ ਬਾਬਾ ਫਰੀਦ ਦੀ ਜਿਹੜੀ ਕਿ ਇੱਕ ਤੇ ਉਹ ਤਬਕਾਤੀ ਸਮਾਜ ਹੈ, ਦੂਸਰਾ ਜਿਹੜਾ ਨਾ ਜੀ ਉਸ ਤਬਕਾਤੀ ਸਮਾਜ ਦੇ ਵਿੱਚ ਉਹ ਕਿਹੜੇ ਪਾਸੇ ਖੜੇ ਨੇ, ਉਹ ਉਹਨਾਂ ਨੇ ਇਸ ਗੱਲ ਦੀ ਜ਼ਿਕਰ ਕੀਤੀ ਕਿ ਸੂਫੀ ਕਿੱਥੇ ਖੜਾ ਹੈ, ਗੁਰੂ ਕਿੱਥੇ ਖੜਾ ਹੈ, ਸੰਤ ਕਿੱਥੇ ਖੜਾ ਹੈ, ਸਾਧੂ ਕਿੱਥੇ ਖੜੇ ਨੇ। ਜੀ ਜੀ। ਅੱਛਾ, ਇੱਕ ਜਿਹੜੀ ਸੀ ਨਾ ਜੀ, ਇੱਕ ਗੱਲ ਮੈਂ ਜਿਹੜੀ ਬੜੀ ਹੀ ਲਾਜ਼ਮੀ ਤੌਰ ਤੇ ਕਰਨਾ ਚਾਹੁੰਦਾ ਇੱਥੇ, ਉਹ ਇਹ ਗੱਲ ਸੀ ਕਿ ਇੱਕ ਸੂਫੀਆਂ ਦਾ, ਪੰਜਾਬ ਦੇ ਉਹ ਚਾਹੇ ਸੂਫੀ ਹੋਣ, ਚਾਹੇ ਉਹ ਸਾਧੂ ਹੋਣ, ਚਾਹੇ ਗੁਰੂ ਹੋਣ ਜੀ, ਉਹਨਾਂ ਸਾਰਿਆਂ ਦਾ ਇੱਕ ਮਜ਼ਹਬ ਹੈ ਜੀ, ਇੱਕੋ ਹੀ ਮਜ਼ਹਬ ਹੈ। ਔਰ ਉਹ ਮਜ਼ਹਬ ਕੀ ਹੈ ਕਿ ਸਭਨਾ ਮਨ ਮਾਨਕ, ਸਭਨਾ ਮੇਂ ਸੱਚਾ ਦਰੀ। ਰੱਬ ਜਿਹੜਾ ਹੈ ਨਾ ਜੀ, ਉਹ ਹਰ ਇਨਸਾਨ ਦੇ ਅੰਦਰ ਮੌਜੂਦ ਹੈ, ਜਿਹਨੂੰ ਕਿ ਅਸੀਂ ਵਾਹਿਦਤੁਲ ਵਜੂਦ ਕਹਿੰਦੇ ਹਾਂ। ਜਦੋਂ ਸਭਨਾ ਮੇਂ ਸੱਚਾ ਦਰੀ ਹੈ ਤੇ ਫਿਰ ਜਿਹੜੀ ਵੰਡ ਹੈ ਸਮਾਜ ਦੀ, ਊਚ ਨੀਚ ਦੀ ਜਿਹੜੀ ਵੰਡ ਹੈ, ਜਿਹੜੀ ਜ਼ਾਤ ਪਾਤ ਦੀ ਵੰਡ ਹੈ, ਜਿਹੜੀ ਇਸ ਜਿੰਨੀਆਂ ਵੀ ਵੰਡਾਂ ਨੇ ਸਾਰੀਆਂ, ਉਹ ਸਾਰੀਆਂ ਵੰਡਾਂ ਜਿਹੜੀਆਂ ਉਹਨਾਂ ਦੀ ਨਫੀ ਹੋ ਜਾਂਦੀ ਜੀ। ਬਿਲਕੁਲ, ਉਹਨਾਂ ਸਾਰੀਆਂ ਵੰਡਾਂ ਨੂੰ ਨਫੀ ਕਰਦੇ ਨੇ ਬਾਬਾ ਫਰੀਦ ਤੋਂ ਲੈ ਕੇ ਤੇ ਹੁਣ ਤੱਕ ਜਿੰਨੇ ਵੀ ਸੂਫੀ ਸਾਧੂ ਸੰਤ ਜਿੰਨੇ ਵੀ ਨੇ ਜੀ। ਇਸ ਸਭਨਾ ਮੇਂ ਸੱਚਾ ਸੂਫੀ ਹੋਇਆ ਹੀ ਉਹ ਜਿਹੜਾ ਕਿ ਰੱਬ ਨੂੰ ਇਸ ਕਾਇਨਾਤ ਤੋਂ ਬਾਹਰ ਕਿਧਰੇ ਕੋਈ ਕਿਸੇ ਥਾਂ ਦੇ ਉੱਤੇ ਨਾ ਸਮਝੇ, ਬਲਕਿ ਇਸ ਕਾਇਨਾਤ ਦੇ ਅੰਦਰ ਹੀ ਅੰਤਰਯਾਮੀ, ਜਾਂ ਇਸ ਕਾਇਨਾਤ ਦੇ ਅੰਦਰ ਹੀ ਇਨਸਾਨਾਂ ਦੇ ਔਰ ਲੁਕਾਈ ਦੇ ਸਮਝੇ, ਔਰ ਰੱਬ ਤੱਕ ਪਹੁੰਚਣ ਦਾ ਜ਼ਰੀਆ ਵੀ ਲੁਕਾਈ ਦੀ ਸੇਵਾ ਨੂੰ ਸਮਝੇ। ਬਿਲਕੁਲ ਠੀਕ। ਇਹ ਉਸ ਦੀ ਇੱਕ ਬੜੀ ਬੁਨਿਆਦੀ ਗੱਲ ਹੈ। ਔਰ ਜਿਹੜਾ ਇਸ ਗੱਲ ਦਾ ਕਾਇਲ ਨਹੀਂ ਹੈ, ਜਿਹੜਾ ਇਹ ਸਮਝਦਾ ਹੈ ਸੂਫੀ ਕਿ ਬਈ ਸ਼ਰੀਅਤ ਜਿਹੜੀ ਹੈ ਨਾ ਜੀ ਉਹ ਤਸੱਵੁਫ ਹੈ, ਉਹ ਸੂਫੀ ਨਹੀਂ ਗਲਵਾ ਸਕਦਾ। ਸੂਫੀ ਸਿਰਫ ਉਹ ਗਲਵਾਏਗਾ ਜਿਹੜਾ ਕਿ ਰੱਬ ਦੀ ਜ਼ਾਤ ਨੂੰ ਇਨਸਾਨਾਂ ਦੇ ਵਿੱਚ ਸਮਝੇ, ਕਿਉਂਕਿ ਇਹ ਫਲਸਫਾ ਬੁਨਿਆਦੀ ਜਿਹੜਾ ਇਹ ਇਨਸਾਨੀਅਤ ਨੂੰ ਮਜ਼ਹਬਾਂ ਤੋਂ ਉੱਚਾ ਕਰਦਾ ਹੈ ਜੀ। ਜਿਹੜੇ ਮਜ਼ਹਬ ਨੇ, ਜਿਹੜੇ ਧਰਮ ਨੇ, ਉਹ ਧਰਮਾਂ ਨੂੰ ਇਨਸਾਨੀਅਤ ਉੱਚਾ ਕਰਦੇ ਨੇ ਜੀ ਜੀ। ਜਿਹੜੀ ਇਹ ਫਿਲਾਸਫੀ ਹੈ ਸਭਨਾ ਮੇਂ ਸੱਚਾ ਦਰੀ, ਇਹ ਇਨਸਾਨੀਅਤ ਨੂੰ ਸਾਰਿਆਂ ਧਰਮਾਂ ਤੋਂ ਉੱਚਾ ਕਰਦਾ ਹੈ ਜੀ। ਇਹ ਬਾਬਾ ਫਰੀਦ ਦਾ ਇਹ ਬੇਸਿਕ ਫਿਲਾਸਫੀ। ਬਿਲਕੁਲ ਸਹੀ ਹੈ। ਤੇ ਚੋਈ ਮਨਜ਼ੂਰ ਸਾਹਿਬ, ਇੱਕ ਸਵਾਲ ਇਹ ਕਿ ਅਸੀਂ ਜਦੋਂ ਸੂਫੀ ਦੀ ਗੱਲ ਕਰਨੇ ਆ, ਸੂਫੀ ਬਾਬਿਆਂ ਦਾ ਜਦੋਂ ਜ਼ਿਕਰ ਹੁੰਦਾ ਹੈ ਤੇ ਸਾਡੇ ਕੋਲ ਦੋ ਤਰ੍ਹਾਂ ਦੀ ਸ਼ਕਲ ਨਜ਼ਰ ਆਉਂਦੀ ਹੈ। ਇਹਦੇ ਤੇ ਜ਼ਰਾ ਵੇਰਵਾ ਕਰੋ, ਔਰ ਮੈਂ ਸਮਝਣਾ ਕਿ ਇਹ ਗੱਲ ਹੋਣੀ ਚਾਹੀਦੀ ਹੈ ਕਿ ਅਸੀਂ ਇੱਕ ਦੇਖਨੇ ਹਾਂ, ਇੱਕ ਖਾਨਕਾਈ ਸੂਫੀ ਹੈ, ਇੱਕ ਰਵਾਇਤੀ ਸੂਫੀ ਹੈ, ਔਰ ਇੱਕ ਸਮਾਜ ਨਾਲ ਜੁੜਿਆ, ਜਿਵੇਂ ਬਾਬਾ ਬੁੱਲੇ ਸ਼ਾਹ ਦਾ ਅਸੀਂ ਜ਼ਿਕਰ ਕਰਨੇ ਆ, ਬਾਬਾ ਨਾਨਕ ਜੀ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਬਾਬਾ ਫਰੀਦ ਜੀ ਦਾ, ਕਿ ਸਮਾਜ ਨਾਲ ਜੁੜਿਆ, ਸਮਾਜ ਤੇ ਉਹਦੀ ਅੱਖ ਹੈ, ਉਹਦੇ ਮਾਮਲਿਆਂ ਤੇ ਉਹਨਾਂ ਦੀ ਅੱਖ ਹੈ।
ਤੇ ਇਹਨੂੰ ਤੁਸੀਂ ਕਿਵੇਂ, ਇਸ ਰਵਾਇਤੀ ਸੂਫੀ ਵੀ ਅੱਜ ਕੱਲ ਆਪਦੇ ਆਪ ਨੂੰ ਦਾਵਾ ਕਰ ਰਹੇ ਨੇ ਕਿ ਅਸੀਂ ਵੀ ਬਹੁਤ ਵੱਡੇ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ? ਦੇਖੋ, ਇੱਕ ਤੇ ਸਾਡੇ ਅਸੀਂ ਵੇਖਨੇ ਆ ਦਰਬਾਰ ਤੇ ਮਜ਼ਾਰ 'ਚ ਵੀ ਫਰਕ ਹੈ ਜੀ। ਉੱਥੋਂ ਹੀ ਤੁਹਾਨੂੰ ਪਤਾ ਚੱਲ ਜਾਂਦਾ ਹੈ ਕਿ ਕੌਣ ਕਿੱਥੇ ਖਲੋਤਾ ਹੈ। ਦੂਜੀ ਗੱਲ ਇਹ ਹੈ ਕਿ ਜੇ ਬੁੱਲੇ ਸ਼ਾਹ ਨੂੰ ਤੁਸੀਂ ਦੇਖੋ ਨਾ, ਜਿਹੜੀ ਤੁਸੀਂ ਗੱਲ ਕੀਤੀ ਜੀ ਜੀ, ਕਿ ਬੁੱਲੇ ਸ਼ਾਹ ਕਿਉਂ ਨਹੀਂ ਪੜਾਇਆ ਜਾਂਦਾ ਜੀ, ਤੁਸੀਂ ਬੁੱਲੇ ਸ਼ਾਹ ਨੂੰ ਪੜਾਓਗੇ ਤੇ ਜਿਹੜੇ ਤੁਹਾਡੇ ਇੱਥੋਂ ਦੇ ਹੀਰੋਜ਼ ਨੇ ਉਹ ਤੇ ਬਦਲ ਜਾਣਗੇ। ਖਾਦਾ ਪੀਤਾ ਲਾਹੇ ਦਾ ਤੇ ਬਾਕੀ ਅਹਿਮਦ ਸ਼ਾਹ ਦਾ। ਬਈ ਵਾਹ। ਤੇ ਲੁੱਟਮਾਰ ਤੇ ਅੱਜ ਵੀ ਹੋ ਰਹੀ ਹੈ, ਬਈ ਵਾਹ। ਲੁੱਟਮਾਰ ਤੇ ਅੱਜ ਵੀ ਹੋ ਰਹੀ ਹੈ। ਅੱਜ ਦੇ ਜਿਹੜੇ ਅਹਿਮਦ ਸ਼ਾਹ ਨੇ, ਭਾਵੇਂ ਇੱਧਰ ਹੋਵਣ ਜਾਂ ਉੱਧਰ ਹੋਵਣ, ਤੇ ਉਹ ਵੀ ਖਾ ਰਹੇ ਨੇ ਜੀ। ਤੇ ਉਹੀ ਜੋ ਕੁਝ ਤੁਸੀਂ ਖਾ ਪੀ ਲੈਂਦੇ ਉਹੀ ਤੁਹਾਡਾ ਹੈ। ਸੋ ਇਸ ਲਈ ਸਾਡੇ ਸੂਫੀਆ ਨੂੰ ਨਹੀਂ ਪੜਾਇਆ ਜਾਂਦਾ, ਨਹੀਂ ਇਹਨਾਂ ਦੇ ਉੱਤੇ ਗਿਆਨ ਦਿੱਤਾ ਜਾਂਦਾ, ਨਹੀਂ ਇਹਨਾਂ ਦੀ ਗੱਲ ਕੀਤੀ ਜਾਂਦੀ, ਨਹੀਂ, ਚੁੱਕੇ ਅੱਜ ਦੀ ਜਿਹੜੀ ਨਸਲ ਹੈ ਉਹਨੂੰ ਫਿਰ ਤੁਸੀਂ ਰੋਕ ਵੀ ਨਹੀਂ ਸਕਦੇ ਜੀ। ਹੁਣ ਬਾਬਾ ਬੁੱਲੇ ਸ਼ਾਹ ਸਭ ਤੋਂ ਜ਼ਿਆਦਾ ਸਬ ਕੰਟੀਨੈਂਟ 'ਚ ਜਾਂ ਦੁਨੀਆ 'ਚ ਸਭ ਤੋਂ ਜ਼ਿਆਦਾ ਗਾਇਆ ਜਾਣ ਵਾਲਾ ਬੁੱਲੇ ਸ਼ਾਹ ਹੈ ਜੀ। ਤੁਸੀਂ ਕਿਧਰੇ ਚੁੱਕ ਕੇ ਵੇਖ ਲਓ ਤੇ ਬਾਬਾ ਬੁੱਲੇ ਸ਼ਾਹ ਗਾਇਆ ਜਾ ਰਿਹਾ। ਜਿਨ੍ਹਾਂ ਦੀ ਜ਼ੁਬਾਨ ਨਹੀਂ ਵੀ, ਬੋਲੀ ਨਹੀਂ ਵੀ, ਉਹ ਵੀ ਗਾ ਰਹੇ ਨੇ ਜੀ। ਹੁਣ ਅਗਰ ਬੁੱਲੇ ਸ਼ਾਹ ਨੂੰ ਵੇਖੀਏ ਤੇ ਕਿਸ ਤਰ੍ਹਾਂ ਇਹਨਾਂ ਸਾਰੀਆਂ ਚੀਜ਼ਾਂ ਦੀ ਹੱਲ ਜਿਹੜੀ ਮੈਂ ਗੱਲ ਕੀਤੀ ਸੀ ਉਹ ਕਿਸ ਤਰ੍ਹਾਂ ਪੇਸ਼ ਕਰਦਾ ਬਾਬਾ ਬੁੱਲੇ ਸ਼ਾਹ। ਹੁਣ ਬਾਬਾ ਬੁੱਲੇ ਸ਼ਾਹ, ਜਿਵੇਂ ਤੁਸੀਂ ਮਸੂਦ ਖਾਲਦ ਸਾਹਿਬ ਨੇ ਗੱਲ ਕੀਤੀ ਹੈ ਕਿ ਹੁਣ ਇਨਸਾਨ ਜਿਹੜਾ ਹੈ ਉਹਦੀ ਗੱਲ ਕਰਦਾ ਹੈ ਜੀ, ਔਰ ਉਹਨੂੰ ਸਾਰੇ ਮਜ਼ਹਬਾਂ, ਫਿਰਕਿਆਂ, ਜ਼ਾਤਾਂ ਦਾ ਸਾਰਿਆਂ ਦੀ ਨਿੰਦਿਆ ਕਰਦਿਆਂ ਹੋਇਆਂ ਅੱਗੇ ਟੁਰਦਾ ਜਾਂਦਾ ਹੈ ਕਿ ਬੁੱਲੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਆਲੇ ਨਬੀ ਔਲਾਦੇ ਅਲੀ ਨੂੰ ਤੂੰ ਕੀ ਲੀਕਾ ਲਾਈਆਂ, ਮੰਨ ਲੈ ਸਾਡਾ ਕਹਿਣਾ ਤੇ ਛੱਡ ਦੇ ਪੱਲਾ ਰਾਈਆਂ, ਜੇ ਕੋਈ ਸਾਨੂੰ ਸੈਯਦ ਆਖੇ ਦੋਜ਼ਖ ਮਿਲਨ ਸਜ਼ਾਈਆਂ, ਜੇ ਕੋਈ ਸਾਨੂੰ ਰਾਈ ਆਖੇ ਬਿਸ਼ਤੀ ਪਿੰਗਾ ਪਾਈਆਂ। ਬੇਸਿਕਲੀ ਉਹ ਜ਼ਾਤ ਪਾਤ ਜਿਹੜੀ ਸੈਯਦ ਮੁਸਲਮਾਨਾਂ 'ਚ ਉੱਚੀ ਜ਼ਾਤ ਹੈ ਉਸ ਦੀ ਨਿੰਦਿਆ ਕਰਦੇ। ਤੇ ਬੁੱਲੇ ਸ਼ਾਹ ਚੱਲ ਉੱਥੇ ਵਸੀਏ ਜਿੱਥੇ ਰਹਿਣ ਅਕਲ ਦੇ ਅੰਨੇ, ਨਾ ਕੋਈ ਸਾਡੀ ਜ਼ਾਤ ਪਛਾਣੇ ਨਾ ਕੋਈ ਸਾਨੂੰ ਮੰਨੇ। ਬਈ ਵਾਹ। ਤੇ ਹਰ ਵੇਲੇ ਹਰ ਚੀਜ਼ ਦੀ ਨਿੰਦਿਆ ਕਰਦਾ ਜਾਂਦਾ। ਦੂਜੇ ਪਾਸੇ ਅਗਰ ਵੇਖੀਏ ਤੇ ਸੱਚ ਅੱਜ ਨਾਪੈਦ ਹੋ ਗਿਆ, ਕਿਧਰੇ ਸੱਚ ਨਹੀਂ ਬੋਲਿਆ ਜਾ ਰਿਹਾ, ਔਰ ਸੱਚ ਵੀ ਆਪਣਾ ਆਪਣਾ, ਜੇ ਕੋਈ ਬੋਲਦਾ ਹੈ ਤਾਂ ਉਹ ਵੀ ਆਪਣਾ ਆਪਣਾ ਬੋਲਦਾ ਹੈ। ਤੇ ਬੁੱਲੇ ਸ਼ਾਹ ਤੇ ਉਸ ਖੜਾ ਹੀ ਸੱਚ ਤੇ ਹੈ। ਸੱਚ ਆਖ ਮਨਾ ਕਿਉਂ ਡਰਨਾ ਹੈ, ਇਸੇ ਸੱਚ ਤੇ ਹੀ ਤੂੰ ਤਰਨਾ ਹੈ। ਸੱਚ ਆਸ਼ਿਕ ਦੇ ਕਰ ਸ਼ਾਦੀ ਏ, ਸੱਚ ਝੂਠੇ ਦੀ ਬਰਬਾਦੀ ਹੈ। ਤੇ ਸੱਚ ਆਖਾਂ ਤੇ ਭਾਂਬੜ ਮੱਚਦਾ ਹੈ, ਹਾਏ ਝੂਠ ਆਖਾਂ ਦੇ ਕੁਝ ਬਚਦਾ ਹੈ, ਜੱਚ ਕੇ ਜੀਬਾ ਵੀ ਕਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ। ਹੁਣ ਤੁਸੀਂ ਬੁੱਲੇ ਸ਼ਾਹ ਦੇ ਜਿਹੜੇ ਵੀ ਅੰਗ ਨੂੰ ਲਵੋਗੇ, ਜਿਹੜੇ ਐਂਗਲ ਤੋਂ ਬਾਬਾ ਬੁੱਲੇ ਸ਼ਾਹ ਨੂੰ ਲਵੋਗੇ, ਤੇ ਬੁੱਲੇ ਸ਼ਾਹ ਤੇ ਅੱਜ ਦੀ ਵੀ ਗੱਲ ਕਰਦਾ ਨਾ। ਬੁੱਲੇ ਸ਼ਾਹ ਕਿਹੋ ਜਿਹਾ ਸਮਾਜ ਚਾਹੁੰਦਾ ਹੈ? ਕਿਟ ਖੜਕੇ ਦੁੱਕੜ ਵਜੇ, ਤੱਤਾ ਹੋਵੇ ਚੁੱਲਾ, ਆਨ ਫਕੀਰ ਤੇ ਖਾਖਾ ਜਾਮਨ ਰਾਜ਼ੀ ਹੋਵੇ ਬੁੱਲਾ। ਬੁੱਲੇ ਸ਼ਾਹ ਅੱਜ ਦੇ ਸਮਾਜ ਦੀ ਉਸ ਵੇਲੇ ਵੀ ਗੱਲ ਕਰ ਰਿਹਾ ਸੀ ਤੇ ਅੱਜ ਵੀ ਇਹੀ ਹੈ ਕਿ ਭੁੱਖ ਹੈ, ਅਨਪੜ੍ਹਤਾ ਹੈ। ਤੇ ਫਿਰ ਦੂਜੇ ਪਾਸੇ ਬਾਬਾ ਬੁੱਲੇ ਸ਼ਾਹ ਜਿੱਥੇ ਇਲਮ ਦੀ ਗੱਲ ਕਰਦਾ ਹੈ, ਕਿਉਂਕਿ ਵੇਲਾ ਥੋੜਾ ਹੈ ਤੇ ਮੈਂ ਐਵੇਂ ਇੱਕ ਗੱਲ ਕਰਕੇ ਇੱਕ ਫਿਕਰਾ ਬੋਲ ਕੇ ਅੱਗੇ ਲਗਾ ਜਾਵਾਂ। ਬੁੱਲੇ ਸ਼ਾਹ ਤੇ ਕਹਿੰਦਾ ਕਿ ਆਲਮ ਫਾਜ਼ਲ ਮੇਰੇ ਭਾਈ ਜੀ, ਪਾਪ ਪੜਿਆ ਮੇਰੀ ਜਾਨ ਗਵਾਈ। ਹਾਏ। ਤੇ ਦੂਜੇ ਪਾਸੇ ਕਹਿੰਦਾ ਇਲਮੋ ਬਸ ਕਰੀਓ ਯਾਰ, ਇਲਮੋ ਬਸ ਕਰੀਓ ਯਾਰ। ਹੁਣ ਬੁੱਲੇ ਸ਼ਾਹ ਕੌਣ ਹੈ? ਜੇ ਉਹਨਾਂ ਦੇ ਮੈਂ ਫਲਸਫੇ ਦੀ ਗੱਲ ਨਾ ਕਰਾਂ, ਉਹਨਾਂ ਦੇ ਜਿਹੜੀ ਸਾਇੰਟੀਫਿਕ ਅਸੂਲਾਂ ਦੇ ਉੱਤੇ ਉਸ ਦਿਨ ਮੈਂ ਇਹ ਕਾਫੀ ਦਾ ਜ਼ਿਕਰ ਕੀਤਾ ਸੀ, ਮੈਂ ਉਸ ਪਾਸੇ ਨਾ ਜਾਵਾਂ ਜੀ। ਉਹ ਜ਼ਰੂਰ ਕਰੋ ਪਲੀਜ਼। ਤੇ ਬੁੱਲੇ ਸ਼ਾਹ ਜਿਹੜਾ ਹੈ ਉਹ ਕੀ ਹੈ ਕਿ ਬੁੱਲੇ ਸ਼ਾਹ ਤੇ ਪਹਿਲੀ ਗੱਲ ਹੀ ਕਰਦਾ ਕਿ ਕੀ ਜਾਣਾ ਮੈਂ ਕੌਣ, ਬੁੱਲਿਆ ਕੀ ਜਾਣਾ ਮੈਂ ਕੌਣ, ਨਾ ਮੈਂ ਮੋਮਨ ਵਿੱਚ ਮਸੀਤਾਂ, ਨਾ ਮੈਂ ਵਿੱਚ ਕੁਫਰ ਦੀਆਂ ਰੀਤਾਂ, ਨਾ ਮੈਂ ਪਾਕਾਂ ਵਿੱਚ ਪਲੀਤਾਂ, ਨਾ ਮੈਂ ਮੂਸਾ ਨਾ ਫਿਰੌਨ, ਕੀ ਜਾਣਾ ਮੈਂ ਕੌਣ, ਬੁੱਲਿਆ ਕੀ ਜਾਣਾ। ਹੁਣ ਇਸੇ ਤਰ੍ਹਾਂ ਜਿਹੜੀ ਸਾਰੀਆਂ ਤੁਸੀਂ ਜਿਹੜੀਆਂ ਅੱਜ ਦੀਆਂ ਔਕੜਾਂ ਨੇ, ਅੱਜ ਦੇ ਜਿਹੜੇ ਇਸ਼ੂਸ ਨੇ, ਅੱਜ ਦੇ ਜਿਹੜੇ ਮਸਾਇਲ ਨੇ, ਬੁੱਲੇ ਸ਼ਾਹ ਤੇ ਮੈਨੂੰ ਲੱਗਦਾ ਹੈ ਕਿ ਅੱਜ ਜ਼ਿਆਦਾ ਰੈਲੇਵੈਂਟ ਹੈ। ਜਦੋਂ ਬੁੱਲੇ ਸ਼ਾਹ ਸੀ ਉਸ ਤੋਂ ਜ਼ਿਆਦਾ ਰੈਲੇਵੈਂਟ ਹੈ, ਕਿਉਂਕਿ ਅੱਜ ਦੇ ਸਮਾਜ ਨੂੰ ਜ਼ਿਆਦਾ ਬੁੱਲੇ ਸ਼ਾਹ ਦੀ ਲੋੜ ਹੈ। ਤੇ ਫਿਰ ਬੁੱਲੇ ਸ਼ਾਹ ਨੂੰ ਅਸੀਂ ਕਦੀ ਕਿਸੇ ਜਗ੍ਹਾ ਤੇ ਲਿਆ ਕੇ ਖਿਲਾਰ ਲੈਂਦੇ ਹਾਂ, ਕਦੀ ਕਿਤੇ ਕਦੀ ਕਿਤੇ। ਅਸੀਂ ਆਪਣੇ ਆਪਣੇ ਦਾਇਰੇ ਵਾਏ ਨੇ, ਉਹਨਾਂ ਵਿੱਚ ਲਿਆ ਕੇ ਬੁੱਲੇ ਸ਼ਾਹ ਨੂੰ ਖਿਲਾਰ ਦਿੰਦੇ ਹਾਂ। ਪਰ ਬੁੱਲੇ ਸ਼ਾਹ ਤੇ ਨਹੀਂ ਮੰਨਦਾ ਇਹਨਾਂ ਗੱਲਾਂ। ਜਦੋਂ ਬੁੱਲੇ ਸ਼ਾਹ ਦੀ ਇਸ ਕਾਫੀ ਨੂੰ ਅਸੀਂ ਵੇਖਨੇ ਆ ਤੇ ਮੈਨੂੰ ਤੇ ਬੁੱਲੇ ਸ਼ਾਹ ਬਹੁਤ ਉੱਚਾ ਉੱਠ ਕੇ ਨਜ਼ਰ ਆਉਂਦਾ ਇਹਨਾਂ ਸਾਰੀਆਂ ਤਕਸੀਮਾਂ। ਮੈਂ ਬੇਕੈਦ, ਮੈਂ ਬੇਕੈਦ, ਨਾ ਰੋਗੀ ਨਾ ਵੈਦ, ਨਾ ਮੈਂ ਮੋਮਨ ਨਾ ਮੈਂ ਕਾਫਰ, ਨਾ ਸੈਯਦ ਨਾ ਸੈਦ,
ਤੇ ਚੌਧੀ ਤਬਕੀ ਸੈਰ ਆ ਸਾਡਾ, ਕਿਤੇ ਨਾ ਹੋਈਏ ਕੈਦ। ਬੁੱਲੇ ਸ਼ਾਹ ਦੀ ਜ਼ਾਤ ਕੀ ਪੁੱਛਣਾ ਹੈ, ਨਾ ਪੈਦਾ ਨਾ ਪੈਦ। ਬਈ ਵਾਹ, ਬਈ ਵਾਹ। ਹੁਣ ਬੁੱਲੇ ਸ਼ਾਹ ਨੂੰ ਤੁਸੀਂ ਕੈਦ ਨਹੀਂ ਕਰ ਸਕਦੇ। ਉਹ ਕਿਉਂ? ਉਹ ਇੱਕ ਇਨਸਾਨ ਦੀ ਗੱਲ ਕਰਦਾ ਹੈ, ਤੇ ਇਨਸਾਨ ਨੂੰ ਸਾਰੀਆਂ ਇਹਨਾਂ ਤਕਸੀਮਾਂ, ਇਹਨਾਂ ਹੱਦਾਂ ਤੋਂ ਉੱਚਾ ਉਠਾ ਕੇ ਤੇ ਫਿਰ ਵੇਖਦਾ ਹੈ ਬੁੱਲੇ ਸ਼ਾਹ। ਤੇ ਮੈਂ ਸਮਝਣਾ ਕਿ ਅੱਜ ਜਿੰਨੀ ਬੁੱਲੇ ਸ਼ਾਹ ਦੀ ਲੋੜ ਹੈ, ਸ਼ਾਇਦ ਉਸ ਵੇਲੇ ਵੀ ਨਾ ਹੋਵੇ ਜਿਸ ਵੇਲੇ ਉਹਨਾਂ ਲੜਾਈ ਕੀਤੀ ਸੀ। ਸਭ ਕਾਫਰ ਵਾਲੀ ਜ਼ਰਾ ਸੁਣਾਓ। ਜੀ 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 ਪਲੀਜ਼। ਮੈਂ ਉਸ ਦਿਨ ਨਹੀਂ, ਮਿਹਰਬਾਨੀ ਇਹਨਾਂ ਦੀ। ਨਹੀਂ, ਸ਼ੇਰ ਸੁਣਾਣਾ ਹੈ ਉਹਨਾਂ ਨੇ। ਮੈਂ ਸਿਰਫ ਇੱਕ ਸ਼ੇਰ ਸੁਣਾਣਾ। ਸ਼ੇਰ ਪੜਨ ਦੇ ਕਈ ਅੰਗ ਨੇ। ਨਹੀਂ ਪਲੀਜ਼ ਪਲੀਜ਼। ਤੇ ਇਹ ਕਹਿ ਕੇ ਬੁੱਲੇ ਸ਼ਾਹ ਕੀ ਸੀ, ਕਿਉਂ ਉਹਨੇ ਸਾਰੀਆਂ ਰਵਾਇਤਾਂ ਤੋਂ ਜਦੋਂ ਬਗਾਵਤ ਕੀਤੀ ਤੇ ਕੁਫਰ ਦਾ ਫਤਵਾ ਲੱਗਿਆ ਜੀ, ਤੇ ਬਾਬਾ ਬੁੱਲੇ ਸ਼ਾਹ ਨੇ ਕਿਹਾ ਕਿ ਤੂੰ ਆਸ਼ਿਕ ਹੋਇਓ ਰੱਬ ਦਾ, ਤੇ ਹੋਈ ਮਲਾਮਤ ਲਾਖ, ਤੈਨੂੰ ਕਾਫਰ ਕਾਫਰ ਆਖਦੇ, ਤੂੰ ਆਹੋ ਆਹੋ ਆਖ। ਪਰ ਮੈਂ ਇਹਨੂੰ ਜ਼ਰਾ ਇੱਕ ਹੋਰ ਤਰ੍ਹਾਂ ਪੜਨਾ, ਜਿਹੜੇ ਡਾਕਟਰ ਸਾਹਿਬਾ ਦੀ ਫਰਮਾਇਸ਼। ਜੀ ਦੱਸੋ। ਮੈਂ ਜਦੋਂ ਸਟੂਡੈਂਟ ਸਾਂ, ਬੁੱਲੇ ਸ਼ਾਹ ਸਟੂਡੈਂਟ ਫੈਡਰੇਸ਼ਨ ਅਸੀਂ ਬਣਾਈ ਸੀ, ਉਦੋਂ ਵੀ ਮੈਂ ਐਵੇਂ ਹੀ ਪੜਦਾ ਸੀ ਕਿ ਬੁੱਲੇ ਆਸ਼ਿਕ ਹੋਇਓ ਰੱਬ ਦਾ, ਤੇ ਹੋਈ ਮਲਾਮਤ ਲਾਖ, ਤੈਨੂੰ ਕਾਫਰ ਕਾਫਰ ਆਖਦੇ, ਤੂੰ ਆਹੋ ਆਹੋ ਆਖ। ਬਈ ਵਾਹ। ਜੇ ਵਿੱਚ ਵਕਫਾ ਪਾ ਲਓ ਤੇ ਤੈਨੂੰ ਕਾਫਰ ਕਾਫਰ ਆਖਦੇ, ਤੂੰ ਆਹੋ ਆਹੋ ਆਖ। ਤੈਨੂੰ ਝੂਠੇ ਹਾਂ, ਯਾਨੀ ਜਿਹੜੇ ਆਪ ਕਾਫਰ ਨੇ ਉਹ ਕਾਫਰ ਆਖਦੇ। ਵਾਹ ਵਾਹ। ਸੋ ਇਹ ਬੁੱਲੇ ਸ਼ਾਹ ਦੇ ਕਈ ਅੰਗ ਨੇ, ਤੇ ਮੈਂ ਸਮਝਣਾ ਕਿ ਅੱਜ ਦੇ ਲੋੜ, ਅੱਜ ਅਜੂਕਾ ਸਮਾਜ ਨੂੰ ਸਭ ਤੋਂ ਬਹੁਤੀ ਜਿਹੜੀ ਲੋੜ ਹੈ ਅੱਜ ਬੁੱਲੇ ਸ਼ਾਹ ਦੀ। ਬਈ ਵਾਹ, ਬਈ ਵਾਹ। ਤੇ ਕਲਿਆਣ ਜੀ, ਬਾਬਾ ਨਾਨਕ ਜੀ ਨੇ ਕਿਹਾ ਕਿ ਰਹਿਣ ਗਵਾਈ ਸੋਈ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੋਡੀ ਬਦਲੇ ਜਾਏ। ਤੇ ਬਾਬਾ ਨਾਨਕ ਜੀ ਦੇ ਜਿਹੜਾ ਮੇਨ ਗਿਆਨ ਹੈ ਜਾਂ ਫਲਸਫਾ ਹੈ ਜਾਂ ਸੋਚ ਹੈ, ਉਹਦੇ ਵਿੱਚ ਉਹਨਾਂ ਨੇ ਤਿੰਨ ਚੀਜ਼ਾਂ ਦਾ ਜ਼ਿਕਰ ਜਿਹੜਾ ਹੈ ਕਿ ਕਿਰਤ ਕਰੋ, ਵੰਡ ਛਿਕੋ ਔਰ ਨਾਮ ਜਪੋ। ਇਹ ਅੱਜ ਦੇ ਵੇਲੇ ਨਾਲ ਔਰ ਉਸ ਵੇਲੇ ਨਾਲ ਤੁਸੀਂ ਕਿਵੇਂ ਇਹਨੂੰ ਦੇਖਦੇ ਹੋ? ਬਿਲਕੁਲ ਜੀ, ਬਹੁਤ ਸ਼ੁਕਰੀਆ। ਕਿਰਤ ਕਰਨ ਦਾ ਫਲਸਫਾ ਜਿਹੜਾ ਹੈ ਨਾ, ਉਹ ਇੱਥੋਂ ਹੀ ਮਾਰਕਸਿਜ਼ਮ ਵੱਲ ਜਾਂਦਾ ਹੈ। ਬਹੁਤ ਪਿਆਰਾ ਫਲਸਫਾ ਹੈ, ਹਲਾਲ ਰੋਜ਼ੀ ਰੋਟੀ ਕਮਾਣਾ। ਕਿਰਤ ਦਾ ਮਤਲਬ ਹਲਾਲ ਰੋਜ਼ੀ ਰੋਟੀ ਕਮਾਣਾ ਹੈ ਜੀ। ਔਰ ਫਿਰ ਉਸ ਰੋਜ਼ੀ ਰੋਟੀ ਨੂੰ ਕਮਾ ਕੇ ਕੀ ਕਰਨਾ ਹੈ? ਵੰਡ ਛਕਣਾ ਹੈ। ਬਾਬਾ ਨਾਨਕ ਦਾ ਇਹ ਫਲਸਫਾ ਹੈ ਕਿ ਕਿਰਤ ਕਰਕੇ ਹਲਾਲ ਰੋਜ਼ੀ ਰੋਟੀ ਕਮਾ ਕੇ, ਪਹਿਲੇ ਸਾਡੇ ਨੋਟ ਤੇ ਲਿਖਿਆ ਹੁੰਦਾ ਸੀ, ਪਾਕਿਸਤਾਨੀ ਨੋਟ ਦੇ ਉੱਤੇ ਜੀ, ਹਸੂਲੇ ਰਿਜ਼ਕ ਐਨ ਇਬਾਦਤ ਹੈ। ਹੁਣ ਅਸੀਂ ਉਹਦੇ ਤੋਂ ਉਹ ਸਾਰਾ ਇਹ ਦੋਵੇਂ ਫਲਸਫੇ ਜਿਹੜੇ ਸੀ, ਇਹ ਬਿਲਕੁਲ ਬਾਬਾ ਨਾਨਕ ਦੇ ਉਹਨੂੰ ਦਰਸਾਉਂਦੇ ਸੀ ਗੱਲਾਂ ਨੂੰ। ਅੱਛਾ, ਸਾਡੇ ਕੁਝ ਅਨਪੜ੍ਹਤਾ ਵੀ ਹੈ ਕਿ ਸਿੱਖ ਪਤਾ ਕੀ ਕਰਦੇ ਨੇ ਕਿ ਕਿਰਤ ਕਰੋ ਨੂੰ ਛੱਡ ਦਿੰਦੇ ਆ, ਵੰਡ ਛਕਣ ਨੂੰ ਛੱਡ ਦਿੰਦੇ ਆ। ਹੁਣ ਅੱਜ ਕੱਲ੍ਹ ਨਾਮ ਜਪਣ ਲੱਗੇ ਆ। ਨਹੀਂ, ਨਾਮ ਤੁਹਾਡਾ ਉਸ ਵੇਲੇ ਕਾਬਲੇ ਕਬੂਲ ਹੋ ਸਕਦਾ ਏ ਜਦੋਂ ਕਿਰਤ ਕੀਤੀ ਹੋਵੇ ਜੀ, ਫਿਰ ਉਸ ਤੋਂ ਬਾਅਦ ਵੰਡ ਛਕਿਆ ਹੋਵੇ, ਉਸ ਤੋਂ ਬਾਅਦ ਜੇ ਤੁਹਾਡੇ ਕੋਲ ਸਮਾਂ ਹੋਵੇ। ਨਹੀਂ ਤਾਂ ਕਿਰਤ ਵੀ ਰੱਬ ਦਾ ਜਿਹੜਾ ਹੈ, ਇਹ ਰੱਬ ਦਾ ਨਾਂ ਹੈ, ਵੰਡ ਛਕਣਾ ਵੀ ਰੱਬ ਦਾ ਨਾਂ ਹੈ। ਜੇ ਉਸ ਤੋਂ ਬਾਅਦ ਵੀ ਤੁਹਾਡੇ ਕੋਲ ਟਾਈਮ ਸਮਾਂ ਹੋਵੇ ਤੇ ਫਿਰ ਤੁਸੀਂ ਉਸ ਰੱਬ ਨੂੰ ਧਿਆ ਸਕਦੇ ਹੋ, ਪਹਿਲੇ ਨਹੀਂ ਧਿਆ ਸਕਦੇ। ਹੁਣ ਜਿਹੜੇ ਸਾਡੇ ਬਾਬੇ ਬਣੇ ਬੈਠੇ ਆ, ਉਹ ਕਿਰਤ ਨਹੀਂ ਕਰਦੇ ਆ, ਉਹ ਵੰਡ ਨਹੀਂ ਛਕਦੇ ਆ। ਉਹ ਪਤਾ ਕੀ ਕਰਦੇ? ਬਾਬਾ ਨਾਨਕ ਨੇ ਖੁਦ ਖੇਤੀ ਕੀਤੀ ਹੈ ਕਰਤਾਰਪੁਰ ਦੇ ਵਿੱਚ, ਆਪਣੀ ਖੇਤੀ ਕਰਕੇ ਆਪਣੀ ਹਲਾਲ ਰੋਜ਼ੀ ਰੋਟੀ ਕਮਾ ਕੇ ਫਿਰ ਆਏ ਗਏ। ਜਿਹੜਾ ਕਰਤਾਰਪੁਰ ਆਏ ਗਏ ਹੁੰਦਾ ਸੀ, ਮੈਂ ਉਹਨੂੰ ਯੂਨੀਵਰਸਿਟੀ ਇਸ ਕਰਕੇ ਕਹਿਣਾ ਕਰਤਾਰਪੁਰ, ਕਿ ਉਹ ਇੱਕ ਪਬਲਿਕ ਪੁਆਇੰਟ ਨਹੀਂ ਹੈ, ਉਹ ਸਾਂਝ ਦਾ ਡੇਰਾ ਤਾਂ ਹੋ ਸਕਦਾ ਹੈ, ਪਰ ਉਹ ਜਿਹੜਾ ਹੈ ਉਹ ਇੱਕ ਯੂਨੀਵਰਸਿਟੀ ਹੈ ਕਿ ਉੱਥੇ ਆਓ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਜਿੱਥੇ ਤੱਕ ਭੈਣ ਨੇ ਗੱਲ ਕੀਤੀ ਹੈ ਕਿ ਸਮਾਜ ਨੂੰ, ਅੱਜ ਦੇ ਸਮਾਜ ਨੂੰ ਕਿਵੇਂ ਜੋੜਿਆ ਜਾਵੇ। ਦੇਖੋ, ਸਾਰੇ ਅੱਜ ਦੇ ਸਮਾਜ ਦੇ ਵਿੱਚ ਬਾਬੇ ਨਾਨਕ ਦੀ, ਬਾਬੇ ਬੁੱਲੇ ਸ਼ਾਹ ਦੀ ਔਰ ਬਾਬਾ ਫਰੀਦ ਜੀ ਦੀ, ਹਰ ਬਾਬੇ ਦੀ ਸਾਨੂੰ ਲੋੜ ਹੈ। ਜੋ ਗੁਰੂ ਗ੍ਰੰਥ ਸਾਹਿਬ 'ਚ ਬਿਰਾਜਮਾਨ ਨੇ, ਉਸ ਦੀ ਜ਼ਿਆਦਾ ਜ਼ਰੂਰਤ ਇਸ ਕਰਕੇ ਹੈ ਕਿ ਜਿਹੜਾ ਫਲਸਫਾ ਤੁਸੀਂ ਆਪਣੇ ਅੰਦਰ ਲੈ ਕੇ ਬੈਠੇ ਹੋ, ਇਸੇ ਫਲਸਫੇ ਨੂੰ, ਜਿਵੇਂ ਕਿ ਫਰੀਦਾ ਖਾਲਕ ਖਲਕ ਮੈਂ, ਖਲਕ ਵਸੈ ਰਬ ਮਾਹੇ। ਫਰੀਦਾ ਖਾਲਕ ਖਲਕ ਮੈਂ, ਖਲਕ ਵਸੈ ਰਬ ਮਾਹੇ। ਮੰਦਾ ਕਿਸ ਨੂੰ ਆਖੀਐ,
ਜਾਂ ਤਿਸ ਬਿਨ ਕੋਈ ਨਾ ਹੈ, ਕਿ ਉਸ ਤੋਂ ਬਿਨਾ ਵਜੂਦ ਹੀ ਨਹੀਂ ਹੈ। ਇਹ ਪੰਜਵੇਂ ਪਾਤਸ਼ਾਹ ਦਾ ਸ਼ਲੋਕ ਹੈ। ਸ਼ਲੋਕ ਵੀ ਬਾਬਾ ਫਰੀਦ ਜੀ ਨੂੰ ਸੰਬੋਧਨ ਕਰਕੇ ਕੀਤਾ ਹੈ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਮੈਂ ਰੱਬ ਕਿੱਥੇ ਲੱਭਾਂ। ਉਹਨਾਂ ਨੇ ਕਿਹਾ ਰੱਬ ਲੱਭਣ ਦਾ ਤਰੀਕਾ ਇਹ ਹੈ ਕਿ ਫਰੀਦਾ ਖਾਲਕ ਖਾਲਕ ਮੈਂ ਖਲਕ ਵਸੈ ਰਬ ਮਾਏ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾ ਹੈ। ਫਿਰ ਗੁਰੂ ਜੀ ਕੀ ਫਰਮਾਉਂਦੇ ਨੇ ਇसी ਚੀਜ਼ ਨੂੰ ਅੱਗੇ ਲੈ ਕੇ, ਕੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਧਾਰੈ ਸੋਏ। ਸੋ ਇਸੇ ਤਰ੍ਹਾਂ ਹੀ ਇੱਕ ਚੀਜ਼ ਨੂੰ ਹੋਰ ਬਿਆਨ ਕਰਦਾ ਹਾਂ ਕਿ ਪਹਿਲੇ ਪਾਤਸ਼ਾਹ ਨੇ ਜਿਸ ਵੇਲੇ ਇਹ ਨਫ਼ਰਤ ਦੀ ਗੱਲ ਸ਼ੁਰੂ ਹੋਈ, ਔਰ ਉਸ ਵੇਲੇ ਨਫ਼ਰਤ ਸਭ ਤੋਂ ਜ਼ਿਆਦਾ ਜਿਹੜੀ ਹੈ ਪਹਿਲੇ ਪਾਤਸ਼ਾਹ ਦੇ ਦੌਰ ਦੇ ਵਿੱਚ, ਅੱਜ ਵੀ ਉਹੀ ਨਫ਼ਰਤ ਹੈ ਕਿ ਦੂਜੇ ਧਰਮਾਂ ਦੇ ਖਾਸ ਤੌਰ ਤੇ ਬੀਬੀਆਂ ਤੋਂ ਨਫ਼ਰਤ ਹੈ। ਫਿਰ ਗੁਰੂ ਸਾਹਿਬ ਨੇ ਉਸ ਦਾ, ਜਿਸ ਦਾ ਮੇਰੀ ਭੈਣ ਨੇ ਜ਼ਿਕਰ ਕੀਤਾ ਹੈ ਕਿ ਬਹੁਤ ਆਸਾਨ ਹੈ, ਤੁਸੀਂ ਸਾਰਿਆਂ ਤੋਂ ਜ਼ਿਆਦਾ ਨਫ਼ਰਤ ਕਰਦੇ ਹੋ, ਬੀਬੀਆਂ ਦੇ ਨਫ਼ਰਤ ਕਰਦੇ ਹੋ। ਔਰ ਸਾਡੇ ਸਮਾਜ ਦੇ ਵਿੱਚ, ਮੈਂ ਚੜ੍ਹਦੇ ਪੰਜਾਬ ਦਾ ਨਹੀਂ ਕਹਿ ਰਿਹਾ, ਸਾਡੇ ਲਹਿੰਦੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਨਫ਼ਰਤ ਸ਼ੁਰੂ ਹੁੰਦੀ ਹੈ ਉਹ ਬੀਬੀਆਂ ਤੋਂ ਹੀ ਸ਼ੁਰੂ ਹੁੰਦੀ ਹੈ। ਤੇ ਮਹਾਰਾਜ ਪਹਿਲੇ ਪਾਤਸ਼ਾਹ ਦਾ ਫਰਮਾਨ ਹੈ ਕਿ ਪੰਡ ਜੰਮੀ ਹੈ, ਕਿੱਥੋਂ ਜੰਮਦੇ ਹੋ ਜੀ, ਚਲੋ ਦੁਆ ਤਾਂ ਹੋ ਜਾਂਦੀ ਹੈ ਕੋਈ, ਪਰ ਜੰਮਣਾ ਤੁਹਾਨੂੰ ਕਿਸੇ ਮਾਂ ਦੇ ਵਿੱਚੋਂ ਹੀ ਹੈ। ਪੰਡ ਜੰਮੀ ਹੈ, ਪੰਡ ਨੰਮੀ ਹੈ, ਪੰਡ ਮੰਗਣ ਵੇ ਆਓ ਜੀ, ਪੰਡੋ ਹੋਵੇ ਦੋਸਤੀ, ਦੋਸਤੀ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਗ੍ਰਸਤੀ ਜੀਵਨ ਤੋਂ ਬਿਨਾਂ ਕੋਈ ਵੀ ਨਹੀਂ ਰਹਿ ਸਕਦਾ। ਇਹ ਜਿਹੜੇ ਕਹਿ ਰਹੇ ਨੇ ਨਾ ਕਿ ਗ੍ਰਸਤੀ ਜੀਵਨ ਠੀਕ ਨਹੀਂ ਹੈ, ਉਹ ਬਿਲਕੁਲ ਗਲਤ ਕਹਿ ਰਹੇ ਨੇ। ਪੰਡੋ ਹੋਵੇ ਦੋਸਤੀ, ਪੰਡੋ ਚੱਲੇ ਰਾਓ, ਪੰਡ ਮੂਆ ਪੰਡ ਭਾਲੀਐ, ਪੰਡ ਹੋਏ ਬੰਦਾਨ, ਸੋ ਕਿਉਂ ਮੰਦਾ ਆਖੀ ਹੈ। ਕਿਉਂ ਭੈੜਾ ਕਹਿੰਦੇ ਹੋ ਜੀ, ਸੋ ਕਿਉਂ ਮੰਦਾ ਆਖੀ ਹੈ, ਜਿਤ ਜੰਮੇ ਰਾਜਾਨ। ਬਹੁਤ ਅੱਛੀ, ਬਹੁਤ ਅੱਛੀ, ਬਹੁਤ ਅੱਛੀ, ਜ਼ਬਰਦਸਤ। ਚੋਈ ਮਨਜ਼ੂਰ ਸਾਹਿਬ, ਇੱਕ ਚੀਜ਼ ਅਸੀਂ ਦੇਖਨੇ ਆ ਕਿ ਜਿਵੇਂ ਰੱਬ ਦੀ ਗੱਲ ਹੋ ਰਹੀ ਸੀ ਔਰ ਫਿਕਰ ਸੋਚ ਦੀ ਗੱਲ, ਤੇ ਸ਼ਾਹ ਅਨਾਇਤ ਹੋਰਾਂ ਦੇ ਬਾਰੇ ਇੱਕ ਮਸ਼ਹੂਰ ਹੈ ਕਿ ਉਹਨਾਂ ਕਿਹਾ ਸੀ ਬੁੱਲਿਆ ਰੱਬ ਦਾ ਕੀ ਭਾਵਨਾ, ਇਧਰੋਂ ਪਟਨਾ ਦੇ ਇਧਰ ਲਾਵਣਾ। ਤੇ ਉਸ ਤੋਂ ਬਾਅਦ ਜਿਹੜਾ ਇੱਕ ਸਵਾਲ ਇਹ ਆ ਕਿ ਸਾਡੀ ਬਾਬਿਆਂ ਦੀ ਜਿੰਨੀ ਸ਼ਾਇਰੀ ਹੈ, ਅੱਛਾ ਸਾਡੇ ਬਾਬਿਆਂ ਦੀ ਜਿੰਨੀ ਸ਼ਾਇਰੀ ਹੈ, ਹਰ ਇੱਕ ਨੇ ਆਪਦੇ ਬਾਬੇ ਦੀ, ਆਪਦੇ ਮੁਰਸ਼ਦ ਦੀ, ਆਪਦੇ ਪੀਰ ਦੀ, ਆਪਦੇ ਗੁਰੂ ਦੀ ਜਿਹੜੀ ਹੈ ਉਹ ਮਿੱਦਤ ਕੀਤੀ ਹੈ, ਉਹਨਾਂ ਦਾ ਜ਼ਿਕਰ ਕੀਤਾ ਹੈ, ਆਪਣੀ ਸ਼ਾਇਰੀ 'ਚ ਉਹਨਾਂ ਨੂੰ ਲਿਆਂਦਾ ਹੈ। ਲੇਕਿਨ ਬਾਬਾ ਬੁੱਲੇ ਸ਼ਾਹ ਨੇ ਬਾਕਾਇਦਾ ਸ਼ਾਹ ਅਨਾਇਤ ਲਫ਼ਜ਼ ਵਰਤੇ ਨੇ, ਬਾਕਾਇਦਾ ਉਹਨਾਂ ਸ਼ਾਹ ਅਨਾਇਤ। ਅਗਰ ਤੁਸੀਂ ਜਿਵੇਂ ਦੱਸਿਆ ਬਾਬਾ ਬੁੱਲੇ ਸ਼ਾਹ ਦਾ ਫਲਸਫਾ, ਸਾਨੂੰ ਨਹੀਂ ਲੱਗਦਾ ਕਿ ਬਾਬਾ ਬੁੱਲੇ ਸ਼ਾਹ ਕੋ ਰਵਾਇਤੀ ਸੂਫੀ ਸਨ, ਲੇਕਿਨ ਬਾਰ-ਬਾਰ ਸ਼ਾਹ ਅਨਾਇਤ ਨੇ ਲਾਇਆ ਪਾਰ, ਸ਼ਾਹ ਅਨਾਇਤ ਦੇ ਆਂਦਾ ਬੂਹੇ, ਸ਼ਾਹ ਅਨਾਇਤ ਨੇ ਪੁਆਏ ਮੈਨੂੰ ਚੋਲੇ ਸਾਵੇ ਤੇ ਸੂਹੇ, ਸ਼ਾਹ ਅਨਾਇਤ ਮੇਰੇ ਸਿਰ ਦਾ ਸਾਈ। ਇਹ ਬਾਬਾ ਬੁੱਲੇ ਸ਼ਾਹ ਦੀ ਸ਼ਾਇਰੀ ਦੇ ਵਿੱਚ ਸ਼ਾਹ ਅਨਾਇਤ ਦਾ ਜ਼ਿਕਰ। ਔਰ ਇੱਕ ਹੋਰ ਨਾਲ ਹੀ ਰੈਲੇਵੈਂਟ ਚੀਜ਼ ਜਿਹੜੀ ਹੈ ਉਹ ਇਹ ਕਿ ਬਾਬਾ ਬੁੱਲੇ ਸ਼ਾਹ ਦੇ ਵੇਲੇ ਦੇ ਵਿੱਚ ਜਿਹੜੀ ਕਿਸਾਨੀ ਤਹਿਰੀਕ ਕਹਿ ਲਓ, ਸਿੱਖੀ ਤਹਿਰੀਕ ਕਹਿ ਲਓ, ਔਰ ਔਰੰਗਜ਼ੇਬ ਆਲਮਗੀਰ ਦਾ ਜਿਹੜਾ ਵੇਲਾ ਹੈ, ਔਰ ਉਸ ਤਹਿਰੀਕ ਦੇ ਵਿੱਚ ਬਾਬਾ ਬੁੱਲੇ ਸ਼ਾਹ ਦਾ ਆਪਣਾ ਕੀ ਕਿਰਦਾਰ ਹੈ, ਇਹ ਚੀਜ਼ਾਂ ਤੇ ਜ਼ਰਾ ਗੱਲ ਕਰੀਏ। ਸ਼ੁਕਰੀਆ ਜੀ। ਇੱਕ ਤੇ ਬੜਾ ਬਾਬਾ ਬੁੱਲੇ ਸ਼ਾਹ, ਚੂँकि ਗਿਆਨ ਦੀ ਗੱਲ ਹੈ ਤੇ ਸ਼ਾਹ ਅਨਾਇਤ ਉਹਨਾਂ ਦੇ ਮੁਰਸ਼ਦ ਸਨ, ਉਹਨਾਂ ਜਿਹੜੀ ਰਵਾਇਤੀ ਤਾਲੀਮ ਸੀ ਉਹ ਤੇ ਕਸੂਰ ਚੋਂ ਲਈ ਜਾ ਕੇ। ਔਰ ਇਹ ਵੀ ਗੱਲ ਹੈ ਕਿ ਚਲੋ ਅਸੀਂ ਬਾਬਾ ਬੁੱਲੇ ਸ਼ਾਹ ਕਹਿੰਦੇ ਨੇ ਕਿ ਤੁਸੀਂ ਉੱਚੇ, ਤੁਹਾਡੀ ਜ਼ਾਤ ਉੱਚੀ ਤੇ ਤੁਸੀਂ ਉੱਚ ਸ਼ਰੀਫ ਦੇ ਰਹਿਣ ਵਾਲੇ ਜੀ, ਅਸਾਂ ਕਸੂਰੀ, ਸਾਡੀ ਜ਼ਾਤ ਕਸੂਰੀ ਤੇ ਅਸਾਂ ਸ਼ਹਿਰ ਕਸੂਰ ਦੇ ਰਹਿਣ ਵਾਲੇ ਜੀ ਜੀ। ਹੁਣ ਇਹਦੇ ਵਿੱਚ ਵੇਖੀਏ ਤੇ ਅਗਰ ਵਾਰਿਸ ਸ਼ਾਹ ਔਰ ਬਾਬਾ ਬੁੱਲੇ ਸ਼ਾਹ, ਵਾਰਿਸ ਸ਼ਾਹ ਸ਼ੇਖੂਪੁਰੇ ਤੋਂ ਤੇ ਬਾਬਾ ਬੁੱਲੇ ਸ਼ਾਹ, ਇਹ ਤੇ ਦੋ ਨੋਨ ਸੂਝਵਾਨ ਨੇ, ਤੇ ਹੋਰ ਵੀ ਲੋਕ ਪੜਨ ਗਏ ਹੋਣਗੇ ਫਿਰ ਕਸੂਰ ਉਸ ਵੇਲੇ, ਜਿਹਦਾ ਸਾਨੂੰ ਨਜ਼ਰ ਹੀ ਐਵੇਂ ਤੇ ਨਹੀਂ ਆਉਂਦਾ, ਲੇਕਿਨ ਕਸੂਰ ਫਿਰ ਉਸ ਵੇਲੇ ਇਲਮ ਤੇ ਗਿਆਨ ਦਾ ਇੱਕ ਬਹੁਤ ਵੱਡਾ ਮਰਕਜ਼ ਹੋਏਗਾ ਜੀ। ਪਰ ਉਹ ਰਵਾਇਤੀ ਤਾਲੀਮ ਜਿਹੜੀ ਸੀ ਉਹ ਮੌਲਾਨਾ ਗੁਲਾਮ ਮੁਰਤਜ਼ਾ ਕਸੂਰੀ ਕੋਲੋਂ ਇੱਕ ਮਸਜਿਦ ਦੇ ਅੰਦਰ ਪੜ੍ਹੀ, ਤੇ ਉਹੀ ਸਾਰੀਆਂ ਚੀਜ਼ਾਂ ਪੜ੍ਹੀਆਂ ਜਿਹੜੀਆਂ ਬਾਕੀ ਲੋਕ ਪੜ੍ਹਦੇ ਸਨ। ਪਰ ਫਿਰ ਸ਼ਾਹ ਅਨਾਇਤ ਦੇ ਮੁਰੀਦ ਹੋਏ ਜੀ। ਹੁਣ ਸ਼ਾਹ ਅਨਾਇਤ ਨੂੰ ਵੀ ਵੇਖੋ ਤੇ ਉਹਨਾਂ ਵੀ ਉਹ 7 ਜ਼ੁਬਾਨਾਂ ਦੇ ਸ਼ਾਇਰ ਸਨ ਜੀ। ਤੇ ਬਾਬਾ ਬੁੱਲੇ ਸ਼ਾਹ ਵੀ ਅਗਰ ਵੇਖੋ ਤੇ ਇੱਕ ਅਗਰ ਮਿਸਰਾ ਪੰਜਾਬੀ ਦਾ ਹੈ ਤੇ ਦੂਸਰੇ ਮਿਸਰੇ 'ਚ ਆਇਤ ਹੈ ਜੀ, ਤੇ ਉਹ ਕਿਤਨੇ ਕੁ ਵੱਡੇ ਸੂਝਵਾਨ ਜਾਂ ਕਿਤਨਾ ਕੁ ਕਮਾਂਡ ਸੀ ਉਹਨਾਂ ਦਾ ਜ਼ੁਬਾਨਾਂ ਦੇ ਉੱਤੇ, ਲੈਂਗੁਏਜਸ ਦੇ ਉੱਤੇ। ਤਾਂ ਸੋ ਬਾਕੀ ਜਿਹੜਾ ਗਿਆਨ ਸੀ ਸਾਰਾ ਜੀ ਸ਼ਾਹ ਅਨਾਇਤ ਨੂੰ ਮਨਾਇਆ। ਤਾਂ ਉਹਨਾਂ ਕੋਲੋਂ ਜਿਹੜੀ ਉਹਨਾਂ ਦੀ ਨਾਰਾਜ਼ਗੀ ਸੀ ਉਹ ਮੁੱਲ ਨਹੀਂ ਲੈ ਸਕਦੇ ਸਨ। ਇਸ ਦਾ ਮਤਲਬ ਹੈ ਕਿ ਸ਼ਾਹ ਅਨਾਇਤ ਕਿਤਨੇ ਕੁ ਵੱਡੇ ਸੂਝਵਾਨ ਔਰ ਉਹਨਾਂ ਕੋਲ ਕਿੰਨਾ ਕੁ ਗਿਆਨ ਜਾਂ ਇਲਮ ਹੋਏਗਾ।
ਕਿ ਉਹਨਾਂ ਨੂੰ ਉਸ ਵੇਲੇ ਨਾਰਾਜ਼ ਨਹੀਂ ਕਰ ਸਕਦੇ ਸਨ। ਸੋ ਇਸ ਲਈ ਬਾਬਾ ਬੁੱਲੇ ਸ਼ਾਹ ਦਾ ਬੇਸ਼ੁਮਾਰ ਜਗ੍ਹਾ ਤੇ ਸ਼ਾਹ ਇਨਾਇਤ ਦਾ ਜ਼ਿਕਰ ਮਿਲਦਾ ਹੈ। ਇਸੇ ਤਰ੍ਹਾਂ ਅਗਰ ਅਸੀਂ ਸਚਲ ਸਰਮਸਤ ਨੂੰ ਵੇਖੀਏ, ਸ਼ਾਹ ਲਤੀਫ ਨੂੰ ਵੇਖੀਏ, ਤੇ ਉੱਥੇ ਵੀ ਸਾਨੂੰ ਮਿਲਦਾ ਹੈ। ਦੂਜੀ ਗੱਲ ਕਿ ਇੱਕ ਫਰਕ ਹੁੰਦਾ ਹੈ ਜਿਹੜੇ ਡਾਂਸਿੰਗ ਸੂਫੀਜ਼ ਨੇ ਜੀ ਤੇ ਜਿਹੜੇ ਗਾਇਕ ਜਿਨ੍ਹਾਂ ਆਪਣਾ ਕਲਾਮ ਗਾਇਆ ਹੈ ਤੇ ਜਿਨ੍ਹਾਂ ਨਾਲ ਨੱਚਿਆ ਹੈ ਜੀ ਤੇ ਨੱਚਣ ਦੇ ਵਿੱਚ ਜਦੋਂ ਤੁਸੀਂ ਦਾਖਲ ਹੁੰਦੇ ਹੋ, ਉਸ ਟਰਾਂਸ 'ਚ ਦਾਖਲ ਹੁੰਦੇ ਹੋ ਤਾਂ ਤੁਸੀਂ ਆਪਣੇ ਜਿਸਮ ਦੀ ਵੀ ਨਫੀ ਕਰ ਦਿੰਦੇ ਹੋ। ਵਾਹ ਵਾਹ ਵਾਹ। ਤੇ ਬੁੱਲੇ ਸ਼ਾਹ ਜਿਹੜਾ ਹੈ ਉਹ ਤੇ ਸਾਰਾ ਹੀ ਨਫੀ ਦੀ ਨਫੀ ਹੈ ਨਾ ਜੀ। ਤੇ ਫਲਸਫੇ ਦੀ ਜ਼ੁਬਾਨ 'ਚ ਅਸੀਂ ਇਹਨੂੰ ਆਖਦੇ ਹਾਂ ਕਿ ਨਫੀ ਦੀ ਨਫੀ ਜਿਹੜੀ ਹੈ ਜੀ, ਨੈਗੇਸ਼ਨ ਆਫ ਦਾ ਨੈਗੇਸ਼ਨ ਜਿਹੜਾ ਹੈ ਪੋਜ਼ਿਟਿਵਿਜ਼ਮ ਹੁੰਦਾ। ਵਾਹ ਵਾਹ। ਤੇ ਬਾਬਾ ਬੁੱਲੇ ਸ਼ਾਹ ਤੇ ਹਰ ਜਗ੍ਹਾ ਤੇ ਨਾਂ ਦੀ ਗੱਲ ਕਰਦੇ ਨੇ ਕਿ ਨਹੀਂ ਮੈਨੂੰ ਇਹ ਵੀ ਨਹੀਂ, ਐਦਾ ਵੀ ਨਹੀਂ, ਇਹ ਵੀ ਨਹੀਂ। ਤਾਂ ਸੋ ਸਾਰੀ ਨੈਗੇਸ਼ਨ ਕਰਦਿਆਂ ਹੋਇਆਂ ਇੱਕ ਪੋਜ਼ਿਟਿਵਿਜ਼ਮ ਦੀ ਤਰਫ ਸਾਰੇ ਸਮਾਜ ਨੂੰ ਲੈ ਕੇ ਜਾਂਦੇ ਨੇ। ਤੇ ਉਸ ਵੇਲੇ ਦੀ ਲੋਕਾਈ ਨੂੰ ਜੋ ਉਹਨਾਂ ਸੂਝ ਦਿੱਤੀ, ਜੋ ਗਿਆਨ ਦਿੱਤਾ, ਜੋ ਉਹਨਾਂ ਨੇ ਨਾ ਸਿਰਫ ਲੜਿਆ, ਇਹ ਨਹੀਂ ਹੈ ਕਿ ਸਿਰਫ ਆਪਣੇ ਕਲਾਮ ਦੇ ਰਾਹੀਂ ਪਰ ਬਾਕਾਇਦਾ ਲੜਿਆ। ਉਸ ਵੇਲੇ ਉਹਨਾਂ ਤੇ ਹਮਲੇ ਹੋਏ, ਉਹਨਾਂ ਤੇ ਜਿਸਮਾਨੀ ਹਮਲੇ ਹੋਏ, ਤੇ ਉਹਨਾਂ ਨੇ ਉਹ ਸਾਰਾ ਕੁਝ ਸਹਿਆ। ਤੇ ਜਿਵੇਂ ਮੈਂ ਪਹਿਲੇ ਕਿਹਾ ਹੈ ਕਿ ਉਹਨਾਂ ਨੇ ਹਾਰ ਨਹੀਂ ਮੰਨੀ ਤੇ ਉਹਨਾਂ ਦੀ ਲਾਸ਼ ਨਾਲ ਵੀ ਇੰਨੀ ਨਫ਼ਰਤ ਕੀਤੀ ਗਈ ਕਿ ਕੁਝ ਲੋਕ ਕਹਿੰਦੇ ਨੇ 3 ਦਿਨਾਂ ਬਾਅਦ ਜਨਾਜ਼ਾ ਕਰਾ ਦਿੱਤਾ ਗਿਆ ਸੀ। ਦੂਜੀ ਰਵਾਇਤ ਹੈ ਕਿ ਨਹੀਂ, 7 ਦਿਨ ਪਈ ਰਹੀ ਸੀ ਬੁੱਲੇ ਸ਼ਾਹ ਦੀ ਲਾਸ਼। ਤੇ ਫਿਰ ਚਮਿਆਰਾਂ ਨੇ ਆ ਕੇ ਟੋਇਆ ਕੱਢ ਕੇ ਤੇ ਉਹਨੂੰ ਨੱਪ ਦਿੱਤਾ। ਇਹ ਸੀ ਬੁੱਲੇ ਸ਼ਾਹ ਦੇ ਨਾਲ ਲੜਾਈ, ਤੇ ਇਹ ਸੀ ਬੁੱਲੇ ਸ਼ਾਹ ਦੀ ਲੜਾਈ ਉਹਨਾਂ ਸਾਰੇ ਹੁਕਮਰਾਨਾਂ ਨਾਲ, ਹਾਕਮਾਂ ਨਾਲ, ਉਸ ਵੇਲੇ ਦੇ ਮੁਲਾਵਾਂ ਨਾਲ, ਉਸ ਵੇਲੇ ਦੇ ਜਿਹੜੇ ਵੀ ਸਾਰੇ ਮਜ਼ਹਬੀ ਸਨ ਸਾਰਿਆਂ ਦੇ ਨਾਲ, ਤੇ ਉਸ ਵੇਲੇ ਦੇ ਜਿਹੜੇ ਉਸ ਵੇਲੇ ਦੇ ਹੁਕਮਰਾਨ ਸਨ ਕਸੂਰ ਦੇ ਉਹਨਾਂ ਨਾਲ। ਤਾਂ ਸੋ ਸਾਨੂੰ ਵੀ ਅੱਜ ਇਹ ਲੋੜ ਚਾਹੀਦੀ ਹੈ ਕਿ ਅਸੀਂ ਵੀ ਉਹ ਸੱਚ ਬੋਲੀਏ ਜਿਹੜਾ ਅੱਜ ਸੱਚ, ਭਾਵੇਂ ਉਹਦੇ ਲਈ ਕੋਈ ਵੀ ਔਕੜ ਆਵੇ, ਕੋਈ ਵੀ ਔਖਿਆਈ ਆਵੇ ਉਸ ਨੂੰ। ਤੇ ਮੈਂ ਤਜੱਬਲ ਕਲੀਮ ਸਾਡੇ ਜਿਹੜੇ ਸ਼ਾਇਰ ਨੇ ਜ਼ਿਲ੍ਹਾ ਕਸੂਰ ਦੇ, ਅੱਜ ਕੱਲ੍ਹ ਉਹ ਬਿਮਾਰ ਵੀ ਨੇ, ਤੇ ਉਹਨਾਂ ਦੇ ਇੱਕ ਸ਼ੇਰ ਦੇ ਉੱਤੇ ਜਿਹੜਾ ਉਹ ਬੁੱਲੇ ਸ਼ਾਹ ਨੂੰ ਸਾਹਮਣੇ ਰੱਖ ਕੇ ਕਹਿੰਦੇ ਨੇ। ਜੀ ਕੱਲ ਆ ਰਹੇ ਨੇ ਮੁਸ਼ਾਇਰੇ ਤੇ ਤਜੱਮਲ ਕਲੀਮ ਸਾਹਿਬ ਜੀ ਆ ਰਹੇ। ਚਲੋ ਇਹ ਤੇ ਫਿਰ ਬੜੀ ਵੱਡੀ ਗੱਲ ਹੋਈ। ਵੀਲ ਚੇਅਰ ਤੇ ਆ ਰਹੇ। ਮੈਂ ਨੱਚਿਆ ਜੱਗ ਦੇ ਸੁੱਖ ਪਾਰੋਂ, ਮੈਂ ਨੱਚਿਆ ਜੱਗ ਦੇ ਸੁੱਖ ਪਾਰੋਂ, ਸੱਦ ਬੁੱਲੇ ਨੂੰ ਮੇਰੀ ਧਮਾਲ ਵੇਖੀ। ਬਈ ਵਾਹ ਬਈ ਵਾਹ। ਜੀ ਮਸੂਦ ਸਾਹਿਬ ਜੀ, 1 ਮਿੰਟ ਦੀ ਗੱਲ ਕਰਨਾ ਚਾਹੁੰਦਾ ਗੁਰੂ ਦੇ ਤੇ ਤਾਲੁਕ ਦੇ। ਹਾਂ ਮਾਈਕ ਥੋੜਾ ਨੇੜੇ। ਇਹ ਕਰਦੇ ਸਨ ਨਾ ਜੀ ਸੂਫੀ, ਤੇ ਜਿਹਨੂੰ ਮੁਰਸ਼ਿਦ ਕਹਿੰਦੇ ਸਨ, ਪੰਜਾਬੀ ਤਾਂ ਗੁਰੂ ਹੀ ਕਹਿੰਦੇ ਨਾ ਆਪਾਂ ਉਹਨਾਂ ਨੂੰ ਜੀ। ਅਸਲ ਵਿੱਚ ਗੱਲ ਇਹ ਹੈ ਕਿ ਉਹ ਇਹ ਸਮਝਦੇ ਸਨ ਕਿ ਜਿਹੜੀ ਅੱਖ ਹੈ ਨਾ ਜੀ ਉਹ ਵੇਖਦੀ ਹੈ ਜੀ, ਲੇਕਿਨ ਇੱਕ ਫਿਕਰਾ ਅੱਧਾ ਹੈ, ਇਹ ਯਾਨੀ ਕਿ ਅੱਧੀ ਸੱਚਾਈ ਹੈ ਜੀ। ਅੱਖ ਵੇਖਦੀ ਹੈ ਰੋਸ਼ਨੀ ਦੀ ਮੌਜੂਦਗੀ 'ਚ ਜੀ, ਯਾਨੀ ਕਿ ਹਨੇਰਾ ਹੋ ਜਾਵੇ ਤੇ ਅੱਖ ਨਹੀਂ ਵੇਖਦੀ, ਹਾਲਾਂਕਿ ਅੱਖ ਵੇਖਣ ਦੇ ਕਾਬਲ ਹੁੰਦੀ ਹੈ ਜੀ। ਉਹ ਸਮਝਦੇ ਸਨ ਕਿ ਜਿਹੜਾ ਗੁਰੂ ਹੈ ਨਾ ਉਹ ਚਾਨਣ ਜਦੋਂ ਕਰਦਾ ਹੈ ਨਾ ਜੀ, ਉਦੋਂ ਅਸੀਂ ਵੇਖਣ ਦੇ ਕਾਬਲ ਹੁੰਦੇ ਹਾਂ ਇਸ ਗੱਲ ਨੂੰ। ਇਸ ਵਾਸਤੇ ਉਹ ਗੁਰੂ ਦੇ ਨਾਲ ਜ਼ਿਆਦਾ ਅਟੈਚ ਹੋ ਜਾਂਦੇ ਸਨ। ਇਸ ਵਾਸਤੇ ਗੁਰੂ ਤੇ ਉਹਦਾ ਤਾਲੁਕ ਹੀ ਰਹਿਣਾ ਜੀ, ਮੁਰਸ਼ਿਦ ਦਾ ਤੇ ਉਹਦਾ ਤਾਲੁਕ ਹੀ ਰਹਿਣਾ। ਸੂਫੀਆਂ ਨੇ ਉਹਨੂੰ ਬੜਾ ਵਡਿਆ ਹੈ ਜੀ। ਗਿਆਨ ਜੀ। ਹਾਂਜੀ, ਮੈਂ ਮੈਮ ਸੁਗਰਾ ਸਦਫ ਜੀ ਨੂੰ ਕਹਾਂਗਾ ਕਿ ਉਹ ਆਖਰ ਤੇ ਜਿਹੜਾ ਹੈ ਇਸ ਚੀਜ਼ ਨੂੰ ਸਮੇਟਦਿਆਂ ਹੋਇਆਂ ਆਪਣੀ ਗੱਲ ਕਰਨ। ਔਰ ਇੱਕ ਸਵਾਲ ਹੈ ਮੈਂ ਆਪਣੇ ਚੜ੍ਹਦੇ ਪੰਜਾਬ ਦੇ ਦੋਸਤਾਂ ਅੱਗੇ, ਸਾਥੀਆਂ ਅੱਗੇ, ਇਹਨਾਂ ਬਾਬਿਆਂ ਰਾਹੀਂ ਰੱਖਣਾ ਚਾਹਨਾ ਕਿ ਸਾਨੂੰ ਬਹੁਤ ਚਾਅ ਚੜਿਆ। ਸਾਡੇ ਲਈ ਬੜੇ ਮਾਣ ਔਰ ਫਖਰ ਦੀ ਗੱਲ ਹੈ ਕਿ ਤੁਸੀਂ ਅੱਜ ਸਾਡੇ ਵਿੱਚ ਬੈਠੇ ਹੋ, ਇਸ ਧਰਤੀ ਤੇ ਬੈਠੇ ਹੋ, ਇਸ ਲਾਹੌਰ 'ਚ ਬੈਠੇ ਹੋ। ਸਾਡਾ ਵੀ ਦਿਲ ਕਰਦਾ ਹੈ ਕਿ ਅਸੀਂ ਵੀ ਅੰਮ੍ਰਿਤਸਰ ਵੇਖੀਏ, ਜਲੰਧਰ ਵੇਖੀਏ। ਸਾਡਾ ਵੀ ਦਿਲ ਕਰਦਾ ਹੈ ਸਾਡੀਆਂ, ਜਿਵੇਂ ਕਿ ਤੁਸੀਂ ਦੱਸਿਆ ਕਿ ਸਾਡੇ ਵੱਲੋਂ ਤਾਂ ਸ਼ਾਇਦ ਰੁਕਾਵਟ ਨਹੀਂ ਹੁੰਦੀ, ਅਸੀਂ ਤੇ ਪੂਰਾ ਜ਼ੋਰ ਵੀ ਲਾਣੇ ਆ, ਅਸੀਂ ਵੀਜ਼ਿਆਂ ਦੇ ਵੀ ਪ੍ਰੋਸੈਸ ਕਰਨੇ ਆ, ਸਾਰਾ ਕੁਝ ਹੈ। ਤੇ ਕੁਝ ਜ਼ੋਰ ਤੁਸੀਂ ਵੀ ਲਾਓ, ਅਸੀਂ ਵੀ ਆਈਏ, ਤੁਸੀਂ ਵੀ ਆਪਦੀਆਂ ਸਰਕਾਰਾਂ ਤੇ ਕੋਈ ਜ਼ੋਰ ਪਾਓ। ਇਹ ਗੱਲ ਮੈਂ ਰੱਖਣਾ ਚਾਹਨਾ ਸਾਂ ਤੇ ਇਸ ਗੱਲ ਨੂੰ ਵੀ। ਔਰ ਜੀ ਜੀ ਬਿਲਕੁਲ। ਔਰ ਮੈਂ ਸਮਝਦੀ ਹਾਂ ਕਿ ਤਿੰਨੇ ਵੱਡੇ ਬਾਬੇ ਇਹਨਾਂ ਦੇ ਪੈਗਾਮ ਨੂੰ ਸਮਝਣ ਦੀ ਲੋੜ ਹੈ। ਔਰਤ ਦੇ ਵੱਲ ਨਾਲ ਗੱਲ ਕੀਤੀ ਗਈ, ਔਰ ਮੈਂ ਔਰਤ ਹਾਂ ਤੇ ਉੱਥੇ ਹੀ ਗੱਲ ਮੁਕਾਂਗੀ ਕਿ ਉਹਨਾਂ ਨੇ ਕਿਹਾ ਕਿ ਬਾਬਾ ਬੁੱਲੇ ਸ਼ਾਹ ਨੇ ਨੱਚ ਕੇ ਆਪਣੇ ਯਾਰ ਨੂੰ ਮਨਾਇਆ, ਆਪਣੇ ਮੁਰਸ਼ਿਦ ਨੂੰ। ਉਹਦੇ ਵਿੱਚ ਮੈਂ ਸਮਝਦੀ ਕਿ ਇਹ ਵੀ ਇਸ਼ਾਰਾ ਸੀ ਕਿ ਜਿਸ ਤਰ੍ਹਾਂ ਕੰਜਰ ਜਾਂ ਕੰਜਰੀ ਦਾ ਲਫ਼ਜ਼ ਇੱਕ ਗਾਲ ਸਮਝਿਆ ਜਾਂਦਾ ਹੈ, ਤੇ ਉਹਨਾਂ ਨੇ ਉਸ ਲੈਵਲ ਤੇ ਜਾ ਕੇ ਉਹਨਾਂ ਨੇ ਕਿਹਾ ਕਿ ਕੋਈ ਵੀ ਬੰਦਾ ਕਾਬਲੇ ਨਫ਼ਰਤ ਨਹੀਂ, ਇੱਕ ਆਲਮ ਫਾਜ਼ਲ ਇਨਸਾਨ ਪੈਰਾਂ ਨੂੰ ਘੁੰਗਰੂ ਬੰਨ੍ਹ ਕੇ ਤੇ ਕੰਜਰੀ ਬੰਦਾ ਹੈ, ਤੇ ਜਦੋਂ ਉਹ ਉਸ ਪੇਸ਼ੇ ਨੂੰ ਵੀ ਇੱਜ਼ਤ ਦਿੰਦਾ ਹੈ। ਐਸੇ ਤਰ੍ਹਾਂ ਬਾਬਾ ਫਰੀਦ 'ਚ ਅਸੀਂ ਦੇਖਦੇ ਹਾਂ
ਕਿ ਬਾਬਾ ਫਰੀਦ ਨੇ ਵੀ ਔਰਤ ਬਣ ਕੇ ਆਪਣੇ ਰੱਬ ਨਾਲ ਗੱਲ ਕੀਤੀ। ਜਿਸ ਤਰ੍ਹਾਂ ਸਾਡੇ ਬੁਨਿਆਦ ਪ੍ਰਸਤ ਜਿਹੜੇ ਨੇ ਉਹ ਤੇ ਕਹਿੰਦੇ ਨੇ ਔਰਤ ਨੂੰ ਤੱਕ ਲਿਆ ਤਾਂ ਤੁਹਾਡਾ ਜਿਹੜਾ ਨਾ ਮਜ਼ਹਬ ਖਤਮ ਹੋ ਗਿਆ, ਤੁਹਾਡੀ ਇਬਾਦਤ ਵੀ ਜ਼ਾਇਆ ਹੋ ਗਈ। ਫਿਰ ਬਾਬਾ ਗੁਰੂ ਨਾਨਕ ਨੇ ਆ ਕੇ ਔਰਤ ਤੇ ਸਭ ਤੋਂ ਜ਼ਿਆਦਾ ਫੋਕਸ ਕੀਤਾ ਔਰ ਔਰਤ ਦੀ ਇੱਕ ਇਨਫਰਾਦੀ ਹੈਸੀਅਤ ਦੇ ਹਵਾਲੇ ਨਾਲ ਜੋ ਉਹਨਾਂ ਨੇ ਕਿਹਾ, ਮੈਂ ਬਹੁਤ ਹੀ ਮਾਣ ਉਹਦੇ ਤੇ ਕਰਨੀ ਆ ਔਰ ਫਖਰ ਕਰਨੀ ਆ ਕਿ ਪੰਜਾਬ ਦੇ ਮੇਰੇ ਏਡੇ ਵੱਡੇ ਹੀਰੋ ਔਰ ਏਡੇ ਵੱਡੇ ਬਾਬੇ ਕਿ ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਮੁਹੱਬਤ, ਅਮਨ, ਰਵਾਦਾਰੀ ਦਾ ਪੈਗਾਮ ਦਿੱਤਾ ਹੈ। ਉਹ ਪੈਗਾਮ ਸਾਨੂੰ ਸਮਝਣ ਦੀ ਲੋੜ ਹੈ, ਪੰਜਾਬ ਨੂੰ ਸਮਝਣ ਦੀ ਲੋੜ ਹੈ, ਪੰਜਾਬ ਨੂੰ ਲੀਡਰਸ਼ਿਪ ਦੀ ਲੋੜ ਹੈ। ਸਾਡੇ ਕੋਲ ਪੰਜਾਬੀ ਲੀਡਰਸ਼ਿਪ ਨਹੀਂ, ਜਿਹਦੀ ਵਜ੍ਹਾ ਤੋਂ ਅਸੀਂ ਜੁੱਤੀਆਂ ਖਾਣੇ ਆ ਪਏ ਔਰ ਇਨਸ਼ਾਅੱਲਾ ਅਸੀਂ ਆਪਣੇ ਮਸਲੇ ਜਿਹੜੇ ਨੂੰ ਹੱਲ ਕਰਾਂਗੇ। ਕਿਉਂਕਿ ਅੱਜ ਸੋਸ਼ਲ ਮੀਡੀਆ ਨੇ ਉਹ ਜਿਹੜੇ ਚੌਧਰੀ ਸਾਹਿਬ ਨੇ ਕਿਹਾ ਨਾ ਕਿ ਸਾਡੇ ਜਿਹੜੇ ਹੀਰੋ ਨੇ ਉਹ ਗਦਾਰ ਬਣਾ ਕੇ ਸਾਡੀ ਤਾਰੀਖ ਨੇ ਪੇਸ਼ ਕੀਤੇ ਨੇ, ਲੇਕਿਨ ਸੋਸ਼ਲ ਮੀਡੀਆ ਨੇ ਲੋਕਾਂ ਨੂੰ ਦੱਸ ਦਿੱਤਾ ਹੈ ਕਿ ਭਗਤ ਸਿੰਘ ਸਾਡਾ ਹੀਰੋ ਹੈ, ਖਰਲ ਹੀਰੋ ਹੈ, ਰਣਜੀਤ ਸਿੰਘ ਹੀਰੋ ਹੈ। ਇਸ ਲਈ ਅਸੀਂ ਆਪਣੇ ਉਸ ਖੋਏ ਹੋਏ ਵਕਾਰ ਨੂੰ ਔਰ ਪੰਜਾਬ ਨੂੰ ਇੱਕ ਨਾਲ ਲੈ ਕੇ ਟੁਰਨ ਦੀ ਗੱਲ ਕਰਾਂਗੇ ਔਰ ਉਹਨੂੰ ਪੂਰੀ ਦੁਨੀਆ 'ਚ ਇੱਕ ਵੱਡਾ ਮੁਕਾਮ ਦਵਾਂਗੇ ਇਨਸ਼ਾਅੱਲਾ। ਜੀ ਕਲਿਆਣ ਜੀ ਜੀ ਮਾਈਕ ਔਨ। ਕਿ ਜੋ ਗੱਲ ਸਾਡੇ ਵੱਡੇ ਵੀਰ ਜੀ ਨੇ ਕੀਤੀ ਹੈ, ਇਸ ਦੇ ਵਿੱਚ ਬਾਬਾ ਬੁੱਲੇ ਸ਼ਾਹ ਦੀ ਜਿਹੜੀ ਉਹਦੇ ਵਿੱਚ ਸੀ ਮਰਨੇ ਦੇ ਵਿੱਚ, ਉਹਦੇ ਵਿੱਚ ਇਹ ਗੱਲ ਵੀ ਸੀ ਕਿ ਉਹਨਾਂ ਨੇ 9ਵੇਂ ਪਾਤਸ਼ਾਹ ਦਾ ਨੋਹਾ ਲਿਖਿਆ ਸੀ। 9ਵਾਂ ਪਾਤਸ਼ਾਹ ਦੇ ਜਿਹੜੇ ਜਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਦਾ ਸਾਰਿਆਂ ਤੋਂ ਵੱਡਾ ਨੋਹਾ ਸਾਨੂੰ ਅਗਰ ਮਿਲਦਾ ਹੈ ਤੇ ਉਹ ਬੁੱਲੇ ਸ਼ਾਹ ਦੇ ਸ਼ਬਦਾਂ ਦੇ ਵਿੱਚ ਮਿਲਦਾ ਹੈ, ਉਹਨਾਂ ਦੇ ਫਰਮਾਨ 'ਚ ਮਿਲਦਾ ਹੈ। ਔਰ ਜੋ ਗੱਲ ਮੇਰੇ ਵੀਰ ਜੀ ਨੇ ਕੀਤੀ ਹੈ, ਮੈਂ ਇੱਥੇ ਭਗਵੰਤ ਮਾਨ ਜੀ ਦੇ ਮੈਂ ਉਹਨਾਂ ਨੂੰ ਖਾਸ ਬੰਦੇ ਸਮਝਦਾ ਹਾਂ ਕਿ ਤੁਸੀਂ ਬੈਠੇ ਹੋ ਸਾਡੇ ਲਹਿੰਦੇ ਪੰਜਾਬ ਵਾਲੇ ਮੇਰੇ ਸਮੇਤ, ਅਸੀਂ ਉਡੀਕ ਰਹੇ ਹਾਂ ਕਿ ਅਸੀਂ ਕਦੋਂ ਆਪਣਾ ਅੰਮ੍ਰਿਤਸਰ ਵੇਖਾਂਗੇ। ਸੋ ਇਹ ਹੈ ਕਿ ਸਾਨੂੰ ਵੀ ਮੱਥਾ ਟੇਕਣ ਦੀ ਇਜਾਜ਼ਤ ਹੋਣੀ ਚਾਹੀਦੀ। ਵਾਹ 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 ਵਾਹ। ਤੇ ਇਹਨਾਂ ਗੱਲਾਂ ਤੇ ਅੱਜ ਦਾ ਸੈਸ਼ਨ, ਇਹ ਸੈਸ਼ਨ ਐਡਾ ਪਰਵਾਂ, ਐਡਾ ਪਿਆਰਾ ਔਰ ਐਡਾ ਖੂਬਸੂਰਤ ਔਰ ਬਾਬਿਆਂ ਦੀ ਗੱਲਬਾਤ ਔਰ ਜ਼ਿਕਰ ਕਿ ਇਹਦੇ ਤੇ ਕੁਝ ਜਿੰਨੀ ਦੇਰ ਵੀ ਗੱਲ ਕਰਦੇ ਰਹੀਏ ਤੇ ਆਪਣਾ ਹੀ ਇੱਕ ਸਵਾਦ ਹੈ। ਤੇ ਇਸ ਗੱਲ ਤੇ ਕਿ ਕੀ ਕਰਦਾ ਨਹੀਂ ਬੁੱਲੇ ਸ਼ਾਹ ਹੋਰਾਂ ਦੀਆਂ ਲਾਈਨਾਂ ਤੇ ਕਿ ਕੀ ਕਰਦਾ ਨਹੀਂ ਕੋਈ ਪੁੱਛੋ ਹਾਂ ਦਿਲਬਰ ਕੀ ਕਰਦਾ ਨਹੀਂ। ਤੇ ਬੁੱਲਾ ਸ਼ੋਹ ਦਾ ਇਸ਼ਕ ਬਗੇਲਾ ਰਤ ਪੀ ਗੋਸ਼ਤ ਚਰਦਾ ਨਹੀਂ ਕੀ ਕਰਦਾ ਨਹੀਂ। ਬਹੁਤ ਸ਼ੁਕਰੀਆ ਤੁਹਾਡਾ ਸਭ ਦੋਸਤਾਂ ਦਾ। ਤੇ ਬੁੱਲੇ ਦੀ ਤੇ ਇੱਕ ਗਰੁੱਪ ਫੋਟੋ ਹੋ ਜਾਏਗੀ ਤੇ ਨਾਲ ਮੁਹੱਬਤਨਾਮਾ ਹੈ ਜੀ, ਮੁਹੱਬਤਨਾਮੇ ਨੇ। ਤੇ ਇਹਦੇ ਨਾਲ ਮੈਂ ਬੁੱਲੇ ਦੀ ਇੱਕ ਖਾਮੋਸ਼ੀ ਦੇ ਵਿੱਚ ਕਾਫੀ ਦੇ 2 ਬੋਲ ਸੁਣਾਉਣਾ ਕਿ ਮੇਰੀ ਬੁੱਕਲ ਦੇ ਵਿੱਚ ਚੋਰ ਸਾਰਿਆਂ ਦੀ ਬੁੱਕਲ 'ਚ ਹੈ ਵੇ। ਵੈਸੇ ਤਾਂ ਤੁਹਾਨੂੰ ਪਤਾ ਅਸੀਂ ਔਰ ਉਹ ਚੋਰ ਦੀ ਕੀ ਸੂਰਤ ਰੂਪ ਸਰੂਪ ਹੈ, ਵੱਖਰੇ ਨੇ। ਉਹ ਕਰੂਪ ਵੀ ਹੈ ਤੇ ਰੂਪ ਵੀ ਹੈ, ਸਾਰਾ ਕੁਝ ਹੀ ਹੈ। ਮੇਰੀ ਬੁੱਕਲ ਦੇ ਵਿੱਚ ਚੋਰ ਨਹੀਂ, ਮੇਰੀ ਬੁੱਕਲ ਦੇ ਵਿੱਚ ਚੋਰ ਸਾਧੂ ਕਿਸ ਨੂੰ ਕੂਕ ਸੁਣਾਵੇ। ਮੇਰੀ ਬੁੱਕਲ ਦੇ ਵਿੱਚ ਚੋਰ ਮੁਸਲਮਾਨ ਸਿਵਿਆਂ ਤੋਂ ਡਰਦੇ, ਹਿੰਦੂ ਡਰਦੇ ਗੌਰ, ਦੋਵੇਂ ਇਸੇ ਦੇ ਵਿੱਚ ਰਲਦੇ, ਇਹੋ ਦੋਵਾਂ ਦੀ ਖੋਰ। ਕਿਤੇ ਰਾਮਦਾਸ ਕਿਤੇ ਫਤਿਹ ਮੁਹੰਮਦ, ਇਹੋ ਕਦੀਮੀ ਸ਼ੋਰ। ਤੇ ਮਿਟ ਗਿਆ ਦੋਵਾਂ ਦਾ ਝਗੜਾ, ਵਿੱਚੋਂ ਨਿਕਲ ਪਿਆ ਕੋਈ ਹੋਰ। ਨਹੀਂ ਮੇਰੀ ਬੁੱਕਲ ਦੇ ਵਿੱਚ ਚੋਰ। ਇਹ ਤੇ ਹੋ ਗਿਆ। ਹੁਣ ਇਹ ਬੜਾ ਅਹਿਮ ਸਾਡਾ ਸੈਸ਼ਨ, ਜਿਹਦੇ ਵਿੱਚ ਪੰਜਾਬੀ ਸਿਨੇਮਾ ਦੇ ਬੜੀਆਂ ਸੁਰਖੇਲ ਹਸਤੀਆਂ ਜਿਹੜੇ ਚੜ੍ਹਦੇ ਪੰਜਾਬ 'ਚੋਂ ਆਈਆਂ, ਜਿਹਨੂੰ ਅਸੀਂ ਫਿਲਮਾਂ 'ਚ ਵੇਖਦੇ ਹਾਂ ਔਰ ਮੀਡੀਆ 'ਤੇ ਵੇਖਦੇ ਹਾਂ, ਉਹਨਾਂ ਦੀ ਗੱਲਬਾਤ ਸਾਹਮਣੇ ਆਏਗੀ। ਇਸ ਲਈ ਮੈਂ ਸਾਰਿਆਂ ਨੂੰ ਕਹਾਂਗਾ ਜਿੱਥੇ ਬੈਠੇ ਹੋ ਇੱਥੇ ਹੀ ਆਪਣੀ ਆਪਣੀ ਜਗ੍ਹਾ 'ਤੇ ਟਿਕੇ ਰਹੋ। ਸਾਡਾ ਬਹੁਤ ਹੀ ਖਾਸ ਸੈਸ਼ਨ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ। ਇਹ ਸੈਸ਼ਨ ਦਾ ਮੇਰਾ ਦੋਸਤੋ ਪਲੀਜ਼ ਜ਼ਰਾ ਜਗ੍ਹਾ ਖਾਲੀ ਕਰਿਓ। ਭਾਈਜਾਨ ਜਿਹੜੇ ਬਹੁਤ ਸਾਰੇ ਮਤਲਬ ਮੈਂ ਕਰਮਜੀਤ ਅਨਮੋਲ ਜੀ ਉਹਨਾਂ ਨੂੰ ਕਹਾਂਗਾ ਕਿ ਉਹ ਇਸ ਦੇ ਵਿੱਚੋਂ ਇਸ ਕੜਮਾਸ ਚੋਂ ਨਿਕਲ ਆਉਣ, ਸਾਡੇ ਨੇੜੇ ਆ ਜਾਣ ਸਟੇਜ ਤੇ। ਕਰਮਜੀਤ ਅਨਮੋਲ ਜੀ, ਮਲਕੀਤ ਰੌਣੀ ਜੀ ਔਰ ਮਾਨਯੋਗ ਗੁਰਪ੍ਰੀਤ ਕੌਰ ਭੰਗੂ, ਇਹ ਜੀ ਸਭ, ਔਰ ਨਾਸਰ ਅਦੀਬ। ਤੁਹਾਡਾ ਸੈਸ਼ਨ ਸ਼ੁਰੂ ਹੈ, ਤੁਹਾਡੇ ਦੀ ਸੈਸ਼ਨ ਹੈ, ਤੁਹਾਡੀ ਗੁਫ਼ਤਗੂ ਹੈ। ਪਲੀਜ਼
ਨਾਸਰ ਅਦੀਬ ਸਾਹਿਬ ਸਾਡੇ ਜਿਹੜੇ ਜਿਨ੍ਹਾਂ ਨੇ ਮੌਲਾ ਜੱਟ ਲਿਖੀ, ਉਹ ਉਹਨਾਂ ਨੂੰ ਵੀ ਕਹਾਂਗਾ ਕਿ ਉਹ ਆਉਣ, ਤਾਰਫ ਸਾਡੇ ਮੋਡਰੇਟਰ ਕਰਾਉਣਗੇ। 40 ਮਿੰਟ ਲਓ ਜੀ। ਮੈਂ ਮਾਣਯੋਗ ਸਾਡੇ ਉਚੇਚੇ ਪ੍ਰਾਹੁਣੇ ਕਰਮਜੀਤ ਅਨਮੋਲ ਜੀ ਆ ਗਏ ਨੇ ਸਟੇਜ ਤੇ। ਉਹਨਾਂ ਨੂੰ ਬੁਲਾਓ ਨਾ, ਉਹਨਾਂ ਨੂੰ ਕਿਹਾ ਤੇ ਸੀ ਨਾ। ਕਰਮਜੀਤ ਅਨਮੋਲ ਜੀ ਅਗਰ ਬਾਹਰ ਚਲੇ ਗਏ ਨੇ ਤੇ ਉਹ ਆ ਜਾਣ ਸਾਡੇ ਕੋਲ ਜੀ। ਹੈ ਅਸੀਂ ਹੋ ਗਏ ਡਾਵਾਡੋਲ ਜੀ। ਇੱਥੇ ਦੇ ਵੀ ਉਹ ਮੌਲਾ ਜੱਟ ਵਾਲੇ ਨਾਸਰ ਆ ਜਾਓ, ਸਾਰਾ ਪੈਨਲ ਚੋਂ ਹੁੰਦਾ ਨਾ। ਨਹੀਂ ਖਾਣਾ ਭੁੱਲ ਹਾਂ, ਉਹਨੇ ਸਾਰਾ ਜਿਹੜੇ ਮੋਡਰੇਟਰ ਨੇ ਹਾਂ। ਲਓ ਜੀ, ਸਾਡੇ ਇਸ ਸੈਸ਼ਨ ਨੂੰ ਮੋਡਰੇਟ ਕਰਨਗੇ। ਉਹਨਾਂ ਤੇ ਕਿਹਾ ਸੀ ਉਹਨੂੰ ਬੁਲਾਓ। ਇੱਥੇ ਮਾਨਯੋਗ ਵੀਰ ਸਿੰਘ ਜੀ ਹੈ ਨੇ, ਕਿਉਂਕਿ ਉਹ ਵੀ ਸਿਨੇਮਾ ਔਰ ਸੰਗੀਤ ਤੇ ਗੱਲ ਕਰ ਸਕਦੇ ਹੈ। ਹਾਂ, ਮੈਂ ਤਾਰਕ ਜਤਾਲਾ ਸਾਹਿਬ ਨੂੰ ਕਹਾਂਗਾ ਕਿ ਉਹ ਵੀ ਐਜ਼ ਏ ਪੈਨਲਿਸਟ ਤਸ਼ਰੀਫ ਲੈ ਆਉਣ। ਕਿਤੇ ਨੇ ਤਾਰਕ ਜਤਾਲਾ ਸਾਹਿਬ? ਕਿਤੇ ਨੇ? ਮੈਨੂੰ ਕਿਹਾ ਕਿਉਂ ਫਿਰ ਦਿੱਤਾ? ਦੋਸਤੋ, ਸਾਰੇ ਆਪਣੀਆਂ ਨਸ਼ਿਸਤਾਂ ਤੇ ਆਪਣੀਆਂ ਕੁਰਸੀਆਂ ਤੇ ਤਸ਼ਰੀਫ ਰੱਖੋ। ਜਿਹੜੇ ਲੋਕ ਖੜੇ ਨੇ ਤੇ ਉਹ ਕੁਰਸੀ ਉਹਨਾਂ ਦੇ ਇਹਤਰਾਮ 'ਚ ਬੈਠੀ ਹੈ ਤੇ ਤੁਸੀਂ ਖੜੇ ਹੋ, ਬਹੁਤ ਅੱਛੇ। ਤੇ ਪੱਗ ਬੰਨ੍ਹ ਕੇ ਸਭ ਤੋਂ ਨੁਮਾਇਆ ਤੁਸੀਂ ਨਜ਼ਰ ਆ ਰਹੇ ਹੋ। ਤੇ ਚਲੋ ਤੁਸੀਂ ਬੈਠ ਜਾਓ, ਕਮ ਸੇ ਕਮ ਪੱਗ ਤੇ ਨਜ਼ਰ ਆ ਹੀ ਜਾਣੀ ਹੈ। ਬਹੁਤ ਅੱਛੇ। ਯਾਰ ਬੁਲਾਓ ਨਾ ਤਾਰਕ ਸਾਹਿਬ। ਤਾਰਕ ਜਤਾਲਾ ਸਾਹਿਬ ਮੇਰੀ ਆਵਾਜ਼ ਸੁਣ ਰਹੇ ਨੇ ਤੇ ਉਹਨਾਂ ਨੂੰ ਮੈਂ ਚਾਹਾਂਗਾ ਕਿ ਉਹ ਸਟੇਜ ਤੇ ਤਸ਼ਰੀਫ ਲੈ ਆਉਣ। ਉਹ ਕਿਤੇ ਬਵਜੂ ਬਾਹਰ ਨੇ। ਬਿਸਮਿਲ੍ਲਾ, ਆ ਜਾਓ ਆ ਜਾਓ ਐਜ਼ ਏ ਪੈਨਲਿਸਟ। ਆ ਜਾਓ, ਬਹਿ ਜਾਓ। ਤੁਹਾਡੀ ਲੋੜ ਪੈ ਗਈ ਨਾ। ਹਾਂ, ਇੰਜ ਦੀ ਗੱਲ ਨਹੀਂ, ਇਹ ਜਾਣਕਾਰ ਨੇ ਇਸ ਲਈ ਉਹਨਾਂ ਨੂੰ ਪੂਰਾ ਇਨਸਾਈਕਲੋਪੀਡੀਆ ਇਹਨਾਂ ਦੇ ਕੋਲ ਇੱਕ ਇਲਮ ਹੈ, ਨਾਲੇਜ ਹੈ ਪੰਜਾਬੀ ਸਿਨੇਮੇ ਉੱਤੇ, ਫਿਲਮ ਉੱਤੇ, ਸੰਗੀਤ ਉੱਤੇ। ਤੇ ਇਹਨਾਂ ਦੇ ਪਹਿਲੇ ਵੀ ਇਸ ਤਰ੍ਹਾਂ ਦੇ ਸੈਸ਼ਨਸ ਹੋਏ ਨੇ। ਸੋ ਮੈਂ ਹੁਣ ਅੱਜ ਦਾ ਜਿਨ੍ਹਾਂ ਦੀਆਂ ਫਿਲਮ, ਸਿਨੇਮਾ ਔਰ ਸਮਾਜ ਦੇ ਉੱਤੇ ਮਤਲਬ ਬੜੀ ਮੁਲਕ ਦੇ ਵਿੱਚ ਇੱਕ ਧੁੰਮੀ ਕਿਤਾਬ, ਔਰ ਇਸ ਤੋਂ ਇਲਾਵਾ ਇਹਨਾਂ ਦੇ ਪੜ੍ਹਾਈ ਲਿਖਾਈ ਵੀ, ਰਿਸਰਚ ਵੀ, PhD ਵੀ ਸਾਰੀ ਫਿਲਮ ਐਂਡ TV ਤੇ ਹੈ, ਸਿਨੇਮੇ ਦੇ ਉੱਤੇ ਹੈ ਉਸ ਦੀ। ਸੋ ਜਗਤ ਦੇ ਸਿਨੇਮੇ ਦੇ ਉੱਤੇ ਵੀ ਇਹਨਾਂ ਦੀ ਬੜੀ ਨਜ਼ਰ ਹੈ। ਅਮਰ ਰਜ਼ਾ, ਉਹਨਾਂ ਨੂੰ ਅਸੀਂ ਕਹਾਂਗੇ ਕਿ ਉਹ ਅੱਜ ਦੇ ਸੈਸ਼ਨ ਨੂੰ ਮੋਡਰੇਟ ਕਰਨ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਅੱਜ ਦੇ ਸੈਸ਼ਨ ਦਾ ਪੰਜਾਬੀ ਸਿਨੇਮਾ ਦੇ ਬਦਲਦੇ ਰੂਪ, ਇਸ ਦੇ ਉੱਤੇ ਅਸੀਂ ਗੱਲਬਾਤ ਸ਼ੁਰੂ ਕਰ ਰਹੇ ਹਾਂ। ਬਿਸਮਿਲ੍ਲਾ। ਬਹੁਤ ਸ਼ੁਕਰੀਆ। ਸਿਨੇਮੇ ਦੇ ਸੈਸ਼ਨ ਕਰਨਾ ਜਿਹੜਾ ਹੈਗਾ ਉਹ ਸਭ ਤੋਂ ਮੁਸ਼ਕਿਲ ਹੈ, ਕਿਉਂਕਿ ਸਿਨੇਮਾ ਦੇਖਣਾ ਸੌਖਾ ਵਾ, ਸਿਨੇਮੇ ਦੇ ਉੱਤੇ ਕੋਈ ਪੜ੍ਹੀ ਲਿਖੀ ਗੱਲ ਕਰਨੀ ਜਿਹੜੀ ਹੈਗੀ ਆ ਉਹ ਮੁਸ਼ਕਿਲ ਵੀ ਹੈ। ਅਤੇ ਉਹ ਜਦੋਂ ਐਡੀ ਆਡੀਅੰਸ ਬੈਠੀ ਹੋਵੇ ਤਾਂ ਕਰਨੀ ਵੀ ਨਹੀਂ ਚਾਹੀਦੀ, ਕਿਉਂਕਿ ਕਾਫੀ ਬਾਜ਼ ਔਕਾਤ ਬੋਰੀਅਤ ਹੋ ਜਾਂਦੀ ਹੈ, ਕਿਉਂਕਿ ਸਿਨੇਮਾ ਵੇਖਣ ਦੀ ਚੀਜ਼ ਆ, ਇੰਜੋਏ ਕਰਨ ਦੀ ਚੀਜ਼ ਆ। ਸਟੇਜ 'ਤੇ ਜਿਹੜੇ ਲੋਕ ਬੈਠੇ ਨੇ, ਤੁਸੀਂ ਇਹਨਾਂ ਨੂੰ
ਜਾਣਦੇ ਹੋ ਔਰ ਇਹਨਾਂ ਨੂੰ ਬਹੁਤ ਅੱਛਾ ਜਾਣਦੇ ਹੋ। ਤੇ ਇਹਨਾਂ ਦੇ ਸਾਹਮਣੇ ਮੈਂ ਆਪਣਾ ਤਾਰਫ ਕਰਵਾਦਾ ਕਿ ਮੈਂ ਇੱਕ ਸਟੂਡੈਂਟ ਹਾਂ ਸਿਨੇਮਾ ਦਾ। ਰੀਸੈਂਟਲੀ ਮੇਰੀ ਕਿਤਾਬ ਸਿਆਸਤ ਸਿਨੇਮਾ ਸਮਾਜ ਇੰਟਰਨੈਸ਼ਨਲ ਸਿਨੇਮਾ ਦਾ ਇੱਕ ਪੋਲੀਟੀਕਲ ਰਿਵਿਊ ਪਬਲਿਸ਼ ਹੋਈ ਹੈ। ਅਤੇ ਉਹਦੇ ਇਲਾਵਾ ਮੈਂ ਸਿਨੇਮੇ ਦੇ ਉੱਤੇ ਵਕਤਨ ਫਵਕਤਨ ਆਰਟੀਕਲ ਜਿਹੜੇ ਹੈਗੇ ਲਿਖਦਾ ਰਹਿੰਦਾ ਵਾਂ। ਨਾਸਰ ਅਦੀਬ ਸਾਹਿਬ ਸਾਡੇ ਬਹੁਤ ਵੱਡੇ ਲਿਖਾਰੀ ਨੇ ਅਤੇ ਉਹ ਰਾਸਤੇ 'ਚ ਨੇ, ਸਾਨੂੰ ਲਾਜ਼ਮੀ ਜੁਆਇਨ ਕਰ ਲੈਣਗੇ। ਅਤੇ ਮੇਰੇ ਸਟਾਰਟ 'ਤੇ ਨੇ ਤਾਰਕ ਜਟਾਲਾ ਸਾਹਿਬ। ਤਾਰਕ ਸਾਹਿਬ ਪ੍ਰਿੰਸੀਪਲ ਨੇ ਰਿਟਾਇਰਡ ਔਰ ਇਹਨਾਂ ਦੀ ਸਿਨੇਮੇ 'ਤੇ ਬੜੀ ਨਜ਼ਰ ਆ ਔਰ ਇਹਨਾਂ ਦਾ ਇਹ ਕਹਿਣਾ ਵਾ ਕਿ ਇਹਨਾਂ ਨੇ ਸਿਨੇਮੇ ਦੇ ਰਾਹੀਂ ਪੰਜਾਬੀ ਜ਼ੁਬਾਨ ਜਿਹੜੀ ਹੈਗੀ ਉਹ ਸਿੱਖੀ ਹੈ। ਠੀਕ ਹੈ ਜੀ। ਉਹਦੇ ਬਾਅਦ ਸਾਡੇ ਗੁਰੋਨੀ ਸਾਹਿਬ ਨੇ, ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋ, ਉਹਨਾਂ ਦੇ ਕੰਮ ਤੋਂ ਵਾਕਫ ਹੋ ਔਰ ਪਰਸਨਲੀ ਜਿਸ ਟਾਈਮ ਇਹ ਸਕਰੀਨ 'ਤੇ ਆਉਂਦੇ ਆ ਅਤੇ ਸਾਡੇ ਚਿਹਰਿਆਂ ਦੇ ਉੱਤੇ ਇੱਕ ਬੜੀ ਪਲੈਜ਼ੈਂਟ ਜੀ ਸਮਾਈਲ ਜਿਹੜੀ ਹੈਗੀ ਨਾ ਹਰ ਵੇਲੇ ਉਹ ਇਹਨਾਂ ਦੇ ਸੀਨ ਦੇ ਦੌਰਾਨ ਰਹਿੰਦੀ ਆ। ਔਰ ਸਪੈਸ਼ਲੀ ਮੈਨੂੰ ਇਹਨਾਂ ਦੀ ਜਿਹੜੀ ਐਕਟਿੰਗ ਹੈਗੀ ਆ ਉੱਥੋਂ ਇਹ ਮੈਂ ਵੇਖਦਾ ਇਸ ਲਈ ਰਹਿੰਦਾ ਵਾਂ ਕਿ ਮੈਨੂੰ ਲੱਗਦਾ ਕਿ ਸੀਨ ਦੇ ਵਿੱਚ ਕਿਸੇ ਟਾਈਮ ਵੀ ਕੋਈ ਐਸਾ ਐਕਸਪ੍ਰੈਸ਼ਨ ਦਿੰਦੇ ਨੇ ਜਿਹੜਾ ਇਨਸਾਨ ਨੂੰ ਚੁਕਾ ਦਿੰਦਾ, ਉਹਨੂੰ ਹੈਰਾਨ ਕਰ ਦਿੰਦਾ ਵਾ। ਇਹ ਇਹਨਾਂ ਦੀ ਐਕਟਿੰਗ ਜਿਹੜੀ ਹੈਗੀ ਉਹ ਬਹੁਤ ਮਹਾਨ ਆ। ਉਹਦੇ ਬਾਅਦ ਮੈਡਮ ਭੰਗੂ ਜੀ ਨੇ ਸਾਡੇ ਕੋਲ ਪਾਕਿਸਤਾਨ ਦੇ ਵਿੱਚ ਜਿਵੇਂ ਸਬਾ ਕਮਰ ਅਤੇ ਸੱਜਲ ਇੱਕ ਹਾਊਸ ਹੋਲਡ ਫੇਸ ਨੇ, ਇਹ ਵੀ ਹੁਣ ਸਾਡੇ ਆਪਣੇ ਘਰ ਦਾ ਜੀ ਨੇ ਅਤੇ ਸਾਡਾ ਆਪਣਾ ਹੀ ਉਹ ਇੱਕ ਹਾਊਸ ਹੋਲਡ ਫੇਸ ਹੈਗਾ ਸਾਡੇ ਵਾਸਤੇ। ਮੌਜੂ ਹੈ ਅੱਜ ਦੇ ਸਿਨੇਮਾ ਦਾ ਕਿ ਪੰਜਾਬੀ ਸਿਨੇਮਾ ਦੇ ਬਦਲਦੇ ਰੂਪ। ਪਾਕਿਸਤਾਨ ਦਾ ਅਗਰ 75 ਸਾਲ ਦਾ ਸਿਨੇਮਾ ਅਸੀਂ ਚੁੱਕੀਏ ਅਤੇ ਉਹਦੇ ਵਿੱਚ ਕੋਈ ਹਜ਼ਾਰਾਂ ਦੀ ਤਾਦਾਦ ਨਾਲ ਫਿਲਮਾਂ ਬਣੀਆਂ, ਜਿਸ 'ਚ ਪੰਜਾਬੀ ਵੀ ਸ਼ਾਮਿਲ ਨੇ, ਉਰਦੂ ਵੀ ਸ਼ਾਮਿਲ ਨੇ। ਲੇਕਿਨ ਉਹ ਸਾਰੇ ਸਿਨੇਮਾ ਦੇ ਵਿੱਚੋਂ ਅੱਜ ਦੀ ਯੂਥ ਵਾਸਤੇ ਸਿਰਫ ਇੱਕ ਫਿਲਮ ਚੁੱਕ ਕੇ ਰੀਮੇਕ ਕੀਤੀ ਗਈ, ਮੌਲਾ ਜੱਟ, ਜਿਹੜੀ ਲੈਜੈਂਡ ਆਫ ਮੌਲਾ ਜੱਟ ਦੇ ਨਾਂ ਤੋਂ ਰਿਲੀਜ਼ ਹੋਈ। ਅਤੇ ਹੁਣ ਪੰਜਾਬੀ ਸਿਨੇਮਾ ਔਰ ਖ਼ਾਸ ਤੌਰ 'ਤੇ ਇੰਡੀਅਨ ਪੰਜਾਬ ਦਾ ਸਿਨੇਮਾ, ਉਹਦਾ ਕੰਟਰੀਬਿਊਸ਼ਨ ਇਹ ਕਿ ਪਾਕਿਸਤਾਨ ਦੇ ਵਿੱਚ ਮੇਰੀ ਨਾਕਸ ਰਾਏ ਦੇ ਮੁਤਾਬਿਕ ਸਾਡੀ ਯੂਥ ਜਿਹੜੀ ਇੱਕ ਪੰਜਾਬੀ ਲੈਂਗੁਏਜ ਬੋਲਣ ਤੋਂ ਜਾਂ ਕਲਚਰਲ ਸ਼ੇਮ 'ਚ ਮੁਬਤਲਾ ਸੀਗੀ, ਸਾਡੇ ਉਸ ਉੱਧਰਲੇ ਪੰਜਾਬ ਦੇ ਸਿਨੇਮਾ ਨੇ ਆ ਕੇ ਸਾਡੀ ਯੂਥ ਨੂੰ ਉਹਦੇ ਵਿੱਚੋਂ ਨਾ ਸਿਰਫ ਕੱਢਿਆ ਬਲਕਿ ਅੱਗੇ ਸੋਚਣ ਦੇ ਨਵੇਂ ਮੌਕੇ ਜਿਹੜੇ ਹੈਗੇ ਆ ਉਹ ਵੀ ਦਿੱਤੇ ਆ। ਮੈਡਮ ਤੋਂ ਮੈਂ ਗੱਲ ਸ਼ੁਰੂ ਕਰਾਂਗਾ ਕਿ ਪੰਜਾਬੀ ਸਿਨੇਮਾ ਬਹੁਤ ਜ਼ਿਆਦਾ ਇਵੋਲਵ ਹੋ ਗਿਆ ਚੜ੍ਹਦੇ ਪੰਜਾਬ ਦੇ ਵਿੱਚ, ਲੇਕਿਨ ਹਜੇ ਵੀ ਲੱਗਦਾ ਵਾ ਕਿ ਬਹੁਤ ਸਾਰੇ ਮੌਜ਼ੂਆਤ ਜਿਹੜੇ ਹੈਗੇ ਆ ਉਹਨਾਂ ਨੂੰ ਆਉਣ ਦੀ ਲੋੜ ਆ। ਮਿਸਾਲ ਦੇ ਤੌਰ 'ਤੇ ਕ੍ਰਾਈਮ, ਸਸਪੈਂਸ ਥ੍ਰਿਲਰ, ਪੋਲੀਟੀਕਲ ਥ੍ਰਿਲਰਸ, ਲਵ ਸਟੋਰੀਜ਼, ਰੋਮਾਂਟਿਕ ਕਾਮੇਡੀਜ਼ ਆਲਰੇਡੀ ਕੁਛ ਹੈ ਆ। ਅੱਛਾ, ਇਹਦੇ ਇਲਾਵਾ ਇੱਕ ਬੱਚਿਆਂ ਦਾ ਸਿਨੇਮਾ ਸਾਡੇ ਕੋਲ ਮਿਸਿੰਗ ਹੈਗਾ ਵਾ। ਤੁਸੀਂ ਇਹਦੇ ਸਾਰੇ ਜੌਨਰਾਸ ਦੀ ਡਿਵੈਲਪਮੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਥੀਏਟਰ ਤੋਂ ਸਿਨੇਮੇ ਵੱਲ ਆਈ ਅਤੇ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਅਸੀਂ ਸਿਨੇਮਾ ਦੇਖਦੇ ਸੀ ਜ਼ਿਆਦਾਤਰ ਹਿੰਦੀ ਸਿਨੇਮੇ ਦੀਆਂ ਫਿਲਮਾਂ ਜ਼ਿਆਦਾ ਆਉਂਦੀਆਂ ਸੀ, ਹਿੰਦੀ ਲੈਂਗੁਏਜ ਦੀਆਂ। ਪੰਜਾਬੀ ਸਿਨੇਮਾ ਬਹੁਤ ਘੱਟ ਸੀ ਅਤੇ ਉਹ ਹੀਰੋ ਹੀਰੋਇਨ ਬੇਸਡ ਫਿਲਮਾਂ ਹੁੰਦੀਆਂ ਸੀ। ਕਰੈਕਟਰ ਨੂੰ ਲੈ ਕੇ ਜਾਂ ਬੱਚਿਆਂ ਦੀ ਇਨਵੋਲਵਮੈਂਟ ਸੀ, ਜਿਹੜੀ ਤੁਸੀਂ ਬੱਚਿਆਂ ਵਾਲੀ ਗੱਲ ਕੀਤੀ, ਉਹ ਬਹੁਤ ਘੱਟ ਸੀ। ਲੋਕ ਆਪਣੇ ਰੀਕ੍ਰੀਏਸ਼ਨ ਲਈ ਹੀਰੋ ਹੀਰੋਇਨ ਨੂੰ ਹੀ ਦੇਖਣ ਜਾਂਦੇ ਸੀ। ਅਸੀਂ ਖੁਦ ਵੀ ਇਸ ਤਰੀਕੇ ਨਾਲ ਹੀ ਕਰਦੇ ਸੀ। ਅਤੇ ਜਿਹੜਾ ਕ੍ਰਾਈਮ ਵਾਲੀ ਗੱਲ ਕਰੀਏ ਕਿ ਉਦੋਂ ਮੈਨੂੰ ਐਂ ਲੱਗਦਾ ਕਿ ਜ਼ਿਆਦਾ ਮਾਰ ਧਾਰ ਵਾਲੀਆਂ ਹੀ ਫਿਲਮਾਂ ਸੀ ਜਾਂ ਲਵ ਸਟੋਰੀ ਜ਼ਿਆਦਾ ਸੀ। ਪਰ ਹੁਣ ਕਰੈਕਟਰ ਬੇਸਡ ਫਿਲਮਾਂ ਜ਼ਿਆਦਾ ਆ ਰਹੀਆਂ, ਰਿਸ਼ਤਿਆਂ ਦੀ ਬਾਤ ਪਾਉਂਦੀਆਂ ਫਿਲਮਾਂ ਨੇ, ਚਾਚੀਆਂ, ਤਾਈਆਂ, ਭੂਆ, ਮਾਮੀਆਂ, ਨਾਨੀਆਂ। ਮੈਨੂੰ ਇਹ ਲੱਗਦਾ ਹੈ ਕਿ ਉਸ ਗੱਲੋਂ ਸਾਡਾ ਸਿਨੇਮਾ ਜਿਹੜਾ ਉਹ ਡਿਵੈਲਪ ਕੀਤਾ, ਪੰਜਾਬੀ ਇੰਡਸਟਰੀ ਨੇ ਗਰੋ ਕੀਤਾ, ਕਿਉਂਕਿ ਜਿਹੜੇ ਬੱਚੇ ਨੇ ਉਹਨਾਂ ਲਈ ਅਸੀਂ ਆਂਟੀਆਂ ਹੀ ਰਹਿ ਗਈਆਂ ਸੀ। ਸਾਰਾ ਕੁਛ ਐਂ ਲੱਗਦਾ ਸੀ ਕਿ ਇਹ ਮੇਰੀ ਆਂਟੀ ਹੈ, ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਇਹ ਮੇਰੀ ਚਾਚੀ ਹੈ, ਮੇਰੀ ਤਾਈ ਹੈ। ਸਾਨੂੰ ਉਹ ਕਰੈਕਟਰ ਨਿਭਾਉਣ ਦਾ ਮੌਕਾ ਮਿਲਿਆ। ਇਹ ਗੱਲ ਮਾਣ ਵਾਲੀ ਹੈ ਕਿ ਪੰਜਾਬੀ ਮਾਂ ਬੋਲੀ ਨੇ ਇੰਨਾ ਕੁ ਗਰੋ ਕੀਤਾ ਕਿ ਉਹ ਜਿਹੜੇ ਉਹ ਸ਼ਬਦ ਹੈ ਉਹ ਬੱਚਿਆਂ ਦੇ ਮੂੰਹ 'ਚ ਪਾਏ ਹੈ। ਮੈਨੂੰ ਇਹ ਲੱਗਦਾ ਕਿ ਲੋਕ ਭਾਵੇਂ ਇੱਥੇ ਬੈਠੇ ਨੇ, ਭਾਵੇਂ ਹੋਰ ਮੁਲਕਾਂ ਵਿੱਚ ਬੈਠੇ ਨੇ, ਆਪਣੀ ਭਾਸ਼ਾ ਜਦੋਂ ਬੱਚੇ ਬੋਲਦੇ ਨੇ ਉਹਨਾਂ ਮੁਲਕਾਂ ਦੀ, ਤਾਂ ਸਿਨੇਮਾ ਇੱਕ ਇਹੋ ਜਿਹੀ ਚੀਜ਼ ਹੈ
ਕਿ ਉਹ ਡਾਇਲੌਗ ਡਿਲੀਵਰੀ ਜਾਂ ਬਾਡੀ ਲੈਂਗੁਏਜ ਤੋਂ ਬਹੁਤ ਕੁਝ ਸਿੱਖ ਜਾਂਦੇ ਨੇ। ਤੇ ਜਿੱਥੇ ਰੀਕ੍ਰੀਏਸ਼ਨ ਦੀ ਗੱਲ ਹੁੰਦੀ ਹੈ, ਸਿਨੇਮਾ ਬੇਸ਼ੱਕ ਲੋਕ ਆਪਣਾ ਰੀਕ੍ਰੀਏਸ਼ਨ ਕਰਨ ਲਈ ਜਾਂਦੇ ਹੈ, ਮੇਰਾ ਮੰਨਣਾ ਹੈ ਕਿ ਉੱਥੋਂ ਕੁਛ ਨਾ ਕੁਛ ਮੈਸੇਜ ਜ਼ਰੂਰ ਜਾਣਾ ਚਾਹੀਦਾ। ਤੇ ਪੰਜਾਬੀ ਮਾਂ ਬੋਲੀ ਦੇ ਵਿੱਚ ਜਿੱਥੇ ਇੰਨੀਆਂ ਕਾਮੇਡੀ ਹੱਸਣ ਹਸਾਉਣ ਦੀਆਂ ਫਿਲਮਾਂ ਬਣੀਆਂ ਨੇ, ਉੱਥੇ ਬਹੁਤ ਸਾਰੀਆਂ ਫਿਲਮਾਂ ਹੁਣ ਚੱਲ ਰਹੀਆਂ ਨੇ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅਰਦਾਸ ਫਿਲਮ ਆਈ ਹੈ, ਅਰਦਾਸ ਸਰਬੱਤ ਦੇ ਭਲੇ ਦੀ, ਉਹਦੇ ਵਿੱਚ ਸਾਡੇ ਸੰਸਕਾਰਾਂ ਦੀ ਗੱਲ ਕੀਤੀ ਗਈ ਹੈ। ਸਾਡੇ ਆਪਣੇ ਜਿਹੜੇ ਸੰਸਕਾਰ ਹੈ, ਜਿਹੜੇ ਅਸੀਂ ਭੁੱਲਦੇ ਜਾ ਰਹੇ ਸੀ, ਜਿਹੜਾ ਬਾਅਦ ਵਿੱਚ ਇੱਕ ਪਛਤਾਵਾ ਬਣਦਾ ਹੈ, ਉਹਦੇ ਵਿੱਚ ਬਾਤ ਪਾਈ ਗਈ ਹੈ। ਤੇ ਮੈਨੂੰ ਬਹੁਤ ਚੰਗਾ ਲੱਗਿਆ ਕਿ ਜੇ ਸਿਨੇਮੇ ਦੇ ਰਾਹੀਂ ਅਸੀਂ ਆਪਣੇ ਸੰਸਕਾਰਾਂ ਦੀ ਗੱਲ ਕਰਦੇ ਹਾਂ, ਅਸੀਂ ਆਪਣੇ ਵਡੇਰਿਆਂ ਦੀ ਗੱਲ ਕਰ ਦਿੰਦੇ ਹਾਂ, ਜਾਂ ਬਹੁਤ ਸਾਰੀਆਂ ਫਿਲਮਾਂ ਬਾਇਓਪਿਕ ਫਿਲਮਾਂ ਬਣੀਆਂ, ਜਿਵੇਂ ਸਾਡੀ ਫਿਲਮ ਮੈਂ ਫਿਲਮ ਵਿੱਚ ਕੰਮ ਕਰਿਆ ਜਿਹੜੀ ਵਿੱਚ ਹਰਜੀਤਾ ਕਿਸੇ ਉਸ ਅੰਡਰ 19 ਬੱਚੇ ਦੀ ਕਹਾਣੀ ਹੈ ਜਿਹੜਾ ਗਰੀਬੀ ਵਿੱਚ ਉੱਠ ਕੇ ਕਿੱਥੋਂ ਤੱਕ ਮੱਲਾ ਮਾਰਦਾ ਹੈ। ਉਹ ਇੱਕ ਬਹੁਤ ਵੱਡਾ ਬੱਚਿਆਂ ਨੂੰ ਮੈਸੇਜ ਆਉਂਦਾ ਹੈ ਕਿ ਜੇ ਸਾਡੇ ਅੰਦਰ ਕੁਝ ਕਰਨ ਦੀ ਇੱਛਾ ਹੈ ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਕਿ ਉਹਨੂੰ ਰੋਕ ਸਕੇ। ਪਰ ਸਿਨੇਮਾ ਇੱਕ ਐਸੀ ਵਿਧਾ ਹੈ ਜਿਹੜੀ ਸਾਰੇ ਲੋਕ ਜਦੋਂ ਦੇਖਦੇ ਨੇ ਤਾਂ ਉਹ ਜ਼ਿਆਦਾ ਅਸਰ ਕਰਦਾ ਹੈ। ਤੇ ਮੇਰਾ ਵੀ ਮੰਨਣਾ ਹੈ ਕਿ ਇਹੋ ਜਿਹਾ ਸਿਨੇਮਾ ਜਾਂ ਇਹੋ ਜਿਹੀਆਂ ਮੂਵੀਜ਼ ਆ ਜਿਹੜੀਆਂ ਬਣਨੀਆਂ ਚਾਹੀਦੀਆਂ, ਉਹ ਇਕੱਲੀਆਂ ਚੜ੍ਹਦੇ ਪੰਜਾਬ ਵਿੱਚ ਨਹੀਂ, ਉਹ ਦੁਨੀਆ ਦੇ ਹਰ ਮੁਲਕ ਵਿੱਚ ਬਣਨੀਆਂ ਚਾਹੀਦੀਆਂ, ਕਿਉਂਕਿ ਬੱਚੇ ਇੱਥੋਂ ਹੀ ਬਹੁਤ ਕੁਝ ਸਿੱਖਦੇ ਆ, ਯੂਥ ਇੱਥੋਂ ਬਹੁਤ ਕੁਝ ਸਿੱਖਦਾ ਹੈ। ਸੁਣਨ ਦੀ ਬਜਾਏ ਵੇਖਣਾ ਜ਼ਿਆਦਾ ਪਸੰਦ ਕਰਦੇ ਆ। ਸੋ ਮੇਰਾ ਇਹੀ ਮੰਨਣਾ ਹੈ ਕਿ ਹਾਂ, ਜਿੱਥੇ ਰੀਕ੍ਰੀਏਸ਼ਨ ਵਾਲੀਆਂ ਫਿਲਮਾਂ, ਕਮੇਡੀ ਫਿਲਮਾਂ, ਉੱਥੇ ਸੁਨੇਹੇ ਦੇਣ ਵਾਲੀਆਂ ਵੱਡੀਆਂ ਸਾਡੇ ਸੰਸਕਾਰਾਂ ਵਾਲੀਆਂ ਜਾਂ ਸਾਡੀਆਂ ਜਿਹੜੀਆਂ ਪ੍ਰੋਬਲਮਸ ਨੇ, ਕਰੰਟ ਪ੍ਰੋਬਲਮਸ ਨੇ, ਜਿਵੇਂ ਔਰਤਾਂ 'ਤੇ ਹੋ ਗਿਆ ਅਤਿਆਚਾਰਾਂ ਦੀ ਗੱਲ ਜਾਂ ਫਿਰ ਡਰੱਗਸ ਨੂੰ ਲੈ ਕੇ ਗੱਲ, ਇਹੋ ਜਿਹੀਆਂ ਫਿਲਮਾਂ ਵੀ ਬਣਨੀਆਂ ਚਾਹੀਦੀਆਂ ਨੇ। ਬਹੁਤ ਸ਼ੁਕਰੀਆ ਮੈਡਮ। ਤੁਸੀਂ ਅਰਦਾਸ ਦੀ ਗੱਲ ਕੀਤੀ ਤੇ ਮੁੰਨਾ ਭਾਈ MBBS, ਉਹ ਲਗੇ ਰਹੋ ਮੁੰਨਾ ਭਾਈ, ਕਹਿੰਦੇ ਕਿ ਅਗਰ ਤੁਸੀਂ ਗਾਂਧੀਗਿਰੀ ਸਿਖਾਣੀ ਆ ਤਾਂ ਤੁਸੀਂ ਉਹਦੇ ਥਰੂ ਬਿਹਤਰ ਸਿਖਾ ਸਕਦੇ ਹੋ। ਅਰਦਾਸ ਦਾ ਜੋ ਹਿਊਮਨਿਸਟਿਕ, ਜੋ ਇਨਸਾਨੀ ਮੈਸੇਜ ਸੀਗਾ, ਉਹ ਸ਼ਾਇਦ ਉਹ ਗਾਂਧੀਗਿਰੀ ਵਾਲੀ ਫਿਲਮ ਤੋਂ ਵੀ ਬਹੁਤ ਉੱਤੇ ਦਾ ਸੀਗਾ। ਭਾਜੀ ਦਾ ਵੀ ਉਹ 'ਚ ਬੜਾ ਮਜ਼ਬੂਤ ਔਰ ਅੱਛਾ ਇੱਕ ਰੋਲ ਸੀਗਾ ਕਿ ਇੱਕ ਆਦਮੀ ਜਿਹੜਾ ਸਮਾਜ ਤੋਂ ਬਿਲਕੁਲ ਕੱਟ ਕੇ ਅਜਨਬੀ ਹੋ ਜਾਂਦਾ ਵਾ, ਉਹਦੇ ਵਿੱਚ ਇੱਕ ਸਮਾਜ ਤੋਂ ਇੱਕ ਹਟ ਕੇ ਚਲਾ ਜਾਂਦਾ ਵਾ। ਤੇ ਰੋਨੀ ਸਾਹਿਬ, ਸਰ ਕੀ ਲੱਗਦਾ ਵਾ ਕਿ ਡਿਵੈਲਪਮੈਂਟ ਹੁਣ ਕਿਆ ਇੰਟਰਨੈਸ਼ਨਲੀ ਸਿਨੇਮਾ ਸਰਪਾਸ ਕਰੇਗਾ ਜਿਹੜੇ ਬਾਕੀ ਦੇ ਰੀਜਨਲ ਸਿਨੇਮਾਜ਼ ਹੈਗੇ ਨੇ? ਕਿਉਂਕਿ ਪੰਜਾਬੀ ਸਿਨੇਮਾ ਕਮ ਅਜ਼ ਕਮ ਹੁਣ ਰੀਜਨਲ ਸਿਨੇਮਾ ਨਹੀਂ ਰਿਹਾ। ਰੀਜਨਲ ਸਿਨੇਮਾ ਦੀ ਇੱਕ ਬੈਰੀਅਰ ਸੀਗਾ, ਉਹ ਟੁੱਟ ਗਿਆ ਹੋਇਆ ਵਾ। ਔਰ ਜਿਹੜਾ ਪਾਕਿਸਤਾਨੀ ਔਰ ਇੰਡੀਅਨ ਡਾਇਸਪੋਰਾ ਪੰਜਾਬੀ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਜਗ੍ਹਾ ਜਗ੍ਹਾ ਦੇ ਉੱਤੇ ਉਹ ਸਾਰੀ ਇਹਦੀ ਮਾਰਕੀਟ ਤੇ ਉਹ ਸਾਰੀ ਇਹਦੀ ਆਡੀਅנס। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਨਵੇਂ ਜਿਹੜੇ ਉਭਾਰ ਹੈਗੇ ਆ ਸਟੋਰੀ ਟੈਲਿੰਗ ਦੇ, ਜਿਹੜੇ ਚੈਲੰਜਸ ਆ ਰਹੇ ਆ ਥਰੂ ਨੈਟਫਲਿਕਸ ਆ ਰਿਹਾ ਵਾ ਜਾਂ Z5 ਆ ਰਿਹਾ ਵਾ ਜਾਂ ਦੂਸਰੇ ਚੈਨਲਾਂ ਦੇ, ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਵਾ ਹੁਣ ਇਹ ਸਿਨੇਮਾ ਕਾਊਂਟਰ ਕਰ ਸਕੇਗਾ ਸਾਡਾ? ਬਹੁਤ ਮਿਹਰਬਾਨੀ ਜੀ। ਮੈਂ ਸਮਝਦਾ ਸਿਨੇਮਾ, ਪਹਿਲੀ ਗੱਲ ਤੇ ਸਾਨੂੰ ਇੱਕ, ਜਿੱਥੋਂ ਤੱਕ ਸਿਨੇਮੇ ਬਾਰੇ ਮੈਂ ਸਮਝ ਰੱਖਦਾ, ਮੈਨੂੰ ਲੱਗਦਾ ਸਿਨੇਮੇ ਨੂੰ ਸਾਨੂੰ ਸਿਰਫ ਤੇ ਸਿਰਫ ਐਂਟਰਟੇਨਮੈਂਟ ਦਾ ਸਾਧਨ ਨਹੀਂ ਸਮਝਣਾ ਚਾਹੀਦਾ। ਸਿਨੇਮੇ ਕੋਲੇ ਇੱਕ ਬਹੁਤ ਵੱਡੀ ਸੰਭਾਵਨਾ ਹੈ ਕਿਸੇ ਯੁੱਗ ਨੂੰ ਪਲਟਣ ਦੀ, ਖਾਸ ਕਰਕੇ ਅੱਜ ਦੇ ਸਮੇਂ ਦੇ ਵਿੱਚ ਜਦੋਂ ਸਾਡੇ ਹੱਥਾਂ ਵਿੱਚ ਮੋਬਾਈਲ ਹੈ, ਸਾਡੇ ਕੋਲ ਇੰਟਰਨੈਟ ਵਰਗੀਆਂ ਚੀਜ਼ਾਂ ਨੇ, ਸਾਡੇ ਕੋਲ ਕੰਪਿਊਟਰ ਹੈ, ਅਸੀਂ ਪੂਰੀ ਦੁਨੀਆ ਦੇ ਨਾਲ ਜੁੜੇ ਹੋਏ ਹਾਂ। ਤਾਂ ਤੁਸੀਂ ਜਿਹੜੀ ਚੀਜ਼ ਸਮਾਜ ਦੇ ਵਿੱਚ ਫੈਲਾਉਣੀ ਚਾਹੁੰਦੇ ਹੋ, ਜਿਹੜੀ ਚੀਜ਼ ਸਮਾਜ ਨੂੰ ਦੇਣੀ ਚਾਹੁੰਦੇ ਹੋ, ਉਹਦਾ ਸਭ ਤੋਂ ਵੱਡਾ ਸੋਰਸ ਸਿਨੇਮਾ ਬਣ ਸਕਦਾ ਹੈ। ਇਸ ਗੱਲ ਨੂੰ ਸਾਨੂੰ ਧਿਆਨ 'ਚ ਰੱਖਣਾ ਚਾਹੀਦਾ ਹੈ। ਦੂਜੀ ਜਿਹੜੀ ਤੁਸੀਂ ਗੱਲ ਕਹੀ ਕਿ ਠੀਕ ਹੈ ਹੁਣ ਇਹ ਖੇਤਰੀ ਭਾਸ਼ਾ ਦਾ ਸਿਨੇਮਾ ਨਹੀਂ ਰਿਹਾ, ਵੱਡਾ ਸਿਨੇਮਾ ਹੋ ਗਿਆ, ਪਰ ਮੈਂ ਜਿਹੜੇ ਤੁਹਾਡੇ ਫਿਕਰ ਨੇ, ਨੈਟਫਲਿਕਸ ਵਰਗੇ ਫਿਕਰ ਨੇ, ਜਿਹੜੇ ਤੁਹਾਡੇ ਦੂਜੇ ਫਿਕਰ ਨੇ, ਪਰ ਮੈਨੂੰ ਲੱਗਦਾ ਹੈ ਕਿ ਸਾਡੇ ਪੰਜਾਬੀ ਸਿਨੇਮੇ ਨੇ ਉਹਨੂੰ ਚੁਣੌਤੀ ਵਜੋਂ ਹੀ ਲਿਆ, ਕਿਉਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਉਸ ਸਮੇਂ ਦੀ ਲੋੜ 'ਚੋਂ ਉੱਭਰੀਆਂ ਨੇ ਜਿਹੜੀਆਂ ਦਾ ਮੁਕਾਬਲਾ ਅਸੀਂ ਵਰਲਡ ਲੈਵਲ 'ਤੇ ਕਰ ਰਹੇ ਹਾਂ। ਜਿਵੇਂ ਸੁਹੇਲ ਸਾਹਿਬ ਇੱਥੇ ਬੋਲ ਰਹੇ ਸੀ ਸਵੇਰੇ ਕਿ ਸਾਡਾ ਮੁਕਾਬਲਾ ਕਿਸੇ ਭਾਸ਼ਾ ਦੇ ਸਿਨੇਮੇ ਨਾਲ ਨਹੀਂ ਹੈ, ਸਾਡਾ ਸਿਨੇਮਾ ਸਾਡਾ ਜਿਹੜਾ ਮੁਕਾਬਲਾ ਹਾਲੀਵੁੱਡ ਦੇ ਨਾਲ ਹੈ।
ਸੋ ਮੈਂ ਸਮਝਦਾ ਉਸ ਮੁਕਾਬਲੇ 'ਚ ਟੈਕਨੀਕਲੀ ਚਾਹੇ ਕੁਝ ਵੀ ਹੋ ਸਕਦਾ ਹੈ, ਉੱਪਰ ਥੱਲੇ ਹੋ ਸਕਦੀ ਹੈ ਗੱਲ, ਪਰ ਜਿਵੇਂ ਜਿਵੇਂ ਸਿਨੇਮਾ ਬਹੁਤਾਤ 'ਚ ਬਣਨ ਲੱਗਿਆ ਉਵੇਂ ਉਵੇਂ ਸਾਨੂੰ ਲੋੜ ਪਈ ਕਿ ਸਾਡਾ ਸਿਨੇਮਾ ਜਿਹੜਾ ਵਰਸਟਾਈਲ ਹੋਵੇ, ਕਿਉਂਕਿ ਜਿਵੇਂ ਆਪਾਂ ਜਿਸ ਸੁਭਾਅ ਦੇ ਅਸੀਂ ਮਾਲਕ ਹਾਂ, ਪੰਜਾਬੀ ਲੋਕ ਹਾਂ, ਅਸੀਂ ਰੋਜ਼ ਇੱਕ ਦਾਲ ਨਹੀਂ ਖਾ ਸਕਦੇ, ਇੱਕ ਸਬਜ਼ੀ ਨਹੀਂ ਖਾ ਸਕਦੇ, ਸਾਡੇ ਕੋਲ ਟੇਸਟ ਉਹ ਜਿਹਾ ਹੋਣਾ ਚਾਹੀਦਾ ਸੀਗਾ। ਸੋ ਇਸ ਕਰਕੇ ਜਿਵੇਂ ਜਿਵੇਂ ਸਮਾਜ ਡਿਵੈਲਪ ਹੋਇਆ, ਸਾਡੇ ਕੋਲੇ ਵੱਖਰੀ ਵੱਖਰੀ ਸਕਰੀਨਾਂ ਆਈਆਂ, ਸਾਡੇ ਕੋਲ ਇੱਕ ਮਾਲ ਦੇ ਵਿੱਚ 5-5 6 ਸਕਰੀਨਾਂ ਆ ਗਈਆਂ, ਤਾਂ ਅਸੀਂ ਚੂਜ਼ੀ ਹੋ ਗਏ ਉੱਥੇ। ਸਾਡੇ ਕੋਲੇ ਸਿੰਗਲ ਸਕਰੀਨ ਦੇ ਵਿੱਚ ਸਾਡੇ ਕੋਲ ਇੱਕ ਮਸਲਾ ਸੀਗਾ ਕਿ ਤੁਸੀਂ ਇੱਕ ਫਿਲਮ ਲੱਗੀ ਉਹਦੇ 4 ਸ਼ੋਅ 3 ਸ਼ੋਅ ਲੱਗ ਰਹੇ ਨੇ, ਤੁਹਾਨੂੰ ਉਹੀ ਦੇਖਣਾ ਪੈ ਰਿਹਾ ਹੈ। ਕੋਈ ਬੰਦਾ ਉਹਦੇ 'ਚ ਐਕਸ਼ਨ ਫਿਲਮ ਦੇਖਣੀ ਚਾਹੁੰਦਾ ਹੈ, ਕੋਈ ਰੋਮਾਂਟਿਕ ਫਿਲਮ ਦੇਖਣੀ ਚਾਹੁੰਦਾ ਹੈ, ਕੋਈ ਫੈਮਿਲੀ ਫਿਲਮ ਦੇਖਣੀ ਚਾਹੁੰਦਾ ਹੈ। ਸੋ ਇਸ ਕਰਕੇ ਕੋਈ ਕਮੇਡੀ ਫਿਲਮ ਦੇਖਣੀ ਚਾਹੁੰਦਾ ਹੈ, ਤੁਹਾਡੇ ਕੋਲ ਤੁਸੀਂ ਚੂਜ਼ੀ ਹੋ ਗਏ ਹੋ, ਤੁਸੀਂ ਕੀ ਕਰ ਸਕਦੇ ਹੋ। ਇਸ ਕਰਕੇ ਸਾਡੇ ਸਿਨੇਮੇ ਨੇ ਉਸ ਚੁਣੌਤੀ ਨੂੰ ਕਬੂਲਿਆ। ਦੂਜੀ ਗੱਲ, ਮੈਂ ਅੱਜ ਜਿਸ ਧਰਤੀ 'ਤੇ ਮੈਂ ਬੈਠਾ, ਇਹ ਲਾਹੌਰ ਦੀ ਉਹ ਪਵਿੱਤਰ ਧਰਤੀ ਹੈ ਜਿੱਥੋਂ ਸਾਡਾ ਸਿਨੇਮਾ ਸ਼ੁਰੂ ਹੁੰਦਾ ਹੈ। ਪੰਜਾਬੀ ਸਿਨੇਮਾ ਸਾਡੇ ਲਈ ਇਹ ਮਾਣ ਦੀ ਗੱਲ ਹੈ। ਮੈਂ ਬੜਾ ਪ੍ਰਾਊਡ ਫੀਲ ਕਰਦਾ ਕਿ ਮੈਂ ਉਸ ਕੈਟਾਗਰੀ 'ਚ ਕੰਮ ਕਰਦਾ, ਮੈਂ ਉਸ ਵਿਧਾ 'ਚ ਕੰਮ ਕਰਦਾ ਜਿਹੜੀ ਵਿਧਾ ਇਸ ਧਰਤੀ ਤੋਂ ਸ਼ੁਰੂ ਹੋਈ। 1932 ਦੇ ਵਿੱਚ ਪੰਜਾਬੀ ਦੀ ਪਹਿਲੀ ਫਿਲਮ ਬਣਨੀ ਸ਼ੁਰੂ ਹੋਈ। 1932 ਦੇ ਵਿੱਚ, ਪਾਰਟੀਸ਼ਨ ਤੋਂ ਪਹਿਲਾਂ ਦੀ ਗੱਲ ਹੈ। ਤਾਂ ਉਹ 1935 ਦੇ ਵਿੱਚ ਪਹਿਲੀ ਫਿਲਮ ਬਣ ਕੇ ਉਹ ਫਿਲਮ ਸਾਡੀ ਪੰਜਾਬੀ ਦੀ ਪਹਿਲੀ ਫਿਲਮ ਸੀਗੀ। ਉਹ ਦਿਨ ਸੀਗਾ 29 ਮਾਰਚ ਦਾ ਦਿਨ ਸੀਗਾ ਜਿੱਦਣ ਉਹ ਫਿਲਮ ਰਿਲੀਜ਼ ਹੋਈ। ਸਾਡੀ ਇੱਕ ਪੰਜਾਬ ਦੇ ਵਿੱਚ, ਉਧਰਲੇ ਪੰਜਾਬ, ਚੜ੍ਹਦੇ ਪੰਜਾਬ 'ਚ ਇੱਕ ਸੰਸਥਾ ਹੈ ਜਿਹਦਾ ਨਾਮ ਹੈ ਪੰਜਾਬੀ ਫਿਲਮ ਐਂਡ ਟੀਵੀ ਐਕਟਰਸ ਐਸੋਸੀਏਸ਼ਨ। ਮੈਂ ਉਹਦਾ ਜਨਰਲ ਸੈਕਟਰੀ ਹਾਂ। ਉਹਦੇ ਜਿਹੜੇ ਮੁੱਢਲੇ ਮੈਂਬਰ ਨੇ ਬਣਾਉਣ ਵਾਲੇ, ਉਹਨਾਂ 'ਚੋਂ ਇੱਕ ਹਾਂ। ਸੋ ਸਾਨੂੰ ਇਹ ਲੱਗਦਾ ਸੀ ਕਿ ਸਭ ਤੋਂ ਸੰਸਥਾ ਬਣਾਉਣ ਦੇ ਸਮੇਂ ਸਭ ਤੋਂ ਪਹਿਲਾਂ ਉਹਦਾ ਇਤਿਹਾਸ ਲੱਭਣਾ ਚਾਹੀਦਾ ਹੈ ਕਿ ਸਿਨੇਮਾ ਕਿਹਨਾਂ ਲੋਕਾਂ ਨੇ ਸ਼ੁਰੂ ਕੀਤਾ। ਸੋ ਉਦੋਂ ਵੀ ਸਾਡੇ ਕੋਲੇ ਬੰਬੇ ਦੀਆਂ, ਕਲਕੱਤੇ ਦੀਆਂ ਬਹੁਤ ਸਾਰੀਆਂ ਕੰਪਨੀਆਂ ਸੀਗੀਆਂ। ਕਲਕੱਤੇ ਦੀ ਪਹਿਲੀ ਕੰਪਨੀ ਸੀਗੀ ਜਿਹਨੇ ਆ ਕੇ ਲਾਹੌਰ ਦੇ ਵਿੱਚ ਪੰਜਾਬੀ ਫਿਲਮ ਪਹਿਲੀ ਬਣਾਈ। ਸੋ ਮੈਂ ਜਦੋਂ ਐਡੇ ਲੰਬੇ ਇਤਿਹਾਸ ਨੂੰ ਆਪਾਂ ਦੇਖਦੇ ਹਾਂ ਤਾਂ ਅਸੀਂ ਕੁਝ ਰਾਈਟਰ ਇੱਥੇ ਪਾਕਿਸਤਾਨ, ਇਸ ਲਾਹੌਰ ਦੇ ਵਿੱਚ ਭੇਜੇ, ਕਸੂਰ ਦੇ ਵਿੱਚ ਭੇਜੇ, ਕਰਾਚੀ 'ਚ ਭੇਜੇ ਕਿ ਲੱਭੀਏ, ਆਪਾਂ ਖੋਜੀਏ ਕਿ ਸਾਡਾ ਸਿਨੇਮਾ ਕਦੋਂ ਸ਼ੁਰੂ ਹੋਇਆ। ਤਾਂ ਤੁਹਾਡੇ ਬਹੁਤ ਸਾਰੇ ਮਿਹਰਬਾਨ ਦੋਸਤ ਜਿਹੜੇ ਉਸ ਇਤਿਹਾਸ ਨੂੰ ਸਾਂਭੀ ਬੈਠੇ ਸਨ, ਉਹਨਾਂ ਨੇ ਸਾਡੇ ਨਾਲ ਸਾਂਝਾ ਕੀਤਾ। ਉਹਦੇ 'ਚੋਂ ਸਾਨੂੰ ਪਤਾ ਲੱਗਿਆ ਕਿ ਸਾਡੇ ਸਿਨੇਮਾ ਦਾ ਜਿਹੜਾ ਸਿਨੇਮਾ ਡੇ ਆ ਉਹ ਕਦੋਂ ਹੈ। ਅਸੀਂ ਚੜ੍ਹਦੇ ਪੰਜਾਬ ਦੇ ਵਿੱਚ ਉਹ 29 ਮਾਰਚ ਹਰ ਸਾਲ ਪੰਜਾਬੀ ਸਿਨੇਮਾ ਦਿਵਸ ਦੇ ਤੌਰ ਤੇ ਮਨਾਉਣਾ ਸ਼ੁਰੂ ਕੀਤਾ ਪਿਛਲੇ 5 ਸਾਲਾਂ ਤੋਂ। ਸੋ ਉਹਦਾ ਨਤੀਜਾ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਹੋਇਆ ਕਿ ਅਸੀਂ 5 ਸਾਲਾਂ ਤੋਂ ਮਨਾ ਰਹੇ ਹਾਂ। ਇਸ ਵਾਰ ਜਦੋਂ ਨਵਾਂ ਸਾਲ ਚੜ੍ਹੂਗਾ ਤਾਂ ਮਾਰਚ 29 ਨੂੰ ਅਸੀਂ 6ਵਾਂ ਮਨਾਵਾਂਗੇ। ਤਾਂ ਜਦੋਂ ਅਸੀਂ ਮਨਾ ਰਹੇ ਸੀ ਉਹਨੂੰ, ਤਾਂ 7 ਤੋਂ 2 ਸਾਲ ਬਾਅਦ ਜਿਹੜਾ ਭਾਰਤੀ ਸਿਨੇਮਾ ਹੈ, ਜਿਹਨੂੰ ਆਪਾਂ ਬਾਲੀਵੁੱਡ ਕਹਿੰਦੇ ਆ, ਅਸੀਂ ਜਦੋਂ ਇਹ ਇੰਟਰਨੈਟ 'ਤੇ ਫਲੈਸ਼ ਹੋਈਆਂ ਚੀਜ਼ਾਂ, ਤਾਂ ਉਹਨਾਂ ਲੋਕਾਂ ਨੇ ਕਿਹਾ ਕਿ ਸਾਨੂੰ ਤਾਂ ਬਹੁਤ ਸਾਲ ਪਹਿਲਾਂ ਦਾ ਪਤਾ ਹੈ ਕਿ ਹਿੰਦੀ ਸਿਨੇਮਾ ਕਦੋਂ ਸ਼ੁਰੂ ਹੋਇਆ ਸੀਗਾ, ਸਾਨੂੰ ਤਾਂ ਪਤਾ ਹੈ ਕਿ ਬਾਲੀਵੁੱਡ ਕਦੋਂ ਸ਼ੁਰੂ ਹੋਇਆ ਸੀਗਾ, ਕਿਹਨੇ ਸ਼ੁਰੂ ਕੀਤਾ ਤੇ ਕਦੋਂ ਬਿਨਾਂ ਡਾਇਲੌਗ ਤੋਂ ਫਿਲਮ ਬਣੀ। ਸੋ 7 ਤੋਂ 2 ਸਾਲ ਬਾਅਦ ਹਿੰਦੁਸਤਾਨ ਦੇ ਉਸ ਸਿਨੇਮੇ ਨੇ ਆਪਣਾ ਸਿਨੇਮਾ ਡੇ ਮਨਾਉਣਾ ਸ਼ੁਰੂ ਕੀਤਾ। ਇਹ ਸਾਡੇ ਲਈ, ਪੰਜਾਬੀ ਲਈ ਪ੍ਰਾਊਡ ਦੀ ਗੱਲ ਹੈ, ਸਾਡੇ ਲਈ ਮਾਣ ਦੀ ਗੱਲ ਹੈ। ਸੋ ਅੱਜ ਜਿਹੜੀ ਤੁਸੀਂ ਗੱਲ ਕਰਦੇ ਹੋ, ਮੈਂ ਸਮਝਦਾ ਨੈਟਫਲਿਕਸ ਸਾਡੇ ਲਈ, ਸਾਨੂੰ ਲੱਗਦਾ ਸੀਗਾ ਜਿਹੜਾ ਲਾਕਡਾਊਨ ਦੁਨੀਆ ਦੇ ਵਿੱਚ ਹੋਇਆ, ਜਿਹਦਾ ਕਰੋਨਾ ਦੁਨੀਆ ਦੇ ਵਿੱਚ ਆਇਆ, ਉਸ ਕਰੋਨਾ ਨੇ ਜਿਹੜਾ OTT ਸੀਗਾ, OTT ਨੇ ਜਿਹੜਾ 10 ਸਾਲਾਂ ਦੇ ਵਿੱਚ ਲੋਕਾਂ ਸਾਹਮਣੇ ਆਉਣਾ ਸੀਗਾ, ਉਹ ਪੀਰੀਅਡ ਛੋਟਾ ਕਰਕੇ 1 ਸਾਲ ਦਾ ਕਰ ਦਿੱਤਾ। ਕਿਉਂਕਿ ਉਸ ਸਮੇਂ ਸਿਨੇਮੇ ਬੰਦ ਸੀਗੇ। ਸਿਨੇਮੇ ਬੰਦ ਹੋਣ ਕਰਕੇ ਲੋਕ ਘਰਾਂ 'ਚ ਕੈਦ ਸੀਗੇ, ਲੋਕਾਂ ਕੋਲ ਇੰਟਰਨੈਟ ਹੈਗਾ ਸੀਗਾ, ਕੰਮ ਕੋਈ ਨਹੀਂ ਸੀ। ਤਾਂ ਉਹ OTT ਫੈਲਿਆ ਜ਼ਿਆਦੇ, ਤਾਂ ਸਾਡੇ ਲੋਕਾਂ ਨੂੰ, ਬਹੁਤ ਸਾਰਿਆਂ ਨੂੰ ਇਹ ਲੱਗਿਆ ਕਿ ਹੁਣ ਪਤਾ ਨਹੀਂ ਕੀ ਹੋਊਗਾ, ਹੁਣ ਪਤਾ ਨਹੀਂ ਸਿਨੇਮਾ ਖਤਮ ਹੋ ਜਾਊਗਾ, ਹੁਣ ਸਾਡੇ ਕੋਲੇ ਨਵੇਂ OTT ਆ ਗਏ। ਪਰ ਨਹੀਂ, ਉਹਨੂੰ ਵੀ ਅਸੀਂ ਇੱਕ ਚੁਣੌਤੀ ਵਜੋਂ ਸਮਝਦੇ ਹੋਏ ਲਿਆ। ਤਾਂ ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਹੋਇਆ ਇਹ ਕਿ OTT ਇੱਕਦਮ ਸਾਰੀ ਦੁਨੀਆ ਦੇ ਵਿੱਚ ਐਡਾ ਜ਼ੋਰਦਾਰ ਤਰੀਕੇ ਨਾਲ ਆਇਆ ਕਿ ਅੱਜ ਜਦੋਂ ਅਸੀਂ 2024 ਦੇ ਵਿੱਚ ਬੈਠੇ ਹਾਂ, ਤਾਂ 2024 ਦੇ ਵਿੱਚ ਲੋਕ OTT ਨੂੰ ਨਕਾਰ ਕੇ ਫਿਰ ਸਿਨੇਮਾ ਵੱਲ ਆਉਣੇ ਸ਼ੁਰੂ ਹੋਏ। ਸੋ ਸਾਡੇ ਲਈ ਮੈਂ ਸਮਝਦਾ ਇਹ ਚੰਗੀ ਗੱਲ ਹੈ, ਸਾਡੇ ਭਾਗਾਂ ਵਾਲੀ ਗੱਲ ਹੈ। ਇੱਕ ਐਡਾ ਬੜਾ ਸਟਰਕਚਰ ਹੈ ਸਿਨੇਮੇ ਦਾ, ਬੇਸ਼ੱਕ ਉਹ ਕਿਸੇ ਕਾਰਪੋਰੇਟ ਦੇ ਹੱਥਾਂ 'ਚ ਆ ਗਿਆ, ਪਰ ਉਹਦੇ ਵਿੱਚ ਗੱਲ ਸਾਡੀ ਹੈ। ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਸਿਨੇਮੇ ਨੂੰ ਅੱਜ ਵਰਤ ਕੌਣ ਰਿਹਾ ਹੈ, ਅੱਜ ਸਿਨੇਮਾ ਕਿਹੜੀਆਂ ਚੀਜ਼ਾਂ ਲਈ ਯੂਟਿਲਾਈਜ਼ ਹੋ ਰਿਹਾ ਹੈ। ਸਾਨੂੰ ਇਹ ਗੱਲ ਸਮਝਣ ਦੀ ਲੋੜ ਹੈ, ਪੰਜਾਬੀਆਂ ਨੂੰ ਖਾਸ ਕਰਕੇ, ਕਿ ਅਸੀਂ ਜੇ ਸਿਨੇਮਾ ਕਾਰਪੋਰੇਟ ਦੇ ਹੱਥਾਂ 'ਚ ਆਇਆ ਹੈ ਤਾਂ ਸਿਨੇਮੇ ਨੂੰ ਵਰਤਣਾ ਕਿਵੇਂ ਹੈ, ਸਿਨੇਮੇ ਨੂੰ ਕਿਹਨਾਂ ਗੱਲਾਂ ਲਈ ਲੈ ਕੇ ਜਾਣਾ ਹੈ। ਮੈਂ ਕੱਲ੍ਹ ਵੀ ਸਵਾਗਤੀ ਭਾਸ਼ਣ ਦੇ ਵਿੱਚ ਗੱਲ ਕਹੀ ਸੀਗੀ, ਉਹ ਇਹ ਕਿ
ਜਦੋਂ ਅਸੀਂ ਫੋਰਨ ਕੰਟਰੀ ਦੇ ਵਿੱਚ ਗਏ ਜਨਾਬ, ਅਮਰੀਕਾ ਦੇ ਵਿੱਚ ਗਏ, ਕੈਨੇਡਾ 'ਚ ਗਏ, ਆਸਟ੍ਰੇਲੀਆ ਜਿਹੜਾ ਵੱਡਾ ਅੱਜ ਹੱਬ ਬਣਿਆ, ਇੰਗਲੈਂਡ ਦੇ ਵਿੱਚ ਗਏ, ਤਾਂ ਉੱਥੇ ਜਿਹੜੇ ਸਾਡੇ ਪੰਜਾਬੀ ਬਜ਼ੁਰਗ ਰਹਿੰਦੇ ਨੇ ਜਿਨ੍ਹਾਂ ਨੂੰ 40-40 ਸਾਲ ਉੱਥੇ ਹੋ ਗਏ ਸ਼ਿਫਟ ਹੋਇਆਂ ਨੂੰ, ਉਹਨਾਂ ਦੇ ਜਿਹੜੇ ਬੱਚੇ ਸੀਗੇ ਉੱਥੇ ਪੈਦਾ ਹੋਏ, ਉਹਨਾਂ ਬੱਚਿਆਂ ਨੇ ਪੰਜਾਬੀ ਨਹੀਂ ਸਿੱਖੀ। ਆਉਂਦੀ ਸੀਗੀ, ਸਮਝ ਲੈਂਦੇ ਸੀ, ਪਰ ਘਰਾਂ ਦੇ ਵਿੱਚ ਪੰਜਾਬੀ ਨਹੀਂ ਸੀਗੇ ਬੋਲਦੇ ਉਹ। ਤਾਂ ਉਹ ਬਜ਼ੁਰਗਾਂ ਨੇ ਸਾਨੂੰ ਘੁੱਟ ਕੇ ਗਲਵੱਕੜੀਆਂ ਪਾਈਆਂ, ਜੱਫੀਆਂ ਪਾ ਕੇ ਸਾਨੂੰ ਰੋਏ ਉਹ। ਅਸੀਂ ਕਿਹਾ ਕੀ ਗੱਲ ਹੋਈ ਬਜ਼ੁਰਗੋ, ਦੱਸੋ ਤੁਸੀਂ ਕਿਉਂ ਭਾਵੁਕ ਹੋਏ? ਉਹ ਕਹਿੰਦੇ ਯਾਰ ਅਸੀਂ ਬਹੁਤ ਰੌਲਾ ਪਾਇਆ, ਅਸੀਂ ਬਹੁਤ ਬੱਚਿਆਂ ਨੂੰ, ਆਪਣੇ ਪੋਤਿਆਂ ਨੂੰ, ਆਪਣੇ ਦੋਹਤਿਆਂ ਨੂੰ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬੀ ਸਾਡੀ ਜੜ੍ਹਾਂ 'ਚ ਬੈਠੀ ਹੈ, ਸਾਡਾ ਉਹ ਮੂਲ ਹੈ, ਅਸੀਂ ਉਸ ਜੜ੍ਹਾਂ ਨੂੰ ਨਾ ਭੁੱਲੀਏ ਤੇ ਤੁਹਾਨੂੰ ਪੰਜਾਬੀ ਸਿੱਖਣੀ ਚਾਹੀਦੀ ਹੈ। ਪਰ ਸਾਡੀ ਗੱਲ ਨਹੀਂ ਸੁਣੀ ਉਹਨਾਂ ਨੇ। ਪਰ ਤੁਹਾਡੀਆਂ ਫਿਲਮਾਂ ਦੇਖ ਕੇ ਉਹਨਾਂ ਨੇ ਸਾਨੂੰ ਪੁੱਛਿਆ ਕਿ ਇਸ ਡਾਇਲੌਗ ਦਾ ਮੀਨਿੰਗ ਕੀ ਹੈ। ਇਹ ਡਾਇਲੌਗ ਮੈਨੂੰ ਬਹੁਤ ਚੰਗਾ ਲੱਗਿਆ ਤੇ ਉਹਨਾਂ ਨੇ ਪੰਜਾਬੀ ਬੋਲਣੀ ਸ਼ੁਰੂ ਕੀਤੀ, ਉਹਨਾਂ ਨੇ ਪੰਜਾਬੀ ਸਿੱਖਣੀ ਸ਼ੁਰੂ ਕੀਤੀ। ਸੋ ਮੈਨੂੰ ਲੱਗਦਾ ਜਿਹੜੀ ਸਾਡੀ ਅੱਜ ਦੀ ਇਹ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ, ਦੂਜੀ ਕਾਨਫਰੰਸ ਸਾਡੇ ਸੱਜਣ ਕਰ ਰਹੇ ਨੇ, ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚੋਂ ਇੱਕ ਇਹ ਮੈਸੇਜ ਵੀ ਜਾਣਾ ਚਾਹੀਦਾ ਹੈ ਕਿ ਕਿਸੇ ਚੀਜ਼ ਦੇ, ਕਿਸੇ ਕਲਚਰ ਦੇ ਫੈਲਾਅ ਦੇ ਲਈ, ਕਿਸੇ ਭਾਸ਼ਾ ਦੇ ਫੈਲਾਅ ਦੇ ਲਈ ਅੱਜ ਸਿਨੇਮਾ ਜਿਹੜਾ ਜ਼ੋਰਦਾਰ ਕੰਮ ਕਰ ਸਕਦਾ ਹੈ, ਮੈਨੂੰ ਲੱਗਦਾ ਦੂਜੇ ਸਾਧਨ ਨਹੀਂ ਕਰ ਸਕਦੇ। ਬਸ ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਨ ਲੱਗਿਆ। ਉਹ ਗੱਲ ਇਹ ਹੈ, ਤੁਸੀਂ ਜਿੰਨੇ ਸਾਡੇ ਮਿਹਰਬਾਨ ਸੱਜਣ ਇੱਥੇ ਬੈਠੇ ਹੋ, ਤੁਸੀਂ ਆਪੋ ਆਪਣੇ ਵਿਸ਼ਿਆਂ ਦੇ ਬਹੁਤ ਮਾਹਰ ਲੋਕ ਹੋ। ਅਸੀਂ ਕੱਲ੍ਹ ਤੋਂ ਜਿਹੜੇ ਪੈਨਲਿਸਟ ਸੁਣੇ, ਹੁਣ ਸਾਡੇ ਸਾਹਮਣੇ ਕੋਈ ਸੱਜਣ ਬੈਠੇ ਨੇ, ਬਹੁਤ ਤੁਸੀਂ ਆਲਾ ਦਰਜੇ ਦੇ ਲੋਕ ਹੋ। ਪਰ ਮੈਂ ਇੱਕ ਗੱਲ ਸਮਝਦਾ, ਰੰਗਮੰਚ ਵਿੱਚੋਂ ਆ ਕੇ, ਜਿਵੇਂ ਮੈਡਮ ਹੋਰਾਂ ਨੇ ਕਿਹਾ, ਰੰਗਮੰਚੋਂ ਆ ਕੇ ਹੀ ਸਿਨੇਮਾ 'ਚ ਆਏ, ਮੈਨੂੰ ਇਹ ਲੱਗਦਾ ਕਿ ਜਿਹੜੇ ਸਾਡੇ ਦਾਨਸ਼ਵੰਦ ਲੋਕ ਸੀਗੇ, ਸਾਡੇ ਬਹੁਤ ਹੀ ਕਮਾਲ ਦੇ ਰਾਈਟਰ ਸੀਗੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਤਲਖ ਤਜਰਬੇ ਕਿਤਾਬਾਂ ਵਿੱਚ ਦਰਜ ਕੀਤੇ ਤੇ ਆਪ ਉਹ ਇਸ ਦੁਨੀਆ ਤੋਂ ਚਲੇ ਗਏ। ਉਹ ਕਿਤਾਬਾਂ ਲਾਇਬ੍ਰੇਰੀਆਂ 'ਚ ਬੰਦ ਪਈਆਂ ਨੇ, ਪਰ ਸਾਡੀ ਜਨਰੇਸ਼ਨ ਕੋਲ ਅੱਜ ਕਿਤਾਬਾਂ ਪੜ੍ਹਨ ਦਾ ਸਮਾਂ ਨਹੀਂ ਹੈ। ਇਹੋ ਜਿਹੇ ਮੌਸਮ ਦੇ ਵਿੱਚ, ਇਹੋ ਜਿਹੇ ਮਾਹੌਲ ਦੇ ਵਿੱਚ ਕੀ ਹੋ ਸਕਦਾ ਹੈ? ਇਹੋ ਜਿਹੇ ਮਾਹੌਲ 'ਚ ਇਹ ਹੋ ਸਕਦਾ ਹੈ ਕਿ ਸਿਨੇਮਾ ਉਹਨਾਂ ਚੀਜ਼ਾਂ ਨੂੰ ਕੈਰੀ ਕਰਕੇ ਅਗਲੀ ਜਨਰੇਸ਼ਨ ਤੱਕ ਲੈ ਕੇ ਜਾਵੇ। ਇਹ ਹੋਣਾ ਚਾਹੀਦਾ ਹੈ। ਸਾਡੀ ਜਨਰੇਸ਼ਨ ਅੱਜ ਮੋਬਾਈਲ ਦੇਖ ਸਕਦੀ ਹੈ, ਸਾਡੀ ਜਨਰੇਸ਼ਨ ਟੈਲੀਵਿਜ਼ਨ ਦੇਖ ਸਕਦੀ ਹੈ, ਚਾਹੇ ਘੱਟ ਦੇਖਦੀ ਹੈ, ਸਿਨੇਮਾ ਦੇਖ ਲੈਂਦੀ ਹੈ, ਚਾਹੇ ਮੋਬਾਈਲਾਂ ਤੇ ਦੇਖੇ, OTT ਵੀ ਦੇਖ ਲੈਂਦੀ ਹੈ। ਜਿਹੜੇ ਸਾਡੇ ਵੱਡੇ ਸੀਗੇ, ਸਾਡੇ ਵੱਡੇ ਬਜ਼ੁਰਗ ਸੀਗੇ, ਉਹਨਾਂ ਨੇ ਕੀ ਕੀਤਾ, ਸਾਡੀਆਂ ਮਾਵਾਂ ਦਾਦੀਆਂ ਨੇ ਸਾਡੀਆਂ ਨੇ ਕੀ ਕੀਤਾ, ਨਾਨੀਆਂ ਨੇ ਕੀ ਕੀਤਾ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਨੂੰ ਤੁਰਦੇ ਫਿਰਦੇ ਸਮਝਾਤੀਆਂ, ਸਾਨੂੰ ਪਤਾ ਵੀ ਨਹੀਂ ਲੱਗਿਆ ਕਿ ਕਦੋਂ ਸਾਨੂੰ ਸਿਖਾ ਦਿੱਤੀਆਂ। ਪਰ ਜਦੋਂ ਸਾਡੀ ਵਾਰੀ ਆਈ ਆਪਣੇ ਬੱਚਿਆਂ ਨੂੰ ਸਿਖਾਉਣ ਦੀ, ਅਸੀਂ ਜਦੋਂ ਪੇਰੈਂਟਸ ਬਣੇ, ਅਸੀਂ ਜਦੋਂ ਮਾਪੇ ਬਣੇ, ਅਸੀਂ ਜਦੋਂ ਬੱਚਿਆਂ ਨੂੰ ਦੇਣੀ ਸੀ, ਉਦੋਂ ਸਾਡੇ ਹੱਥਾਂ ਵਿੱਚ ਮੋਬਾਈਲ ਆਇਆ, ਟੈਕਨੋਲੋਜੀ ਆਈ। ਅਸੀਂ ਗਲਤ ਨਹੀਂ ਕਹਿੰਦੇ ਇਹਨੂੰ, ਮੋਬਾਈਲ ਦੁਨੀਆ ਦੀ ਸਭ ਤੋਂ ਉੱਤਮ ਕਾਢ ਹੈ, ਪਰ ਇਹ ਤੁਹਾਨੂੰ ਯੂਜ਼ ਕਰਨਾ ਆਉਣਾ ਚਾਹੀਦਾ, ਵਰਤਣਾ ਆਉਣਾ ਚਾਹੀਦਾ। ਅੱਜ ਮੋਬਾਈਲ ਸਾਨੂੰ ਵਰਤ ਗਿਆ, ਟੈਕਨੋਲੋਜੀ ਸਾਨੂੰ ਵਰਤ ਗਈ, ਅਸੀਂ ਟੈਕਨੋਲੋਜੀ ਨੂੰ ਵਰਤਣਾ ਸੀਗਾ। ਸਾਨੂੰ ਇਹ ਲੱਗਿਆ, ਪੇਰੈਂਟਸ ਫਿਗਰ ਲੋਕ ਜਿੰਨੇ ਤੁਸੀਂ ਬੈਠੇ ਹੋ, ਸਾਨੂੰ ਇਹ ਲੱਗਿਆ ਕਿ ਜੇ ਅਸੀਂ ਇਹਦੇ ਨਾਲ ਨਾ ਟਾਈਮ ਸਪੈਂਡ ਕੀਤਾ ਤਾਂ ਅਸੀਂ ਸਮੇਂ ਤੋਂ ਪਿੱਛੇ ਰਹਿ ਜਾਾਂਗੇ, ਕਿ ਸਮਾਂ ਬਹੁਤ ਤੇਜ਼ੀ ਨਾਲ ਵਗ ਰਿਹਾ ਸੀ, ਅਸੀਂ ਸਮੇਂ ਤੋਂ ਪਿੱਛੇ ਰਹਿ ਜਾਾਂਗੇ। ਅਸੀਂ ਉਹਦੇ ਨਾਲ ਭੱਜ ਤਾਂ ਲਏ, ਸਮੇਂ ਨਾਲ ਦੌੜ ਤਾਂ ਲਾ ਲਈ, ਪਰ ਅਸੀਂ ਜਨਰੇਸ਼ਨ ਨੂੰ ਜਿਹੜਾ ਗਿਆਨ ਦੇਣਾ ਸੀ ਉਹ ਤੋਂ ਜਨਰੇਸ਼ਨ ਵਾਂਝੀ ਰਹਿ ਗਈ। ਇਹੀ ਕਾਰਨ ਹੈ ਅੱਜ ਸਭ ਤੋਂ ਵੱਡਾ ਮਸਲਾ ਸਾਡੇ ਪਰਿਵਾਰਾਂ ਦੇ ਵਿੱਚ ਇਹ ਬਣਿਆ ਹੋਇਆ ਹੈ ਕਿ ਅਸੀਂ ਆਪਣੇ ਬੱਚਿਆਂ ਤੋਂ ਉਹ ਚੀਜ਼ ਦੀ ਡਿਮਾਂਡ ਕਰਦੇ ਹਾਂ, ਉਹ ਮੰਗ ਕਰਦੇ ਹਾਂ, ਬੱਚਿਆਂ ਤੋਂ ਉਹ ਚੀਜ਼ ਮੰਗਦੇ ਹਾਂ ਜਿਹੜੀ ਅਸੀਂ ਬੱਚਿਆਂ ਨੂੰ ਦਿੱਤੀ ਨਹੀਂ। ਸੋ ਮੈਨੂੰ ਲੱਗਦਾ ਸਿਨੇਮਾ ਇਹਨਾਂ ਚੀਜ਼ਾਂ ਨੂੰ ਕੈਰੀ ਕਰ ਸਕਦਾ ਹੈ। ਮਿਹਰਬਾਨੀ। ਬਹੁਤ ਸ਼ੁਕਰੀਆ ਜੀ। ਦਿਨ ਨੂੰ ਰਾਜ ਫਰੰਗੀ ਦਾ, ਰਾਤੀਂ ਰਾਜ ਮਲੰਗੀ ਦਾ। ਪੰਜਾਬ ਦਾ ਸਾਡਾ ਇੱਧਰਲਾ ਸਿਨੇਮਾ ਜਦੋਂ ਬਹੁਤ ਜ਼ਿਆਦਾ ਮੁਤਹਰਕ ਸੀ ਜਟਾਲਾ ਸਾਹਿਬ, ਤੇ ਉਹਨੇ ਸਾਡੇ ਹੀਰੋਜ਼ ਤੇ ਵੀ ਫਿਲਮਾਂ ਬਣਾਈਆਂ। ਮਲੰਗੀ ਦੇ ਉੱਤੇ ਫਿਲਮ ਬਣੀ ਔਰ ਬਲੌਕਬਸਟਰ, ਅਕਮਲ ਖਾਨ ਦੀ ਪਰਫਾਰਮੈਂਸ ਬਹੁਤ ਜ਼ਿਆਦਾ ਪਸੰਦ ਕੀਤੀ ਗਈ। ਉਹਦੇ ਬਾਅਦ ਦੁੱਲਾ ਭੱਟੀ ਦੇ ਉੱਤੇ ਇੱਕ ਫਿਲਮ ਬਣੀ ਔਰ ਉਹ ਉਸ ਟਾਈਮ ਇੱਕ ਕਿਸਾਨ ਮੂਵਮੈਂਟ ਵੀ ਪੰਜਾਬ ਵਿੱਚ ਚੱਲਣ ਡਈ ਸੀ, ਔਰ ਉਹਦੇ ਨਾਲ ਜੁੜੀ ਔਰ ਉਹਨੇ ਬੜਾ ਆਪਣਾ ਉਹਦੇ ਉੱਤੇ ਅਸਰ ਪਾਇਆ ਉਸ ਫਿਲਮ ਦੇ ਉੱਤੇ, ਉਹ ਕਾਮਯਾਬ ਹੋਈ। ਤੁਸੀਂ ਬਚਪਨ ਤੋਂ ਸਿਨੇਮਾ ਜਾਂਦੇ ਰਹੇ ਹੋ, ਤੁਸੀਂ ਇੱਕ ਦਾਨਸ਼ਵਰ ਵੀ ਹੋ। ਸਾਡੇ ਸਿਨੇਮਾ ਦੀ ਜਿੱਥੇ ਥੱਲੇ ਆਇਆ, ਉਹਦੀਆਂ ਹੋਰ ਵੀ ਬੜੀਆਂ ਵਜੂਹਾਤ ਨੇ, ਬੜੇ ਵੇਰੀਏਬਲਸ ਉਹਦੇ ਨਾਲ ਜੁੜਦੇ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਸਿਨੇਮਾ ਜਿਹੜਾ ਹੈਗਾ ਵਾ, ਜੋ ਇਹਨਾਂ ਨੇ ਗੱਲ ਕੀਤੀ ਇਤਿਹਾਸ ਦੇ ਨਾਲ ਸਿਨੇਮਾ ਸਾਨੂੰ ਕਿਵੇਂ ਜੋੜ ਸਕਦਾ ਵਾ, ਔਰ ਇਤਿਹਾਸ ਤੋਂ ਨਵੇਂ ਰੂਪ 'ਚ ਸਟੋਰੀਆਂ ਲੈ ਕੇ ਉਹਨਾਂ ਨੂੰ ਜਿਹੜੀ ਇਹ ਯੂਥ ਬੈਠੀ ਆ, ਇਹਦੇ ਨਾਲ ਕਿਵੇਂ ਕਨੈਕਟ ਕਰ ਸਕਦਾ? ਇੱਕ ਤਫਸੀਲੀ ਸਵਾਲ ਕੀਤਾ
ਤੇ ਮੈਨੂੰ ਵੀ ਇਸ ਸਵਾਲ ਦੇ ਜਵਾਬ 'ਚ ਜ਼ਰਾ ਪਿੱਛੇ ਜਾਣਾ ਪਏਗਾ। ਜਿਸ ਤਰ੍ਹਾਂ ਕਿ ਇਹਨਾਂ ਦੱਸਿਆ ਕਿ ਜ਼ਾਹਿਰ ਹੈ ਕਿ ਇਹਨਾਂ ਨੂੰ ਮੇਰਾ ਤਾਰਫ ਹੈ, ਮੈਂ ਕਾਫੀ ਅਰਸੇ ਤੋਂ ਬਚਪਨ ਤੋਂ ਹੀ ਫਿਲਮਾਂ ਵੇਖਦਾ ਆ ਰਿਹਾ, ਔਰ ਮੇਰੀ ਫਿਲਮ ਐਸੇ ਪੰਜਾਬੀ ਫਿਲਮ ਦੀ ਗੱਲ ਹੋ ਰਹੀ ਹੈ। ਅਸਾਂ ਜਿਹੜੀ ਪੰਜਾਬੀ ਫਿਲਮ ਵੇਖੀ ਨਾ, ਸਟਾਰਟ ਲਿਆ ਸਕੂਲ ਤੋਂ, ਤੇ ਪਾਕਿਸਤਾਨੀ ਪੰਜਾਬੀ ਫਿਲਮ ਵੀ ਸੀ ਤੇ ਇੰਡੀਅਨ ਪੰਜਾਬੀ ਫਿਲਮ ਵੀ ਸੀ, ਦੋਵੇਂ ਫਿਲਮਾਂ ਆਉਂਦੀਆਂ ਸਨ। ਉਹਦੇ 'ਚ ਇੱਕ ਚੀਜ਼ ਜਿਹੜੀ ਨੋਟ ਕੀਤੀ ਜਾਂਦੀ ਸੀ ਉਹ ਇਹ ਸੀ ਕਿ ਜ਼ਬਾਨ ਕੀ ਸੀ ਉਹਨਾਂ ਫਿਲਮਾਂ ਦੀ, ਪੰਜਾਬੀ ਸੀ, ਲੇਕਿਨ ਲਹਿਜਾ ਜਿਹੜਾ ਉਹ ਹੀ ਸੀ ਜਿਹੜਾ ਕਿ ਮੈਂ ਇਸ ਵੇਲੇ ਬੋਲ ਰਿਹਾ, ਮਾਝੀ ਲਹਿਜਾ ਉਦੋਂ ਪ੍ਰੈਵਲੈਂਟ ਸੀ। ਇੰਡੀਅਨ ਪੰਜਾਬੀ ਫਿਲਮ ਬੰਬੇ 'ਚ ਬਣਦੀ ਸੀ ਤੇ ਪਾਕਿਸਤਾਨੀ ਪੰਜਾਬੀ ਫਿਲਮ ਜ਼ਾਹਿਰ ਕਿ ਲਾਹੌਰ 'ਚ ਬਣਦੀ ਸੀ, ਲੇਕਿਨ ਇੱਕੋ ਲੈਂਗੁਏਜ ਸੀ ਔਰ ਕਰੈਕਟਰ ਇੱਕੋ ਲੈਂਗੁਏਜ ਬੋਲਦੇ ਸਨ, ਪਿੰਡਾਂ ਦਾ ਮਾਹੌਲ ਵਹਾਇਆ ਜਾਂਦਾ ਸੀ ਤੇ ਉਹ ਇੱਕ ਸਿਲਸਿਲਾ ਚੱਲਦਾ ਰਿਹਾ। ਹੁਣ ਆਹਿਸਤਾ ਆਹਿਸਤਾ ਜਦੋਂ ਸਿਨੇਮਾ ਪਾਕਿਸਤਾਨ ਦਾ, ਮੈਂ ਇੱਥੋਂ ਦਾ ਚੂੰਕਿ ਇਸ ਵਾਸਤੇ ਮੇਰਾ ਜ਼ਿਆਦਾਤਰ ਮੌਜੂਦ ਜਿਹੜਾ ਹੋਏਗਾ ਨਾ ਲਾਹੌਰ ਦੇ ਸਿਨੇਮਾ ਦੇ ਬਾਰੇ 'ਚ ਹੋਏਗਾ। ਤੇ ਇੰਡੀਅਨ ਪੰਜਾਬੀ ਫਿਲਮ ਫਿਰ ਬਾਅਦ 'ਚ ਬੰਦ ਹੋ ਗਈ, ਯਾਨੀ ਕੋਈ ਜੰਗਾਂ ਹੋਈਆਂ, ਮੁਲਕਾਂ ਦੇ ਹਾਲਾਤ ਖਰਾਬ ਹੋਏ, ਕੋਈ ਬੈਨ ਲੱਗੇ, ਕੋਈ ਫਿਲਮਾਂ ਦੀ ਇੱਥੇ ਕਾਫੀ ਬੰਦ ਹੋ ਗਈਆਂ ਆਉਣੀਆਂ। ਜਾਲ ਤਹਿਰੀਕ ਚੱਲੀ ਸੀ ਪੂਰੀ, ਇੱਕ ਉਹਦੇ ਤਹਿਤ ਬੰਦ ਹੋਈਆਂ ਫਿਰ। ਹਾਂ, ਜੰਗ ਵੀ ਚੱਲੀ, ਕਿਸੇ ਵੇਲੇ ਫਿਰ ਖੁੱਲ੍ਹ ਗਈਆਂ, ਕਿਸੇ ਵੇਲੇ ਬੰਦ ਹੋ ਗਈਆਂ, ਸਿਲਸਿਲਾ ਚੱਲਦਾ ਰਿਹਾ। ਹੁਣ ਸੂਰਤ ਹਾਲ ਹੈ ਵੇ ਇਸ ਵੇਲੇ ਜਿਹੜੀ ਪ੍ਰੈਵਲੈਂਟ ਸੂਰਤ ਹਾਲ ਹੈ ਇਹ ਵੇ ਕਿ ਇਸ ਵੇਲੇ ਬਾਲੀਵੁੱਡ ਦੀ ਫਿਲਮ ਨਹੀਂ ਆ ਰਹੀ, ਜਿਹੜੀ ਹੁਣ ਫਿਲਮ ਆ ਰਹੀ ਹੈ ਉਹ ਨਾਨ ਇੰਡੀਅਨ ਪੰਜਾਬੀ ਫਿਲਮਸ ਕਰਕੇ ਆ ਰਹੀ ਹੈ। ਇੰਡੀਅਨ ਪੰਜਾਬੀ ਫਿਲਮ ਨਹੀਂ ਆਉਂਦੀ, ਇਹਨੂੰ ਟੈਕਨੀਕਲੀ ਕਹਿੰਦੇ ਨਾਨ ਇੰਡੀਅਨ ਪੰਜਾਬੀ ਫਿਲਮਸ, ਤੇ ਉਹ ਇੱਥੇ ਚੱਲ ਰਹੀ ਹੈ ਮਾਸ਼ਾਅੱਲਾ। ਤੇ ਉਹ ਇਹ ਵੇ ਕਿ ਚੂੰਕਿ ਇੱਥੇ ਵੈਕਿਊਮ ਕ੍ਰੀਏਟ ਹੋ ਗਿਆ ਸਾਡੀ ਇੰਡਸਟਰੀ ਦੇ ਵਿੱਚ, ਜਿਹੜੀ ਸਿਨੇਮਾ ਸੀ ਉਹਨੂੰ ਜ਼ਵਾਲ ਦੀ ਕਈ ਵਜੂਹਾਤ ਨੇ, ਜਿਹਦੇ ਵਿੱਚ ਨਵੇਂ ਰਾਈਟਰਸ ਦਾ ਨਾਂ ਆਉਣਾ, ਨਵੇਂ ਫਨਕਾਰਾਂ ਦਾ ਨਾਂ ਆਉਣਾ, ਪੁਰਾਣੇ ਕਿਸੇ ਪਿਟੇ ਜਿਹੇ ਸਬਜੈਕਟਸ ਨੇ ਉਹਨਾਂ 'ਤੇ ਬਾਰ-ਬਾਰ ਫਿਲਮ ਬਣਾਉਣਾ, ਫਿਰ ਖਾਲੀ ਮਸਾਲਾ ਪਾ ਦੇਣਾ, ਸਟੋਰੀ ਤੋਂ ਪਿਛਲੇ ਧਕੇਲ ਦੇਣਾ, ਨਕਲ ਗਾਣੇ ਪਾ ਦੇਣਾ, ਇਹ ਕਈ ਵਜੂਹਾਤ। ਉਹਦੇ ਮੁਕਾਬਲੇ 'ਤੇ ਜਿਹੜੇ ਬਾਹਰੋਂ ਫਿਲਮਾਂ ਆਉਂਦੀਆਂ ਸਨ ਉਹਨਾਂ 'ਚ ਅੱਛੀ ਸਟੋਰੀ ਸੀ, ਅੱਛੇ ਮਤਲਬ ਹੈ ਕਿ ਉਹਨੂੰ ਟ੍ਰੀਟਮੈਂਟ ਫਿਲਮ ਨੂੰ ਅੱਛੇ ਤਰੀਕੇ ਨਾਲ ਦਿੱਤਾ ਜਾਂਦਾ ਸੀ ਔਰ ਕੋਈ ਚੀਜ਼ ਪੇਸ਼ ਕੀਤੀ ਜਾਂਦੀ ਸੀ। ਕਿਉਂਕਿ ਇੱਥੇ ਪੇਸ਼ਕਾਰਾਂ ਨੇ ਜਿਹੜੇ ਕਿ ਇੱਕ ਜਨਰੇਸ਼ਨ ਜਿਹੜੀ ਸੀ ਪਿਛਲੀ, ਉਹਨੇ ਅਗਲੀ ਜਨਰੇਸ਼ਨ ਪੈਦਾ ਨਹੀਂ ਕੀਤੀ, ਇੱਕ ਵੱਡੀ ਵਜ੍ਹਾ ਵੀ ਹੋਈ ਹੈ। ਸਾਡੇ ਬੜੇ ਵੱਡੇ ਆਰਟਿਸਟ ਸਨ, ਬੜੇ ਵੱਡੇ ਰਾਈਟਰ ਸਨ, ਮੂਸੀਕਾਰ, ਲੇਕਿਨ ਉਹਨਾਂ ਨੇ ਆਪੀ ਤੇ ਆਪਣਾ ਟਾਈਮ ਗੁਜ਼ਾਰ ਲਿਆ, ਲੇਕਿਨ ਅੱਗੋਂ ਨਵੀਂ ਪੌਦ ਨਹੀਂ ਤਿਆਰ ਕੀਤੀ। ਇੱਕ ਇਹ ਬੜਾ ਵੱਡਾ ਡਰਾਬੈਕ ਹੋਇਆ। ਦੂਜਾ ਹੈ ਕਿ ਸਿਨੇਮਾ ਜ਼ਿਆਦਾ ਕਮਰਸ਼ੀਅਲ ਹੋ ਗਿਆ। ਕਮਰਸ਼ੀਅਲ ਤੋਂ ਮੁਰਾਦ ਇਹ ਲਈ ਜਾਂਦੀ ਸੀ ਕਿ ਇਹ 'ਚ ਮਸਾਲਾ ਪਾ ਦਿਓ, ਬਾਕੀ ਚੀਜ਼ਾਂ ਰਹਿਣ ਦਿਓ। ਉਹਦੀ ਵਜ੍ਹਾ ਕਰਕੇ ਸਾਡਾ ਸਿਨੇਮਾ ਆਹਿਸਤਾ ਆਹਿਸਤਾ ਫਿਰ ਇੱਕ ਹੋਰ ਜਿਹੜਾ ਅਮਲਾ ਨੁਕਸਾਨ ਪਹੁੰਚਿਆ। ਸਾਡੇ ਦੋ ਆਰਟਿਸਟ ਸਨ ਬਹੁਤ ਵੱਡੇ, ਇੱਕ ਸੁਲਤਾਨ ਰਾਈ ਸੀ, ਉਹ ਕਤਲ ਹੋ ਗਿਆ। ਉਹ ਤੋਂ ਬਾਅਦ ਸਿਨੇਮਾ ਸਫ਼ਰ ਕੀਤਾ, ਫਿਰ ਮੈਡਮ ਨੂਰਜਹਾਂ ਦੇ ਗਾਣੇ ਚੱਲਦੇ ਸਨ। ਉਹਨਾਂ ਦੇ ਜਾਣ ਤੋਂ ਬਾਅਦ ਇਹਨਾਂ ਤੋਂ ਬਾਅਦ ਪੰਜਾਬੀ ਜ਼ਬਾਨ ਨੂੰ ਵੀ ਨੁਕਸਾਨ ਪਹੁੰਚਿਆ ਔਰ ਪੰਜਾਬੀ ਸਿਨੇਮਾ ਨੂੰ ਵੀ, ਔਰ ਬਤਦਰੀਜ ਸਿਨੇਮਾ ਆਹਿਸਤਾ ਆਹਿਸਤਾ ਸੈयद ਨੂਰ ਸਾਹਿਬ ਨੇ ਕੁਝ ਫਿਲਮਾਂ ਬਣਾਈਆਂ ਲੇਕਿਨ ਉਹ ਵੀ ਪਿੱਛੇ ਹਟ ਗਏ। ਉਹਦਾ ਖਿਲਾਫ ਫਿਰ ਪੁਰ ਕੀਤਾ ਇੰਡੀਅਨ ਫਿਲਮਾਂ ਨੇ, ਜਿਹਨਾਂ ਨਾਨ ਇੰਡੀਅਨ ਪੰਜਾਬੀ ਫਿਲਮ ਕਹਿੰਦੇ ਆ। ਔਰ ਉਹ ਪਹਿਲਾਂ ਤਾਂ ਇੱਕਾ ਦੁੱਕਾ ਫਿਲਮ ਆ ਜਾਂਦੀ ਸੀ। ਇਸ ਲਈ ਤੁਸੀਂ ਯਕੀਨ ਮੰਨੋ ਕਿ ਲਾਹੌਰ ਦੇ ਸਿਨੇਮਿਆਂ ਦੇ ਵਿੱਚ, ਜਿਨੇ ਕਿ ਮਲਟੀਪਲੈਕਸ ਸਿਨੇਮਾ ਨੇ, ਤਕਰੀਬਨ 50% ਫਿਲਮਾਂ ਪੰਜਾਬੀ ਚੱਲ ਰਹੀਆਂ ਨੇ, ਕੋਈ 1% ਹਿੰਦੀ ਜਾਂ ਉਰਦੂ, ਇੰਡੀਅਨ ਤੇ ਆ ਹੀ ਨਹੀਂ ਰਹੀ, ਪਾਕਿਸਤਾਨੀ ਤੇ ਬਾਕੀ ਅੰਗਰੇਜ਼ੀ। ਔਰ ਆਡੀਅੰਸ ਵੇਖੋ ਜਾ ਕੇ, ਕਿਸੇ ਜ਼ਮਾਨੇ 'ਚ ਘੱਟ ਹੁੰਦੇ ਸਨ ਲੇਕਿਨ ਹੁਣ ਆਡੀਅੰਸ ਵੀ ਵੱਧਦੀ ਜਾ ਰਹੀ ਹੈ। ਔਰ ਉਹ 'ਚ ਇਹ ਨਹੀਂ ਕਿ ਸਾਰੇ ਬਾਬੇ ਹੀ ਨੇ ਜਾਂ ਉਧੇੜ ਮਰਦੇ ਨੇ, ਨੌਜਵਾਨ ਨਸਲ ਵੀ ਉਹਨਾਂ 'ਚ ਆ ਰਹੀ ਹੈ। ਤੇ ਸੋ ਮਸਲਾ ਇਹ ਹੈ ਕਿ ਅਸੀਂ ਇੱਥੋਂ ਦੀ ਜਿਹੜੀ ਸਿਨੇਮੇ ਦੀ ਰਿਵਾਈਵਲ ਹੈ ਉਹ ਕਿਸ ਤਰ੍ਹਾਂ ਹੋਵੇ, ਸਵਾਲ ਇਹ ਹੈ। ਚਾਹੀਦਾ ਤਾਂ ਇਹ ਸੀ ਕਿ ਜਿਹੜੀ ਪਿਕਚਰ ਉੱਥੋਂ ਆ ਰਹੀ ਹੈ ਇੰਡੀਆ ਤੋਂ, ਨਾਨ ਇੰਡੀਅਨ ਫਿਲਮ ਜਿਹੜੀ ਚੱਲ ਰਹੀ ਹੈ, ਤੇ ਉਹਨੂੰ ਵੇਖ ਕੇ ਕਿ ਉਹ ਕੀ ਪੇਸ਼ ਕਰ ਰਹੇ ਨੇ, ਸਾਡੇ ਫਿਲਮ ਸਾਜ਼ ਵੀ ਉੱਧਰ ਧਿਆਨ ਦਿੰਦੇ ਤੇ ਕੋਸ਼ਿਸ਼ ਕਰਦੇ ਕਿ ਅਸੀਂ ਵੀ ਉਸ ਟਾਈਪ ਦੀ ਫਿਲਮ ਬਣਾਈਏ। ਲੇਕਿਨ ਇੱਥੇ ਇੱਕ ਮੌਲਾ ਜੱਟ ਬਣੀ ਫਿਲਮ, ਲੀਜੈਂਡ ਆਫ ਮੌਲਾ ਜੱਟ, ਉਹ ਜੈਸੀ ਵੀ ਬਣੀ ਬਹੁਤ ਕਾਮਯਾਬ ਹੋਈ। ਚਲੋ ਉਸ ਤਰ੍ਹਾਂ ਦੀ ਬਣਾ ਦਿਓ, ਉਸ ਤਰ੍ਹਾਂ ਦੀ ਬਣ ਨਹੀਂ ਸਕਦੀ ਇਸ ਵਾਸਤੇ ਕਿ ਉਹ 'ਤੇ ਪੈਸਾ ਬੜਾ ਲੱਗਾ ਸੀ। ਉਹ ਫਿਰ ਸਾਰਾ ਖਾਮੋਸ਼ੀ ਤਾਰੀ ਹੈ ਤੇ ਲੱਗਦਾ ਨਹੀਂ ਕਿ ਅਸਾਂ ਕੁਝ ਸਿੱਖਿਆ ਕਿਧਰੋਂ, ਹਾਲਾਂਕਿ ਸਾਨੂੰ ਸਿੱਖਣਾ ਚਾਹੀਦਾ ਸੀ। ਤੇ ਹੁਣ ਮਸਲਾ ਜਿਹੜਾ ਹੈ ਵੇ ਕਿ ਅਸੀਂ ਆਪਣੀ ਇੰਡਸਟਰੀ ਨੂੰ ਕਿਸ ਤਰ੍ਹਾਂ ਰਿਵਾਈਵ ਕਰ ਸਕਦੇ ਹਾਂ। ਸਾਨੂੰ ਚਾਹੀਦਾ ਕਿ ਜਿਹੜੀ ਫਿਲਮ ਅਸੀਂ ਵੇਖ ਰਹੇ ਹਾਂ ਔਰ ਜਿਹੜੀ ਫਿਲਮ ਐਸੇ ਚੱਲ ਰਹੀ ਹੈ, ਯੂਥ 'ਚ ਵੀ ਬਹੁਤ ਪਾਪੂਲਰ ਹੈ
ਯੂਥ ਉੱਥੋਂ ਸਿੱਖ ਵੀ ਰਹੀ ਹੈ। ਉਸ ਟਾਈਪ ਦੀ ਫਿਲਮਾਂ ਪਾਕਿਸਤਾਨ 'ਚ ਬਣਨੀਆਂ ਚਾਹੀਦੀਆਂ ਨੇ, ਤਾਂ ਹੀ ਇਹ ਸਾਡੀ ਇੰਡਸਟਰੀ ਜਿਹੜੀ ਨਾ ਇੱਥੋਂ ਦੀ ਸਰਵਾਈਵ ਕਰ ਸਕਦੀ ਹੈ। ਅਤੇ ਉਹਦੇ 'ਚ ਇਹੀ ਹੈ ਕਿ ਰਾਈਟਰ ਜਿਹੜੇ ਨੇ ਕਹਾਣੀਆਂ ਲਿਖਣ ਮਾਸ਼ਰਤੀ, ਨਾਲ ਵਿੱਚ ਥੋੜ੍ਹਾ ਜਿਹਾ ਮਜ਼ਾ ਵੀ ਪਾਉਣ, ਔਰ ਟ੍ਰੀਟਮੈਂਟ ਉਹਦੀ ਬੜੀ ਜਦੀਦ ਤਰੀਕੇ ਨਾਲ ਹੋਵੇ, ਅਤੇ ਤਾਂ ਫਿਲਮ ਬਣਦੀ ਹੈ। ਅਤੇ ਅਦਰਵਾਈਜ਼ ਫਿਲਮ ਦਾ ਹਾਲ ਇੱਥੇ ਮੈਨੂੰ ਮਾਠਾ ਹੀ ਰਵੇ, ਕੋਈ ਹੌਸਲਾ ਅਫਜ਼ਾ ਗੱਲ ਨਜ਼ਰ ਨਹੀਂ ਆਉਂਦੀ। ਜੇ ਉਹ ਨਹੀਂ ਹੁੰਦੀ ਤਾਂ ਹੁਣ ਤੱਕ ਜਿਸ ਤਰ੍ਹਾਂ ਕਿ 6-7 ਇੰਡੀਅਨ ਫਿਲਮਾਂ ਪੰਜਾਬੀ ਲੱਗੀਆਂ ਹੀ ਨੇ, ਇੱਕ ਅੱਧ ਪਾਕਿਸਤਾਨੀ ਵੀ ਜ਼ਰੂਰ ਲੱਗੀ ਹੁੰਦੀ, ਅਤੇ ਉਹ ਨਹੀਂ ਨਜ਼ਰ ਆ ਰਿਹਾ। ਅਤੇ ਫਿਲਹਾਲ ਤਾਂ ਮੈਂ ਸਮਝਦਾ ਕਿ ਅਸੀਂ ਨਾ ਸਿੱਖਣ ਦੇ ਮੂਡ 'ਚ ਹਾਂ ਅਤੇ ਨਾ ਕੁਝ ਕਰਨ ਦੇ ਮੂਡ 'ਚ ਹਾਂ। ਸਾਨੂੰ ਨਾਨ ਇੰਡੀਅਨ ਪੰਜਾਬੀ ਫਿਲਮਾਂ ਆ ਰਹੀਆਂ ਨੇ, ਵੇਖ ਰਹੇ ਹਾਂ ਅਤੇ ਮौज ਮਸਤੀ ਕਰ ਰਹੇ ਹਾਂ, ਬਸ ਇੰਝ ਹੀ ਲੱਗਦਾ ਪਿਆ। ਇਹ ਇੱਕ ਮਸਲਾ ਹੈ ਕਿ ਇੱਧਰਲੇ ਪੰਜਾਬ ਦੀ 12 ਕਰੋੜ ਪੰਜਾਬੀ ਬੋਲਣ ਵਾਲੀ ਆਬਾਦੀ ਹੈ, ਬਲਕਿ ਹੁਣ ਤਾਂ 14 ਹੋ ਗਈ ਹੋਣੀ ਆ, ਲੇਕਿਨ ਸਾਡੇ ਕੋਈ ਵੀ ਮੀਡੀਆ ਚੈਨਲ ਜਿਹੜਾ ਹੈਗਾ ਪੰਜਾਬੀ ਡਰਾਮਾ ਨਹੀਂ ਬਣਾਉਂਦਾ, ਪੰਜਾਬੀ ਸੀਰੀਜ਼ ਨਹੀਂ ਬਣਾਉਂਦਾ। ਇਹ ਸਮਝੋ ਬਾਹਰ ਆ ਕਿ ਇਤਨੀ ਬੜੀ ਮਾਰਕੀਟ ਨੂੰ ਉਹਨਾਂ ਨੇ ਕਿਵੇਂ ਨਿਗਲੈਕਟ ਕੀਤਾ ਹੋਇਆ। ਰੋਨੀ ਸਾਹਿਬ ਦੀ ਗੱਲ ਨੂੰ ਅੱਗੇ ਵਧਾਉਂਦੇ, ਇਹਨਾਂ ਨੇ ਮੋਬਾਈਲ ਦੀ ਗੱਲ ਕੀਤੀ। ਮੈਡਮ ਭੰਗੂ ਤੋਂ ਮੈਂ ਸਵਾਲ ਕਰਾਂਗਾ ਕਿ ਇੱਥੇ ਜਿੰਨੇ ਨੌਜਵਾਨ ਬੈਠੇ ਨੇ, ਬੱਚੇ ਬੈਠੇ ਨੇ, ਸਾਰਿਆਂ ਕੋਲ ਮੋਬਾਈਲ ਆ। ਪਾਕਿਸਤਾਨ 'ਚ 2 ਕਰੋੜ ਮੋਬਾਈਲ ਮਤਲਬ ਹੋਣਗੇ, ਜਿਸ 'ਚੋਂ ਬਲਕ ਜਿਹੜੀ ਹੈਗੀ ਯੂਥ ਕੋਲ ਆ। ਇਹ ਸਿਰਫ ਮੋਬਾਈਲ ਯੂਜ਼ਰ ਨਹੀਂ ਹੈਗੇ, ਇਹ ਕੰਟੈਂਟ ਕ੍ਰੀਏਟਰ ਵੀ ਨੇ। ਇਹ ਟਿਕਟੌਕ ਬਣਾ ਰਹੇ ਨੇ, ਇਹ ਰੀਲਸ ਬਣਾ ਰਹੇ ਨੇ, ਇਹ ਯੂਟਿਊਬ ਦੇ ਉੱਤੇ ਨੇ, ਔਰ ਇਹਨਾਂ 'ਚੋਂ ਹਰ ਬੰਦਾ ਜਿਹੜਾ ਹੈਗਾ ਉਹ ਆਪਣੀ ਜੇਬ ਦੇ ਵਿੱਚ 1 ਮਿਲੀਅਨ 2 ਮਿਲੀਅਨ 3 ਮਿਲੀਅਨ ਡੈਡੀਕੇਟਡ ਸਬਸਕ੍ਰਾਈਬਰ ਲੈ ਕੇ ਬੈਠਾ ਵਾ। ਹੁਣ ਸਾਡਾ ਸਿਨੇਮਾ ਜਿਹੜਾ ਹੈਗਾ ਵਾ ਉਹ ਇੱਕ ਲੈਂਥੀ ਪ੍ਰੋਸੈਸ ਦੇ ਥਰੂ ਫਿਲਮ ਜਿਹੜੀ ਹੈਗੀ ਉਹ ਬਣਦੀ ਆ। ਮੁਕਾਬਲਾ ਸਾਡਾ ਇਹਨਾਂ ਦੇ ਨਾਲ ਆ, ਅਤੇ ਇਹਨਾਂ ਦੇ ਨਾਲ ਸਿਨੇਮਾ ਕਿਵੇਂ ਸਰਵਾਈਵ ਕਰੇਗਾ, ਕਿਹੜੀ ਦਿਸ਼ਾ ਦੇ ਵਿੱਚ ਜਿਹੜਾ ਹੈਗਾ ਉਹ ਸਿਨੇਮਾ ਜਾਏਗਾ? ਹਾਂਜੀ, ਮੈਨੂੰ ਇਹ ਲੱਗਦਾ ਹੈ ਟਿਕਟੌਕ ਸਾਡੇ ਵੀ ਚੱਲਦੀ ਸੀ, ਉਹ ਹੁਣ ਬੰਦ ਹੋ ਗਈ। ਉਹਦੇ ਵਿੱਚੋਂ ਤੁਸੀਂ ਜ਼ਿਆਦਾ ਕ੍ਰੀਏਟਿਵ ਨਹੀਂ ਹੋ ਸਕਦੇ। ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਮੀਨਿੰਗਲੈਸ ਹੈ, ਉੱਥੋਂ ਤੱਕ ਸੀਮਤ ਰਹਿ ਜਾਂਦੇ ਹੋ। ਮੈਨੂੰ ਪਤਾ ਹੈ ਕਿ ਬੱਚਿਆਂ 'ਚ ਟੈਲੈਂਟ ਬਹੁਤ ਜ਼ਿਆਦਾ, ਇਹਨਾਂ ਨੂੰ ਨੌਲੇਜ ਬਹੁਤ ਜ਼ਿਆਦਾ। ਉਹੀ ਜਿਹੜੀ ਮਲਕੀਤ ਨੇ ਕਹੀ ਸੀ ਪਹਿਲਾਂ ਗੱਲ ਕਿ ਅਸੀਂ ਇਹਨੂੰ ਯੂਜ਼ ਕਿਵੇਂ ਕਰਨਾ, ਉਹ ਦੂਜੇ ਪਾਸੇ ਨੂੰ ਜਾ ਰਹੇ ਹਾਂ ਅਸੀਂ। ਅਤੇ ਚੰਗੇ ਰਾਈਟਰ, ਚੰਗੀਆਂ ਕਹਾਣੀਆਂ ਜਦੋਂ ਬਣਦੀਆਂ ਨੇ, ਬੱਚੇ ਉੱਧਰ ਨੂੰ ਜੁੜਦੇ ਨੇ, ਕਿਉਂਕਿ ਮੈਨੂੰ ਇਹ ਲੱਗਦਾ ਕਿ ਸਾਡੇ ਉੱਧਰਲੇ ਪੰਜਾਬ ਨਾਲੋਂ ਇੱਥੇ ਕਲਾ ਕਿਤੇ ਜ਼ਿਆਦਾ ਹੈ, ਬਹੁਤ ਜ਼ਿਆਦਾ ਕਲਾ ਹੈ। ਅਸੀਂ ਤਾਂ ਸਗੋਂ ਇਹਨਾਂ ਨੂੰ ਦੇਖ ਦੇਖ ਕੇ ਬਹੁਤ ਕੁਝ ਸਿੱਖਿਆ। ਅਤੇ ਦੁੱਖ ਦੀ ਗੱਲ ਇਹ ਹੈ, ਜਿਵੇਂ ਪਹਿਲਾਂ ਗੱਲ ਕੀਤੀ ਜਾ ਰਹੀ ਹੈ ਕਿ ਜਾਂ ਸਿੱਖਣ ਸਿਖਾਉਣ ਦੇ ਮੂਡ 'ਚ ਨਹੀਂ ਅਸੀਂ, ਜਾਂ ਸਰਕਾਰਾਂ ਵੱਲੋਂ ਕੀ ਕੀਤਾ ਜਾ ਰਿਹਾ ਹੈ, ਪਰ ਇਹ ਹੰਭਲਾ ਮਾਰਨਾ ਹੀ ਪੈਣਾ। ਜਿਹੜਾ ਇਹ ਯੂਥ ਹੈ, ਉਸ ਕ੍ਰੀਏਟਿਵਿਟੀ ਨੂੰ ਜਿੰਨੀ ਦੇਰ ਦੂਜੇ ਪਾਸੇ ਅਸੀਂ ਨਹੀਂ ਲੈ ਕੇ ਜਾਂਦੇ, ਜਿਹੜਾ ਸਾਡੇ ਸਿਨੇਮੇ ਦੀ ਕੁਆਲਿਟੀ ਹੈ ਉਹ ਉੱਤੇ ਨਹੀਂ ਜਾ ਸਕਦੀ। ਕਿਉਂਕਿ ਅਸੀਂ ਵੀ ਦੇਖ ਰਹੇ ਹਾਂ ਕਿ 2 ਦਿਨ ਹੋ ਗਏ ਸਾਨੂੰ ਆਇਆਂ ਨੂੰ, ਅਤੇ ਮੈਨੂੰ ਵੀ ਲੱਗਦਾ ਸੀ, ਮੈਨੂੰ ਪਤਾ ਨਹੀਂ ਸੀ ਕਿ ਇੱਥੇ ਟਿਕਟੌਕ ਬੈਨ ਨਹੀਂ ਹੈ, ਸਾਡੇ ਬੈਨ ਹੈ। ਅਤੇ ਉਹ ਸਾਨੂੰ ਇਹ ਲੱਗਦਾ ਸੀ ਕਿ ਹਰ ਬੱਚਾ ਆ ਕੇ ਸਾਨੂੰ ਪਹਿਲਾਂ ਇਹ ਕਹਿੰਦਾ ਕਿ ਤਸਵੀਰ ਬਣਾਉਣੀ ਹੈ, ਉਸ ਤੋਂ ਬਾਅਦ ਉਹ ਲਗਾਤਾਰ ਇੱਕ ਬਣਾ ਕੇ ਵੀਡੀਓ ਅਤੇ ਨਾਲ ਦੀ ਨਾਲ ਚੱਲ ਰਿਹਾ। ਅਤੇ ਕਈ ਵਾਰੀ ਅਸੀਂ ਉਹਨੂੰ ਹਾਸੇ ਮਜ਼ਾਕ 'ਚ ਬਹੁਤ ਉਲਟ ਪਾਸੇ ਨੂੰ ਲੈ ਜਾਂਦੇ ਹਾਂ। ਦੇਖੋ, ਇਹ ਮਾੜੀ ਨਹੀਂ ਹੈ ਜੇ ਅਸੀਂ ਉਹਨੂੰ ਪੋਜ਼ੀਟਿਵਲੀ ਅਸੀਂ ਕੋਈ ਚੀਜ਼ ਬਣਾਉਂਦੇ ਹਾਂ, ਅਸੀਂ ਉਸ ਰੂਪ ਦੇ ਵਿੱਚ ਫੇਸਬੁੱਕ 'ਤੇ ਵੀਡੀਓ ਪਾ ਦਿੰਦੇ ਹਾਂ। ਵੀਡੀਓ ਵੀ ਕਈ ਤਰੀਕਿਆਂ ਦੀਆਂ, ਬਹੁਤ ਕੁਛ ਇਹੋ ਜਿਹੀਆਂ ਵੀਡੀਓਜ਼ ਨੇ ਜਿਹੜੀਆਂ ਸਾਡਾ ਨੁਕਸਾਨ ਕਰ ਜਾਂਦੀਆਂ ਨੇ, ਪਰ ਬਹੁਤ ਕੁਛ ਇਹੋ ਜਿਹਾ ਵੀ ਹੈ। ਮੈਂ ਅੱਜ ਇਹੀ ਕਹਿਣਾ ਚਾਹੁੰਦੀ ਹਾਂ ਕਿ ਯੂਥ ਦੇ ਹੱਥਾਂ ਵਿੱਚ ਜੇ ਮੋਬਾਈਲ ਹੈ, ਜੇ ਉਹ ਉਸ ਤਰੀਕੇ ਨਾਲ ਟਿਕਟੌਕ ਬਣਾਉਂਦੇ ਨੇ, ਤਾਂ ਉਹਨਾਂ ਨੂੰ ਇਹ ਲੱਗੇ ਕਿ ਲਿਜਾ ਸਕਦੇ ਹਾਂ ਸਿਨੇਮੇ ਤੱਕ। ਹੋਣੀ ਚਾਹੀਦੀ ਹੈ ਪੰਜਾਬੀ ਬੋਲੀ ਦੇ ਵਿੱਚ ਜਦੋਂ ਅਸੀਂ ਕੋਈ ਵਧੀਆ ਸੁਨੇਹਾ ਦਿੰਦੇ ਹਾਂ ਤਾਂ ਬੱਚੇ ਦੋਨੇ ਪਾਸੇ ਜੁੜਦੇ ਆ। ਮੈਨੂੰ ਇਹ ਲੱਗਦਾ ਕਿ ਜਿਹੜੀ ਇਹ ਚੀਪ ਗੱਲਾਂ, ਇਹਨਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਹੈ, ਤਾਂ ਹੀ ਅਸੀਂ ਆਪਦੀ ਮਾਂ ਬੋਲੀ ਨਾਲ ਵਫਾ ਕਮਾ ਸਕਦੇ ਹਾਂ। ਅੱਛਾ ਰੋਨੀ ਸਾਹਿਬ, ਤੁਸੀਂ ਸਿਨੇਮਾ ਦਾ ਅਗਰ ਨਵਾਂ ਇੱਕ ਅੰਗ ਦੇਖਿਆ ਹੋਵੇ, ਪਾਕਿਸਤਾਨੀ ਆਰਟਿਸਟ ਔਰ ਤੁਹਾਡੇ ਆਰਟਿਸਟ, ਲੇਕਿਨ ਕਹਾਣੀ ਜਿਹੜੀ ਹੈਗੀ ਆ ਉਹ ਲੰਡਨ ਜਾਂ ਕੈਨੇਡਾ ਜਾਂ ਅਮਰੀਕਾ, ਉੱਥੇ ਜਾ ਕੇ ਉਹ ਕੋ ਪ੍ਰੋਡਕਸ਼ਨ ਜਿਹੜੀ ਹੈਗੀ ਆ ਉਹ ਹੋਣ ਰਹੀ ਆ। ਇਹਦੇ ਵਿੱਚ ਕੀ ਮੁਸ਼ਕਿਲ ਹੈਗੀ ਆ ਕਿ ਅਸੀਂ ਕ੍ਰਾਸ ਬਾਰਡਰ ਜਿਹੜੀ ਹੈਗੀ ਆ ਕੋਈ ਐਸੀ ਮੁਹੱਬਤਾਂ ਵਾਲੀ ਫਿਲਮ ਜਿਹੜੀ ਹੈਗੀ ਆ ਉਹ ਬਣਾ ਲਈਏ, ਜਿਹੜੀ ਦੋਵਾਂ ਦੇਸ਼ਾਂ ਦੇ ਦਰਮਿਆਨ ਮੁਹੱਬਤ ਪੈਦਾ ਕਰੇ, ਦੋਵਾਂ ਚੜ੍ਹਦੇ ਪੰਜਾਬ ਔਰ ਲਹਿੰਦੇ ਪੰਜਾਬ ਵੱਲ ਜਿਹੜਾ ਹੈਗਾ ਵਾ ਉਹ ਮੁਹੱਬਤ ਦੇ ਸੁਨੇਹੇ ਭੇਜੇ। ਆਲਰੇਡੀ ਸੁਨੇਹੇ ਆ ਰਹੇ ਆ,
ਉਧਰੋਂ ਜਿਹੜਾ ਨਿਊਟਰਲ ਗਰਾਊਂਡਸ ਦੇ ਉੱਤੇ ਅਸੀਂ ਇੱਕ ਦੂਜੇ ਨਾਲ ਕੋਲੈਬੋਰੇਟ ਮਿਲ ਰਹੇ ਹਾਂ, ਜੁੜ ਰਹੇ ਹਾਂ, ਔਰ ਸਾਡੇ ਆਰਟਿਸਟ ਉੱਧਰ ਜਾ ਰਹੇ ਆ। ਅਤੇ ਇਹ ਸਰ ਕੀ ਇਹਦੇ ਵਿੱਚ ਸਾਨੂੰ ਮੁਸ਼ਕਲਾਤ ਨੇ, ਔਰ ਇਹਨਾਂ ਦਾ ਕੀ ਤੁਸੀਂ ਐਜ਼ ਆ ਇੱਕ ਸਿਨੇਮਾ ਦੇ ਇੱਕ ਕਾਰਕੁਨ ਦੇ ਤੌਰ 'ਤੇ ਕੀ ਸਮਝਦੇ ਹੋ ਕਿ ਕੀ ਹੋ ਸਕਦਾ ਇਹਦੇ ਵਿੱਚ? ਮੈਨੂੰ ਲੱਗਦਾ ਜਨਾਬ ਇਹ ਇਹੋ ਜਿਹਾ ਮਸਲਾ ਹੈ, ਜਿਨ੍ਹਾਂ ਸੱਜਣਾ ਨੇ ਪ੍ਰੋਗਰਾਮ ਅਰੇਂਜ ਕੀਤਾ ਨਾ, ਉਹ ਉੱਥੇ ਖੜੇ ਹੁੰਦੇ ਨੇ ਅਤੇ ਉਹ ਆਉਣ ਵਾਲੇ ਨੂੰ ਦੱਸਦੇ ਨੇ ਕਿ ਤੂੰ ਕਿੱਥੇ ਬੈਠਣਾ ਹੈ। ਉਹ ਕਹਿੰਦਾ ਜੀ ਤੁਸੀਂ ਉੱਥੇ ਬੈਠੋਗੇ, ਤੁਸੀਂ ਸਟੇਜ 'ਤੇ ਬੈਠੋਗੇ, ਤੁਸੀਂ ਸਾਹਮਣੇ ਬੈਠੋਗੇ, ਤੁਸੀਂ ਉਸ ਪਾਸੇ ਬੈਠੋਗੇ। ਇਸ ਕਰਕੇ ਜਿਨ੍ਹਾਂ ਲੋਕਾਂ ਨੇ ਹਕੂਮਤ ਕਰਨੀ ਹੁੰਦੀ ਹੈ ਉਹਨਾਂ ਨੇ ਦੱਸਣਾ ਹੁੰਦਾ ਕਿ ਤੁਸੀਂ ਇਹੋ ਜਿਹੇ, ਤੁਸੀਂ ਕਿੰਨਾ ਕੁ ਮਿਲਣਾ ਹੈ, ਤੁਸੀਂ ਕਿਵੇਂ ਮਿਲ ਸਕਦੇ ਹੋ, ਇਹ ਉਹੋ ਜਿਹਾ ਮਸਲਾ ਹੈ। ਸੋ ਪਰ ਫਿਰ ਵੀ ਇਹ ਆਪਾਂ ਇੱਕ ਤੀਜਾ ਰਾਹ ਕੱਢਿਆ, ਕੋਈ ਗੱਲ ਨਹੀਂ, ਅਸੀਂ ਫਿਲਮ ਉੱਥੇ ਜਾ ਕੇ ਬਣਾ ਲੈਂਦੇ ਹਾਂ। ਉਹਦੇ ਨਾਲ ਕੀ ਹੁੰਦਾ ਹੈ ਕਿ ਸਾਡੇ ਤੁਹਾਡੇ ਇੱਧਰਲੇ ਪੰਜਾਬ ਦੇ ਉੱਧਰਲੇ ਪੰਜਾਬ ਦੇ ਜਿਹੜੇ ਲੋਕ ਮਾਈਗ੍ਰੇਟ ਹੋ ਕੇ, ਜਿਨ੍ਹਾਂ ਨੇ ਕੰਪਨੀਜ਼ ਖੋਲ੍ਹੀਆਂ ਇੰਗਲੈਂਡ ਦੇ ਵਿੱਚ ਜਾ ਕੇ, ਅਮਰੀਕਾ ਜਾ, ਕੈਨੇਡਾ ਜਾ ਕੇ, ਸੋ ਉਹ ਜਿਵੇਂ ਸਰ ਉਹਨਾਂ ਨੇ ਗੱਲ ਕੀਤੀ ਹੈ ਜਨਾਬ ਨੇ, ਬੜਾ ਚੰਗਾ ਨੁਕਤਾ ਹੈ ਉਹ ਕਹਿੰਦੇ ਕਿ ਫਿਰ ਉਹ ਨਾਨ ਪੰਜਾਬੀ ਫਿਲਮ ਭਾਸ਼ਾ ਦੀ ਨਾਨ ਇੰਡੀਅਨ ਫਿਲਮ ਵੱਜਦੀ ਹੈ ਅਤੇ ਉਹਨੂੰ ਫਿਰ ਕੋਈ ਮੁਸ਼ਕਲਾਤ ਨਹੀਂ ਆਉਂਦੀ ਅਤੇ ਤੁਹਾਡੇ ਸਿਨੇਮਾ 'ਚ ਲੱਗ ਸਕਦੀ ਹੈ। ਪਰ ਮੈਂ ਇੱਕ ਗੱਲ ਮਹਿਸੂਸ ਕਰਦਾ ਹਾਂ, ਉਹ ਗੱਲ ਇਹ ਸੀਗੀ ਕਿ ਅਸੀਂ ਜਿਹੜੇ ਲੋਕ ਆ, ਸਾਡੇ 'ਚ ਬਹੁਤ ਸਾਰੇ ਰਾਈਟਰ ਸਾਹਿਬਾਨ ਬੈਠੇ ਨੇ, ਬਹੁਤ ਸਾਰੇ ਸਾਹਿਤ ਪ੍ਰੇਮੀ ਬੈਠੇ ਨੇ। ਇਹ ਨਾ ਹਰ ਜਿਹੜੀ ਲਾਈਨ ਹੈ, ਕਿਸੇ ਵੀ ਕੰਮ ਦੀ ਲਾਈਨ, ਉਹ 'ਚ ਬਹੁਤ ਚੰਗੇ ਲੋਕ ਵੀ ਹੁੰਦੇ ਨੇ, ਬਹੁਤ ਟਾਈਮ ਪਾਸ ਲੋਕ ਵੀ ਹੁੰਦੇ ਨੇ। ਸੋ ਮੈਨੂੰ ਮਾफ़ ਕਰਿਓ ਜੀ, ਮੈਂ ਮਾफ़ੀ ਚਾਹਾਂਗਾ ਗੁਸਤਾਖੀ ਲਈ। ਬਹੁਤ ਸਾਰੇ ਲੋਕ टाइम पास कविता लिखते हैं, झरना बह रहा था, वो नीचे नहा रही थी, कंप कपी छिड़ गई, जे हो गया। ये ਉਹਦਾ ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਜਦੋਂ ਤੁਹਾਡੀ ਆਵਾਮ ਨੂੰ ਰੋਟੀ ਦੇ ਲਾਲੇ ਪਏ ਹੋਣ, ਤੁਹਾਡੀ ਆਵਾਮ ਨੂੰ ਐਜੂਕੇਸ਼ਨ ਦੇ ਲਾਲੇ ਪਏ ਹੋਣ ਕਿ ਸਾਡੀ ਜਨਰੇਸ਼ਨ ਦਾ ਕੀ ਬਣੂਗਾ, ਉਦੋਂ ਤੁਸੀਂ ਝਰਨਿਆਂ ਦੇ ਗੀਤ ਨਹੀਂ ਲਿਖ ਸਕਦੇ। ਸੋ ਇਹੀ ਕਾਰਨ ਹੈ ਕਿ ਜਿਹੜਾ ਇਹ ਸਾਡੇ ਕੋਲ ਆਇਆ ਨਾ, ਜਿਹਨੂੰ ਆਪਾਂ ਟਿਕਟੌਕ ਕਹਿੰਦੇ ਆ, ਤੁਸੀਂ ਜਿਵੇਂ ਪਹਿਲਾਂ ਵੀ ਗੱਲ ਕੀਤੀ, ਜਿਵੇਂ ਟਿਕਟੌਕ ਆ, ਛੋਟੇ ਸਾਧਨ ਆਏ ਤੁਹਾਡੇ ਕੋਲ, ਜਿਵੇਂ ਤੁਸੀਂ ਕਿ 2 ਕਰੋੜ ਮੋਬਾਈਲ ਹੈ, ਮੈਂ ਕਹਿੰਦਾ 2 ਕਰੋੜ ਮੋਬਾਈਲਾਂ ਤੇ 10 ਕਰੋੜ ਘੱਟੋ ਘੱਟ ਟਿਕਟੌਕ ਚੱਲਦੀ ਹੈ। ਇਹ ਨਾ ਕਾਰਪੋਰੇਟ ਹੋਰ ਕਿਹਨੂੰ ਕਹਿੰਦੇ ਨੇ, ਇੱਕ ਸਿਸਟਮ ਹੈ ਜਿਹਨੇ ਤੁਹਾਡਾ ਆਹ ਗੁਲਾਮ ਕੀਤਾ। ਸਿਨੇਮਾ ਕਿਉਂ ਬਣਿਆ ਸਰ? ਜਿਨ੍ਹਾਂ ਸਾਡੇ ਪੁਰਖਿਆਂ ਨੇ ਸਿਨੇਮਾ ਬਣਾਇਆ, ਜਿਹਨੇ ਸਿਨੇਮਾ ਆਜ਼ਾਦ ਕੀਤਾ। ਅਸੀਂ ਇੱਕ ਦੇਖੋ ਬੜਾ ਸੋਹਣਾ ਆਡੀਟੋਰੀਅਮ 'ਚ ਬੈਠੇ ਹਾਂ, ਇਸ ਸੰਸਥਾ ਦਾ ਬਹੁਤ ਧੰਨਵਾਦ ਹੈ, ਇਹਨਾਂ ਨੇ ਸਾਡੇ ਲਈ ਕਿੰਨੇ ਚੰਗੇ ਚੇਅਰਸ ਬਣਾਈਆਂ, ਲਾਈਟਸ ਲੱਗੀਆਂ, ਸਟੇਜ ਬਣੀ, ਤਾਂ ਕਿ ਜਿਹੜਾ ਬੰਦੇ ਦੀ ਮਨਸ਼ਾ ਹੈ ਕਿ ਅੰਦਰ ਕੀ ਹੋ ਰਿਹਾ ਹੈ, ਉਹਨੂੰ ਪਤਾ ਕਿ ਅੰਦਰ ਪੰਜਾਬੀ ਆਲਮੀ ਕਾਨਫਰੰਸ ਹੋ ਰਹੀ ਹੈ, ਮੈਂ ਉਹਦੇ ਬਾਰੇ ਵਿਚਾਰ ਸੁਣਨਾ, ਮੈਂ ਵਿਚਾਰ ਦੇਣਾ, ਮੈਂ ਜਾਣਨਾ, ਉਹ ਬੰਦਾ ਅੰਦਰ ਆਉਂਦਾ ਹੈ। ਨਹੀਂ ਬਾਕੀ ਬੰਦੇ ਬਾਹਰ ਤਸਵੀਰਾਂ ਬਣਾ ਰਹੇ ਨੇ, ਬਾਕੀ ਬੰਦੇ ਬਾਹਰ ਟਿਕਟੌਕ ਬਣਾ ਰਹੇ ਨੇ, ਬਾਹਰ ਬੰਦੇ ਕੋਈ ਕੇਲੇ ਖਾ ਰਿਹਾ, ਕੋਈ ਚਾਹ ਪੀ ਰਿਹਾ ਹੈ। ਸਿਨੇਮਾ ਇਸ ਲਈ ਬਣਿਆ ਸੀਗਾ ਕਿ ਇੱਕ ਹਾਲ ਹੋਵੇ, ਉਹਦੇ ਚੇਅਰ ਲੱਗੀਆਂ ਹੋਣ, ਸਾਹਮਣੇ ਪਰਦਾ ਹੋਵੇ ਤੇ ਉਹਦੀਆਂ ਸਾਰੀਆਂ ਬੱਤੀਆਂ ਬੰਦ ਹੋਣ, ਸਾਡੀ ਪੂਰੀ ਇਕਾਗਰਤਾ ਉਸ ਪਰਦੇ ਤੇ ਹੋਵੇ, ਅਸੀਂ ਉਸ ਮਾਹੌਲ ਦੇ ਵਿੱਚ ਰੰਗੇ ਜਾਈਏ। ਇਹਦੇ ਉਲਟ ਕੀ ਹੁੰਦਾ ਕਿ ਤੁਸੀਂ ਮੋਬਾਈਲ ਦੇਖ ਰਹੇ ਹੋ, ਮੋਬਾਈਲ ਤੇ ਕੁਝ ਵੀ ਚੱਲ ਰਿਹਾ, ਚਾਹੇ ਜਿੰਨੀ ਮਰਜ਼ੀ ਚੰਗੀ ਕ੍ਰਿਏਸ਼ਨ ਚੱਲ ਰਹੀ ਹੈ, ਉਧਰੋਂ ਵਾਈਫ ਕਹ ਗਿਆ ਹੋਗਾ ਦੇਖਿਓ ਕੌਣ ਆਇਆ ਬਾਹਰ, ਬੈਲ ਵੱਜੀ ਹੈ, ਅੱਛਾ ਮੈਂ ਜਾਣਾ, ਕਹਿੰਦਾ ਉਹ ਵਿੱਚ ਰੱਖ ਤੇ ਫਿਰ ਚਲਾ ਗਿਆ। ਆ ਦੇਖਿਓ ਜਿਹੜਾ ਚਾਹ ਉਬਲ ਰਹੀ ਹੈ, ਤੁਹਾਡੀ ਇਕਾਗਰਤਾ ਨਹੀਂ ਹੈ। ਤੁਹਾਨੂੰ ਅਸੀਂ ਉਸ ਵਕਤ ਉਸ ਮਾਹੌਲ ਦੇ ਵਿੱਚ ਕਿਵੇਂ ਰੰਗ ਸਕਦੇ ਹਾਂ? ਹੁਣ ਗਿੱਲ ਸਾਹਿਬ ਮੋਬਾਈਲ ਦੇਖ ਰਹੇ ਨੇ, ਮੈਂ ਗੱਲ ਕਰ ਰਿਹਾ ਹੁਣ, ਇਹ ਕਿਉਂਕਿ ਮਾਈਂਡ ਤਾਂ ਇੱਕੋ ਹੈ। ਗਿੱਲ ਸਾਹਿਬ ਪਲੀਜ਼ ਸੌਰੀ, ਮਾਈਂਡ ਤਾਂ ਇੱਕੋ ਹੈ ਨਾ। ਮੇਰੀ ਕੱਲ ਦੀ ਇੱਕ ਟੈਨਸ਼ਨ ਸੀਗੀ, ਮੈਨੂੰ ਕੱਲ ਦਾ ਇੱਕ ਫਿਕਰ ਸੀ, ਮੈਨੂੰ ਮੈਮ ਉਹਨਾਂ ਨੇ ਕਈ ਵਾਰ ਟੋਕਿਆ, ਕਰਮਜੀਤ ਨੇ ਅੱਜ ਵੀ ਮੈਨੂੰ ਆ ਕੇ ਟੋਕਤਾ, ਅਨਮੋਲ ਨੇ। ਸਾਡੇ ਕੋਲ ਬਹੁਤ ਸਾਰੇ ਕਲਾਕਾਰ ਸੱਜਣ ਬੈਠੇ ਨੇ, ਮੈਨੂੰ ਪਤਾ ਤੁਹਾਨੂੰ ਬਹੁਤ ਚਾਅ ਹੈ, ਤੁਹਾਨੂੰ ਬਹੁਤ ਚਾਅ, ਸਾਨੂੰ ਵੀ ਚਾਅ ਹੈ। ਅਸੀਂ ਕਿਤੇ ਭੱਜ ਕੇ ਨਹੀਂ ਚੱਲੇ, ਅਸੀਂ ਤਸਵੀਰਾਂ ਜਿੰਨੀਆਂ ਮਰਜ਼ੀ ਬਣਾ ਲਓ, ਜਿੰਨੀਆਂ ਮਰਜ਼ੀ ਟਿਕਟੌਕ ਬਣਾ ਲਓ, ਅਸੀਂ ਕਿਤੇ ਨਹੀਂ ਚੱਲੇ। ਪਰ ਜਿਹੜੀ ਗੱਲ ਸਟੇਜ ਤੇ ਹੋ ਰਹੀ ਹੈ, ਜਿਹੜੇ ਵਕਤਾ ਇੱਥੇ ਬੈਠੇ ਨੇ, ਉਹਨਾਂ ਕੋਲ ਐਡਾ ਗਿਆਨ ਹਾਸਲ ਹੈ, ਉਹ ਤਿਆਰੀ ਕਰਕੇ ਆਉਂਦੇ ਨੇ। ਆਪਾਂ ਉਹਨਾਂ ਦੀ ਗੱਲ ਤੇ ਪਹਿਲਾਂ ਸੁਣੀਏ ਨਾ। ਇੱਥੇ ਐਡੇ ਕਮਾਲ ਦਾ ਸੱਜਣ ਬੈਠੇ ਬੋਲ ਰਹੇ ਸੀ, ਬਾਬਾ ਬੁੱਲੇ ਸ਼ਾਹ ਤੇ ਬਾਬੇ ਨਾਨਕ ਤੇ ਗੱਲ ਹੋ ਰਹੀ ਸੀ, ਤੇ ਸਾਨੂੰ ਲੱਗਦਾ ਸੀ ਕਿ ਸਾਡੀ ਤਸਵੀਰ ਨਾ ਕਿਤੇ ਰਹਿ ਜੇ ਯਾਰ, ਬਾਬਾ ਬੁੱਲੇ ਸ਼ਾਹ ਬਾਅਦ ਦੇਖ ਲਾਂਗੇ, ਕਿਤੇ ਨਹੀਂ ਚੱਲਿਆ ਉਹ, ਇੰਨੇ ਸਾਲਾਂ ਤੋਂ ਇੱਥੇ ਤੁਰਿਆ ਫਿਰਦਾ। ਇਹ ਮੈਨੂੰ ਇਹ ਮਸਲਾ ਆਤਾ ਕਿ ਸਾਡੇ ਲਈ ਜ਼ਰੂਰੀ ਕੀ ਚੀਜ਼ ਹੈ, ਇਹ ਹੋਣੀ ਚਾਹੀਦਾ। ਹੁਣ ਅਸੀਂ ਵੀ ਜਦੋਂ ਸਿਨੇਮਾ ਬਾਰੇ ਉਧਰਲੇ ਚੜ੍ਹਦੇ ਪੰਜਾਬ 'ਚ ਸੈਮੀਨਾਰ ਕਰਦੇ ਹਾਂ, ਉੱਥੇ ਇੱਕ ਬਹੁਤ ਵੱਡੀ ਬਹਿਸ ਸਾਡੀ ਛਿੜਦੀ ਹੈ। ਉਹ 'ਚ ਕੀ ਹੁੰਦਾ,
ਕਹਿੰਦੇ ਨਹੀਂ ਜੀ ਫਿਲਮ 'ਚ ਕਮੇਡੀ ਜ਼ਰੂਰ ਚਾਹੀਦੀ ਹੈ, ਚੁਟਕਲੇ ਜ਼ਰੂਰ ਇਕੱਠੇ ਹੋਣੇ ਚਾਹੀਦੇ ਆ। ਅਸੀਂ ਕਿਹਾ ਵੀ ਠੀਕ ਹੈ, 4 ਕਿਤਾਬਾਂ ਚੁਟਕਲਿਆਂ ਦੇ ਖਰੀਦੋ ਤੇ ਚੁਟਕਲੇ ਜੋੜ ਕੇ ਫਿਲਮ ਬਣਾ ਦਿਓ। ਪਰ ਸਾਨੂੰ ਇਹ ਲੱਗਦਾ ਹੈ ਕਿ ਸਿਨੇਮਾ ਇੱਕ ਡਾਕੂਮੈਂਟ ਵੀ ਹੈ। ਅੱਜ ਜਿਹੜੀ 2024 ਦੇ ਵਿੱਚ ਫਿਲਮ ਬਣ ਰਹੀ ਹੈ ਨਾ, ਚਾਹੇ ਉਹ ਲਹਿੰਦੇ ਪੰਜਾਬ 'ਚ ਬਣਦੀ ਹੈ, ਚਾਹੇ ਚੜ੍ਹਦੇ ਪੰਜਾਬ 'ਚ ਬਣਦੀ ਹੈ, ਉਹ ਸਾਡਾ ਇੱਕ ਡਾਕੂਮੈਂਟ ਹੈ। ਸਾਡੀ ਜਨਰੇਸ਼ਨ ਨੇ 2050 'ਚ ਜਾ ਕੇ 60 'ਚ ਜਾ ਕੇ ਜਦੋਂ ਇਹ ਦੇਖਣਾ ਕਿ 24 ਵਾਲੇ ਲੋਕ ਕੀ ਕਰ ਰਹੇ ਸੀ, ਉਹ ਕੀ ਸੋਚ ਰਹੇ ਸੀ, ਉਹਨਾਂ ਦੀ ਬੁੱਧੀ ਕਿੱਥੇ ਖੜੀ ਸੀ, ਉਹਨਾਂ ਦਾ ਫੈਸ਼ਨ ਕਿੱਥੇ ਸੀ, ਉਹ ਕਿਹੋ ਜਿਹੀਆਂ ਗੱਲਾਂ ਕਰਦੇ ਸੀ, ਉਹਨਾਂ ਦਾ ਰਹਿਣ ਸਹਿਣ ਕੀ ਸੀ, ਉਹਨਾਂ ਨੂੰ 24 ਦਾ ਸਿਨੇਮਾ ਚੱਕ ਕੇ ਲੱਭ ਕੇ ਖੋਜ ਕੇ ਦੇਖਣਾ ਪਊਗਾ। ਇਸ ਕਰਕੇ ਅੱਜ 2023-24 'ਚ ਸਾਡੇ ਉਧਰ ਇੱਕ ਫਿਲਮ ਬਣੀ ਅੰਗਰੇਜ਼, ਬਹੁਤ ਸਾਰੀਆਂ ਪੀਰੀਅਡ ਫਿਲਮਾਂ ਬਣੀਆਂ। ਜਦੋਂ ਸਾਡੀ ਜਨਰੇਸ਼ਨ ਅਮਰੀਕਾ ਕੈਨੇਡਾ ਦੇ ਵਿੱਚ ਐਡੇ ਵਿਕਸਿਤ ਮੁਲਕਾਂ ਦੇ ਵਿੱਚ ਬੈਠੀ ਹੈ, ਜਦੋਂ ਉਹਨੇ ਦੇਖਿਆ ਕਿ ਸਾਡੇ ਪੁਰਖੇ 47 'ਚ ਕੀ ਕਰ ਰਹੇ ਸੀਗੇ, 47 ਤੋਂ ਪਹਿਲਾਂ ਸਾਂਝੇ ਪੰਜਾਬ 'ਚ ਕੀ ਕਰਦੇ ਸੀ, ਤਾਂ ਸਾਡੀਆਂ ਫਿਲਮਾਂ ਨੇ ਦੱਸਿਆ, ਸਾਡੀਆਂ ਕਿਤਾਬਾਂ ਨੇ ਦੱਸਿਆ। ਹੁਣ ਪਰ ਗੱਲ ਉੱਥੇ ਹੀ, ਮੈਂ ਫਿਰ ਦੁਬਾਰਾ ਗਿੱਲ ਸਾਹਿਬ ਗੱਲ ਕਰ ਰਿਹਾ, ਸੌਰੀ, ਗੱਲ ਉੱਥੇ ਹੀ ਹੈ। ਪਰ ਜਿਨ੍ਹਾਂ ਲੋਕਾਂ ਨੇ ਉਸ ਟਾਈਮ ਵੀ, ਇਸ ਟਾਈਮ ਵੀ ਜਾਂ ਅਗਲੇ ਟਾਈਮਾਂ 'ਚ ਵੀ ਟਾਈਮ ਪਾਸ ਕਹਾਣੀਆਂ ਲਿਖਣੀਆਂ, ਟਾਈਮ ਪਾਸ ਕਵਿਤਾਵਾਂ ਲਿਖਣੀਆਂ, ਟਾਈਮ ਪਾਸ ਗਜ਼ਲ ਲਿਖਣੀ ਹੈ, ਐਡਾ ਮੋਟਾ ਨਾਵਲ ਲਿਖ ਕੇ ਕਹਿਣਾ ਲਓ ਭਾਜੀ ਜ਼ਰੂਰ ਪੜ੍ਹਿਓ, ਤੁਸੀਂ ਸਮਾਂ ਵੀ ਦਿੱਤਾ ਉਹਨੂੰ 6 ਘੰਟੇ, ਨਿਕਲਿਆ ਕੱਖ ਨਹੀਂ ਉਹ 'ਚੋਂ। ਇਹ ਸੋਚਣ ਦਾ ਵਿਸ਼ਾ ਹੈ ਕਿ ਅਸੀਂ ਸੀਰੀਅਸ ਕਿਹੜੀ ਚੀਜ਼ ਲਈ ਹੋਣਾ ਹੈ। ਸਾਡੇ ਬੱਚੇ ਜਿਹੜੇ ਵਿਕਸਿਤ ਮੁਲਕ ਜਿਹਨਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਮੁਲਕਾਂ 'ਚ ਚਲੇ ਗਏ, ਸਾਡਾ ਉਹਨਾਂ ਮੁਲਕਾਂ ਨਾਲ ਰਾਬਤਾ ਬਣ ਗਿਆ। ਰਾਬਤਾ ਕਿਵੇਂ ਬਣਿਆ? ਮੋਬਾਈਲ ਦੇ ਰਾਹੀਂ ਪੂਰੀ ਦੁਨੀਆ ਦੇਖ ਲਈ। ਸੋ ਸਾਨੂੰ ਲੱਗਦਾ ਜੇ ਸਾਡਾ ਵਿਕਸਿਤ ਹੋਣਾ ਕੀ ਹੈ, ਅਸੀਂ ਕਿਵੇਂ ਸਿੱਧ ਕਰੀਏ ਕਿ ਅਸੀਂ ਵਿਕਸਿਤ ਹੋ ਗਏ। ਅਸੀਂ ਸਿੱਧ ਕੀਤਾ ਕਿ ਮੈਂ ਫਲਾਣੇ ਬ੍ਰਾਂਡ ਦੀ ਸ਼ਰਟ ਪਾਈ ਹੈ, ਮੈਂ ਫਲਾਣੇ ਬ੍ਰਾਂਡ ਦੇ ਸ਼ੂਜ਼ ਪਾਏ ਨੇ, ਇਹ ਹੁਣ ਲੋਕਾਂ ਨੂੰ ਦਿਖਾਈਏ ਕਿਵੇਂ? ਬਣਾਓ ਟਿਕਟੌਕ। ਸੋ ਸਿਨੇਮਾ, ਸਾਡੇ ਕੋਲੇ ਬਹੁਤ ਕਮਾਲ ਦੇ ਬੰਦੇ, ਸਾਡੇ ਕਮਾਲ ਦੇ ਰਾਈਟਰ। ਮੈਂ ਇੱਕ ਗੱਲ ਪੰਜਾਬੀ 'ਚ ਮਤਲਬ ਬਹੁਤ ਪ੍ਰਾਊਡ ਫੀਲ ਕਰਦਾ ਇਸ ਗੱਲ ਦਾ ਕਿ ਚਾਹੇ ਲਹਿੰਦਾ ਪੰਜਾਬ ਹੈ, ਚਾਹੇ ਚੜ੍ਹਦਾ ਪੰਜਾਬ ਹੈ, ਜਿੰਨੇ ਵਿਸ਼ੇ ਸਾਡੇ ਪੰਜਾਬੀਆਂ ਕੋਲ ਨੇ ਸਿਨੇਮਾ ਬਣਾਉਣ ਲਈ, ਦੁਨੀਆ 'ਚ ਕਿਸੇ ਕੋਲ ਨਹੀਂ। ਅੱਜ ਟੈਕਨੀਕਲ ਪੱਖੋਂ ਤੁਸੀਂ ਬੇਸ਼ੱਕ ਕਹੀ ਜਾਓ ਕਿ ਹਾਲੀਵੁੱਡ ਬਹੁਤ ਕਮਾਲ ਦੀ ਚੀਜ਼ ਹੈ, ਉਹਨਾਂ ਕੋਲ ਕੁੱਤਿਆਂ, ਜਾਨਵਰਾਂ, ਪਤੰਗਾਂ ਤੋਂ ਬਿਨਾਂ ਫਿਲਮ ਬਣਾਉਣ ਨੂੰ ਕੋਈ ਵਿਸ਼ਾ ਨਹੀਂ ਹੈ। ਆ ਤੋਤੇ ਉੜ ਗਏ, ਅਵਤਾਰ ਫਿਲਮ ਬਣਾਈ ਉਹਨਾਂ ਨੇ, ਪੂਰੇ ਵਰਲਡ ਦੀ ਕਹਿੰਦੇ ਵੱਡੀ ਫਿਲਮ ਸੀਗੀ। ਭਾਜੀ ਕੀ ਸੀ ਉਹਦੇ ਵਿੱਚ? ਸਾਡੀ ਫਿਲਮ ਹੈ, ਅਹਿਸਾਸਾਂ ਦੀ ਫਿਲਮ ਹੈ। ਜਿਹੜੀ ਤੁਸੀਂ ਬਦਲਦੇ ਦੌਰ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਜਦੋਂ ਮੈਂ ਸਿਨੇਮੇ ਦੇਖਣਾ ਸ਼ੁਰੂ ਕੀਤਾ, ਸਕੂਲਾਂ 'ਚੋਂ ਭੱਜ ਕੇ ਬੰਕ ਮਾਰ ਕੇ ਸਿਨੇਮਾ ਦੇਖਿਆ, ਕਾਲਜਾਂ 'ਚੋਂ ਭੱਜ ਕੇ ਸਿਨੇਮਾ ਦੇਖਿਆ। ਸਿਨੇਮਾ ਉਦੋਂ ਕੀ ਸੀਗਾ? ਅਸੀਂ ਕਿਉਂ ਬੈਠੇ ਸਿਨੇਮੇ ਤੇ ਇਸ ਲਈ ਗੱਲ ਕਰ ਰਹੇ ਹਾਂ। ਉਦੋਂ ਸਿਨੇਮਾ ਸੀਗਾ ਇੱਕ ਮੁੰਡਾ ਤੇ ਇੱਕ ਕੁੜੀ ਹੈ, ਦੋਨਾਂ ਨੇ ਆਪਸ ਪਿਆਰ ਕੀਤਾ, ਉਹਦੇ ਪੇਰੈਂਟਸ ਮਾਪੇ ਨਹੀਂ ਮੰਨੇ, ਇਹਦੇ ਵਾਲਿਦ ਨਹੀਂ ਮੰਨੇ, ਇਹਦੇ ਪੇਰੈਂਟਸ ਨਹੀਂ ਮੰਨੇ, ਅੱਬਾ ਹਜ਼ੂਰ ਨੇ ਨਾ ਕਰ ਦਿੱਤੀ ਤੇ ਬੜਾ 3 ਘੰਟੇ ਝਗੜਾ ਹੋਇਆ। ਅਖੀਰ ਨੂੰ ਕਿਸੇ ਇਹੋ ਜਿਹਾ ਪੁਆਇੰਟ ਆਇਆ, ਇਕੱਠੇ ਹੋ ਗਏ ਤੇ ਮੁੰਡੇ ਕੁੜੀ ਦਾ ਹੱਥ ਵਿੱਚ ਹੱਥ ਫੜਾਇਆ ਤੇ ਫਿਲਮ ਦੇ ਉੱਤੇ ਲਿਖਿਆ ਗਿਆ ਦੀ ਐਂਡ। ਇਹ ਗੱਲ ਸਾਡੇ ਕਿਉਂਕਿ ਅਸੀਂ ਲਿਟਰੇਚਰ ਦੇ ਸਟੂਡੈਂਟ ਸੀਗੇ, ਲਿਟਰੇਚਰ ਨਾਲ ਵਾਹ ਵਾਸਤਾ ਸੀਗਾ, ਸਾਡੇ ਦਿਮਾਗਾਂ 'ਚ ਇਹ ਗੱਲ ਬਹੁਤ ਬੁਰੀ ਤਰ੍ਹਾਂ ਸਾਨੂੰ ਖਟਕ ਰਹੀ ਸੀ ਕਿ ਇੱਥੇ ਦੀ ਐਂਡ ਕਿਉਂ ਹੋਇਆ। ਕਿਉਂਕਿ ਜਦੋਂ ਤੱਕ ਬੱਚੇ ਪੜ੍ਹਦੇ ਨੇ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਜਾਂਦੇ ਨੇ, ਪੇਰੈਂਟਸ ਨੇ ਖਰਚਾ ਦੇਣਾ ਹੁੰਦਾ, ਕੁੜੀ ਨੂੰ ਵੀ ਮੁੰਡੇ ਨੂੰ ਵੀ। ਉਦੋਂ ਜਿੱਥੇ ਮਰਜ਼ੀ ਕਾਫੀ ਹਾਊਸ ਚਾਹ ਪੀਓ, ਜਿੱਥੇ ਮਰਜ਼ੀ ਘੁੰਮੋ, ਸਿਨੇਮਾ ਦੇਖੋ, ਕੋਈ ਮਤਲਬ ਹੀ ਨਹੀਂ। ਪ੍ਰੋਬਲਮ ਤਾਂ ਆ ਹੱਥ ਫੜਨ ਤੋਂ ਬਾਅਦ ਸ਼ੁਰੂ ਹੁੰਦੀ ਹੈ ਤੇ ਸਿਨੇਮਾ ਖਤਮ ਹੋ ਗਿਆ। ਸਿਨੇਮਾ ਇਸ ਚੀਜ਼ ਤੇ ਬਣਨਾ ਚਾਹੀਦਾ ਸੀਗਾ ਕਿ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਫੈਸਲਾ ਲਿਆ ਤੇ ਉਹਨੂੰ ਫਿਰ ਨਿਭਾਇਆ ਕਿਵੇਂ। 10 ਦਿਨ ਕੀ, 4 ਦਿਨ ਕੀ ਚਾਂਦਨੀ ਤੋਂ ਬਾਅਦ ਫਿਰ ਕੀ ਹੋਇਆ ਵੀ ਹੁਣ ਪਤਾ ਲੱਗਿਆ ਆਟਾ ਦਾਲ ਕੀ ਪਾਏ। ਸਾਨੂੰ ਲੱਗਦਾ ਕਿ ਸਿਨੇਮਾ ਉਹ ਤੇ ਬਣਨਾ ਚਾਹੀਦਾ ਸੀਗਾ। ਮੈਂ ਸਾਡੇ ਉਧਰਲੇ ਹਿੰਦੁਸਤਾਨ ਦੇ ਵਿੱਚ ਕਹਿੰਦੇ ਬੰਬਈ ਸਾਡਾ ਬਹੁਤ ਵੱਡਾ ਮੱਕਾ ਮਦੀਨਾ, ਸਾਨੂੰ ਕਹਿੰਦੇ ਇਸ ਲਾਈਨ ਦਾ। ਮੈਂ ਉੱਥੇ 12-14 ਸਾਲ ਰਿਹਾ। ਸੋ ਸਾਡੀ ਤਾਂ ਅਸੀਂ ਲਿਟਰੇਚਰ 'ਚੋਂ ਆਏ ਸੀਗੇ, ਰੰਗਮੰਚ ਵਿੱਚੋਂ ਆਏ ਸੀਗੇ। ਰੰਗਮੰਚ ਵੀ ਉਹ ਕੀਤਾ, ਸ਼ਾਇਦ ਤੁਸੀਂ ਬਹੁਤ ਸਾਰੇ ਇੱਧਰਲੇ ਪੰਜਾਬ ਵਾਲੇ ਨਾਂ ਸੁਣਿਆ ਹੋਵੇ, ਭਾਜੀ ਗੁਰਸ਼ਰਨ ਸਿੰਘ, ਜਿਨ੍ਹਾਂ ਨੂੰ ਲੋਕ ਭਾਈ ਮੰਨਾ ਸਿੰਘ ਦੇ ਨਾਲ ਜਾਣਦੇ ਸੀਗੇ। ਉਹ ਇਨਸਾਨ ਸੀਗੇ ਜਿਨ੍ਹਾਂ ਨੇ 47 ਤੋਂ ਬਾਅਦ ਜਿਹੜਾ ਪਹਿਲਾ ਪ੍ਰੋਜੈਕਟ ਲੱਗਿਆ ਉਸ ਹਿੰਦੁਸਤਾਨ ਦਾ, ਤਾਂ ਉਹ ਪੰਜਾਬ ਦੇ ਵਿੱਚ ਜਿਹੜਾ ਮੇਰਾ ਡਿਸਟ੍ਰਿਕਟ ਹੈ ਰੋਪੜ ਜ਼ਿਲ੍ਹਾ, ਉੱਥੇ ਨੰਗਲ ਡੈਮ ਬਣਿਆ ਸੀਗਾ, ਭਾਖੜਾ ਡੈਮ ਜਿਹਨੂੰ ਕਹਿੰਦੇ ਨੇ। ਉਹ ਬਣਾਉਣ ਵਾਲੇ 5 ਇੰਜੀਨੀਅਰਾਂ ਵਿੱਚੋਂ 1 ਇੰਜੀਨੀਅਰ ਸੀਗੇ। ਸੋ ਅਸੀਂ ਉਹਨਾਂ ਨਾਲ ਥੀਏਟਰ ਕਰਦੇ ਸੀ। ਉਹ ਥੀਏਟਰ ਕਰਦੇ ਸੀ ਕਿ ਲੋਕਾਂ ਨੂੰ ਜਾਗਰੂਕ ਕਰੀਏ, ਲੋਕਾਂ ਨੂੰ ਦੱਸੀਏ ਤੁਹਾਡੇ ਰਾਈਟਸ ਕੀ ਨੇ। ਉਹ ਥੀਏਟਰ ਕਰਦੇ ਸੀਗੇ।
ਸੋ ਸਾਡੇ ਦਿਮਾਗ 'ਚ ਇਹ ਲੱਗਿਆ ਕਿ ਸਿਨੇਮਾ ਤਾਂ ਬਦਲਣਾ ਚਾਹੀਦਾ ਹੈ। ਸਿਨੇਮਾ ਉਹ ਚਾਹੀਦਾ ਹੈ ਕਿ ਲੋਕ ਕਹਿਣ ਕਿ ਆਹ ਸਾਡੀ ਗੱਲ ਕੀਤੀ ਹੈ, ਲੋਕਾਂ ਨੂੰ ਲੱਗੇ ਕਿ ਸਾਡੀ ਗੱਲ ਸਿਨੇਮੇ 'ਚ ਹੋ ਰਹੀ ਹੈ, ਸਾਡਾ ਸਿਨੇਮਾ ਤਾਂ ਹੈ। ਨਹੀਂ ਤਾਂ ਫਿਰ ਕਿਸੇ ਪਾਸਾ ਸਿਨੇਮਾ ਦੇਖੀ ਜਾਓ, ਜੈਕੀ ਚੈਨ ਨੂੰ ਦੇਖੀ ਜਾਓ, ਜਿਹਨੂੰ ਮਰਜ਼ੀ ਦੇਖੀ ਜਾਓ, ਹੈਰੀ ਪੋਟਰ ਨੂੰ ਦੇਖੀ ਜਾਓ, ਪਰ ਉਹ ਸਾਡਾ ਸਿਨੇਮਾ ਹੀ ਨਹੀਂ ਆ, ਉਹ ਸਾਡੀ ਕਹਾਣੀ ਨਹੀਂ ਆ, ਉਹ ਸਾਡਾ ਬੰਦਾ ਨਹੀਂ ਆ। ਉਹ ਮੈਨੂੰ ਬੰਬੇ 'ਚ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੁਸੀਂ ਯਾਰ ਐਕਟਰ ਤੇ ਬਹੁਤ ਸੋਹਣੇ ਹੋ, ਬਹੁਤ ਅੱਛੀ ਐਕਟਿੰਗ ਕਰ ਲੈਂਦੇ ਹੋ, ਪਰ ਤੁਹਾਨੂੰ ਪਤਾ, ਮੈਨੂੰ ਇੱਕ ਬੰਦੇ ਨੇ ਸਵਾਲ ਕੀਤਾ, ਸੌਰੀ ਲੰਬਾ ਹੋ ਗਿਆ ਜੀ, ਇੱਕ ਬੰਦੇ ਨੇ ਸਵਾਲ ਕੀਤਾ, ਕਹਿੰਦੇ ਤੁਹਾਨੂੰ ਪਤਾ ਹੈ ਐਕਟਰ ਕਿਵੇਂ ਬਣਦਾ ਹੈ? ਮੈਂ ਕਿਹਾ ਜੀ ਕਿਵੇਂ ਬਣਦਾ? ਉਹ ਕਹਿੰਦਾ ਜਦੋਂ ਕਿਸੇ ਬੰਦੇ ਨੂੰ ਇਹ ਲੱਗਦਾ ਕਿ ਮੈਂ ਐਕਟਰ ਬਣਨਾ, ਮੈਂ ਐਕਟਿੰਗ ਕਰਨੀ, ਮੈਂ ਸਿਨੇਮੇ 'ਚ ਜਾਣਾ ਹੈ, ਮੈਂ ਟੈਲੀਵਿਜ਼ਨ 'ਚ ਜਾਣਾ ਹੈ, ਤਾਂ ਉਹ ਸਭ ਤੋਂ ਪਹਿਲਾਂ ਸ਼ੀਸ਼ੇ 'ਚ ਮਿਰਰ 'ਚ ਆਪਣੇ ਆਪ ਨੂੰ ਦੇਖਦਾ ਹੈ। ਉਹ ਕਹਿੰਦਾ ਯਾਰ ਮੈਂ ਲੱਗਦਾ ਤਾਂ ਬਹੁਤ ਸੋਹਣਾ ਹੈ, ਪਰ ਆ ਥੋੜੀ ਜਿਹੀ ਦਾੜੀ ਇੱਥੋਂ ਠੀਕ ਹੋ ਜੇ ਨਾ, ਮੇਰਾ ਹੇਅਰ ਸਟਾਈਲ ਥੋੜਾ ਜਿਹਾ ਬਣ ਜੇ, ਤਾਂ ਮੈਂ ਇਹਦੇ ਨਾਲ ਹੋਰ ਖੂਬਸੂਰਤ ਦਿਖੂੰਗਾ ਤੇ ਲੋਕ ਕਹਿਣਗੇ ਯਾਰ ਆਹ ਬੰਦਾ ਸਿਨੇਮੇ ਚਾਹੀਦਾ। ਮੈਨੂੰ ਕਹਿੰਦਾ ਤੂੰ ਜਦੋਂ ਸ਼ੀਸ਼ਾ ਦੇਖਿਆ ਹੋਊਗਾ, ਤੂੰ ਜਿਵੇਂ ਘਰੇ ਬੈਠਾ ਸੀ ਉਵੇਂ ਉੱਠ ਕੇ ਆ ਗਿਆ, ਨਾ ਤੂੰ ਪੱਗ ਲਾਹੀ, ਨਾ ਤੂੰ ਦਾੜੀ ਕਲੀਨ ਸ਼ੇਵ ਹੋਇਆ, ਨਾ ਇਹਦੋਂ ਥੋੜੀ ਸੈਟਿੰਗ ਵੈਟਿੰਗ ਵੀ ਨਹੀਂ ਕੀਤੀ, ਐਵੇਂ ਉੱਠ ਕੇ ਆ ਗਿਆ। ਤੇ ਮੇਰਾ ਉਸ ਬੰਦੇ ਨੂੰ ਜਵਾਬ ਸੀ, ਮੈਂ ਕਿਹਾ ਜੀ ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੋ, ਪਰ ਸਾਡੇ ਪੰਜਾਬ ਦਾ ਇੱਕ ਸ਼ਾਇਰ ਹੈ, ਮਰਹੂਮ ਸ਼ਾਇਰ ਸੁਰਜੀਤ ਪਾਤਰ ਜੀ, ਮੈਂ ਕਿਹਾ ਉਹਦੀਆਂ ਲਾਈਨਾਂ ਨੇ ਜੀ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣ ਜਾਂਦੇ ਨੇ। ਮੈਂ ਕਿਹਾ ਉਹ ਸਿਨੇਮਾ ਜਿਹੜਾ ਤੁਸੀਂ ਹੁਣ ਤੱਕ ਦਿਖਾਉਂਦੇ ਆਏ ਹੋ ਨਾ, ਵੀ ਬੜੇ ਚਿਕਨੇ ਚੋਪੜੇ ਬੰਦੇ ਵੀ ਆ ਸਟਾਈਲ 'ਚ ਬੰਦਾ ਐ ਖੜਾ ਹੈ, ਉਹ ਬਾਈਕ ਤੇ ਲੱਤ ਰੱਖੀ ਖੜਾ ਹੈ, ਉਹ ਬਹੁਤ ਦੇਖ ਲਿਆ ਲੋਕਾਂ ਨੇ। ਸਾਨੂੰ ਲੱਗਦਾ ਕਿ ਸਮਾਂ ਉਹ ਆਉਣਾ ਹੈ ਕਿ ਜਿਹੜੇ ਕਲਚਰ 'ਚ ਅਸੀਂ ਜਿਉਂਦੇ ਆ, ਰਹਿੰਦੇ ਆ, ਉਹੋ ਜਿਹੀਆਂ ਫਿਲਮਾਂ ਬਣਨੀਆਂ ਨੇ, ਤੇ ਉਸ ਕਲਚਰ 'ਚ ਸਾਡੇ ਵਰਗੇ ਲੋਕ ਨੇ, ਕਿਸੇ ਦਾ ਫਾਦਰ ਹੈ, ਕਿਸੇ ਦਾ ਚਾਚਾ ਤਾਇਆ, ਕੋਈ ਪਿੰਡ ਦਾ ਸਰਪੰਚ ਹੈ, ਕੋਈ ਥਾਣੇਦਾਰ ਹੈ, ਇਸ ਕਰਕੇ ਫਿਰ ਸਾਡੇ ਵਰਗੇ ਬੰਦੇ ਚਾਹੀਦੇ ਹੋਣਗੇ। ਅਸੀਂ ਸਿਨੇਮਾ ਬਦਲਣ ਆਏ ਆ, ਸੋ ਅਸੀਂ ਥੋੜਾ ਜਿਹਾ ਪ੍ਰਾਊਡ ਫੀਲ ਕਰਦੇ ਹਾਂ ਕਿ ਸਿਨੇਮਾ ਬਦਲਣ ਦੀ ਕੋਸ਼ਿਸ਼ ਕੀਤੀ। ਸਾਡੀ ਉਹ ਪਹਿਲੀ ਫਿਲਮ ਜਿਹਦੇ ਵਿੱਚ ਲਈ ਅਸੀਂ ਕੋਸ਼ਿਸ਼ ਕਰਕੇ ਇੱਕ ਕਹਾਣੀ ਕਿਸੇ ਬੰਦੇ ਨੇ ਮੈਨੂੰ, ਰਾਈਟਰ ਨੇ ਸੁਣਾਈ, ਉਹ ਬੰਬੇ ਰਹਿੰਦਾ ਸੀ, ਪੰਜਾਬ, ਸਾਡੇ ਉਧਰਲੇ ਪੰਜਾਬ ਦਾ ਮੁੰਡਾ ਸੀਗਾ, ਉਹ ਕਹਿੰਦਾ ਭਾਜੀ ਕਹਾਣੀ ਲਿਖੀ ਯਾਰ ਕੀ ਕਰੀਏ? ਮੈਂ ਕਿਹਾ ਅਸਲੀ ਸਿਨੇਮਾ ਇਹ ਹੈ, ਤੂੰ ਪ੍ਰਾਊਡ ਫੀਲ ਕਰੀ ਮੈਂ ਸਿਨੇਮਾ ਲਿਖਿਆ ਹੈ। ਤੇ 2.5 ਸਾਲ ਬਾਅਦ ਉਹ ਮੇਰੇ ਕੋਲ ਦੁਬਾਰੇ ਆਇਆ, ਅਸੀਂ ਕਈ ਬੰਦਿਆਂ ਨੂੰ ਸੁਣਾਈ, ਉਹ ਕਹਿੰਦਾ ਕਿੰਨਾ ਕੁ ਚਿਰ ਪ੍ਰਾਊਡ ਫੀਲ ਕਰੀ ਜਾਵਾਂ, ਇਹਨੂੰ ਕੋਈ ਯਾਰ ਬਣਾਉਂਦਾ ਤੇ ਹੈ ਨਹੀਂ, ਹਰੇਕ ਬੰਦਾ ਕਹਿੰਦਾ ਕੀ ਹੈ ਇਹ। ਮੈਂ ਕਿਹਾ ਨਹੀਂ ਯਾਰ ਮੈਂ ਵੀ ਤੇਰੇ ਨਾਲ ਚੱਲਦਾ। ਅਸੀਂ ਕੁਛ ਇਕੱਠਿਆਂ ਨੇ ਸਪੈਂਡ ਕੀਤਾ ਸਮਾਂ। ਉਹ ਸਾਡੀ ਇੱਕ ਫਿਲਮ ਆਈ ਸੀ, ਸ਼ਾਇਦ ਤੁਹਾਡੇ 'ਚੋਂ ਕੁਝ ਲੋਕਾਂ ਨੇ ਦੇਖੀ ਹੋਵੇ, ਉਹ ਫਿਲਮ ਦਾ ਨਾਂ ਸੀ ਰੱਬ ਦਾ ਰੇਡੀਓ। ਉਹ ਫਿਲਮ ਇੱਕ ਨਣਦ ਤੇ ਭਰਜਾਈ ਦੇ ਰਿਸ਼ਤੇ ਦੀ ਕਹਾਣੀ ਸੀਗੀ, ਜਿਹਦੇ ਕੋਲ ਲੈ ਕੇ ਜਾਈਏ ਉਹ ਕਹਿੰਦੇ ਯਾਰ ਕੀ ਨਣਦ ਭਰਜਾਈ ਕੀ ਕਰੀਏ ਇਹਦਾ, ਕੋਈ ਹੀਰੋ ਲੈ ਕੇ ਆਓ। ਪਰ ਜਿੱਦਣ ਉਹ ਫਿਲਮ ਲੱਗੀ, ਉਹ ਬਹੁਤ ਵੱਡੇ ਸਟਾਰ ਨਹੀਂ ਸੀ ਉਦੋਂ ਉਸ ਫਿਲਮ 'ਚ, ਬਾਅਦ 'ਚ ਮਤਲਬ ਸਾਰੇ ਲੋਕ ਸਟਾਰ ਬਣ ਗਏ ਉਸ ਫਿਲਮ ਵਾਲੇ। ਸੋ ਮੈਨੂੰ ਕਹਿੰਦਾ ਵੀ ਤੂੰ ਕਿਹੜਾ ਰੋਲ ਕਰਨਾ ਹੈ? ਮੈਂ ਕਿਹਾ ਜਿਹੜਾ ਸਭ ਤੋਂ ਛੋਟਾ ਰੋਲ ਉਹ ਕਰ ਲੂੰਗਾ ਯਾਰ। ਸਾਡੇ ਲਈ ਤਾਂ ਸਿਨੇਮਾ ਬਦਲਣਾ ਚਾਹੀਦਾ ਹੈ। ਮੈਡਮ ਹੋਰਾਂ ਨੇ ਗੱਲ ਕੀਤੀ ਹਰਜੀਤਾ ਫਿਲਮ ਦੀ, ਇੱਕ ਬਹੁਤ ਗਰੀਬ ਘਰ ਦਾ ਮੁੰਡਾ, ਜਿਵੇਂ ਤੁਸੀਂ ਭਾਜੀ ਬੱਚਿਆਂ ਦੀ ਗੱਲ ਕੀਤੀ ਸੀਗੀ, ਉਹ ਬੱਚਿਆਂ ਵਾਲੀ ਫਿਲਮ ਸੀ। ਗਰੀਬ ਘਰ ਦਾ ਮੁੰਡਾ, ਜਿਹੜੀ ਜੂਨੀਅਰ ਹਾਕੀ ਆਪਾਂ ਕਹਿੰਦੇ ਆ, ਛੋਟੇ ਬੱਚਿਆਂ ਦੀ ਹਾਕੀ ਹੈ, ਤੇ ਉਹ ਦਿਹਾੜੀਦਾਰਾਂ ਦਾ ਮੁੰਡਾ ਸੀਗਾ। ਉਹਦਾ ਪਿਓ ਦਿਹਾੜੀ ਕਰਦਾ, ਟਰੱਕ ਚਲਾਉਂਦਾ, ਤਾਂ ਸ਼ਾਮ ਨੂੰ ਰੋਟੀ ਚੁੱਲ੍ਹਾ ਬਲਦਾ, ਤਾਂ ਉਹ ਮੁੰਡਾ ਹਾਕੀ ਦਾ ਪੈਸ਼ਨ ਸੀਗਾ, ਤੇ ਉਹਨੇ ਵਰਲਡ ਕੱਪ ਜਿੱਤਿਆ ਹਾਕੀ ਦਾ ਜਾ ਕੇ। ਅਸੀਂ ਉਹ 'ਤੇ ਫਿਲਮ ਬਣਾਈ। ਸੋ ਮੈਂ ਕਹਿੰਦਾ ਸਿਨੇਮਾ ਸਾਨੂੰ ਦੱਸ ਸਕਦਾ ਹੈ ਕਿ ਸਾਡੇ ਉਹ ਕਿਹੜੇ ਲੋਕ ਸੀ ਜਿਨ੍ਹਾਂ ਨੇ ਆਪਣੀਆਂ ਤਕਦੀਰਾਂ ਬਦਲੀਆਂ, ਜਿਨ੍ਹਾਂ ਨੇ ਆਪਣੀ ਮਿਹਨਤ ਨਾਲ ਤਕਦੀਰਾਂ ਬਦਲੀਆਂ, ਜਿਨ੍ਹਾਂ ਨੇ ਇਹ ਦੱਸਿਆ ਲੋਕਾਂ ਨੂੰ ਕਿ ਅਸੀਂ ਧਰਤੀ ਤੇ ਇੱਕ ਵਾਰ ਆਏ ਹਾਂ ਤੇ ਧਰਤੀ ਤੇ ਝੰਡਾ ਗੱਡ ਕੇ ਜਾਣਾ ਹੈ, ਅਸੀਂ ਨਿਸ਼ਾਨ ਛੱਡ ਕੇ ਜਾਣਾ ਹੈ। ਅਸੀਂ ਉਹਨਾਂ ਦੀ ਬਾਇਓਪਿਕ ਤੇ ਕਿਉਂ ਨਹੀਂ ਫਿਲਮ ਬਣਾਉਂਦੇ? ਇਹ ਅੱਜ ਸਾਡੇ ਕੋਲੇ ਲਿਟਰੇਚਰ ਤੋਂ ਦੂਰ ਟੁੱਟਣਾ ਇੱਕ ਸਭ ਤੋਂ ਵੱਡਾ ਪ੍ਰੋਬਲਮ ਹੈ ਸਾਡਾ, ਕਿ ਇਸ ਕਰਕੇ ਸਾਨੂੰ ਲੱਗੀ ਜਾਂਦਾ ਕੀ ਬਣਾਈਏ। ਤੁਸੀਂ ਤਾਂ ਸ਼ੁਰੂ ਕਰ ਲਓ, ਸਾਡੇ ਕੋਲ 100 ਸਾਲ ਚੀਜ਼ਾਂ ਨਹੀਂ ਮੁੱਕ ਸਕਦੀਆਂ, 100 ਸਾਲ ਸਬਜੈਕਟ ਨਹੀਂ ਮੁੱਕ ਸਕਦੇ ਸਾਡੇ ਕੋਲ ਇਹੋ ਜਿਹਾ ਸਿਨੇਮਾ ਬਣਨਾ। ਸੌਰੀ ਮੈਂ ਗੱਲਾਂ ਤਾਂ ਬਹੁਤ ਕਰ ਸਕਦਾ, ਪਰ ਮੈਂ ਮਾਫੀ ਚਾਹੁੰਦਾ ਦੂਜੇ ਬੰਦੇ ਨੇ ਭੁੱਲਣਾ। ਥੈਂਕ ਯੂ ਵੈਰੀ ਮਚ। ਸਿਨੇਮਾ ਦੇ ਇੱਕ ਬਹੁਤ ਵੱਡੇ ਰਾਈਟਰ ਨੇ ਤੇ ਹਾਲੀਵੁੱਡ ਦੇ ਡਾਇਰੈਕਟਰ ਨੇ, ਉਹ ਇਹ ਕਹਿੰਦੇ ਨੇ ਕਿ ਹੀਰੋ ਉਹ ਨਹੀਂ ਹੁੰਦਾ ਜਿਹੜਾ ਬਚ ਜਾਂਦਾ, ਹੀਰੋ ਉਹ ਹੁੰਦਾ ਵਾ ਜਿਹੜਾ ਮਰਦਾ ਵਾ ਔਰ ਮਰਨ ਦੇ ਬਾਅਦ ਉੱਠਦਾ ਵਾ। ਠੀਕ ਹੈ, ਤੇ ਪੰਜਾਬ ਜਿਹੜਾ ਹੈਗਾ ਵਾ, ਤੁਸੀਂ ਅਗਰ ਇਹਨੂੰ ਸਦੀਆਂ ਤੋਂ ਦੇਖਦੇ ਆਓ, ਜਿਵੇਂ ਹਮਲਾਵਰ ਆਏ, ਪਾਰਟੀਸ਼ਨ ਹੋਈ, ਇਹ ਮਰਿਆ, ਮਰਨ ਦੇ ਬਾਅਦ ਫਿਰ ਦੁਬਾਰਾ ਆਪਣੀ ਰਾਖ ਤੋਂ ਜਨਮ ਲੈ ਕੇ ਪੰਜਾਬ ਜਿਹੜਾ ਹੈਗਾ ਉਹ ਵਾਪਸ ਉੱਠਦਾ ਵਾ। ਤੇ ਇਹਨੂੰ ਕਨਕਲੂਡ ਕਰਦੇ ਹਾਂ ਜਟਾਲਾ ਸਾਹਿਬ, ਮੈਂ ਸਿਰਫ ਹੁਣ ਤੁਹਾਡੇ ਕਨਕਲੂਡਿੰਗ ਰਿਮਾਰਕਸ ਲਵਾਂਗਾ, ਤੁਹਾਡੇ ਫਿਰ ਮੈਡਮ ਦੇ ਤੇ ਫਿਰ ਭਾਜੀ ਦੇ, ਤੇ ਉਹਦੇ ਬਾਅਦ ਇਹਨੂੰ ਕਨਕਲੂਡ ਕਰਾਂਗੇ। ਕੀ ਤੁਸੀਂ ਕਨਕਲੂਡਿੰਗ ਰਿਮਾਰਕਸ ਦਓਗੇ? ਯੂਥ ਬੈਠੀ ਆ,
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਯੂਥ ਨੂੰ, ਕਿਉਂਕਿ ਹੁਣ ਅੱਗੇ ਸਿਨੇਮਾ ਇਹਨਾਂ ਨੇ ਬਣਾਉਣਾ ਵਾ ਔਰ ਇਹਨਾਂ ਨੇ ਬਹੁਤ ਅੱਛਾ ਸਿਨੇਮਾ ਬਣਾਉਣਾ ਵਾ, ਇਹਨਾਂ ਨੇ ਆਪਣੇ ਮੌਜ਼ੂਆਤ ਨੂੰ ਲੈ ਕੇ ਚੱਲਣਾ ਵਾ, ਆਪਣੀਆਂ ਕਹਾਣੀਆਂ ਨੂੰ, ਆਪਣੀਆਂ ਭਾਵਨਾਵਾਂ ਨੂੰ ਲੈ ਕੇ ਚੱਲਣਾ ਵਾ। ਕੀ ਤੁਹਾਡਾ ਮੈਸੇਜ ਹੋਏਗਾ ਸਰ? ਹਾਂਜੀ, ਮੇਰਾ ਮੈਸੇਜ ਤਾਂ ਇਹੀ ਹੈ ਕਿ ਸਿਨੇਮਾ ਜਿਹੜਾ ਨਾ, ਔਰ ਸਿਨੇਮੇ ਦੇ ਵਿੱਚ ਮਤਲਬ ਜੋ ਕਹਾਣੀ ਔਰ ਜਿਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਉਹ ਮਸਾਇਲ ਹੀ ਹੋਣੇ ਚਾਹੀਦੇ ਨੇ ਜਿਹੜੇ ਕਿ ਸਾਡੇ ਰੋਜ਼ਮਰਾ ਦੇ ਮਸਾਇਲ ਨੇ, ਔਰ ਸਾਡੇ ਸੁਸਾਇਟੀ ਦਾ ਇੱਕ ਤਰਜਮਾਨ ਹੋਣਾ ਚਾਹੀਦਾ ਸਿਨੇਮਾ। ਅਤੇ ਇਹ ਖਿਆਲੀ ਗੱਲਾਂ ਔਰ ਜਿਹੜੀਆਂ ਕਿ 40-50 ਸਾਲ ਪਹਿਲਾਂ ਇਹ ਕਹਿ ਰਹੇ ਸਨ ਕਿ ਕੁੜੀ ਮੁੰਡੇ ਦੀ ਕਹਾਣੀ, ਉਹ ਤਾਂ ਹਰ ਖਤਮ ਹੋ ਗਈ। ਉਹ ਤੋਂ ਬਾਅਦ ਕਈ ਫੇਜ਼ਿਸ ਸਿਨੇਮਾ ਦੇ ਆਏ ਨੇ, ਲੇਕਿਨ ਹੁਣ ਆ ਕੇ ਇਹ ਗੱਲ ਰੀਅਲਾਈਜ਼ ਹੋ ਰਹੀ ਹੈ ਕਿ ਸਿਨੇਮੇ ਦੇ ਵਿੱਚ ਆਮ ਗੱਲਾਂ, ਆਮ ਮਸਾਇਲ, ਰੋਜ਼ਮਰਾ ਦੇ ਰਿਸ਼ਤਿਆਂ ਦੇ ਮਸਾਇਲ, ਲੇਕਿਨ ਸੁਲਝੇ ਅੰਦਾਜ਼ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਣਾ ਚਾਹੀਦਾ ਅਤੇ ਤਾਂ ਸਿਨੇਮਾ ਚੱਲੇਗਾ। ਨਾਲ ਵੇਖੋ ਜੀ, ਕਾਮੇਡੀ ਜਾਂ ਥੋੜ੍ਹਾ ਜਿਹਾ ਮਸਾਲਾ ਵਗੈਰਾ ਤਾਂ ਹੁੰਦਾ, ਲੇਕਿਨ ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ ਨਾ ਕਿ 10 ਗਾਣੇ ਹੋਣ ਅਤੇ ਇੰਨੇ ਡਾਂਸ ਹੋਣ, ਉਹ ਅੱਜ ਕੱਲ੍ਹ ਫਿਲਮਾਂ 'ਚ ਨਹੀਂ ਆ ਰਿਹਾ ਔਰ ਨਾ ਉਹ ਵਾਰਾ ਖਾਂਦਾ ਸਾਨੂੰ। ਇੱਕ ਅੱਧ ਗਾਣਾ ਹੋ ਜਾਏ ਜਿਹੜਾ ਕਿ ਸਟੋਰੀ ਦੇ ਨਾਲ ਰਲਦਾ ਮਿਲਦਾ ਹੋਵੇ ਔਰ ਮਸਾਇਲ ਜਿਹੜੇ ਨਾ ਉਹ ਪੇਸ਼ ਕੀਤੇ ਜਾਣ। ਹੱਲ ਜਿਹੜਾ ਨਾ ਮਸਾਇਲ ਦੇ ਜਦੋਂ ਪੇਸ਼ ਕਰੋਗੇ ਹੱਲ ਨਾਲ ਨਾਲ ਨਿਕਲਦਾ ਆਏਗਾ। ਹੱਲ ਤੁਸੀਂ ਸੁਜੈਸਟ ਨਹੀਂ ਕਰਨਾ, ਹੱਲ ਮਸਾਇਲ ਨੂੰ ਪੇਸ਼ ਹੀ ਇਸ ਤਰ੍ਹਾਂ ਕਰੋ ਕਿ ਆਡੀਅੰਸ ਖੁਦ ਮਹਿਸੂਸ ਕਰੇ ਕਿ ਇਹਦਾ ਅੱਗੋਂ ਕੀ ਨਤੀਜਾ ਨਿਕਲਣਾ, ਅਤੇ ਉਸ ਤਰ੍ਹਾਂ ਦੀ ਸਟੋਰੀ ਇਹ ਤਾਂ ਤਵੱਜੋ ਦੇਣੀ ਚਾਹੀਦੀ ਸਟੋਰੀ ਲਾਈਨ। ਇਹ ਬਿਲਕੁਲ ਇਹਨਾਂ ਦੀ ਗੱਲ ਸਹੀ ਹੈ। ਸਾਡੇ यहाँ ਜਿਹੜਾ ਸਿਨੇਮਾ ਬਣ ਰਿਹਾ ਬਦਕਿਸਮਤੀ ਦੇ ਨਾਲ, ਉਹ ਜਿਹੜੀ ਪੋਲੀਟੀਕਲ ਸਟੇਟਮੈਂਟ ਆ ਕਹਾਣੀ ਦੀ ਉਹ ਅੱਗੇ ਆ ਜਾਂਦੀ ਆ। ਕਹਾਣੀ ਦਾ ਜਿਹੜਾ ਤਫਰੀਹ ਦਾ ਅਤੇ ਇੰਟਰਟੇਨਮੈਂਟ ਦਾ ਅੰਗ ਹੈਗਾ ਵਾ ਉਹ ਕਿਤੇ ਪਿੱਛੇ ਰਹਿ ਜਾਂਦਾ। ਤੁਸੀਂ ਸਾਡਾ ਹੁਣ ਜਿਹੜਾ ਮਾਡਰਨ ਸਿਨੇਮਾ ਜਿਹੜਾ ਬਣ ਰਿਹਾ ਵਾ ਉਹਦੇ ਵਿੱਚ ਇਹ ਪ੍ਰੋਬਲਮ ਸਾਨੂੰ ਦਰਪੇਸ਼ ਆ ਰਹੀ ਹੈ ਕਿ ਅਸੀਂ ਪੋਲੀਟੀਕਲ ਸਟੇਟਮੈਂਟ ਦੇਣ ਵਾਸਤੇ ਫਟਾਫਟ ਜਿਹੜਾ ਹੈਗਾ ਵਾ ਫਿਲਮ, ਜਾਂ ਸਾਡੇ ਹੀਰੋ ਐਂਡ 'ਤੇ ਸਕੂਲ ਖੋਲ੍ਹ ਲੈਂਦੇ ਆ, ਠੀਕ ਹੈ, ਜਾਂ ਉਹ ਕੋਈ ਹੋਰ ਸਮਾਜੀ ਤਨਜ਼ੀਮ ਬਣਾ ਕੇ ਸਿਨੇਮਾ ਦਾ ਕੰਮ ਇਹ ਨਹੀਂ ਹੈਗਾ। ਸਿਨੇਮਾ ਦਾ ਕੰਮ ਹੁੰਦਾ ਬੜੇ ਸਟਲ ਅੰਦਾਜ਼ ਦੇ ਨਾਲ ਆਪਣੇ ਮੈਸੇਜ ਨੂੰ ਕਨਵੇ ਕਰਨਾ ਕਿ ਜਿਸੋਂ ਡੀ ਐਂਡ ਲਿਖਿਆ ਹੋਵੇ, ਆਡੀਅੰਸ ਬਾਹਰ ਨਿਕਲੀ ਅਤੇ ਫਿਲਮ ਉਦੋਂ ਉਹਦੇ ਦਿਮਾਗ 'ਚ ਸ਼ੁਰੂ ਹੋਵੇ ਅਤੇ ਉਹਦਾ ਪੂਰਾ ਦਾ ਪੂਰਾ ਰਵੱਈਆ ਤਬਦੀਲ ਕਰਕੇ ਰੱਖ ਦੇਵੇ ਮਸਲੇ ਦੇ ਬਾਰੇ। ਇਹ ਹੁੰਦਾ ਵੱਡਾ ਸਿਨੇਮਾ। ਤੁਹਾਡਾ ਸਿਨੇਮਾ ਮੈਡਮ ਜੀ ਨਿਕਲ ਗਿਆ ਵਾ ਉਸ ਸਟਰਗਲਿੰਗ ਪੀਰੀਅਡ 'ਚੋਂ, ਟੇਕ ਆਫ ਕਰ ਗਿਆ ਵਾ। ਸਾਡੇ ਬੱਚਿਆਂ ਨੂੰ, ਤੁਸੀਂ ਇੱਕ ਬੜੀ ਮਾਰਕੀਟ ਦੇ ਨਾਲ ਜੁੜੇ ਹੋਏ ਹੋ, ਸਾਡੇ ਬੱਚਿਆਂ ਨੂੰ ਤੁਸੀਂ ਕੀ ਮਸ਼ਵਰਾ ਦਿਓਗੇ ਕਿ ਸਟੋਰੀ ਜਿਹੜੀ ਕਹਾਣੀ ਸੁਣਾਉਣੀ ਆ ਉਹਦੇ ਵਿੱਚ ਕੀ ਚੀਜ਼ਾਂ ਦੇਖਣ ਔਰ ਉਹਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਵਾ ਕਹਾਣੀ ਔਰ ਸਿਨੇਮੇ ਦੀ ਸ਼ਕਲ 'ਚ ਲੈ ਕੇ ਆਉਣ? ਹਾਂਜੀ, ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਸਾਡੇ ਰਿਸ਼ਤੇ ਖਤਮ ਹੋ ਰਹੇ ਨੇ, ਭਾਵੇਂ ਉਹ ਮਾਂ-ਬਾਪ ਨਾ ਹੋਣ ਜਾਂ ਉਹ ਪਤੀ ਪਤਨੀ ਦਾ ਹੋਣ ਜਾਂ ਆਂਢ ਗੁਆਂਢ ਨਾ ਹੋਣ ਜਾਂ ਸਮਾਜ ਨਾ ਹੋਣ, ਅਸੀਂ ਇਕੱਲੇ ਇਕੱਲੇ ਹੋ ਗਏ। ਅਤੇ ਮੈਨੂੰ ਇਹ ਲੱਗਦਾ ਹੈ ਕਿ ਯੂਥ ਨੂੰ ਉਹਨਾਂ ਫਿਲਮਾਂ ਦੇਖ ਕੇ, ਜਿਵੇਂ ਮੋਬਾਈਲ ਦੇ ਉੱਤੇ ਉਹ ਜੋ ਸੋਸ਼ਲ ਮੀਡੀਆ ਵਰਤ ਰਹੇ ਨੇ, ਤਾਂ ਉਹਦਾ ਰਿਵਿਊ ਕਰਕੇ ਸੱਚੇ ਦਿਲੋਂ ਉਹ ਰਿਵਿਊ ਲਿਖਣੇ ਚਾਹੀਦੇ ਹੈ। ਮੈਂ ਨਹੀਂ ਕਹਿੰਦੀ ਕਿ ਗੁਰਬਾਣੀ ਵੀ ਕਹਿੰਦੀ ਹੈ ਹੱਸਣਾ ਖੇਡਣਾ ਮਨ ਦਾ ਚਾਓ। ਜੇ ਸਿਨੇਮੇ ਦੇ ਵਿੱਚ ਬੈਠ ਕੇ ਅਸੀਂ ਆਪਣੀਆਂ ਟੈਨਸ਼ਨਾਂ ਨੂੰ ਦੂਰ ਕਰਨ ਲਈ ਹੱਸਦੇ ਹਾਂ ਤਾਂ ਉੱਥੋਂ ਬਹੁਤ ਵੱਡੇ ਮੈਸੇਜ ਲੈ ਕੇ ਵੀ ਜਾਣੇ ਚਾਹੀਦੇ ਨੇ। ਉਹ ਮੈਸੇਜ ਸਾਡੇ ਰਿਸ਼ਤਿਆਂ ਦੇ ਹੋਣ, ਸਾਡੀਆਂ ਰੋਜ਼ਮਰਾ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਜਿਹੜੀਆਂ ਅਸੀਂ ਰੋਜ਼ ਹੰਢਾਉਂਦੇ ਹਾਂ ਆਪਣੀ ਜ਼ਿੰਦਗੀ 'ਤੇ, ਮੈਨੂੰ ਲੱਗਦਾ ਕਿ ਉਹਨਾਂ ਨੂੰ ਅਸੀਂ ਕਿਸ ਰੂਪ ਵਿੱਚ ਦੇਖੀਏ। ਕਹਾਣੀ ਨੂੰ ਲੈ ਕੇ ਆਪਣੇ ਰਿਵਿਊ ਆ ਜਿਹੜੇ ਉਹ ਯੂਥ ਜਦੋਂ ਦੇਣ ਲੱਗੂਗਾ ਤਾਂ ਸਿਨੇਮਾ ਜ਼ਰੂਰ ਗਰੋ ਕਰੂਗਾ। ਅਤੇ ਮੈਨੂੰ ਇਹ ਲੱਗਦਾ ਕਿ ਆਪਣੀ ਪੰਜਾਬੀ ਮਾਂ ਬੋਲੀ 'ਤੇ ਜਿਹੜੀਆਂ ਫਿਲਮਾਂ ਬਣਦੀਆਂ ਵੱਧ ਤੋਂ ਵੱਧ ਅਸੀਂ ਦੇਖੀਏ, ਉਹਨਾਂ ਨੂੰ ਪਿਆਰ ਕਰੀਏ ਅਤੇ ਉਹਨਾਂ ਦੇ ਪ੍ਰਸਾਰ ਲਈ ਆਪਣੇ ਯਤਨ ਕਰੀਏ। ਬਹੁਤ ਸ਼ੁਕਰੀਆ ਭਾਜੀ। ਫਾਈਨਲ, ਜਿਵੇਂ ਤੁਸੀਂ ਫਰੇਮ 'ਚ ਅਪੀਅਰ ਹੁੰਦੇ ਹੋ ਔਰ ਪੂਰੇ ਸੀਨ ਦੀ ਆਰਕ ਵਿੱਚ ਜਾ ਕੇ ਐਂਡ ਦੇ ਉੱਤੇ ਇੱਕ ਐਕਸਪ੍ਰੈਸ਼ਨ ਦਿੰਦੇ ਹੋ ਕਿ ਚੁਕਾ ਦਿੰਦੇ ਹੋ, ਹੁਣ ਵੀ ਉਹੀ ਮੂਵਮੈਂਟ ਜੇ ਤੁਹਾਡੇ ਵਾਸਤੇ ਇੱਕ ਫਾਈਨਲ ਜਿਹੜਾ ਹੈਗਾ ਬੈਂਗ ਚਾਹੀਦਾ ਵਾ ਤਾਂ ਕਿ ਸੀਨ ਅਸੀਂ ਕੱਟ ਕਰਕੇ ਫਿਰ ਅੱਗੇ ਚੱਲੀਏ। ਬਹੁਤ ਮਿਹਰਬਾਨੀ ਜੀ। ਮੈਂ ਜਫਰ ਸਾਹਿਬ, ਇੱਕ ਗੱਲ ਮੈਂ ਸੁਣੀ ਕਿਸੇ ਤੋਂ, ਪੜ੍ਹੀ ਨਹੀਂ ਕਿਤੇ। ਸਾਡੇ ਆਪਣੇ ਦੋਨਾਂ ਪੰਜਾਬਾਂ ਦਾ ਇੱਕ ਸਾਂਝਾ ਰਾਈਟਰ ਸਾਹਿਬਾਨ ਸਨ, ਉਹਨਾਂ ਦਾ ਨਾਮ ਸੀ ਗੁਰਬਖਸ਼ ਸਿੰਘ ਪ੍ਰੀਤਲੜੀ। ਗੁਰਬਖਸ਼ ਸਿੰਘ ਪ੍ਰੀਤਲੜੀ ਹੋਰਾਂ ਦਾ ਇੱਕ ਸੁਪਨਾ ਸੀਗਾ ਕਿ ਮੈਂ ਇੱਕ ਇਹੋ ਜਿਹਾ ਨਗਰ ਵਸਾਵਾਂ ਜਿੱਥੇ ਕਲਾਕਾਰ ਲੋਕ ਰਹਿਣ, ਸਿਰਫ, ਹੋਰ ਕੋਈ ਨਾ ਹੋਵੇ, ਉਸ ਜਗ੍ਹਾ 'ਤੇ ਕਲਾਕਾਰ ਰਹਿਣ। ਅਤੇ ਉਹਨੂੰ ਕਿਸੇ ਨੇ ਪੁੱਛਿਆ ਕਿ ਕਿਉਂ ਕਲਾਕਾਰੀ, ਕਿਉਂ? ਉਹ ਬੰਦਾ ਨੇ ਜ਼ਮੀਨ ਖਰੀਦੀ, ਉਹਦਾ ਨਾਮ ਪ੍ਰੀਤ ਨਗਰ ਰੱਖਿਆ। ਉਹ ਕਹਿੰਦਾ ਕਿ ਜਦੋਂ ਮੈਂ ਸਵੇਰੇ ਉੱਠਾਂ ਤਾਂ ਅਸੀਂ ਕੋਈ ਸੈਰ ਕਰਨ ਜਾਈਏ, ਨਿਕਲੀਏ ਗੱਪਸ਼ਪ ਲਾਉਣ ਲਈ, ਅਤੇ ਮੈਂ ਦੇਖਾਂ ਅੱਗੇ ਫਲਾਣਾ ਬੰਦਾ ਅਹਿਮਦ ਅਲੀ ਚਿੱਤਰਕਾਰ ਬੈਠਾ ਹੈ, ਉਹ ਮੇਰੇ ਨਾਲ ਤੁਰ ਪਏ। ਅੱਗੇ ਕੋਈ ਗਾਉਣ ਵਾਲਾ
ਗਾਇਕ ਬੈਠਾ ਹੈ ਉਹ ਮੇਰੇ ਨਾਲ ਤੁਰ ਪਏ, ਉਹ ਤੋਂ ਬਾਅਦ ਕੋਈ ਮਜੀਸ਼ੀਅਨ ਬੈਠਾ ਹੈ ਉਹ ਤੁਰ ਪਏ, ਕੋਈ ਲਿਟਰੇਚਰ ਲਿਖਣ ਵਾਲਾ ਬੈਠਾ ਹੈ ਉਹ ਤੁਰ ਪਏ। ਇਹ ਸਾਰੇ ਜਿਹੜੇ ਕਲਾਕਾਰ ਲੋਕ ਨੇ ਇਹ ਜਦੋਂ ਇਕੱਠੇ ਤੁਰਨ ਇਹ ਫਿਰ ਮਸ਼ਵਰਾ ਕਰਨ ਇਹ ਕਿ ਸਮਾਜ 'ਚ ਪ੍ਰੋਬਲਮ ਕਿਸ ਗੱਲ ਦੀ ਹੈ। ਉਹ ਕਹਿੰਦਾ ਸਮਾਜ 'ਚ ਪ੍ਰੋਬਲਮ ਇਸ ਗੱਲ ਦੀ ਹੈ ਕਿ ਬੱਚੇ ਕਿਤਾਬਾਂ ਨਹੀਂ ਪੜ੍ਹ ਰਹੇ। ਉਹ ਕਹਿੰਦੇ ਤੂੰ ਮੇਰਾ ਪੇਂਟਰ ਭਰਾ ਹੈ, ਚਿੱਤਰਕਾਰ ਹੈ, ਤੂੰ ਆਪਣੀਆਂ ਪੇਂਟਿੰਗਾਂ 'ਚ ਇਹ ਸੁਨੇਹਾ ਦੇਣਾ ਹੈ ਕਿ ਪੜ੍ਹਾਈ ਕਿਉਂ ਜ਼ਰੂਰੀ ਹੈ, ਕਿਤਾਬਾਂ ਕਿਉਂ ਪੜ੍ਹਨੀਆਂ ਜ਼ਰੂਰੀ ਨੇ, ਤੇ ਤੂੰ ਮੇਰਾ ਵੀਰ ਗਾਉਣ ਵਾਲਾ ਹੈ, ਤੇਰੀ ਗਾਇਕੀ ਦੇ ਵਿੱਚ ਉਹ ਮੈਸੇਜ ਹੋਣਾ, ਸੁਨੇਹਾ ਹੋਣਾ ਚਾਹੀਦਾ ਹੈ ਕਿ ਪੜ੍ਹਨਾ ਕਿਉਂ ਜ਼ਰੂਰੀ ਹੈ। ਤੇ ਤੂੰ ਵਜਾਉਣ ਵਾਲਾ ਹੈ, ਤੂੰ ਮਜੀਸ਼ੀਅਨ ਹੈ, ਤੇਰੇ ਮਜੀਸ਼ੀਅਨ ਦੀਆਂ ਧੁਨਾਂ ਉਹ ਹੋਣੀਆਂ ਚਾਹੀਦੀਆਂ ਕਿ ਲੋਕਾਂ ਨੂੰ ਲੱਗੇ, ਪੜ੍ਹਨ ਵਾਲਿਆਂ ਨੂੰ ਲੱਗੇ, ਸੁਣਨ ਵਾਲਿਆਂ ਨੂੰ ਲੱਗੇ ਕਿ ਪੜ੍ਹਾਈ ਤੋਂ ਬਿਨਾਂ ਦੁਨੀਆ 'ਚ ਕਿਤੇ ਗੁਜ਼ਾਰਾ ਨਹੀਂ ਹੋ ਸਕਦਾ। ਤੇ ਮੈਂ ਲਿਖਣ ਵਾਲਾ ਬੰਦਾ, ਮੈਂ ਉਹ ਲਿਖਾਂਗਾ ਕਿ ਪੜ੍ਹਾਈ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਆਏ ਹੋ, ਤੁਹਾਡਾ ਜਿਹਨੂੰ ਜੀਵਨ ਸਫਲਾ ਕਹਿੰਦੇ ਨੇ, ਉਹ ਤਾਂ ਹੀ ਹੋ ਸਕਦਾ ਹੈ ਜੇ ਤੁਸੀਂ ਕਿਤਾਬਾਂ ਪੜ੍ਹੋਗੇ। ਸੋ ਇਹ ਮਸਲਾ ਤਾਂ ਮੈਨੂੰ ਲੱਗਦਾ ਕਿ ਤੁਸੀਂ ਅੱਜ ਦੇਣਾ ਕੀ ਚਾਹੁੰਦੇ ਹੋ ਲੋਕਾਂ ਨੂੰ, ਇਹ ਉਹ ਸਿਨੇਮਾ ਉਸ ਚੀਜ਼ ਨੂੰ ਕੈਰੀ ਕਰਦਾ ਹੈ। ਜੇ ਹੁਣ ਲੱਗਦਾ ਕਿ ਆਪਾਂ ਨੂੰ ਟਿਕਟੌਕ ਨਾਲ ਸਰੀ ਜਾਂਦਾ, ਫਿਰ ਫਿਲਮਾਂ ਵਾਲੇ ਵੀ ਉਹੋ ਜਿਹੇ ਹੋ ਗਏ, ਉਹ ਕਹਿੰਦੇ ਚੱਕੋ ਚੁਟਕਲੇ ਬਣਾਓ ਫਿਲਮ। ਜਦੋਂ ਇਹ ਜਾਣਨਾ ਹੀ ਨਹੀਂ ਚਾਹੁੰਦੇ ਕਿ ਸਾਡੇ ਪੁਰਖੇ ਕੌਣ ਸੀ, ਜਦੋਂ ਇਹ ਜਾਣਨਾ ਹੀ ਨਹੀਂ ਚਾਹੁੰਦੇ ਕਿ ਸਾਡੀ ਮਾਂ ਨੇ ਸਾਡੇ ਲਈ ਕੀ ਤਰਦਤ ਕੀਤਾ, ਜਦੋਂ ਇਹ ਜਾਣਨਾ ਹੀ ਨਹੀਂ ਚਾਹੁੰਦੇ ਲੋਕ, ਆਵਾਮ, ਸਾਡੇ ਬੱਚੇ ਜਾਣਨਾ ਨਹੀਂ ਚਾਹੁੰਦੇ ਕਿ ਸਾਡਾ ਫਾਦਰ ਸਾਹਿਬ ਸਾਡੇ ਲਈ ਕਿਵੇਂ ਤਿਲ ਤਿਲ ਮਰਿਆ, ਉਹਨੇ ਸਾਨੂੰ ਇੱਥੇ ਤੱਕ ਲਿਆਉਣ ਲਈ ਕੀ ਕੁਛ ਕੀਤਾ, ਫਿਰ ਠੀਕ ਹੈ, ਫਿਰ ਉਹੀ ਗੱਲ ਹੈ ਕਿ ਤੁਹਾਡੇ ਕੋਲੋਂ ਬਾਜਰੇ ਦੀ ਰੋਟੀ, ਤੁਹਾਡੇ ਕੋਲੋਂ ਮੱਕੀ ਦੀ ਰੋਟੀ, ਤੁਹਾਡੇ ਕੋਲੋਂ ਜਿਹੜੇ ਚਨਿਆਂ ਛੋਲੇ ਦੀ ਰੋਟੀ ਸੀਗੀ, ਕਣਕ ਦੀਆਂ ਰੋਟੀਆਂ ਸਭ ਛਡਾ ਕੇ ਤੁਹਾਨੂੰ ਕਿਹਾ ਕਿ ਤੁਸੀਂ ਨੂਡਲਸ ਖਾਓ, ਤੁਹਾਨੂੰ ਕਿਹਾ ਕਿ ਤੁਸੀਂ 버ਗਰ ਖਾਓ, ਬੇਟਾ ਤੁਸੀਂ ਭਲਵਾਨੀ ਨਹੀਂ ਕਰਨੀ, ਤੁਸੀਂ ਬਸ 40 ਕੁ ਸਾਲ ਜਿਉਣਾ, ਉਹ ਸਾਨੂੰ ਵੋਟਾਂ ਪਾਉਂਦੇ ਰਹੋ ਤੇ ਜਿਉਂਦੇ ਰਹੋ ਤੁਸੀਂ। ਇਸ ਲਈ ਇਸ ਕਰਕੇ ਤੁਹਾਨੂੰ ਕਿਹਾ ਟਿਕਟੌਕ ਖੇਡੋ, ਇਸ ਕਰਕੇ ਤੁਹਾਨੂੰ ਕਿਹਾ ਕਿ ਟਿਕਟੌਕ ਖੇਡੋ। ਅਸੀਂ ਟਿਕਟੌਕ ਖੇਡਣ ਦੇ ਚੱਕਰ 'ਚ ਵੀ ਭੁੱਲ ਗਏ ਕਿ ਟਿਕਟੌਕ ਤੇ ਬਣਾਉਣਾ ਕੀ ਹੈ। ਆਹ ਦੇਖੋ ਜੀ, ਆਹ ਮੇਰੀ ਘਰ ਦੀ ਹੈ, ਆਹ ਦੇਖੋ ਅੱਜ ਕੀ ਕਰ ਰਹੀ ਨੇ, ਝਾੜੂ ਚੰਗੀ ਤਰ੍ਹਾਂ ਨਹੀਂ ਮਾਰਿਆ, ਅਸੀਂ ਹੁਣ ਉੱਥੇ ਤੱਕ ਆ ਗਏ ਹਾਂ। ਆਹ ਦੇਖੋ ਜੀ ਮੇਰਾ ਬੈਡਰੂਮ ਹੈ, ਇੱਥੇ ਮੈਂ ਸੌਣਾ, ਅਸੀਂ ਉੱਥੇ ਤੱਕ ਆ ਰਹੇ ਹਾਂ। ਬੜੀ ਸ਼ਰਮ ਦੀ ਗੱਲ ਹੈ। ਸੋ ਇਸ ਕਰਕੇ ਤੁਸੀਂ ਦੇਣਾ ਕੀ ਹੈ ਸਮਾਜ ਨੂੰ, ਸਿਨੇਮੇ ਨੂੰ ਉਹ ਦੱਸੋ ਤੇ ਸਿਨੇਮਾ ਤੁਹਾਨੂੰ ਉਹ ਦਊਗਾ। ਇਸ ਕਰਕੇ ਸਿਨੇਮਾ ਇੱਕ ਡਾਕੂਮੈਂਟ ਹੈ, ਸਿਨੇਮਾ ਇੱਕ ਵੱਡੀ ਚੀਜ਼ ਹੈ। ਸਿਨੇਮੇ ਨੂੰ ਛੋਟੀ ਚੀਜ਼ ਨਾ ਸਮਝੋ। ਜਿਹੜੀ ਗੱਲ ਪਹਿਲੇ ਪੈਨਲ ਦੇ ਵਿੱਚ ਬੜੀ ਕਮਾਲ ਦੀਆਂ ਗੱਲਾਂ ਹੋਈਆਂ, ਸਾਡੇ ਪੈਨਲਿਸਟ ਨੇ ਕਮਾਲ ਦੀਆਂ ਗੱਲਾਂ ਕੀਤੀਆਂ, ਸਾਡੇ ਬੱਚਿਆਂ ਨੂੰ ਕੌਣ ਦੱਸੂਗਾ ਕਿ ਬੁੱਲੇ ਸ਼ਾਹ ਕੌਣ ਸੀ, ਵਾਰਿਸ ਸ਼ਾਹ ਕੌਣ ਸੀ, ਬਾਬਾ ਨਾਨਕ ਕੌਣ ਸੀਗਾ? ਇਹ ਸਿਨੇਮਾ ਦੱਸ ਸਕਦਾ ਹੈ। ਇਹ ਲਿਟਰੇਚਰ ਵਿੱਚ ਸਾਡੇ ਜਿਹੜੇ ਬੰਦੇ ਲਿਖ ਕੇ ਚਲੇ ਗਏ, ਉਹ ਚੀਜ਼ਾਂ ਨੂੰ ਸਿਨੇਮਾ ਕੈਰੀ ਕਰਕੇ ਦੱਸ ਸਕਦਾ ਹੈ ਕਿ ਇਹ ਬੰਦੇ ਕੌਣ ਸੀ ਭਗਤ ਸਿੰਘ। ਮੈਂ ਇਸ ਕਰਕੇ ਪਹਿਲਾਂ ਗੱਲ ਕਹੀ ਸੀਗੀ ਕਿ ਸਿਨੇਮੇ ਨੂੰ ਸਿਰਫ ਮਨੋਰੰਜਨ ਦਾ ਸਾਧਨ ਨਾ ਸਮਝੋ। ਸਾਡਾ ਕੌਮੀ ਨਾਇਕ ਸ਼ਹੀਦ ਆਜ਼ਮ ਭਗਤ ਸਿੰਘ ਕਹਿੰਦੇ ਰੋਟੀ ਖਾਣ ਲਈ ਪੈਸੇ ਮਿਲੇ ਸੀ, ਉਹ ਕਹਿੰਦੇ ਯਾਰ ਫਿਲਮ ਦੇਖ ਕੇ ਆਉਣੀ ਹੈ, ਰੋਟੀ ਨਹੀਂ ਖਾਵਾਂਗੇ ਇੱਕ ਦਿਨ। ਸਿਨੇਮਾ ਇਹ ਸੀਗਾ। ਸਿਨੇਮਾ ਐਵੇਂ ਟਾਈਮ ਪਾਸ ਕਰਨ ਲਈ ਨਹੀਂ ਸੀ ਕਿ ਯਾਰ ਫਲਾਣੇ ਬੰਦੇ ਨੇ ਬੜੇ ਸੋਹਣੇ ਕੱਪੜੇ ਪਾਏ ਸੀ, ਫਲਾਣੀ ਹੀਰੋਇਨ ਬੜਾ ਸੋਹਣਾ ਡਾਂਸ ਕਰਦੀ ਸੀਗੀ। ਸੋ ਅਸੀਂ ਸਿਨੇਮੇ 'ਚ ਆਏ ਹਾਂ, ਸਾਨੂੰ ਇਹਨਾਂ ਗੱਲਾਂ ਦਾ ਪਤਾ ਲੱਗਿਆ ਸਿਨੇਮਾ ਸੱਚੀ ਬਹੁਤ ਵੱਡੀ ਚੀਜ਼ ਹੈ। ਅੱਜ ਇੱਥੇ ਅਸੀਂ ਬੋਲ ਰਹੇ ਹਾਂ, ਅੱਜ ਅਸੀਂ ਬਹਿ ਕੇ ਤਹਈਆ ਕਰ ਲਈਏ, ਅਸੀਂ ਇਹ ਵਿਚਾਰ ਕਰ ਲਈਏ ਕਿ ਅਸੀਂ ਫਲਾਣੀ ਚੀਜ਼ ਸਮਾਜ 'ਚ ਫਲਾਉਣੀ ਚਾਹੁੰਦੇ ਹਾਂ, ਅਸੀਂ ਫਲਾਣੇ ਬੰਦੇ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ, ਅਸੀਂ ਸਾਡਾ ਜਿਹੜਾ ਨਾਇਕ ਹੈ ਉਹ ਦੱਸਣਾ ਚਾਹੁੰਦੇ ਲੋਕਾਂ ਨੂੰ ਉਹ ਕੀ ਸੀਗਾ, ਉਹਦੀ ਵਿਚਾਰਧਾਰਾ ਕੀ ਸੀਗੀ। ਸਿਨੇਮਾ 2-4 ਮਹੀਨਿਆਂ ਦੇ ਵਿੱਚ ਨਹੀਂ, 2 ਦਿਨਾਂ ਦੇ ਵਿੱਚ ਇਹ ਗੱਲ ਪਹੁੰਚਾ ਸਕਦਾ। ਸਿਨੇਮਾ ਬਹੁਤ ਵੱਡੀ ਤਾਕਤ ਹੈ, ਇਸ ਤਾਕਤ ਨੂੰ ਸਮਝਣਾ ਚਾਹੀਦਾ। ਸੋ ਮੇਰੀ ਨੌਜਵਾਨਾਂ ਨੂੰ ਅਪੀਲ ਹੈ ਕਿ ਸਿਨੇਮਾ ਤੁਹਾਡੇ ਮੂੰਹਾਂ ਵੱਲ ਦੇਖ ਰਿਹਾ, ਖਾਸ ਕਰਕੇ ਲਹਿੰਦੇ ਪੰਜਾਬ ਵਾਲਿਓ। ਤੁਸੀਂ ਸਿਨੇਮੇ ਦਾ ਬਹੁਤ ਵੱਡਾ ਇਤਿਹਾਸ ਰਚਿਆ ਹੈ, ਤੁਸੀਂ ਇਹ ਖੋਜਣ ਦੀ ਕੋਸ਼ਿਸ਼ ਕਰੋ। ਅੱਜ ਤੋਂ ਬਾਅਦ ਜਿਹੜੀਆਂ ਮੇਰੀਆਂ ਬੱਚੀਆਂ ਇਹ ਕੋਸ਼ਿਸ਼ ਕਰਦੀਆਂ ਨੇ ਕਿ ਸਿਨੇਮੇ 'ਚ ਆਉਣਾ, ਪੁੱਤ ਇਹ ਖੋਜਣ ਦੀ ਕੋਸ਼ਿਸ਼ ਕਰਿਓ ਮੇਰੀ ਧੀਓ ਕਿ ਸਿਨੇਮੇ ਦੀ ਪਹਿਲੀ ਹੀਰੋਇਨ ਕੌਣ ਸੀਗੀ। ਇਹ ਕੋਸ਼ਿਸ਼ ਕਰਿਓ ਮੇਰੇ ਨੌਜਵਾਨੋ ਕਿ ਸਿਨੇਮੇ ਦਾ ਪਹਿਲਾ ਹੀਰੋ ਕੌਣ ਸੀਗਾ। ਟਿਕਟੌਕ ਫੇਰ ਬਣ ਜੂਗੀ। ਇਹ ਕੋਸ਼ਿਸ਼ ਕਰਿਓ ਕਿ ਕਿਹੜਾ ਬੰਦਾ ਸੀਗਾ ਜਿਹਨੇ ਪੈਸੇ ਖਰਚ ਕੇ ਉਸ ਸਮੇਂ ਦੇ ਵਿੱਚ ਇਹ ਸੋਚਿਆ ਕਿ ਸਾਡੀ ਜ਼ੁਬਾਨ ਦਾ ਆਪਣਾ ਸਿਨੇਮਾ ਹੋਣਾ ਚਾਹੀਦਾ ਹੈ। ਇੱਕ ਇਹੋ ਜਿਹੀ ਫਿਲਮ ਸੀਗੀ, ਤੁਹਾਨੂੰ ਮਿਲਣੀ ਨਹੀਂ ਕਿਤੇ, ਅਸੀਂ ਬੜੀ ਔਖੀ ਲੱਭ ਕੇ ਦਿਖਾਈ ਉਧਰ ਲੋਕਾਂ ਨੂੰ। ਉਸ ਫਿਲਮ ਦਾ ਨਾਂ ਸੀਗਾ ਚਮਨ। ਚਮਨ ਫਿਲਮ ਦਾ ਨਾਂ ਸੀਗਾ। ਉਹ ਫਿਲਮ ਇੱਕੋ ਇੱਕ ਸਾਡੇ ਕੋਲ ਫਿਲਮ ਹੈ ਜਿਹੜੀ ਫਿਲਮ 60% ਇੱਥੇ ਲਾਹੌਰ ਬਣੀ ਸੀ, ਇਸਲਾਮਾਬਾਦ 'ਚ ਬਣੀ ਸੀ। ਉਹ ਤੋਂ ਬਾਅਦ ਪਾਰਟੀਸ਼ਨ ਹੋ ਗਿਆ ਤੇ ਪਾਰਟੀਸ਼ਨ ਤੋਂ 1 ਸਾਲ ਬਾਅਦ ਇਦਾਂ ਹੀ ਪਈ ਰਹੀ, ਉਹ ਚੱਕ ਕੇ ਉਧਰ ਲੈ ਗਏ ਤੇ ਉੱਥੇ 2 ਸਾਲ ਬਾਅਦ ਫਿਰ ਉਧਰਲੇ ਪੰਜਾਬ 'ਚ ਜਾ ਕੇ ਫਿਲਮ ਬਣੀ।
ਉਹ ਸਾਡੇ ਦੋਨਾਂ ਪੰਜਾਬਾਂ ਨੂੰ ਦਿਖਾਉਣ ਵਾਲੀ ਫਿਲਮ ਹੈ ਕਿ ਅੱਧੀ ਫਿਲਮ ਇੱਧਰ ਬਣੀ ਅੱਧੀ ਉੱਧਰ ਬਣੀ। ਉਹ ਬਹੁਤ ਫਿਲਮ ਵਧੀਆ। ਅਸੀਂ ਪਿਛਲੀ ਵਾਰ ਦਿਖਾਈ ਸੀਗੀ। ਬਹੁਤ ਵਧੀਆ। ਬਹੁਤ ਮਿਹਰਬਾਨੀ, ਸ਼ੁਕਰੀਆ ਤੁਹਾਡਾ। ਇੱਥੇ ਹੀ ਇਹ ਸੈਸ਼ਨ ਨੂੰ ਕਨਕਲੂਡ ਕਰਦੇ ਹਾਂ, ਲੇਕਿਨ ਆਖਰੀ ਰਿਮਾਰਕਸ ਜਿਹੜੇ ਮੈਂ ਦੇਣਾ ਚਾਹਾਂਗਾ ਕਿ ਲਾਹੌਰ ਦੇ ਇਸ ਸਮੋਗਜ਼ਦਾ ਮਾਹੌਲ ਦੇ ਵਿੱਚ ਅਗਰ ਤੁਸੀਂ ਲਾਹੌਰ ਨੂੰ ਡਿਸਕਵਰ ਕਰਨਾ ਚਾਹੁੰਦੇ ਹੋ ਤਾਂ ਪੁਰਾਣੀਆਂ ਫਿਲਮਾਂ ਜਿਹੜੀਆਂ 70 60s ਦੀਆਂ ਬਣੀਆਂ ਵਾ। ਸਭ ਇੱਕ ਮਿੰਟ ਮੈਂ ਬਸ ਇੱਕੋ ਗੱਲ ਕਰਨੀ ਹੈ, ਆਪਾਂ ਨਿਰਾਸ਼ ਨਹੀਂ ਇਸ ਗੱਲ ਹੁਣ ਲੈਂਦੇ ਪੰਜਾਬ ਵਾਲਿਓ। ਤੁਹਾਡਾ ਸਿਨੇਮਾ ਬੇਸ਼ੱਕ ਸਰ ਨੇ ਕਿਹਾ ਕਿ ਜਨਾਬ ਨੇ ਘੱਟ ਬਣ ਰਿਹਾ ਹੈ, ਪਰ ਤੁਹਾਡੇ ਟੀਵੀ ਸੀਰੀਅਲ, ਤੁਹਾਡੇ ਜਿਹੜੇ ਟੀਵੀ ਸੀਰੀਅਲ ਨੇ, ਅੱਜ ਸਾਡੀਆਂ ਬੀਬੀਆਂ ਨੂੰ ਪੁੱਛੋ ਜਾ ਕੇ ਚੜ੍ਹਦੇ ਪੰਜਾਬ ਦੇ ਵਿੱਚ, ਉਹ ਕਹਿੰਦੇ ਤੁਸੀਂ ਆਪਣੇ ਬੰਦ ਕਰੋ, ਆਹ ਦੇਖਣੇ ਸੀਰੀਅਲ ਅਸੀਂ। ਤੇ ਤੁਸੀਂ ਉਹ ਪੁਰਾਣੀਆਂ ਫਿਲਮਾਂ ਅਗਰ ਦੇਖੋ ਤੇ ਤੁਹਾਨੂੰ ਨਜ਼ਰ ਆਏਗਾ ਕਿ ਉਸ ਦੌਰ ਦਾ ਲਾਹੌਰ 60 70s ਦਾ ਕੀ ਸੀਗਾ, ਜੰਗਲ ਕਿੰਨੇ ਸੀਗੇ, ਇੱਥੇ ਬੇਲੇ ਕਿੰਨੇ ਸੀਗੇ, ਤੇ ਹੁਣ ਜਿਹੜਾ ਹੈਗਾ ਵਾ ਸੂਰਤ-ਏ-ਹਾਲ ਇੱਕ ਕੰਕਰੀਟ ਦਾ ਜੰਗਲ ਜਿਹੜਾ ਹੈਗਾ ਵਾ ਉਹ ਖੜਾ ਹੋ ਗਿਆ। ਇੱਕ ਹੋਰ ਕੰਮ ਜਿਹੜਾ ਸਾਡੇ ਇੱਥੇ ਹਕੂਮਤ ਨੂੰ ਕਰਨਾ ਚਾਹੀਦਾ ਵਾ, ਉਹ ਸਿਨੇਮਾ ਨੂੰ ਪੁਰਾਣੀਆਂ ਫਿਲਮਾਂ ਲੱਭ ਕੇ ਰਿਸਟੋਰ ਕਰਕੇ ਤੇ ਉਹਦੀ ਪਬਲਿਕ ਸਕਰੀਨਿੰਗ ਹੋਣੀ ਚਾਹੀਦੀ ਆ, ਤਾਂ ਕਿ ਸਾਡੇ ਜਿਹੜੀ ਯੂਥ ਹੈਗੀ ਆ ਉਹ ਆਪਣੇ ਅਸਾਸੇ ਦੇ ਨਾਲ, ਆਪਣੇ ਕਲਚਰ ਨਾਲ, ਆਪਣੀ ਹਿਸਟਰੀ ਨਾਲ ਜੁੜ ਸਕੇ। ਇਸ ਸੈਸ਼ਨ ਨੂੰ ਇੱਥੇ ਖਤਮ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ। ਬਹੁਤ ਮਿਹਰਬਾਨੀ। ਬਹੁਤ ਅੱਛਾ ਜੀ, ਬਹੁਤ ਅੱਛਾ ਨਾ, ਵੈਰੀ ਗੁੱਡ। ਹੈਲੋ ਦੋਸਤੋ, ਇਹਨਾਂ ਨੇ ਕਿਹਾ ਹਕੂਮਤ ਨੂੰ ਇਹ ਚਾਹੀਦਾ ਹੈ। ਹਕੂਮਤ ਹੁਣ ਸਾਡੇ ਵਿਹੜੇ 'ਚ ਆ ਗਈ ਹੈ। ਇਸ ਵੇਲੇ ਇਸ ਸੈਸ਼ਨ ਤੋਂ ਬਾਅਦ ਸਾਡੇ ਮੁਲਕ ਦੇ ਵੱਡੇ ਪੋਲੀਟੀਸ਼ੀਅਨ ਨੇ, ਜੋ ਪਰਵੇਜ਼ ਰਸ਼ੀਦ ਸਾਹਿਬ, ਕਮਰ ਜ਼ਮਾਨ ਕਾਇਰਾ ਜੀ, एतजाज़ आसन जी, आज़म नज़ीर तारड़ जी, एक्स गवर्नर पंजाब चौधरी मोहम्मद सरवर जी, और साढ़े पंजाब असैंबली के स्पीकर मलिक अहमद खान साहब, वो भी अगले सैशन च इत्थे होणगे। सो साडी पंजाब दे नाल जुड़ी हुई सियासत, सूझवान भी ने, सारे वड्डे नां ने, सारिਆਂ ਨੂੰ ਕਹਾਂਗਾ कि इत्थे बैठ जाओ ते तस्वीर ਇੱਥੇ ਯਾਰ ਗੱਲ ਸੁਣੋ। ਇਹ ਜਿਹੜੇ ਲੋਕ ਜਿਹੜੇ ਮੋਬਾਈਲਾਂ ਵਾਲੇ ਕਿਉਂ ਇਸ ਤਰ੍ਹਾਂ ਅਚਾਨਕ ਆ ਗਏ? ਤੁਹਾਨੂੰ ਇੱਥੇ ਬੁਲਾਇਆ ਕਿਸੇ ਨੇ? ਇੰਨੀਆਂ ਕੱਚੀਆਂ ਤੁਸੀਂ ਕਰਦੇ ਹੋ। ਇਹ ਜਗ੍ਹਾ ਵੀ ਛੱਡੋ, ਇੱਥੇ ਮਹਿਮਾਨ ਬਹਿਣੇ ਨੇ। ਯਾਰ ਬਹੁਤ ਇਸ ਤਰ੍ਹਾਂ ਕੜਮਾਸ ਪੈ ਜਾਂਦਾ। ਅੱਗੇ ਨਾ ਆਓ, ਇੱਥੇ ਨਾ ਆਓ, ਸਾਈਡਾਂ ਤੋਂ ਉਤਰੋ। ਹਾਂ, ਮੁਹੱਬਤੀ ਧੱਕਾ ਕਹਿੰਦੇ ਨੇ, ਰੌਣੀ ਸਾਹਿਬ ਕਹਿੰਦੇ ਨੇ ਇਹਨੂੰ ਲਾਹੌਰੀਆਂ ਦਾ ਮੁਹੱਬਤੀ ਧੱਕਾ ਕਹਿੰਦੇ ਨੇ। ਤੇ ਹੁਣ ਇਹਦੇ ਵਿੱਚੋਂ ਬੰਦੇ ਨੇ ਧੱਕੇ ਖਾ ਕੇ ਅੱਗੇ ਆਉਣਾ ਜਿਹਨੂੰ ਅਸੀਂ ਮਹਿਮਾਨ ਬੁਲਾਵਾਂਗੇ। ਉਹ ਭਾਈ ਜਾਨ ਕਿਵੇਂ ਫਿਰ ਕੇ ਕੁੜੀ ਵਾਲੇ ਲੋਕ ਮੁੰਡੇ ਵਾਲੇ ਲੋਕ ਬਹੁਤ ਅੱਛੇ। ਮੈਂ ਡਾਕਟਰ ਸੁਰਿੰਦਰ ਗਿੱਲ ਜੀ ਹੋਰਾਂ ਨੂੰ ਕਹਾਂਗਾ ਕਿ ਇੱਕ ਤਸਵੀਰ ਖਿੱਚਣੀ ਹੈ ਸਾਂਝੀ। ਉਸ ਤੋਂ ਬਾਅਦ ਸਾਡੇ ਅਗਲਾ ਬੜੇ ਖਾਸ ਸਿੰਗਰ ਦੇ ਲਿਰਿਸਿਸਟ ਦੇ ਨਾਲ ਵੀ ਤੁਹਾਨੂੰ ਮਿਲਾ ਰਹੇ ਹਾਂ। ਹੁਣੇ ਹੀ ਉਹਨਾਂ ਦੀ ਗੱਲ ਸੁਣਨੀ ਆ। ਇਹ ਕਿਤਾਬ ਜਿਹੜੀ ਹੈ ਅਸੀਂ ਵੀ ਲਾਹੌਰ ਵੇਖਾਏ। ਮੈਂ ਬੀਆ ਜੀ ਨੂੰ ਕਹਾਂਗਾ ਕਿ ਉਹ ਤਸਵੀਰ ਖਿਚਾਉਣ ਲਈ ਨਾਲ ਆਉਣ। ਅਸ਼ੋਕ ਭੌਰਾ ਜੀ, ਯਾਰ ਲੋਕ ਰੌਣੀ ਸਾਹਿਬ ਤੁਸੀਂ ਇੱਕ ਪਾਸੇ ਕਿਤੇ ਆਰਗੇਨਾਈਜ਼ਰ ਨੇ ਆਰਟਿਸਟਾਂ ਨੂੰ ਉਹਨਾਂ ਦੀ ਜਗ੍ਹਾ ਤੇ ਵਾਪਸ ਬਿਠਾਉਣ ਪਲੀਜ਼। ਯਾਰ ਤੁਸੀਂ ਸਾਰੇ ਦੇ ਸਾਰੇ ਇੰਜ ਲੱਗਦੇ ਜਦੋਂ ਕਿਧਰੋਂ, ਪਲੀਜ਼ ਬਹਿ ਜਾਓ। ਇਹ ਮਾੜਾ ਲੱਗਦਾ ਹੈ ਸਾਨੂੰ, ਆਪਣੋਂ ਕੋਈ ਦੱਸ ਹੀ ਸਕੀਏ ਕਿ ਅਸੀਂ ਬਹੁਤ ਸਿਆਣੇ ਆ, ਚੰਗੇ ਆ, ਅਸੀਂ ਕੋਈ ਜਰ ਲੈਂਦੇ ਹਾਂ, ਬਹਿ ਲੈਂਦੇ ਹਾਂ ਸਹਿ ਕੇ। ਨਹੀਂ ਯਾਰ ਦੇਖੋ, ਉਹਨਾਂ ਨੇ ਰਿਕਵੈਸਟ ਵੀ ਕੀਤੀ ਆ ਕਿ ਪ੍ਰਾਈਵੇਸੀ ਉਹਨਾਂ ਦਾ ਖਿਆਲ ਰੱਖੋ, ਉਹਨਾਂ ਦੀ ਮੂਵਮੈਂਟ ਦਾ ਖਿਆਲ ਰੱਖੋ। ਹਰ ਬੰਦਾ ਮੋਬਾਈਲ ਲੈ ਕੇ ਜਿਹੜਾ ਹੈਗਾ ਵਾ ਉਹ ਨਾ ਆ ਜਾਵੇ। ਉਹ ਇੱਥੇ ਹੀ ਨੇ, ਸਕੂਨ ਨਾਲ ਬਿਠਾਣਗੇ। ਸਾਡੇ ਬਹੁਤ ਮੌਜ਼ਜ਼ ਪੋਲੀਟੀਸ਼ੀਅਨਸ ਆਏ ਹੋਏ ਨੇ ਔਰ ਅੱਛੀ ਗੁਫ਼ਤਗੂ ਹੋਣ ਵਾਲੀ ਹੈ। ਮੋਬਾਈਲ ਵਾਲੇ ਜਿਹੜੇ ਹੈਗੇ ਜਗ੍ਹਾ ਦੇ ਦੇਣ ਉਹਨਾਂ ਨੂੰ, ਮਿਹਰਬਾਨੀ ਤੁਹਾਡੀ। ਯਾਰ ਇਹ ਇੰਤਜ਼ਾਮੀਆ ਵਾਲੇ ਆਰਗੇਨਾਈਜ਼ਰ ਬੰਦੇ ਮੁੰਡੇ ਕੁੜੀਆਂ ਕਿੱਥੇ ਨੇ? ਉਹ ਇਹਨਾਂ ਨੂੰ ਲੈ ਕੇ ਜਾਣ ਸਾਈਡ ਤੇ ਪਲੀਜ਼ ਸਾਰੇ। ਅੱਛਾ ਸੁਣਦੇ ਹੋ ਕਿ ਨਹੀਂ? ਪਲੀਜ਼ ਮੇਰਾ ਖਿਆਲ ਹੈ ਕਿ ਇੱਥੇ ਥੋੜਾ ਸਿਕਿਉਰਿਟੀ ਦਾ ਕਰਨਾ ਚਾਹੀਦਾ। ਇੱਥੇ ਕੋਈ 4 ਜੀ ਖੜੇ ਹੋਣ ਤਾਂ ਜੇ ਸਾਨੂੰ ਸਾਰੇ ਮਹਿਮਾਨਾਂ ਨੂੰ ਉਹ ਦਿੱਕਤ ਨਾ ਹੋਵੇ ਕਿਸੇ ਤਰ੍ਹਾਂ ਦੀ। ਇਹ ਬਹੁਤ ਹੀ ਅਜੀਬ ਗੱਲ ਹੈ ਕਿ
ਕੋਈ ਸੈਸ਼ਨ ਮੁੱਕਦਾ ਤੇ ਸਾਨੂੰ ਸਿੱਧੇ ਕਰਨ ਦੇ ਵਿੱਚ ਬਿਠਾਉਣ ਦੇ ਵਿੱਚ ਕਿੰਨੀ ਦੇਰ ਲੱਗ ਜਾਂਦੀ ਹੈ। ਔਰ ਜੀ ਐਡਾ ਅੱਛਾ ਭਾਈਜਾਨ ਇਹ ਮੋਬਾਈਲ ਲਿਓ, ਉਹ ਮੋਬਾਈਲ ਲਿਓ, ਇੱਧਰ ਸਾਈਡ ਤੇ ਹੋ ਜਾਓ, ਇੱਥੇ ਜਗ੍ਹਾ ਛੱਡ ਦਿਓ, ਇਹ ਸਾਰੇ ਚਲੇ ਜਾਓ। ਆਓ ਪੌਰਾ ਸਾਹਿਬ, ਅਹਿਮਦ ਰਜ਼ਾ ਤੁਸੀਂ ਵੀ ਜ਼ਰਾ ਸਟੇਜ ਤੇ ਆਓ। ਅਹਿਮਦ ਰਜ਼ਾ ਆ ਜਾਓ। ਇਹ ਸਾਰੇ ਦੋਸਤ ਸਾਰੇ ਕੁਝ ਐਸਾ ਹੈ ਜਿਹੜਾ ਇਹਨਾਂ ਨੂੰ ਲੈ ਜਾ ਪਰੇ। ਹਾਂ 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 ਮਲਕੀਤ ਹੈ, ਮਲਕੀਤ ਰੌਣੀ ਜੀ ਤੁਸੀਂ ਵੀ ਤਸਵੀਰ 'ਚ ਸ਼ਾਮਲ ਹੋ ਜਾਓ ਪਲੀਜ਼। ਤੁਹਾਨੂੰ ਇਹ ਕਿਤਾਬ ਹੈ ਅਸੀਂ ਵੀ ਲਾਹੌਰ ਵੇਖ ਆਏ, ਪਿਛਲੀ ਕਾਨਫਰੰਸ ਦੀ ਸਾਰੀ ਰੂਦਾਤ, ਜਿਹੜੇ 1958 ਤੋਂ ਲੈ ਕੇ 2024 ਤੱਕ ਜਿਹੜੀਆਂ ਵੱਡੀਆਂ ਅਹਿਮ ਪਰਸਨੈਲਿਟੀਆਂ ਚੜ੍ਹਦੇ ਪੰਜਾਬ 'ਚੋਂ ਲਾਹੌਰ ਵੇਖਣ ਆਈਆਂ, ਉਹਨਾਂ ਦੇ ਆਰਟੀਕਲ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੀਆਂ ਰਿਪੋਰਟਸ ਇਸ ਕਿਤਾਬ ਦੇ ਵਿੱਚ ਸ਼ਾਮਲ ਨੇ। ਇਹ ਕਿਤਾਬ ਜਿਹੜੀ ਨਾ ਉਹ ਪੰਮੀ ਸਾਹਿਬ ਨੇ, ਇਹਨਾਂ ਨੇ ਪਟਿਆਲੇ ਤੋਂ, ਤੇ ਦਿਲਜੀਤ ਸਿੰਘ ਇਹਨਾਂ ਨੇ ਇਹ ਕਿਤਾਬ ਜੋੜੀ ਹੈ। ਤੇ ਅਸੀਂ ਇਹ ਕਿਤਾਬ ਦੀ ਇੱਕ ਤਸਵੀਰ ਮੁੱਖ ਵਿਖਾਲੀ ਕਹਿ ਲਓ। ਥੈਂਕ ਯੂ ਸਾਹਿਬ, ਸਭ ਮਹਿਮਾਨਾਂ ਦਾ ਸ਼ੁਕਰੀਆ। ਦੋਸਤੋ ਹਾਂ ਮੈਂ ਕਰਦਾ ਹਾਂ, ਲਓ ਤੁਹਾਨੂੰ ਇੱਕ ਬੜੀ ਖਾਸ ਜੀ ਨਾਲ ਮਿਲਾਵਾਂ। और मेरे कागज ही गवा देना चौधरी। एक एक गीतकार ਨੂੰ ਤੁਹਾਡੇ ਰੂਬਰੂ ਕਰਨ ਲੱਗਾ, ਜਿੱਦਾਂ ਦਾ ਗੀਤ ਹੈ ਪਰਾਂ ਹੋ ਜਾ ਗੋਰੀਏ ਸਾਡੀ ਲੈਣ ਗੱਡੀ ਆਈ। ਉਹ ਕੀ ਹਾਂ, ਬਲ ਸਿੰਘ ਸਿੱਧੂ ਜੀ ਸਾਡੇ ਉਚੇਚੇ ਪ੍ਰਾਹੁਣੇ ਨੇ, ਯੂਕੇ ਤੋਂ ਆਏ ਨੇ। ਉਹਨਾਂ ਨੂੰ ਕਹਾਂਗਾ ਕਿ ਉਹ ਜ਼ਰਾ ਸਟੇਜ ਤੇ ਤਸ਼ਰੀਫ ਲਿਆਉਣ। ਬਾਲ ਸਿੰਘ ਸਿੱਧੂ, ਇਹਨਾਂ ਨੇ ਗੀਤ ਲਿਖਿਆ ਪਰਾਂ ਹੋ ਜਾ ਗੋਰੀਏ ਸਾਡੀ ਲੈਣ ਗੱਡੀ ਆਈ ਹੈ। ਨਹੀਂ, ਰੇਲ ਗੱਡੀ ਆਈ ਹੈ। ਅਫਸਲ ਰਾਤੀ ਇਹਨਾਂ ਨੂੰ ਮੈਂ ਇਹਨਾਂ ਦੇ ਨਾਲ ਬਹਿਣ ਦਾ ਮੌਕਾ ਮਿਲਿਆ ਤੇ ਰੇਲ ਗੱਡੀ ਦੀ ਗੱਲ ਥੋੜੀ ਹੋਈ ਸੀ, ਅੱਜ ਜਰਾ ਖੁੱਲ ਕੇ ਦੱਸ ਦਿੰਨੇ ਆ। ਤੁਸੀਂ ਸਾਰਿਆਂ ਨੇ ਸੁਣਿਆ ਪਰੇ ਹੋ ਜਾ ਸੋਹਣੀਏ ਸਾਡੀ ਰੇਲ ਗੱਡੀ ਆਈ? ਕਿੰਨਿਆਂ ਨੇ ਸੁਣਿਆ? ਸਾਰਿਆਂ ਨੇ ਸੁਣਿਆ। ਹਾਂ ਜ਼ਰੂਰ ਸੁਣਿਆ ਹੋਏਗਾ। ਐਨੀਵੇ ਬਹੁਤ ਖੁਸ਼ੀ ਹੋਈ ਆ। ਮੈਂ ਤੇ ਇੱਕ ਬਹੁਤ ਛੋਟਾ ਜਿਹਾ ਤੁੱਕਬਾਜੀ ਵਾਲਾ ਬੰਦਾ ਆ ਤੇ ਛੋਟੇ ਮੋਟੇ ਗੀਤ ਲਿਖਣ ਵਾਲਾ ਬੰਦਾ, ਪਰ ਕੱਲ ਦੀ ਇੱਥੇ ਬਹੁਤ ਵੱਡੇ ਵੱਡੇ ਵਿਦਵਾਨ, ਬਹੁਤ ਵਧੀਆ ਇੰਟੈਲੈਕਚੁਅਲ ਡਿਗਨਿਟੀਜ਼ ਆਈਆਂ ਹੋਈਆਂ, ਜਿਨ੍ਹਾਂ ਨੇ ਸਾਨੂੰ ਬਹੁਤ ਕੁਛ ਦੱਸਿਆ, ਬਹੁਤ ਕੁਛ ਸਿਖਾਇਆ। ਪਰ ਮੈਂ ਪਹਿਲੀ ਵਾਰੀ ਲਾਹੌਰ ਆਇਆ ਤੇ ਇਹਨਾਂ ਦੇ ਨਾਲ ਮੈਂ ਰਾਤੀ ਵੀ ਗੱਲ ਕਰਦਾ ਸੀ। ਮੇਰਾ ਲਾਹੌਰ ਆਉਣ ਦਾ ਸਫ਼ਰ ਕੱਲ ਸਵੇਰੇ ਪੂਰਾ ਹੋ ਗਿਆ। ਮੈਂ ਉਹ 2 ਮਿੰਟ ਦੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨੀ ਆ। ਹੋਇਆ ਇਸ ਤਰ੍ਹਾਂ, ਜਰਾ ਸੁਣ ਕੇ, ਬਹੁਤ ਵਧੀਆ ਛੋਟੀ ਜਿਹੀ ਸਟੋਰੀ ਆ ਤੇ 2-4 ਲਾਈਨਾਂ ਮੈਂ ਉਹਦੀਆਂ ਦੱਸੂਗਾ ਤੁਹਾਨੂੰ। ਹੋਇਆ ਇਸ ਤਰ੍ਹਾਂ ਕਿ ਬ੍ਰੇਕਫਾਸਟ ਕਰਦੇ ਸੀ ਹੋਟਲ ਦੇ ਵਿੱਚ ਤੇ ਮੇਰੀ ਵਾਈਫ ਤੇ 4 ਲੇਡੀਜ਼ ਬੈਠੀਆਂ ਗੱਲ ਕਰ ਰਹੀਆਂ ਸੀ ਕਿ ਲਾਹੌਰ ਦੇ ਸੂਟ ਬਹੁਤ ਸੋਹਣੇ ਆ ਤੇ ਉੱਥੇ ਸ਼ਾਪਿੰਗ ਕਰਨ ਜਾਣਾ। ਜਦੋਂ ਮੈਂ ਇਹ ਸੁਣਿਆ ਮੈਂ ਕਿਹਾ ਜੇ ਇਹ ਸ਼ਾਪਿੰਗ ਕਰਨ ਚੱਲ ਗਈਆਂ ਤੇ ਅਸੀਂ ਕੀ ਕਰਾਂਗੇ? ਫਿਰ ਮੈਨੂੰ ਖਿਆਲ ਆਇਆ ਕਿ ਮੈਂ ਇੱਕ ਨਵੀਂ ਚੀਜ਼ ਲਿਖੀ, ਉਹ ਸ਼ੇਅਰ ਕਰਨਾ। ਉਹਦਾ ਨਾਂ ਆ ਹੱਟੀ। ਹੱਟੀ। ਸੋ ਉਹ ਚੀਜ਼ ਖਿਆਲ ਇੱਥੋਂ ਹੀ ਆਇਆ ਕਿ ਲਾਹੌਰ ਵਿੱਚ ਸੂਟ ਬਹੁਤ ਸੋਹਣੇ ਆ ਤੇ ਸ਼ਾਪਿੰਗ ਕਰਨੀ ਆ। ਤੇ ਜਿਹੜੀ ਮੈਂ ਹੱਟੀ ਲਿਖੀ ਉਹ ਇਹ ਆ, ਅੱਜ ਮੈਂ ਲਫ਼ਜ਼ ਖਰੀਦਣ ਜਾਣਾ। ਮੈਂ ਉਹ ਹੱਟੀ ਲੱਭਣੀ ਆ ਜਿੱਥੇ ਇੰਨੇ ਵਧੀਆ ਸੋਹਣੇ ਅੱਖਰ ਤੁਸੀਂ ਲਾਹੌਰ ਦੇ ਵਿਨਾਸ ਜਿਹੜੇ ਰਹਿੰਦੇ ਆ ਵਰਤਦੇ ਆ ਤੇ ਕਿੱਦਾਂ ਉਹਨਾਂ ਅੱਖਰਾਂ ਨੂੰ ਸੋਹਣੇ ਸੋਹਣੇ ਤਰੀਕੇ ਨਾਲ ਪਰੋਨੇ ਆ। ਮੈਂ ਉਹ ਹੱਟੀ ਲੱਭਣੀ ਸੀ। ਜਿੰਨਾ ਚਿਰ ਇਹ ਸੂਟ ਬਾਈ ਕਰੂੰਗੀਆਂ, ਮੈਂ ਕਿਹਾ ਅੱਜ ਮੈਂ ਲਫ਼ਜ਼ ਖਰੀਦਣ ਜਾਣਾ। ਫਿਰ ਕਿਸੇ ਦੀ ਸਿਫਤਿਆ ਕਰਨੀ, ਲਿਖਣਾ ਨਵਾਂ ਕੋਈ ਗਾਣਾ, ਅੱਜ ਮੈਂ ਲਫ਼ਜ਼ ਖਰੀਦਣ ਜਾਣਾ। ਰੱਬ ਨੇ ਇਹ ਕੀ ਚੀਜ਼ ਬਣਾਈ ਆ? ਰੱਬ ਨੇ ਇਹ ਕੀ ਚੀਜ਼ ਬਣਾਈ ਆ? ਉਹ ਹੱਟੀ ਵੀ ਕਿਤੇ ਤਪਾਈ ਆ ਜਿੱਥੇ ਵਿਕਰੀ ਹੋਵੇ ਅੱਖਰਾਂ ਦੀ, ਨਾਲ ਸਿਹਾਰੀ ਬਿਹਾਰੀ ਲਾਈ ਆ। ਰੱਬ ਨੇ ਇਹ ਕੀ ਚੀਜ਼ ਬਣਾਈ ਆ? ਉਹ ਹੱਟੀ
ਮਿੱਟੀ ਵੀ ਕਿਤੇ ਤਪਾਈ ਆ, ਜਿੱਥੇ ਵਿਕਰੀ ਹੋਵੇ ਅੱਖਰਾਂ ਦੀ, ਨਾਲ ਸਿਹਾਰੀ ਬਿਹਾਰੀ ਲਾਈ ਆ। ਫੇਰ ਟੋ ਟੋ ਕੇ ਅੱਖਰ ਫੋਲਾਂਗੇ, ਟੋ ਟੋ ਕੇ ਅੱਖਰ ਫੋਲਾਂਗੇ, ਫਿਰ ਝੋਲੇ ਭਰ ਭਰ ਤੋਲਾਂਗੇ। ਟੋ ਟੋ ਕੇ ਅੱਖਰ ਫੋਲਾਂਗੇ ਤੇ ਝੋਲੇ ਭਰ ਭਰ ਤੋਲਾਂਗੇ। ਜੇ ਹੋ ਸਕਿਆ ਤੇ ਬੋਲਾਂਗੇ ਤੇ ਦਿਲ ਦਾ ਭੇਦ ਵੀ ਖੋਲਾਂਗੇ। ਤੇ ਥੋੜੇ ਜਿਹੇ ਅੱਖਰ ਜਿਹੜੇ ਮੈਂ ਕਦੇ ਸੁਣੇ ਨਹੀਂ, ਕੱਲ ਅਫਸਰ ਨੇ ਇੱਕ ਅੱਖਰ ਮੈਂ ਇਹਦੇ ਤੋਂ ਵੀ ਖਰੀਦ ਲਿਆ, ਉਹ ਮੈਂ ਆਪਣੀ ਝੋਲੀ 'ਚ ਪਾ ਲਿਆ। ਇਹਨੇ ਘਰ ਦੇ ਹੱਥਾਂ ਦੇ ਰੱਟਣ ਦੀ ਗੱਲ ਕੀਤੀ ਸੀ। ਰੱਟਣ ਅੱਖਰ ਮੈਂ ਪਹਿਲੀ ਵਾਰੀ ਸੁਣਿਆ ਹੋਣਾ, ਮੈਂ ਛੋਟਾ ਹੁੰਦਾ ਇੰਗਲੈਂਡ ਵਿੱਚ ਰਹਿਣਾ। ਸੋ ਇਦਾਂ ਦੇ ਅੱਖਰਾਂ ਦੇ ਝੋਲੇ ਭਰ ਕੇ ਲਿਜਾਣੇ ਆ ਲਾਹੌਰ ਤੋਂ। ਸੋ ਅੱਖਰ, ਕਈ ਅੱਖਰ ਇੰਨੇ ਸੀਤਲ ਆ, ਉਹ ਤਨ ਮਨ ਸੀਤਲ ਕਰ ਦਿੰਦੇ। ਇਹ ਗੁਰਬਾਣੀ ਤੋਂ ਕਈ ਅੱਖਰ ਇੰਨੇ ਸੀਤਲ ਆ, ਉਹ ਤਨ ਮਨ ਸੀਤਲ ਕਰ ਦਿੰਦੇ। ਮੇਰਾ ਹੀ ਮੇਰਾ ਕਰ ਦਿੰਦੇ, ਘਰ ਖੁਸ਼ੀਆਂ ਦੇ ਨਾਲ ਭਰ ਦਿੰਦੇ। ਕਈ ਅੱਖਰ ਇੰਨੇ ਸਾਦੇ ਆ, ਇਹ ਸਾਡੇ ਵਰਗੇ ਲੋਕਾਂ ਲਈ, ਜਿਹੜਾ ਰੇਲ ਗੱਡੀ ਲਿਖਣੀ, ਉਹ ਸਾਦੇ ਸਾਦੇ ਅੱਖਰ ਜਿਹੜੇ ਨਿੱਕੇ ਨਿੱਕੇ ਹੁੰਦੇ। ਕਈ ਅੱਖਰ ਇੰਨੇ ਸਾਦੇ ਆ, ਉਹ ਰਲ ਮਿਲ ਰੌਣਕ ਲਾ ਦਿੰਦੇ। ਜੇ ਇਕੱਠੇ ਹੋ ਕੇ ਰਲ ਜਾਣ ਤਾਂ ਰੇਲ ਗੱਡੀ ਵੀ ਚਲਾ ਦਿੰਦੇ। ਪਰ ਇਹੋ ਜਿਹਾ ਸੋਹਣੀ ਹੈ ਸਾਡੀ ਰੇਲ ਗੱਡੀ ਆਈ, ਬੜੇ ਸਿੱਧੇ ਸਾਦੇ ਅੱਖਰ ਆ, ਪਰ ਉਹ ਇਦਾਂ ਦੇ ਗੀਤ ਜਿਹੜੇ ਆ ਉਹ ਬਾਹਰਲੇ ਮੁਲਕਾਂ ਵਿੱਚ ਪੰਜਾਬੀ ਨੂੰ ਕਾਇਮ ਰੱਖ ਰਹੇ ਆ। ਬੱਚੇ ਉਹਨਾਂ ਨੂੰ ਸੁਣ ਰਹੇ ਆ ਤੇ ਸਾਡੀ ਪੰਜਾਬੀ ਉੱਥੇ ਕਾਮਯਾਬ ਆ, ਜਿੱਦਾਂ ਕੱਲ੍ਹ ਗੱਲ ਹੋਈ ਸੀ। ਕਈ ਅੱਖਰ ਇੰਨੇ ਸਿਆਸੀ ਆ, ਕਈ ਅੱਖਰ ਇੰਨੇ ਸਿਆਸੀ ਆ, ਉਹ ਦੋ ਦੋ ਮਾਇਨੇ ਰੱਖਦੇ ਆ। ਉਹ ਇੱਕ ਪਾਸੇ ਨੂੰ ਦੇਖਦੇ ਆ ਤੇ ਇੱਕ ਪਾਸੇ ਨੂੰ ਤੱਕਦੇ ਆ। ਕਈ ਅੱਖਰ ਇੰਨੇ ਡੂੰਘੇ ਆ, ਉਹ ਦਿਲ ਦੀ ਤਹਿ ਵਿੱਚ ਵਸ ਜਾਂਦੇ, ਉਹ ਯਾਦਾਂ ਦੇ ਵਿੱਚ ਘਸ ਜਾਂਦੇ ਤੇ ਨੀਂਦਾਂ ਦੇ ਵਿੱਚ ਅੜ ਜਾਂਦੇ। ਸੋ ਮੈਂ ਇਹ ਸ਼ੇਅਰ ਕਰਨਾ ਸੀ ਕਿ ਮੈਂ ਇੱਥੋਂ ਆ ਜਿਹੜੇ ਅੱਖਰ ਸਾਰੇ ਇੱਥੇ ਸੁਣੇ ਆ, ਇਹਨਾਂ ਦੇ ਝੋਲੇ ਭਰ ਕੇ ਲੈ ਕੇ ਜਾਣੇ ਆ ਤੇ ਫਿਰ ਨਵੀਆਂ ਰੇਲ ਗੱਡੀਆਂ ਲਿਖਣੀਆਂ। ਥੈਂਕ ਯੂ ਵੈਰੀ ਮਚ। ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰਾਨਾ, ਬਹੁਤ ਮੁਹੱਬਤ ਬਲ ਜੀ। ਬੜਾ ਵਧੀਆ ਲੱਗਾ ਤੁਹਾਡੇ ਨਾਲ। ਅਸੀਂ ਤੇ ਨਿੱਕੇ ਹੁੰਦੇ ਆ ਸੁਣਿਆ ਸੀ ਇਹ ਗੀਤ, ਬਲਕਿ ਨੱਚਿਆ ਨੁੱਚਿਆ ਵੀ ਬਥੇਰਾ। ਕਈ ਵਾਰੀ ਰੇਲ ਗੱਡੀ ਵੀ ਬਣਾਈ ਅਸੀਂ, ਮਤਲਬ ਸਾਰਿਆਂ ਮਿੱਤਰਾਂ ਨੇ, ਤੇ ਫਿਰ ਵੀ ਮਤਲਬ ਪਰਾਂ ਨਹੀਂ ਹੋਇਆ ਕੋਈ। ਮੇਰਾ ਮਨ ਹੈ ਐਵੇਂ, ਮੇਰੇ ਆਪਣੇ ਅੰਦਰ ਇੱਕ ਤਲਬ ਜੀ ਜਾਗ ਪਈ ਹੈ। ਸੁਰ ਦੀ ਗੱਲ ਹੋਈ ਹੈ ਤੇ ਬੜੇ ਹੀ ਇੱਕ ਦਰਵੇਸ਼ ਮਨ, ਬੜੇ ਰਸੀਲੇ, ਬੜੇ ਸੁਰੀਲੇ, ਬੜੇ ਨਿੱਘੇ ਸੁਭਾਅ ਦੇ, ਸਾਡੇ ਉੱਚ ਪੱਧਰ ਦੇ ਗਾਇਕ, ਜਿਨ੍ਹਾਂ ਪੂਰੀ ਜਗਤ 'ਚ ਆਪਣੀ ਗਾਇਕੀ ਔਰ ਆਪਣੀ ਲਿਖਤ ਦੇ ਨਾਲ ਨਾਂ ਕਮਾਇਆ, ਉਹ ਅਲਬੇਲਾ, ਉਹ ਸੁਰੰਗਲਾ ਰਾਂਝਾ ਸਾਡੇ ਲਾਹੌਰ, ਸਾਡੇ ਵਿਹੜੇ ਆਇਆ। ਵੀਰ ਸਿੰਘ ਮੇਰੇ ਸਾਹਮਣੇ ਆ। ਮੇਰਾ ਜੀ ਕਰਦਾ ਕਿ ਇੱਕ ਗੀਤ ਦਾ ਸ਼ਗਨ ਹੋਰ ਪਾਓ ਸਾਨੂੰ ਆ ਕੇ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਮਾਣਯੋਗ ਸੁਰੰਗਲੇ, ਸੁੱਚੇ ਉੱਚੇ ਗਾਇਕ ਵੀਰ ਸਿੰਘ, ਉਹਨਾਂ ਕੋਲੋਂ ਅਸੀਂ ਕੁਝ ਸੁਣਨੇ ਆ। ਮੈਂ ਪਹਿਲਾਂ ਤਾਂ ਸ਼ੁਕਰਗੁਜ਼ਾਰ ਹਾਂ। ਮੈਨੂੰ ਇੱਥੇ ਜਦੋਂ ਪੁੱਛਦੇ ਨੇ ਨਾ ਇੰਟਰਵਿਊ ਕਰਨ ਲੱਗਿਆ ਤੁਸੀਂ ਕਿੱਦਾਂ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ, ਤਾਂ ਮੈਂ ਕਹਿੰਦਾ ਕਿ ਜਿਵੇਂ ਕੋਈ ਬੰਦਾ ਬਹੁਤ ਦੇਰ ਬਾਅਦ ਆਪਣੇ ਘਰ ਮੁੜਦਾ ਹੈ ਤੇ ਸਾਰਾ ਪਰਿਵਾਰ ਉਹਨੂੰ ਗਲ ਲਾਉਂਦਾ ਹੈ, ਚੁੰਮਦਾ, ਚੱਟਦਾ ਹੈ, ਮੈਂ ਉੱਦਾਂ ਮਹਿਸੂਸ ਕਰ ਰਿਹਾ। ਮੈਂ ਇੱਕ ਨਹੀਂ ਤੁਹਾਨੂੰ ਦੋ ਗੀਤ ਸੁਣਾ ਕੇ ਜਾਊਂਗਾ। ਇੱਕ ਉਹ ਜਿਹੜਾ ਜਿਸ ਗੀਤ ਨੂੰ ਇੱਧਰ ਵੀ ਬਹੁਤ ਪਿਆਰ ਮਿਲਿਆ, ਔਰ ਇੱਕ ਮੈਂ ਆਪਣੇ ਮਨ ਦੇ ਨਾਲ ਸੁਣਾ ਕੇ ਜਾਊਂਗਾ। ਸੁਣਾਉਣੇ ਤਾਂ ਦੋਵੇਂ ਦਿਲ ਨਾਲ ਹੈ, ਪਰ ਇੱਕ ਆਪਣੀ ਮਰਜ਼ੀ ਨਾਲ, ਔਰ ਇੱਕ ਦੀ ਫਰਮਾਇਸ਼ ਮੈਨੂੰ ਸਾਰਿਆਂ ਨੇ ਕੀਤੀ ਸੀ, ਇੱਕ ਉਸ ਕਰਕੇ। ਨਾ ਤਿਊੜੀ ਬਣ ਜਾਈ ਫਿਕਰਾਂ ਦੀ, ਨਾ ਤਿਊੜੀ ਬਣ ਜਾਈ ਫਿਕਰਾਂ ਦੀ, ਮੁਸਕਾਨ ਬਣਿਆ ਰਹਿ। ਇਹੋ ਸਿਆਣਪ ਹੈ ਦਿਲਾ, ਨਾਦਾਨ ਬਣਿਆ ਰਹਿ। ਇਹੋ ਸਿਆਣਪ ਹੈ ਦਿਲਾ, ਨਾਦਾਨ ਬਣਿਆ ਰਹਿ। ਸੁਪਨਿਆਂ ਵਰਗੀ ਦੁਨੀਆ, ਸੁਪਨਾ ਹੀ ਚੰਨਾ,
ਏ ਸੁਪਨਿਆਂ ਵਰਗੀ ਦੁਨੀਆ ਸੁਪਨਾ ਹੀ ਚੰਨਾ ਬੈਂਦਾ ਨਾ ਜਾ ਲਾ ਕੇ ਇੱਥੇ ਜੀ ਚੰਨਾ ਮਾਲਕ ਬਣਨ ਦੀ ਸੋਚੀ ਨਾ ਮਹਿਮਾਨ ਬਣਿਆ ਰਹਿ ਇਹੋ ਸਿਆਣਪ ਹੈ ਦਿਲਾ ਨਾਦਾਨ ਬਣਿਆ ਰਹਿ ਇਹੋ ਸਿਆਣਪ ਹੈ ਦਿਲਾ ਨਾਦਾਨ ਬਣਿਆ ਰਹਿ। ਸ਼ੁਕਰੀਆ। ਦੂਜਾ ਗੀਤ ਅੱਛਾ ਦੋਵਾਂ ਚ ਹੀ ਲੈ ਲੈਣਾ ਜੀ। ਇਹ ਠੀਕ ਹੈ। ਅੱਛਾ ਜੀ ਠੀਕ ਹੈ। ਇਹਨੂੰ ਤੁਸੀਂ ਚਾਹੇ ਮੁਹੱਬਤ ਤੇ ਲੈ ਲਿਓ ਚਾਹੇ ਲਹਿੰਦੇ ਤੇ ਚੜ੍ਹਦੇ ਤੇ ਲੈ ਲਿਓ ਦੋਵੇਂ ਪਾਸੇ ਗੀਤ ਮੁਕੰਮਲ ਢੁਕਦਾ। ਕੀ ਹੋਇਆ ਜੇ ਅੱਡ ਪੱਡ ਸਾਡੇ ਰਾਹ ਹੋ ਗਏ ਕੀ ਹੋਇਆ ਜੇ ਅੱਡ ਪੱਡ ਸਾਡੇ ਰਾਹ ਹੋ ਗਏ ਬੱਚਿਆਂ ਜੈ ਪਾਲੇ ਸੁਪਨੇ ਸਭ ਤਬਾਹ ਹੋ ਗਏ ਲਿਖੀਆਂ ਨਾ ਤੂੰ ਨਾ ਮੈਂ ਲਿਖੀਆਂ ਭਾਗ ਦੀਆਂ ਅਣਚਾਹੇ ਫਾਸਲੇ ਖਾਮਖਾ ਹੋ ਗਏ ਤੇ ਰੂਹਾਂ ਦੂਰ ਨਹੀਂ ਹੁੰਦੀਆਂ ਪਿੰਡੇ ਲੱਖ ਹੋਵਣ ਰੱਬ ਰੱਖੂਗਾ ਡਰਨਾ ਆਪਾਂ ਨਹੀਂ ਰੁਲਦੇ ਤੇ ਕਿੱਦਾਂ ਕੋਈ ਪਾਬੰਦੀਆਂ ਲਾ ਲਊ ਪ੍ਰੀਤਾਂ ਤੇ ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ ਕਿੱਦਾਂ ਕੋਈ ਪਾਬੰਦੀਆਂ ਲਾ ਲਊ ਪ੍ਰੀਤਾਂ ਤੇ ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ ਆਰੀਆਂ ਦੇ ਨਾਲ ਅੰਬਰ ਵੱਡਿਆ ਜਾਂਦਾ ਨਹੀਂ ਪਾਣੀ ਚੋਂ ਘੁਲਿਆ ਪਾਣੀ ਕੱਢਿਆ ਜਾਂਦਾ ਨਹੀਂ ਜੀਵਨ ਦੇ ਇਸ ਕੱਚੇ ਕੂਲੇ ਧਾਗੇ ਨੂੰ ਜੇ ਪਿਆਰ ਦੇ ਗੁੰਝਲ ਪੈ ਜਾਣ ਸੌਖੇ ਨਹੀਂ ਖੁੱਲਦੇ ਤੇ ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ ਤੇ ਦੁੱਖ ਸੁੱਖ ਉਹਦੇ ਹੱਥ ਨੇ ਦੇਵੇ ਜੋ ਚਾਵੇ ਪਾਈ ਚੱਲ ਤੂੰ ਪਾਣੀ ਆਸ ਦਾ ਫਲ ਮਾਲਕ ਲਾਵੇ ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਟੈਂਦਾ ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ ਜਿੱਥੇ ਮੌਲਾ ਰੱਖਦਾ ਏ ਰਹਿਣਾ ਪੈਂਦਾ ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਬਹੁਤ ਸ਼ੁਕਰੀਆ। ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ ਕਿ ਅਫਜ਼ਲ ਸਾਹਿਬ ਨੂੰ ਮਿਲਣ ਵਾਸਤੇ ਤਕਰੀਬਨ ਸ਼ਾਇਦ 4 ਸਾਲ ਲੱਗ ਗਏ। ਸਾਡੀ ਗੱਲ ਹੁੰਦਿਆਂ ਮੁਲਾਕਾਤਾਂ ਦੇ ਸਬੱਬ ਬਣਦੇ ਢਹਿੰਦੇ ਰਹੇ। ਇਸ ਕਾਨਫਰੰਸ ਦੇ ਜ਼ਰੀਏ ਇੱਥੇ ਆ ਕੇ ਅਸੀਂ ਗਲਵੱਕੜੀ ਸਾਂਝੀ ਕੀਤੀ ਹੈ। ਸੋ ਦੋਵਾਂ ਸਰਕਾਰਾਂ ਨੂੰ ਬੇਨਤੀ ਹੈ ਭਾਈ ਅਸੀਂ ਤੁਹਾਡਾ ਕੁਛ ਨਹੀਂ ਵਿਗਾੜਿਆ ਔਰ ਅਸੀਂ ਜੱਫੀ ਪਾਉਣ ਦੇ ਹੀ ਚਾਹਵਾਨ ਹਾਂ। ਸਾਡਾ ਹੋਰ ਕੋਈ ਮਕਸਦ ਨਹੀਂ। ਅਸੀਂ ਕੋਈ ਟੈਰਰਿਜ਼ਮ ਜਾਂ ਕੁਛ ਹੋਰ ਉੱਦਾਂ ਦੇ ਮਕਸਦ ਲੈ ਕੇ ਨਹੀਂ। ਸਾਡੇ ਤਾਂ ਮਕਸਦ ਬਹੁਤ ਛੋਟੇ ਜਿਹੇ ਹੈ। ਮੁਹੱਬਤਾਂ ਦੇ ਮਕਸਦ ਨੇ ਬਸ ਇੰਨੇ ਤੇ ਸਾਨੂੰ ਘੱਟੋ ਘੱਟ ਕਲਚਰਲ ਅਫੇਅਰਸ ਵਾਸਤੇ ਟੈਲੈਂਟ ਅਫੇਅਰਸ ਵਾਸਤੇ ਇੰਨੀ ਕੁ ਮੌਲਤ ਜਿਹੜੀ ਆ ਉਹ ਦੇ ਦਿਆ ਕਰੋ। ਸ਼ੁਕਰੀਆ। ਸ਼ਬਦ ਮੇਰੇ ਕੋਲ ਵੀ ਨਹੀਂ ਜਿਵੇਂ ਦੇ ਅਹਿਸਾਸ ਨਿੱਘ ਖਲੂਸ ਔਰ ਮੁਹੱਬਤ ਦਾ ਇਹਨਾਂ ਨੇ ਸੁਨੇਹਾ ਦਿੱਤਾ ਹੈ। ਦਿਲ ਰੂਹ ਰਾਜ਼ੀ ਹੋ ਗਈ। ਬਹਿ ਜਾਓ ਜੀ ਬਹਿ ਜਾਓ ਸਭ ਮਿੱਤਰ ਬਹਿ ਜਾਓ।
ਇੱਕ ਪੁਰਾਣੀ ਜੀ ਇੱਕ ਐਵੇਂ ਨਜ਼ਮ ਤੁਹਾਨੂੰ ਦੋ ਨਜ਼ਮਾਂ, ਇੱਕ ਮੈਂ ਆਪਣੇ ਕੋਈ ਪੁਰਾਣੀ ਜੇ ਸਮਝ ਲਓ ਕਿ 90 ਦੀ ਲਿਖੀ ਹੋਈ, ਇੱਕ ਫਰਾਦ ਇਕਬਾਲ ਸਾਹਿਬ ਕੋਲੋਂ ਸੁਣਨੀ ਆ। ਉਸ ਤੋਂ ਬਾਅਦ ਸਾਡੇ ਅਸੀਂ ਸਾਰੇ ਜਿਹੜੇ ਇਸ ਦੇਸ਼ ਦੇ ਨਾਮੀ ਵੱਡਕੇ ਪੋਲੀਟੀਸ਼ੀਅਨਸ ਨੇ, ਸਿਆਸਤਦਾਨ ਨੇ, ਪੰਜਾਬ ਔਰ ਪੰਜਾਬੀ ਦੇ ਨਾਲ ਜੋ ਮਾਮਲਾ ਹੋਇਆ, ਸਿਆਸਤ ਹੋਈ, ਜਾਂ ਉਸ ਹਵਾਲੇ ਨਾਲ ਸਾਡੀ ਪੋਲੀਟੀਸ਼ੀਅਨ ਜਿਹੜੇ ਕਿ ਸੈਂਟਰ ਦੇ ਮਿਨਿਸਟਰ ਵੀ ਰਹੇ, ਜਿਨ੍ਹਾਂ 'ਚ ਗਵਰਨਰਸ ਵੀ ਰਹੇ, ਜਿਨ੍ਹਾਂ 'ਚ ਮਤਲਬ ਲਾਅ ਮਿਨਿਸਟਰਸ ਵੀ ਨੇ, ਉਹ ਸਭ ਅਹਿਮ ਪਰਸਨੈਲਿਟੀਜ਼ ਨੇ। ਸਾਡੇ ਮੋਡਰੇਟਰ ਅਕਮਲ ਸ਼ਹਿਜ਼ਾਦ ਘੁੰਮਣ ਜੀ ਉਹਨਾਂ ਦਾ ਇੰਟਰੋਡਕਸ਼ਨ ਦੇਣਗੇ, ਕਿਉਂਕਿ ਮੈਂ ਪਹਿਲੇ ਅਗਰ ਸਾਰੀ ਡਿਟੇਲ ਸਾਂਝੀ ਕਰ ਦਿੱਤੀ ਤਾਂ ਉਹ ਠੀਕ ਨਹੀਂ। ਅਤੇ ਉਹਨਾਂ ਦੀਆਂ ਗੱਲਾਂ ਅਸੀਂ ਸੁਣਨੀਆਂ। ਸਾਨੂੰ ਸਾਡਾ ਬੜੀ ਲੰਮੀ ਸਿੱਖ ਸੀ ਇਹ ਅੰਦਰ ਕਿ ਸਾਡੇ ਪੋਲੀਟੀਸ਼ੀਅਨਸ ਜਿਹੜੇ ਨੇ ਉਹ ਆ ਕੇ ਸਾਨੂੰ ਦੱਸਣ ਕਿ ਵੀ ਪੰਜਾਬ ਦੇ ਅੰਦਰ ਪੰਜਾਬੀ ਲਿਖਾਈ ਪੜ੍ਹਾਈ, ਪੰਜਾਬੀ ਬੋਲੀ, ਪੰਜਾਬੀ ਕਲਚਰ, ਇਸ ਤਵਾਰੀਖ ਔਰ ਸਾਡੀਆਂ ਜੜ੍ਹਾਂ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਕਿਹੜੇ ਨੈਰੇਟਿਵ ਦੇ ਥਰੂ ਕਿਸ ਤਰ੍ਹਾਂ ਹੋਇਆ, ਔਰ ਅਸੀਂ ਸਮਾਜੀ ਤੌਰ 'ਤੇ, ਫਿਕਰੀ ਤੌਰ 'ਤੇ, ਇਸ ਧਰਤੀ ਦੇ ਕੌਮੀ ਸਤ੍ਹਾ 'ਤੇ ਅਸੀਂ ਡਿਵੈਲਪ ਕਿਉਂ ਨਹੀਂ ਕਰ ਸਕੇ, ਤਰੱਕੀ ਕਿਉਂ ਨਹੀਂ ਕਰ ਸਕੇ, ਸਾਨੂੰ ਆਪਣੀ ਬੋਲੀ ਪੰਜਾਬ ਦੇ ਅੰਦਰ ਸਾਨੂੰ ਕਿਉਂ ਨਹੀਂ ਮਿਲ ਸਕੀ, ਪੜ੍ਹਾਈ ਲਿਖਾਈ ਦਾ ਹਿੱਸਾ ਕਿਉਂ ਨਹੀਂ ਬਣ ਸਕੀ, ਹੋਰ ਜਿਹੜੇ ਪੰਜਾਬ ਦੇ ਨਾਲ ਪੰਜਾਬੀ ਲੋਕਾਈ ਦੇ ਨਾਲ ਵਾਹ ਪੈਂਦੇ ਮਾਮਲੇ ਮਸਲੇ ਨੇ, ਇਹ ਗੱਲਾਂ ਅਸੀਂ ਤਰਸਦੇ ਸਾਂ ਕਿ ਆਪਣੇ ਪੋਲੀਟੀਸ਼ੀਅਨਸ ਦੇ ਨਾਲ ਕਰੀਏ, ਉਹਨਾਂ ਨਾਲ ਕੋਈ ਸਬੱਬ ਬਣੇ। ਸੋ ਇਹ ਕਾਨਫਰੰਸ ਨੇ ਇਹ ਸਬੱਬ ਬਣਾਇਆ ਕਿ ਅਸੀਂ ਅਹਿਮ ਨਾਂ, ਮੈਂ ਸਮਝਦਾ ਕਿ ਸਾਰੇ ਹੀ ਬੜੇ ਸੁਜਾਖੇ ਨਾਂ ਨੇ, ਜ਼ਿੰਮੇਦਾਰ ਲੋਕ ਨੇ, ਜਿਹੜੇ ਸੈਂਟਰ 'ਚ ਲੈ ਕੇ ਪੂਰੇ ਪੰਜਾਬ ਦੇ ਲੋਕਾਂ ਦੇ ਨੁਮਾਇੰਦੇ ਦੇ ਤੌਰ 'ਤੇ ਚੁਣ ਕੇ ਗਏ। ਅਗਰ ਤੁਸੀਂ ਚੌਧਰੀ ਮਨਜ਼ੂਰ ਸਾਹਿਬ ਦੀਆਂ ਗੱਲਾਂ ਸੁਣੀਆਂ, ਉਹ ਵੀ ਨੈਸ਼ਨਲ ਅਸੈਂਬਲੀ ਦੇ ਮੈਂਬਰ ਰਹਿ ਚੁੱਕੇ ਨੇ, ਉਹਨਾਂ ਨੇ ਵੀ ਇਲੈਕਸ਼ਨ ਰਾਹੀਂ ਜਿੱਤ ਕੇ ਤੇ ਪੀਪਲਜ਼ ਪਾਰਟੀ ਦੀ ਨੁਮਾਇੰਦਗੀ ਕੀਤੀ ਸੀ। ਹੁਣ ਸਾਰੀਆਂ ਹੀ ਆਲਮੋਸਟ ਪਾਰਟੀਆਂ ਦੇ ਜਿਹੜੇ ਨੁਮਾਇੰਦਾ ਸਿਆਸਤਦਾਨ ਨੇ, ਪੋਲੀਟੀਸ਼ੀਅਨਸ ਨੇ, ਸਾਡੇ ਵੱਡੇ ਨੇ, ਉਹ ਆ ਰਹੇ ਨੇ। ਇਹ ਸੈਸ਼ਨ ਉਹਨਾਂ ਦਾ ਹੈ। ਅਤੇ ਇੱਕ ਨਿੱਕੀ ਜੀ ਨਜ਼ਮ, ਉਹ 8 ਵਜਾਉਣ ਵਾਲੀ ਗੱਲ ਹੀ ਹੈ। ਅੱਛਾ, ਉਹਦੇ ਵਿੱਚ ਬਥੇਰਾ ਕੁਝ ਹੈ, ਨਜ਼ਮਾਂ ਦੇ ਨਾਲ ਤਾਂ ਜਿੰਨਾ ਮਰਜ਼ੀ ਅਸੀਂ ਕਰ ਲਈਏ। ਇੱਕ ਨਜ਼ਮ ਹੈ ਮੈਰਿਜ ਇੰਸਟੀਟਿਊਸ਼ਨ ਦੇ ਨਾਲ ਜੁੜੀ, ਅਤੇ ਇੱਕ ਹੈਗੀ ਸਾਡੀ ਪੂਰੀ ਜੀਵਨ ਨਾਲ ਜੁੜੀ। ਮੈਰਿਜ ਇੰਸਟੀਟਿਊਸ਼ਨ ਵਾਲੀ ਸੁਣ ਲਓ। ਹੋਣੀਆਂ ਦੇ ਖੇਲ ਜੀ, ਜਿੰਦੜੀ ਰਖੇਲ ਜੀ, ਕੰਡਿਆਂ ਦੀ ਸੇਜ ਉੱਤੇ ਉਮਰਾਂ ਦੇ ਮੇਲ ਜੀ। ਹੋਣੀਆਂ ਦੇ ਖੇਲ ਜੀ, ਜਿੰਦੜੀ ਰਖੇਲ ਜੀ, ਕੰਡਿਆਂ ਦੀ ਸੇਜ ਉੱਤੇ ਉਮਰਾਂ ਦੇ ਮੇਲ ਜੀ, ਤੇ ਦਿਲ ਵਾਲੇ ਦੀਵਿਆਂ ਦਾ ਸੜ ਗਿਆ ਤੇਲ ਜੀ, ਤੇ ਹਾਸਿਆਂ ਨੂੰ ਚੰਬੜੀਏ ਹੌਕਿਆਂ ਦੀ ਵੇਲ ਜੀ। ਤੇ ਸਾਡੀਆਂ ਕਹਾਣੀਆਂ ਉੱਡ ਪੁੱਡ ਜਾਣੀਆਂ, ਇੱਕ ਵੀ ਨਾ ਛਿੱਟ ਦਿੱਤੀ ਇਸ਼ਕੇ ਦੇ ਪਾਣੀਆਂ, ਤੇ ਮੋੜੀਆਂ ਨਾ ਵਾਗਾਂ ਸਾਡੀ ਰੂਹ ਦੀਆਂ ਹਾਣੀਆਂ, ਤੇ ਬਾਹਰਲੀਆਂ ਛਈਆਂ ਪਈਆਂ ਅੰਦਰ ਬੁਲਾਣੀਆਂ। ਸਦਰਾਂ ਕੁਆਰੀਆਂ ਬੰਨ ਬੰਨ ਮਾਰੀਆਂ, ਧੱਕੇ ਦਾ ਪਿਆਰ ਸਾਡਾ ਚੋਰੀ ਦੀਆਂ ਯਾਰੀਆਂ, ਖੇਡ ਸਮੁੰਦਰਾਂ ਦੀ ਟੋਭਿਆਂ 'ਚ ਤਾਰੀਆਂ, ਤੇ ਭਿੱਜੇ ਹੋਏ ਪਰਾਂ ਨਾਲ ਕਾਹਦੀਆਂ ਉਡਾਰੀਆਂ। ਗੱਲ ਇਹ ਵੇ ਕਿ ਸਾਡੇ ਸਾਬਕ ਗਵਰਨਰ ਪੰਜਾਬ ਮੁਹੰਮਦ ਸਰਵਰ ਸਾਹਿਬ ਤਸ਼ਰੀਫ ਲੈ ਆਏ ਨੇ, ਜੋ ਅੱਜ ਦੇ ਇਸ ਪੈਨਲ ਦਾ ਹਿੱਸਾ ਨੇ, ਅਤੇ ਜ਼ਾਹਿਰ ਹੈ ਉਹ ਉਹਨਾਂ ਦੇ ਆਉਣ ਦੇ ਨਾਲ ਫਿਰ ਇੱਕ ਥੋੜ੍ਹਾ ਜਿਹਾ ਮਤਲਬ ਇੱਕ ਹਲਚਲ ਤਾਂ ਹੋਣੀ ਹੈ ਨਾ। ਠੀਕ ਹੈ, ਅਸੀਂ ਸਮਝਦੇ ਹਾਂ ਕਿ ਪੰਜਾਬ ਦੇ ਮੁੱਦਿਆਂ ਦੇ ਉੱਤੇ ਵੀ ਕੋਈ ਹਲਚਲ ਹੋਵੇ, ਬਲਕਿ ਹਿਲ ਜੁਲ ਹੋਵੇ। ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ 5000 ਸਾਲਾਂ ਤੋਂ ਪੁਰਾਣੀ ਬੋਲੀ, ਜਿਹਦੇ ਵਿੱਚ ਵੈਦ ਪੁਰਾਣ ਵੀ ਲਿਖੇ ਗਏ ਅਤੇ ਜਿਹਦੇ ਵਿੱਚ ਗ੍ਰੰਥ ਵੀ ਲਿਖੇ ਗਏ, ਜਿਹਦੇ ਵਿੱਚ 35 ਤੋਂ ਵੱਧ ਕਿੱਸਾਕਾਰ ਸੂਫੀ ਸ਼ਾਇਰ ਜਿਨ੍ਹਾਂ ਦਾ ਸੁਲ੍ਹਾ ਕੁਲ ਦਾ ਅਤੇ ਬੰਦਿਆਈ ਦਾ, ਲੋਕਾਈ ਦਾ ਫਲਸਫਾ ਹੈ, ਐਡੀ ਵੱਡੀ ਫਿਕਰ ਹੈ, ਉਹ ਬੋਲੀ ਜਿਹੜੀ ਸਕੂਲਾਂ ਕਾਲਜਾਂ ਲਿਖਤ ਪੜ੍ਹਤ 'ਚ ਪੰਜਾਬ ਸਰਕਾਰ ਦੇ ਵਿੱਚ ਨਹੀਂ ਹੈਗੀ, ਜਿਵੇਂ ਸਿੰਧ ਸਰਕਾਰ ਦੀ ਬੋਲੀ ਹੈ ਵੇ। ਉਹ ਪੰਜਾਬ ਅਸੈਂਬਲੀ ਦੀ ਆਫੀਸ਼ੀਅਲ ਲੈਂਗੁਏਜ ਪੰਜਾਬੀ ਨਹੀਂ ਬਣ ਸਕਦੀ, ਸਿੰਧ ਦੀ ਬਣ ਗਈ ਹੈ। ਉਹ ਪਹਿਲੀ ਤੋਂ ਉਹਨਾਂ ਦਾ ਨੈਸ਼ਨਲ ID ਕਾਰਡ ਸਿੰਧੀ 'ਚ ਬਣਦਾ ਹੈ। ਸਿੰਧ ਦੀ ਅਗਰ ਗੱਲ ਕਰ, ਇੱਕੋ ਹੀ ਮੁਲਕ ਹੈ, ਇੱਕੋ ਹੀ ਆਇਨ ਹੈ, ਸੂਬਾਈ ਖੁਦ ਮੁਖਤਾਰੀਆਂ ਨੇ, ਪਰ ਪੰਜਾਬ ਦੀਆਂ ਇਹ ਕਿਸਮਤਾਂ ਕਿਉਂ ਮਾੜੀਆਂ ਨੇ, ਇਹਦੇ ਬਾਰੇ ਅੱਜ ਸਵਾਲ ਹੋਣਗੇ ਕਿ ਸਾਡੇ ਨਾਲ ਇਹ ਕੀ ਖੇਡਾਂ ਹੋਈਆਂ ਨੇ। ਅਤੇ ਇਹਦੇ ਜਵਾਬ ਵੀ ਸਾਡੇ ਪੋਲੀਟੀਸ਼ੀਅਨ ਦੇਣਗੇ, ਜਿਹੜੇ ਬੜੇ ਸੁਜਾਖੇ ਹੁੰਦੇ ਨੇ
ਪੋਲੀਟੀਕਲ ਸੋਸ਼ਲ ਸਾਇੰਟਿਸਟ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਵੀ ਇੱਥੇ ਕੀ ਕੀ ਮੁੱਦੇ ਔਰ ਮਾਮਲੇ ਨੇ, ਕਿਉਂਕਿ ਹਰ ਬੰਦਾ ਆਪਣਾ ਮਸਲਾ ਉਹਨਾਂ ਕੋਲ ਲੈ ਕੇ ਜਾਂਦਾ ਹੈ। ਅੱਜ ਪੂਰੇ ਪੰਜਾਬ ਦਾ ਲੋਕਾਈ ਦਾ ਜਿਹੜਾ ਮਸਲਾ ਹੈ, ਤਾਲੀਮ ਦਾ ਜਿਹੜਾ ਮਸਲਾ ਹੈ, ਉਹ ਉਹਨਾਂ ਦੇ ਰੂਬਰੂ ਹੋ ਰਿਹਾ। ਤੇ ਇਸ ਲਈ ਰਾਣੀ ਸਾਹਿਬ ਦੀ ਮੁਹੱਬਤ ਮੈਨੂੰ ਮਹੰਮਦ ਖਾਨ ਰਾਜਾ ਸਾਹਿਬ ਵੀ ਕਮਾਲ ਲੋਕ ਨੇ, ਔਰ ਮੇਰਾ ਖਿਆਲ ਸੈਕਟਰੀ ਆਰਕਾਈਵਸ ਨੇ ਅੱਜ ਕੱਲ੍ਹ, ਤੇ DGP ਇਲਾਕ ਮੁਹਤਰਮਾ ਬੀਨਸ਼ ਫਾਤਮਾ ਸਾਈ ਜੀ ਵੀ, ਜਿਨ੍ਹਾਂ ਦੇ ਸਮੇਂ ਇਦਾਰੇ ਦੇ ਵਿੱਚ ਅਸੀਂ ਇਹ ਸਾਰਾ ਮੇਲਾ ਲਾਇਆ ਹੋਇਆ। ਇਹਨਾਂ ਦੀਆਂ ਸਾਂਝਾਂ ਤੇ ਮੁਹੱਬਤਾਂ ਦੇ ਸਦਕੇ ਇਹ ਵਧੀਆ ਕਾਨਫਰੰਸ ਹੋ ਸਕੀ ਜਾਂ ਹੋ ਰਹੀ ਹੈ। ਕੱਲ੍ਹ ਦਾ ਦਿਨ ਵੀ ਇਹ ਜਾਰੀ ਰਹੇਗੀ। ਤੇ ਮੈਨੂੰ ਜਦ ਤੱਕ ਆ ਜਾਂਦਾ ਕਿ ਸਾਡੇ ਆ ਜਿਹੜਾ ਸੈਸ਼ਨ ਹੋ ਰਿਹਾ ਹੈ, ਇਹਦੇ ਪੈਨਲਿਸਟ ਔਰ ਮੋਡਰੇਟਰ ਪੈਨਲਿਸਟ ਪੂਰੇ ਨੇ। ਹਾਂ, ਮੈਂ ਅਕਮਲ ਮਾਈਕ ਤੇ ਉਹਨਾਂ ਨੂੰ ਦਿਆਂਗਾ ਨਾ। ਹਾਂ, ਅਕਮਲ ਘੁੰਮਣ ਸਾਹਿਬ ਜੋ ਇਸ ਸੈਸ਼ਨ ਦੇ ਮੋਡਰੇਟਰ ਨੇ, ਜਿਨ੍ਹਾਂ ਨੇ ਗੱਲ ਨੂੰ ਤੋਰਨਾ ਹੈ, ਸਵਾਲ ਰੱਖਣਾ, ਜਿਹੜੇ ਬੜੇ ਮਤਲਬ ਉੱਘੇ ਸਾਡੇ ਪੱਤਰਕਾਰ ਵੀ ਨੇ, ਰੇਡੀਓ ਦੀ ਵੀ ਪਰਸਨੈਲਿਟੀ ਹੈ, ਸਟੇਸ਼ਨ ਮਤਲਬ ਚਲਾਉਂਦੇ ਰਹੇ, ਲਾਹੌਰ ਦਾ ਵੀ, ਉਸ ਤੋਂ ਬਾਅਦ ਇਸਲਾਮਾਬਾਦ ਵੀ ਉਹਨਾਂ ਨੇ ਕੰਮ ਕੀਤਾ ਐਜ਼ ਅ ਪ੍ਰੋਡਿਊਸਰ ਤੋਂ ਲੈ ਕੇ ਤੇ ਆਲਾ ਅਹੁਦਿਆਂ ਤੱਕ। ਫਿਰ ਉਹਨਾਂ ਨੇ ਪਾਕਿਸਤਾਨ ਦੇ ਸਾਰੇ ਪੋਲੀਟੀਸ਼ੀਅਨਸ ਦੇ ਆਲਮੋਸਟ ਵੱਡੇ ਪੋਲੀਟੀਸ਼ੀਅਨ ਜਿੰਨੀਆਂ ਪਰਸਨੈਲਿਟੀਜ਼ ਨੇ, ਉਹਨਾਂ ਸਾਰਿਆਂ ਦੇ ਇੰਟਰਵਿਊਜ਼ ਵੀ ਕੀਤੇ ਨੇ। ਉਹਦੇ 'ਤੇ ਉਹਨਾਂ ਦਾ ਬਹੁਤ ਸਾਰਾ ਕੰਮ ਹੈ, ਉਹਨਾਂ ਦੀਆਂ ਕਿਤਾਬਾਂ ਨੇ। ਪੰਜਾਬੀ ਦੇ ਵਧੀਆ ਕਹਾਣੀਕਾਰ ਵੀ ਨੇ ਜਿਹੜੇ ਮੋਡਰੇਟਰ ਨੇ, ਉਹ ਕਹਾਣੀਕਾਰ ਵੀ ਨੇ, ਪੱਤਰਕਾਰ ਵੀ ਨੇ, ਉਹ ਮਤਲਬ ਇੱਕ ਮੀਡੀਆ ਪਰਸਨ ਵੀ ਨੇ। ਅਕਮਲ ਸ਼ਹਿਜ਼ਾਦ ਘੁੰਮਣ ਜੀ ਉਹ ਇਸ ਨੂੰ ਮੋਡਰੇਟ ਕਰਨਗੇ, ਤੇ ਬਾਕੀ ਉਹ ਪੈਨਲਿਸਟ ਜਿਹੜੇ ਨੇ ਉਹ ਸਾਰੇ ਉਹਨਾਂ ਦੀ ਲਿਸਟ ਅਗਰ ਮੇਰੇ ਤੱਕ ਆ ਜਾਏ, ਕਿਉਂਕਿ ਅਜੇ ਸਾਡੀ ਇਹ ਪੈਨਲ ਦੇ ਜੀ ਜਿਹੜੇ ਨੇ ਕਨਫਰਮ ਪੂਰੇ ਤਰ੍ਹਾਂ, ਕਈਆਂ ਦੀ ਮਸਰੂਫੀਅਤ ਦੀ ਨੋਈਅਤ ਹੈ, ਕੋਈ ਡਿਲੇ ਜਾਂ ਰਸਤੇ 'ਚ ਨੇ। ਤਾਂ ਅਸੀਂ ਚਾਹੁੰਦੇ ਸੀ ਹੁਣ ਉਹੀ ਕੱਲ੍ਹ ਵਾਲੀ ਗੱਲ 8 ਵਜਾ ਰਹੇ ਹਾਂ, ਅਤੇ ਮੈਨੂੰ ਹੁਣ ਉਹ ਜਿਹੜੀ ਪਹਿਲੀ ਨਜ਼ਮ ਦੇ ਨਾਲ ਜੋ ਸਲੂਕ ਹੋਇਆ ਹੈਗੀ ਉਹ ਵੀ ਇੱਕੋ ਸਾਏ ਮੁੱਕਣ ਵਾਲੀ ਹੈ। ਮੈਂ ਦੁਆ ਕਰਦਾ, ਤੁਸੀਂ ਵੀ ਦੁਆ ਕਰੋ ਕਿ ਮੇਰੀ ਦੂਜੀ ਨਜ਼ਮ ਦੇ ਨਾਲ ਉਂਝ ਨਾ ਹੋਵੇ ਜੀ। ਤੇ ਅਗਰ ਮੈਨੂੰ ਹੁਕਮ ਹੋਵੇ ਤਾਂ ਮੇਰਾ, ਹਾਂ, ਫਰਾਜ਼ ਇਕਬਾਲ ਜੀ ਹੋਰਾਂ ਕੋਲੋਂ ਵੀ ਇੱਕ ਨਜ਼ਮ ਸੁਣਨੀ ਹੈ। ਮੇਰਾ ਮਨ ਹੈ ਕਿ ਪਹਿਲੇ ਉਹਨਾਂ ਨਾਲ ਅਸੀਂ ਰੂਬਰੂ ਕਰਾ ਦਈਏ ਤੁਹਾਨੂੰ। ਮੈਂ ਫਰਾਜ਼ ਇਕਬਾਲ ਜੀ ਹੋਰਾਂ ਨੂੰ ਇਸਲਾਮਾਬਾਦ ਤੋਂ ਆਏ ਨੇ, ਮੇਡਾਸ ਦੇ ਕ੍ਰੀਏਟਿਵ ਹੈੱਡ ਰਹੇ ਨੇ, ਮਾਰਕੀਟਿੰਗ ਦੇ ਨਾਲ ਵੀ ਜੁੜੇ ਨੇ। ਸਾਰੇ ਕਾਨਫਰੰਸ ਦੇ ਜਿੰਨੇ ਡਿਜ਼ਾਈਨ ਬਾਰ ਫਲੈਕਸਿਸ ਹਰ ਚੀਜ਼ ਬਣੀ ਹੈ, ਇਹਨਾਂ ਹੀ ਬਣਾਈ ਹੈ। ਹਰ ਚੀਜ਼, ਹਰ ਡਿਜ਼ਾਈਨ ਇਹਨਾਂ ਦੇ ਹੱਥੋਂ ਬਣਿਆ ਹੋਇਆ। ਸੋ ਔਰ ਵਧੀਆ ਸ਼ਾਇਰ ਨੇ, ਪੰਜਾਬੀ ਸੇਵਕ ਨੇ, ਔਰ ਪੰਜਾਬੀ ਪ੍ਰਚਾਰ ਜਿਹੜੀ ਕਿ ਇਹ ਕਾਨਫਰੰਸ ਕਰਵਾ ਰਹੀ ਹੈ, ਉਹਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਨੇ ਜਨਾਬ ਫਰਾਜ਼ ਇਕਬਾਲ ਜੀ। ਉਹਨਾਂ ਨੂੰ ਕਹਾਂਗਾ ਕਿ ਉਹ ਆ ਕੇ ਨਜ਼ਮ ਸੁਣਾ। ਤੁਹਾਡੀਆਂ ਤਾੜੀਆਂ 'ਚ, ਸਾਰਿਆਂ ਦੀਆਂ ਤਾੜੀਆਂ 'ਚ। ਮਾਣਯੋਗ ਪ੍ਰਾਹੁਣਿਓ, ਇੱਕ ਵਾਰੀ ਫੇਰ ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ। ਪੰਜਾਬੀ ਬਾਰੇ ਇੱਕ ਮਿਸਰਾ ਹੈ, ਮੇਰੇ ਦੇਸ਼ ਦੇ ਉੱਤੇ ਮਾਲਕਾ ਨਾ ਉਤਰੇ ਕੋਈ ਅਜ਼ਾਬ। ਉਹਦੇ ਉੱਤੇ ਮੈਂ ਜਿਹੜੇ ਅੱਜ ਜਿਸ ਤਰ੍ਹਾਂ ਮਾਹੌਲੀਆਤ ਦੀ ਵਜ੍ਹਾ ਤੋਂ, ਜਿਸ ਤਰ੍ਹਾਂ ਕਲਾਈਮੇਟ ਚੇਂਜ ਸਾਨੂੰ ਜਿੱਥੇ ਲਿਆ ਹੋਇਆ ਨਾ, ਇਸ ਕੰਡੀਸ਼ਨ ਨੂੰ ਸਾਹਮਣੇ ਰੱਖਦਿਆਂ ਮੈਂ 2-4 ਬੰਦ ਦੀ ਇੱਕ ਨਜ਼ਮ ਹੈ, ਮੈਂ ਪੇਸ਼ ਕਰਨਾ। ਮੇਰੇ ਦੇਸ਼ ਦੇ ਉੱਤੇ ਮਾਲਕਾ ਅੱਜ ਉਤਰੇ ਕਹੇ ਅਜ਼ਾਬ। ਮੇਰੇ ਦੇਸ਼ ਦੇ ਉੱਤੇ ਮਾਲਕਾ ਅੱਜ ਉਤਰੇ ਕਹੇ ਅਜ਼ਾਬ। ਮੇਰਾ ਹੱਸਦਾ ਵਸਦਾ ਖੇਡਦਾ ਉਹ ਕਿੱਥੇ ਗਿਆ ਪੰਜਾਬ। ਅੱਜ ਸਤਲੁਜ ਦਾ ਸੰਗ ਸੁੱਕਿਆ ਤੇ ਰਾਵੀ ਹੋ ਗਈ ਰੇਤ। ਅੱਜ ਸਤਲੁਜ ਦਾ ਸੰਗ ਸੁੱਕਿਆ ਤੇ ਰਾਵੀ ਹੋ ਗਈ ਰੇਤ। ਸਾਡੇ ਖੂਹ ਦਰਿਆਏ ਮਰ ਗਏ ਤੇ ਭੁੱਖ ਉਗਾਵਣ ਖੇਤ। ਅਸਾਂ ਆਉਣ ਵਾਲੀਆਂ ਪੀੜ੍ਹੀਆਂ ਦਾ ਰਤਾ ਨਾ ਕੀਤਾ ਹੇਤ। ਸਾਨੂੰ ਮਾਫ ਕਰੀ ਓ ਮਾਲਕਾ, ਅਸੀਂ ਭੰਨੇ ਤੇਰੇ ਭੇਤ। ਜਿਹੜਾ ਨੇਚਰ ਨਾਲ ਅਸੀਂ ਖੇਡੇ ਹਾਂ। ਅੱਜ ਸਿੰਧ ਦੀ ਅੱਥਰ ਸੁੱਕ ਗਈ। ਅੱਜ ਸਿੰਧ ਦੀ ਅੱਥਰ ਸੁੱਕ ਗਈ ਤੇ ਸਕਤੇ ਵਿੱਚ ਚਨਾਬ। ਮੇਰਾ ਹੱਸਦਾ ਵਸਦਾ ਖੇਡਦਾ ਉਹ ਕਿੱਥੇ ਗਿਆ ਪੰਜਾਬ। ਅਸਾਂ ਲਾਏ ਰੁੱਖ ਖਜੂਰ ਦੇ, ਇਹ ਕਾਬਲੇ ਗੌਰ ਮਿਸਰਾ ਜੇ। ਅਸਾਂ ਲਾਏ ਰੁੱਖ ਖਜੂਰ ਦੇ ਅਤੇ ਵੱਡੇ ਜੰਡ ਸ਼ਰੀ। ਅਸਾਂ ਲਾਏ ਰੁੱਖ ਖਜੂਰ ਦੇ ਤੇ ਵੱਡੇ ਜੰਡ ਸ਼ਰੀ। ਅੱਜ ਵਸੇ ਗੜਾ ਵਿਸਾਖ ਵਿੱਚ ਸਾਨੂੰ ਲੁੱਟਦਾ ਚਿੱਟੇ ਦੀ। ਅੱਜ ਅੰਬਰੋਂ ਸੋਕਾ ਵਸਦਾ। ਅੱਜ ਅੰਬਰੋਂ ਸੋਕਾ ਵਸਦਾ। ਅਸੀਂ ਜਦ ਵੀ ਮੰਗੀਏ ਮੀਂਹ
ਅਸਾਂ ਭਲਕ ਵੰਜਾਇਆ ਆਪਣਾ ਅੱਜ ਰੱਖ ਕੇ ਡਿੰਗੀ ਨੀ। ਅਸੀਂ ਦੁਨੀਆ ਕੋਲੋਂ ਪੁੱਛਦੇ ਓਏ ਕੋਈ ਤੇ ਦਿਓ ਜਵਾਬ, ਮੇਰਾ ਹੱਸਦਾ ਵਸਦਾ ਖੇਡਦਾ ਉਹ ਕਿੱਥੇ ਗਿਆ ਪੰਜਾਬ। ਅਸਾਂ ਸਰੀਆ ਸੀਮਟ ਬੀਜ ਕੇ, ਅਸਾਂ ਸਰੀਆ ਸੀਮਟ ਬੀਜ ਕੇ ਕੀਤੀ ਬੰਜਰ ਧਰਤੀ ਮਾਂ। ਅਸਾਂ ਰੁੱਖਾਂ ਦਾ ਮੁੱਲ ਵੱਟ ਕੇ ਕੀਤੇ ਬੇਘਰ ਚਿੜੀਆਂ ਕਾਂ। ਅੱਜ ਨੀਵੇਂ ਦਿਸਦੇ ਝੌਂਪੜੇ ਰੁੱਖਾਂ ਬਾਝ ਗਰਾਂ। ਅਸਾਂ ਆਪਣੇ ਨਾਲ ਉਹ ਕੀਤੀਆਂ ਕਿ ਰਹਿ ਰੱਬ ਦਾ ਨਾਂ। ਅੱਜ ਮੋਤੀਆ ਅੱਖੀਂ ਉਤਰਿਆ ਤੇ ਕਾਲੇ ਹੋਏ ਗੁਲਾਬ, ਮੇਰਾ ਹੱਸਦਾ ਵਸਦਾ ਖੇਡਦਾ ਉਹ ਕਿੱਥੇ ਗਿਆ ਪੰਜਾਬ। ਹਰ ਪਾਸੇ ਧੂੜਾਂ ਧੁੰਮੀਆਂ, ਹਰ ਪਾਸੇ ਧੂੜਾਂ ਧੁੰਮੀਆਂ, ਸਾਡੇ ਧੁੰਦਲੇ ਹੋ ਗਏ ਸ਼ਹਿਰ। ਇਸ ਧੂਆਂ ਧਾਰ ਸਮੋਗ ਦਾ ਅਸੀਂ ਆਪ ਵੰਗਾਰਿਆ ਕਹਿਰ। ਇਸ ਧੂਆਂ ਧਾਰ ਸਮੋਗ ਦਾ ਅਸੀਂ ਆਪ ਵੰਗਾਰਿਆ ਕਹਿਰ। ਸਾਡੇ ਜੰਮਦੇ ਬਾਲ ਮਲੂਕੜੇ ਪੈ ਸਾਹ ਸਾਹ ਫੱਕਣ ਜ਼ਹਿਰ। ਤੇ ਸਾਨੂੰ ਅੰਦਰੋਂ ਵੱਡ ਵੱਡ ਖਾਮ ਦੀ ਕੋਈ ਚਿੰਤਾ ਅੱਠੇ ਪੈਰ। ਸਾਡਾ ਖਾਤਾ ਖੱਬੇ ਹੱਥ ਵਿੱਚ, ਸਾਡਾ ਖਾਤਾ ਖੱਬੇ ਹੱਥ ਵਿੱਚ ਪੈ ਭੋਗੀਏ ਯੋਮ ਹਿਸਾਬ। ਮੇਰਾ ਹੱਸਦਾ ਵਸਦਾ ਖੇਡਦਾ ਅੱਜ ਕਿੱਥੇ ਗਿਆ ਪੰਜਾਬ। ਤੇ ਮਕਤਾ ਹੈ ਜੀ ਆਖਰੀ ਬੰਦ ਹੈ ਓਜ਼ੋਨ ਦੇ ਹਵਾਲੇ ਨਾਲ ਕਿ ਅਸਾਂ ਛਤਰੀ ਕੀਤੀ ਛਾਨਣੀ, ਅਸਾਂ ਛਤਰੀ ਕੀਤੀ ਛਾਨਣੀ ਤੇ ਛੱਪਰ ਬੈਠੇ ਪਹਾੜ। ਸਾਨੂੰ ਚੇਤਰ ਦਾ ਚਿੱਤ ਭੁੱਲਿਆ ਸਾਡਾ 12 ਮਹੀਨੇ ਹਾੜ। ਸਾਨੂੰ ਚੇਤਰ ਦਾ ਚਿੱਤ ਭੁੱਲਿਆ ਤੇ 12 ਮਹੀਨੇ ਹਾੜ। ਸਾਡੀ ਭੋਏ ਪੱਥਰ ਬਣ ਗਈ ਤੇ ਪਾਣੀ ਹੋਏ ਪਹਾੜ। ਅੱਜ ਥਾਂ ਥਾਂ ਉਗੀਆਂ ਚਿਮਨੀਆਂ, ਹਰ ਪਾਸੇ ਸੁੰਝ ਉਜਾੜ। ਮੇਰੇ ਦੇਸ਼ ਦੇ ਉੱਤੇ ਮਾਲਕਾ ਅੱਜ ਉਤਰੇ ਕਹੇ ਅਜ਼ਾਬ। ਮੇਰਾ ਹੱਸਦਾ ਵਸਦਾ ਖੇਡਦਾ ਅੱਜ ਕਿੱਥੇ ਗਿਆ ਪੰਜਾਬ। ਸ਼ੁਕਰੀਆ ਜੀ। ਮੇਰਾ ਹੱਸਦਾ ਵਸਦਾ ਖੇਡਦਾ ਅੱਜ ਕਿੱਥੇ ਗਿਆ ਪੰਜਾਬ। ਤੇ ਕਹਾਣੀ ਤੇ ਲੰਮੀ ਹੈ ਪੰਜਾਬ ਦੇ ਨਾਲ ਹੋਈ ਵਰਤੀ ਦੀ। ਵੰਡ ਵੀ ਅਸੀਂ ਮੁਲਕ ਵੀ ਬਣਾ ਲੈਣੇ ਤੇ ਵੰਡ ਕੇ ਵੀ ਅਸੀਂ ਪੰਜਾਬ ਨੂੰ ਰੱਖਿਆ। ਵੰਡ ਪੰਜਾਬ ਦੀ ਹੋਈ ਹੈ ਜਾਂ ਥੋੜ੍ਹੇ ਜਿਹੇ ਬੰਗਾਲ ਦੀ ਹੋਈ ਹੈ, ਪਰ ਜੋ ਅਸਾਂ ਭੁਗਤਾਨ ਕੀਤਾ ਅਸੀਂ ਅਜੇ ਤੱਕ ਪੈਰਾਂ 'ਤੇ ਨਹੀਂ ਖੜ੍ਹੇ ਹੋਏ। 8 ਨਸਲਾਂ ਤੋਂ ਸਾਨੂੰ ਬੋਲੀ ਖੋਈ ਹੋਈ ਹੈ। 1863 ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਲੋਕਾਂ ਦਾ ਵੱਡਾ ਜ਼ੇਨ ਉਰਦੂ ਲਿਖਾਣ ਅੰਗਰੇਜ਼ੀਆਂ ਲਿਖਣ 'ਚ ਭੁਗਤ ਗਿਆ। ਅਸੀਂ ਆਪਣੀ ਬੋਲੀ ਨਾਲ ਜੁੜੇ ਹੁੰਦੇ। ਵਾਰਿਸ ਸ਼ਾਹ ਦੀ ਬੋਲੀ, ਬੁੱਲੇ ਸ਼ਾਹ ਦਾ ਫਲਸਫਾ, ਬਾਬੇ ਨਾਨਕ ਜੀ ਦਾ ਫਲਸਫਾ, ਬਾਬਾ ਫਰੀਦ ਦੀ ਫਿਲਾਸਫੀ, ਉਹਨਾਂ ਦੀ ਫਿਕਰ, ਉਹ ਅਗਰ ਸਾਡੇ ਅੰਦਰ ਆਈ ਹੁੰਦੀ ਜਿਹੜੀ ਸੁਲ੍ਹਾ ਕੁਲ ਦੀ ਹੈ, ਮੁਹੱਬਤ ਦੀ ਹੈ, ਸਾਂਝ ਦੀ ਹੈ, ਤੇ ਯਕੀਨ ਜਾਣੋ ਇਹ ਨਾ ਐਕਸਟ੍ਰੀਮਿਜ਼ਮ ਹੋਣੀ ਸੀ। ਪੰਜਾਬ ਇਸ ਤਰ੍ਹਾਂ ਦਾ ਹੱਸਦਾ ਖੇਡਦਾ ਵਸਦਾ ਪੰਜਾਬ ਹੋਣਾ ਸੀ ਜਿਹੜਾ ਕਿ ਬਦਕਿਸਮਤੀ ਦੇ ਨਾਲ ਨਹੀਂ ਹੋਇਆ। ਉਹਦੇ ਨਾਲ ਵੰਡ ਪੈ ਗਈ, ਪੰਜਾਬ ਦੀ ਵੰਡੀ ਹੋ ਗਈ। ਲੋਕ ਹੁਣ ਦੇਖੋ ਕਿਵੇਂ ਸਿੱਖ ਦੇ ਨਾਲ ਇੱਕ ਦੂਸਰੇ ਦੇ ਨਾਲ ਨੇੜੇ ਹੋ ਗਏ। ਆ ਗਈਆਂ ਨੇ, ਠੀਕ ਹੈ। ਤੇ ਇਹ ਜਿਹੜੇ ਮੁੱਦੇ ਨੇ ਇਹ ਕਦੋਂ ਐਸੀ ਤਰ੍ਹਾਂ ਅਗਰ ਇਹ ਸਾਂਝਾਂ ਅਸੀਂ ਕਹਿੰਦੇ ਹਾਂ ਬਾਰਡਰ ਨਾ ਖੋਲੋ, ਬਾਰਡਰ ਨਾਲ ਤੁਸੀਂ ਬੂਹੇ ਬਾਰੀਆਂ 'ਤੇ ਰੱਖੋ, ਆਉਣ ਜਾਣ 'ਤੇ ਦਿਓ, ਸਾਂਝਾਂ 'ਤੇ ਬਣਨ ਦਿਓ। ਜਿਵੇਂ ਧਰਤੀ 'ਤੇ ਹੈ ਨੇ ਮੁਲਕ ਉਹ ਰਹਿਣ ਪਏ। ਅਸੀਂ ਇਸ ਧਰਤੀ ਦੀ ਵੀ ਖੈਰ ਮੰਗਦੇ, ਉਸ ਧਰਤੀ ਦੀ ਵੀ ਖੈਰ ਮੰਗਦੇ ਹਾਂ। ਮੇਰਾ ਇਹ ਵਤਨ ਹੈ, ਮੇਰੇ ਪੁਰਖਿਆਂ ਦਾ ਵਤਨ ਹੁਸ਼ਿਆਰਪੁਰ ਹੋ ਸਕਦਾ। ਮੇਰਾ ਬਾਪੂ ਕਹਿੰਦਾ ਸੀ ਮੈਨੂੰ, ਮਾਂ ਕਹਿੰਦੀ ਸੀ ਮੱਕੇ ਮਦੀਨੇ, ਤੇ ਬਾਪੂ ਕਹਿੰਦਾ ਸੀ ਮੈਨੂੰ ਹੁਸ਼ਿਆਰਪੁਰ ਚੱਬੇਵਾਲ ਮੈਨੂੰ ਦਫਨਾਉਣਾ। ਮੈਂ ਕਹਿੰਦਾ ਸੀ ਤੁਹਾਡੇ ਦੋਵਾਂ ਦੀ ਡੈੱਡ ਬੋਡੀ 'ਤੇ ਵੀਜ਼ਾ ਚਾਹੀਦਾ, ਇੱਥੇ ਤਾਂ ਜਿਉਂਦਿਆਂ ਨੂੰ ਨਹੀਂ ਮਿਲਣ ਡੇ। ਤੇ ਇਹ ਹਾਲ ਹੋਇਆ। ਇਸ ਤਰ੍ਹਾਂ ਸਿੱਖ ਦੇ ਮਰ ਗਏ ਆਪਣੀ ਮਿੱਟੀ ਨੂੰ। ਅਸੀਂ ਕਹਿੰਦੇ ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਨੂੰ ਧਿਆਨ ਦਿਓ, ਕਮ ਸੇ ਕਮ ਇਹਦੇ ਉੱਤੇ ਵੀ ਆਸਾਨੀਆਂ ਪੈਦਾ ਕਰਨ ਦੋਵੇਂ ਸਟੇਟਾਂ, ਔਰ ਖ਼ਾਸ ਤੌਰ 'ਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਹੁਣ ਤੱਕ ਬਹੁਤ ਘੱਟ ਮਿਲਣ ਦਿੱਤਾ ਗਿਆ। ਤੇ ਇਹ ਅਸੀਂ ਇਸ ਤਰ੍ਹਾਂ ਦੇ ਸਬੱਬ ਬਣਦੇ ਨੇ ਕਿ ਸਰਕਾਰਾਂ ਜਿਹੜੀਆਂ ਨੇ ਇਹ ਹੁਣ ਜੁੜ ਜਾਣ। ਸਾਡੇ ਇਸ ਰੀਜਨ ਦੀ ਤਰੱਕੀ ਤਾਂ ਆ ਕਿ ਅਸੀਂ ਆਪਣਾ ਆਪਸੀ ਮਿਲ ਵਰਤਨ ਵਧਾਈਏ। ਪੂਰੇ ਮੁਲਕਾਂ ਦੇ ਵਿੱਚ ਅਗਰ ਨਹੀਂ ਵਧਾਵਾਂਗੇ ਤੇ ਅਸੀਂ ਕਦੇ ਵੀ ਇਸੇ ਤਰ੍ਹਾਂ ਲੜ ਭਿੜ ਕੇ ਐਵੇਂ ਰੁਲਦੇ ਰਹਾਂਗੇ। ਤੇ ਇਹ ਹੁਣ ਸਾਡੇ ਪੋਲੀਟੀਸ਼ੀਅਨ ਇਸ ਗੱਲ ਦੇ ਉੱਤੇ ਗੱਲ ਟੋਰਨਗੇ, ਲੁਕਾਈ ਟੋਰੇਗੀ ਤੇ ਗੱਲ ਵਧੇਗੀ, ਕੋਈ ਦੀਵੇ ਨਾਲ ਦੀਵਾ ਬਲੇਗਾ। ਹੁਣ ਮੇਰੀ ਜੇ ਗੱਲ ਠੀਕ ਹੈ ਤੇ ਇਹਦੇ ਨਾਲ ਸਹਿਮਤੀ ਹੈ ਤੇ ਤਾੜੀ ਮਾਰ ਕੇ ਦੱਸ ਦਿਓ। ਹੁਣ
ਇੱਕ ਥੋੜਾ ਜਿਹਾ ਇੱਕ ਸੁਰੰਗਲਾ ਜਿਹਾ ਮਾਹੌਲ ਬਣਾ ਲਈਏ। ਦੋ ਬੜੀਆਂ ਸੁਰੀਲੀਆਂ ਭੈਣਾਂ ਜਿਹੜੀਆਂ ਪੰਜਾਬੀ ਦੇ ਲੋਕ ਰੰਗ ਕਾਫੀਆਂ ਨੂੰ ਵੀ ਔਰ ਨਵੇਂ ਗੀਤਾਂ ਨੂੰ ਵੀ ਬੜੇ ਸੋਹਣੇ ਢੰਗ ਨਾਲ ਗਾਉਂਦੀਆਂ ਨੇ। ਇਸ ਵੇਲੇ ਅਸੀਂ ਮਿਊਜ਼ੀਸ਼ੀਅਨਸ ਵਾਲਾ ਤੇ ਉਹ ਨਹੀਂ ਕਰ ਸਕਦੇ ਯਾਰ, ਲੇਕਿਨ ਅਸੀਂ ਚਾਹਾਂਗੇ ਕਿ ਉਹ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਆ ਕੇ ਸਾਨੂੰ ਕੁਝ ਗੀਤ ਸੁਣਾਉਣ। ਰੋਜ਼ੀਨਾ ਪਰਾਚਾ ਤੇ ਸ਼ਾਜ਼ੀਆ ਪਰਾਚਾ ਦੋਵੇਂ ਭੈਣਾਂ ਨੇ, ਪਰਾਚਾ ਸਿਸਟਰਸ ਦੇ ਨਾਂ ਤੋਂ ਇਹ ਗਾਉਂਦੀਆਂ ਨੇ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਇੱਕ ਵਾਰੀ, ਮਤਲਬ ਸਾਰਿਆਂ ਨਹੀਂ, ਚਲੋ ਅੱਧਿਆਂ ਕੁ ਦੀਆਂ ਤਾੜੀਆਂ 'ਚ ਤਸ਼ਰੀਫ ਲਿਆਉਂਦੀਆਂ ਨੇ ਪਰਾਚਾ ਸਿਸਟਰਸ, ਰੋਜ਼ੀਨਾ ਪਰਾਚਾ ਤੇ ਸ਼ਾਜ਼ੀਆ ਪਰਾਚਾ। ਮਾਈਕ ਦੇ ਦਿਓ ਜੀ ਇਹਨਾਂ ਨੂੰ ਦੋਵਾਂ ਨੂੰ, ਦੋ ਵਾਇਰਲੈਸ ਦੇ ਦਿਓ। ਹਾਂ, ਮੇਰਾ ਖਿਆਲ ਹੈ ਕਿ ਇਹਨਾਂ ਦੇ ਗਾਣੇ ਤੋਂ ਦੇ ਨਾਲ ਅਸਾਂ ਸਾਡੇ ਪੈਨਲਿਸਟ, ਅਗਰ 3 ਪੈਨਲਿਸਟ ਵੀ ਪੂਰੇ ਹੋ ਜਾਂਦੇ ਨੇ ਤੇ ਅਸੀਂ ਆਪਣਾ ਸੈਸ਼ਨ ਸ਼ੁਰੂ ਕਰ ਦਾਂਗੇ ਇਹਨਾਂ ਦੇ ਗਾਣੇ ਤੋਂ ਬਾਅਦ। ਤੇ ਤਾਂ ਜੇ ਗੱਲ ਅੱਗੋਂ ਵੀ ਇੱਕ ਸੈਸ਼ਨਸ ਨੇ, ਹੋਰ ਪਰਫਾਰਮੈਂਸਿਸ ਵੀ ਨੇ, ਤੇ ਉਹ ਅਸੀਂ ਚਾਹੁੰਦੇ ਹਾਂ ਕਿ ਉਹ ਵੀ ਵੇਲੇ ਸਿਰ ਹੋ ਜਾਣ, ਕਿਉਂਕਿ ਚੀਜ਼ਾਂ ਸਾਰਾ ਟਾਈਮ ਪ੍ਰੋਗਰਾਮ ਸਕੈਜੂਲ ਸਾਰਾ ਪੈਕ ਹੈ ਇੱਕ ਤਰ੍ਹਾਂ, ਤੇ ਤੁਸੀਂ ਇਸੇ ਤਰ੍ਹਾਂ ਟਿਕੇ ਰਹੋ ਮੁਹੱਬਤ। ਹੈਲੋ ਚੈੱਕ, ਹੈਲੋ ਹੈਲੋ ਚੈੱਕ। ਸਭ ਤੋਂ ਪਹਿਲੇ ਆਉਣ ਵਾਲੇ ਮਹਿਮਾਨਾਂ ਨੂੰ ਖੁਸ਼ਾਮਦੀਦ। ਅੱਜ ਦੀ ਇੰਟਰਨੈਸ਼ਨਲ ਜਿਹੜੀ ਕਾਨਫਰੰਸ ਹੈ, ਇਹਦੇ ਵਿੱਚ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਸੁਣਿਆ, ਅਤੇ ਹੁਣ ਇਹ ਜਿਹੜਾ ਸਾਨੂੰ ਮੌਕਾ ਮਿਲਿਆ, ਇਹਦੇ ਤੁਸੀਂ ਤੁਹਾਡੀਆਂ ਤਾਲੀਆਂ ਬਹੁਤ ਜ਼ਰੂਰੀ ਨੇ। ਤੁਸੀਂ ਜੇ ਤਾਲੀਆਂ ਵਜਾਓਗੇ ਤਾਂ ਫਿਰ ਗਾਉਣ ਦਾ ਮਜ਼ਾ ਵੀ ਆਏਗਾ। ਥੈਂਕ ਯੂ। ਤਾਲੀਆਂ ਹੋਣੀਆਂ ਚਾਹੀਦੀਆਂ ਇਹਦੇ ਨਾਲ।
ਤੁਹਾਨੂੰ ਇਸ ਹਸਤੀ ਦੇ ਦੀਦਾਰ ਕਰਾ ਦਿਆਂਗੇ ਜਿਨ੍ਹਾਂ ਦੇ ਕੋਲ ਜਿਹੜੇ ਭਗਤ ਸਿੰਘ ਦੀ ਹਵੇਲੀ 'ਚ ਰਹਿੰਦੇ ਨੇ, ਜਿਹੜੇ ਭਗਤ ਸਿੰਘ ਹਵੇਲੀ ਚਲਾਉਂਦੇ ਨੇ, ਸਾਰਿਆਂ ਜੀਆਂ ਨੂੰ ਉਹ ਭਗਤ ਸਿੰਘ ਦਾ ਘਰ ਵਿਖਾਉਂਦੇ ਨੇ। ਇਕਬਾਲ ਸਾਕਿਬ ਵਿਰਕ ਜੀ ਇੱਥੇ ਆਏ ਨੇ, ਮੈਨੂੰ ਮਿਲੇ ਨੇ। ਸਾਕਿਬ ਸਾਹਿਬ ਆ ਗਏ ਨੇ ਸਾਕਿਬ ਵਿਰਕ ਸਾਹਿਬ ਆ ਕੇ ਦੀਦਾਰ ਕਰਾ ਦਿਓ। ਇਹ ਨੇ ਉਹ ਜੀ ਜਿਹੜੇ ਸਾਰੇ ਜਿੱਥੋਂ ਦੁਨੀਆ ਤੋਂ ਲੋਕ ਭਗਤ ਸਿੰਘ ਦਾ ਘਰ ਵੇਖਣ ਆਉਂਦੇ ਨੇ, ਇਹ ਉਸ ਪਿੰਡ ਦੇ ਨੇ ਤੇ ਉਹਨਾਂ ਦੀ ਹਵੇਲੀ ਦੇ ਉੱਤੇ ਸਾਰੇ ਜੀਆਂ ਨੂੰ ਵਿਖਾਉਂਦੇ ਨੇ। ਹਰ ਆਏ ਗਏ ਨੂੰ ਉੱਥੇ ਚਾਹ ਪਾਣੀ ਪਿਲਾਉਂਦੇ ਨੇ, ਚੰਗੀ ਭਲੀ ਉਹਨਾਂ ਦੀ ਸੇਵਾ ਕਰਦੇ ਨੇ। ਫਿਰ ਪੂਰੀ ਹਿਸਟਰੀ ਜਿਹੜੀ ਹੈ ਉਹਨਾਂ ਦੀ ਭਗਤ ਸਿੰਘ ਹੋਰਾਂ ਦੀ, ਉਹਨਾਂ ਦੇ ਘਰ ਦੀ, ਉਸ ਥਾਂ ਦੇ ਉੱਤੇ ਟੱਬਰ ਉਹਨਾਂ ਦਾ ਕਿਵੇਂ ਉੱਥੇ ਉਦੋਂ ਕਿਵੇਂ ਗੁਜ਼ਰਿਆ, ਕਿਵੇਂ ਉਸ ਮੂਵਮੈਂਟ ਚੱਲੀ, ਉਹਨਾਂ ਦੇ ਚਾਚਾ ਜੀ ਅਜੀਤ ਸਿੰਘ ਦੀ ਜਿਹੜੀਆਂ ਗੱਲਾਂ, ਉਸ ਵਾਰ ਪੂਰੀ ਕਹਾਣੀ ਜਿਹੜੀ ਇਹਨਾਂ ਦੇ ਕੋਲ ਮੌਜੂਦ ਹੈ। ਸੋ ਜਨਾਬ ਸਾਕਿਬ ਵਿਰਕ ਜੀ ਸਾਡੇ ਕੋਲ ਨੇ, ਇਹ ਭਗਤ ਸਿੰਘ ਦੇ ਘਰ ਦੇ ਅੱਜ ਕੱਲ੍ਹ ਮਾਲਕ ਨੇ ਤੇ ਉਹ ਕਹਿੰਦੇ ਨਹੀਂ ਤੁਸੀਂ ਸਾਰੇ ਮਾਲਕ ਹੋ ਤੇ ਸਾਡੀ ਆਜ਼ਾਦੀ ਦਾ ਉਹ ਅਹਿਸਾਸ ਔਰ ਸੋਚ ਔਰ ਮਿਸ਼ਨ ਜਿਹੜਾ ਹੈ ਉਹ ਉਸ ਘਰ ਦਾ ਮਾਲਕ ਹੈ। ਤਾਂ ਬਹੁਤ ਵਧੀਆ ਭਾਜੀ, ਕੋਈ ਦੋ ਲਫ਼ਜ਼ ਬੋਲ ਕੇ ਫਿਰ। ਜੀ ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਮੇਰੀ ਤਾਂ ਖੁਆਇਸ਼ ਹੈ ਕਿ ਜਿਹੜੇ ਦੋਸਤ ਵੀ ਉੱਥੇ ਹਵੇਲੀ ਭਗਤ ਸਿੰਘ ਦਾ ਵਿਜ਼ਿਟ ਕਰਨ ਵਾਸਤੇ ਆਉਣਾ ਚਾਹੁੰਦੇ ਹੋਣ, ਮੈਂ ਸਾਰਿਆਂ ਨੂੰ ਵੈਲਕਮ ਕਰਦਾ। ਜ਼ਰੂਰ ਤਸ਼ਰੀਫ ਲਿਆਓ ਔਰ ਮੈਨੂੰ ਖਿਦਮਤ ਦਾ ਮੌਕਾ ਦਿਓ। ਤੁਹਾਨੂੰ ਉਹ ਤਾਰੀਖੀ ਘਰ ਜਿਹੜਾ ਹੈ 130 ਸਾਲ ਪੁਰਾਣੇ 2 ਕਮਰੇ ਨੇ, ਜਿਸ ਕਮਰੇ 'ਚ ਭਗਤ ਸਿੰਘ ਹੁਣੀ ਪੈਦਾ ਹੋਏ ਉਸੇ ਹਾਲਤ 'ਚ ਹੀ ਮੌਜੂਦ ਹੈ। ਉਹ 2 ਕਮਰੇ ਜਿਹੜੇ ਉਹਨਾਂ ਨੂੰ ਭਗਤ ਸਿੰਘ ਗੈਲਰੀ ਬਣਾ ਦਿੱਤਾ ਹੈ। 400 ਦੇ ਕਰੀਬ 100 ਸਾਲ ਪੁਰਾਣੀਆਂ ਤਸਵੀਰਾਂ ਲਗਾ ਕੇ ਉਹਨੂੰ ਭਗਤ ਸਿੰਘ ਗੈਲਰੀ ਬਣਾ ਦਿੱਤਾ ਹੈ। ਔਰ ਉੱਥੇ ਉਸ ਤੋਂ ਇਲਾਵਾ ਭਗਤ ਸਿੰਘ ਸਾਹਿਬ ਦੀ ਜਿਹੜੀਆਂ ਇਸਤੇਮਾਲ ਦੀਆਂ ਚੀਜ਼ਾਂ ਉਹ ਵੀ ਪਈਆਂ ਨੇ, ਉਹਨਾਂ ਦੀ ਵਾਲਦਾ ਦੇ ਜ਼ੇਰ ਇਸਤੇਮਾਲ ਚੀਜ਼ਾਂ, ਚੱਕੀ ਜਿਹੜੀ ਹੈ, ਚਰਖਾ ਹੈ, ਔਰ ਭਗਤ ਸਿੰਘ ਉਹਨਾਂ ਦੇ ਹੱਥ ਦਾ ਲਗਾਇਆ ਹੋਇਆ ਬੇਰੀ ਦਾ ਦਰਖਤ ਹੈ, ਗੋੜ ਸ਼ੱਕਰ ਕੱਢਣ ਵਾਲਾ ਵੇਲਣਾ ਵੀ ਮੌਜੂਦ ਹੈ। ਤੇ ਤੁਸੀਂ ਜ਼ਰੂਰ ਉੱਥੇ ਤਸ਼ਰੀਫ ਲਿਆਓ ਔਰ ਮੈਂ ਤੁਹਾਨੂੰ ਵੈਲਕਮ ਕਰਦਾ ਜੀ ਸਾਰਿਆਂ ਨੂੰ। ਜੀ ਰੋਜ਼ੀਨਾ ਔਰ ਸ਼ਾਜ਼ੀਆ ਪਰਾਚਾ ਸਿਸਟਰਸ ਦਾ ਅਗਲਾ ਗਾਣਾ। ਨਹੀਂ ਕੁੜੀਓ ਤੁਸੀਂ ਸਾਦਾ ਹੀ ਸੁਣਾ ਦਿਓ, ਅੱਲਾ ਦੀ ਰਾਹ 'ਤੇ ਥੋੜ੍ਹਾ ਜਿਹਾ, ਹਾਂ ਬਗੈਰ ਸਾਜ਼ਾਂ ਤੋਂ। ਆ ਜਾਓ ਤੁਸੀਂ ਆਪਣੀ ਰੂਹ ਦਾ ਜਿਵੇਂ ਘਰ 'ਚ ਰਿਆਜ਼ਤ ਨਹੀਂ ਕਰਦੀਆਂ, ਉਂਝ ਜ਼ਰਾ ਪੱਕਾ ਜਿਹੜਾ ਦਿਲ ਵਾਲਾ ਉਹ ਸੁਣਾਓ। ਬਿਸਮਿਲ੍ਲਾ। ਸਭ ਤੋਂ ਸੋਹਣਿਆ
ਚਲੋ ਗਰੋਲੀ ਸੁਣਾ ਦੇਨੇ ਆ। ਮਹਿਮਾਨ ਆ ਗਏ ਨੇ ਪਲੀਜ਼। ਠੀਕ ਹੈ ਔਰ ਇਹ ਵੀ ਗੱਲ ਹਾਂ ਚਲੇ ਠੀਕ ਹੈ। ਹਾਂ ਸਭ ਤੋਂ ਅੱਛਾ ਦਾਦ ਜਿਹੜੀ ਨਾ ਸਭ ਤੋਂ ਜ਼ਿਆਦਾ ਓਕੇ ਇਸ ਗੱਲ ਤੇ ਬਣਦੀ ਹੈ ਜਿਹੜਾ ਕੁੜੀ ਨੇ ਕਿਹਾ ਨਾ ਚਲੇ ਠੀਕ ਹੈ। ਥੈਂਕ ਯੂ। ਠੀਕ ਹੈ ਬੜੀ ਮਿਹਰਬਾਨੀ। ਥੈਂਕ ਯੂ ਬੜੀ ਮਿਹਰਬਾਨੀ ਬੜੀ ਮਿਹਰਬਾਨੀ। हाँ दोस्तों बैठ जाओ। हाँ हाँ हो गया वही सदर लगे ओहो कर और एक परली हटा दे बस। हाँ बस दोस्तों ਅੱਜ ਇਹ ਇੱਕ ਬੜੀ ਖਾਸ ਘੜੀ ਹੈ ਖਾਸ ਵੇਲਾ ਹੈ ਕਿ ਜਿਹਦੇ ਵਿੱਚ ਸਾਡੇ ਪੰਜਾਬ ਦੇ ਸਿਰ ਕੱਢਵੇਂ ਉੱਚ ਕੋਟੀ ਦੇ ਪੋਲੀਟੀਸ਼ੀਅਨ ਜਿਹੜੇ ਲੋਕਾਂ ਦੇ ਪੱਖ ਦੀ ਲੋਕਾਂ ਦੇ ਹੱਕ ਦੀ ਭਲੇ ਦੀ ਤਰੱਕੀ ਦੀ ਆਜ਼ਾਦੀ ਦੀ ਖੁਸ਼ੀ ਦੀ ਗੱਲ ਕਰਦੇ ਨੇ ਔਰ ਉਹਦੇ ਹੱਲ ਕਰਦੇ ਨੇ। ਅਸੀਂ ਪੰਜਾਬ ਦਾ ਮੁਕੱਦਮਾ ਪੰਜਾਬੀ ਦਾ ਮੁਕੱਦਮਾ ਪੰਜਾਬੀਅਤ ਤੋਂ ਲੈ ਕੇ ਪੰਜਾਬੀ ਲੁਕਾਈ ਤੱਕ ਦਾ ਮੁਕੱਦਮਾ ਔਰ ਉਹਨਾਂ ਦੇ ਹਵਾਲੇ ਨਾਲ ਪੰਜਾਬ ਪੰਜਾਬੀ ਦੇ ਸਿਆਸਤਦਾਨ ਔਰ ਪੋਲੀਟੀਸ਼ੀਅਨਸ ਦਾ ਕੀ ਆਰ ਰਿਹਾ ਕੀ ਵਿਚਾਰ ਰਹੇ ਨੇ ਪੰਜਾਬ ਦੀ ਲੋਕਾਂ ਨਾਲ ਉਹਨਾਂ ਦੀ ਬੋਲੀ ਤੋਂ ਲੈ ਕੇ ਤਲੀਮ ਦੇ ਮਸਲੇ ਤੱਕ। ਅੱਜ ਦਾ ਇਹ ਜਿਹੜਾ ਸੈਸ਼ਨ ਹੈ ਬੜਾ ਖਾਸ ਹੈ। ਇਹਦੇ ਵਿੱਚ ਕਹੀ ਗਈ ਇੱਕ ਇੱਕ ਗੱਲ ਦੇ ਕੁਝ ਖਾਸ ਮਾਇਨੇ ਮਤਲਬ ਨੇ ਔਰ ਗੱਲਾਂ ਕਰਨ ਵਾਲੇ ਵੀ ਬੜੇ ਖਾਸ ਨੇ। ਇੰਡਸ ਵੈਲੀ ਦੀ ਪੂਰੀ ਸਿਵਲਾਈਜੇਸ਼ਨ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਲੋਕ ਪੱਖੀ ਵਿਚਾਰਧਾਰਾ ਹੈ ਉਸ ਨੂੰ ਉਹ ਜਨਾਬ ਇਤਜ਼ਾਜ਼ ਆਸਨ ਸਾਹਿਬ ਮੌਜੂਦ ਨੇ ਸਾਬਕ ਪੰਜਾਬ ਦੇ ਗਵਰਨਰ ਸਾਡੇ ਬੜੇ ਸੀਜ਼ਨਡ ਪੋਲੀਟੀਸ਼ੀਅਨਸ ਜਨਾਬ ਚੌਧਰੀ ਮੁਹੰਮਦ ਸਰਵਰ ਜੀ ਔਰ ਪੰਜਾਬ ਅਸੈਂਬਲੀ ਦੇ ਸਪੀਕਰ ਚੌਧਰੀ ਮੁਹੰਮਦ ਅਹਿਮਦ ਖਾਨ ਸਾਹਿਬ ਮਲਕ ਮੁਹੰਮਦ ਅਹਿਮਦ ਖਾਨ ਜੀ ਜਿਨ੍ਹਾਂ ਨੂੰ ਮੈਂ ਪਿਛਲੇ ਦਿਨੀ ਪ੍ਰੋਸੀਡਿੰਗ ਚਲਾਉਂਦਿਆਂ ਵੇਖਿਆ ਅਸੈਂਬਲੀ ਦੇ ਵਿੱਚ ਕੋਈ 15 ਕੁ ਦਿਨ ਪਹਿਲੇ। ਮੇਰਾ ਨਹੀਂ ਖਿਆਲ ਕਿ ਅਜਿਹਾ ਮਤਲਬ ਇੱਕ ਪੂਰੀ ਜ਼ਹਾਨਤ ਨਾਲ ਪੂਰੀ ਕਹ ਲਓ ਕਿ ਸੂਝ ਦੇ ਨਾਲ ਔਰ ਪੂਰੀ ਜ਼ਿੰਮੇਦਾਰੀ ਦੇ ਨਾਲ ਪੂਰੇ ਹਾਊਸ ਨੂੰ ਜਿਵੇਂ ਇਹ ਚਲਾ ਰਹੇ ਨੇ ਮੈਂ ਸਮਝਦਾ ਕਿ ਇਸ ਤੋਂ ਚੰਗਾ ਸਪੀਕਰ ਪੰਜਾਬ ਅਸੈਂਬਲੀ ਨੂੰ ਪੰਜਾਬ ਦੇ ਲੋਕਾਂ ਨੂੰ ਨਸੀਬ ਨਹੀਂ ਹੋਇਆ। ਉਹ ਸਾਡੇ ਕੋਲ ਤਸ਼ਰੀਫ ਲੈ ਰਹੇ ਨੇ ਸਾਡੇ ਉਚੇਚੇ ਪ੍ਰਾਹੁਣੇ ਵੀ ਨੇ ਤੇ ਇਸ ਸੈਸ਼ਨ ਦੇ ਪੈਨਲਿਸਟ ਵੀ ਨੇ। ਸੋ ਮੈਂ ਇਹ ਚਾਹਾਂਗਾ ਕਿ ਲੋਕ ਫਟਾਫਟ ਆਪਣੀ ਨਸ਼ਿਸਤਾਂ ਤੇ ਬਹਿ ਜਾਣ ਜਿੱਥੇ ਵੀ ਹੈ ਨੇ ਉੱਥੇ ਟਿਕ ਜਾਓ ਔਰ ਖਾਮੋਸ਼ੀ ਪਲੀਜ਼ ਇਖਤਿਆਰ ਕਰ ਲਓ। ਤੁਹਾਡੀ ਬੜੀ ਮਿਹਰਬਾਨੀ। ਸੋ ਮੈਨੂੰ ਅਗਰ ਅਕਮਲ ਸ਼ਹਿਜ਼ਾਦ ਘੁੰਮਣ ਜੀ ਨਜ਼ਰ ਆ ਜਾਣ ਤੇ ਮੈਂ ਉਹਨਾਂ ਨੂੰ ਐਜ਼ ਅ ਮੋਡਰੇਟਰ ਸਟੇਜ ਤੇ ਦਾਵਤ ਦੇ ਦਿਆਂ ਮੈਨੂੰ ਥੋੜਾ ਜਿਹਾ ਅਪਡੇਟ ਕੀਤਾ ਜਾਏ। ਅੱਛਾ ਉਹ ਚੌਧਰੀ ਸਾਹਿਬ ਮਲਕ ਮੁਹੰਮਦ ਅਹਿਮਦ ਖਾਨ ਸਾਹਿਬ ਸਪੀਕਰ ਪੰਜਾਬ ਅਸੈਂਬਲੀ ਇਸ ਵੇਲੇ ਮੌਜੂਦ ਹੈ। ਹਾਂ ਉਹ ਹੋ ਗਈ ਮੇਰੀ ਵੀ ਗੱਲ। ਉਹਨਾਂ ਨੇ ਕਿਹਾ ਸੀ ਵਿਦਿਨ 2 ਮਿੰਟ ਮੈਂ ਅਸੀਂ ਹਾਲ 'ਚ ਐਂਟਰ ਹੋ ਜਾਵਾਂਗੇ। ਸੋ ਮੇਰਾ ਖਿਆਲ ਹੈ ਕਿ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਪੌੜੀਆਂ 'ਚ ਖੜੇ ਹੋਣ ਦੀ ਬਜਾਏ ਅਗਰ ਤੁਹਾਨੂੰ ਖੜੇ ਹੋਣ ਨੂੰ ਜਗ੍ਹਾ ਲੱਭ ਗਈ ਬਹਿਣ ਨੂੰ ਬੰਦਾ ਕਹਿੰਦਾ ਆਪ ਹੀ ਬਣਾ ਲੈਂਦਾ। ਸੋ ਇਸ ਲਈ ਸਾਰੇ ਦੇ ਸਾਰੇ ਲੋਕ ਅਗਰ ਬੈਠੇ ਹੋਏ ਨਜ਼ਰ ਆਉਣਗੇ ਤੇ ਉਹ ਬਿਹਤਰ ਤਰੀਕੇ ਨਾਲ ਸੁਣ ਵੀ ਸਕਦੇ ਨੇ ਗੱਲ। ਸੋ ਮੈਂ ਆਪਣੇ ਆਰਗੇਨਾਈਜ਼ਰਸ ਨੂੰ ਵੀ ਸਿਕਿਉਰਿਟੀ ਦੇ ਲੋਕਾਂ ਨੂੰ ਵੀ ਕਹਾਂਗਾ ਕਿ ਸਾਰੇ ਲੋਕਾਂ ਨੂੰ ਤਸੱਲੀ ਦੇ ਨਾਲ ਬਿਠਾ ਦੇਣ ਔਰ ਬਗੈਰ ਸ਼ੋਰ ਕੀਤਿਆਂ। ਇਹ ਵੇਲਾ ਅਸੀਂ ਕਹਿੰਦੇ ਹਾਂ ਮੈਂ ਇਸ ਤੋਂ ਪਹਿਲੇ ਕਿ ਮੁਕੱਦਮਾ ਪਤਾ ਨਹੀਂ ਕਮਲ ਸ਼ਹਿਜ਼ਾਦ ਘੁੰਮਣ ਸਾਹਿਬ ਨੇ ਕਿਸ ਤਰ੍ਹਾਂ ਦੇ ਸਵਾਲ ਬਣਾਏ ਹੋਣਗੇ। ਯਕੀਨਨ ਉਹਨਾਂ ਨੇ ਪੂਰੇ ਮੁਲਕ ਦੇ ਪੋਲੀਟੀਸ਼ੀਅਨਸ ਨੂੰ ਵੱਡੇ ਪੋਲੀਟੀਸ਼ੀਅਨ ਨੂੰ ਇੰਟਰਵਿਊ ਕੀਤਾ ਉਹਨਾਂ ਨਾਲ ਮੁਲਾਕਾਤਾਂ ਕੀਤੀ। ਯਾਰ ਹੈਲੋ ਸਾਰੇ ਖਾਮੋਸ਼ ਹੋ ਸਕਦੇ ਹੋ ਕਿ ਨਹੀਂ ਪਲੀਜ਼ ਤੁਹਾਡੀ ਬੜੀ ਮਿਹਰਬਾਨੀ ਹੈ। ਅਗਰ ਕੋਈ ਮਸਲਾ ਚੁੱਪ ਨਾਲ ਹੱਲ ਹੁੰਦਾ ਤਾਂ ਉਹ ਕਰ ਲਓ ਤੇ ਨਹੀਂ ਜੇ ਲੜਨਾ ਰੌਲਾ ਪਾਉਣਾ ਤੇ ਬਾਹਰ ਜਾ ਕੇ ਕਰ ਲਓ। ਇਹ ਚੰਗਾ ਇਹਨੇ ਨਾਕਾ ਲਾਇਆ ਇੱਥੇ ਰੋਡ ਬੰਦ ਕਰਾਉਣ ਦੇ। ਅੱਛਾ ਪਲੀਜ਼ ਮੁਕਾ ਖਾਮੋਸ਼ੀ ਦੇ ਨਾਲ ਅਗਰ ਤੁਹਾਡੀ ਕੋਈ ਮੂਵਮੈਂਟ ਵੀ ਹੈ ਤਾਂ ਉਹਦੇ ਵਿੱਚ ਵੀ ਅਸੀਂ ਚਾਹਾਂਗੇ ਕਿ ਖਾਮੋਸ਼ੀ ਇਖਤਿਆਰ ਕੀਤੀ ਜਾਏ। ਸੋ ਮਲਕ ਮੁਹੰਮਦ ਅਹਿਮਦ ਖਾਨ ਸਾਹਿਬ ਸਾਡੇ ਐਸੀ ਜ਼ਿਲ੍ਹੇ ਕਸੂਰ ਨਾਲ ਉਹਨਾਂ ਦਾ ਤਾਲੁਕ ਹੈ ਤੇ ਬੜੇ ਸੂਝਵਾਨ ਵੀ ਨੇ ਸਿਆਸੀ
ਮਾਮਲਿਆਂ ਨੂੰ, ਸਮਾਜੀ ਮਾਮਲਿਆਂ ਨੂੰ, ਲੋਕਾਈ ਦੇ ਮਾਮਲਿਆਂ ਨੂੰ ਬੜਾ ਵਧੀਆ ਸਮਝਦੇ ਨੇ। ਸਾਡੇ ਸਾਬਕ ਵਜ਼ੀਰ ਕਾਨੂੰਨ ਵੀ ਕਹਿ ਲਓ, ਸਾਡੇ ਸੂਝਵਾਨ ਨੇ, ਸਾਡੇ ਬਹੁਤ ਵਧੀਆ ਸ਼ਾਇਰ ਨੇ, ਲੋਕ ਪੱਖੀ ਜਿਹੜੀ ਲਾਇਰਸ ਦੀ ਮੂਵਮੈਂਟ ਹੈ ਉਹਦੇ ਵੀ ਵਡਕੇ ਜਨਾਬ ਚੌਧਰੀ ਇਤਜ਼ਾਜ਼ ਆਸਨ ਸਾਹਿਬ ਜੋ ਪਾਕਿਸਤਾਨ ਪੀਪਲਜ਼ ਪਾਰਟੀ ਦੇ ਵੀ ਮਤਲਬ ਉਹਨਾਂ ਨੇ ਉਹ ਮੋਢੀ ਲੋਕਾਂ 'ਚੋਂ ਉਹ ਸ਼ਾਮਲ ਨੇ, ਉਹਦੇ ਵੱਡੇ ਲੋਕਾਂ 'ਚੋਂ, ਸਾਡੇ ਮੁਲਕ ਦੇ ਵੱਡੇ ਸਿਆਸਤਦਾਨਾਂ 'ਚ ਉਹਨਾਂ ਦਾ ਸ਼ੁਮਾਰ ਹੁੰਦਾ ਹੈ, ਔਰ ਉਹਦੇ ਨਾਲ ਨਾਲ ਉਹ ਸੂਝਵਾਨ ਵੀ ਨੇ। ਅਤੇ ਸੋ ਅਸੀਂ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਪੀਕਰ ਪੰਜਾਬ ਅਸੈਂਬਲੀ ਮਲਕ ਮੁਹੰਮਦ ਅਹਿਮਦ ਖਾਨ ਸਾਹਿਬ ਤਸ਼ਰੀਫ ਲਾਏ ਨੇ, ਇਹਨਾਂ ਦਾ ਸਵਾਗਤ ਹੈ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ। ਔਰ ਮੈਂ ਚਾਹਾਂਗਾ ਕਿ ਅਕਮਲ ਸ਼ਹਿਜ਼ਾਦ ਸਟੇਜ ਦੇ ਉੱਤੇ ਹੀ ਤਸ਼ਰੀਫ ਲਿਆਉਣ ਤਾਂ ਜੇ ਜ਼ਰਾ ਅਸੀਂ ਫਟਾਫਟ ਕਾਰਵਾਈ ਨੂੰ ਸ਼ੁਰੂ ਕਰ ਲਈਏ। ਮੈਂ ਚੌਧਰੀ ਇਤਜ਼ਾਜ਼ ਹਸਨ ਸਾਹਿਬ ਨੂੰ ਵੀ ਕਹਾਂਗਾ ਔਰ ਚੌਧਰੀ ਮੁਹੰਮਦ ਸਰਵਰ ਸਾਹਿਬ ਨੂੰ ਵੀ ਕਹਾਂਗਾ, ਜਿਹੜੇ ਸਾਡੇ ਸਾਬਕ ਗਵਰਨਰ ਪੰਜਾਬ ਨੇ ਚੌਧਰੀ ਮੁਹੰਮਦ ਸਰਵਰ ਜੀ, ਉਹ ਔਰ ਸਾਡੇ ਮਤਲਬ ਮੁਲਕ ਦੇ ਸਾਡੇ ਸੀਨੀਅਰ ਸਿਆਸਤਦਾਨ ਜਿਨ੍ਹਾਂ ਦੀ ਇੱਕ ਆਵਾਜ਼ ਦਾ ਇੱਕ ਖਾਸ ਮਾਇਨਾ ਮਤਲਬ ਹੈ, ਜਿਨ੍ਹਾਂ ਦੇ ਲਫ਼ਜ਼ ਜਿਹੜੇ ਨੇ ਚੌਧਰੀ ਇਤਜ਼ਾਜ਼ ਹਸਨ ਸਾਹਿਬ ਖੁਦ ਸ਼ਾਇਰ ਵੀ ਨੇ, ਲੇਖਕ ਨੇ, ਸੂਝਵਾਨ ਨੇ ਔਰ ਸਾਡੇ ਲੋਕ ਪੱਖੀ ਸਿਆਸਤਦਾਨ ਨੇ ਜਨਾਬ ਚੌਧਰੀ ਇਤਜ਼ਾਜ਼ ਹਸਨ ਜੀ ਔਰ ਚੌਧਰੀ ਮੁਹੰਮਦ ਸਰਵਰ ਜੀ। ਅਸੀਂ ਜੀ ਆਇਆਂ ਨੂੰ ਕਹਿੰਦੇ। ਅਕਮਲ ਸ਼ਹਿਜ਼ਾਦ ਘੁੰਮਣ ਹੋਰਾਂ ਦਾ ਮੈਂ ਤਾਰਫ 2 ਵਾਰੀ ਕਰਾ ਚੁੱਕਿਆ ਭਾਜੀ। ਅਕਮਲ ਸਾਹਿਬ ਬਹੁਤ ਵਧੀਆ ਪੱਤਰਕਾਰ ਨੇ, ਲੇਖਕ ਨੇ, ਸੂਝਵਾਨ ਨੇ, ਪੰਜਾਬੀ ਦੇ ਕਹਾਣੀਕਾਰ ਨੇ। ਮੈਂ ਹੁਣ ਚਾਹਾਂਗਾ ਕਿ ਪੈਨਲ ਨੂੰ ਪਲੀਜ਼ ਜੋ ਵੀ ਤੁਸੀਂ ਕਵਰ ਕਰਨਾ ਹੈ ਨਾ, ਸ਼ੂਟ ਕਰਨਾ ਹੈ, ਇਹ ਫੌਰੀ ਤੌਰ 'ਤੇ ਵਿਦਿਨ 2 ਮਿੰਟ ਜਾਂ 1 ਮਿੰਟ ਤੁਸੀਂ ਆਪਣੀ ਸਟੇਜ ਦੇ ਅੱਗੋਂ ਜਿਹੜੇ ਲੋਕ ਨੇ ਸਾਡੇ ਮਹਿਮਾਨਾਂ ਨੂੰ ਥੋੜ੍ਹਾ ਜਿਹਾ ਪਲੀਜ਼ ਕਿਸੇ ਤਰ੍ਹਾਂ ਉਹਨਾਂ ਨੂੰ ਡਿਸਟਰਬ ਨਾ, ਇਹ ਸਾਰੇ ਲੋਕ ਸਰ ਪਲੀਜ਼ ਪਿੱਛੇ ਲੈ ਜਾਓ, ਸਭ ਲੋਕ ਪਿੱਛੇ, ਇੱਧਰ ਨਾ ਹੋਵੇ। ਹਾਂ ਸੋ ਯਾਰ ਕੁਝ ਮਹਿਮਾਨ ਨੇ, ਰਸਤਾ ਦਿਓ। ਹੈਲੋ ਨੌਜਵਾਨ ਅੱਗੇ ਆਓ ਸਰ, ਅੱਗੇ ਸਾਡੇ ਮਹਿਮਾਨ ਵੱਟੂ ਸਾਹਿਬ ਸੁਨੈਣਾ ਜੀ ਨੂੰ ਬਿਠਾਓ ਨਾ, ਆ ਮੁੰਡੇ ਨੂੰ ਕਹੋ ਯਾਰ ਉੱਠੋ ਪੁੱਤ। ਸੋ ਅੱਜ ਪਿਛਲੇ ਪਿੱਛੇ ਸਾਡੀ ਅਸੈਂਬਲੀ ਨੇ ਉਗੋ ਇਹ ਸਾਡੇ ਸਪੀਕਰ ਸਾਹਿਬ ਜਨਾਬ ਸਪੀਕਰ ਮਲਕ ਮੁਹੰਮਦ ਅਹਿਮਦ ਖਾਨ ਸਾਹਿਬ ਇਹਦੇ ਉੱਤੇ ਗੱਲ ਕਰਨਗੇ ਯਕੀਨਨ, ਔਰ ਉਹ ਇੱਕ ਖਾਸ ਗੱਲ ਹੈ, ਇੱਕ ਵੱਡੀ ਪੇਸ਼ਰਫਤ ਹੈ ਪੰਜਾਬ ਅਸੈਂਬਲੀ ਦੇ ਵਿੱਚ ਪੰਜਾਬੀ ਦੇ ਹਵਾਲੇ ਨਾਲ। ਬਾਕੀ ਪੰਜਾਬ ਦੇ ਸੂਬਾਈ ਖੁਦ ਮੁਖਤਾਰੀ 'ਚ ਰਹਿੰਦਿਆਂ ਸਾਡੇ ਕਿਹੜੇ ਹੱਕ ਬਣਦੇ ਸਨ, ਕਿਹੜੇ ਸਾਡੇ ਕੋਲ ਖੋਏ ਗਏ, ਲੋਕਾਂ ਦੇ ਨਾਲ, ਲੋਕਾਂ ਦੇ ਉਸ ਪੂਰੇ ਕਲਚਰ ਨਾਲ, ਵਸੋਂ ਨਾਲ, ਲੋਕਾਈ ਨਾਲ ਕੀ ਮਾਮਲਾ ਬੀਤਿਆ ਵਰਤਿਆ, ਇਹਦੇ ਉੱਤੇ ਗੱਲਾਂ ਬਾਤਾਂ ਅੱਜ ਹੋਣਗੀਆਂ। ਅਗਰ ਤੁਸੀਂ ਖਾਮੋਸ਼ ਹੋ ਜਾਓਗੇ ਸਰ ਪਲੀਜ਼। ਹਾਂ ਅਗਰ ਤੁਸੀਂ ਖਾਮੋਸ਼ ਹੋਵੋਗੇ ਤਾਂ ਮੈਂ ਅੱਗੇ ਮਾਈਕ ਹਵਾਲੇ ਕਰਾਂਗਾ, ਨਹੀਂ ਤਾਂ ਉਹ ਬਹੁਤ ਅਜੀਬ। ਪਲੀਜ਼ ਇਤਫਾਕ ਹੈ ਕਿ ਸਾਡਾ ਹਾਲ ਥੋੜ੍ਹਾ ਪੈ ਗਿਆ ਖਲਕਤ ਨੇ, ਜਿਸ ਤਰ੍ਹਾਂ ਪੰਜਾਬ ਦੇ ਇਸ ਮੇਲੇ ਨੂੰ ਕਹਿ ਲਓ, ਇਸ ਕਾਨਫਰੰਸ ਨੂੰ ਇਸ ਗਾਲਾ ਬਣ ਗਿਆ ਇੱਕ ਤਰ੍ਹਾਂ, ਔਰ ਇਹਦੇ ਵਿੱਚ ਸਾਰੇ ਮਾਮਲਿਆਂ ਮੁੱਦਿਆਂ 'ਤੇ ਗੱਲਬਾਤ ਹੋਈ। ਉਹ ਇੰਨੀ ਜ਼ਿਆਦਾ ਗਿਣਤੀ 'ਚ ਲੋਕਾਂ ਦਾ ਆਉਣਾ, ਬਾਹਰ ਵੀ ਇਸ ਤੋਂ ਵੱਧ ਲੋਕ ਮੌਜੂਦ ਨੇ, ਸੋ ਸਾਨੂੰ ਬੜੀ ਦਿਲ ਖੁਸ਼ ਹੁੰਦਾ ਹੈ ਕਿ ਲੋਕ ਆਪਣੀ ਬੋਲੀ ਨਾਲ, ਧਰਤੀ ਨਾਲ ਹੌਲੀ ਹੌਲੀ ਜੁੜ ਰਹੇ ਨੇ। ਯਾਰ ਖਾਮੋਸ਼ੀ ਤੁਹਾਡੀ, ਉਹ ਕੱਲਾ ਮੋਬਾਈਲ ਮੀਡੀਆ ਬਣ ਕੇ ਬੈਠਾ, ਕਿਆ ਮੈਂ ਸਦਕੇ ਜਾਵਾਂ ਤੁਹਾਡੇ। ਬਹਿ ਜਾਓ ਹੁਣ ਪਲੀਜ਼। ਹੁਣ ਮੈਂ ਪੰਜਾਬੀ ਤੇ ਸਿਆਸਤਦਾਨ ਦੇ ਨਾਂ ਦਾ ਅੱਜ ਦਾ ਸੈਸ਼ਨ ਜਿਹਨੂੰ ਮੋਡਰੇਟ ਕਰ ਰਹੇ ਨੇ ਅਕਮਲ ਸ਼ਹਿਜ਼ਾਦ ਘੁੰਮਣ ਜੀ, ਜੋ ਪੰਜਾਬੀ ਦੇ ਲੇਖਕ ਨੇ, ਪੱਤਰਕਾਰ ਨੇ, ਬਹੁਤ ਸਾਰੀਆਂ ਉਹਨਾਂ ਦੀਆਂ ਕਿਤਾਬਾਂ ਨੇ, ਬਹੁਤ ਸਾਰੇ ਪੋਲੀਟੀਸ਼ੀਅਨਸ ਦਾ, ਪੱਤਰਕਾਰਾਂ ਦਾ, ਸੂਝਵਾਨਾਂ ਦੇ ਇੰਟਰਵਿਊਜ਼ ਦੀ ਕਿਤਾਬ ਵੀ ਹੈ ਪੂਰੀ। ਸੋ ਮੈਂ ਉਹਨਾਂ ਦੇ ਹਵਾਲੇ ਕਰਦਾ ਮਾਈਕ ਨੂੰ, ਔਰ ਆਪਣੇ ਪੈਨਲਿਸਟਾਂ ਦਾ ਤਾਰਫ ਵੀ ਕਰਾਉਣ ਅਤੇ ਗੱਲਬਾਤ ਨੂੰ ਅੱਗੇ ਤੋਰਨ। ਤੁਹਾਡੇ ਸਾਰਿਆਂ ਦਾ ਸ਼ੁਕਰੀਆ। ਇੱਕ ਵਾਰੀ ਤਾੜੀਆਂ ਤੁਹਾਡੇ ਸਾਰਿਆਂ ਵੱਲੋਂ ਸਾਡੇ ਪੈਨਲਿਸਟਾਂ, ਔਰ ਸ਼ੁਕਰਾਨਾ ਕਿ ਇਹ ਸਾਡੇ ਵਡਕੇ ਜਿਹੜੇ ਨੇ ਅੱਜ ਸਾਡੇ ਰੂਬਰੂ ਨੇ। ਬੜੀ ਮਿਹਰਬਾਨੀ। ਬਹੁਤ ਸ਼ੁਕਰੀਆ ਅਫਜ਼ਲ ਸਾਹਰ ਜੀ। ਬਹੁਤ ਸ਼ੁਕਰੀਆ ਅਫਜ਼ਲ ਸਾਹਰ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ।
ਔਰ ਜਿੰਨੇ ਵੀ ਸਾਡੇ ਪ੍ਰਾਹੁਣੇ ਪੂਰੀ ਦੁਨੀਆ ਤੋਂ ਔਰ ਖ਼ਾਸ ਤੌਰ 'ਤੇ ਚੜ੍ਹਦੇ ਪੰਜਾਬ ਤੋਂ ਆਏ ਨੇ, ਮੈਂ ਉਹਨਾਂ ਨੂੰ ਜੀ ਆਇਆਂ ਨੂੰ ਕਹਿਣਾ। ਤੇ ਅੱਜ ਦਾ ਜਿਹੜਾ ਸੈਸ਼ਨ ਹੈ, ਮੈਂ ਜ਼ਰਾ ਮੇਰੇ ਸਟੇਜ ਤੇ ਜਿਹੜੇ ਅਹਿਬਾਬ ਨੇ, ਮੈਂ ਉਹਨਾਂ ਦਾ ਤਾਰਫ ਕਰਵਾਵਾਂਗਾ, ਉਹਨਾਂ ਦਾ ਮੈਂ ਸ਼ੁਕਰੀਆ ਔਰ ਧੰਨਵਾਦ ਕਹਾਂਗਾ। ਲੇਕਿਨ ਮੈਨੂੰ ਆਡੀਅנס ਦੇ ਵਿੱਚ ਬੈਠੇ ਬਹੁਤ ਸਾਰੇ ਜਾਣੇ ਪਛਾਣੇ ਚਿਹਰੇ ਨਜ਼ਰ ਆ ਰਹੇ ਨੇ ਕਿ ਅਗਰ ਮੈਂ ਇਹਨਾਂ ਸਾਰਿਆਂ ਦਾ ਨਾਂ ਲੈਣਾ ਸ਼ੁਰੂ ਹੋ ਗਿਆ ਤੇ ਸ਼ਾਇਦ ਇਹਦੇ 'ਚ 10-15 ਮਿੰਟ 20 ਮਿੰਟ ਅੱਧਾ ਘੰਟਾ ਨਿਕਲ ਜਾਏ। ਇਹ ਜਿਹੜਾ ਸੈਸ਼ਨ ਹੈ ਅੱਜ ਦਾ, ਮੈਂ ਸਭ ਤੋਂ ਪਹਿਲੇ ਤੇ ਚੌਧਰੀ ਸਰਵਰ ਸਾਹਿਬ ਦਾ ਬਹੁਤ ਦਿਲ ਤੋਂ ਮਸ਼ਕੂਰ ਹਾਂ ਕਿ ਇਹ ਸਾਊਥ ਅਫਰੀਕਾ ਸਨ, ਇਹਨਾਂ ਬੜੀ ਕਸ਼ਟ ਕਰਕੇ ਆਪਣੀ ਟਿਕਟ ਕਰਾਈ ਸਿਰਫ ਇਸ ਸੈਸ਼ਨ ਦੇ ਵਿੱਚ ਆਉਣ ਵਾਸਤੇ, ਤੇ ਮੈਂ ਚੌਧਰੀ ਸਾਹਿਬ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ। ਮਲਕ ਅਹਿਮਦ ਖਾਨ ਸਾਹਿਬ ਜਿਹੜੇ ਨੇ, ਮੇਰੇ ਕੋਲ ਨਾ ਨੂਨ ਲੀਗ ਦਾ ਕੋਈ ਬੰਦਾ ਅਰੇਂਜ ਨਹੀਂ ਸੀ ਹੋ ਰਿਹਾ। ਮੇਰੇ ਦੋਸਤ ਨੇ ਉਮਰ ਚੀਮਾ ਜਰਨਲਿਸਟ, ਮੈਂ ਉਹਨਾਂ ਨੂੰ ਕਿਹਾ ਜੀ ਕਿ ਤੇ ਕੋਈ ਬੰਦਾ ਹੀ ਨਹੀਂ, ਕੋਈ ਹੱਥ ਫੜਾ ਰਿਹਾ, ਨਾ ਹਾਂ ਕਰ ਰਹੇ ਨੇ ਨਾ ਕਰ ਰਹੇ ਨੇ। ਤੇ ਮਲਕ ਸਾਹਿਬ ਦੀ ਮੈਂ ਇਸ ਲਈ ਦਿਲੀ ਤੌਰ 'ਤੇ ਮਸ਼ਕੂਰ ਹਾਂ ਕਿ ਇਹਨਾਂ ਮੈਨੂੰ ਖੁਦ ਕਾਲ ਕੀਤੀ ਔਰ ਇਹਨਾਂ ਕਿਹਾ ਜੀ ਕਿ ਤੁਸੀਂ ਭਰਾ ਹੋ, ਇਨਸ਼ਾਅੱਲਾ ਮੈਂ ਸਾਡਾ ਆਪਣਾ ਕੰਮ ਹੈ, ਅਸੀਂ ਜ਼ਰੂਰ ਆਵਾਂਗੇ। ਮੈਂ ਮਲਕ ਸਾਹਿਬ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਅੱਜ ਦਾ ਜਿਹੜਾ ਇਹ ਸੈਸ਼ਨ, ਇਹਦੇ ਵਿੱਚ ਫਵਾਦ ਚੌਧਰੀ ਨੇ ਸਭ ਤੋਂ ਪਹਿਲੇ ਹਾਂ ਕੀਤੀ, ਲੇਕਿਨ ਉਹ ਕਿਸੇ ਵਜ੍ਹਾ ਤੋਂ ਅੱਜ ਨਹੀਂ ਆ ਸਕੇ। ਉਹਨਾਂ ਕਿਹਾ ਜੀ ਦੂਜੇ ਆਉਣ ਜਾਂ ਨਾ ਆਉਣ ਮੈਂ ਆਵਾਂਗਾ। ਤੇ ਕਮਰਜ਼ਮਾਂ ਕਾਇਰਾ ਸਾਹਿਬ ਵੀ ਆਉਣਾ ਸੀ, ਉਹ ਕਿਸੇ ਵਜ੍ਹਾ ਨਾਲ ਨਹੀਂ ਆ ਸਕੇ। ਅੱਜ ਦਾ ਜਿਹੜਾ ਇਹ ਸੈਸ਼ਨ ਹੈ ਸਾਡੇ ਲਈ ਬੜੀ ਇੱਜ਼ਤ, ਆਨਰ ਔਰ ਇਹ ਵਡਿਆਈ ਵਾਲੀ ਗੱਲ ਹੈ ਕਿ ਚੌਧਰੀ ਇਤਜ਼ਾਜ਼ ਹਸਨ ਨੇ ਆਪਣੀ ਮਸਰੂਫੀਅਤ ਔਰ ਸਿਹਤ ਦੇ ਬਾਵਜੂਦ ਉਹ ਤਸ਼ਰੀਫ ਲਾਏ ਨੇ ਅੱਜ ਦੇ ਇਸ ਇਜਲਾਸ ਦੀ ਸਦਾਰਤ ਵੀ ਉਹ ਕਰਨ ਦੇ। ਤੇ ਬਲਾ ਤਮਹੀਦ ਮੈਂ ਇਸ ਸੈਸ਼ਨ ਨੂੰ ਅਸੀਂ ਤਾਂ ਸ਼ੁਰੂ ਕਰ ਚੁੱਕੇ ਹਾਂ। ਥੋੜ੍ਹਾ ਜਿਹਾ ਸਿਰਫ ਹੈ ਵੀ ਕਿ ਜਿੰਨੇ ਵੀ ਅਸੀਂ ਪੰਜਾਬੀ ਹਾਂ, ਆਪਣੀ ਸ਼ਨਾਖਤ ਔਰ ਆਪਣੀ ਹੋਂਦ ਤੇ ਸਾਡੇ ਹੱਥ ਵਿੱਚ ਨਹੀਂ ਕਿ ਅਸੀਂ ਕਿੱਥੇ ਪੈਦਾ ਹੋਈਏ। ਉਹ ਜਿੱਥੇ ਵੀ ਅਸੀਂ ਪੈਦਾ ਹੋਈਏ, ਜਿਸ ਵੀ ਧਰਤੀ ਤੇ, ਜਿਸ ਵੀ ਜ਼ੁਬਾਨ ਸਾਡੇ ਆਲੇ ਦੁਆਲੇ ਜਿਹੜੀ ਸਾਡੀ ਮਾਂ ਬੋਲੀ ਹੋਏ, ਉਹਨੂੰ ਸਾਨੂੰ ਓਨ ਕਰਨ ਦੇ ਵਿੱਚ ਹੀ ਇੱਜ਼ਤ ਹੁੰਦੀ ਹੈ। ਤੁਸੀਂ ਇਹ ਦੱਸੋ ਕਿ ਆਪਣੀ ਮਾਂ ਨੂੰ ਬੰਦਾ ਛੁਪਾਉਂਦਾ ਫਿਰੇ, ਜਾਂ ਤੁਹਾਡਾ ਪਿਓ ਨੇ ਪੁਰਾਣੇ ਤਰਜ਼ ਦੇ ਕੱਪੜੇ ਪਾਏ ਹੋਣ ਤੇ ਅਸੀਂ ਉਹਨੂੰ ਇਹ ਲੁਕਾਵਾਂਗੇ ਕਿ ਜੀ ਇਹ ਸਾਡਾ ਪਿਓ ਨਹੀਂ ਜਾਂ ਇਹ ਸਾਡੀ ਮਾਂ ਨਹੀਂ? ਆਪਣੇ ਜੀਆਂ ਨਾਲ, ਆਪਣੇ ਲੋਕਾਂ ਨਾਲ ਹੀ ਸਾਡੀ ਇੱਜ਼ਤ ਹੁੰਦੀ ਹੈ। ਔਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਦੂਸਰੇ ਜਿਹੜੇ ਪਾਕਿਸਤਾਨ ਦੇ ਵਿੱਚ ਲੋਕ ਨੇ, ਉਹਨਾਂ ਦੀਆਂ ਜਾਂ ਦੁਨੀਆ ਦੇ ਵਿੱਚ ਜਿਹੜੀਆਂ ਦੂਸਰੀਆਂ ਜ਼ੁਬਾਨਾਂ ਨੇ, ਜਿਹੜੇ ਦੂਸਰੇ ਕਲਚਰ ਨੇ, ਉਹਨਾਂ ਨੂੰ ਅਸੀਂ ਹੀਣਾ ਸਮਝੀਏ, ਕਮਤਰ ਸਮਝੀਏ। ਉਹ ਸਾਡੇ ਸਾਰੇ ਲਈ ਕਾਬਿਲ ਇਹਤਰਾਮ ਨੇ, ਲੇਕਿਨ ਸਾਡੇ ਲਈ ਸਭ ਤੋਂ ਮੋਤਬਰ ਔਰ ਸਭ ਤੋਂ ਵੱਡਾ ਕਲਚਰ, ਜ਼ੁਬਾਨ ਸਾਡਾ ਹੀ ਆਪਣੀ ਧਰਤੀ, ਆਪਣਾ ਸੂਬਾ, ਆਪਣਾ ਜਿਹੜਾ ਕਲਚਰ ਹੈ ਉਹ ਹੈ। ਰਾਮੇ ਸਾਹਿਬ ਵੀ ਅੱਜ ਤੋਂ ਕਈ ਸਾਲ ਪਹਿਲੇ ਪੰਜਾਬ ਦਾ ਮੁਕੱਦਮਾ ਲਿਖਿਆ, ਅਜ਼ਹਰ ਮੁਨੀਰ ਸਾਹਿਬ ਵੀ ਲਿਖਿਆ, ਅਜ਼ੀਜ਼ ਸਾਹਿਬ ਨੇ ਵੀ ਲਿਖਿਆ, ਪੰਜਾਬ ਔਰ ਬੈਰੂਨੀ ਹਮਲਾਵਰ। ਲੇਕਿਨ ਇੱਕ ਤਾਂ ਸਾਡੇ ਇੰਟਲੈਕਚੁਅਲ ਇਸ ਗੱਲ ਨੂੰ ਓਨ ਹੀ ਨਹੀਂ ਕਰਦੇ। ਉਹ ਸਿੱਦੀਕੀ ਸਾਹਿਬ ਨੇ ਲਿਖਿਆ ਨਾ ਕਿ ਅਲਾਮਾ ਇਕਬਾਲ ਦਾ ਬੜਾ ਨਾਂ ਸੀ, ਤੋਂ ਸੁਣ ਕੇ ਉਹਨਾਂ ਦਾ ਆਏ ਤੋਂ ਘਰ ਵੇਖਿਆ, ਉਹ ਤਾਂ ਬਿਲਕੁਲ ਬੰਦਾ ਪੰਜਾਬੀ ਬੋਲਦਾ ਹੈ, ਤਹਿਮਦ ਬੱਧਾ ਹੈ, ਉਹਨੇ ਹੁੱਕਾ ਪੀਂਦਾ ਹੈ। ਲੇਕਿਨ ਇਹ ਵੀ ਕਿ ਓਨ ਉਸੇ ਤਰ੍ਹਾਂ ਜ਼ੁਬਾਨ ਨੂੰ ਕਰਨਾ, ਹਾਲਾਂਕਿ ਸਾਰੇ ਪਸ਼ਤੋ ਦੇ ਵਿੱਚ ਰਹਿਮਾਨ ਬਾਬਾ, ਬਲੋਚੀ ਦੇ ਵਿੱਚ ਮਸਤਵਕਲੀ ਜਾਂ ਸ਼ਾਹ ਅਬਦੁਲ ਲਤੀਫ ਬਟਾਈ ਵੱਡੇ ਤੋਂ ਵੱਡੇ ਜਿਹੜੇ ਨੇ ਉਹ ਸਾਡੇ ਸੂਫੀ ਸ਼ਾਇਰ ਨੇ। ਲੇਕਿਨ ਜਿੰਨੇ ਜ਼ਿਆਦਾ ਪੰਜਾਬੀ ਦੇ ਵਿੱਚ ਨੇ, ਉਹ ਬਾਬਾ ਫਰੀਦ ਹੋਣ, ਉਹ ਵਾਰਿਸ ਸ਼ਾਹ ਹੋਣ, ਮੀਆਂ ਮੁਹੰਮਦ ਬਖਸ਼ ਹੋਣ, ਸ਼ਾਹ ਹੁਸੈਨ ਹੋਣ, ਬੁੱਲੇ ਸ਼ਾਹ ਹੋਣ, ਜਿੰਨੇ ਵੀ ਵੱਡੇ ਸਾਡੇ ਸੂਫੀ ਸ਼ਾਇਰ ਨੇ, ਉਹ ਇੰਨੇ ਨੇ ਕਿ ਉਹ ਖ਼ਤਮ ਨਹੀਂ ਹੁੰਦੇ। ਮੈਂ ਇਹ ਕਹਿਣਾ ਕਿ ਸਾਡੀ ਜ਼ੁਬਾਨ, ਸਾਡੇ ਸੂਬੇ ਨੂੰ ਉਨੀ ਦੇਰ ਤੱਕ ਕੋਈ ਖਤਰਾ ਨਹੀਂ, ਸਾਨੂੰ ਅਦਮ ਤਹਫਜ਼ ਦਾ ਹੋਣ ਦਾ ਸ਼ਿਕਾਰ ਹੋਣ ਦੀ ਜ਼ਰੂਰਤ ਨਹੀਂ, ਜਿੰਨਾ ਤੱਕ ਸਾਡੇ ਸ਼ਾਇਰ ਵੱਡੇ ਬਾਬੇ ਔਰ ਜਿੰਨੀ ਦੇਰ ਤੱਕ ਸਾਡੀ ਧਰਤੀ ਹਰੀ ਭਰੀ ਹੈ, ਅਗਰ ਹਾਊਸਿੰਗ ਸੁਸਾਇਟੀ ਵਾਲਿਆਂ ਹਰੀ ਭਰੀ ਰਹਿਣ ਦਿੱਤੀ ਤੇ ਉਨੀ ਦੇਰ ਤੱਕ ਸਾਡੀ ਜ਼ੁਬਾਨ, ਸਾਡੇ ਕਲਚਰ, ਸਾਡੇ ਸੂਬੇ ਨੂੰ ਕੋਈ ਬਿਲਕੁਲ ਜਿਹੜਾ ਉਹ ਕੋਈ ਖਤਰਾ ਨਹੀਂ। ਤੇ ਪੰਜਾਬੀ ਜਿਹੜੇ ਨੇ ਉਹ ਆਪਣੇ ਕਲਚਰ ਨੂੰ, ਆਪਣੀ ਸਕਾਫਤ ਨੂੰ, ਆਪਣੀ ਜ਼ੁਬਾਨ ਨੂੰ ਓਨ ਨਹੀਂ ਕਰਦੇ। ਲੇਕਿਨ ਇਹ ਸਾਡੇ ਲਈ ਇੱਕ ਚੰਗੀ ਔਰ ਵਧੀਆ ਗੱਲ ਹੈ ਕਿ ਪੰਜਾਬ ਅਸੈਂਬਲੀ ਦੇ ਵਿੱਚ, ਚਲੋ 76 ਸਾਲਾਂ ਬਾਅਦ ਅੱਜ ਸਾਨੂੰ ਪੰਜਾਬੀ ਦੇ ਵਿੱਚ ਸਪੀਕਰ ਦੀ ਇਜਾਜ਼ਤ ਤੋਂ ਬਗੈਰ ਗੱਲ ਕਰਨ ਦੀ ਇਜਾਜ਼ਤ ਹੈ। ਤੇ ਮਲਕ ਸਾਹਿਬ ਦੇ ਉਹਦੇ ਇਸ ਪੀਰੀਅਡ ਦੇ ਵਿੱਚ ਹੋਇਆ। ਮੈਂ ਕਹਿੰਦਾ ਕਿ ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ। ਔਰ ਮੈਂ ਇਹ ਚੁੱਕੇ ਨੌਜਵਾਨ ਨੇ ਤੇ ਮੈਂ ਇਹਨਾਂ ਦੀ ਜਵਾਨੀ ਦਾ ਫਾਇਦਾ ਉਠਾਉਂਦੇ ਹੋਇਆ ਮੈਂ ਕਹਾਂਗਾ ਕਿ ਸਭ ਤੋਂ ਪਹਿਲਾਂ ਮਲਕ ਸਾਹਿਬ ਹੀ ਇਸ ਮੁੱਦੇ ਤੇ ਗੱਲਬਾਤ ਕਰਨ। ਜੀ ਬਹੁਤ ਸ਼ੁਕਰੀਆ ਤੁਹਾਡਾ। ਮੈਂ ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ, ਮੇਰੇ ਵਾਸਤੇ ਗੱਲ ਬੜੀ ਇੱਜ਼ਤ ਦੀ ਗੱਲ ਹੈ ਕਿ ਜਿੱਥੇ ਚੌਧਰੀ ਇਤਜ਼ਾਜ਼ ਸਾਹਿਬ, ਚੌਧਰੀ ਸਰਵਰ ਸਾਹਿਬ ਮੇਰੇ ਦੋਵੇਂ ਵੱਡੇ ਭਾਈ ਨੇ,
ਇਹਨਾਂ ਦੇ ਨਾਲ ਸਟੇਜ ਸ਼ੇਅਰ ਕਰਨਾ ਮੈਂ ਸਮਝਦਾ ਇਹ ਮੇਰੀ ਖੁਸ਼ਬਖਤੀ ਹੈ। ਇਹ ਜਿਹੜੀ ਗੱਲ ਘੁੰਮਣ ਸਾਹਿਬ ਕੀਤੀ ਕਿ ਪੰਜਾਬੀ ਦਾ ਪੰਜਾਬ ਅਸੈਂਬਲੀ 'ਚ ਬੋਲਿਆ ਜਾਣਾ, ਮੈਂ 2002 'ਚ ਪਹਿਲੀ ਵਾਰ ਅਸੈਂਬਲੀ ਦਾ ਮੈਂਬਰ ਬਣਿਆ ਤੇ ਮੈਂ ਬਖੀਲ ਆਦਮੀ ਨਹੀਂ, ਕੰਜੂਸ ਆਦਮੀ ਨਹੀਂ, ਮੈਂ ਕੋਈ ਉਹਦਾ ਜ਼ਿਕਰ ਨਾ ਕਰਾਂ ਜਿੰਨੇ ਇਹ ਗੱਲ ਪਹਿਲੀ ਵਾਰ ਮੇਰੇ ਜ਼ਿਹਨ 'ਚ ਪਾਈ। ਤੇ ਰਸ਼ੀਦ ਭੱਟੀ ਸਾਹਿਬ ਉਸ ਵੇਲੇ, ਅਬਦੁਲ ਰਸ਼ੀਦ ਭੱਟੀ ਸਾਹਿਬ ਅਸੈਂਬਲੀ ਦੇ ਮੈਂਬਰ ਸਨ, ਤੇ ਉੱਠ ਕੇ ਖਲੋ ਗਏ ਔਰ ਪੰਜਾਬੀ 'ਚ ਗੱਲ ਕਰਨੀ ਸ਼ੁਰੂ ਕੀਤੀ ਤੇ ਸਪੀਕਰ ਨੇ ਉਹਨਾਂ ਨੂੰ ਰੋਕ ਦਿੱਤਾ ਕਿ ਸਾਡੇ ਰੂਲਸ ਦੇ ਵਿੱਚ, ਜਿਹੜੇ ਰੂਲਸ ਆਫ ਪ੍ਰੋਸੀਜਰ ਹੁੰਦੇ ਨੇ, ਪੰਜਾਬ ਅਸੈਂਬਲੀ 'ਚ ਗੱਲ ਕਰਨ ਲਈ ਪੰਜਾਬੀ ਜ਼ੁਬਾਨ 'ਚ ਸਪੀਕਰ ਦੀ ਇਜਾਜ਼ਤ ਚਾਹੀਦੀ। ਤੇ ਮੈਨੂੰ ਉਹ ਗੱਲ ਬੜੀ ਅਜੀਬ ਜੀ ਲੱਗੀ। ਮੈਂ ਕਿਹਾ ਇਹ ਕੀ ਕਿੰਝ ਹੋ ਸਕਦਾ ਹੈ? ਅਸੈਂਬਲੀ ਪੰਜਾਬ ਦੀ ਹੈ, ਮੈਂ ਅੰਗਰੇਜ਼ੀ 'ਚ ਗੱਲ ਕਰਾਂ ਤੇ ਮੈਨੂੰ ਲੋੜ ਕੋਈ ਨਹੀਂ ਕਿਸੇ ਨੂੰ ਪੁੱਛਣ ਦੀ, ਮੈਂ ਉਰਦੂ 'ਚ ਗੱਲ ਕਰਾਂ ਤੇ ਮੈਨੂੰ ਕੋਈ ਲੋੜ ਨਹੀਂ ਪੁੱਛਣ ਦੀ, ਮੈਂ ਉੱਠਾਂ ਤੇ ਬੋਲ ਪਵਾਂ। ਤੇ ਜੇ ਮੈਂ ਪੰਜਾਬੀ 'ਚ ਹੀ ਬੋਲਣਾ ਹੈ ਤੇ ਮੈਨੂੰ ਪੰਜਾਬ ਅਸੈਂਬਲੀ 'ਚ ਪੰਜਾਬੀ ਤੇ ਬੋਲਣ ਲਈ ਸਪੀਕਰ ਤੋਂ ਪਹਿਲਾਂ ਪੁੱਛਣਾ ਪੈਣਾ ਹੈ ਕਿ ਕਿਆ ਪੰਜਾਬ ਅਸੈਂਬਲੀ 'ਚ ਮੈਂ ਪੰਜਾਬੀ ਜ਼ੁਬਾਨ 'ਚ ਗੱਲ ਕਰ ਸਕਣਾ? ਬੜੀ ਅਜੀਬ ਗੱਲ ਹੈ। ਮੈਨੂੰ ਮੌਕਾ ਮਿਲਿਆ, ਮੈਂ ਉਸ ਕਮੇਟੀ ਨੂੰ ਵੀ, ਉਹਦਾ ਵੀ ਚੇਅਰਮੈਨ ਆ ਜਿਹੜੀ ਕਮੇਟੀ ਰੂਲਸ ਆਫ ਪ੍ਰੋਸੀਜਰ ਨੂੰ ਦੇਖਦੀ ਹੈ, ਤੇ ਜਿਹੜਾ ਸਭ ਤੋਂ ਪਹਿਲਾ ਰੂਲ ਮੈਂ ਬਦਲਿਆ ਉਹ ਇਹਨੂੰ ਮੈਂ ਬੜਾ ਫਜ਼ੂਲ ਤੇ ਬੇਵਕਤਾ ਜਿਹਾ ਰੂਲ ਸਮਝਿਆ ਕਿ ਸਪੀਕਰ ਤੋਂ ਪੁੱਛੋ। ਮੈਂ ਕਿਹਾ ਪੰਜਾਬੀ ਜ਼ੁਬਾਨ 'ਚ ਪੰਜਾਬ ਅਸੈਂਬਲੀ 'ਚ ਤਕਰੀਰ ਕਰਨ ਲਈ ਕਿਸੇ ਨੂੰ ਕੋਈ ਇਜਾਜ਼ਤ ਲੈਣ ਦੀ ਲੋੜ ਨਹੀਂ। ਦੂਸਰੀ ਜਿਹੜੀ ਗੱਲ ਮੇਰੇ ਤੇ ਜਿੱਦਾਂ ਬੜਾ ਭਾਰ ਹੈ ਮੇਰੇ ਤੇ, ਮੈਂ ਜੇ ਸਕੂਲ 'ਚ ਗਿਆ, ਮੈਨੂੰ ਜਾਂਦਿਆਂ ਨਾਲ ਮੇਰੇ ਘਰ 'ਚ ਤਾਂ ਪੰਜਾਬੀ ਬੋਲੀ ਜਾਂਦੀ ਸੀ, ਪਰ ਮੈਨੂੰ ਮੇਰੇ ਸਕੂਲ 'ਚ ਪੰਜਾਬੀ ਦੀ ਤਾਲੀਮ ਨਾ ਮਿਲੀ। ਸ਼ਾਇਦ ਮੈਂ ਜਿਹੜੀ ਗੱਲ ਸਭ ਤੋਂ ਬਿਹਤਰ ਕੰਪਰੀਹੈਂਡ ਕਰ ਸਕਦਾ ਸਾਂ ਉਹ ਆਪਦੀ ਮਾਂ ਬੋਲੀ 'ਚ ਹੀ ਕਰ ਸਕਦਾ ਸਾਂ, ਜਿਹੜੀ ਮੇਰੇ ਘਰ 'ਚ ਬੋਲੀ ਜਾਂਦੀ ਸੀ, ਜਿਹੜੀ ਮੇਰੇ ਇਰਦ ਗਿਰਦ ਆਲੇ ਦੁਆਲੇ ਦੇ ਲੋਕ ਬੋਲਦੇ ਸਨ। ਪਰ ਮੈਨੂੰ ਜਿਹੜਾ ਪਹਿਲਾ ਸਬਕ ਮੈਂ ਪੜ੍ਹਿਆ ਉਹ ਸ਼ਾਇਦ ਅਗਰ ਮੈਂ ਪੰਜਾਬੀ 'ਚ ਪੜ੍ਹਦਾ ਤੇ ਮੈਨੂੰ ਉਸ ਗੱਲ ਦੀ ਸਮਝ ਵੀ ਜ਼ਿਆਦਾ ਆਉਂਦੀ, ਲੇਕਿਨ ਮੈਨੂੰ ਉਹ ਸਬਕ ਉਰਦੂ ਜ਼ੁਬਾਨ 'ਚ ਮਿਲਿਆ, ਅੰਗਰੇਜ਼ੀ 'ਚ ਜ਼ਰੂਰ ਮਿਲਿਆ, ਕਿਤੇ ਨਾ ਕਿਤੇ ਅਰਬੀ 'ਚ ਵੀ ਮਿਲ ਗਿਆ, ਫਾਰਸੀ 'ਚ ਵੀ ਮਿਲ ਗਿਆ, ਬਟ ਮੈਨੂੰ BA ਤੱਕ ਜਾਂਦਿਆਂ ਪੂਰੇ ਰਾਹ 'ਚ ਕਿਤੇ ਪੰਜਾਬੀ ਨਹੀਂ ਲੱਭੀ। ਕਿਸੇ ਸਕੂਲ ਦੇ ਕਿਸੇ ਸਿਲੇਬਸ ਦੇ ਵਿੱਚ ਪੰਜਾਬੀ ਕਿਤੇ ਨਹੀਂ, ਈਵਨ ਹਾਇਰ ਸਕੂਲ ਦੇ ਵਿੱਚ ਪੰਜਾਬੀ ਕਿਤੇ ਨਹੀਂ, ਤੇ ਕਾਲਜ ਦੀ ਸਤ੍ਹਾ ਤੇ ਜਾ ਕੇ ਇੱਕ ਆਪਸ਼ਨਲ ਮਜ਼ਮੂਨ ਦੇ ਤੌਰ ਤੇ ਪੰਜਾਬੀ ਪਹਿਲੀ ਵਾਰ ਮਿਲੀ। ਹੁਣ ਜੇ ਕੁਝ ਬਦਲ ਗਿਆ ਹੋਵੇ ਤੇ ਪਤਾ ਨਹੀਂ। ਬਾਰਕੈਫ ਹੁਣ ਅਸੀਂ ਇਹਨੂੰ ਵੀ ਕਾਨੂੰਨ ਦਾ ਦਰਜਾ ਦੇਣ ਲਈ ਆਪਦੀ ਪੂਰੀ ਕੋਸ਼ਿਸ਼ ਕਰਨੇ ਆ ਪਏ ਕਿ ਪੰਜਾਬੀ ਸਕੂਲ ਦੀ ਸਤ੍ਹਾ ਤੇ ਪੜ੍ਹਾਈ ਵੀ ਜਾਏ ਤੇ ਪੰਜਾਬੀ 'ਚ ਮਜ਼ੀਦ ਕੰਮ ਵੀ ਕੀਤਾ ਜਾਏ। ਇਹ ਜਿਸ ਬਿਲਡਿੰਗ 'ਚ ਅਸੀਂ ਬੈਠੇ ਹਾਂ, ਮੇਰੀ ਸ਼ਾਇਦ ਪੰਜਾਬੀ ਦੀ ਜਿੰਨੀ ਵੀ ਤਹਿਰੀਕ ਹੈ ਜਾਂ ਮੇਰੇ ਤੇ ਜੋ ਕੋਈ ਵੀ ਅਸਰ ਹੈ, ਉਹਦੇ 'ਚ ਮੈਂ ਰਸ਼ੀਦ ਭੱਟੀ ਸਾਹਿਬ ਦਾ ਬੜਾ ਅਸਰ ਸਮਝਦਾ। ਇਹ ਜਿਹੜੀ ਬਿਲਡਿੰਗ 'ਚ ਅਸੀਂ ਬੈਠੇ ਹਾਂ, ਇਹ ਬਿਲਡਿੰਗ ਉਦੋਂ ਚੌਧਰੀ ਪਰਵੇਜ਼ ਇਲਾਹੀ ਸਾਹਿਬ ਦੀ ਹਕੂਮਤ ਸੀ, ਅਸੀਂ ਅਸੈਂਬਲੀ ਦੇ ਮੈਂਬਰ ਸਾਂ, ਤੇ ਇਹਨੂੰ ਇੱਕ ਪੰਜਾਬੀ ਕਾਉਂਸਲ ਵਾਸਤੇ ਇੱਕ ਕਾਨੂੰਨ ਵੀ ਪਾਸ ਕੀਤਾ ਗਿਆ ਤੇ ਇੱਕ ਬਿਲਡਿੰਗ ਵੀ ਬਣਾਈ ਗਈ। ਔਰ ਉਸ ਵੇਲੇ ਇਸ ਮਾਮਲੇ ਨੂੰ ਜ਼ਿਆਦਾ ਜ਼ੋਰ ਨਾਲ, ਜ਼ਿਆਦਾ ਕੋਸ਼ਿਸ਼ ਕਰਕੇ ਭੱਟੀ ਸਾਹਿਬ ਦੇ ਨਾਲ ਉਦੋਂ ਮੁੰਨੂ ਬਾਈ ਮਰਹੂਮ ਵੀ ਹੁੰਦੇ ਸਨ, 2-4 ਮੈਨੂੰ ਮੌਕੇ ਯਾਦ ਨੇ, ਤੇ ਪਹਿਲੀ ਪੰਜਾਬੀ ਜਿਹੜੀ ਇਹ ਬਣੀ ਸੀ ਉਹਦੇ ਵਿੱਚ ਮੈਂ ਵੀ ਨਾਲ ਇਹਨਾਂ ਦੇ ਹਿੱਸੇਦਾਰ ਸਾਂ। ਹੁਣ ਅਗਰ ਅਸੀਂ ਕੁਝ ਸਾਇੰਸ 'ਚ ਦੇਖਣਾ ਹੈ, ਪੰਜਾਬੀ ਜ਼ੁਬਾਨ ਕਿੰਨੀ ਕੁ ਦੇਰ ਗੁਜ਼ਾਰਾ ਕਰੇਗੀ ਬਾਬੇ ਬੁੱਲੇ ਸ਼ਾਹ ਦੇ ਕਲਾਮ ਨਾਲ, ਜੇ ਅਸੀਂ ਕੁਝ ਹੋਰ ਵੀ ਲਿਟਰੇਚਰ ਦੇ ਵਿੱਚ ਆਉਣ ਵਾਲੇ ਵਕਤਾਂ ਲਈ ਕੋਈ ਤੁਸਾਂ ਕੋਸ਼ਿਸ਼ ਨਾ ਕੀਤੀ ਤੇ ਪਿਛਲੇ ਸਬਕ ਪੜ੍ਹ ਕੇ ਤੁਸੀਂ ਅਗਲੀ ਕਹਾਣੀ ਸੁਣਾਉਂਦੇ ਰਹੇ, ਉਹਨੂੰ ਤਾਂ ਮਜ਼ਹਬੀ ਦਰਜੇ ਮਿਲ ਗਏ, ਅੱਜ ਤੋਂ ਬੜੀ ਉੱਚੀ ਗੱਲ ਹੋ ਗਈ। ਬਾਬੇ ਬੁੱਲੇ ਸ਼ਾਹ ਦਾ ਕਲਾਮ ਤੁਸੀਂ ਪੜ੍ਹਨਾ ਹੈ, ਬਾਬੇ ਫਰੀਦ ਦਾ ਤੁਸੀਂ ਪੜ੍ਹਨਾ ਹੈ, ਉਹ ਤੇ ਇੱਕ ਹੋਰ ਪੌੜੀ ਚੜ੍ਹ ਗਿਆ। ਪਰ ਜੇ ਤੁਸੀਂ ਜਦੀਦ ਉਲੂਮ ਦੇ ਵਿੱਚ ਇਸ ਜ਼ੁਬਾਨ ਨਾਲ ਕੰਮ ਨਾ ਕੀਤਾ ਤੇ ਇਹ ਤਹਿਰੀਕ ਕਿਸੇ ਸਰਕਾਰੀ ਸਤ੍ਹਾ ਤੇ ਨਹੀਂ ਉੱਠਣੀ।
ਇਹ ਤੁਹਾਡੀ ਜ਼ਿੰਮੇਵਾਰੀ ਹੈ। ਘੁੰਮਣ ਸਾਹਿਬ ਜੈਸੇ ਦੋਸਤ ਜਿਨ੍ਹਾਂ ਨੇ ਇਹ ਭਾਰ ਚੁੱਕਿਆ ਹੈ, ਤੇ ਮੈਂ ਇਹ ਵੀ ਦਰਖਾਸਤ ਕਰਾਂਗਾ ਕਿ ਇਹਨੂੰ ਕਿਸੇ ਕਾਨੂੰਨ ਦੀ ਸਤ੍ਹਾ ਤੇ ਕਾਨੂੰਨੀ ਤੌਰ ਤੇ ਬਿਹਤਰ ਕਰਨ ਵਾਸਤੇ ਜਾਂ ਕਿਸੇ ਇਹਦਾ ਕੋਈ ਤਦਰੀਸੀ ਸਿਲਸਿਲਾ ਬਿਹਤਰ, ਜਿਹੜਾ ਮੈਂ ਹੁਣ ਸ਼ਾਇਦ ਪੰਜਾਬੀ 'ਚ ਮੈਂ ਤਦਰੀਸ ਦਾ ਕੋਈ ਤਰਜਮਾ ਕਰਨਾ ਚਾਹਾਂ ਤੇ ਮੈਨੂੰ ਨਾ ਲੱਭੇ। ਮੈਂ ਤਾਂ ਜੂ ਨਿੱਕਿਓ ਪੜ੍ਹਨ ਲੱਗਾ, ਉਰਦੂ 'ਚ ਹੀ ਪੜ੍ਹਨ ਲੱਗਾ। ਤੇ ਮੇਰੀ ਸਿਰਫ ਤੁਹਾਡੇ ਅੱਗੇ ਇਹ ਮੈਂ ਗੱਲ ਰੱਖਾਂਗਾ ਕਿ ਤੁਸੀਂ ਇਹ ਵੀ ਜ਼ਰੂਰ ਗੌਰ ਕਰੋ ਕਿ ਇਹ ਤਾਂ ਸਾਨੂੰ ਜਿੰਨੀ ਦੇਰ ਤੱਕ ਕਿ ਖੇਤ ਹਰੇ ਭਰੇ ਨੇ ਘੁੰਮਣ ਸਾਹਿਬ, ਔਰ ਜਿੰਨੀ ਦੇਰ ਤੱਕ ਕਿ ਤੁਹਾਡੇ ਕੋਲ ਇਹਨਾਂ ਬਜ਼ੁਰਗਾਂ ਦਾ ਕਲਾਮ ਮੌਜੂਦ ਹੈ, ਵੱਡਿਆਂ ਦਾ ਕਲਾਮ ਮੌਜੂਦ ਹੈ, ਉਹ ਤੁਹਾਡੀ ਗੱਲ ਵੱਡੀ ਹੈ, ਗੱਲ ਐਵੇਂ ਰਹਿਣੀ ਹੈ। ਪਰ ਇਹਨੂੰ ਜਦੀਦ ਉਲੂਮ 'ਚ ਵੀ ਇਹਦੇ ਤੇ ਕੋਈ ਥੋੜ੍ਹਾ ਗੌਰ ਜ਼ਰੂਰ ਕਰੋ ਕਿ ਇਹਦਾ ਕੋਈ ਤਰਜਮੇ ਕਰਕੇ ਵੇਖ ਲਈਏ, ਕੋਈ ਹਿਸਾਬ ਕੱਢੀਏ, ਕੋਈ ਵੇਖੀਏ ਤਾਂ ਸਹੀ ਕਿ ਪੰਜਾਬੀ ਜ਼ੁਬਾਨ ਦਾ ਅੱਜ ਦੇ ਦੌਰ ਨਾਲ ਇਹਦੀ ਕੋਈ ਸਕੂਲ ਦੀ ਸਤ੍ਹਾ ਤੇ ਕਿਸ ਤਰੀਕੇ ਨਾਲ ਕੋਈ ਬਿਹਤਰੀ ਕੀਤੀ ਜਾ ਸਕਦੀ। ਮੈਂ ਇੱਕ ਵਾਰ ਫਿਰ ਇਸ ਗੱਲ ਦਾ ਇਜ਼ਹਾਰ ਕਰਾਂਗਾ। ਇਸ ਗੱਲ ਤੇ ਮੈਂ ਮੇਰੀ ਪੰਜਾਬੀ ਬੋਲਣ 'ਚ ਵੀ ਕਈ ਲਫ਼ਜ਼ ਉਰਦੂ ਦੇ ਧੱਕੇ ਨਾਲ ਹੀ ਆ ਜਾਂਦੇ ਨੇ, ਚਾਰਾ ਵੀ ਕਰੀਏ ਤਾਂ ਨਹੀਂ ਡੱਕਿਆ ਜਾਂਦਾ। ਬਾਹਰਕੈਫ ਮੈਂ ਇਹ ਜ਼ਰੂਰ ਕਹਾਂਗਾ ਕਿ ਜਿਹੜੀ ਗੱਲ ਪੰਜਾਬੀ 'ਚ ਸਮਝ ਆਉਂਦੀ ਅੱਜ ਵੀ, ਉਹ ਕਿਸੇ ਹੋਰ ਜ਼ੁਬਾਨ 'ਚ ਸਮਝ ਨਹੀਂ ਆਉਂਦੀ। ਤੇ ਜਿਹੜੀ ਗੱਲ ਸਮਝਾਉਣ ਨੂੰ ਸਭ ਤੋਂ ਚੰਗੀ, ਕੋਸ਼ਿਸ਼ ਕਰੀਏ ਕਿ ਉਹਨੂੰ ਸਮਝਾਉਣ ਵਾਲੇ ਪਾਸੇ ਜਿੱਥੋਂ ਪੜ੍ਹ ਕੇ ਲੱਗ ਸਕੇ, ਜਿੱਥੋਂ ਉਹਦੇ 'ਤੇ ਕੋਈ ਇਲਮ ਹਾਸਲ ਹੋ ਸਕੇ, ਉਸ ਪਾਸੇ ਵੀ ਇਸ ਗੱਲ ਨੂੰ ਲੈ ਕੇ ਟੁਰਨ ਦਾ ਚਾਰਾ ਕਰੀਏ। ਇਹ ਬਾਰਕੈਫ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਜਿਹੜਾ ਇੱਕ ਮੁਤਾਲਬਾ ਬੜੇ ਨਿੱਕੇ ਹੁੰਦਿਆਂ ਤੋਂ ਸੁਣਦੇ ਸਾਂ ਪਏ ਕਿ ਇਸ ਪੰਜਾਬ 'ਚ ਸਕੂਲ ਦੀ ਸਤ੍ਹਾ ਤੇ ਜਾਂ ਉਸ ਤੋਂ ਪਹਿਲੇ ਹਾਈ ਸਕੂਲ ਦੀ ਸਤ੍ਹਾ ਤੇ ਅਗਰ ਕੋਈ ਪੰਜਾਬੀ ਤਾਲੀਮ ਦਾ ਉਹਦਾ ਅਸੀਂ ਹੁਣ ਪੂਰਾ ਕੋਸ਼ਿਸ਼ ਕਰਨੇ ਆ ਪਏ ਕਿ ਆਉਣ ਦੇ ਸਾਲ ਦੇ ਵਿੱਚ ਅਸੀਂ ਇਸ ਗੱਲ ਵਿੱਚ ਕਾਮਯਾਬ ਹੋ ਜਾਈਏ। ਕੌਣ ਸਾਹਿਬ, ਇੱਕ ਵਾਰ ਫਿਰ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਤੇ ਉਹਨਾਂ ਮਹਿਮਾਨਾਂ ਦਾ ਜਿਹੜੇ ਕੈਨੇਡਾ ਤੋਂ, ਹਿੰਦੁਸਤਾਨ ਤੋਂ ਜਿਹੜੇ ਦੋਸਤ ਇੱਥੇ ਤਸ਼ਰੀਫ ਲੈ ਕੇ ਆਏ ਨੇ, ਜਿਹੜੇ ਆਏ ਨੇ, ਉਹ ਸਾਡੇ ਪ੍ਰਾਹੁਣੇ ਨੇ। ਮੈਨੂੰ ਯਕੀਨ ਹੈ ਕਿ ਸਾਡੇ ਭਰਾ ਜਿਹੜੇ ਉਹਨਾਂ ਦਾ ਇੱਥੇ ਉਹਨਾਂ ਦੇ ਧਿਆਨ ਕਰਦੇ ਨੇ ਪਏ, ਪੂਰੀ ਖਿਦਮਤ ਕਰਦੇ ਹੋਣਗੇ ਤੇ ਲਾਹੌਰ ਉਹਨਾਂ ਨੂੰ ਚੰਗਾ ਲੱਗਦਾ ਹੋਵੇਗਾ। ਬਹੁਤ ਸ਼ੁਕਰੀਆ ਤੁਹਾਡਾ। ਮਲਕ ਸਾਹਿਬ ਬਹੁਤ ਸ਼ੁਕਰੀਆ, ਤੁਸੀਂ ਬੜੀ ਭਰਵੀਂ ਗੱਲਬਾਤ ਕੀਤੀ। ਤੁਹਾਡੇ ਵਰਗੇ ਸਾਡੇ ਅਗਰ ਆਗੂ ਅਸੈਂਬਲੀਆਂ ਵਿੱਚ ਹੋਣ ਦੇ ਤੇ ਅਸੀਂ ਆਪਣੇ ਆਪ ਨੂੰ ਬੜਾ ਤਗੜਾ ਮਹਿਸੂਸ ਕਰਾਂਗੇ, ਔਰ ਸਾਡੀ ਆਵਾਜ਼ ਅਗਰ ਅਸੈਂਬਲੀਆਂ ਦੇ ਵਿੱਚ ਚੁੱਕੀ ਜਾਏਗੀ ਤੇ ਅਸੀਂ ਯਕੀਨੀ ਤੌਰ ਤੇ ਤੁਹਾਡਾ ਬਾਂਹ ਬਾਜ਼ੂ ਬਣਾਂਗੇ। ਮੈਂ ਚੌਧਰੀ ਸਰਵਰ ਸਾਹਿਬ ਦੇ ਬਾਰੇ 'ਚ ਜਿਹੜਾ ਪਹਿਲਾ ਮੇਰੇ ਦਿਨ 'ਚ ਇੰਪਰੈਸ਼ਨ ਆਉਂਦਾ ਹੈ ਨਾ, ਕਿ ਇੱਕ ਬੰਦਾ ਜਿਹੜਾ ਇੰਗਲੈਂਡ ਦੇ ਵਿੱਚ ਪਾਰਲੀਮੈਂਟ ਦਾ ਮੈਂਬਰ ਬਣਿਆ ਹੈ, ਲੇਕਿਨ ਉਹਦਾ ਪੰਜਾਬੀ ਅੰਦਰੋਂ ਨਹੀਂ ਨਿਕਲਿਆ। ਜੇ ਉਹ ਗਵਰਨਰ ਵੀ 2 ਵਾਰੀ ਰਹੇ ਨੇ ਤੇ ਮਾਸ਼ਾਅੱਲਾ ਉਹਨਾਂ ਦਾ ਜਿਹੜਾ ਝਟਕਾਪਨ ਹੈ, ਜਿਹੜਾ ਆਪਣੀ ਧਰਤੀ ਔਰ ਵਸੇਬ ਨਾਲ ਤਾਲੁਕ ਹੈ, ਉਹ ਹਮੇਸ਼ਾ ਉਹਨਾਂ ਦੀ ਸ਼ਖਸੀਅਤ ਤੋਂ ਝਲਕਿਆ। ਮੈਂ ਚੌ ਸਾਹਿਬ ਨੂੰ ਬਲਾ ਤਮਹੀਦ ਕਹਾਂਗਾ ਕਿ ਉਹ ਜ਼ਰਾ ਅੱਜ ਦੇ ਇਸ ਪੰਜਾਬੀ ਸਿਆਸਤਦਾਨ ਕਿਉਂ ਨਹੀਂ ਓਨ ਕਰਦਾ, ਉਹਨੂੰ ਕੀ ਮਤਲਬ ਹੈ, ਕੋਈ ਇੰਨਾ ਦਿਫਾਈ ਅੰਦਾਜ਼ ਉਹਦਾ ਕਿਉਂ ਹੈ? ਬਿਸਮਿल्लाह रहमान रहीम। बिस्मिल्लाह रहमान रहीम। सबसे पहले ते पंजाबी, हाँ जी कोई आमद रजा साहब चौथ साहब ने ਜਿਹੜਾ ਹੱਥ ਵੀ ਮਾਰਿਆ ਵੀ ਪੰਜਾਬੀ ਦੇ ਖਾਸ ਟਿਪੀਕਲ ਸਟਾਈਲ ਹੈ। ਆਰਗੇਨਾਈਜ਼ਰ ਪੰਜਾਬੀ ਕਾਨਫਰੰਸ ਤੇ ਅਕਮਲ ਕੁਮਨ ਸਾਹਿਬ ਜੀ, ਅਹਿਮਦ ਰਜ਼ਾ ਵੱਟੂ ਸਾਹਿਬ ਜੀ, ਅਹਿਮਦ ਰਜ਼ਾ ਵੱਟੂ ਸਾਹਿਬ ਵੀ, ਇਹਨਾਂ ਸਾਰੇ ਦੋਸਤਾਂ ਦਾ ਜਿਨ੍ਹਾਂ ਨੇ ਇਹ ਆਰਗੇਨਾਈਜ਼ ਕੀਤੀ ਹੈ ਕਾਨਫਰੰਸ, ਇਹਨਾਂ ਦਾ ਮੇਰਾ ਖਿਆਲ ਹੈ ਸਾਨੂੰ ਸਭ ਤੋਂ ਪਹਿਲਾਂ ਸ਼ੁਕਰੀਆ ਅਦਾ ਕਰਨਾ ਚਾਹੀਦਾ। ਤੇ ਪੰਜਾਬੀ ਕੋਈ ਵੀ ਕਿਸੇ ਚੀਜ਼ ਦੀ ਕਮਿਟਮੈਂਟ ਜਿਹੜੀ ਹੁੰਦੀ ਹੈ ਨਾ ਜੀ, ਉਹ ਪਹਿਲਾਂ ਘਰ ਤੋਂ ਸ਼ੁਰੂ ਹੁੰਦੀ ਹੈ। ਤੇ ਮੈਨੂੰ ਇਸ ਗੱਲ ਤੇ ਬੜਾ ਮਾਣ ਹੈ ਕਿ ਮੈਂ ਬਰਤਾਨੀਆ 'ਚ ਰਿਹਾ ਵਾਂ, ਲੇਕਿਨ ਸਾਡੇ ਘਰ ਦੇ ਵਿੱਚ ਹਮੇਸ਼ਾ ਪੰਜਾਬੀ ਬੋਲੀ ਜਾਂਦੀ ਹੈ। ਔਰ ਜਦੋਂ ਮੈਂ ਗਵਰਨਰ ਬਣਿਆ, ਪੰਜਾਬੀ ਦੀ ਜਿੱਥੇ ਵੀ ਕਾਨਫਰੰਸ ਹੋਈ ਹੈ, ਚਾਹੇ ਕਿਸੇ ਯੂਨੀਵਰਸਿਟੀ 'ਚ ਹੋਈ ਹੈ, ਕਿਤੇ ਪ੍ਰਾਈਵੇਟ ਹੋਈ ਹੈ, ਤੇ ਮੈਨੂੰ ਦਾਵਤ ਆ ਗਈ ਹੈ ਤੇ ਮੈਂ ਉੱਥੇ ਪਹੁੰਚਿਆ। ਤੇ ਹੁਣ ਵੀ ਮੈਂ ਬੜਾ ਖੂਬਸੂਰਤ, ਬੜਾ ਸੋਹਣਾ ਸ਼ਹਿਰ ਹੈ ਕੇਪ ਟਾਊਨ, ਸਾਊਥ ਅਫਰੀਕਾ ਦਾ,
ਉੱਥੇ ਬੜੀ ਦੇਰ ਬਾਅਦ ਮੈਂ ਇੱਕ ਛੁੱਟੀਆਂ ਕਰ ਰਿਹਾ ਸੀ, ਲੇਕਿਨ ਮੈਂ ਚੂँकि ਵਾਅਦਾ ਕਰਕੇ ਗਿਆ ਸੀ ਕਿ ਮੈਂ ਇਸ ਕਾਨਫਰੰਸ ਸ਼ਿਰਕਤ ਕਰਾਂਗਾ, ਤੇ ਮੈਂ ਅੱਜ ਹੀ ਪਹੁੰਚਿਆ ਔਰ ਇੱਥੇ ਮੈਂ ਕਾਨਫਰੰਸ 'ਚ ਪਹੁੰਚ ਗਿਆ। ਇੱਕ ਗੱਲ ਦੋ ਪਾਸਿਓਂ ਆਈ ਹੈ, ਰਾਈਟ ਲੈਫਟ। ਅਗਰ ਇੱਕ ਪਾਸਿਓਂ ਆਈ ਹੁੰਦੀ ਤਾਂ ਸ਼ਾਇਦ ਮੈਂ ਇੱਥੇ ਤਬਸਰਾ ਨਾ ਕਰਦਾ, ਕਿਉਂਕਿ ਰਾਈਟ ਤੋਂ ਵੀ ਹੋਈ ਹੈ ਤੇ ਲੈਫਟ ਤੋਂ ਵੀ ਹੋਈ ਹੈ ਕਿ ਹਰੇ ਭਰੇ ਖੇਤ, ਤੇ ਇਹਨਾਂ ਨੇ ਬੜੇ ਡਿਪਲੋਮੈਟਿਕ ਤਰੀਕੇ ਨਾਲ, ਮੈਨੂੰ ਅਗਰ ਕਿਤੇ ਡਿਪਲੋਮੇਸੀ ਆ ਜਾਂਦੀ ਤੇ ਮੇਰਾ ਕਿਸੇ ਵੀ ਪਾਰਟੀ ਨਾਲ ਲੜਾਈ ਨਾ ਹੁੰਦੀ, ਮੈਨੂੰ ਨਹੀਂ ਆਈ। ਮੈਂ ਬੜੀ ਕੋਸ਼ਿਸ਼ ਕਰਦਾ ਕਿ ਡਿਪਲੋਮੇਸੀ ਆ ਜਾਏ, ਚਾਪਲੋਸੀ ਆ ਜਾਏ, ਲੇਕਿਨ ਉਹ ਮੈਂ ਸੱਚੀ ਗੱਲ ਕਰ ਦਿੰਦਾ ਹੈ। ਔਰ ਹਮੇਸ਼ਾ ਪਾਕਿਸਤਾਨ ਹੀ ਤਾਂ ਮੈਨੂੰ ਸੱਚ ਨੇ ਬੜਾ ਨੁਕਸਾਨ ਪਹੁੰਚਾਇਆ, ਸੱਚੀ ਗੱਲ। ਇਹਨਾਂ ਨੇ ਹੁਣ ਵੀ ਚੂँकि ਹਰੇ ਭਰੇ ਖੇਤਾਂ ਦੀ ਗੱਲ ਕੀਤੀ ਹੈ ਤੇ ਮੈਂ ਕਰ ਦੇਣੀ ਹੈ। ਇਹ ਸਾਡੀਆਂ ਜ਼ਮੀਨਾਂ ਇਹ ਸੁਸਾਇਟੀਆਂ ਵਾਲਿਆਂ ਨੇ ਬਰਬਾਦ ਕਰਤੀਆਂ ਨੇ। ਤੁਸੀਂ ਕਿਸੇ ਪਾਸੇ ਵੀ ਚਲੇ ਜਾਓ, ਲਾਹੌਰੋਂ ਨਿਕਲੋ, ਫੈਸਲਾਬਾਦ ਤੋਂ ਨਿਕਲੋ, ਜੜ੍ਹਾਂਵਾਲੇ ਤੋਂ ਨਿਕਲੋ, ਛੋਟੇ ਟਾਊਨ ਤੋਂ ਨਿਕਲੋ, ਤੇ ਸੁਸਾਇਟੀਆਂ ਵਾਲਿਆਂ ਦੇ ਬੋਰਡ ਲੱਗੇ ਨੇ ਹਰ ਪਾਸੇ। ਔਰ ਫਿਰ ਕੋਈ ਮਨਜ਼ੂਰੀ ਨਹੀਂ ਹੈਗੀ ਕਿਸੇ ਦੀ, ਬਗੈਰ ਮਨਜ਼ੂਰੀ ਤੋਂ ਜਿਹਦਾ ਜਿੱਥੇ ਦਿਲ ਕਰ ਪੈਂਦਾ। ਤੇ ਮੈਂ ਸਾਰੀ ਦੁਨੀਆ ਤੇ ਗਿਆ, ਹੁਣ ਵੀ ਸਾਊਥ ਅਫਰੀਕਾ ਵੀ ਗਿਆ, ਦੁਬਈ ਵੀ ਗਿਆ। ਮੈਂ ਕਿਹਾ ਯਾਰ ਮੈਨੂੰ ਦੱਸੋ ਕਿ ਇਸ ਮੁਲਕ ਦੇ ਵਿੱਚ ਕਿਸੇ ਵੀ ਦੁਨੀਆ ਦੇ ਮੁਲਕ 'ਚ ਫਾਈਲਾਂ ਵੇਖਦੀਆਂ ਨੇ ਕਿ ਪਲਾਟ 500 ਹੈਗਾ ਤੇ ਸੁਸਾਇਟੀਆਂ ਵਾਲੇ 5000 ਵੇਚ ਦਿੰਦੇ ਨੇ, ਫਾਈਲਾਂ ਵੇਖਦੀਆਂ। ਯਕੀਨ ਕਰੋ ਕਿ ਮੈਨੂੰ ਕਿਸੇ ਮੁਲਕ 'ਚ ਨਹੀਂ ਇਹ ਖਬਰ ਮਿਲੀ ਕਿ ਕਿਸੇ ਜਗ੍ਹਾ ਤੇ ਫਾਈਲਾਂ ਵੀ ਵਿਕਦੀਆਂ ਨੇ। ਤੇ ਮਿਹਰਬਾਨੀ ਕਰੋ, ਅਹਿਮਦ ਸਾਹਿਬ ਬੜੀ ਅੱਛੀ ਪੋਸਟ ਤੇ ਹੋ, ਇਸ ਐਗਰੀਕਲਚਰ ਨੂੰ ਵੀ ਬਚਾਓ ਤੇ ਇਸ ਮੁਲਕ ਦੇ ਗਰੀਬ ਜਿਹੜੇ ਲੁੱਟ-ਪੁੱਟ ਗਏ ਨੇ ਇਹ ਫਾਈਲਾਂ ਖਰੀਦਦੇ, ਇਹਨਾਂ ਨੂੰ ਵੀ ਬਚਾਓ। ਇਹ ਫਾਈਲਾਂ ਦਾ ਸਿਸਟਮ ਇਸ ਮੁਲਕ ਖਤਮ ਕਰ ਦਿਓ। ਜਿਹਦੀ ਜ਼ਮੀਨ ਹੈ ਅਲਾਟ, ਉਹਦੀ ਰਜਿਸਟਰੀ ਹੋਵੇ ਤੇ ਉਹ ਵਿਕੇ, ਦੂਸਰੀ ਨਾ ਵਿਕੇ, ਤੇ ਇਹਦੇ ਨਾਲ ਗਰੀਬ ਵੀ ਬਚ ਜਾਣਦੇ ਤੇ ਮੁਲਕ ਦੇ ਆਵਾਮ ਵੀ ਬਚ ਜਾਣ। ਤੇ ਪੰਜਾਬੀ ਨੂੰ ਜ਼ਿੰਦਾ ਰੱਖਣ ਲਈ ਮੈਂ ਇਹ ਸੱਚੀ ਗੱਲ ਤੁਹਾਨੂੰ ਕਹਿਣਾ ਹੈ ਕਿ ਚੜ੍ਹਦੇ ਪੰਜਾਬ ਦਾ ਇਹਦੇ ਵਿੱਚ ਬੜਾ ਅਮਲ ਦਖਲ ਹੈਗਾ। ਇਹ ਜਿੱਥੇ ਵੀ ਤੁਸੀਂ ਜਾਓ, ਸਿੱਖ ਭਰਾਵਾਂ ਨੂੰ ਮਿਲੋ ਤਾਂ ਉਹ ਇੱਕੋ ਹੀ ਗੱਲ ਕਰਦੇ ਨੇ, ਯਾਰ ਕੋਈ ਪੰਜਾਬੀ ਨੂੰ ਕਰੀਏ ਪ੍ਰਮੋਟ ਕਿਸੇ ਤਰੀਕੇ ਨਾਲ। ਤੇ ਮੈਂ 1997 'ਚ ਜਦੋਂ ਬਰਤਾਨੀਆ 'ਚ ਮੈਂਬਰ ਆਫ ਪਾਰਲੀਮੈਂਟ ਬਣਿਆ ਤਾਂ ਉਸ ਤੋਂ ਬਾਅਦ ਮੈਨੂੰ ਇੰਡੀਆ ਜਾਣ ਦਾ ਇਤਫਾਕ ਹੋਇਆ। ਤੇ ਉੱਥੇ ਇੱਕ ਪ੍ਰੈਸ ਕਾਨਫਰੰਸ ਸੀ, ਉੱਥੇ ਸਾਰੇ ਭਰਾ ਬੜੀ ਉਹਨਾਂ ਨੇ ਵੈਲਕਮ ਕੀਤਾ। ਯਕੀਨ ਮੰਨੋ ਕਿ ਜਿਹੜੇ ਲੋਕ ਇੰਡੀਆ ਤੋਂ ਪਾਕਿਸਤਾਨ ਆਉਂਦੇ ਆ ਔਰ ਉੱਥੇ ਸਾਨੂੰ ਗਲਾਸਗੋ ਜਾਂ ਉੱਥੇ ਮਿਲਦੇ ਸੀ, ਤਾਂ ਜਦੋਂ ਸਟੋਰੀਆਂ ਦੱਸਦੇ ਸੀ ਕਿ ਕਿੰਨਾ ਪਿਆਰ ਦਿਖਾਇਆ ਸਾਨੂੰ ਲਾਹੌਰ ਦੇ ਲੋਕਾਂ ਨੇ, ਨਨਕਾਣੇ ਦੇ ਲੋਕਾਂ ਨੇ, ਤੇ ਸਾਨੂੰ ਯਕੀਨ ਨਹੀਂ ਸੀ ਆਉਂਦਾ ਕਿ ਪਾਕਿਸਤਾਨੀ ਹੋਣ ਦੇ ਜਿਹੜੇ ਇਹਨਾਂ ਨੂੰ ਪਿਆਰ ਦਿੱਤਾ। ਤੇ ਜਦੋਂ ਅਸੀਂ ਉੱਥੇ ਗਏ ਆ, ਜਿਹੜਾ ਉਹਨਾਂ ਨੇ ਉੱਥੇ ਸਾਨੂੰ ਪਿਆਰ ਦਿੱਤਾ, ਸਾਨੂੰ ਯਕੀਨ ਨਹੀਂ ਸੀ ਆਉਂਦਾ ਕਿ ਇੰਨਾ ਪਿਆਰ ਇੱਥੇ ਲੋਕ ਦਿੰਦੇ ਨੇ। ਉਹ ਜਿਹੜਾ ਬੰਦਾ ਮੀਟਿੰਗ ਸੀ, ਜਿਹੜਾ ਬੰਦਾ ਕੰਪੇਅਰ ਕਰ ਰਿਹਾ ਸੀ, ਜਿੱਦਾਂ ਅੱਜ ਘੁੰਮਣ ਸਾਹਿਬ ਕਰ ਰਹੇ ਨੇ, तो बार बार कह रहा सी पाकिस्तान के पहले बरतानिया में मेंबर ऑफ पार्लियामेंट, मुस्लिम कम्यूनिटी कौम के सबसे पहले मेंबर ऑफ पार्लियामेंट। तो तुहानू पता सरदार जी एक दो वारी तो सुनते हैं गल, फिर जो नहीं, फिर ज़्यादा देर नहीं हो गल जी आ गई। एक सरदार खड़ा हो गया, उन्हें कहा भाजी वो तुसी कदी मुस्लिम मैंबर ऑफ पार्लीमेंट कही जाते हो, कदी तुसी पाकिस्तानी कहते हो, और यार पंजाबी मैंबर ऑफ पार्लीमेंट पहला कह दोगे तो तुहानू कोई प्रॉब्लम है? तो भाईजान ये एक गल भी मैं सरदार जी हूँ तुहानू सुना देनी है, क्योंकि बड़ी अहम गल है। मेरे एक दोस्त ने उत्थे सरदार सोहन सिंह रंधावा, बहुत प्यारे दोस्त ने, और सिखा नाल मेरा बहुत गहरा तल्लक। बल्कि सच्ची तुहानू दसदा कि सियासत दे विच अहमद साहब जानते हैं, इतजाज साहब चंगे माड़े दिन आते हैं। कदी सियासतदानां नूं 90% लोग चंगा कहते हैं, 10% माड़ा कहते हैं, कदी 50%। मतलब ये कदी ये नहीं होया कि इन्हों किसी पासों गालां ना किसी वेले पै रही। हालांकि कुछ साडियां आदतां भी ऐसियां ने, गालां नूं डिजर्व भी करते हैं, लेकिन इन्नियां नहीं हैगियां कि सानूं सारियां गालां पई जाण। ते ਉਹ फिर कदी कदी अपने दिल नूं तसल्ली देण लई, थोड़ा जिहा काम होण लई, कूल होण लई फिर गुरुद्वारे चले जाईदा सी संडे वाले दिन। उत्थे जफ्फियां पा के ते ਉਹ अपना लै के ਉਹ अपना
ਪ੍ਰਸਾਦ ਤੇ ਚਾਰਜ ਹੋ ਜਾਣੀ ਬੈਟਰੀ 1 ਮਹੀਨੇ ਵਾਸਤੇ। ਤੇ ਉਹ ਮੈਂ ਉਹ ਸਰਦਾਰ ਸੋਹਣ ਸਿੰਘ ਰੰਧਾਵਾ ਕੋ ਗਿਆ ਤੇ ਉੱਥੇ 4 ਸਾਡੇ ਸਿੱਖ ਭਰਾ ਬੈਠੇ ਸੀ। ਉਹ ਕਹਿੰਦੇ ਭਾਜੀ ਬੜੀ ਖੁਸ਼ੀ ਹੋਈ ਹੈ, ਸਾਡੀ ਖਾਸ ਸੀ ਤੁਹਾਨੂੰ ਮਿਲਦੀ। ਮੈਂ ਕਿਹਾ ਕਿੱਥੋਂ ਸਰਦਾਰ ਜੀ, ਕਿੱਥੋਂ ਆਏ ਹੋ? ਉਹਨਾਂ ਨੇ ਕਿਹਾ ਜੀ ਅਸੀਂ ਲੰਡਨੋਂ ਆਏ ਹਾਂ ਤੇ ਅਸੀਂ ਇਹ ਪੰਜਾਬੀ ਦਾ ਪੇਪਰ ਵੀ ਕੱਢਦੇ ਹਾਂ ਤੇ ਅਸੀਂ ਇੱਥੇ ਪੁੱਛਿਆ ਆਣ ਕੇ ਕਿਸੇ ਸਰਦਾਰ ਦਾ ਇੱਥੇ ਕੋਈ ਹੋਟਲ ਸ਼ੋਟਲ ਹੈ? ਉਹਨਾਂ ਨੇ ਕਿਹਾ ਹੋਟਲ ਆ, ਤਾਂ ਅਸੀਂ ਇੱਥੇ ਆ ਗਏ ਹਾਂ। ਇਹ ਹੁਣ ਸਾਨੂੰ ਕਹਿੰਦਾ ਹੋਟਲ 'ਚ ਰਵੋ, ਅਸੀਂ ਕਹਿੰਦੇ ਭਾਈ ਅਸੀਂ ਇੱਕ ਕਮਰੇ 'ਚ ਹੀ ਪੈ ਜਾਵਾਂਗੇ ਲੇਕਿਨ ਅਸੀਂ ਘਰ ਰਹਿਣਾ ਜਾ ਕੇ ਤੁਹਾਡੇ। ਮੈਂ ਕਿਹਾ ਯਾਰ ਇਹ ਤਾਂ ਜਿੱਦਾਂ ਬਈ ਸਰਦਾਰ ਜੀ ਖੁਸ਼ ਨੇ ਇਦਾਂ ਹੀ ਹੈ। ਤੇ ਮੈਂ ਕਿਹਾ ਸਰਦਾਰ ਜੀ ਤੁਸੀਂ ਜਾਣਾ ਕਿੱਥੇ ਹੈ? ਉਹਨਾਂ ਨੇ ਕਿਹਾ ਅਸੀਂ ਨਿਊ ਕੈਸਲ ਜਾਣਾ ਹੈ। ਅੱਛਾ ਹੁਣ ਨਿਊ ਕੈਸਲ ਲੰਡਨ ਤੋਂ ਗਲਾਸਗੋ ਤੋਂ ਪਿਛਲੇ ਪਾਸੇ ਦੁਬਾਰਾ ਲੰਡਨ ਵਾਲੇ ਪਾਸੇ 200 ਮੀਲ ਹੈ। ਮੈਂ ਕਿਹਾ ਸਰਦਾਰ ਜੀ ਅਗਰ ਤੁਸੀਂ ਜਾਣਾ ਸੀ ਨਿਊ ਕੈਸਲ ਤੇ ਉੱਥੋਂ ਲੰਡਨੋਂ ਸਿੱਧੇ ਉੱਥੇ ਆ ਜਾਂਦੇ, ਤੁਸੀਂ ਗਲਾਸਗੋ ਆਏ ਹੋ, ਗਲਾਸਗੋ ਤੋਂ 200 ਮੀਲ ਫਿਰ ਪਿੱਛੇ ਜਾਓਗੇ। ਉਹ ਕਹਿੰਦਾ ਪੁੱਤਰੋ ਸਾਨੂੰ ਵੀ ਪਤਾ ਇਸ ਗੱਲ ਦਾ, ਪਰ ਹੋਇਆ ਇਹ ਕਿ ਸਾਡੀ ਫਲਾਈਟ ਮਿਸ ਹੋ ਗਈ। ਅਸੀਂ ਜਦੋਂ ਲੰਡਨ 에ਅਰਪੋਰਟ ਤੇ ਪਹੁੰਚੇ ਤਾਂ ਸਾਡੀ ਨਿਊ ਕੈਸਲ ਦੀ ਫਲਾਈਟ ਮਿਸ ਹੋ ਗਈ। ਤਾਂ ਅਸੀਂ ਉਹਨੂੰ ਕਿਹਾ ਵੀ ਹੋਰ ਕੋਈ ਫਲਾਈਟ ਜਾਂਦੀ ਹੈ? ਉਹਨਾਂ ਨੇ ਕਿਹਾ ਹੁਣ ਨਹੀਂ ਜਾਂਦੀ, ਕੱਲ ਜਾਊਗੀ। ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਉਧਰਲੇ ਪਾਸੇ ਨੂੰ ਕੋਈ ਹੋਰ ਫਲਾਈਟ ਜਾਂਦੀ ਆ? ਉਹਨਾਂ ਨੇ ਕਿਹਾ ਜੀ ਉਧਰਲੇ ਪਾਸੇ ਨੂੰ ਤਾਂ ਫਿਰ ਗਲਾਸਗੋ ਜਾਂਦੀ ਆ ਤੇ ਗਲਾਸਗੋ ਤੋਂ ਤੁਹਾਨੂੰ 200 ਮੀਲ ਪਿੱਛੇ ਆਉਣਾ ਪਏਗਾ। ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ 2 ਪਿੱਛੇ ਆਉਣਾ ਘਰ ਮਨਜ਼ੂਰ ਹੈ ਲੇਕਿਨ ਘਰ ਵਾਪਸ ਜਾਣਾ ਮਨਜ਼ੂਰ ਨਹੀਂ। ਤੇ ਸਰਦਾਰ ਜਦੋਂ ਘਰੋਂ ਨਿਕਲਦਾ ਹੈ ਅੱਗੇ ਹੀ ਜਾਂਦਾ ਹੈ, ਪਿੱਛੇ ਨਹੀਂ ਮੁੜ ਕੇ ਆਉਂਦਾ। ਤੇ ਭਾਜੀ ਇਹ ਪੰਜਾਬੀ ਜ਼ਬਾਨ ਨੂੰ ਇਨਸਾਫ ਅਸੀਂ ਨਹੀਂ ਦਿੱਤਾ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਵੀ ਗਵਰਨਰ ਰਿਹਾ, ਹੋਰ ਵੀ ਪੋਲੀਟੀਸ਼ੀਅਨ ਰਹੇ ਨੇ, ਤਜ਼ਾਦ ਸਾਹਿਬ ਵੀ, ਇਹ ਵਾਕਈ ਪੰਜਾਬੀ ਨੂੰ ਅਸੀਂ ਇਨਸਾਫ ਨਹੀਂ ਕੀਤਾ। ਔਰ ਮੈਂ ਸਮਝਦਾ ਕਿ ਬੜਾ ਅੱਛਾ ਸਟੈਪ ਲਿਆ ਹੈ ਅਹਿਮਦ ਸਾਹਿਬ ਨੇ ਕਿ ਉਹਨਾਂ ਨੇ ਕਿਹਾ ਕਿ ਇਜਾਜ਼ਤ ਜਿਹੜੀ ਹੈਗੀ ਲੈਣ ਦੀ ਜ਼ਰੂਰਤ ਨਹੀਂ ਹੈਗੀ, ਪੰਜਾਬੀ ਬੋਲੋ। ਔਰ ਕੱਲ੍ਹ ਹੀ ਮੈਂ ਪੜ੍ਹ ਰਿਹਾ ਸੀ ਕਿ ਇੱਕ ਸਰਵੇ ਆਇਆ ਜਿਹੜਾ ਦੱਸਦਾ ਹੈ ਕਿ 9 ਕਰੋੜ ਪੰਜਾਬੀ ਬੋਲਣ ਵਾਲੇ ਨੇ ਲੋਕ ਪਾਕਿਸਤਾਨ 'ਚ, 9 ਕਰੋੜ। ਤੇ ਜੇ 9 ਕਰੋੜ ਦੀ ਜਿਹੜੀ ਜ਼ਬਾਨ ਹੈ ਉਹਨੂੰ ਕੋਈ, ਸਾਨੂੰ ਵੀ ਸੱਚੀ ਗੱਲ ਹੈ ਪੰਜਾਬੀ ਕੋਈ ਲਿਖ ਕੇ ਦੇ ਦੇ ਪੜ੍ਹਨੀ ਬੜਾ ਟਾਈਮ ਲੱਗਦਾ ਹੈ। ਇਸ ਵਾਸਤੇ ਕਿ ਅਸੀਂ ਪੰਜਾਬੀ ਸਕੂਲ ਕਾਲਜ 'ਚ ਨਹੀਂ ਪੜ੍ਹੀ। ਸਾਨੂੰ ਚਾਹੀਦਾ ਹੈ ਕਿ ਤਾਲੀਮੀ ਨਿਸਾਬ ਦੇ ਵਿੱਚ ਪੰਜਾਬੀ ਜ਼ਬਾਨ ਜਿਹੜੀ ਹੈਗੀ ਆ ਇਹਨੂੰ ਅਸੀਂ ਸ਼ੁਰੂ ਕਰੀਏ। ਔਰ ਪੰਜਾਬ ਨੇ ਬੜੇ ਬੜੇ ਲੀਡਰ ਪੈਦਾ ਕੀਤੇ ਨੇ। ਮੈਂ ਸਮਝਦਾ ਹੈਗਾ ਕਿ ਰਾਜਾ ਪੋਰਸ ਬਹੁਤ ਵੱਡਾ ਨਾਂ ਸੀ, ਰਣਜੀਤ ਸਿੰਘ ਬਹੁਤ ਵੱਡਾ ਪੰਜਾਬ ਦਾ ਨਾਮ ਸੀ, ਸ਼ੇਰੇ ਪੰਜਾਬ ਸੀ। ਫਿਰ ਅੱਜ ਦੇ ਜ਼ਮਾਨੇ 'ਚ ਮੈਂ ਸਮਝਦਾ ਕਿ ਇੱਕ ਚੀਜ਼ ਮੈਂ ਆਖਰੀ ਗੱਲ ਕਰਕੇ ਖ਼ਤਮ ਕਰਾਂਗਾ ਕਿ ਸਾਡਾ ਜਿਹੜੇ ਪ੍ਰੋਬਲਮਸ ਅੱਜ ਹੋਏ ਨੇ ਮੁਆਸ਼ਰੇ 'ਚ ਅਸੀਂ ਡੀਲ ਹੋ ਰਹੇ ਨੇ, ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹਦੀ ਵੱਡੀ ਵਜ੍ਹਾ ਇੱਕ ਇਹ ਹੋਈ ਹੈ ਕਿ ਅਸੀਂ ਲੋਕਾਂ ਨੂੰ ਜਿਹੜਾ ਪਰਖਣ ਦਾ ਮਿਆਰ ਹੈ ਨਾ ਉਹ ਕਰਤਾ ਕਿ ਉਹਦੇ ਕੋਲ ਉਹਦਾ ਕਿੱਡਾ ਵੱਡਾ ਹੈ, ਉਹਦੇ ਕੋਲ ਪੈਸਾ ਕਿੰਨਾ, ਉਹਦੇ ਕੋਲ ਕੋਠੀਆਂ ਕਿੰਨੀਆਂ, ਉਹਦਾ ਬੈਂਕ ਬੈਲੈਂਸ ਕੀਤਾ। ਤੇ ਜਦੋਂ ਅਸੀਂ ਉਹਨਾਂ ਨੂੰ ਵੱਡੇ ਸਮਝਣ ਲੱਗ ਪਾਂਗੇ ਔਰ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਸੈਲੀਬ੍ਰੇਟ ਕਰਾਂਗੇ ਤੇ ਫਿਰ ਅਸੀਂ ਉਹਨਾਂ ਲੋਕਾਂ ਦੀ ਇੱਜ਼ਤ ਕਰਾਂਗੇ ਜਿਹੜੇ ਵਿਕਦੇ ਨਹੀਂ ਹੈਗੇ, ਰਿਸ਼ਵਤ ਨਹੀਂ ਲੈਂਦੇ। ਔਰ ਇੱਕ ਬਹੁਤ ਵੱਡਾ ਨਾਮ ਮੈਂ ਉਹ ਲੈਣਾ ਚਾਹੁੰਦਾ, ਮੇਰੇ ਨਜ਼ਦੀਕ ਮਲਕ ਮਿਰਾਜ ਖਾਲਿਦ ਸਾਹਿਬ ਮੁਲਕ ਦੇ ਵਜ਼ੀਰ ਆਜ਼ਮ ਵੀ ਰਹੇ, ਮੁਲਕ ਦੇ ਵਜ਼ੀਰ ਆਜ਼ਮ ਵੀ ਰਹੇ, ਸਪੀਕਰ ਅਸੈਂਬਲੀ ਵੀ ਰਹੇ, ਚੀਫ ਮਿਨਿਸਟਰ ਵੀ ਰਹੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੈਨ ਹੀ ਵਾਜ਼ ਪ੍ਰਾਈਮ ਮਿਨਿਸਟਰ, ਜਦੋਂ ਪ੍ਰਾਈਮ ਮਿਨਿਸਟਰ ਸੀਗੇ ਉਹਨਾਂ ਦੀ ਬੀਵੀ ਕਾਲਜ ਦੇ ਵਿੱਚ ਰਕਸ਼ੇ 'ਚ ਸਕੂਲ ਪੜ੍ਹਾਉਣ ਜਾਂਦੀ ਸੀ। ਔਰ ਅੱਜ ਅਸੀਂ ਔਰ ਇੱਕ ਬੜੀ ਵੱਡੀ ਲੈਗੇਸੀ ਉਹ ਬਰਕੀ ਰੋਡ ਤੇ ਛੱਡ ਕੇ ਗਏ ਨੇ, 35 ਏਕੜ ਅਖਵਾਨ ਕਾਲਜ ਬਣਾ ਕੇ ਗਏ ਨੇ। ਉੱਥੇ ਇਨਸ਼ਾਅੱਲਾ ਅਸੀਂ ਯੂਨੀਵਰਸਿਟੀ ਵੀ, ਹਸਪਤਾਲ ਵੀ, ਮੈਡੀਕਲ ਕਾਲਜ ਵੀ, ਬਹੁਤ ਸਾਰੀਆਂ ਚੀਜ਼ਾਂ ਅਸੀਂ ਉੱਥੇ ਕਰਨੀਆਂ ਚਾਹੁੰਦਾ। ਇਸ ਵਾਸਤੇ ਕਿ ਮੈਂ ਸਮਝਦਾ ਕਿ ਇਸ ਦੌਰ ਦਾ ਉਹ ਬਹੁਤ ਵੱਡਾ ਆਦਮੀ ਸੀ। ਤਾਂ ਅੱਲਾ ਕਰੇ ਕਿ ਸਾਡੇ ਐਸੇ ਵੱਡੇ ਲੋਕ ਪੈਦਾ ਹੋਣ ਜਿਹੜੇ ਲੋਕਾਂ ਨਾਲ ਪਿਆਰ ਕਰਨ, ਪੈਸੇ ਨਾਲ ਪਿਆਰ ਨਾ ਕਰਨ। ਬਹੁਤ ਬਹੁਤ ਸ਼ੁਕਰੀਆ। ਲੋ ਜੀ, ਉਹ ਜਿਹੜਾ ਕਹਿੰਦੇ ਨਾ ਕਿ ਪੇੜ ਬਣਨਾ, ਚੌਧਰੀ ਸਾਹਿਬ ਨੇ ਪੇੜ ਬੰਨ ਦਿੱਤਾ ਹੈ। ਮਲਕ ਸਾਹਿਬ ਨੇ ਵੀ ਬੜੀ ਸੋਹਣੀ ਗੱਲਬਾਤ ਕੀਤੀ, ਬੜਾ ਮਜ਼ਾ ਆਇਆ ਉਹਨਾਂ ਦੀ ਗੁਫ਼ਤਗੂ ਦਾ, ਲੇਕਿਨ ਚੌਧਰੀ ਸਾਹਿਬ ਨੇ ਪੇੜ ਬੰਨ ਦਿੱਤਾ ਹੈ। ਚੌਧਰੀ ਇਤਜ਼ਾਜ਼ ਅਹਿਸਨ ਬਾਰੇ ਉਹਨਾਂ ਦੇ ਤਾਰਫ ਤੇ ਬੇਤਹਾਸ਼ਾ ਨੇ ਕਿ ਉਹ ਵਜ਼ੀਰ ਦਾਖਲਾ ਰਹੇ ਪਾਕਿਸਤਾਨ ਦੇ, ਔਰ ਉਹ ਉਹਨਾਂ ਜਦੋਂ ਦੇ ਤਾਲਬ ਇਲਮੀ ਤੋਂ ਬਾਅਦ ਹੀ ਉਹਨਾਂ ਸਿਆਸਤ ਦੇ ਵਿੱਚ ਇੱਕ ਵੱਡਾ ਨਾਂ ਆਪਣਾ ਬਣਾਇਆ ਔਰ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਕ੍ਰਾਸ ਦੀ ਪਾਰਟੀ, ਯਾਨੀ ਪਾਰਟੀਆਂ ਤੋਂ ਬੁਲੰਦ ਹੋ ਕੇ ਲੋਕਾਂ ਨੂੰ ਉਹਨਾਂ ਦੀ ਇੱਜ਼ਤ ਕਰਦੇ ਨੇ। ਔਰ
ਕਈ ਕਿਤਾਬਾਂ ਉਹਨਾਂ ਲਿਖੀਆਂ ਨੇ, ਮਤਲਬ ਉਹ ਇੱਕ ਐਸਾ ਸਿਆਸਤਦਾਨ ਕਿ ਜਿਹੜਾ ਮਲਟੀ ਡਾਇਮੈਂਸ਼ਨਲ ਹੈ, ਕਿ ਯਾਨੀ ਉਹਦੇ ਕਈ ਰੁੱਖ ਨੇ, ਕਿ ਉਹ ਲਿਖਾਰੀ ਵੀ ਹੈ, ਉਹ ਸੂਝਵਾਨ ਵੀ ਹੈ, ਤੇ ਉਹ ਪੋਲੀਟੀਸ਼ੀਅਨ ਵੀ ਹੈ, ਉਹ ਵਕੀਲ ਵੀ ਹੈ। ਇਤਜ਼ਾਜ਼ ਸਾਹਿਬ ਬਾਰੇ ਮੈਂ ਦੋ ਛੋਟੀਆਂ ਗੱਲਾਂ ਕਰਾਂਗਾ, ਤੇ ਫਿਰ ਮੈਂ ਉਹਨਾਂ ਨੂੰ, ਉਹ ਅੱਜ ਦੀ ਸਦਾਰਤ ਵੀ ਕਰ ਰਹੇ ਨੇ, ਉਹਨਾਂ ਦੀ ਮਿਹਰਬਾਨੀ ਇਸ ਸਾਡੇ ਸੈਸ਼ਨ ਦੀ। ਤੇ ਉਹ ਇਹ ਵੀ ਕਿ ਇਤਜ਼ਾਜ਼ ਸਾਹਿਬ ਨੇ ਨਾਲ 3 ਸਾਲ ਪਹਿਲੇ ਇਹਨਾਂ ਦੇ ਬਹਿਨੋਈ ਸਨ ਖਾਲਦ ਚੀਮਾ ਸਾਹਿਬ ਫੌਤ ਹੋ ਗਏ ਨੇ। ਉਹ ਸਾਡੇ ਸਿਆਲਕੋਟ ਦੇ ਸਨ, ਭੋਪਾਲ ਵਾਲਾ ਉਹਨਾਂ ਦਾ ਪਿੰਡ ਸੀ। ਉਹਨਾਂ ਦੇ ਵਾਲਦ ਸਾਹਿਬ ਵੀ ਜੱਜ ਸਨ, ਤੇ ਉਹਨਾਂ ਦਾ ਇੰਟਰਵਿਊ ਮੈਂ ਕੀਤਾ ਕਾਫੀ ਲੰਬਾ। ਤੇ ਮੈਂ ਕਿਹਾ ਤੁਸੀਂ ਇਹ ਦੱਸੋ ਚੀਮਾ ਸਾਹਿਬ ਕਿ ਤੁਹਾਡਾ ਵਿਆਹ ਕਿਸ ਤਰ੍ਹਾਂ ਹੋਇਆ ਬਾਜੀ ਨਾਲ? ਕਹਿੰਦੇ ਨੇ ਮੈਂ ਆਪਣੀ ਮਾਂ ਨੂੰ ਕਿਹਾ ਸੀ ਕਿ ਕੁੜੀ ਬਸ ਪੰਜਾਬੀ ਬੋਲਦੀ ਹੋਏ। ਉਹਨਾਂ ਦੇ ਪੋਤਰਿਆਂ ਲਾਲ ਕਬੂਤਰ ਫਿਲਮ ਬਣਾਈ, ਉਹਨਾਂ ਦੇ ਬੇਟੇ ਇੱਕ ਬੈਰਿਸਟਰ ਹੈ, ਇੱਕ ਡਾਕਟਰ ਕਾਮਰਾਨ ਚੀਮਾ ਬੜਾ ਵੱਡਾ ਨਾਂ ਹੈ, ਉਹ ਆਪਣੇ ਘਰ ਪੋਤਰੇ ਪੋਤਰੀਆਂ ਨਾਲ ਪੰਜਾਬੀ ਬੋਲਦੇ ਸਨ। ਤੇ ਇਤਜ਼ਾਜ਼ ਅਹਿਸਨ ਸਾਹਿਬ ਦਾ ਨਾ ਮੈਂ ਇੰਟਰਵਿਊ ਕਿਹਾ ਕਿ ਮੈਂ ਪੰਜਾਬੀ 'ਚ ਕਰਨਾ ਹੈ। ਤੋ ਜਿਹੜਾ ਕੈਮਰਾਮੈਨ ਸੀ ਨਾ ਮੁੰਡਾ, ਉਹ ਕਿਸੇ ਵੱਡੇ ਪ੍ਰੋਡਕਸ਼ਨ ਹਾਊਸ ਦਾ ਸੀ। ਉਹਨੇ ਕਿਹਾ ਕਿ ਸਾਰੇ ਵੱਡੇ ਲੋਕ ਨੇ, ਇਹਨਾਂ ਕੋਲ ਟਾਈਮ ਕੋ ਨਹੀਂ ਹੁੰਦਾ, ਇਹ ਵੇਖੋ ਅੱਧੇ ਘੰਟੇ ਬਾਅਦ ਨਾ ਉਹਨਾਂ ਮਾਈਕਰੋਫੋਨ ਲਾ ਕੇ ਰੱਖ ਛੱਡਣਾ। ਮੈਂ ਕਿਹਾ ਚਲੋ ਵੇਖਦੇ ਹਾਂ। ਜਿਸ ਵੇਲੇ ਸਾਡੀ ਗੱਲਬਾਤ ਸ਼ੁਰੂ ਹੋਈ, ਤੁਸੀਂ ਯਕੀਨ ਜਾਣੋ ਕਿ ਉਹ ਫਾਈਲਾਂ ਲੈ ਕੇ ਘੜੀ ਬੰਦੇ ਆਉਣ, ਉਹ ਸਾਰੇ ਜਿਹੜਾ ਸਟਾਫ ਸੀ, ਲੇਕਿਨ ਉਹ ਸਾਡੀ 1.5 ਘੰਟਾ ਨਾਨ ਸਟਾਪ ਗੁਫ਼ਤਗੂ ਚੱਲੀ। ਤੇ ਉਹ ਜਿਸ ਤਰੀਕੇ ਨਾਲ, ਹਾਲਾਂਕਿ ਮੇਰੀ ਤੇ ਉਹਨਾਂ ਦੀ ਉਮਰ ਦਾ ਬੜਾ ਫਰਕ ਹੈ, ਜਿਸ ਤਰੀਕੇ ਨਾਲ ਉਹਨਾਂ ਇੱਜ਼ਤ ਦਿੱਤੀ ਔਰ ਜਿਸ ਤਰੀਕੇ ਨਾਲ ਉਹਨਾਂ ਮਾਣ ਦਿੱਤਾ, ਮੈਂ ਉਹਨਾਂ ਦਾ ਬਹੁਤ ਮਸ਼ਕੂਰ ਹਾਂ ਜ਼ਾਤੀ ਤੌਰ 'ਤੇ। ਔਰ ਅਹਿਮਦ ਰਜ਼ਾ ਵੱਟੂ ਸਾਹਿਬ ਨੇ ਜਿਹੜਾ ਅੱਜ ਇਕੱਠ ਔਰ ਮੇਲਾ ਸਜਾਇਆ, ਕਿ ਚੌਥ ਸਾਹਿਬ ਉਹਦੇ ਵਿੱਚ ਤਸ਼ਰੀਫ ਲਾਏ। ਤੇ ਚੌਥ ਸਾਹਿਬ ਇਹ ਜ਼ਰਾ ਸਵਾਲ ਮੁਖਤਸਰ ਜਿਹਾ ਹੈ ਕਿ ਪੰਜਾਬ ਜਿਹੜਾ ਹੈ ਉਹ ਜਿਹੜਾ ਜ਼ਿੰਦਾ ਹੈ, ਜਿਹੜੀ ਜ਼ੁਬਾਨ ਜ਼ਿੰਦਾ ਹੈ, ਜਿਹੜਾ ਕਲਚਰ ਜ਼ਿੰਦਾ ਹੈ, ਉਹ ਆਪਣੇ ਜ਼ੋਰ 'ਤੇ ਜ਼ਿੰਦਾ ਹੈ। ਉਹ ਅਸੀਂ ਉਹਦੇ ਵਾਸਤੇ ਅਸੀਂ ਉਹਨੂੰ ਓਨ ਨਹੀਂ ਕੀਤਾ। ਸਾਡੇ ਨਾ ਸਿਆਸਤਦਾਨ ਨੇ ਓਨ ਕੀਤਾ ਹੈ, ਨਾ ਸਾਡੇ ਇੰਟੈਲੈਕਚੁਅਲ ਨੇ ਉਸ ਤਰ੍ਹਾਂ ਓਨ ਕੀਤਾ ਜਿਸ ਤਰ੍ਹਾਂ ਓਨ ਕਰਨਾ ਚਾਹੀਦਾ ਹੈ। ਉਹ ਜ਼ਾਤੀ ਤੌਰ 'ਤੇ ਮਿਸਾਲਾਂ ਹੈ ਨੇ, ਲੇਕਿਨ ਇਜਤਮਾਈ ਤੌਰ 'ਤੇ ਜਿਹੜਾ ਇੱਕ ਜਿਸ ਤਰ੍ਹਾਂ ਸਾਡੇ ਦੂਸਰੇ ਸੂਬਿਆਂ ਦੇ ਦੋਸਤ ਕਰਦੇ ਨੇ ਆਪਣੇ ਕਲਚਰ ਔਰ ਆਪਣੀ ਸਕਾਫਤ ਨੂੰ, ਅਸੀਂ ਪਾਕਿਸਤਾਨ ਦੀ ਮੁਹੱਬਤ 'ਚ ਆਪਣੀ ਪਹਿਚਾਣ ਔਰ ਆਪਣਾ ਸੂਬਾ ਔਰ ਆਪਣਾ ਕਲਚਰ ਉਹਨੂੰ ਛੱਡ ਦਿੱਤਾ ਹੈ। ਅੱਜ ਇੱਕ ਬੜੀ ਸੋਹਣੀ ਗੱਲ, ਅਕਰਮ ਖਾਨ ਕਾਕੜ ਇੱਥੇ ਮੇਰੇ ਇੱਕ ਦੋਸਤ ਬੈਠੇ ਨੇ, ਬੜੇ ਪੰਜਾਬੀ ਦੇ ਪਿਆਰੇ ਨੇ, ਉਹਨਾਂ ਕਿਹਾ ਕਿ ਮੈਂ ਕਹਿੰਦਾ ਕਿ ਪਾਕਿਸਤਾਨ ਨਾਲ ਪੰਜਾਬੀਆਂ ਨੂੰ ਉਨੀ ਹੀ ਮੁਹੱਬਤ ਕਰਨੀ ਚਾਹੀਦੀ ਹੈ ਜਿੰਨੀ ਬਿਲਾਵਲ ਭੁੱਟੋ ਕਰਦਾ ਹੈ। ਤੇ ਚੌ ਸਾਹਿਬ ਇਹ ਜ਼ਰਾ ਇਸ ਹਵਾਲੇ ਨਾਲ ਜ਼ਰਾ ਸਵਾਲ ਦਾ। ਆਰਡਰ ਆਫ ਦੀ ਡੇ ਦੇ ਮੁਤਾਬਕ ਤੇ ਸਪੀਕਰ ਦਾ ਹੀ ਪਹਿਲਾ ਨਾਮ ਲੈਣਾ ਚਾਹੀਦਾ। ਜਨਾਬ ਸਪੀਕਰ ਸਾਹਿਬ, ਗਵਰਨਰ ਸਾਹਿਬ, ਘੁੰਮਣ ਸਾਹਿਬ, दूसरे दीगर असाब और दोस्त इतने बैठे हुए, मनु बड़ा एजाज़ है कि मनु क्या क्या कि मैं सदारत करा। और ये मौजू एडा मेरे करीब है, दिल के करीब है कि कल सवेरे 9 बजे मेरा इस्लामाबाद है नवा जरा कॉन्स्टिट्यूशन बेंच बनया ना, जिन्होंने अजे आप भी नहीं सूझ के की करना है, वो 26वीं उस तो जरा तरमीम 26वीं तरमीम तो बाद जरा बने उन्होंने आप भी नहीं हूँ उत्थे केस लगाया सुबह 9 बजे उत्थे पहुँचना है। पर बहरहाल मैं ये बड़ा मेरे वास्ते तो एक रीजुविनेशन, एक दोबारा बंदे दा फ्रैश हो जाना, ताज़ा दम हो जाना दे मुतरादफ है पंजाबी और इन्हें पंजाबियों में और इन्हें पंजाबी जबान दे बोलन वाले और उन्होंने पसंद करने वाले। पर मैं बोलन तो एक तुहानू गल दस दियां पहले ही एक मैं की कीता इत्थे साढ़े ये शुरू हो गया है अल्लाह हाफिज जाना होए तो कहते ने अल्लाह हाफिज। हूँ अल्लाह हाफिज साढ़ा मैं बच्चे अपने जड़ा मैं कोई कह अल्लाह हाफिज बच्चा छोटी उम्र तो मैं कहना बच्चा
सानू तो माँ बाप ने खुदा हाफिज कहना सिखाया सी। वो कहते नहीं जी नहीं खुदा हाफिज नहीं, खुदा हाफिज नहीं, अल्लाह हाफिज। वो एक एयरलाइन की एयर होस्टेस सी, वो रस्ते खड़ी मुसाफिर उतर रहे हैं जा रहे हैं, वो हर किसी को अल्लाह हाफिज अल्लाह हाफिज अल्लाह। मैं जो गुजरा तो मैं क्या बेटी ये खुदा हाफिज होंदा सी साडे वक्त ते, तुसी कहना नहीं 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 सर वो खुदा तो शिरक हुआ, एक अल्लाह है, उसके बाद खुदा हो कोई हो ये शिरक है। और मैंने कहा बच्चे ये तो खुदा तो आपके कौमी तराने में आया हुआ है, साया खुदाए जुल जलाल। फिर इकबाल ने इतनी मर्तबा खुदा को अल्लाह को खुदा के नाम से याद किया। नाम हमारे कहीं रब तो एक ही है, उसको खुदा, मैं उसका बंदा बनूंगा जिसको खुदा के बंदों से प्यार होगा। और मैंने समझाने, और ये अरबाइजेशन हुई है साड़ी, ये अरबाइजेशन हुई है खासकर अफगानिस्तान की जंग तो। वो पैसा आया दौलत आई है सारी अमरीका की भी सऊदी अरब के जरिए, तो जिदी दौलत आती होए वो दौलत ही नहीं लैके आता, ਉਹਦੀ ਜ਼ਬਾਨ भी ਉਹਦੀ रहन सहन भी ਉਹਦੀ रसेब भी ਉਹਦਾ सब कुछ। ਹੁਣ ਅਸੀਂ मैं ਤੁਹਾਨੂੰ ਦੱਸਾਂ ਕਿ ਜੇ 300 ਸਾਲ मैं किसी ਦੀ खुदा ना खास्ता नक्शो निगार की कोई मैं बुराई नहीं करना चाहता, मैं जो गल कर रहा मैं पहला अर्ज कर रहा मेरे देन कोई ये बुराई नहीं, पर मैं ਤੁਹਾਨੂੰ वैल्यूज़ दसना। अगर सारी दुनिया ते 300 साल आस्ते ये हबश की कौम ने हबशी इन्होंने हुकूमत की होंगी तो सानू ये सोहने सोहने चेहरे बड़े कोझे लग रहे होंगे, असी देखो काली जी होए कोई आए बुल वड्डे वड्डे हो कोई तगड़ी होए स्याह रंग होए, एक ही चिट्टियां असी कहते चिपकलियां ने। वैल्यूज़ इस तरह मिलदियां ने। हुण सानू असी अरबाइजेशन हुण अरबां दे आ रहे हैं ज़्यादा पैसे, इत्थे अरबां मुलाजम हो रहे हैं साढ़े बच्चे, और वो भेजते हैं तो नाल अरबी भी आ जाती। वो खुदा हाफिज नूं जेड़ा खुदा एक फारसी का बड़ा खूबसूरत नाम है, खुदा हाफिज नूं अगर अल्लाह हाफिज करके तो वो रोक लेंदे ने। तुसी खुदा हाफिज कहो तो कहते चौधरी साहब नहीं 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 अल्लाह हाफिज आखो, ये शिरक है। मैनू इस तो मैं तो एक और लभा, मैं जिन्नी बारी अमृतसर गया ना तो मैं या पंजाब होर शहर चढ़ते पंजाब मैनू होर भी लोग मिले तो मैं तुहानू दसा और सब नू तुहानू दस रहा, सब नू दस रहा कि एक मैं तो हुणे करना शुरू किया जे रब राखा। ये जो इन्हों को घरों टुर के बाहर जान लगो तो कहते हैं रब राखा। वो तो रब तो साडा भी ये कोई मौलाना नहीं कह सकता कि शिरक कर रहे हैं खुदा दे नाम की तरह। रब्बुल आलमीन रब्बुल मशरकैन रब्बुल मगरबैन, तो मैं तो कहना शुरू किया जे रब राखा। मूवमेंट चलाओ कहो रब राखा, हर कोई कहो रब राखा। सारे जरा आवाज ना जोर ना रखो रब राखा, रब राखा। अच्छा जी हूँ मैं एक दो बड़ी साड़ी बदकिस्मती है, साड़ी तुहाडे तो ज़्यादा बदकिस्मती साड़ी। मैं लोगों को दसना असी 24 करोड़ बंदे हाँ, इतों 20 मील दूर एक सरहद है तो असी उस सरहद के पार 20 मील दूर साढ़े बच्चों की सानू साढ़े वड्डियां नूं एक कम अज कम नस्ल उन्होंने ये पता ही नहीं होएगा कि उस लोकाई दे 1 अरब तो ज़्यादा लोग ने, उन्होंने देवता किहड़े ने, ईश्वर कौन है, कृष्ण कौन है, गुरु कितने सन,
ਗੁਰੂਆਂ ਦੇ ਵਿੱਚ ਕਿਹੜੀ ਕਿਹੜੀ ਮੌਜਜ਼ਾ ਗੁਰੂਆਂ ਵਿਖਾਇਆ ਕਿ ਇੱਕ ਡੁੱਬ ਜਾਂਦਾ ਹੈ ਪਾਣੀ 'ਚ ਹੀ, ਲਾਜ ਤੱਕ ਨਹੀਂ ਲੱਭਦੇ। ਤੁਸੀਂ ਦੇਖੋ ਸਰਹਿੰਦ ਨੂੰ ਰੀਕੌਂਕਰ ਕਰਦਾ, 2 ਪੁੱਤਰ ਗੁਰੂ ਜੀ ਕਤਲ ਕਰਵਾ ਬੈਠਾ ਦੁਸ਼ਮਣ ਕੋਲੋਂ, ਤੇ ਜਾ ਕੇ ਸਰਹਿੰਦ ਤੇ ਬਦਲਾ ਕਿਸ ਤਰ੍ਹਾਂ ਲੈਂਦਾ ਆਪਣੇ ਬੱਚਿਆਂ ਦਾ। ਇਹ ਜ਼ਰਾ ਖੰਘ ਦੀ ਵਜ੍ਹਾ ਤੋਂ ਮੇਰਾ ਗਲਾ ਥੋੜ੍ਹਾ ਜਿਹਾ ਉਹ ਹੈ ਜਿਹੜਾ ਗੈਰ ਜਿਹੀ ਆਈ ਹੈ। ਉਹ ਕੀ ਕਰਦਾ, ਉਸ ਸ਼ਹਿਰ ਦੀ ਇੱਕ ਇਮਾਰਤ ਦੀਆਂ 2 ਇੱਟਾਂ ਕੱਢ ਲੈ। ਕਿਆ ਫਯਾਜ਼ੀ ਹੈ, ਕਿਆ ਫਯਾਜ਼ੀ ਹੈ। ਹੁਣ ਇਹ ਮਤਲਬ ਇਸ ਕਿਸਮ ਦੀ ਤਹਿਜ਼ੀਬ ਅਸੀਂ ਤੁਹਾਡੀ ਗੁਰਮੁਖੀ ਨਹੀਂ ਪੜ੍ਹ ਸਕਦੇ, ਤੁਸੀਂ ਸਾਡੀ ਪੰਜਾਬੀ ਨਹੀਂ ਪੜ੍ਹ ਸਕਦੇ। ਅਸਾਂ ਤਾਂ ਖੈਰ ਪੰਜਾਬੀ ਛੱਡ ਦਿੱਤਾ, ਅਸੀਂ ਤਾਂ ਪਰਸ਼ੀਅਨ ਸਕ੍ਰਿਪਟ ਵਿੱਚ ਲੈ ਗਏ ਹਾਂ, ਅਸਾਂ ਤਾਂ ਉਹ ਸਕ੍ਰਿਪਟ ਵੀ ਛੱਡਿਆ। ਅਸੀਂ ਤੇ ਆਪਣਾ ਜੋ ਕੁਛ ਮਾਲ ਦੌਲਤ ਸਾਡੇ ਸਿਰਾਂ ਤੇ ਹੈ ਸੀ, ਅਸੀਂ ਤੇ ਉਹ ਸੁੱਟ ਦਿੱਤੀ ਜ਼ਮੀਨ ਤੇ, ਔਰ ਜ਼ਮੀਨ ਕੋ ਬੰਜਰ ਜ਼ਮੀਨ ਤੇ, ਔਰ ਸਾਰਾ ਸਾਡੀ ਜਿਹੜੀ ਆਈਡੈਂਟੀਟੀ ਹੈ ਉਹ ਐਕਸਟਰਾ ਟੈਰੀਟੋਰੀਅਲ ਹੋ ਗਈ, ਉਹ ਐਕਸਟਰਾ ਟੈਰੀਟੋਰੀਅਲ ਹੋ ਗਈ। ਤੁਸੀਂ ਖੁਸ਼ਕਿਸਮਤ ਹੋ, ਤੁਹਾਡਾ ਦਰਬਾਰ ਸਾਹਿਬ ਅੰਮ੍ਰਿਤਸਰ ਵੀ ਇੱਥੇ, ਤੁਹਾਡਾ ਇਸੇ ਧਰਤੀ 'ਤੇ ਹੈ ਕਰਤਾਰਪੁਰ ਤੁਹਾਡੇ ਵਾਸਤੇ ਖੋਲ੍ਹਿਆ ਸੀ, ਔਰ ਸਾਨੂੰ ਉਮੀਦਾਂ ਸਨ ਕਿ ਬੜੇ ਸਿੱਖ ਭਰਾ ਭੈਣਾਂ ਇੱਥੇ ਆਉਣ ਕਰਨਗੇ, ਬੜੇ ਉੱਥੇ ਬੜਾ ਇਤਮਾਮ ਕੀਤਾ ਰਿਹਾ, ਮੈਂ ਜਾਣਾ ਰਿਹਾ ਜਦੋਂ ਬਣ ਰਿਹਾ ਸੀ। ਔਰ ਮੇਰੇ ਆਪਣੇ ਪੜਦਾਨਾ ਉਹ ਸਿੱਖ ਸਨ, ਉਹ ਫਾਰਸੀ ਚੂੰਕਿ ਮਹਿਕਮਾ ਮਾਲ ਦਾ ਸਾਰਾ ਲਿਖਿਆ ਜਾਂਦਾ ਸੀ, ਜ਼ਮੀਨਾਂ ਦਾ ਇੰਤਕਾਲ ਵਿਰਾਸਤ, ਉਹ ਫਾਰਸੀ ਸਕ੍ਰਿਪਟ। ਅਤੇ ਉਹ ਸਰਦਾਰ ਜੈਮਲ ਸਿੰਘ ਸਨ, ਉਹ ਮੁਸਲਮਾਨ ਹੋਏ ਅਤੇ ਉਹਨਾਂ ਨੇ ਨਾਂ ਆਪਣਾ ਸਰਦਾਰ ਜਮੀਲ-ਉल्ला ਰੱਖ ਲਿਆ। ਉਹ ਜਿਹੜੀ ਹੈ ਉਹ ਮੀਮ ਤੋਂ ਪਹਿਲਾਂ ਤੋਂ ਬਾਅਦ ਹੋ ਗਈ, ਅਤੇ ਉਹ ਆਸਾਨੀ ਹੋਈ ਤਾਂ ਕਿ ਫਰਦਾਂ 'ਤੇ ਹੋਗਾ, ਫਰਦ ਕਢਾਉਣੀ ਆਸਾਨ ਹੈ। ਅਤੇ ਇਹਦੇ ਵਿੱਚ ਜਿਹੜੀ ਮੈਂ ਸਮਝਦਾ, ਦੇਖੋ ਅਸੀਂ ਤਾਂ ਬੜੇ ਮਹਿਰੂਮ ਹਾਂ। ਸਾਡੇ ਬੱਚੇ ਕਿਸੇ ਨੂੰ ਕਹੋ ਕਿ ਰਾਜਾ ਰਸਾਲੂ ਕੋਈ ਸੁਣਿਆ ਹੀ, ਉਹਨੇ ਸੁਣਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਕਿ ਰਾਜਾ ਰਸਾਲੂ ਦੀ ਕੋਈ ਵਾਰ ਹੈ, ਕੋਈ ਦਾਸਤਾਨ ਹੈ। ਮੈਂ ਇੱਕ ਮੁਖਤਸਰ ਜਿਹਾ ਤੁਹਾਨੂੰ ਦੱਸਦਾ, ਇਹ ਆਪਣੇ ਪਾਕਿਸਤਾਨੀ ਦੋਸਤਾਂ, ਰਾਜਾ ਰਸਾਲੂ ਔਰ ਪੂਰਨ ਭਗਤ 2 ਭਰਾ ਹੁੰਦੇ ਨੇ। ਰਾਜਾ ਸਿਆਲਕੋਟ ਦਾ ਰਾਜਾ ਹੈ ਸਾਲੇਵਾਨ, ਉਹਦੇ 2 ਪੁੱਤਰ ਨੇ, ਵੱਡੀ ਪਹਿਲੀ ਮਾਂ ਤੋਂ ਹੈ, ਅਤੇ ਦੂਜਾ ਜਿਹਦੇ ਨਾਲ ਇਸ਼ਕ ਕੀਤਾ ਰਾਜਾ ਨੇ ਰਾਣੀ ਲੂਣਾ ਨਾਲ, ਉਹਦਾ ਪੁੱਤਰ ਹੈ। ਉਹ ਵੱਡਾ ਬੜਾ ਸੋਹਣਾ ਹੈ, ਔਰ ਕੋ 12 ਸਾਲ ਵੱਡਾ ਹੈ ਛੋਟੇ ਤੋਂ, ਅਤੇ ਉਹ ਬੜਾ ਸੋਹਣਾ ਹੈ, 15-16 ਸਾਲ ਦਾ ਹੁੰਦਾ। ਅਤੇ ਉਹਦੇ 'ਤੇ ਕੋਸ਼ਿਸ਼ ਕਰਦੀ ਹੈ ਰਾਣੀ ਲੂਣਾ, ਜਿਹੜੀ ਦੂਸਰੀ ਬੀਵੀ ਦੀ ਬੀਵੀ ਹੈ, ਔਰ ਉਹਦੀ ਉਹ ਕੋਸ਼ਿਸ਼ ਕਰਦੀ ਹੈ ਉਸ ਨਾਲ ਕੋਈ ਤਾਲੁਕ ਪੈਦਾ ਕਰਨ ਦਾ। ਉਹ ਰਿਬਫ ਕਰਦਾ, ਉਹ ਜਾ ਕੇ ਰਾਣੀ ਲੂਣਾ ਰੋ ਪੈਂਦੀ ਹੈ ਰਾਜਾ ਕੇ। ਉਹ ਕਹਿੰਦਾ ਕੀ ਹੋਇਆ? ਕਹਿੰਦੀ ਹੈ ਤੇਰੇ ਪੁੱਤਰ ਨੇ ਮੈਨੂੰ ਤੇ 10 ਦਿਨ ਦਰਾਜ਼ੀ ਕੀਤੀ ਹੈ। ਉਹ ਜਲਾਦਾਂ ਨੂੰ ਹੁਕਮ ਦਿੰਦਾ ਰਾਜਾ ਕਿ ਇਹਨੂੰ ਲੈ ਜਾਓ ਜੰਗਲ ਵਿੱਚ ਤੇ ਕਤਲ ਕਰ ਦਿਓ, ਮਾਰ ਦਿਓ। ਉਹ ਰਾਜੇ ਉਹ ਲੈ ਕੇ ਜਾਂਦੇ ਨੇ, ਲੈ ਕੇ ਜਾ ਰਹੇ ਨੇ, ਤੇ ਉਹ ਕਹਿੰਦੇ ਨੇ ਐਡੇ ਸੋਹਣੇ ਮੁੰਡੇ ਨੂੰ ਅਸੀਂ ਮਾਰ ਦਈਏ, ਇਹਨੂੰ ਨਹੀਂ ਮਾਰਨਾ, ਇਹਨੂੰ ਨਹੀਂ ਮਾਰਨਾ। ਉਹ ਉਹਨੂੰ ਲੱਤਾਂ ਬਾਹਾਂ ਵੱਢ ਕੇ ਤੇ ਉਹਨੂੰ ਇੱਕ ਖੂਹ 'ਚ ਉਤਾਰ ਦਿੰਦੇ ਨੇ ਕਿ ਜ਼ਿੰਦਾ ਰਹੇ। ਉਹ ਹੁਣ 12 ਸਾਲ ਉਸ ਖੂਹ 'ਚ ਰਹਿੰਦਾ, ਲੱਤਾਂ ਬਾਹਾਂ ਵੀ ਕੋਈ ਨਹੀਂ, ਔਰ ਉਹ ਉਹਨੂੰ ਖੁਰਾਕ ਹੈ ਚਿੜੇ ਗੁਲੈਰੀਆਂ ਖਵਾਉਂਦੇ ਰਹੇ। 12ਵੇਂ ਸਾਲ ਉੱਥੋਂ ਗੁਰੂ ਗੋਬਿੰਦ ਸਿੰਘ ਦਾ ਗੁਜ਼ਰ ਹੁੰਦਾ,
ਤੇ ਉਹ ਵੇਖਦੇ ਨੇ ਥੱਲੇ ਤੇ ਉਹ ਪੂਰਾ ਇੱਕ ਬੱਚਾ ਉਹ ਚੰਬੜਿਆ ਬਾਲਟੀ ਨੂੰ ਉਹ ਬਾਹਰ ਕੱਢਦੇ ਨੇ ਤੇ ਉਹ ਆਪਣੀ ਦਾਸਤਾਨ ਸੁਣਾਉਂਦਾ ਤੇ ਉਹ ਕਹਿੰਦੇ ਨੇ ਤੇਰੇ ਨਾਲ ਤਾਂ ਬੜੀ ਜ਼ਿਆਦਤੀ ਹੋਈ ਹੈ, ਤੇਰਾ ਸਾਰਾ ਜਿਸਮ ਵੀ ਠੀਕ ਔਰ ਤੈਨੂੰ ਤੂੰ ਵੱਡਾ ਇੱਕ ਪ੍ਰੋਤ ਵੀ ਔਰ ਤੇਰਾ ਇੱਕ ਵੱਡਾ ਮਕਾਮ ਹੋ ਗਿਆ। ਹੁਣ ਪੂਰਨ ਆਪਣੇ ਘਰ ਮਾਪਿਆਂ ਨੂੰ ਮਿਲਣ ਨਹੀਂ ਉਂਝ ਜਾਂਦਾ ਹੈ ਸਿਆਲਕੋਟ, ਆਪਣੇ ਸਿਆਲਕੋਟ 12 ਸਾਲ ਸੋ ਕੀ ਪਿਆ ਰਿਹਾ। ਪੂਰਨ ਜਾ ਕੇ ਬਗੀਚੇ ਦੇ ਵਿੱਚ ਬੈਠਦਾ ਹੈ, ਸੁੱਕਾ ਬਗੀਚਾ, ਤੇ ਸਾਰਾ ਇੱਕਦਮ ਹਰਾ ਹੋ ਜਾਂਦਾ। ਸਾਰੀਆਂ ਮੱਝਾਂ ਟੁਰ ਪੈਂਦੀਆਂ ਨੇ ਪੂਰਨ, ਸਾਰੀਆਂ ਭੇਡਾਂ ਟੁਰ ਪੈਂਦੀਆਂ ਨੇ ਪੂਰਨ ਜਿੱਥੇ ਬੈਠਾ, ਚਿੜੀਆਂ ਚਹਿਚਹਾਉਣੀਆਂ, ਉਹ ਸਾਰੇ ਉਹ ਜਿਹੜਾ ਰਾਜਾ ਔਰ ਉਹ ਸਾਰੇ ਦੇਖ ਕੇ ਹੈਰਾਨ ਹੋ ਜਾਂਦੇ ਨੇ ਇਹ ਕੀ ਹੋਇਆ। ਉਹ ਪਤਾ ਲੱਗਦਾ ਇੱਕ ਨੇਕ ਬੰਦਾ ਆ ਕੇ ਬੈਠਾ, ਰਾਜਾ ਰਾਣੀ ਸਾਰੇ ਉੱਥੇ ਪਹੁੰਚਦੇ ਨੇ। ਉਹ ਜਿਹਦੇ ਕੋਈ ਮੰਗਦਾ ਹੈ ਕਿ ਮੈਨੂੰ ਪੁੱਤਰ ਚਾਹੀਦਾ ਹੈ, ਮੈਨੂੰ ਇਹ ਉਹ ਕਹਿੰਦਾ, ਉਹ ਰਾਣੀ ਕਹਿੰਦੀ ਮਨੂੰ ਲੂਣਾ ਮੇਰੇ ਘਰ ਕੋਈ ਨਹੀਂ ਪੈਦਾ ਹੋਇਆ, ਮੇਰੇ ਘਰ ਵੀ ਪੁੱਤਰ ਦੇ। ਉਹ ਇੱਕ ਚਾਵਲ ਦਾ ਦਾਣਾ ਤੇ ਇੱਕ ਚਿੜੀ ਦੀ ਜ਼ਬਾਨ ਜੀਭ ਉਹ ਦਿੰਦਾ ਉਹਨੂੰ ਕਿ ਇਹ ਤੂੰ ਖਾ ਤੇ 9 ਮਹੀਨੇ ਬਾਅਦ ਤੇਰੇ ਪੁੱਤਰ ਹੋਏਗਾ। ਪਰ ਉਹਦੀ ਸ਼ਰਤ ਹੈ 12 ਸਾਲ ਨਾ ਉਸਨੇ ਆਪਣੇ ਮਾਂ ਬਾਪ ਨੂੰ ਦੇਖਣਾ, ਨਾ ਉਹ ਮਾਂ ਬਾਪ ਨੇ ਉਹਨੂੰ ਦੇਖਣਾ। ਜੇ ਉਹ ਦੇਖਿਆ ਜਿਸ ਵੇਲੇ ਤੇ ਮਰ ਜਾਣਗੇ। ਔਰ ਇਹ ਕਹਿ ਕੇ ਉਹ ਆਪਣੀ ਮਾਂ ਨੂੰ ਪਛਾਣ ਲੈਂਦਾ ਔਰ ਮਾਂ ਵੀ ਉਹਨੂੰ ਪਛਾਣ ਲੈਂਦੀ। ਉਹ ਮਾਂ ਡਰਦੀ ਬੋਲਦੀ ਨਹੀਂ ਕਿ ਰਾਜਾ ਕਿਤੇ ਇਹ ਨਾ ਕਹੇ ਕਿ ਮੇਰਾ ਇਹ ਹੁਕਮ ਸੀ ਤੁਸੀਂ ਦੂਲੀ ਕੀਤੀ ਹੈ ਤੈਨੂੰ ਮਾਰੋ ਫਿਰ ਜਾ ਕੇ। ਤੇ ਉਹ ਹੀ ਫੇਡਸ ਆਊਟ ਇਨਟੂ ਦੀ ਵਿਲਡਰਨੈਸ। ਹੁਣ ਰਸਾਲੂ ਪੈਦਾ ਹੁੰਦਾ ਤੇ ਰਸਾਲੂ ਇੱਕ ਦਾਸਤਾਨ ਹੈ, ਦਾਸਤਾਨਾਂ ਨੇ ਪੰਜਾਬ ਦੀਆਂ। ਕਿਸੇ ਪਿੰਡ ਜਾ ਕੇ ਬਲਾਲ ਨਾਲ ਲੜ ਰਿਹਾ, ਕਿਸੇ ਪਿੰਡ ਜਾ ਕੇ ਉਹ ਬੱਚਿਆਂ ਨੂੰ ਚੁੱਕ ਕੇ ਲੈ ਜਾਂਦੀ ਹੈ। ਉਹ 12 ਸਾਲ ਦੇ ਤੋਂ ਪਹਿਲਾਂ ਉਹ ਇਸਰਾਰ ਕਰਦਾ ਕਿ ਮੈਨੂੰ ਮਾਂ ਬਾਪ ਦਿਖਾਓ, ਉਹ ਨਹੀਂ ਦਿਖਾਉਂਦੇ, ਪਿਓ ਨੂੰ ਜ਼ਿਲ੍ਹਾ ਵਤਨ ਕਰ ਦਿੰਦਾ। ਹੁਣ ਉਹ ਜਾਂਦਾ ਹੈ, ਉਹ ਰਸਾਲੂ ਕੀ ਹੈ 60 ਔਰਤਾਂ ਨੂੰ ਕੁੜੀਆਂ ਨੂੰ ਇਕੱਠਾ ਪੀਂਘ ਵਿੱਚ ਬੜਾ ਤਾਕਤਵਰ ਹੈ। ਔਰ ਕਿਤੇ ਜਾਂਦਾ ਪਿੰਡ ਇੱਥੇ ਤੁਹਾਨੂੰ ਪਤਾ ਸਾਡੇ ਕਹਾਣੀਆਂ ਹੀ, ਔਰਤਾਂ ਹੱਸਦੀਆਂ ਵੀ ਨੇ ਤੇ ਰੋਂਦੀਆਂ ਵੀ ਨੇ। ਉਹ ਔਰਤ ਹੱਸਦੀ ਹੈ ਤੇ ਰੋਂਦੀ ਜਾਂਦੀ ਹੈ ਤੇ ਉਹ ਕਹਿੰਦਾ ਮਾਸੀ ਤੂੰ ਹੱਸਦੀ ਕਿਉਂ ਤੇ ਤੂੰ ਰੋਂਦੀ ਕਿਉਂ? ਕਹਿੰਦੀ ਹੱਸਦੀ ਇਸ ਲਈ ਕਿ ਮੇਰੇ 7 ਪੁੱਤਰ ਸਨ ਤੇ ਰੋਂਦੀ ਇਸ ਗੱਲੇ ਕਿ 6 ਨੂੰ ਤਾਂ ਬਲਾ ਖਾ ਗਈ ਹੈ ਤੇ 7ਵੇਂ ਤੇ ਟੋਕਰਾ ਰੋਟੀਆਂ ਦਾ ਹੋਏਗਾ ਤੇ ਉਹਨੂੰ ਬੰਨਿਆ ਜਾਏਗਾ ਤੇ ਉਹ ਆ ਕੇ ਖਾ ਜਾਏਗੀ ਅੱਜ ਰਾਤੀ। ਰਸਾਲੂ ਕਹਿੰਦਾ ਮੈਂ ਖਲੋਣਾ ਉਹਦੇ ਨਾਲ। ਫਿਰ ਉਹ ਬੜੀ ਲੜਾਈ ਹੋਈ। ਹੁਣ ਉਹ ਰਸਾਲੂ ਇਹੋ ਜਿਹੀਆਂ ਕਹਾਣੀਆਂ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ। ਅਸੀਂ ਆਪਣੇ ਜ਼ਮੀਨ ਤੋਂ ਰਿਸ਼ਤਾ ਖੋ ਬੈਠੇ ਔਰ ਹਰ ਥਾਵੇਂ ਲੱਭਦੇ ਫਿਰਨੇ ਆ ਕਿ ਉਹ ਰਿਸ਼ਤਾ ਲੱਭੇ ਸਾਨੂੰ ਜ਼ਮੀਨ ਦਾ ਨਾਲ। ਸਾਡੇ ਸ਼ਾਇਰ, ਸਾਡੇ ਸੂਫੀ, ਪਰ ਇਹ ਸੂਫੀਆਂ ਤੋਂ ਬਾਅਦ ਦਾ ਮਸਲਾ ਹੈ। ਇੱਕ ਤੁਹਾਨੂੰ ਹੋਰ ਸਟੋਰੀ ਜ਼ਰਾ ਸੁਣਾ ਦਿਆਂ। ਮੈਂ ਸਾ ਲੰਬਾ ਅਰਸਾ ਜੇਲ੍ਹ ਵਿੱਚ, ਮੁਲਤਾਨ ਜੇਲ੍ਹ ਵਿੱਚ ਜਿਹੜੇ ਕੋਈ 100 ਇੰਡੀਅਨ ਕੈਦੀ ਸਨ, 100 ਇੰਡੀਅਨ ਕੈਦੀ। ਕੋਈ ਉਹਨਾਂ ਵਿੱਚੋਂ ਉਹ ਬੜੇ ਹੀ ਪਰੇਸ਼ਾਨ ਸਨ, ਨਾ ਉਹਨਾਂ ਨੂੰ ਖਾਤਾ ਹੁੰਦਾ ਸੀ, ਨਾ ਮੁਲਾਕਾਤ ਹੁੰਦੀ ਸੀ, ਨਾ ਪੱਤਰ ਹੁੰਦਾ ਸੀ। ਔਰ ਇੰਡੀਅਨ ਕਿਉਂ ਸਨ ਕਿ ਇਲੀਗਲ ਬਾਰਡਰ ਕ੍ਰਾਸਿੰਗ ਹੋ ਗਈ ਤੇ ਉਹ ਨੱਪਿਆ ਗਿਆ। ਇਹ ਤੇ ਫੈਂਟੀ ਪੈਂਦੀ ਰਹੀ। ਸਾਲ ਬਾਅਦ FIU ਜਿਹੜੀ ਫਰੰਟ ਇੰਟੈਲੀਜੈਂਸ
ਹੁਣ ਅਸੀਂ ਲੋਕ ਤੇ ਇੰਗਲੈਂਡ ਜਾ ਕੇ ਵੀ ਪੰਜਾਬੀ ਦਾ ਝੰਡਾ ਚੱਕੀ ਰੱਖਿਆ, ਹਾਂਜੀ, ਤੇ ਉੱਥੇ ਵੀ ਪੰਜਾਬੀ ਕਾਨਫਰੰਸਾਂ ਕਰਾ ਛੱਡੀਆਂ, ਸਕਾਟਲੈਂਡ 'ਚ ਵੀ, ਗਲਾਸਗੋ 'ਚ ਵੀ। ਲੇਕਿਨ ਅਗਲੀ ਜਿਹੜੀ ਜਨਰੇਸ਼ਨ ਆਏਗੀ, ਅਗਰ ਤਾਲੀਮੀ ਨਸਾਬ 'ਚ ਸ਼ਾਮਲ ਨਾ ਹੋਇਆ ਤੇ ਫਿਰ ਪੰਜਾਬੀ ਜ਼ਬਾਨ ਨੂੰ ਦੁਬਾਰਾ ਰੀਕੈਪਚਰ ਕਰਨਾ ਬਹੁਤ ਮੁਸ਼ਕਲ ਹੋ ਜਾਏਗਾ। ਇਹ ਹੁਣ ਸਾਡੀ ਜਨਰੇਸ਼ਨ ਦਾ ਫਰਜ਼ ਹੈ ਕਿ ਅਸੀਂ ਇਹ ਅਚੀਵ ਕਰੀਏ ਕਿ ਅਸੀਂ ਪੰਜਾਬੀ ਨੂੰ ਆਪਣੇ ਨਸਾਬ ਦੇ ਵਿੱਚ ਸ਼ਾਮਲ ਕਰਨਾ ਹੈ, ਔਰ ਫਿਰ ਸਾਰੇ ਜਣੇ ਇਕੱਠੇ ਹੋ ਕੇ ਕੰਪੇਨ ਕਰੀਏ। ਤੁਸੀਂ ਆਪਣੇ ਜਿੰਨੇ MPA ਜਾ ਕਹੋ ਨਾ ਉਹਨਾਂ ਨੂੰ, ਭਾਈ ਜਾਨ ਉੱਥੇ ਕਰੋ ਬਿੱਲ ਪਾਸ ਔਰ ਕਰੋ ਪੰਜਾਬੀ। ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿੰਦਾ ਕਿ ਅਗਰ ਅਸੀਂ ਮੋਮੈਂਟਮ ਬਣਾ ਦਈਏ ਤੇ ਸਾਰੀਆਂ ਸਮੈਸੀ ਜਮਾਤਾਂ ਦੀ ਸਪੋਰਟ ਜਿਹੜੀ ਹੈ ਇਹ ਯੂਨਾਨੀਮਸਲੀ ਅਸੀਂ ਪੰਜਾਬ ਅਸੈਂਬਲੀ ਦੇ ਵਿੱਚ ਪਾਸ ਜਿਹੜਾ ਹੈਗਾ ਕਰਵਾ ਸਕਦੇ ਹਾਂ, ਕਿਉਂਕਿ ਇਹ ਕੰਟਰਾਵਰਸ਼ਲ ਇਸ਼ੂ ਨਹੀਂ ਹੈਗਾ। ਔਰ ਸਿਆਸਤਦਾਨ ਤੁਹਾਨੂੰ ਪਤਾ ਉਹੀ ਕੰਮ ਕਰਦੇ ਨੇ ਜਿੱਦਾਂ ਪਾਪੂਲਰ ਹੋਵੇ, ਔਰ ਇਹ ਜਦੋਂ ਇਹ ਸਮਝਣ ਲੱਗ ਪਿਆ ਸਿਆਸਤਦਾਨ ਕਿ ਇਹ ਪੰਜਾਬੀ ਜ਼ਬਾਨ ਨੂੰ ਨਾਫਜ਼ ਕਰਨਾ ਇਹ ਪਾਪੂਲਰ ਚੀਜ਼ ਹੈ, ਤੇ ਇਨਸ਼ਾਅੱਲਾ ਫਿਰ ਕੰਮ ਸਾਡਾ ਬਣ ਜਾਏਗਾ। ਆਖਰ ਤੇ ਮੈਂ ਚੌਧਰੀ ਇਤਜ਼ਾਜ਼ ਹਸਨ ਸਾਹਿਬ ਨੂੰ ਕਹਾਂਗਾ ਕਿ ਉਹ ਕਨਕਲੂਡਿੰਗ ਰਿਮਾਰਕਸ ਆਪਣੇ ਜਿਹੜੇ ਨੂੰ ਦੇਣ। ਮੈਂ ਤੇ ਦੇਖਿਆ ਜੀ ਕਿ ਬੜੇ ਅੱਛੇ ਦਿਹਾੜੇ ਗੁਜ਼ਰੇ ਨੇ, ਔਰ ਅਸੀਂ ਅੰਮ੍ਰਿਤਸਰ ਜਾਂਦੇ ਹੁੰਦੇ ਸਾਂ, ਦਿੱਲੀ, ਬਾਕੀ ਸ਼ਹਿਰ ਸਾਰੇ ਇੰਡੀਆ ਵਿੱਚ ਸਾਡੇ ਐਸੇ ਮਾਇਦੇ ਹੋਏ ਸਨ ਕਿ ਵੀਜ਼ਾ ਫ੍ਰੀ ਵਰਚੁਅਲੀ ਹੁੰਦਾ ਸੀ। ਤੇ ਮੈਂ, ਮੇਰੀ ਬੀਵੀ, ਬੱਚੇ, ਅਸੀਂ ਕਈ ਵਾਰੀ 2-3 ਦਿਨ ਦੀ ਛੁੱਟੀ ਹੁੰਦੀ ਸੀ ਤੇ ਦਿੱਲੀ ਟੁਰ ਜਾਈਦਾ ਸੀ ਜਾਂ ਅੰਮ੍ਰਿਤਸਰ ਚਲੀ ਜਾਈਦਾ ਸੀ, ਗੋਗੀ ਸਿੰਘ ਕੋਲ ਉਹਦੇ ਹੋਟਲ ਵਿੱਚ ਜਾ ਕੇ 2-3 ਦਿਨ ਗੁਜ਼ਾਰ ਕੇ ਆ ਗਏ। ਥੋੜ੍ਹਾ ਜਿਹਾ ਇਹ ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ, ਪਰ ਜ਼ਰਾ ਜ਼ਹਿਨ ਮੋਦੀ ਸਾਹਿਬ ਨੇ ਜ਼ਰਾ ਜ਼ਿਆਦਾ ਹੀ ਡਾਢਾ ਅਸੂਲ ਨੱਪ ਲਿਆ, ਇੰਨਾ ਡਾਢਾ ਰੱਖਿਆ ਉਹਨਾਂ ਨੇ, ਇੰਨਾ ਬੇਲਚਕ ਰਵੱਈਆ, ਤੇ ਫਿਰ ਬੜਾ ਕੁਛ ਮੁਸ਼ਕਿਲ ਹੋ ਜਾਏਗਾ। ਤੇ ਇਹ ਮਿਲ ਕੇ ਅਸੀਂ ਤਹਿਰੀਕ ਚਲਾਈਏ ਉਹ ਵੀ ਬੜੀ ਮੁਸ਼ਕਿਲ ਹੋ ਜਾਏਗੀ। ਮਿਲਣਾ ਜੁਲਣਾ ਹੀ, ਗੱਲਬਾਤ ਕਰਨਾ ਹੀ ਜ਼ਿਆਦਾ ਮੁਸ਼ਕਿਲ ਹੋ ਜਾਏਗਾ। ਸੋ ਦੁਆ ਕਰੀਏ ਕਿ ਦੋਵੇਂ ਪਾਸੇ ਦੀਆਂ ਹਕੂਮਤਾਂ ਇਹ ਐਸੀਆਂ ਰਹਿਣ ਜਿਹੜੀਆਂ ਕਿ ਆਪਸ ਵਿੱਚ ਪਿਆਰ ਮੁਹੱਬਤ ਕਰਨਾ ਜਾਣਦੀਆਂ ਹੋਣ। ਔਰ ਇਹਦੇ ਵਿੱਚ ਮੈਂ ਕ੍ਰੈਡਿਟ ਦਿਆਂਗਾ ਸਾਡੇ ਪਾਸੇ ਮੀਆਂ ਮੁਹੰਮਦ ਨਵਾਜ਼ ਸ਼ਰੀਫ ਨੂੰ ਕਿ ਜਿਹੜੇ ਜਿਨ੍ਹਾਂ ਦੀ ਹਕੂਮਤ ਤੇ ਹੈ ਪਰ ਉਹ ਪ੍ਰਾਈਮ ਮਿਨਿਸਟਰ ਨਹੀਂ, ਜਿਨ੍ਹਾਂ ਨੇ ਜਨਾਬ ਵਾਜਪਾਈ ਸਾਹਿਬ ਨੂੰ ਇੱਥੇ ਬੁਲਾਇਆ ਸੀ ਤੇ ਇੱਥੇ ਹੋਸਟ ਕੀਤਾ ਸੀ। ਇਹ ਵੱਖਰੀ ਗੱਲ ਹੈ ਕਿ ਉਸ ਦਿਨ ਸਾਡਾ ਇੱਕ ਜਰਨੈਲ ਉਹ ਪਹਾੜੀ ਤੇ ਚੜ੍ਹ ਗਿਆ ਸੀ, ਕਾਰਗਿਲ ਦੀ ਪਹਾੜੀ ਤੇ, ਜਦੋਂ ਦੋਵੇਂ ਪ੍ਰਾਈਮ ਬੈਠੇ ਸਨ। ਐਸੀ ਤੇ ਨੇ ਬਸ ਇਹ ਆਖੋ ਕਿ ਰੱਬ दोबारा ऐसे अपॉर्चुनिटीज़ अगर देवे तो उन्होंने तो असी पूरा फ़ायदा उठा सकें। बहुत शुक्रिया। लो जी, मैं सारे अपने जिहड़े हाल च अहबाब ने, भैणां भरा ने, उन्होंने सब का शुक्रिया अदा करना। मैं मलिक अहमद खान साहब का बहुत दिली तौर पर शुक्रगुजार हाँ, चौधरी इतजाज़ हसन साहब का और चौधरी सरवर साहब का। ये नाल ही अकमल शहजाद घूमण नूं इजाजत दिओ। मैं मलिक अपना अहमद रजा भट्टू साहब तो उन्होंने सारे जिहड़े साथी ने, ऑर्गेनाइजर ने आलमी पंजाबी कॉन्फ्रेंस के, उन्होंने मुबारकबाद देना कि उन्होंने मेला सजा लिया है। ते असी सारे हुण मिल के कहांगे रब राखा। तुसीं सारे कहना रब राखा। इन्हां वल्लों है साडा जे चलना है जी जी नहीं मेरे वालों जी रब राखा। हाँ, ये सारे पैनलिस्टां दा ग्रुप फोटो सर, और साडे वल्लों गिफ्ट है एक अगे आके अगे सर अगे आके इतजाज़ साहब अगे आना अगे टेबल्स दे अगे आना जी सर। हाँ हाँ
ਹਾਂ ਯਾਰ ਦੋਸਤੋ, ਸਭ ਆਪਣੀ ਆਪਣੀ ਨਸ਼ਿਸਤਾਂ ਦੇ ਤਸ਼ਰੀਫ ਰੱਖੋ। ਹੈ ਬਹੁਤ ਕੜਮਾਸ ਜਿਹਾ ਪੈ ਗਿਆ ਸਾਡੇ ਮਹਿਮਾਨਾਂ ਵਾਸਤੇ, ਜ਼ਰਾ ਪਲੀਜ਼ ਰਸਤਾ ਦਿਓ। ਇਲਿਆਸ ਘੁੰਮਣ ਸਾਹਿਬ ਨਜ਼ਰ ਆ ਰਹੇ ਨੇ, ਸਾਡੇ ਲੀਡਰ ਨੇ, ਪੰਜਾਬੀ ਕੌਮੀ ਲਹਿਰ ਨਾਲ ਜੁੜੇ ਹੋਏ, ਪੰਜਾਬੀ ਬੋਲੀ ਦੇ ਸਵਾਲ ਨਾਲ ਇਹਨਾਂ ਨੇ ਵੱਡਾ ਪਹਿਰਾ ਦਿੱਤਾ ਹੋਇਆ, ਅਤੇ ਵੱਡੇ ਲੇਖਕ ਵੀ ਨੇ, ਰਾਈਟਰ ਵੀ ਨੇ। ਇਹਨਾਂ ਦੀ ਵੀ ਬੜੀ ਮੁਹੱਬਤ। ਖਾਲਦ ਹੁਸੈਨ ਜੰਮੂ ਵਾਲੇ ਉਹ ਵੀ ਆ ਰਹੇ ਨੇ ਸਾਡੇ। ਸੋ ਸਾਰੇ ਦੋਸਤ ਆਪਣੀਆਂ, ਮੈਂ ਸੰਮੀ ਨੂੰ ਕਹਾਂਗਾ, ਸੰਮੀ ਉਹ ਗੱਲ ਨਾ ਕਰੀ ਲੰਮੀ, ਇੱਧਰ ਆਈ ਜ਼ਰਾ। ਇਹ ਥੋੜ੍ਹਾ ਜਿਹਾ ਓਕੇ। ਸੰਮੀ ਜਿਹੜਾ ਨੇ, ਸੰਮੀ ਵੀ ਗਾਉਂਦਾ ਹੈ, ਮਿਰਜ਼ਾ ਵੀ ਗਾਉਂਦਾ ਹੈ, ਅਤੇ ਬੜੇ ਚੱਕਵੇਂ ਗੀਤ ਵੀ ਗਾਉਂਦਾ ਹੈ, ਪੰਜਾਬੀ ਦੇ ਦੁੱਖ ਵੀ, ਮਾਮਲੇ ਵੀ। ਸੰਮੀ ਇੱਧਰ ਆਈ ਜ਼ਰਾ, ਆਈ ਜ਼ਰਾ, ਲੋਕ ਟਿਕ ਜਾਣ ਤਾਂ ਜੇ ਅਸੀਂ ਅਗਲਾ ਸੈਸ਼ਨ ਸ਼ੁਰੂ ਕਰੀਏ। ਬਿਸਮਿਲ੍ਲਾ। ਹਾਂ ਪੁੱਠਿਆਂ ਸੁਭਾਅ ਦੇ ਤੇ ਸਿੱਧਿਆਂ ਜਵਾਬਾਂ ਦੇ, ਅਣਖੀ ਜੀ ਮਿੱਟੀ ਤੇ ਪੋਤਿਆਂ ਪੰਜਾਬਾਂ ਦੇ। ਹੋ ਜੁੱਤੀ ਕੱਢ ਵੀ ਜੁੱਸਾ ਵੀ ਸੈਟਿਆ, ਆ ਨਵੇਂ ਤੋਂ ਨਵੇਂ ਡਰੈਸ ਆ, ਰੋਜ਼ ਹੀ ਆਉਂਦੀ ਥਰੈਡ ਆ, ਤਾਂ ਵੀ ਰੱਬ ਦੀ ਸਾਨੂੰ ਬਲੈਸਿਆ। ਮੁੱਢ ਤੋਂ ਹੀ ਝੱਲੇ ਜਿੰਨਾ ਹਿੱਕਾਂ ਤੇ ਤੂਫਾਨ, ਦੱਸ ਉਹਨਾਂ ਨੂੰ ਕੀ ਕਹਿੰਦੀਆਂ ਹਨੇਰੀਆਂ। ਆ ਮਿੱਤਰਾ ਪੰਜਾਬ ਵਿੱਚ ਜੰਮਣਾ ਪੈਂਦਾ ਐਵੇਂ, ਆਉਂਦੀਆਂ ਨੀ ਖੂਨ 'ਚ ਦਲੇਰੀਆਂ। ਆ ਮਿੱਤਰਾ ਪੰਜਾਬ ਵਿੱਚ ਜੰਮਣਾ ਪੈਂਦਾ ਐਵੇਂ, ਆਉਂਦੀਆਂ ਨੀ ਖੂਨ 'ਚ ਦਲੇਰੀਆਂ। ਹੋ ਜਿੱਦਾਂ ਆਉਂਦੀ ਸਾਥੋਂ ਵਾਈਬ ਨਹੀਂ ਉਹ ਸਭ ਵੱਲੋਂ, ਉਹ ਸਾਡੀ ਚੜ੍ਹਦੀ ਕਲਾ ਹੁੰਦੀ ਰੱਬ ਵੱਲੋਂ। ਤੂਰ ਠਾਲ ਦੇ ਪੰਜਾਬੀ ਪਾਸਾ ਚੜ੍ਹਦਾ ਜਾ ਲੈਂਦਾ, ਪਹਿਲਾਂ ਆਉਂਦੀ ਸਾਨੂੰ ਕਾਲ ਪਏ ਯੱਬ ਵੱਲੋਂ। ਹੋ ਧੱਕਾ ਕਰਨ ਲਈ ਅੱਜ ਤੈਥੋਂ ਸਾਡੇ ਵੱਲ ਆਈਆਂ, ਲੱਤਾਂ ਤੋੜੀਆਂ ਨੇ ਜੱਟਾਂ ਨੇ ਬਥੇਰੀਆਂ। ਹੋ ਮਿੱਤਰਾ ਪੰਜਾਬ ਵਿੱਚ ਜੰਮਣਾ ਪੈਂਦਾ ਐਵੇਂ, ਆਉਂਦੀਆਂ ਨੀ ਖੂਨ 'ਚ ਦਲੇਰੀਆਂ। ਹੋ ਮਿੱਤਰਾ ਪੰਜਾਬ ਵਿੱਚ ਜੰਮਣਾ ਪੈਂਦਾ ਐਵੇਂ, ਆਉਂਦੀਆਂ ਨੀ ਖੂਨ 'ਚ ਦਲੇਰੀਆਂ। ਹੋ ਪੱਟੂ ਲੈਂਦੇ ਆ ਨਜ਼ਾਰੇ ਐਂਡ ਵੀਕ ਉੱਤੇ, ਉਹ ਬੈਠੇ ਜੋੜਦੇ ਆ ਰਹਿਮਾ ਬੈਕ ਸੀਟ ਉੱਤੇ। ਹੋ ਤੂੰ ਵੀ ਕਰੀ ਜਰਾ ਗੌਰ, ਪੂਰਾ ਹਿੱਕਾਂ ਵਿੱਚ ਯੋਰ ਤਾਈਆਂ ਚੱਲਦੇ ਆ ਮਾਝੇ ਵਾਲੇ ਪੀਕ ਉੱਤੇ। ਹੋ 100% ਗੱਲਾਂ ਸੱਚ ਹੋਣਗੀਆਂ, ਤੂੰ ਸਾਡੇ ਬਾਰੇ ਸੁਣੀਆਂ ਨੇ ਜਿਹੜੀਆਂ। ਆ ਮਿੱਤਰਾ ਪੰਜਾਬ ਵਿੱਚ ਜੰਮਣਾ ਪੈਂਦਾ ਐਵੇਂ, ਆਉਂਦੀਆਂ ਨੀ ਖੂਨ 'ਚ ਦਲੇਰੀਆਂ। ਹੋ ਮਿੱਤਰਾ ਪੰਜਾਬ ਵਿੱਚ ਜੰਮਣਾ ਪੈਂਦਾ ਐਵੇਂ, ਆਉਂਦੀਆਂ ਨੀ ਖੂਨ 'ਚ ਦਲੇਰੀਆਂ। ਹੈਲੋ ਸਾਰੇ ਦੋਸਤ ਬੈਠ ਜਾਓ ਪਲੀਜ਼। ਇਹ ਜਿਨ੍ਹਾਂ ਨੇ ਕੜਮਾਸ ਦੀ ਜ਼ਿੰਮੇਵਾਰੀ ਲਈ ਹੋਈ ਹੈ, ਇਹ ਗੈਰ ਜ਼ਿੰਮੇਦਾਰ ਨਜ਼ਰ ਆ ਜਾਣ, ਬੜੀ ਮਿਹਰਬਾਨੀ। ਪਿੱਛੇ ਅੱਗੇ ਪਿੱਛੇ ਆ ਯਾਰ, ਸਾਰੇ ਦੇ ਸਾਰੇ ਲੋਕ ਜਿਹੜੇ ਇੰਤਜ਼ਾਮੀਆ ਵਾਲੇ ਮੁੰਡੇ ਕਿੱਥੇ ਨੇ, ਇਹਨਾਂ ਨੂੰ ਜ਼ਰਾ ਸਾਈਡ ਤੇ ਕਰੋ ਨਾ, ਜਿਹੜੇ ਅੱਗੇ ਆ ਕੇ ਮਹਿਮਾਨਾਂ ਦੇ ਅੱਗੇ ਆ ਖੜੇ ਹੋ ਗਏ ਨੇ। ਸਾਰੇ ਦੇ ਸਾਰੇ ਦੋਸਤਾਂ ਯਾਰ, ਅਸੀਂ ਇੱਥੇ ਇਹ ਬਾਬਾ ਜਿਹੜਾ ਪੀਲੀ ਪੱਗ ਵਾਲਾ ਨਾ, ਇਹ ਵਾਹ ਬਹੁਤ ਅੱਛਾ। ਹੈਲੋ, ਇਹ ਕੈਮਰੇ ਵਾਲੇ ਭਾਈਜਾਨ ਬਸ ਕਰ ਯਾਰ, ਖੁਦਾ ਦਾ ਨਾਮ ਲੈ, ਕਾਨਫਰੰਸ ਵੀ ਚੱਲਣ ਦਿਓ ਯਾਰ। ਹਰ ਪਿੱਛੇ ਹੋ ਜਾਓ ਯਾਰ ਪਲੀਜ਼।
ਮੇਰਾ ਦੇ ਖਿਆਲ ਸੀ ਕਿ ਥੋੜਾ ਤੁਸੀਂ ਵੀ ਭੈਣ ਜੀ ਬਸ ਕਰੋ ਹੁਣ। ਭਾਈ ਜਾਨ ਅੱਜ ਦੇ ਦਿਨ ਚ ਚੌਥੀ ਰਿਕੁਐਸਟ ਹੈ ਤੁਹਾਨੂੰ, ਇਹਨਾਂ ਦਾ ਮੂੰਹ ਰੱਖ। ਅੱਜ ਦੇ ਦਿਨ ਚ ਚੌਥੀ ਵਾਰੀ ਹੱਥ ਜੋੜ ਰਹੇ ਹਾਂ, ਬਸ ਕਰ ਦੇ। ਸਿਰਫ ਇਹ ਭਾਈਆ ਬਹਿ ਜਾ ਉੱਥੇ, ਮੈਂ ਵੀ ਇੰਤਜ਼ਾਮੀਆ ਉਹਨੇ ਕਹਿੰਦੇ ਛੋਟਾ ਕਰ ਦੇਣ। ਮੈਂ ਗੱਲ ਨਾ ਕਰ ਆਪਣਾ ਨਾਸਰ ਭਾਈ ਸਮਝਾ ਇਹਨੂੰ। ਢਿੱਲੋਂ ਸਾਹਿਬ ਮੈਂ ਤੁਹਾਨੂੰ ਲੱਭਦਾ ਆਇਆ ਬਾਹਰ। ਹਾਂ ਲਿਖਿਆ ਕਿਉਂ ਨਹੀਂ ਦਿੱਤਾ ਮੈਨੂੰ? ਚੱਲ ਠੀਕ ਹੈ, ਮੈਂ ਤੁਹਾਨੂੰ ਕਿਹਾ ਸੀ ਤੁਸੀਂ ਮੈਨੂੰ ਰਿਪੋਰਟ ਦੇ ਕਰਨਾ। ਹਾਂ ਬੋਲੋ। ਕਿਹਦੇ ਤੋਂ ਦਵਾਉਣਾ? ਕੀ ਕੌਣ ਦੇਗਾ ਵਾਰ? ਪਤਾ ਮੈਨੂੰ ਪਤਾ। ਬਲਵਿੰਦਰ ਸਿੰਘ ਦੇ। ਅੱਛਾ ਓਕੇ ਓਕੇ ਠੀਕ। ਮਲਕੀਤ ਰੌਣੀ ਕੋ ਦਵਾ ਦੇ, ਮਲਕੀਤ ਰੌਣੀ ਕੋ ਦਵਾ ਦੇ। ਹਾਂ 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 ਓਕੇ ਓਕੇ ਓਕੇ। ਮੈਂ ਇਰਫਾਨ ਚੌਧਰੀ ਹੋਰਾਂ ਨੂੰ ਕਹਾਂਗਾ ਕਿ ਉਹ ਐਜ਼ ਏ ਮੋਡਰੇਟਰ ਪੈਨਲ ਤੇ ਆ ਜਾਣ। ਲੇਕਿਨ ਹਲਕਾ ਜਿਹਾ ਇੱਕ ਮਾਮਲਾ ਹੈ ਸ਼ੁਰੂ ਕਰਨ ਤੋਂ ਪਹਿਲੇ। ਤੇ ਪੰਜਾਬ ਦੇ ਜਿਹੜੇ ਵੱਡੇ ਮੁੱਦੇ ਔਰ ਮਸਲੇ, ਇਹ ਸਾਡਾ ਇੱਕ ਸੈਸ਼ਨ ਹੈ, ਪਰ ਇਹ ਵੀ ਓ ਯਾਰ ਭਾਈ ਤੁਹਾਨੂੰ ਕਿੰਨਾ ਆਖਿਆ ਹੈ, ਤੁਸੀਂ ਇੰਜ ਲੱਗਦਾ ਕਿ ਜਿਵੇਂ ਤੁਹਾਨੂੰ ਅੱਲਾ ਵੱਲੋਂ ਭੇਜਿਆ ਗਿਆ। ਐਸੇ ਤੁਸੀਂ ਮਿਹਨਤੀ ਲੋਕ ਹੋ, ਕੋਈ ਮਹਿਮਾਨ ਬੈਠੇ ਨੇ ਤੁੱਕ ਬਣਦਾ ਵਿੱਚ ਆ ਕੇ, ਵਿੱਚ ਤੁਸੀਂ ਇਸ ਤਰ੍ਹਾਂ ਦੰਦਨਾਉਂਦੇ ਹੋਏ ਆ ਜਾਂਦੇ ਹੋ। ਯਾਰ ਆ ਗਏ ਨਹੀਂ, ਇਹ ਕੰਮ ਫੜਿਆ ਮੈਂ 1500 ਵਾਰੀ। ਉਹ ਬਜ਼ੁਰਗਾ ਨਹੀਂ ਸੀ। ਅੱਛਾ ਯਾਰ ਮੀਡੀਆ ਨੂੰ ਕਵਰ ਕਰ। ਉਹ ਯਾਰ ਨਾ ਕਰ, ਕਵਰ ਕਰ। ਅੱਛਾ ਹੁਣ ਯਾਰ ਤੁਸੀਂ ਗੱਲ ਸਮਝ ਨਹੀਂ ਰਹੇ, ਤਰੀਕਾ ਹੈ। ਯਾਰ ਇੱਕ ਗੱਲ ਸੁਣੋ, ਇੱਕ ਗੱਲ ਸਾਡੇ ਮੀਡੀਆ ਪਰਸਨ ਦਾ ਇਹ ਹੁੰਦਾ ਜਿਵੇਂ ਵਕੀਲਾਂ ਨੂੰ ਅੱਜ ਗੱਲ ਲੱਭ ਜਾਏ ਤੇ ਮੀਡੀਆ ਵਾਲੇ ਨੂੰ ਵੀ ਲੱਭ ਜਾਏ। ਯਾਰ ਕੋਈ ਸਲੀਕਾ, ਕੋਈ ਤਰੀਕਾ, ਕੋਈ ਬਾਹਰ ਅਸੀਂ ਇੱਕ ਬੋਰਡ ਬਣਾਇਆ ਹੋਇਆ, ਇੱਕ ਜਗ੍ਹਾ ਬਣਾਈ ਹੈ, ਮਹਿਮਾਨਾਂ ਨੂੰ ਉੱਥੇ ਲਿਜਾ ਕੇ ਤੁਸੀਂ ਕਰ ਲਓ। ਤੁਸੀਂ ਹਾਲ ਦੇ ਅੰਦਰ ਚੱਲ ਰਹੇ ਪ੍ਰੋਗਰਾਮ ਦੇ ਵਿੱਚ ਅੱਗੇ ਲਿਆ ਕੇ ਕੈਮਰਾ ਲਾ ਕੇ ਤੇ ਇੰਟਰਵਿਊ ਕਰਨਾ ਸ਼ੁਰੂ ਕਰ ਦਿਓ। ਇਹ ਕਿਹੜੇ ਮੀਡੀਏ ਨੂੰ ਇਹ ਤਰੀਕਾ ਦੱਸਿਆ ਗਿਆ? ਬਾਹਰ ਛੱਡੋ। ਮੈਂ ਕਿੱਥੇ ਹੈ ਢਿੱਲੋਂ ਸਾਹਿਬ? ਕਿੱਥੇ ਅਵਾਰਡ ਕਿੱਥੇ ਹੈ? ਅੱਛਾ, ਅਸੀਂ ਆਪਣੇ ਖਾਸ ਇੱਕ ਮਹਿਮਾਨ, ਮਾਣਯੋਗ ਮਹਿਮਾਨ ਪਲਵਿੰਦਰ ਸਿੰਘ ਢਿੱਲੋਂ ਜੀ, ਜਰਮਨੀ ਤੋਂ ਸਾਡੇ ਉਚੇਚੇ ਪ੍ਰਾਹੁਣੇ। ਅਸੀਂ ਕਾਨਫਰੰਸ ਵੱਲੋਂ ਇਹਨਾਂ ਨੂੰ ਪੀਸ ਅਵਾਰਡ ਇਹਨਾਂ ਨੂੰ ਜਾਰੀ ਹੋਇਆ, ਲੇਕਿਨ ਇੱਕ ਅਵਾਰਡ ਦੀ ਸੈਰੇਮਨੀ ਕੱਲ੍ਹ ਹੈ, ਇਹਨਾਂ ਦੀ ਅੱਜ ਰਾਤ ਫਲਾਈਟ ਹੈ। ਤੇ ਇਹ ਉਹ ਨੇ ਜਿਨ੍ਹਾਂ ਨੇ ਅਮੀਨ ਚੌਹਾਨ ਸਾਹਿਬ ਸਾਡੇ ਪੰਜਾਬੀ ਐਕਟਿਵਿਸਟ ਨੇ, ਉਹਨਾਂ ਦੀ ਫੈਮਿਲੀ ਦਾ, ਪੁਰਖਿਆਂ ਦਾ, ਉਹਨਾਂ ਦਾ ਪਿੰਡ ਥਾਂ ਲੱਭ ਕੇ ਉਹਨਾਂ ਦਾ ਘਰ ਦਾ ਵੱਡਾ ਬੂਹਾ ਦੁਬਈ ਰਾਹੀਂ ਉਹਨਾਂ ਦੇ ਘਰ ਪਹੁੰਚਾਇਆ ਵਾਪਸ। ਤੇ ਇਹ ਪਲਵਿੰਦਰ ਸਿੰਘ ਢਿੱਲੋਂ ਸਾਹਿਬ, ਅਸੀਂ ਇਹਨਾਂ ਨੂੰ ਸਾਂਝ ਦਾ ਔਰ ਅਮਨ ਦਾ ਅਵਾਰਡ ਦੇ ਰਹੇ ਹਾਂ। ਇੱਕ ਤਸਵੀਰ ਖਿੱਚ ਦਿਓ ਨਾਸਰ ਢਿੱਲੋਂ ਸਾਹਿਬ, ਔਰ ਉਸ ਤੋਂ ਬਾਅਦ ਅਸੀਂ ਸੈਸ਼ਨ ਸ਼ੁਰੂ ਕਰ। ਜਨਾਬ ਪਲਵਿੰਦਰ ਸਿੰਘ ਢਿੱਲੋਂ ਜੀ ਤੇ ਅਮੀਨ ਚੌਹਾਨ ਜੀ, ਉਹਨਾਂ ਨੂੰ ਕਹਾਂਗੇ ਕਿ ਇੱਕ ਤਸਵੀਰ ਵਾਸਤੇ, ਕੋਈ ਜ਼ਿਆਦਾ ਟਾਈਮ ਨਹੀਂ ਹੈ,
ਇੱਕ ਤਸਵੀਰ ਵਾਸਤੇ ਹਾਂ ਇੱਕ ਨਾਸਰ ਢਿੱਲੋਂ ਹੋਰਾਂ ਵੱਲੋਂ ਹੋਰ ਇੱਕ ਆਵਾਜ਼ ਆਈ ਕਿ ਮਾਣਯੋਗ ਮਲਕੀਤ ਰੌਣੀ ਜੀ ਹੋਰੀ ਵੀ ਉਸ ਤਸਵੀਰ ਦਾ ਹਿੱਸਾ ਬਣਨ, ਨਾਲ ਆ ਜਾਣ। ਬਿਸਮਿਲ੍ਲਾ। ਉਹਨੂੰ ਕਿੱਥੇ ਕਿਹਾ? ਆ ਜਾਓ ਜਲਦੀ ਆ ਜਾਓ ਪਲੀਜ਼, ਅਸੀਂ ਅਗਲਾ ਸੈਸ਼ਨ ਸ਼ੁਰੂ ਕਰਨਾ। ਅਜਬ ਆ ਜਾਓ ਢਿੱਲੋਂ ਸਾਹਿਬ, ਬਹੁਤ ਦੂਰੋਂ ਆਏ ਹੋ ਤੁਸੀਂ, ਨਹੀਂ ਤਾਂ ਇੰਨੇ ਢਿੱਲੇ ਤੇ ਹੈ ਨਹੀਂ ਹੋ ਢਿੱਲੋਂ ਸਾਹਿਬ। ਇਹ ਐਚੀਸਨ ਪੜ੍ਹਾਉਂਦੇ ਰਹੇ ਨੇ ਸਾਡੇ ਦੋਸਤ ਅਮੀਨ ਚੌਹਾਨ ਹੋਰਾਂ ਦੇ ਘਰ। ਉਹਨਾਂ ਨੇ ਦੁਬਈ ਦੇ ਰਾਹੀਂ ਆਪਣੇ ਪੁਰਖਿਆਂ ਦਾ ਦਰਵਾਜ਼ਾ, ਬੂਹਾ, ਵੱਡਾ ਗੇਟ ਉਹਨਾਂ ਤੱਕ ਦੁਬਈ ਰਾਹੀਂ ਪਹੁੰਚਾਇਆ। ਅਤੇ ਇਹ ਸਾਡੇ ਉਚੇਚੇ ਪ੍ਰਾਹੁਣੇ ਵੀ ਨੇ ਅਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਹ ਆਏ ਨੇ। ਇਹਨਾਂ ਵਾਸਤੇ ਅਮਨ ਦਾ ਐਵਾਰਡ ਹੈ ਜੋ ਅਸੀਂ ਇਹਨਾਂ ਨੂੰ ਬਾਅਦ ਦੇ ਵਿੱਚ ਭੇਜ ਦਿਆਂਗੇ ਕੱਲ੍ਹ, ਲੇਕਿਨ ਅੱਜ ਅਸੀਂ ਇੱਕ ਸ਼ਗਨ ਕਰ ਰਹੇ ਹਾਂ ਕਿ ਇੱਕ ਇਹਨਾਂ ਦੀ ਫੋਟੋ ਜਿਹੜੀ ਖਿੱਚ ਲਈ ਜਾਏ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਸਰ। ਇਹ ਇੱਕ ਸ਼ਗਨ ਜਿਹਾ ਸੀ, ਇਹ ਪੂਰਾ ਕਰਨਾ। ਲਓ ਜੀ, ਹੁਣ ਇਰਫਾਨ ਚੌਧਰੀ ਹੋਰਾਂ ਦੇ ਹਵਾਲੇ ਬਹੁਤ ਅਹਿਮ ਮੈਂ ਬੁਲਾਣਾ ਸਟੇਜ ਤੇ ਬੁਲਾਣਾ। ਮੈਂ ਇਸ ਮੁੱਦੇ ਦੇ ਉੱਤੇ ਜਿਹਦੇ 'ਤੇ ਸਾਡਾ ਸੈਸ਼ਨ ਹੋ ਰਿਹਾ ਹੈ, ਪੰਜਾਬ ਦੇ ਵੱਡੇ ਮਸਲੇ, ਇਹਦੇ ਪੈਨਲਿਸਟ ਨੇ ਪੰਜਾਬੀ ਦੇ ਬੜੇ, ਪੰਜਾਬੀ ਲਹਿਰ ਦੇ ਆਗੂ ਵੀ ਨੇ ਔਰ ਪੰਜਾਬੀ ਦੇ ਵੱਡੇ ਲੇਖਕ ਨੇ ਸੂਝ। ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਐਜ਼ ਏ ਪੈਨਲਿਸਟ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੇ ਪੰਜਾਬੀ ਬੋਲੀ ਦੇ ਹੱਕ ਵਾਸਤੇ ਇੱਕ ਅਦਾਰੇ ਵਰਗਾ ਕੰਮ ਕਰਨ ਵਾਲੇ ਜਨਾਬ ਇਲਿਆਸ ਘੁੰਮਣ ਜੀ, ਉਹਨਾਂ ਨੂੰ ਕਹਾਂਗਾ ਸਟੇਜ 'ਤੇ ਤਸ਼ਰੀਫ ਲਿਆਉਣ। ਯਾਰ ਇੰਨਾ ਬਰੀਕ ਕਿਤੇ ਕਰਕੇ ਛਾਪਿਆ ਨਾ। ਹਾਂ, ਮਾਣਯੋਗ ਬੜੇ ਸੂਝਵਾਨ ਨੇ ਜਨਾਬ ਸਲਮਾਨ ਰਸ਼ੀਦ ਜੀ, ਜਿਨ੍ਹਾਂ ਨੇ ਇੱਕ ਦੁਨੀਆ ਗਾਈ ਹੈ ਔਰ ਉਹਨਾਂ ਦੇ ਕੋਈ ਸੋਸ਼ਲ ਸਾਇੰਟਿਸਟ ਵੀ, ਪੋਲੀਟੀਕਲ ਸਾਇੰਟਿਸਟ ਵੀ ਕਹਿ ਲਓ, ਅਤੇ ਉੱਘੇ ਸੂਝਵਾਨ ਨੇ, ਪਾਰਕ ਨੇ ਜਨਾਬ ਸਲਮਾਨ ਰਸ਼ੀਦ ਜੀ। ਉਹਨਾਂ ਨੂੰ ਕਹਾਂਗਾ ਕਿ ਉਹ ਵੀ ਸਟੇਜ 'ਤੇ ਤਸ਼ਰੀਫ ਲੈ ਐਜ਼ ਏ ਪੈਨਲਿਸਟ। ਸਲਮਾਨ ਰਸ਼ੀਦ ਸਾਹਿਬ ਨੂੰ ਮੈਂ ਵੇਖਿਆ ਸੀ, ਮੈਨੂੰ ਯਾਦ ਹੈ। ਅਤੇ ਅਗਰ ਹਾਂ, ਸਾਡੇ ਐਜੂਕੇਸ਼ਨਿਸਟ ਨੇ, ਇਹਨਾਂ ਨੇ ਵੀ ਦੁਨੀਆ ਗਾਈ ਹੋਈ ਹੈ। ਜਨਾਬ ਤਾਹਿਰ ਮਲਕ ਸਾਹਿਬ ਜਿਹੜੇ ਬਹੁਤ ਵੱਡੇ ਵਧੀਆ ਪੱਤਰਕਾਰ ਵੀ ਨੇ, ਮੀਡੀਆ ਐਨਾਲਿਸਟ ਵੀ ਨੇ, ਜਨਾਬ ਤਾਹਿਰ ਮਲਕ, ਉਹਨਾਂ ਨੂੰ ਕਹਾਂਗੇ ਕਿ ਉਹ ਵੀ ਜਨਾਬ ਮਲਕ ਸਾਹਿਬ ਬਿਸਮਿਲ੍ਲਾ ਸਟੇਜ 'ਤੇ ਤਸ਼ਰੀਫ ਲੈ ਆਉਣ। ਅਤੇ ਆਮਰ ਯੂਸਫ ਸਾਹਿਬ ਵੀ ਸੂਝਵਾਨ ਨੇ, ਲੇਖਕ ਨੇ, ਉਹਨਾਂ ਨੂੰ ਵੀ ਕਹਾਂਗਾ ਕਿ ਉਹ ਸਟੇਜ 'ਤੇ ਤਸ਼ਰੀਫ ਲੈ ਆਉਣ। ਹੈਲੋ ਸਰ, ਤੁਸੀਂ ਇੱਥੇ ਕਿਹੜੀ ਜ਼ਿੰਮੇਵਾਰੀ 'ਤੇ ਖੜ੍ਹੇ ਹੋ ਗਏ? ਇੱਕ ਬੰਦਾ ਪੂਰੇ ਮਰਲੇ ਜਿੱਡਾ ਉਹਨੇ ਰਾਹ ਹੀ ਰੋਕਿਆ ਸਾਰਾ, ਔਰ ਫਿਰ ਉਹ ਪੱਕਾ ਇੰਝ ਖੜਾ ਹੈ ਜਿਵੇਂ ਇਹਨੂੰ ਇਲੈਕਸ਼ਨ 'ਤੇ ਖੜਾ ਕੀਤਾ। ਇੱਥੇ ਇਹ ਵੋਟ ਲੈਣ ਆਇਆ। ਔਰ ਚੌਧਰੀ ਅੱਗੇ ਪਿੱਛੇ ਹੋ ਜਾਓ ਯਾਰ ਜ਼ਿੰਦਗੀ ਦੇ ਵਿੱਚ, ਇਸ ਤੋਂ ਪਹਿਲੇ ਕਿ ਕੋਈ ਹੋਰ ਕਰੇ ਤੁਹਾਨੂੰ ਅੱਗੇ ਪਿੱਛੇ। ਉਹ ਮੇਰੇ ਕੋਲੋਂ ਗੱਲਾਂ ਨਿਕਲ ਆਉਂਦੀਆਂ ਲੈਲਪੁਰੀਆਂ ਨਾ, ਫੈਸਲਾ ਮੇਰੇ ਰਹਿ ਨਹੀਂ ਹੁੰਦਾ। ਅਤੇ ਚਲੋ ਹੁਣ ਖਾਮੋਸ਼ ਕਰੀਏ। ਮੇਰਾ ਖਿਆਲ ਹੈ ਸਾਡੇ ਇਲਿਆਸ ਘੁੰਮਣ ਸਾਹਿਬ ਬੈਠੇ ਨੇ, ਆਮਰ ਯੂਸਫ ਸਾਹਿਬ ਅਗਰ ਮੇਰੀ ਇਹ ਗੱਲ ਸੁਣ ਰਹੇ ਨੇ, ਮੇਰੀ ਆਵਾਜ਼ ਸੁਣ ਰਹੇ ਨੇ, ਅਗਰ ਉਹ ਬਾਹਰ ਨੇ ਪੰਡਾਲ 'ਚ, ਮੇਰਾ ਖਿਆਲ ਹੈ ਹਾਂ। ਅਤੇ ਤੁਸੀਂ ਮੇਰਾ ਖਿਆਲ ਓਵਰ ਟੂ ਓਏ ਆਮਰ ਯੂਸਫ, ਤੂੰ ਨਹੀਂ ਚੌਧਰੀ। ਅੱਛਾ, ਇਹਦਾ ਵੀ ਨਾਂ ਅਮਰ ਯੂਸਫ ਨਿਕਲਿਆ ਤੇ ਪੈਨਲਿਸਟ ਬਣ ਕੇ। ਉਹ ਤੂੰ ਆਮਰ ਜੋਜ਼ਫ ਹੈ। ਬਿਸमिल्लाह। इरफान चौधरी के हवाले जी मॉडरेटर जी। अगर थोड़ी जी खामोशी हो जाए तो ऐसी फिर पैनल प्लीज सब खामोश हो जाओ। बहुत शुक्रिया अफजल साहर जी और अहमद रज़ा भट्टू साहब के तुसी ये सारा प्रोग्राम जड़ा है पंजाबी इंटरनेशनल कानफ्रेंस का ऑर्गेनाइज किया। तो उहदे विच एक बहुत अहम मुद्दे के उपर असी गल कर रहे हैं कि जिहड़े पंजाब दे ਵੱਡੇ ਮੁੱਦੇ ਜਿਹੜੇ ਨੇ, ਬੜੇ ਮਸਲੇ ਜਿਹੜੇ ਨੇ, ਉਹ ਕੀ ਨੇ ਔਰ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਹੱਲ ਕਰ ਸਕਦੇ ਹਾਂ।
ਕਿਸ ਤਰ੍ਹਾਂ ਅਸੀਂ ਉਹਨਾਂ ਦੇ ਉੱਪਰ ਆਪਣੀ ਸੋਚ ਵਿਚਾਰ ਰੱਖਦੇ ਹਾਂ, ਪੰਜਾਬੀ ਤਹਿਰੀਕ ਉਹਦੇ ਹਵਾਲੇ ਨਾਲ ਕਿਸ ਤਰ੍ਹਾਂ ਸੋਚਦੀ ਹੈ। ਤੇ ਮੇਰੇ ਪੈਨਲਿਸਟ ਦੋ ਨੇ ਮੇਰੇ ਨਾਲ, ਇੱਕ ਦੋ ਮਿਸ ਲੋਕ ਹੋ ਗਏ ਸਾਡੇ ਵਿੱਚੋਂ। ਤੇ ਪੰਜਾਬ ਦੇ ਮੈਂ ਥੋੜ੍ਹਾ ਜਿਹਾ ਇਸ ਸੈਸ਼ਨ ਦੀ ਜਿਹੜੀ ਕਹਿ ਲਓ ਕਿ ਨੀਂਹ ਰੱਖ ਦੇਵਾਂ ਕਿ ਅਸੀਂ ਪਲਾਨ ਕੀਤਾ ਸੀ ਕਿ ਜਿਹੜੇ ਵੱਡੇ ਮੁੱਦੇ ਨੇ ਪੰਜਾਬ ਦੇ, ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਡਿਸਕਸ ਕਰ ਸਕਦੇ ਹਾਂ। ਤੇ ਉਹਦੇ ਵਾਸਤੇ ਤਾਂ ਸ਼ਾਇਦ ਸੈਸ਼ਨ ਦਾ ਟਾਈਮ ਸ਼ਾਇਦ ਬਹੁਤ ਛੋਟਾ ਹੋਏਗਾ। ਤੇ ਉਹ ਪਾਣੀ ਦਾ ਮਸਲਾ ਵੀ ਹੈ, ਉਹ ਸਾਡੀ ਅੱਜ ਕੱਲ੍ਹ ਜਿਹੜਾ ਅਸੀਂ ਫੇਸ ਕਰ ਰਹੇ ਹਾਂ ਸਭ ਤੋਂ ਬੜਾ ਮਸਲਾ ਏਅਰ ਕੁਆਲਿਟੀ ਦਾ, ਕਿ ਦੋਵਾਂ ਪੰਜਾਬਾਂ ਦੀ ਤਰਫ ਜਿਹੜਾ ਜਿਸ ਤਰ੍ਹਾਂ ਦੀ ਅਸੀਂ ਅਰਬਨਾਈਜੇਸ਼ਨ ਕੀਤੀ ਆ, ਪਿਛਲੇ ਸੈਸ਼ਨ 'ਚ ਗੱਲ ਹੋਈ ਜ਼ਰਾਅਤ ਦੀ, ਤੇ ਜ਼ਰਾਅਤ ਔਰ ਜਿਸ ਤਰ੍ਹਾਂ ਅਸੀਂ ਇੱਕ ਅਰਬਨਾਈਜੇਸ਼ਨ ਜਿਹੜੀ ਸ਼ਹਿਰਕਾਰੀ ਦਾ ਸਿਸਟਮ ਹੈ ਸਾਡਾ, ਉਹ ਜਿਸ ਤਰ੍ਹਾਂ ਦਾ ਅਸੀਂ ਬਣਾ ਰਹੇ ਹਾਂ, ਉਹਦੇ 'ਚ ਜਿਹੜੀ ਏਅਰ ਦੀ ਕੁਆਲਿਟੀ ਆ ਉਹ ਕਿਸ ਤਰ੍ਹਾਂ ਮੁਤਾਸਰ ਹੋ ਰਹੀ ਆ, ਔਰ ਉਹਦੇ 'ਚ ਲੋਕਾਂ ਦਾ ਰਹਿਣਾ ਕਿਸ ਤਰ੍ਹਾਂ ਮੁਸ਼ਕਿਲ ਹੋ ਰਿਹਾ, ਇਹ ਬੜਾ ਮਸਲਾ ਹੈ। ਜ਼ਬਾਨ ਦਾ ਡੈਫੀਨੇਟਲੀ ਇੱਕ ਬਹੁਤ ਬੜਾ ਮਸਲਾ ਹੈ ਕਿ ਪੰਜਾਬ ਦੇ ਅੰਦਰ ਪੰਜਾਬੀ ਜ਼ਬਾਨ ਦੀ ਬੋਲੀ ਜਿਹੜੀ ਹੈ ਉਹ ਸਕੂਲਾਂ 'ਚ ਕਾਲਜਾਂ 'ਚ ਪੜ੍ਹਾਈ ਦੀ ਤਾਲੀਮ ਦਾ ਹਿੱਸਾ ਨਹੀਂ ਹੈ। ਤੇ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਪੰਜਾਬ ਦੇ ਸਿਆਸੀ ਸਵਾਲ ਜਿਹੜੇ ਨੇ, ਉਹ ਵਸਾਇਲ ਦੇ ਸਵਾਲ ਨੇ, ਉਹ ਇਸ ਫੈਡਰੇਸ਼ਨ ਦੇ ਅੰਦਰ ਰਹਿੰਦਿਆਂ ਹੋਇਆਂ ਸਿਆਸੀ ਦੂਸਰੀਆਂ ਕੌਮੀਅਤਾਂ ਦੇ ਨਾਲ ਵਰਤਾਓ ਦੇ ਸਵਾਲ ਨੇ, ਤੇ ਬੇਸ਼ੁਮਾਰ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲ ਹੋ ਸਕਦੀ ਆ। ਤੇ ਮੈਂ ਪਹਿਲਾਂ ਤੇ ਇਹੀ ਰਿਕੁਐਸਟ ਕਰਾਂਗਾ ਕਿ ਜਿਹੜੇ ਮੇਰੇ ਪੈਨਲਿਸਟ ਨੇ ਉਹ ਆਪਣਾ ਨੁਕਤਾ ਨਜ਼ਰ ਜਿਹੜਾ ਹੈ ਉਹ ਰੱਖਣ ਕਿ ਉਹ ਕੀ ਸਮਝਦੇ ਨੇ ਕਿ ਪੰਜਾਬ ਦਾ ਸਭ ਤੋਂ ਜਿਹੜਾ ਚੜ੍ਹਦਾ ਹੋਇਆ ਜਾਂ ਮੇਨ ਮੁੱਦਾ ਜਿਹੜਾ ਹੈ ਜਿਹਦੇ ਉੱਤੇ ਪੰਜਾਬੀ ਲਹਿਰ ਔਰ ਪੰਜਾਬੀ ਤਹਿਰੀਕ ਨੂੰ ਜਿਹੜੀ ਹੈ ਗੱਲ ਕਰਨੀ ਚਾਹੀਦੀ ਆ। ਤੇ ਪਹਿਲਾਂ ਅਸੀਂ ਮੇਰਾ ਖਿਆਲ ਕਿ 5-5 ਮਿੰਟ ਦਾ ਇੱਕ ਰਾਊਂਡ ਜਿਹੜਾ ਹੈ ਉਹ ਤੁਸੀਂ ਆਪਣਾ ਇੰਟਰੋ ਦੇ ਲਓ, ਤੇ ਫਿਰ ਅਸੀਂ ਕੁਝ ਉਹਦੇ 'ਤੇ ਸਵਾਲ ਵੀ ਕਰ ਲਾਂਗੇ, ਔਰ ਕੁਝ ਆਡੀਅנס ਤੋਂ ਆਪਣੇ ਤੋਂ ਜਿਹੜੇ ਲੋਕ ਆ ਉਹਨਾਂ ਤੋਂ ਵੀ ਕੋਈ ਸਵਾਲ ਲਵਾਂਗੇ। ਤੇ ਮੈਂ ਇੱਕ ਦਫਾ ਫਿਰ ਬੇਨਤੀ ਕਰਾਂਗਾ, ਰਿਕੁਐਸਟ ਕਰਾਂਗਾ ਕਿ ਸਾਰੇ ਲੋਕਾਂ ਨੂੰ ਜਿਨ੍ਹਾਂ ਨੇ ਨਿਕਲਣਾ ਉਹ ਬਾਹਰ ਨਿਕਲ ਜਾਣ, ਤਾਂ ਕਿ ਅਸੀਂ ਕੋਈ ਸੰਜੀਦਾ ਗੱਲ ਜਿਹੜੀ ਹੈ ਉਹ ਸੁਣ ਸਕੀਏ ਔਰ ਕਰ ਸਕੀਏ। ਤੇ ਮੈਂ ਮਤਵੱਜੋ ਕਰਾਂਗਾ ਕਿ ਆਪਣੇ ਸਾਥੀਆਂ ਨੂੰ ਕਿ ਉਹ ਜ਼ਰਾ ਆਪਣੇ ਸਾਡੇ ਪੈਨਲਿਸਟ ਦੀ ਗੱਲਬਾਤ ਸੁਣਨ। ਬਹੁਤ ਸ਼ੁਕਰੀਆ। ਇਲਿਆਸ ਘੁੰਮਣ ਸਾਹਿਬ। ਜੀ ਬਹੁਤ ਸ਼ੁਕਰੀਆ ਜੀ। ਮੈਂ ਦੂਸਰੀ ਪੰਜਾਬੀ ਕਾਨਫਰੰਸ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬੜਾ ਹੀ ਸ਼ੁਕਰੀਆ ਅਦਾ ਕਰਨਾ ਕਿ ਉਹਨਾਂ ਵਧੀਆ ਢੰਗ ਨਾਲ ਪੰਜਾਬੀ ਦੀ ਗੱਲ ਜਿਹੜੀ ਹੈ ਉਹ ਕੀਤੀ ਹੈ। ਤੇ ਦੋਵਾਂ ਪੰਜਾਬਾਂ ਦੇ, ਬਲਕਿ ਤੀਸਰਾ ਪੰਜਾਬ ਅਸੀਂ ਕਹਿੰਦੇ ਹਾਂ ਜਿਹੜਾ ਅਮਰੀਕਾ, ਕੈਨੇਡਾ ਜਾਂ ਬਾਹਰ ਵਸੇ ਯੂਰਪ ਦੇ ਵਿੱਚ ਬੈਠੇ ਪੰਜਾਬੀਆਂ ਨੂੰ ਇੱਕ ਥਾਂ ਇਕੱਠੇ ਕੀਤਾ ਹੈ। ਜਿੱਥੋਂ ਤੱਕ ਪੰਜਾਬ ਦੇ ਵੱਡੇ ਮੁੱਦਿਆਂ ਦੀ ਗੱਲ ਹੈ ਔਰ ਤਹਿਰੀਕ ਦੇ ਹਵਾਲੇ ਨਾਲ ਗੱਲ ਹੈ, ਸਾਡੀ ਨਜ਼ਰ ਵਿੱਚ ਤੇ ਪੰਜਾਬੀ ਬੋਲੀ ਨੂੰ ਉਹਦਾ ਅਸਲ ਥਾਂ ਦਿਵਾਉਣਾ, ਪੰਜਾਬੀ ਸੱਭਿਆਚਾਰ, ਪੰਜਾਬੀ ਕਲਚਰ, ਪੰਜਾਬੀ ਸਕਾਫਤ ਨੂੰ ਦੁਬਾਰਾ ਜਿਉਂਦੇ ਕਰਨਾ, ਇਹ ਸਾਡੀ ਨਜ਼ਰ ਵਿੱਚ ਵੱਡੇ ਮਸਲੇ ਨੇ। ਲੇਕਿਨ ਇਹਦੇ ਨਾਲ ਹੀ ਅਸੀਂ ਜਿਹੜੇ ਸਾਡੇ ਦੂਜੇ ਮਸਲੇ ਨੇ, ਜਿਵੇਂ ਇੱਥੇ ਦਰਿਆਵਾਂ ਨੂੰ ਵੇਚ ਦਿੱਤਾ ਗਿਆ, ਜਿਵੇਂ ਇੱਥੇ ਦੀਆਂ ਜ਼ਮੀਨਾਂ ਨੂੰ ਗੈਰ ਜ਼ਰੂਰੀ ਤੌਰ 'ਤੇ ਉਹਨਾਂ 'ਤੇ ਹਾਊਸਿੰਗ ਸੁਸਾਇਟੀਆਂ, ਜਿਵੇਂ ਇੱਥੇ ਵੀ ਗੱਲ ਹੋਈ ਹੈ, ਲੇਕਿਨ ਉਹਦੇ 'ਤੇ ਹੋਰ ਵੀ ਗੱਲ ਕਰਨ ਵਾਲੇ ਬੜੇ ਨੇ। ਇੱਥੇ ਮੈਂ ਇਹ ਵੀ ਗੱਲ ਕਰਨਾ ਚਾਹੁੰਦਾ ਕਿ ਇੱਥੇ ਕਮ ਤੋਂ ਕਮ 10 ਵਾਰੀ ਸਾਡਾ ਸਪੀਕਰ ਸਾਹਿਬ ਨੇ ਪੁੱਛਿਆ ਕਿ ਪੰਜਾਬੀ ਵਾਸਤੇ ਪੰਜਾਬੀਆਂ ਕੀ ਕੀਤਾ, ਤੇ ਬਦਕਿਸਮਤੀ ਨਾਲ ਜਾਣਦੇ ਬੁੱਝਦੇ ਹੋਏ ਵੀ, ਅਫਜ਼ਲ ਸਾਹਿਬ ਵੀ ਜਾਣਦਾ, ਦੂਜੇ ਦੋਸਤ ਵੀ ਜਾਣਦੇ ਨੇ ਕਿ ਇੱਥੇ 1990 ਤੋਂ ਪੰਜਾਬੀ ਸਾਇੰਸ ਬੋਰਡ ਬਣੇ ਹੈ, ਔਰ ਉਹਦੀਆਂ ਇੱਕ ਦੋ ਨਹੀਂ ਦਰਜਨਾਂ ਸਾਇੰਸ ਵਿੱਚ ਪੰਜਾਬੀ ਕਿਤਾਬਾਂ ਨੇ। ਇਹ ਦੱਸਣਾ ਬੜਾ ਹੀ ਜ਼ਰੂਰੀ ਸੀ। ਸਾਡੇ ਵੱਲੋਂ ਮੁਕੰਮਲ ਤਿਆਰੀ ਹੈ। ਸਾਡਾ ਪੰਜਾਬੀ ਦਾ ਕੋਰਸ, ਪੰਜਾਬੀ ਕਾਇਦੇ, ਔਰ ਪਹਿਲੀ ਤੋਂ ਲੈ ਕੇ ਕੱਚੀ ਪੱਕੀ ਤੋਂ ਲੈ ਕੇ 5ਵੀਂ ਤੱਕ ਇੱਥੇ ਪੰਜਾਬੀ ਵਿੱਚ ਕਾਇਦੇ ਕਿਤਾਬਾਂ ਸਾਰੀਆਂ ਮੌਜੂਦ ਨੇ। ਇਹ ਹਾਕਮ ਜਿਹੜਾ ਵੇਲੇ ਦਾ ਹੁੰਦਾ ਹੈ ਉਹਨੂੰ ਦੱਸਣਾ ਬੜਾ ਹੀ ਜ਼ਰੂਰੀ ਹੁੰਦਾ ਹੈ ਕਿ ਤੁਸੀਂ ਹਿੰਮਤ ਕਰੋ, ਤੁਹਾਨੂੰ ਕੋਈ ਕਮੀ ਕੋਰਸ ਵੱਲੋਂ, ਨਿਸਾਬ ਵੱਲੋਂ ਜਾਂ ਇਸ ਹਵਾਲੇ ਨਾਲ ਜਿਹੜਾ ਇੰਟੈਲੈਕਚੁਅਲ ਸਾਡਾ ਪਿਛੋਕੜ ਹੈ, ਉਸ ਹਵਾਲੇ ਨਾਲ ਜਿਹੜਾ ਕੰਮ ਹੈ ਉਹ ਸਾਡੇ ਕੋਲ ਸਾਰਾ ਮੌਜੂਦ ਹੈ। ਕਿਉਂਕਿ ਜਦੋਂ ਤੁਸੀਂ ਕਮੀ ਜਾਂ ਚੁੱਪ ਕਰ ਰਹਿੰਦੇ ਹੋ ਨਾ ਤਾਂ ਅਗਲੇ ਸਮਝਦੇ ਨਾ, ਅਗਰ
ਤਹਿਰੀਕ ਚਲਾਉਣ ਵਾਲੇ ਹੀ ਚੁੱਪ ਨੇ ਤੇ ਅਸੀਂ ਫਿਰ ਸਾਡੀ ਜਿੰਨੀ ਕੁ ਜ਼ਿੰਮੇਵਾਰੀ ਸੀ ਅਸੀਂ ਕਰਾਰਦਾਦ ਪਾਸ ਕਰਕੇ ਤੇ ਅਸੀਂ ਤੁਹਾਡਾ ਜਿਹੜਾ ਕੰਮ ਸੀ ਉਹ ਕਰ ਦਿੱਤਾ ਹੈ। ਹੁਣ ਤੁਹਾਡਾ ਕੰਮ ਹੈ ਜਿਹੜਾ ਅਗਲਾ ਕਰਦੇ। ਹਾਲਾਂ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ 1990 ਤੋਂ ਪੰਜਾਬੀ ਸਾਇੰਸ ਬੋਰਡ ਕੰਪਿਆ ਕਰਦਾ ਹੈ। ਸਭ ਤੋਂ ਪਹਿਲਾ ਕੰਮ ਹੀ ਪੰਜਾਬੀ ਕਾਇਦਾ ਤਰਤੀਬ ਦੇਣਾ ਔਰ ਬਣਾਉਣਾ ਸੀ। ਫਿਰ ਉਹ ਇਸ਼ੂ ਕੀਤਾ ਗਿਆ ਪੰਜਾਬੀ, ਔਰ ਅਸੀਂ ਆਪਣੇ ਤੌਰ ਤੇ ਯਾਨੀ ਜਿਵੇਂ ਮਿਸ਼ਨਰੀ ਮੁਖਤਲਿਫ ਅਦਾਰੇ ਪੰਜਾਬੀ ਪੜ੍ਹਾਉਂਦੇ ਨੇ ਨਾ, ਸਾਡਾ ਇੱਕ ਪ੍ਰੋਜੈਕਟ ਚੱਲਦੇ ਨੇ ਪਏ। ਕੋਈ ਵੀ ਸਾਨੂੰ ਮੁਫਤ ਯਾਨੀ ਮੰਗੇ ਕਿ ਮੈਂ ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣਾ ਚਾਹੁੰਦੇ ਹਾਂ, ਤੇ ਅਸੀਂ ਬਾਈ ਡਾਕ ਜਾਂ ਅੱਜ ਕੱਲ੍ਹ ਡਾਊਨਲੋਡ ਵੀ ਕੀਤਾ ਜਾ ਸਕਦਾ ਹੈ, ਪੰਜਾਬੀ ਦਾ ਪੂਰਾ ਕੋਰਸ ਦੇਣੇ ਆ। ਇਹ ਜਾਹਲੀਅਤ ਹੈ ਜਾਂ ਇਲਿਟਰੇਸੀ ਹੈ ਜਾਂ ਜਾਣਬੁੱਝ ਕੇ ਲੁਕਾਉਣ ਵਾਲੀ ਗੱਲ ਹੈ। ਪੰਜਾਬੀ ਕੋਰਸ ਸਾਰੇ ਮੌਜੂਦ ਨੇ ਸਾਡੇ ਕੋਲ। ਇਹ ਹੁਣ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ ਕਿ ਇਹਨੂੰ ਜਿਹੜਾ ਉਹ ਸ਼ਕਲ ਦੇਵੇ। ਸਾਡੇ ਕੋਈ ਇੱਕ ਦੋ ਨਹੀਂ, ਸੈਂਕੜੇ ਪੰਜਾਬੀ ਲਿਖਾਰੀ ਪ੍ਰੋਫੈਸਰ ਜਿਹੜੇ ਰਿਟਾਇਰ ਵੀ ਹੋ ਗਏ ਨੇ, ਉਹ ਇਸ ਤਹਿਰੀਕ ਦਾ ਹਿੱਸਾ ਨੇ। ਤੇ ਅਸੀਂ ਇਹਨੂੰ ਕਿਉਂਕਿ ਵੱਡਾ ਇੱਕ ਮੁੱਦਾ ਔਰ ਪੰਜਾਬ ਦਾ ਸਭ ਤੋਂ ਅਹਿਮ ਜਿਹੜਾ ਸਮਝਦੇ। ਦੂਜਾ, ਅਸੀਂ ਇਸ ਗੱਲ ਦੇ ਵੀ ਬੜੇ ਮਦਈ ਆ ਕਿ ਪੰਜਾਬੀ ਕਲਚਰ ਦਾ ਰਿਵਾਈਵਲ ਉਹ ਬੜਾ ਹੀ ਜ਼ਰੂਰੀ ਹੈ। ਦੇਖੋ, ਜਦੋਂ 1948 ਵਿੱਚ ਵਜ਼ੀਰ ਆਜ਼ਮ ਲਿਆਕਤ ਅਲੀ ਖਾਨ ਸੀ ਤੇ ਇਹ ਸਵਾਲ ਉਹਦੇ ਕੋਲ ਇੱਕ ਸਰਕਾਰੀ ਮਹਿਫਲ ਵਿੱਚ ਪੁੱਛਿਆ ਗਿਆ ਕਿ ਪੰਜਾਬ ਦਾ ਪਾਕਿਸਤਾਨ ਦਾ ਕੌਮੀ ਲਿਬਾਸ ਕੀ ਹੋਣਾ ਚਾਹੀਦਾ ਹੈ। ਉਸ ਵੇਲੇ ਤੁਹਾਡੇ ਕੋਲ ਬੰਗਾਲੀ ਵੀ ਮੌਜੂਦ ਸਨ, ਯਾਨੀ ਤੁਹਾਡੇ ਤੋਂ ਜ਼ਿਆਦਾ ਆਬਾਦੀ ਸੀ ਉਸ ਹਿੱਸੇ ਦੀ। ਉਹਨੇ ਇੱਕ ਜਿਹੜਾ ਤਜਵੀਜ਼ ਦੇਣ ਵਾਲਾ ਸੀ ਉਹਨੇ ਦਿੱਤਾ, ਉਹਨਾਂ ਦਾ ਮੈਂ ਨਾਮ ਵੀ ਦੱਸ ਦਿੱਤਾ, ਮਸੂਦ ਖੱਦਰਪੁਰ। ਸਾਡੇ ਬਹੁਤ ਵੱਡੇ ਪੰਜਾਬੀ ਦੇ ਮਦਈ ਹੋਏ ਨੇ, ਲੀਡਰ ਹੋਏ ਨੇ, ਜਿਨ੍ਹਾਂ ਪੰਜਾਬੀ ਅਦਬੀ ਬੋਰਡ ਬਣਾਇਆ ਸੀ। ਉਹਨਾਂ ਕਿਹਾ ਜੀ ਇੱਥੇ ਵੀ ਵੇਖੋ ਤੇ ਕੋਈ 65% 70% ਜਿਹੜਾ ਮਗਰਬੀ ਪਾਕਿਸਤਾਨ ਹੈ ਆਬਾਦੀ ਪੰਜਾਬੀਆਂ ਦੀ ਹੈ। ਇਹਨਾਂ ਦਾ ਲਿਬਾਸ ਪੱਗ ਤਹਿਮਦ ਕੁਰਤਾ ਇਹ ਵੇ, ਤੇ ਉਧਰ ਬੰਗਾਲੀਆਂ ਨੂੰ ਵੀ ਤੁਸੀਂ ਵੇਂਦੇ ਹੋ ਤਾਂ ਉਹ ਵੀ ਧੋਤੀ ਪਹਿਨਦੇ ਨੇ। ਤੁਸੀਂ ਇਹ ਲਿਬਾਸ ਨੂੰ ਫਿਰ ਕੌਮੀ ਲਿਬਾਸ ਕਰਾਰ ਦਿਓ ਨਾ। ਇਹ ਬੜਾ ਹੀ ਜ਼ਰੂਰੀ ਹੈ ਆਪਣੇ ਲਿਬਾਸ ਨੂੰ ਇੱਜ਼ਤ ਦੇਣਾ। ਵਜ੍ਹਾ ਕੀ ਹੁੰਦੀ ਹੈ? ਤੁਸੀਂ ਜਦੋਂ ਬੈਠਦੇ ਹੋ ਨਾ ਕਿਸੇ ਸਰਕਾਰੀ ਦਫ਼ਤਰ ਵਿੱਚ ਜਾਂਦੇ ਹੋ, ਕੰਮ ਪੈਂਦਾ ਤੁਹਾਨੂੰ, ਤੇ ਹਰ ਬੰਦਾ ਅੰਦਰ ਜਾ ਰਿਹਾ, ਤੇ ਜਿਹੜਾ ਵਿਚਾਰਾ ਤਹਿਮਤ ਧੋਤੀ ਤੇ ਪਟਕੇ ਵਾਲਾ ਹੈ ਨਾ, ਉਹਨੂੰ ਆਵਾਜ਼ ਪੈਂਦੀ ਹੈ, ਰੁਕ ਜਾ ਇੱਥੇ ਤੂੰ। ਯਾਨੀ ਇਸ ਧਰਤੀ ਦੇ ਉੱਤੇ ਹੀ ਪੱਗ ਦੀ ਬੇਹੁਰਮਤੀ ਕੀਤੀ ਜਾ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਚੂੰਕਿ ਇਸ ਵੇਲੇ ਵੀ ਪਾਕਿਸਤਾਨ ਦੀ ਆਬਾਦੀ ਦਾ ਯਾਨੀ 16 ਕਰੋੜ ਪੰਜਾਬੀ ਨੇ, ਜਿਹੜੇ 15 ਕਰੋੜ ਇਸ ਸੂਬੇ ਵਿੱਚ ਨੇ ਤੇ ਦੂਜੇ ਸੂਬਿਆਂ ਵਿੱਚ ਨੇ। ਪਾਕਿਸਤਾਨ ਦਾ ਕੌਮੀ ਲਿਬਾਸ ਪੱਗ ਸਮੇਤ ਤਹਿਮਤ ਕੁਰਤਾ ਹੋਣਾ ਚਾਹੀਦਾ। ਸਾਡੇ ਜੱਜ ਵੀ ਪਹਿਨਣ, ਸਾਡੇ ਪ੍ਰੋਫੈਸਰ ਵੀ ਪਹਿਨਣ। ਇੰਡੀਆ ਦਾ ਵਜ਼ੀਰ ਆਜ਼ਮ ਕਿਉਂ ਨਹੀਂ? ਤੁਸੀਂ ਵੇਖਦੇ ਨਹੀਂ ਕਿ ਉਹਨਾਂ ਧੋਤੀ ਜਿਹੀ ਪਾਈ ਹੁੰਦੀ ਹੈ ਤੇ ਪਾਰਲੀਮੈਂਟ ਵਿੱਚ ਜਾ ਰਹੇ ਹੁੰਦੇ ਨੇ। ਕੇਰਲਾ ਦਾ ਵੇਖ ਲਓ, ਦੂਜੇ ਯਾਨੀ ਆਪਣੇ ਲਿਬਾਸ ਉਤੇ ਫਖਰ ਅਸਲ ਵਿੱਚ ਮੁਰਾਦ ਹੈ, ਲੋਕਾਂ ਨੂੰ ਇੱਜ਼ਤ ਦੇਣਾ ਮੁਰਾਦ ਹੈ। ਇਹ ਹੁੰਦਾ ਕੌਮੀ ਲਿਬਾਸ। ਤੇ ਦੋ ਚੀਜ਼ਾਂ ਮੇਨ ਅਸੀਂ ਦਸੀਆਂ ਤੁਹਾਨੂੰ। ਪੰਜਾਬੀ ਜ਼ਬਾਨ ਨੂੰ ਜਿਹੜਾ ਉਹ ਪ੍ਰਾਇਮਰੀ ਤੋਂ ਲਾਜ਼ਮੀ ਪੜ੍ਹਾਈ ਕਰਕੇ ਤੇ ਗ੍ਰੈਜੂਏਸ਼ਨ ਤੱਕ ਉਹਨੂੰ ਮਜ਼ਮੂਨ ਦੇ ਤੌਰ ਤੇ, ਔਰ ਜੋ ਸਾਡੀ ਲੋੜ ਹੈ ਅਸੀਂ ਤਾਂ ਕਹਿੰਦੇ ਹਾਂ ਕਿ ਮੀਡੀਅਮ ਆਫ ਇੰਸਟਰਕਸ਼ਨ ਪੰਜਾਬੀ ਵਿੱਚ ਹੋਵੇ। ਪੰਜਾਬੀ ਵਿੱਚ ਹਿਸਾਬ ਵੀ ਪੰਜਾਬੀ ਵਿੱਚ ਪੜ੍ਹਾਇਆ ਜਾਏ, ਸਾਇੰਸ ਵੀ ਪੰਜਾਬੀ ਵਿੱਚ ਪੜ੍ਹਾਇਆ ਜਾਏ, ਕੈਮਿਸਟਰੀ ਵੀ ਪੰਜਾਬੀ ਵਿੱਚ ਪੜ੍ਹਾਇਆ ਜਾਏ, ਕੰਪਿਊਟਰ ਵੀ ਪੰਜਾਬੀ ਦੇ ਵਿੱਚ ਪੜ੍ਹਾਇਆ ਜਾਏ। ਇਹ ਮੈਂ ਤੁਹਾਨੂੰ ਇਸ ਲਈ ਕਹਿ ਰਿਹਾ ਕਿ ਕਈਆਂ ਨੂੰ ਹੋਰੇ ਓਪਰਾ ਪਿਆ ਲੱਗਦਾ ਔਰ ਹੱਸਦੇ ਨੇ ਪਏ। ਮੈਂ ਕਿਤਾਬਾਂ ਛਾਪੀਆਂ ਨੇ ਜਿਹਦੇ ਵਿੱਚ ਪੰਜਾਬੀ ਦੇ ਵਿੱਚ ਕੰਪਿਊਟਰ ਸਾਇੰਸ, ਪੰਜਾਬੀ ਦੇ ਵਿੱਚ ਜਿਹੜੇ ਕੈਮਿਸਟਰੀ, ਪੰਜਾਬੀ ਵਿੱਚ ਬਾਇਓਲੋਜੀ, ਔਰ ਇਸ ਉਰਦੂ ਦੇ ਜਿਹੜੇ ਕੋਰਸਸ ਨੇ ਉਹਨਾਂ ਤੋਂ ਵਧੀਆ, ਔਰ ਇੰਨੀ ਜਲਦੀ ਬੱਚੇ ਨੂੰ ਜਿਹੜਾ ਰੱਟਾ ਵੀ ਲਾਉਣ ਦੀ ਲੋੜ ਨਹੀਂ ਪੈਂਦੀ। ਬਹੁਤ ਸ਼ੁਕਰੀਆ। ਬਹੁਤ ਸ਼ੁਕਰੀਆ। ਮੇਰਾ ਖਿਆਲ ਹੈ ਕਿ ਬਹੁਤ ਭਰਮੀ ਗੱਲ ਜਿਹੜੀ ਹੈ ਉਹ ਤਾਲੀਮ ਔਰ ਕਲਚਰ ਦੇ ਹਵਾਲੇ ਦੇ ਨਾਲ ਇਲਿਆਸ ਜੀ ਨੇ ਰੱਖੀ ਨੇ। ਤੇ ਮੈਂ ਹੁਣ ਰਿਕੁਐਸਟ ਕਰਾਂਗਾ ਤਾਹਿਰ ਮਲਕ ਉਹਨਾਂ ਨੂੰ ਕਿ ਉਹ ਵੀ ਆਪਣੀ ਗੱਲ ਜਿਹੜੀ ਹੈ ਰੱਖਣ। ਤੇ ਨਾਲ ਮੈਂ ਬੇਨਤੀ ਕਰਾਂਗਾ ਕਿ ਅਗਰ ਤਾਲੀਮ ਔਰ ਕਲਚਰ ਤੋਂ ਇਲਾਵਾ ਪੰਜਾਬ ਦੇ ਜਿਹੜੇ ਵੱਡੇ ਮਸਲਿਆਂ 'ਚ, ਜਿਸ ਤਰ੍ਹਾਂ ਪੰਜਾਬ ਦੇ ਅੰਦਰੋਂ ਜਿਹੜੇ ਲੋਕ ਮਜ਼ਦੂਰੀ ਕਰਨ ਬਾਹਰਲੇ ਸੂਬਿਆਂ 'ਚ ਜਾਂਦੇ ਨੇ, ਉਹਨਾਂ ਦੇ ਨਾਲ ਜਿਸ ਤਰ੍ਹਾਂ ਦੀ ਟਾਰਗੇਟ ਕਿਲਿੰਗ ਹੁੰਦੀ ਆ, ਜਾਂ ਜਿਸ ਤਰ੍ਹਾਂ ਨਫ਼ਰਤ ਔਰ ਤਾਸਬ ਜਿਹੜਾ ਹੈ ਪਾਕਿਸਤਾਨ ਦੀ ਸਿਆਸਤ ਦੇ ਅੰਦਰ ਕੌਮੀਅਤਾਂ ਦੇ ਹਵਾਲੇ ਨਾਲ, ਔਰ ਖਾਸ ਤੌਰ 'ਤੇ ਪੰਜਾਬੀ ਕੌਮੀਅਤ ਦੇ ਲੋਕਾਂ ਨਾਲ ਵਰਤਿਆ ਜਾਂਦਾ, ਉਹਦੇ ਉੱਪਰ ਵੀ ਪੰਜਾਬੀ ਲਹਿਰ ਦਾ ਮੌਕਫ ਕੀ ਹੋਣਾ ਚਾਹੀਦਾ, ਉਹ ਅਗਰ ਥੋੜ੍ਹਾ ਜਿਹਾ ਇਸ 'ਤੇ ਵੀ ਰੋਸ਼ਨੀ ਪਾਉਣ।
ਤਾਹਿਰ ਮਲਕ ਸਾਹਿਬ। ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ। ਮੈਂ ਕੋਸ਼ਿਸ਼ ਕਰਾਂਗਾ ਜੀ ਕਿ ਘੱਟ ਟਾਈਮ ਦੇ ਵਿੱਚ ਆਪਣੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਮੈਂ ਸਮਝਦਾ ਕਿ ਪਹਿਲੇ ਥੋੜਾ ਤਾਰਫ ਕਰਾ ਦਾਂ ਤਾਂ ਕਿ ਗੱਲ ਸਮਝਾਉਣ 'ਚ ਮੈਨੂੰ ਆਸਾਨੀ ਹੋ ਜਾਏ। ਮੈਂ ਪੇਸ਼ਾਵਰਾਨਾ ਤੌਰ 'ਤੇ ਸਹਾਫੀ ਹਾਂ, ਜਰਨਲਿਸਟ ਹਾਂ, ਅਤੇ ਨਾਲ ਮੈਂ ਪੜ੍ਹਾਉਣ ਦਾ ਵੀ ਇੱਕ ਸਮਝ ਲਓ ਕਿ ਪਾਰਟ ਟਾਈਮ, ਜਿਸ ਤਰ੍ਹਾਂ ਕਿ ਹਰ ਮਰਦ ਨੂੰ ਆਪਣੀ ਬੀਵੀ ਦੇ ਨਾਲ ਕੋਈ ਗਰਲਫ੍ਰੈਂਡ ਮਿਲੇ ਤਾਂ ਬੜੀ ਚੰਗੀ ਲੱਗਦੀ ਹੈ, ਅਤੇ ਮੇਰਾ ਖਿਆਲ ਹੈ ਮੈਂ ਇਸ ਤਰ੍ਹਾਂ ਪੜ੍ਹਾਈ ਸ਼ੁਰੂ ਕਰਕੇ ਮੈਨੂੰ ਅੰਦਾਜ਼ਾ ਹੋਇਆ ਕਿ ਇੱਕ ਐਡੀਸ਼ਨਲ ਰਿਲੇਸ਼ਨਸ਼ਿਪ ਬੜਾ ਮਜ਼ੇਦਾਰ ਰਿਹਾ ਐਜ਼ ਏ ਜਰਨਲਿਸਟ ਪੜ੍ਹਾਉਣ ਦਾ। ਮੈਂ ਜਿਹੜੀ ਗੱਲ ਕਰਨਾ ਚਾਹ ਰਿਹਾ, ਮੈਂ ਉੱਥੇ ਬੈਠ ਕੇ ਸਭ ਨੂੰ ਸੁਣਿਆ, ਆਪਣੇ ਲਿਆਜ਼ ਭਾਈ ਨੂੰ ਸੁਣਿਆ, ਮੈਂ ਉਹੀ ਗੱਲ ਕਰਨੀ ਹੈ ਜਿਹੜੀ ਮੁਖਤਲਿਫ ਜ਼ਾਵੀਆਂ ਤੋਂ ਹੋ ਰਹੀ ਹੈ। ਮੇਰਾ ਖਿਆਲ ਹੈ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਮਸਲਾ ਹੈ ਉਹ ਪੰਜਾਬੀ ਕਰੈਕਟਰ ਹੈ। ਪੰਜਾਬੀ ਹੋਣ ਦਾ ਮਤਲਬ ਕੀ ਹੈ, ਜਿਹੜਾ ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਬਜ਼ਾਹਿਰ ਮੇਰਾ ਖਿਆਲ ਹੈ ਪੰਜਾਬੀ ਹੋਣ ਦਾ ਮਤਲਬ ਹੈ ਸ਼ਰਮਿੰਦਗੀ, ਕਿ ਮੇਰੀ ਜ਼ੁਬਾਨ ਅੱਛੀ ਨਹੀਂ, ਮੇਰਾ ਕਲਚਰ ਅੱਛਾ ਨਹੀਂ ਆ, ਜਾਂ ਮਤਲਬ ਆਸਾਨ ਜ਼ੁਬਾਨ ਦੇ ਕਹਿ ਲਓ ਕਿ ਸਾਨੂੰ ਆਪਣੇ 'ਤੇ ਮਾਣ ਨਹੀਂ ਆ, ਫਖਰ ਨਹੀਂ ਆ। ਮੈਂ ਕਿਉਂਕਿ ਐਜੂਕੇਸ਼ਨਿਸਟਾਂ ਨੂੰ ਪੜ੍ਹਿਆ, ਨਫਸੀਆਤਦਾਨਾਂ ਨੂੰ ਪੜ੍ਹਿਆ, ਮੈਂ ਪੰਜਾਬ ਦਾ ਮਸਲਾ ਨਫਸੀਆਤੀ ਸਮਝਣਾ ਸਭ ਤੋਂ ਵੱਡਾ, ਜਿਹਦਾ ਜ਼ਿੰਮੇਦਾਰ ਮੈਂ ਪਾਕਿਸਤਾਨ ਦੀ ਰਿਆਸਤ ਨੂੰ ਸਮਝਣਾ, ਹੁਕੂਮਤ ਨੂੰ ਸਮਝਣਾ। ਇਹ ਮੈਂ ਆਪਣੀ ਓਪਨਿੰਗ ਸਟੇਟਮੈਂਟ 'ਚ ਕਹਿਣਾ ਚਾਹ ਰਿਹਾ। ਮਸਲਾ ਕੀ ਹੈ ਨਫਸੀਆਤੀ? ਦੁਨੀਆ ਦੇ ਸਾਰੇ ਸਾਈਕੋਲੋਜਿਸਟ ਜਿਹੜੇ ਨੇ ਜਾਂ ਨਫਸੀਆਤਦਾਨ ਨੇ ਜਾਂ ਤਲੀਮਦਾਨ ਨੇ ਇਹਦੇ 'ਤੇ ਅਗਰੀ ਕਰਦੇ ਨੇ ਕਿ ਸੱਚ ਪਤਾ ਨਹੀਂ ਦੁਨੀਆ 'ਚ ਕਿਸੇ ਨੂੰ ਨਹੀਂ ਪਤਾ ਕੀ ਹੈ, ਮਗਰ ਤੁਹਾਡਾ ਆਪਣੇ ਬਾਰੇ ਜਿਹੜਾ ਖਿਆਲ ਹੈ ਨਾ, ਸਭ ਤੋਂ ਪਹਿਲੇ ਜਿਹੜਾ ਤੁਸੀਂ ਆਪਣੇ ਬਾਰੇ ਕੀ ਸਮਝਦੇ ਹੋ, ਉਹ ਬਹੁਤ ਅਹਿਮ ਚੀਜ਼ ਹੀ ਹੈ। ਅਤੇ ਪੰਜਾਬੀਆਂ ਨੂੰ, ਕਿਉਂਕਿ ਮੈਂ ਆਪ ਪੰਜਾਬੀ ਹਾਂ, ਪੰਜਾਬੀਆਂ 'ਚ ਰਿਹਾ, ਮੇਰਾ ਖਿਆਲ ਹੈ ਕੋਈ ਗੜਬੜ ਹੀ ਹੈ ਸਾਡੀ ਨਫਸੀਆਤੀ ਤੌਰ 'ਤੇ। ਅਸੀਂ ਜਿਸ ਮਾਹੌਲ ਵਿੱਚ ਰਿਹਾ ਨਾ, ਇਹ ਸਭ ਤੋਂ ਵੱਡਾ ਸਾਡਾ ਮਸਲਾ ਹੈ। ਸਾਡੇ 'ਚ ਫਖਰ ਨਹੀਂ ਆ, ਮਾਣ ਨਹੀਂ ਆ। ਅਸੀਂ ਸਮਝਦੇ ਹਾਂ ਕਿ ਸਾਡੀ ਕੋਈ ਕਮੀ ਹੈ ਵੇ, ਔਰ ਉਹ ਕਮੀ ਸਾਡੀ ਐਜੂਕੇਸ਼ਨ ਤੋਂ ਨਜ਼ਰ ਆਉਂਦੀ ਹੈ, ਸਾਡੀ ਸਰਕਾਰੀ ਜੋਬ ਵਿੱਚ ਨਜ਼ਰ ਆਉਂਦੀ ਹੈ, ਸਾਡੀ ਪਰਫਾਰਮੈਂਸ ਵਿੱਚ ਨਜ਼ਰ ਆਉਂਦੀ, ਸਾਡੀ ਐਂਟਰਟੇਨਮੈਂਟ ਵਿੱਚ ਨਜ਼ਰ ਆਉਂਦੀ ਹੈ, ਸਾਡੀ ਯੂਨੀਵਰਸਿਟੀ ਨਜ਼ਰ ਆਉਂਦੀ ਹੈ। ਇਹ ਮੇਰੇ ਹਿਸਾਬ ਨਾਲ ਸਭ ਤੋਂ ਵੱਡਾ ਮਸਲਾ ਹੈ। ਐਂਡ ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰਾਂਗਾ ਅਤੇ 1 ਮਿੰਟ ਦੇ ਬਾਅਦ ਮੈਂ ਗੁਜ਼ਾਰਿਸ਼ ਕਰਾਂਗਾ ਇਹਨਾਂ ਨੂੰ ਕਿ ਅਸੀਂ ਜ਼ਿਆਦਾ ਇੰਟਰੈਕਟਿਵ ਹੈ ਬਣਾਈਏ। ਮੈਂ ਗੱਲ ਕਿਉਂ ਕੀਤੀ ਹੈ? ਮੈਂ ਜੀ ਲੋਰੀਆ ਹਾਂ ਪੰਜਾਬ ਦੇ ਬਾਰੇ, ਕਿਉਂਕਿ ਸਾਡੇ ਦੂਸਰੇ ਪੰਜਾਬ ਤੋਂ ਵੀ ਲੋਕ ਆਏ ਨੇ। ਸਾਡੇ ਪੰਜਾਬ ਦੇ ਜਿਵੇਂ ਨਾ 2 ਸਿਟੀਜ਼ਨਸ਼ਿਪ ਨੇ, ਇੱਕ ਲੋਰੀਆ ਹੋਣਾ ਪੰਜਾਬ, ਇੱਕ ਪੰਜਾਬੀ ਹੋਣਾ ਸਿਟੀਜ਼ਨਸ਼ਿਪ ਹੈ, ਦੂਸਰਾ ਲੋਰੀਆ ਹੋਣਾ ਸਿਟੀਜ਼ਨਸ਼ਿਪ। ਅਤੇ ਮੈਂ ਡੂਅਲ ਸਿਟੀਜ਼ਨ ਹਾਂ, ਮੈਂ ਲੋਰੀਆ ਵੀ ਹਾਂ ਅਤੇ ਪੰਜਾਬੀ ਵੀ ਹਾਂ। ਅੱਛਾ, ਗੱਲ ਜਿਹੜੀ ਮੈਂ ਕਰਨਾ ਚਾਹ ਰਿਹਾ, ਮੈਂ ਇੱਥੇ ਯੂਨੀਵਰਸਿਟੀ 'ਚ ਪੜ੍ਹਾਇਆ ਅਤੇ ਥੋੜ੍ਹਾ ਮੈਨੂੰ ਅੰਦਾਜ਼ਾ ਹੋਇਆ ਕਿ ਸਾਡਾ ਸਟੂਡੈਂਟ ਇੰਨਾ ਕੁਐਸਚਨ ਨਹੀਂ ਕਰਦਾ, ਕ੍ਰਿਟੀਕਲ ਨਹੀਂ ਆ, ਪੰਜਾਬੀ 'ਚ ਕਹਿੰਦੇ ਖਹਿੰਦਾ ਨਹੀਂ, ਚੈਲੰਜ ਨਹੀਂ ਕਰਦਾ। ਮੈਂ ਸਮਝਿਆ ਕਿ ਸ਼ਾਇਦ ਪਤਾ ਨਹੀਂ ਹੈ, ਥੋੜ੍ਹਾ ਜਿਹਾ ਮੈਨੂੰ ਕਿਸੇ ਨੇ ਸਮਝਾਇਆ ਕਿ ਕਿਉਂਕਿ ਆਪਣੀ ਮਾਦਰੀ ਜ਼ੁਬਾਨ ਤੋਂ ਜਿਹੜੇ ਲੋਕ ਹਿਲ ਜਾਂਦੇ ਨੇ, ਜਿਨ੍ਹਾਂ ਨੂੰ ਆਪਣੇ ਕਲਚਰ 'ਤੇ ਪ੍ਰਾਈਡ ਨਹੀਂ ਹੁੰਦਾ, ਮਾਣ ਨਹੀਂ ਹੁੰਦਾ, ਹਿਸਟਰੀ ਨਾਲ ਤਲਕ ਨਹੀਂ ਹੁੰਦਾ, ਜ਼ਮੀਨ ਨਾਲ ਤਲਕ ਨਹੀਂ ਹੁੰਦਾ, ਉਹ ਕਮਜ਼ੋਰ ਲੋਕ ਹੁੰਦੇ ਨੇ, ਡਰੇ ਸਹਿਮੇ ਰਹਿੰਦੇ ਨੇ। ਮੈਂ ਫਿਰ ਗੁਜਰਾਂਵਾਲੇ ਪੜ੍ਹਾਈ ਸ਼ੁਰੂ ਕਰ ਦਿੱਤੀ, ਗਿਫਟ ਯੂਨੀਵਰਸਿਟੀ ਹੈ, ਉੱਥੇ ਜਾ ਕੇ ਸਵਾਲ ਦਾ ਮੈਨੂੰ ਜਵਾਬ ਮਿਲ ਗਿਆ। ਹੁਣ ਗੁਜਰਾਂਵਾਲਾ ਸੈਂਟਰ ਪੰਜਾਬ ਦਾ ਜੱਟਾਂ ਦਾ ਸਭ ਤੋਂ ਵੱਡਾ ਏਰੀਆ। ਮੈਂ ਜੈਨੂਅਨ ਜੋ ਕਾਗਜ਼ਾਂ 'ਚ ਪੰਜਾਬੀਆਂ ਜਦੋਂ ਪੜ੍ਹਾਉਣਾ ਸ਼ੁਰੂ ਕੀਤਾ, 6-6 ਫੁੱਟ ਦੇ ਮੁੰਡੇ, ਇੰਤਹਾਈ ਗੁੱਡ ਲੁਕਿੰਗ। ਸਰਦਾਰ ਜੀ, ਉਹ ਅੱਧੇ ਮੇਰੇ ਸਟੂਡੈਂਟ ਜਿਹੜੇ ਇੰਡੀਆ ਦੀ ਫਿਲਮਾਂ 'ਚ ਆ ਸਕਦੇ ਨੇ, ਅੱਧੀਆਂ ਕੁੜੀਆਂ ਇੰਨੀਆਂ ਸੋਹਣੀਆਂ ਨੇ, ਧੀਆਂ ਸਾਡੀਆਂ, ਮਤਲਬ ਇੰਨੀਆਂ, ਮਗਰ ਕਲਾਸਾਂ 'ਚ ਡਰੇ ਸਹਿਮੇ ਰਹਿਣ, ਸਵਾਲ ਨਹੀਂ ਕਰਨਾ, ਦੋ ਤਰਫਾ ਗੱਲ ਨਹੀਂ ਕਰਨੀ, ਸਟੈਂਡਿੰਗ ਠੀਕ ਨਹੀਂ, ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰਨੀ। ਮੈਂ ਇੱਕ ਚੀਜ਼ ਨੂੰ, ਇਹ ਤਜਰਬੇ ਨੂੰ ਲੈ ਕੇ ਨਾ, ਜਿੱਥੋਂ ਮੈਂ ਸਮਝਿਆ ਕਿ ਪੰਜਾਬ ਦਾ ਸਭ ਤੋਂ ਵੱਡਾ ਮਸਲਾ ਪੰਜਾਬੀ ਕਰੈਕਟਰ ਹੀ ਹੈ, ਮੈਂ ਉਹਨਾਂ ਨਾਲ 2-3 ਸ਼ਾਮਾਂ 'ਚ ਨਾ ਮਹਿਫਲਾਂ 'ਚ ਬੈਠਣ ਦੀ ਕੋਸ਼ਿਸ਼ ਕੀਤੀ। ਜਿਸ ਲਈ ਮੈਂ ਇੱਕ ਚੀਜ਼ ਓਬਜ਼ਰਵ ਕੀਤੀ ਨਾ, ਕਿ ਜਿਹੜਾ 90% ਬੱਚਾ ਜਿਨ੍ਹਾਂ ਦਾ ਮਾਂ-ਬਾਪ ਪੰਜਾਬੀ ਬੋਲਦਾ ਹੈ ਔਰ ਘਰ ਵਿੱਚ ਉਹ ਪੰਜਾਬੀ ਬੋਲਦੇ ਨੇ, ਮੈਂ ਉਹਨਾਂ ਨਾਲ ਪੰਜਾਬੀ 'ਚ ਗੱਲ ਕੀਤੀ ਤਾਂ ਉਹਨਾਂ ਦਾ ਕਰੈਕਟਰ ਹੀ ਬਦਲ ਗਿਆ। ਉਹਨਾਂ ਦੀ ਸਵਾਲਾਂ ਦਾ ਜਵਾਬ ਆ ਗਿਆ, ਉਹ ਹਰ ਚੀਜ਼ ਨਾਲ ਮੇਰੇ ਨਾਲ ਬਹਿਸ ਕਰਨ ਲੱਗ ਪਏ, ਪਾਕਿਸਤਾਨ ਦੀ ਸਿਆਸਤ 'ਤੇ, ਖਾਣ 'ਤੇ, ਹਰ ਚੀਜ਼ 'ਤੇ। ਅੱਛਾ, ਉਹੀ ਸੁਬਾਹ ਜਿਸ ਲਈ ਕਲਾਸ ਹੀ ਚਾਰਨਾ, ਕਿਉਂਕਿ ਕਲਾਸ ਵਿੱਚ ਮੈਂ ਤਰ੍ਹਾਂ ਲੈਣੀ ਹੁੰਦੀ, ਮੈਂ ਇੰਪਰੈਸ ਕਰਨਾ ਹੁੰਦਾ ਕਿ ਮੈਂ ਅਮਰੀਕਾ ਤੋਂ ਪੜ੍ਹਿਆ ਅਤੇ ਮੈਂ ਅੰਗਰੇਜ਼ੀ ਵੀ ਵਿੱਚ ਬੋਲਣੀ ਹੁੰਦੀ ਹੈ, ਅਤੇ ਉਹਨਾਂ ਦੀ ਸ਼ਕਲ ਬਦਲ ਆ, ਉਹਨਾਂ ਦੀ ਕੁਐਸਚਨਿੰਗ ਗੁੰਮ ਹੋ ਜਾਂਦੀ ਹੈ, ਉਹਨਾਂ ਦੇ ਜਿਹੜੇ ਸ਼ੋਲਡਰ ਇਸ ਤਰ੍ਹਾਂ ਨੇ ਇੰਝ ਹੋ ਜਾਂਦੇ ਨੇ, ਕੁੜੀਆਂ ਇੰਝ ਹੋ ਜਾਂਦੀਆਂ। ਫਿਰ ਮੈਨੂੰ ਸਮਝ ਆਈ ਕੁਝ 2-4 ਤੁਹਾਡੇ ਜਿਹੇ ਪੜ੍ਹੇ ਲਿਖੇ ਲੋਕਾਂ ਕੋਲੋਂ ਕਿ ਇਹ ਇੱਕ ਡਿਫਰੈਂਟ ਕਰੈਕਟਰ ਵਿੱਚ ਆ ਜਾਂਦੇ ਨੇ। ਜਦੋਂ ਆਪਣੀ ਮਾਂ ਬੋਲੀ ਆਪਣੇ ਮਾਹੌਲ ਵਿੱਚ ਰਹਿੰਦੇ ਨੇ, ਇਹਨਾਂ 'ਤੇ ਭਾਰ ਨਹੀਂ ਹੁੰਦਾ। ਪਹਿਲੇ ਅਸੀਂ ਕੋਈ 60% ਸਾਡੇ ਜਿਹੜੇ ਜੈਲੀ ਉਸਤਾਦ ਹੁੰਦੇ ਨੇ ਨਾ, ਅਸੀਂ ਕੋਈ 60% ਅੰਗਰੇਜ਼ੀ ਪਾਉਂਦੇ ਹਾਂ, ਅੰਗਰੇਜ਼ੀ ਸਾਡੀ ਥੋੜ੍ਹੀ ਹੁੰਦੀ ਹੈ, 40% ਦੀ ਅੰਗਰੇਜ਼ੀ ਪਾ ਕੇ ਅਸੀਂ ਦੱਸਣਾ ਹੁੰਦਾ ਸੀ ਬੜੀ ਸਕੋਲਰਲੀ ਹੈ। ਕਹਿਣ ਦਾ ਮਤਲਬ ਹੈ ਕਿ ਤੁਸੀਂ ਜਦੋਂ ਅਗਲੇ ਨੂੰ ਉਹਦੀ ਸੋਚ ਦੀ ਆਜ਼ਾਦੀ ਨਹੀਂ ਦਿਓਗੇ, ਉਹਨੂੰ ਦੀ ਐਕਸੈਪਟੈਂਸ ਨਹੀਂ ਦਿਓਗੇ, ਜੋ ਹੈ ਵੇ ਉਹ ਨਹੀਂ ਬਣ ਸਕਦਾ, ਅਤੇ ਉਹ ਪ੍ਰੋਬਲਮ ਵਿੱਚ ਆਏਗਾ। ਅਤੇ ਮੈਂ ਇਹਨੂੰ ਕਨਕਲੂਡ ਕਰਨਾ ਚਾਹ ਰਿਹਾ, ਮੈਂ ਸਮਝਣਾ ਸਿਆਸਤਦਾਨ ਹੋਵੇ, ਸਾਡਾ ਸਹਾਫੀ ਹੋਵੇ, ਸਾਡਾ ਤਾਲਿਬ ਇਲਮ ਹੋਵੇ, ਮੈਂ ਪਾਕਿਸਤਾਨੀ ਪੰਜਾਬ ਦੀ ਗੱਲ ਕਰ ਰਿਹਾ, ਮੈਂ ਇੰਡੀਅਨ ਪੰਜਾਬ ਨੂੰ ਆਪਣੇ ਤੋਂ ਇਸ ਗੱਲੋਂ ਬਿਹਤਰ ਸਮਝਦਾ ਕਿ ਉਹਨਾਂ ਨੇ ਪੰਜਾਬੀ ਕਰੈਕਟਰ ਨੂੰ ਚੁੱਕਿਆ।
ਤੁਸੀਂ ਪੰਜਾਬੀ ਕਰੈਕਟਰ ਨੂੰ ਚੁੱਕਿਆ ਤੇ ਤੁਸੀਂ ਆਰਟ ਵਿੱਚ ਬੜੇ ਅੱਗੇ ਚਲੇ ਗਏ ਹੋ, ਤੁਸੀਂ ਮਿਊਜ਼ਿਕ ਵਿੱਚ ਅੱਗੇ ਚਲੇ ਗਏ ਹੋ, ਤੁਸੀਂ ਗਾਣਿਆਂ 'ਚ ਅੱਗੇ ਚਲੇ ਗਏ ਹੋ, ਤੁਸੀਂ ਐਜੂਕੇਸ਼ਨ 'ਚ ਅੱਗੇ ਚਲੇ ਗਏ ਹੋ, ਤੁਸੀਂ ਸਿਆਸਤ ਵਿੱਚ ਚਲੇ ਗਏ ਹੋ। ਜਦ ਤੱਕ ਪੰਜਾਬੀ ਸ਼ਰਮਿੰਦਾ ਹੈ ਔਰ ਉਹਦੇ 'ਚ ਫਖਰ ਨਹੀਂ ਆਉਂਦਾ, ਅੰਗਰੇਜ਼ੀ 'ਚ ਅਸੀਂ ਇਹਨੂੰ ਕਹਿੰਦੇ ਹਾਂ ਲੋ ਸੈਲਫ ਰਿਸਪੈਕਟ। ਸਾਡੇ ਕਲਚਰ ਨੇ, ਸਾਡੀ ਰਿਆਸਤ ਨੇ, ਸਾਡੀ ਹਕੂਮਤ ਨੇ, ਹਰ ਤਾਕਤਵਰ ਪੰਜਾਬੀ ਨੇ ਆਮ ਪੰਜਾਬੀ ਨੂੰ ਇਹ ਦੱਸਿਆ ਕਿ ਯਾਰ ਤੂੰ ਕਾਬਿਲ ਇੱਜ਼ਤ ਨਹੀਂ ਹੈ, ਤੂੰ ਕਾਬਿਲ ਇਹਤਰਾਮ ਨਹੀਂ ਹੈ। ਕਾਬਿਲ ਇਹਤਰਾਮ ਹੋਣਾ ਸੀ ਤੈਨੂੰ ਉਰਦੂ 'ਚ ਆਉਣਾ ਪਏਗਾ, ਅੰਗਰੇਜ਼ੀ 'ਚ ਆਉਣਾ ਪਏਗਾ। ਮੇਰੇ ਖਿਆਲ ਨਾਲ ਇਹ ਸਭ ਤੋਂ ਵੱਡਾ ਸਾਡਾ ਮਸਲਾ ਹੈ। ਬਹੁਤ ਉਮਦਾ ਗੱਲ ਕੀਤੀ। ਮੈਂ ਇੱਕ ਸਿਰਫ ਸਾਡੇ ਪੈਨਲਿਸਟ ਦੀ ਜਿਹੜੀ ਕਮੀ ਹੈ ਉਹ ਥੋੜ੍ਹੀ ਜਿਹੀ ਪੂਰੀ ਕਰਾਂਗਾ ਐਜ਼ ਏ ਮੋਡਰੇਟਰ। ਸਿਰਫ 3 ਤੋਂ 4 ਮਿੰਟ ਦੀ ਇੱਕ ਅਹਿਮ ਮੁੱਦੇ ਦੇ ਉੱਤੇ ਮੈਂ ਵੀ ਗੱਲ ਕਰਾਂਗਾ ਅਤੇ ਫਿਰ ਅਸੀਂ ਕੁਝ 1 ਤੋਂ 2 ਸਵਾਲ ਲੈ ਕੇ ਫਿਰ ਇਹ ਸੈਸ਼ਨ ਕਲੋਜ਼ ਕਰਾਂਗੇ, ਕਿਉਂਕਿ ਇੱਕ ਤੋਂ ਬਾਅਦ ਵੀ ਇੱਕ ਸੈਸ਼ਨ ਹੋਣਾ। ਅਤੇ ਉਹ ਮੁੱਦਾ ਹੈ ਬੇਸਿਕਲੀ ਪੰਜਾਬ ਦੇ ਪਾਣੀਆਂ ਦਾ। ਪੰਜਾਬ ਦੇ ਪਾਣੀਆਂ ਦੀ ਇਲਿਆਸ ਜੀ ਨੇ ਵੀ ਗੱਲ ਕੀਤੀ ਕਿ ਦਰਿਆ ਵੇਚ ਦਿੱਤੇ। ਮੇਰਾ ਖਿਆਲ ਹੈ ਕਿ ਇਹ ਅੱਜ ਸਵਾਲ ਜਿਹੜਾ ਹੈ ਸਾਨੂੰ ਦੁਬਾਰਾ ਤੋਂ ਡਿਸਕਸ ਕਰਨ ਦੀ ਲੋੜ ਆ ਪੰਜਾਬੀ ਲਹਿਰ ਦੇ ਅੰਦਰ, ਕਿ ਪੰਜਾਬ ਦਾ ਜਿਹੜਾ ਮੁਸਤਕਬਲ ਹੈ ਉਹ ਪੰਜਾਬ ਦੇ 5 ਦਰਿਆਵਾਂ ਦੀ ਇਸ ਧਰਤੀ ਦੇ ਵਜੂਦ ਦੇ ਨਾਲ ਜੁੜਿਆ ਹੋਇਆ। ਅਤੇ ਅੱਜ ਉਹਨਾਂ ਦਰਿਆਵਾਂ ਦੀ ਜਿਹੜੀ ਸੂਰਤ ਹਾਲ ਹੈ ਉਹ ਕੋਈ ਬਹੁਤ ਚੰਗੀ ਨਹੀਂ ਹੈ। ਰਾਵੀ, ਸਤਲੁਜ, ਬਿਆਸ ਜਿਹੜੇ ਨੇ ਉਹ ਉਹਨਾਂ ਦੇ ਜਿਹੜੇ ਥੱਲੜੇ ਹਿੱਸੇ ਨੇ ਉਹ ਤਾਂ ਬਿਲਕੁਲ ਗੰਦੇ ਨਾਲੇ ਦੀ ਸ਼ਕਲ ਇਖਤਿਆਰ ਕਰ ਗਏ। ਲੇਕਿਨ ਜਿਹੜੇ ਦੂਸਰੇ ਵੀ ਦਰਿਆ ਨੇ ਸਾਡੇ ਚਨਾਬ ਔਰ ਜੇਹਲਮ ਜਿਹੜੇ ਨੇ ਉਹਦੇ ਉੱਪਰ ਵੀ ਜਿਸ ਤਰ੍ਹਾਂ ਦੀ ਅਸੀਂ ਜ਼ਰਾਅਤ ਕਰ ਰਹੇ ਹਾਂ ਜਾਂ ਜਿਸ ਤਰ੍ਹਾਂ ਦਾ ਅਸੀਂ ਐਗਰੀਕਲਚਰ ਦਾ ਸਾਡਾ ਮਾਡਲ ਹੈ ਉਹ ਇੰਨਾ ਜ਼ਿਆਦਾ ਪਾਣੀ ਦੀ ਖਪਤ ਕਰਦਾ ਹੈ, ਵਾਟਰ ਇੰਟੈਂਸਿਵ ਹੈ ਕਿ ਜ਼ੇਰੇ ਜ਼ਮੀਨ ਪਾਣੀ ਜਿਹੜਾ ਹੈ ਉਹ ਥੱਲੇ ਜਾ ਰਿਹਾ। ਔਰ ਜ਼ੇਰੇ ਜ਼ਮੀਨ ਪਾਣੀ ਥੱਲੇ ਜਾਣ ਦੇ ਨਾਲ ਥੱਲਿਓਂ ਜਿਹੜਾ ਆਰਸੀਨਿਕ ਹੈ ਉਹ ਗਰਾਊਂਡ ਵਾਟਰ ਦਾ ਹਿੱਸਾ ਬਣਦਾ ਜਾ ਰਿਹਾ। ਅਤੇ ਅਸੀਂ ਜੋ ਪੀ ਰਹੇ ਹਾਂ, ਜੋ ਖਾ ਰਹੇ ਹਾਂ, ਉਹ ਕੋਈ ਸਿਹਤਮੰਦ ਪੰਜਾਬ ਦੀ ਨਿਸ਼ਾਨੀ ਨਹੀਂ ਹੈ। ਅਤੇ ਇਹਦੇ ਵਾਸਤੇ ਮੇਰਾ ਖਿਆਲ ਹੈ ਕਿ ਪੰਜਾਬੀ ਲਹਿਰ ਦੇ ਜਿਹੜੇ ਲੋਕ ਨੇ ਜਾਂ ਮੂਵਮੈਂਟ ਦੇ ਲੋਕ ਨੇ ਦੋਨਾਂ ਸਾਈਡਾਂ ਦੇ ਉੱਪਰ, ਉਹਨਾਂ ਨੂੰ ਫਾਰਮਰਸ ਦੇ ਨਾਲ, ਫਾਰਮਰ ਦੀ ਜਿਹੜੀ ਮੂਵਮੈਂਟ ਆ ਉਹਦੇ ਨਾਲ ਮੇਰਾ ਖਿਆਲ ਬਹੁਤ ਡੂੰਘਾ ਰਿਸ਼ਤਾ ਬਣਾਉਣ ਦੀ ਲੋੜ ਆ। ਉਹਨਾਂ ਦੇ ਨਾਲ ਆਪਣਾ ਡਾਇਲਾਗ ਕਰਨ ਦੀ ਲੋੜ ਆ ਕਿ ਸਾਨੂੰ ਅੰਗਰੇਜ਼ਾਂ ਨੇ ਜਿਸ ਤਰ੍ਹਾਂ ਦੀ ਜ਼ਰਾਅਤ ਦੇ ਉੱਪਰ ਲਾਇਆ ਔਰ ਇਹ ਨਹਿਰੀ ਨਿਜ਼ਾਮ ਜਿਹੜਾ ਤਸ਼ਕੀਲ ਦਿੱਤਾ ਉਹਨਾਂ ਨੇ ਆਪਣੀਆਂ ਮੰਡੀਆਂ ਵਾਸਤੇ ਔਰ ਆਪਣੇ ਇੰਡਸਟਰੀਅਲ ਰਾ ਮਟੀਰੀਅਲ ਵਾਸਤੇ, ਸਾਨੂੰ ਅੱਜ ਦੁਬਾਰਾ ਤੋਂ ਇਸ 'ਤੇ ਸੋਚਣਾ ਚਾਹੀਦਾ ਕਿ ਸਾਡੇ ਦਰਿਆ ਔਰ ਸਾਡੀ ਜਿਹੜੀ ਇਕਾਲੋਜੀ ਸੀ ਦਰਿਆਵਾਂ ਦੀ ਉਹ ਕਿਹਨਾਂ ਫਸਲਾਂ ਵਾਸਤੇ ਬਣੀ ਸੀ, ਕਿਸ ਤਰ੍ਹਾਂ ਦੀਆਂ ਕ੍ਰੌਪਸ ਵਾਸਤੇ ਬਣੀ ਸੀਗੀ। ਅਤੇ ਸਾਨੂੰ ਮੰਡੀ ਨੇ ਔਰ ਆਲਮੀ ਸਰਮਾਇਆਦਾਰੀ ਦੀ ਸਾਰੀ ਖੇਲ ਨੇ ਕਿਸ ਤਰ੍ਹਾਂ ਦੀਆਂ ਫਸਲਾਂ ਦੇ ਉੱਪਰ ਲਾਤਾ। ਮਤਲਬ ਅੱਜ ਬਹੁਤ ਅਹਿਮ ਗੱਲ ਆ ਸਾਡੇ ਪੰਜਾਬ 'ਚ ਵੀ ਔਰ ਨੈਸ਼ਨਲ ਮੀਡੀਆ 'ਤੇ ਵੀ ਬੜੀ ਗੱਲ ਹੁੰਦੀ ਹੈ ਕਿ ਅਸੀਂ ਪਿਛਲੇ ਸਾਲ $5 ਅਰਬ ਦੇ ਚਾਵਲ ਜਿਹੜੇ ਆ ਉਹ ਐਕਸਪੋਰਟ ਕੀਤੇ। ਅਤੇ ਉਹ ਬੜੇ ਫਖਰ ਨਾਲ ਸਾਡੇ ਸਿਆਸਤਦਾਨ ਔਰ ਇਹ ਸਾਰਾ ਦੱਸ ਰਹੇ ਹੁੰਦੇ ਨੇ, ਲੇਕਿਨ ਇਹ ਕੋਈ ਨਹੀਂ ਦੱਸ ਰਿਹਾ ਕਿ ਉਸ $5 ਅਰਬ ਦੇ ਜਿਹੜੇ ਅਸੀਂ ਚਾਵਲ ਦਿੱਤੇ ਆ ਉਹਦੇ ਨਤੀਜੇ 'ਚ ਸਾਡੇ ਪਾਣੀਆਂ ਦੇ ਨਾਲ ਕੀ ਹੋਇਆ। ਅਸੀਂ ਉਹ ਕਿੰਨਾ ਕੈਮੀਕਲ ਔਰ ਕਿੰਨਾ ਜ਼ਿੰਕ ਔਰ ਉਹਦੇ 'ਚ ਆਰਸੈਨਿਕ ਜਿਹੜਾ ਹੈ ਉਹ ਸ਼ਾਮਲ ਕਰ ਰਹੇ ਹਾਂ ਫਰਟੀਲਾਈਜ਼ਰ ਦੇ ਨਾਲ ਔਰ ਜ਼ਮੀਰੇ ਜ਼ਮੀਨ ਪਾਣੀ ਕੱਢ ਰਹੇ ਹਾਂ। ਉਹ $5 ਅਰਬ ਪਾਣੀ ਅਸੀਂ ਬਹੁਤ ਸਸਤਾ ਵੇਚ ਰਹੇ ਹਾਂ। ਅਤੇ ਇਸ 'ਤੇ ਵੀ ਸਾਨੂੰ ਗੌਰ ਕਰਨ ਦੀ ਲੋੜ ਆ ਔਰ ਕਿਸਾਨ ਮੂਵਮੈਂਟ ਜਿਹੜੀ ਹੈ ਔਰ ਕਿਸਾਨਾਂ ਦੇ ਨਾਲ ਬੈਠਣ ਦੀ ਔਰ ਡਾਇਲਾਗ ਬਣਾਉਣ ਦੀ ਜ਼ਰੂਰਤ ਆ ਕਿ ਇਹ ਜਿਹੜਾ ਪਾਣੀਆਂ ਦਾ ਮਸਲਾ ਹੈ ਇਹ ਸਾਂਝਾ ਮਸਲਾ ਹੈ ਮੇਰਾ ਖਿਆਲ ਆ। ਔਰ ਇਹ ਪੰਜਾਬ ਦੀ ਜਿਹੜੀ ਮੁਸ਼ਤਰਕਾ ਪੰਜਾਬੀ ਲਹਿਰ ਦੀ ਮੂਵਮੈਂਟ ਹੈ ਉਹਦਾ ਇੱਕ ਮੁੱਦਾ ਬਣਨਾ ਚਾਹੀਦਾ ਕਿ ਦੋਨਾਂ ਸਾਈਡਾਂ 'ਤੇ ਫਾਰਮਰ ਮੂਵਮੈਂਟ ਦੇ ਲੋਕ ਜਿਹੜੇ ਨੇ ਉਹ ਇਸ 'ਤੇ ਡਾਇਲਾਗ ਕਰਨ ਔਰ ਇਸ ਮੰਡੀ ਦੇ ਤਰਤੀਬ ਦਿੱਤੇ ਹੋਏ ਜ਼ਰਈ ਨਿਜ਼ਾਮ ਦਾ ਜਿਹੜਾ ਬੰਦੋਬਸਤ ਹੈ ਇਸ ਨੂੰ ਆਪਣੀਆਂ ਜ਼ਰੂਰਤਾਂ ਦੇ ਮੁਤਾਬਕ, ਮਤਲਬ ਅਸੀਂ ਅੱਜ ਸਾਡਾ ਜਿਹੜਾ ਆਮ ਕਿਸਾਨ ਆ ਜਾਂ ਆਮ ਖੇਤ ਮਜ਼ਦੂਰ ਆ ਉਹ ਜਿਹੜੀ ਫਸਲ ਉਗਾ ਰਿਹਾ ਉਹ ਖਾ ਨਹੀਂ ਸਕਦਾ। ਉਹ ਚਾਵਲ ਜਿਹੜਾ ਉਗਾ ਰਿਹਾ ਉਹ ਖਰੀਦਣ ਦੀ ਸਲਾਹੀਅਤ ਨਹੀਂ ਰੱਖਦਾ। ਉਹ ਚਾਵਲ ਜਿਹੜਾ ਹੈ ਉਹ ਲੈ ਕੇ ਆਉਂਦਾ ਆਟਾ ਜਿਹੜਾ ਟੋਟਾ ਚਾਵਲ ਆ ਉਹ ਖੁਦ ਉਹ ਖਾ ਰਿਹਾ। ਅਤੇ ਅਸੀਂ ਲੋਕਾਂ ਦੀ ਫੂਡ ਸਿਕਿਉਰਿਟੀ ਵਾਸਤੇ ਆਪਣਾ ਵਾਟਰ ਸਿਕਿਉਰਿਟੀ ਜਿਹੜੀ ਆ ਉਹ ਦਾਅ 'ਤੇ ਲਾਈ ਹੋਈ ਆ। ਇਸ ਮੁੱਦੇ ਨੂੰ ਮੇਰਾ ਖਿਆਲ ਆ ਕਿ ਵੀ ਸਾਨੂੰ ਡਿਸਕਸ ਕਰਨ ਦੀ ਲੋੜ ਆ। ਅਤੇ ਇਹਦੇ ਨਾਲ ਹੀ ਮੈਂ ਹੁਣ ਥੋੜ੍ਹਾ ਜਿਹਾ 1-2 ਕੋਈ ਅਗਰ ਆਡੀਅנס ਤੋਂ ਗੱਲਬਾਤ ਕਰਨਾ ਚਾਹੁੰਦਾ, ਸਵਾਲ ਕਰਨਾ ਚਾਹੁੰਦਾ ਅਤੇ ਮੁਖਤਸਰ ਸਵਾਲ ਹੀ ਹੋਣਾ ਚਾਹੀਦਾ ਉਹ ਆਪਣੀ ਤਕਰੀਰ ਨੇ। ਜੀ ਮਾਈਕ ਦਿਓ ਯਾਰ, ਸ਼ਾਰਟ ਸਵਾਲ ਤੇ ਸ਼ਾਰਟ ਜਵਾਬ ਕਿਉਂਕਿ ਟਾਈਮ ਯਾਨੀ ਕਿ ਤੁਸੀਂ ਜਿਸ ਤਰ੍ਹਾਂ ਦੱਸਿਆ ਮੈਨੂੰ ਖੁਸ਼ੀ ਹੋਈ ਕਿ ਪੰਜਾਬੀ ਤੇ ਤੁਸੀਂ ਇੰਨਾ ਕੰਮ ਕੀਤਾ ਹੋਇਆ। ਕੱਲ੍ਹ ਉਹ ਕਹਿ ਰਹੇ ਸਨ ਕਿ ਸਾਡੇ ਕੋਲ ਡਿਕਸ਼ਨਰੀ ਨਹੀਂ ਹੈਗੀ, ਸਾਡੇ ਕੋਲ ਉਹ ਨਿਜ਼ਾਮ ਨਹੀਂ ਹੈਗਾ ਕਿ ਅਸੀਂ ਪੰਜਾਬੀ ਨੂੰ ਐਜ਼ ਏ ਪੰਜਾਬੀ ਪੜ੍ਹਾ ਸਕੀਏ ਉਹਨੂੰ ਆਮ ਕਰਨ ਵਾਸਤੇ। ਇਹਦੇ 'ਤੇ ਜ਼ਰਾ ਤੁਸੀਂ ਇਹਨੂੰ ਅਵੇਅਰ ਕਰੋ, ਇਹਦੇ 'ਤੇ ਦੱਸੋ ਵੀ ਇਹ ਕਿਉਂ ਨਹੀਂ ਆਮ ਗੱਲ ਹੋਈ।
ਦੂਸਰਾ ਸਵਾਲ ਮੇਰਾ ਮੈਂ ਸਲਾਮ ਪੇਸ਼ ਕਰਨਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅਸੀਂ ਅਸਾਸੇ ਕਮਤਰੀ ਦਾ ਸ਼ਿਕਾਰ ਹਾਂ। ਮੈਂ ਗਿਲਾ ਕਰਨਾ ਵਾ ਇਸ ਚੀਜ਼ ਦਾ ਕਿ ਸਾਨੂੰ ਆਪਣੀਆਂ ਚੀਜ਼ਾਂ ਤੇ ਮਾਣ ਕਿਉਂ ਨਹੀਂ ਹੈਗਾ। ਮੈਨੂੰ ਪਹਿਲੀ ਵਾਰ ਉਦੋਂ ਸ਼ਰਮਿੰਦਗੀ ਹੋਈ ਜਦੋਂ ਅੱਜ ਤੋਂ ਕੋਈ 15 ਸਾਲ ਪਹਿਲੇ ਮੈਂ ਜੈਜ਼ ਦੇ ਦਫ਼ਤਰ ਗਿਆ ਤੇ ਖੁਦਾ ਦੀ ਕਸਮ ਮੈਨੂੰ ਇੱਕ ਬੰਦੇ ਨੇ ਕਿਹਾ ਕਿ ਤੂੰ ਸ਼ਲਵਾਰ ਕਮੀਜ਼ 'ਚ ਹੈਗਾ ਤੇ ਇਹਦੇ 'ਚ ਐਂਟਰੀ ਨਹੀਂ ਹੈਗੀ। ਕਿੱਥੇ ਨੇ ਸਾਡੇ ਹੁਕਮਰਾਨ? ਸਾਨੂੰ ਕਿਉਂ ਸ਼ਲਵਾਰ ਕਮੀਜ਼ ਤੋਂ ਮਤਲਬ ਮਾਣ ਕਿਉਂ ਨਹੀਂ ਹੈਗਾ? ਸਾਨੂੰ ਆਪਣੀਆਂ ਚੀਜ਼ਾਂ ਤੇ ਮਾਣ ਹੋਣਾ ਚਾਹੀਦਾ ਹੈ। ਇਹ ਸਾਡੇ ਨਾਲ ਸਿੱਖ ਭਰਾ ਸਾਡੇ ਇਸੇ ਲਈ ਅੱਗੇ ਨੇ ਕਿ ਉਹਨਾਂ ਨੇ ਆਪਣੀ ਪਗੜੀ ਤੇ ਆਪਣੀ ਦਾੜੀ, ਮਤਲਬ ਮੈਨੂੰ ਕਿਸੇ ਹੋਲੀਏ ਨਾਲ ਨਫ਼ਰਤ ਨਹੀਂ ਹੈਗੀ, ਲੇਕਿਨ ਮੈਨੂੰ ਆਪਣੀ ਚੀਜ਼ ਤੇ ਮਾਣ ਪ੍ਰਾਈਡ ਕਿਉਂ ਨਹੀਂ ਹੋਣਾ ਚਾਹੀਦਾ? ਦੂਸਰੀ ਇੱਕ ਛੋਟੀ ਜੀ ਗੱਲ ਕਿ ਸਾਡੇ ਕ੍ਰਿਕਟਰਾਂ ਨੂੰ ਅੰਗਰੇਜ਼ੀ ਸਮਝਾਉਂਦੇ ਨੇ ਟੀਵੀ ਤੇ ਬਹਿ ਕੇ, ਉਹ ਯਾਰ ਉਹ 90% ਤੇ ਅਨਪੜ੍ਹ ਹੁੰਦੇ ਨੇ। ਭਾਈਜਾਨ ਸਵਾਲ ਕਰਨਾ ਤੁਸੀਂ ਤੇ ਆਪਣੀ ਮਤਲਬ ਵਹੀ ਸਵਾਲ ਹੈ, ਦੋ ਲਫ਼ਜ਼ਾਂ 'ਚ ਕਰੋ ਨਾ। ਸਵਾਲ ਹੈ, ਚਲੋ ਸਵਾਲ ਆ ਗਿਆ, ਸਵਾਲ ਮੇਰਾ ਖਿਆਲ ਆ ਗਿਆ ਤੇ ਇੱਕ ਹੋਰ ਸਵਾਲ ਨਾਲ ਹੀ ਤੇ ਫਿਰ ਉਸ ਤੋਂ ਬਾਅਦ ਅਸੀਂ ਪੈਨਲਿਸਟਾਂ ਲਾਵਾਂਗੇ ਜੀ। ਉਹ ਲਾਸਟ रेलेवेंट सवाल करना, रेलेवेंट सवाल अपनी जी सर। सर मैंने ना आपके दोनों पंजाबी च बोल रहा है, चल कोई जे गैर पंजाबी है ते कर ले उर्दू च। दोनों पैनलिस्ट दी मैं गल सुनी बड़ी तवज्जो दे नाल ते लियाज साहब दी भी मैं सुनी। अगर असी अपना तालीमी निज़ाम गौर नाल देखिए ते सानू असी वेखिए तो उनदे विच ना क्रिटिकल एस्पैक्ट नहीं है। रोड लर्निंग ज़्यादा, क्रैमिंग बहुत ज़्यादा है ਤੇ ਆਲਰੇਡੀ ਇੱਕ ਬੱਚਾ ਆਮ ਤੌਰ ਤੇ ਕਾਫੀ ਜ਼ਿਆਦਾ ਸਬਜੈਕਟ ਪੜ੍ਹ ਰਿਹਾ ਹੁੰਦਾ ਹੈ। ਉਹਦੇ ਵਿੱਚ ਕੰਪਲਸਰੀ ਸਬਜੈਕਟ ਦੀ ਗੱਲ ਕਰ ਰਹੇ ਹਾਂ, ਮੁਤਾਲਿਆ ਪਾਕਿਸਤਾਨ, ਇਸਲਾਮੀਆਤ, 2-3 ਤੇ ਇਸਲਾਮੀਆਤ ਹੋ ਗਈਆਂ ਹੁਣ ਤੇ ਮੇਰਾ ਸਵਾਲ ਇਹ ਹੈ ਕਿ ਇੱਕ ਹੋਰ ਪੰਜਾਬੀ ਵੀ ਕੰਪਲਸਰੀ ਆ, ਉਸਮੇ ਸਬਜੈਕਟ ਉਹਦੇ ਵਿੱਚ ਸਬਜੈਕਟ ਐਡ ਕਰ ਦਿੱਤਾ ਜਾਵੇ ਤੇ ਇਹ ਬਰਡਨ ਨਹੀਂ ਹੋ ਜਾਏਗਾ ਇੱਕ ਬੱਚੇ ਤੇ? ਸਵਾਲ ਹੈ ਜੀ। ਕੁਮਰ ਸਾਹਿਬ ਜੀ। ਤਾਹਿਰ ਸਾਹਿਬ ਦਾ ਸਵਾਲ। ਹਾਂ, ਉਹਨੂੰ ਇੱਕ ਜ਼ੁਬਾਨ ਆਏਗੀ ਸੌਖਾ ਹੋ ਜਾਏਗਾ। ਉਹ ਤੇ ਦੋ ਗੱਲਾਂ ਸ਼ਾਰਟ ਕਰਨੀ। ਹਾਂਜੀ, ਗੁਜ਼ਾਰਿਸ਼ ਹੈ ਵੇ ਕਿ ਇੱਕ ਤੇ ਦੋਸਤ ਨੇ ਨਾਮ ਬੋਲਦੇ ਹਨ, ਤਾਰਕ ਇਸਮਾਈਲ ਸਾਹਿਬ ਨੇ ਸਵਾਲ ਕੀਤਾ ਕਿ ਕੱਲ ਕਿਸੇ ਕਿਹਾ ਡਿਕਸ਼ਨਰੀ ਪੰਜਾਬੀ ਵਿੱਚ ਕੋਈ ਨਹੀਂ, ਤੇ ਮੈਂ ਬੜਾ ਹੀ ਸ਼ਰਮਿੰਦਾ ਵਾਂ ਅਗਰ ਉਹਦਾ ਜਵਾਬ ਅਫਜ਼ਲ ਸਾਹਿਬ ਨੇ ਨਾ ਉੱਥੇ ਦਿੱਤਾ ਹੁੰਦਾ। ਅਫਜ਼ਲ ਸਾਹਿਬ ਇੱਧਰ ਧਿਆਨ ਕਰ। ਕਹਿੰਦਾ ਕਿਸੇ ਨੇ ਕਿਹਾ ਕਿ ਪੰਜਾਬੀ ਵਿੱਚ ਅੱਜ ਤੱਕ ਕੋਈ ਡਿਕਸ਼ਨਰੀ ਨਹੀਂ ਬਣੀ, ਜੇ ਤੂੰ ਇਸ ਗੱਲ ਦਾ ਨਹੀਂ ਜਵਾਬ ਦਿੱਤਾ ਤੇ ਤੂੰ ਕਸੂਰਵਾਰ ਹੈ। ਪੰਜਾਬੀ ਦਾ ਕੋਈ ਅਦਾਰਾ ਐਸਾ ਨਹੀਂ। ਪੰਜਾਬੀ ਅਦਬੀ ਬੋਰਡ ਦੀ ਆਪਣੀ ਡਿਕਸ਼ਨਰੀ ਬਹੁਤ ਵੱਡੀ 4 ਵਾਲੀਅਮ ਦੇ ਵਿੱਚ, ਸਾਡਾ ਜਿਹੜਾ ਇਹ ਪਿਲਾਕ ਜਿੱਥੇ ਬੈਠੇ ਹੋ 8 ਵਾਲੀਅਮ ਵਿੱਚ ਇਹਨਾਂ ਦੀ ਡਿਕਸ਼ਨਰੀ, ਸਾਡੀ ਪੰਜਾਬੀ ਕਲਾਸਿਕੀ ਡਿਕਸ਼ਨਰੀ, ਯਾਨੀ ਕੋਈ ਇੱਕ ਡਿਕਸ਼ਨਰੀ ਹੈ ਪੰਜਾਬੀ ਦੀ। ਔਰ ਇਹਦਾ ਨਾਮ ਬੋਲਣਾ ਮੈਂ ਬਾਰ-ਬਾਰ ਇਹਦੇ ਤੋਂ ਸ਼ਰਮਿੰਦਾ ਹੋ ਰਿਹਾ। ਮੇਰੇ ਸਾਹਮਣੇ ਨਹੀਂ ਇਹ ਗੱਲ ਹੋਈ। ਦੂਜਾ, ਅੱਜ ਇਹਨੇ ਆਪਣੇ ਮੂੰਹ ਵੀ ਕਿਹਾ ਕਿ ਜਿਵੇਂ ਅਸੀਂ ਪੰਜਾਬੀ ਕਾਇਦਾ ਵੇਖਣ ਤੋਂ ਤਰਸੇ ਆ। ਇਹ ਦੇਖੋ ਕਿੱਡਾ ਇਹਦਾ ਨਹੀਂ। ਕੁਮਰ ਸਾਹਿਬ ਤੁਸੀਂ ਗੱਲ ਵੀ ਤੇਰੀ ਨਾਅਹਲੀ ਹੈ, ਨਾਅਹਲੀ ਹੈ, ਮੈਂ ਸਮਝਣਾ। ਨਹੀਂ ਹੁਣ ਤੂੰ ਕੁਮਰ ਸਾਹਿਬ ਗੱਲ ਸੁਣੋ। ਨਹੀਂ ਇਹ ਗੱਲ ਗਲਤ ਹੈ। ਮੈਂ ਪੰਜਾਬੀ ਇਹ ਮੌਕੇ ਤੇ ਤੈਨੂੰ ਜਵਾਬ ਦੇਣਾ ਚਾਹੀਦਾ ਸੀ। 1991 ਵਿੱਚ ਕਾਇਦਾ ਬਣ ਚੁੱਕੇ ਹੈ। ਕੁਮਨ ਸਾਹਿਬ ਮੇਰੀ ਗੱਲ ਨੂੰ ਪੁੱਠਾ ਨਾ ਸਮਝੋ। ਮੇਰੀ ਗੱਲ ਸੁਣੋ। ਜਿਹੜਾ ਤੁਸੀਂ ਗੱਲ ਕਰੋਗੇ ਨਾ, ਮੈਂ ਖਲਕਤ ਕਰੋਗੇ ਤਾਂ ਉਹਦਾ ਅਗਲਾ ਮਤਲਬ ਇਹ ਹੀ ਸਮਝੇਗਾ ਕਿ ਪੰਜਾਬੀ ਕਾਇਦਾ ਕੋਈ ਕੁਮਨ ਸਾਹਿਬ ਨਹੀਂ ਆ। ਨਾ ਕਰੋ, ਜਜ਼ਬਾਤੀ ਨਾ ਹੋਵੋ। ਅਸੀਂ ਤੁਹਾਡੇ ਨਾਲ ਨਹੀਂ ਸੀ ਕਾਇਦਾ ਛਾਪਣ 'ਚ। ਮੈਂ ਇਹ ਕਹਿ ਰਿਹਾ ਕਿ ਐਜੂਕੇਸ਼ਨ ਦਾ ਹਿੱਸਾ ਨਹੀਂ, ਸਾਡੀ ਕੌਮ ਨੇ ਪੰਜਾਬੀ ਦਾ ਕਾਇਦਾ ਨਹੀਂ ਵੇਖਿਆ। ਅਸੀਂ ਤੇ ਇਹ ਪਿੱਟਣ ਡਏ ਆ, ਇਹ ਨਹੀਂ ਪਿੱਟਣ ਡਏ ਕਿ ਯਾਰ ਉਹ ਫਿਕਰਾ ਫਿਰ ਮੁਕੰਮਲ ਕਰੀਦਾ ਹੈ ਕਿ ਪੰਜਾਬੀ ਕਾਇਦਾ ਸਕੂਲਾਂ ਵਿੱਚ ਲਾਓ। ਇਹ ਨਾ ਕਹੋ ਕਿ ਪੰਜਾਬੀ ਕਾਇਦਾ ਵੇਖਣ ਨੂੰ ਤਰਸੇ ਆ। ਪੰਜਾਬੀ ਕਾਇਦਾ ਤੂੰ ਆਪ ਵਿੱਚ ਸ਼ਾਮਲ ਰਿਹਾ ਬਣਾਉਣ ਦੇ ਵਿੱਚ। ਤੁਸੀਂ ਗੱਲ ਨੂੰ ਉਲਟ ਪਾਸੇ ਲੈ ਗਏ ਹੋ। ਮੈਨੂੰ ਇਹਨਾਂ ਦੇ ਸਵਾਲ ਦਾ ਜਵਾਬ ਦੇਣ ਦੇ ਤਾਂ ਕਿ ਮੁੱਕੇ। ਇਹ ਸਰਕਾਰ ਅਗਰ ਲਾਗੂ ਕਰੇਗੀ ਫਿਰ ਇਹ ਕੌਮ ਵੇਖੇਗੀ ਜਿਹੜੀ ਵੇਖਣ ਨੂੰ ਤਰਸੀ ਹੈ। ਮੈਂ ਨਹੀਂ ਤਰਸਿਆ। ਚਲੋ ਤੂੰ ਜਵਾਬ ਦੇਣਾ ਤੇਰਾ ਬਣਦਾ ਹੈ। ਔਰ ਅੱਜ ਵੀ ਬਾਰ-ਬਾਰ ਸਾਡਾ ਜਿਹੜਾ ਵੇ ਸਪੀਕਰ ਕਹਿੰਦਾ ਰਿਹਾ ਜੀ ਮੈਨੂੰ ਤਾਂ ਚਾਹੀਦੀ ਹੈ ਸਾਇੰਸ ਦੀਆਂ ਕਿਤਾਬਾਂ। ਤੂੰ ਇੱਕ ਲਫ਼ਜ਼ ਨਹੀਂ ਬੋਲਿਆ ਕਿ ਪੰਜਾਬੀ ਸਾਇੰਸ ਬੋਰਡ ਇੱਥੇ ਬਣੇ ਹੈ। 2 ਦਰਜਨ ਤੋਂ ਵੱਧ ਪੰਜਾਬੀ। ਘੁੰਮਣ ਸਾਹਿਬ ਤੁਸੀਂ ਇੱਥੇ ਸੈਸ਼ਨ 'ਚ ਕੁਐਸਚਨ ਆਨਸਰ 'ਚ ਤੁਸੀਂ ਪੁੱਛ ਲੈਂਦੇ। ਇਹ ਕਿ ਮੈਂ ਇੱਕ ਲਫ਼ਜ਼ ਨਹੀਂ ਬੋਲਿਆ, ਮੈਂ ਉਹਨਾਂ ਨਾਲ ਇੱਥੇ ਛਿੰਝ ਪਾਉਣ ਬੈਠਾ। ਮੈਂ ਕਹਿਣਾ ਚਾਹੀਦਾ ਹੈ ਕਿ ਜਦੋਂ ਤੁਸੀਂ ਮਾਡਰੇਟਰ ਹੋ ਨਾ ਤੇ ਤੁਸੀਂ ਲੰਮੀ ਗੱਲ ਲਤੀਫੇ ਤੁਹਾਨੂੰ ਆਉਂਦੇ ਨੇ, ਸਾਰੇ ਲੈਲਪੁਰ ਦੀਆਂ ਜੁਗਤਾਂ ਤੁਹਾਨੂੰ ਆਉਂਦੀਆਂ ਨੇ। ਪੰਜਾਬੀ ਕਾਇਦੇ ਦੀ ਵਾਰੀ ਤੁਸੀਂ ਚੁੱਪ ਕਰ ਜਾਂਦੇ ਹੋ। ਪੰਜਾਬੀ ਸਾਇੰਸ ਦੀਆਂ ਕਿਤਾਬਾਂ ਵਾਰੀ ਤੁਸੀਂ ਉਹਨੂੰ ਸ਼ੱਕ ਵਿੱਚ ਪਾ ਦਿੱਤਾ ਹੈ। ਤੁਸੀਂ ਮੇਰੇ ਹੁਣ ਪੰਜਾਬੀ ਸਵਾਲ ਅੱਛਾ ਪਲੀਜ਼ ਕਰ ਰਹੇ ਆ ਕਿ ਤੂੰ ਕਿਉਂ ਨਹੀਂ ਬੋਲਿਆ? ਕਿਉਂ ਨਹੀਂ ਬੋਲਿਆ? ਮੌਕਾ ਇਹ ਸੀ
ਜਿਹਨੂੰ ਕਾਨਫਰੰਸ ਏਡੀ ਵਧੀਆ ਹੋਈ ਏ, ਵੱਟੂ ਸਾਹਿਬ ਨੇ ਤੁਹਾਨੂੰ ਪੂਰੀ ਜ਼ਿੰਮੇਵਾਰੀ ਦਿੱਤੀ ਏ ਔਰ ਉਸ ਵੇਲੇ ਇੱਕ ਮੌਕਾ ਸੀ ਕਿ ਦੱਸ ਦੇ ਜਨਾਬ, ਹੁਣ ਤੁਹਾਡੀ ਜ਼ਿੰਮੇਵਾਰੀ ਰਹਿ ਗਈ ਏ। ਪੰਜਾਬੀ ਕੋਰਸ ਮੁਕੰਮਲ ਤਿਆਰ ਏ, ਪੰਜਾਬੀ ਵਿੱਚ ਸਾਇੰਸ ਦੀਆਂ ਕਿਤਾਬਾਂ ਤਿਆਰ ਨੇ, ਤੁਸੀਂ ਹਿੰਮਤ ਕਰੋ, ਅਸੀਂ ਤੁਹਾਨੂੰ ਦੇਣ ਲਈ ਤਿਆਰ। ਘੁੰਮਣ ਸਾਹਿਬ ਹੁਣ ਇੱਥੇ ਮੱਧਮ ਹੋ ਜਾਓ, ਇਹ ਐਡਾ ਵੱਡਾ ਮੁੱਦਾ ਅਸੀਂ ਆਪਣੇ 'ਚ ਮਸਲਾ ਪੈਦਾ ਕਰ ਲਿਆ। ਲਓ ਜੀ, ਇਹ ਸੈਸ਼ਨ ਸਾਡਾ ਤਹਿ ਸਾਹਿਬ ਦਾ ਰਹਿੰਦਾ, ਸੌਰੀ। ਚਲੋ ਅੱਛਾ, ਮੇਰਾ ਖਿਆਲ ਇਹ ਹੈ ਮਸਲਾ ਐਡਾ ਆਸਾਨ ਨਹੀਂ ਹੈ ਜਿਸ ਤਰ੍ਹਾਂ ਅਸੀਂ ਸਮਝਦੇ ਹਾਂ ਕਿ ਪੰਜਾਬੀ ਕਿਤਾਬ ਪੜ੍ਹਾ ਦਿਓ ਜਾਂ ਤੁਸੀਂ ਤਾਲੀਮ ਸ਼ੁਰੂ ਕਰ ਦਿਓ। ਮੇਰਾ ਖਿਆਲ ਹੈ ਸਾਡਾ ਪੰਜਾਬ ਪਾਕਿਸਤਾਨੀ ਪੋਲੀਟੀਕਲ ਇਸ਼ੂ ਹੈ ਵੇ, ਸਾਡਾ ਇਸ਼ੂ ਹੈ ਵੇ ਕਿ ਸਾਡੀ ਰਿਆਸਤ ਔਰ ਦੋਵੇਂ ਹੀ ਅਸੀਂ ਕਸੂਰਵਾਰ ਹਾਂ। ਅਸੀਂ ਆਪਣੀ ਪੰਜਾਬੀ ਸ਼ਨਾਖਤ ਨੂੰ ਪਾਕਿਸਤਾਨੀ ਸ਼ਨਾਖਤ ਨਾਲ ਕਨਫਿਊਜ਼ ਕੀਤਾ ਮੇਰੇ ਖਿਆਲ ਨਾਲ। ਸਦਰ ਅਯੂਬ ਨੇ ਸਾਡੇ 3 ਦਰਿਆ ਵਿੱਚ, ਮੇਰਾ ਖਿਆਲ ਹੈ ਮੇਰੀ ਤਾਂ ਪੈਦਾਇਸ਼ 60 ਦੀ, ਮਤਲਬ ਮੈਂ ਸ਼ਾਇਦ ਦੁਨੀਆ 'ਚ ਨਹੀਂ ਸੀ ਜਦੋਂ ਹੋਇਆ ਮੁਆਹਦਾ। ਸਵਾਲ ਹੈ ਵੇ ਕਿ ਜਦੋਂ ਅਸੀਂ ਪੋਲੀਟੀਕਲ ਇਹ ਗੱਲ ਹੀ ਹੈ ਕਿ ਪਾਕਿਸਤਾਨ ਦੇ ਪੰਜਾਬੀਆਂ ਨੂੰ ਇਕੁਅਲੀ ਪ੍ਰਾਊਡ ਹੋਣਾ ਪਏਗਾ, ਫਖਰ ਕਰਨਾ ਪਏਗਾ ਆਪਣੇ ਪਾਕਿਸਤਾਨੀ ਹੋਣ 'ਤੇ ਵੀ ਤੇ ਨਾਲ ਪੰਜਾਬੀ ਹੋਣ 'ਤੇ ਵੀ। ਜਦੋਂ ਅਸੀਂ ਆਪਣੀ ਮਲਟੀਪਲ ਸ਼ਨਾਖਤਾਂ ਨੂੰ ਸਮਝਾਂਗੇ ਨਾ, ਫਿਰ ਸਾਡੇ ਮਸਲੇ ਸਿੱਧੇ ਹੋਣਗੇ। ਅਸੀਂ ਸਿਆਸੀ ਤੌਰ 'ਤੇ ਖਾਮੋਸ਼ ਹੋ ਗਏ ਹਾਂ। ਅਸੀਂ ਸਮਝਦੇ ਕਿ ਅਸੀਂ ਕੋਈ ਚੀਜ਼ ਐਜ਼ ਏ ਪੰਜਾਬੀ ਗੱਲ ਕਰਾਂਗੇ, ਅਸੀਂ ਪਾਕਿਸਤਾਨ ਤੋਂ ਹਟ ਕੇ ਗੱਲ ਕਰਾਂਗੇ। ਇਹ ਸਾਡਾ ਵੀ ਨਫਸਿਆਤੀ ਮਸਲਾ ਹੈ। ਐਸੇ ਮਾਰੀ ਪਾਕਿਸਤਾਨੀ ਰਿਆਸਤ ਨੇ ਸਾਨੂੰ ਮੈਂਟਲੀ ਕਮਜ਼ੋਰ ਕਰ ਦਿੱਤਾ ਔਰ ਅਸੀਂ ਹੋ ਗਏ ਹਾਂ। ਮੇਰਾ ਕਨਕਲੂਜਨ ਹੈ ਵੇ ਕਿ ਸਾਨੂੰ ਪੋਲੀਟੀਕਲ ਸਟਰਗਲ ਕਰਨੀ ਚਾਹੀਦੀ ਹੈ। ਇਹ ਪੰਜਾਬੀ ਕਾਇਦੇ ਬੜੀ ਅੱਛੀ ਗੱਲ ਹੈ, ਪੰਜਾਬੀ ਤਾਲੀਮ ਬੜੀ ਅੱਛੀ ਚੀਜ਼ ਹੈ। ਪੰਜਾਬੀ ਫਖਰ ਉਦੋਂ ਆਏਗਾ ਜਦੋਂ ਸਾਡੇ ਨਾਲ ਰਿਆਸਤ ਚੱਲੇਗੀ ਔਰ ਅਸੀਂ ਫਿਰ ਇਕੋਨਮੀ 'ਚ ਆ ਜਾਵਾਂਗੇ, ਅਸੀਂ ਇੰਟਲੈਕਚੁਅਲ ਹੋ ਜਾਵਾਂਗੇ, ਤਰੱਕੀ ਫਿਰ ਹੋਏਗੀ। ਇਹ ਵੀ ਠੀਕ ਕਹਿ ਰਹੇ ਨੇ, ਮਗਰ ਸਾਨੂੰ ਪੋਲੀਟੀਕਲੀ ਇਕੱਠਾ ਹੋਣਾ ਪਏਗਾ। ਥੈਂਕ ਯੂ ਵੈਰੀ ਮਚ। ਬਹੁਤ ਸ਼ੁਕਰੀਆ। ਤੇ ਇਸੇ ਦੇ ਨਾਲ ਹੀ ਮੈਂ ਇਸ ਸੈਸ਼ਨ ਨੂੰ ਕਲੋਜ਼ ਕਰਦਾ ਤੇ ਆਪਣੇ ਕੰਪੇਅਰ ਅਫਸਰ ਸਾਹਿਰ ਸਾਹਿਬ ਨੂੰ ਕਹਾਂ ਕਿ ਅਗਲੇ ਸੈਸ਼ਨ ਦਾ ਅਨਾਉਂਸ ਕਰਨ। ਬਹੁਤ ਸ਼ੁਕਰੀਆ। ਇੱਕ ਗੱਲ ਮੈਂ ਜ਼ਰੂਰ ਕਹਾਂਗਾ, ਅਸਲੀ ਪੰਜਾਬੀ ਬਹਿਸ ਅੱਜ ਹੋਈ ਹੈ। ਪੰਜਾਬੀ ਬਹੁਤ ਅੱਛਾ। ਮੈਨੂੰ ਬੜੀ ਗਿਫਟ ਹੈਂਪਰਸ ਨੇ, ਉਹਨਾਂ ਦੇ ਨਾਲ ਇੱਕ ਗਰੁੱਪ ਫੋਟੋ ਹੈ ਤੇ ਛੱਡ ਦੇ ਮੈਂ ਬਾਅਦ 'ਚ ਕਰਾਂਗਾ। ਘੁੰਮਣ ਸਾਹਿਬ ਨਾਲ ਬਾਅਦ 'ਚ ਕਰ ਲਾਂਗੇ ਗੱਲ, ਹੁਣ ਨਹੀਂ। ਹੁਣ ਇਸ ਵੇਲੇ ਮੈਂ, ਕਿਉਂਕਿ ਉਹ ਮੇਰੇ ਥੋੜ੍ਹਾ ਅਸੀਂ ਉਮਰ ਲਾਈਏ, ਇਹ ਸਮਝਦੇ ਨੇ ਕਿ ਅਸੀਂ ਇੱਕ ਗੈਰ ਮੁਖਲਸ ਹਾਂ, ਸਾਨੂੰ ਪਤਾ ਨਹੀਂ, ਤੇ ਮੌਕੇ 'ਤੇ ਅਸੀਂ ਉਹਦੇ ਛਿੰਝ ਪਾ ਕੇ ਤੇ ਅਗਲੇ ਦੀ ਹੋਈ ਗੱਲ। ਮੋਡਰੇਟਰ ਕੋਈ ਹੋਰ ਹੈ, ਮੇਰੇ ਕੋਲ ਮੈਂ ਹਰ ਗੱਲ, ਮੈਨੂੰ ਪਤਾ ਇੱਥੇ 100 ਗੱਲਾਂ ਗਲਤ ਹੁੰਦੀਆਂ ਨੇ। ਪੋਲੀਟੀਸ਼ੀਅਨ ਨੂੰ ਅੱਜ 10 ਵੀ ਦਿੰਦੇ ਤਾਂ ਕੀ ਹੋ ਜਾਣਾ ਸੀ? ਐਡਾ ਕਿਹੜਾ ਉਹ ਇਨਕਲਾਬ ਲੈ ਕੇ ਆ ਰਹੇ ਨੇ? ਸਾਡੇ ਸਾਹਮਣੇ ਇਹ ਸਾਰਾ ਕੁਝ ਹੋ ਰਿਹਾ। ਇਹ ਗੱਲਾਂ 100 ਬੰਦਿਆਂ ਨੇ ਕਰ ਦਿੱਤੀਆਂ ਨੇ, ਕਈਆਂ ਨੇ ਗੱਲੀ ਬਾਤੀ ਪੰਜਾਬੀ ਲਾਗੂ ਵੀ ਕਰ ਛੜੀ ਹੈ। ਬਸ ਹੁਣ ਮੈਂ ਅਗਲਾ ਸੈਸ਼ਨ ਅਸੀਂ ਸ਼ੁਰੂ ਕਰਨਾ। ਬਹੁਤ ਅਹਿਮ ਸੈਸ਼ਨ ਹੈ, ਸੰਗੀਤ ਦੇ ਹਵਾਲੇ ਨਾਲ ਹੈ। ਸੌਰੀ, ਇਹ ਜਿੰਨੀ ਵੀ ਘੁੰਮਣ ਸਾਹਿਬ ਦਾ ਤੁਹਾਨੂੰ ਪਤਾ ਜ਼ਰਾ ਉਹ ਬੋਲਦੇ ਵੀ, ਉਹਨਾਂ ਦਾ ਆਵਾਜ਼ ਹੀ ਇੰਜਦਾ ਹੈ ਤੇ ਉਹ ਨਹੀਂ ਤੁਸੀਂ ਆਪਣੀ ਆਪ ਹੀ ਕਰ ਗਏ ਹੋ ਤਾਰੀਫ, ਮੈਂ ਕੀ ਕਰਨੀ। ਤੇ ਅਗਲਾ ਸੈਸ਼ਨ ਸੁਰ ਸੰਗੀਤ ਤੇ ਪੰਜਾਬੀ ਦੇ ਮਹਾਨ ਗਾਇਕ। ਸੋ ਗਾਇਕੀ ਦੇ ਨਾਲ, ਸੁਰ ਦੇ ਨਾਲ, ਕਹਿੰਦੇ ਨੇ ਜਿਹੜਾ ਸੁਰ ਜਨਾ ਸੁਰ ਭਗਵਾਨ ਰਹਿਮਾਨ ਜਾਂ ਖੁਦਾ ਦੇ ਨਾਲ ਮਿਲਾ ਦਿੰਦਾ ਬੰਦੇ ਨੂੰ, ਖੁਦ ਦੇ ਨਾਲ ਮਿਲਾ ਦਿੰਦਾ। ਸੁਰ ਬਹੁਤ ਅਹਿਮ ਮਾਮਲਾ ਹੈ। ਔਰ ਸਾਡੇ ਪੰਜਾਬੀ ਸੰਗੀਤ ਦਾ ਜਿਹੜਾ ਜਿਹੜੇ ਵੱਡੇ ਲੋਕ ਹੋਏ ਨੇ, ਉਹਨਾਂ ਦੇ ਹਵਾਲੇ ਨਾਲ, ਜਿਹਨਾਂ ਤੁਸੀਂ ਸੁਣਦੇ ਹੋ ਉਮਰਾਂ ਗੁਜ਼ਾਰੀਆਂ ਨੇ, ਉਹਨਾਂ ਦੇ ਹਵਾਲੇ ਨਾਲ ਗੱਲਾਂ ਨੇ। ਸੋ ਮਾਨਯੋਗ ਤਾਹਿਰ ਸਰਵਰ ਮੀਰ ਜੀ, ਜੋ ਬੜੇ ਪ੍ਰਸਿੱਧ ਪੱਤਰਕਾਰ ਨੇ, ਸ਼ੋਬਿਜ਼ ਜਰਨਲਿਸਟ ਨੇ, ਔਰ ਵੱਡੇ ਜਿਹੜੇ ਪਾਕਿਸਤਾਨ ਪੱਧਰ ਦੇ ਪ੍ਰੋਗਰਾਮਸ ਨੇ ਮੇਨ ਸਟ੍ਰੀਮ ਮੀਡੀਆ ਦੇ ਉੱਤੇ, ਉਹਨਾਂ ਨੇ ਕੰਡਕਟ ਕੀਤੇ ਨੇ। ਵੱਡੀਆਂ ਪਰਸਨੈਲਿਟੀਜ਼ ਦੇ ਨਾਲ ਇੰਟਰਵਿਊਜ਼ ਕੀਤੇ ਨੇ ਹਿੰਦ ਸਿੰਧ ਦੇ ਉੱਤੇ, ਜਿੱਥੇ ਇੰਨੇ ਵੱਡੇ ਲੋਕ ਨੇ, ਮਹਾਨ ਫਨਕਾਰ, ਉਹਨਾਂ ਦੇ ਨਾਲ ਇਹਨਾਂ ਦਾ ਰਬਤ ਰਿਹਾ। ਸੁਰ ਸੰਗੀਤ ਉੱਤੇ ਵੀ ਇਹਨਾਂ ਦਾ ਵੱਡੇ ਖਾਨ ਸਾਹਿਬਾਨ ਦੇ ਨਾਲ ਇਹਨਾਂ ਦਾ ਇੰਟਰੈਕਸ਼ਨ ਹੋਈ ਹੈ। ਸੋ ਇੱਕ ਅਥਾਰਟੀ ਹੈ ਸੰਗੀਤ ਦੇ ਹਵਾਲੇ ਨਾਲ ਔਰ ਸ਼ੋਬਿਜ਼ ਦੇ ਹਵਾਲੇ ਨਾਲ, ਜਨਾਬ ਤਾਹਿਰ ਸਰਵਰ ਮੀਰ ਜੀ। ਉਹਨਾਂ ਨੂੰ ਕਹਾਂਗਾ ਕਿ ਉਹ ਐਜ਼ ਏ ਮੋਡਰੇਟਰ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਤਸ਼ਰੀਫ ਲਿਆਉਣ। ਸਾਡੇ ਇਸ ਦੇਸ਼ ਦੇ ਬੜੇ ਉੱਘੇ ਪੱਤਰਕਾਰ, ਸ਼ੋਬਿਜ਼ ਜਰਨਲਿਸਟ ਜਨਾਬ ਤਾਹਿਰ ਸਰਵਰ ਮੀਰ ਜੀ। ਇਹ ਅੱਗੋਂ ਇਹਨਾਂ ਦੇ ਪੈਨਲ ਦੇ ਵਿੱਚ ਸੁਨੈਨੀ ਸ਼ਰਮਾ ਜੀ, ਤਾਰਕ ਜਤਾਲਾ ਜੀ ਔਰ ਮਾਨਯੋਗ ਡਾਕਟਰ ਸ਼ਾਹਿਦ ਸਿੱਦੀਕੀ ਜੀ, ਇਹ ਵੀ ਪੈਨਲਿਸਟ ਸ਼ਾਮਲ ਨੇ। ਇਹ ਮੈਂ ਇਹਨਾਂ ਨੂੰ ਕਹਾਂਗਾ ਕਿ ਉਹ ਵੀ ਸਟੇਜ 'ਤੇ ਤਸ਼ਰੀਫ ਲੈ ਆਉਣ ਔਰ ਇਹਨਾਂ ਦਾ ਬਾਕਾਇਦਾ ਤਾਰਫ ਸਾਡੇ ਮੋਡਰੇਟਰ ਜਨਾਬ ਤਾਹਿਰ ਸਰਵਰ ਮੀਰ ਜੀ ਕਰਵਾਉਣਗੇ ਔਰ ਗੱਲ ਨੂੰ ਅੱਗੇ ਤੋਰਨਗੇ। ਜਨਾਬ
ਜੀ ਜੀ ਬਸ ਕਰ ਲਓ ਬਾਹਰ ਲਾਲ ਬੈਂਡ ਵਾਲਾ ਤੁਸੀਂ ਸ਼ੁਰੂ ਕਰਾਣਾ ਹੋ ਗਿਆ ਨਹੀਂ ਹੋਇਆ ਸ਼ੁਰੂ ਨਹੀਂ ਆਇਆ ਤੇ ਨਹੀਂ ਉਹ ਲਾਏਗਾ ਲੱਗਿਆ ਹੋਇਆ ਤੁਹਾਡਾ ਵੇਟ ਤੇ ਕਰਦੇ ਨੇ ਕਿ ਤੁਸੀਂ ਸ਼ੁਰੂ ਕਰਾਣਾ ਤੁਸੀਂ ਫਿਰ ਜਾਓ ਸ਼ੁਰੂ ਕਰਾ ਲਓ ਇਹ ਤਾਂ ਚੱਲਦਾ ਪਿਆ ਆਪਣੇ ਮਾਟੋ ਤੇ ਅਸੀਂ ਸ਼ੁਰੂ ਕਰਾ ਦਿੰਦੇ ਆ ਉਹ ਮੁੰਡੇ ਨਹੀਂ ਕਰ ਰਹੇ ਪੜਿਆਰਾਂ ਵਾਲਾ ਨਹੀਂ ਕਰ ਲੈਣਾ ਉਹ ਆਂਦਾ ਲਾਲ ਬੈਂਡ ਵਾਲਾ ਕਿ ਪਹਿਲੇ ਮੈਂ ਕਰਨਾ ਤੇ ਜਦੋਂ ਵੱਡੇ ਭਰਾ ਨੇ ਉਹਨਾਂ ਨੂੰ ਇਸ ਗੱਲ ਵਾਸਤੇ ਹਲਾਸ਼ੇਰੀ ਦਿੱਤੀ ਆਪਣੇ ਬਾਪ ਨੂੰ ਸਮਝਾਇਆ ਤੇ ਫਿਰ ਇਹ ਫੈਸਲਾ ਹੋਇਆ ਕਿ ਉਸਤਾਦ ਜਿਹੜੇ ਨੇ ਉਹ ਘਰ ਆ ਕੇ ਸਿਖਾਉਣਗੇ ਤੇ ਸ਼ਾਮ 84 ਘਰਾਣੇ ਦੇ ਵੀ ਨਿਆਜ਼ ਹੁਸੈਨ ਸ਼ਾਮੀ ਸਾਹਿਬ ਤੇ ਪਟਿਆਲੇ ਘਰਾਣੇ ਦੇ ਇਨਾਇਤ ਹੁਸੈਨ ਸਾਹਿਬ ਮਾਸਟਰ ਇਨਾਇਤ ਹੁਸੈਨ ਜੀ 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 ਤੇ ਉਹਨਾਂ ਦੀ ਉਹ ਸ਼ਾਗਿਰਦ ਬਣੀ ਤੇ ਬਾਕੀ ਤੇ ਕਹਾਣੀ ਤੁਹਾਨੂੰ ਪਤਾ ਹੀ ਹੈ 1943 ਦੇ ਵਿੱਚ ਲਾਹੌਰ ਰੇਡੀਓ ਤੋਂ ਜਦੋਂ ਬੱਚਿਆਂ ਦੇ ਪ੍ਰੋਗਰਾਮ ਵਾਸਤੇ ਆਡੀਸ਼ਨ ਦੇਣ ਗਈ ਸੀ ਤੇ ਆਵਾਜ਼ ਇੰਨੀ ਬੁਲੰਦ ਕਿ ਸਟੇਸ਼ਨ ਡਾਇਰੈਕਟਰ ਨੇ ਕਿਹਾ ਕਿ ਤੁਸੀਂ ਜਨਰਲ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰੋ ਤੇ ਬਸ ਉਹ ਟਾਈਮ ਸੀ ਤੇ ਉਹਦੇ ਜਾਣ ਤੱਕ ਉਹਨੇ ਸਾਰੀ ਜ਼ਿੰਦਗੀ ਆਪਣੀ ਪੰਜਾਬ ਦੇ ਲੋਕ ਵਿਰਸੇ ਤੇ ਲੋਕ ਗਾਇਕੀ ਨੂੰ ਹੀ ਸਮਰਪਿਤ ਕੀਤੀ ਸੀ। ਵਾਹ ਜੀ ਵਾਹ। ਅੱਛਾ ਹੁਣ ਡਾਕਟਰ ਸਾਹਿਬ ਨੂੰ ਸ਼ਾਮਿਲ ਕਰ ਰਹੇ ਹਾਂ ਗੁਫ਼ਤਗੂ 'ਚ। ਡਾਕਟਰ ਸਾਹਿਬ ਵੈਸੇ ਤੇ ਇਹਦੀ ਬਾਈਫਰਕੇਸ਼ਨ ਅਸੀਂ ਇਸ ਮੌਜੂ ਦੀ ਕਰ ਰਹੇ ਹਾਂ ਕਿ ਸੁਰ ਸੰਗੀਤ ਤੇ ਪੰਜਾਬੀ ਦੇ ਮਹਾਨ ਗਾਇਕ, ਇਹਦੇ ਵਿੱਚ ਤੇ ਬੜੇ ਗੁਲਾਮ ਅਲੀ ਖਾਨ ਵੀ ਆ ਜਾਂਦੇ ਨੇ, ਤਲਵੰਡੀ ਘਰਾਨਾ ਵੀ ਆ ਜਾਂਦਾ ਹੈ, ਹੋਰ ਵੀ ਬਹੁਤ ਸਾਰਾ ਲੰਮਾ ਚੌੜਾ। ਅਸੀਂ ਸਿਰਫ ਇੱਥੇ ਹੀ ਰੱਖੀਏ ਕਿ ਜਿਨ੍ਹਾਂ ਨੇ ਪੰਜਾਬੀ ਜ਼ਬਾਨ ਦੀ ਗਾਇਕੀ ਕੀਤੀ ਔਰ ਪੰਜਾਬ ਦੇ ਨਾਲ ਉਹਨਾਂ ਦਾ ਤਲਕ ਜੁੜਿਆ, ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ। ਨਹੀਂ ਤੇ ਇਹ ਤੇ ਫਿਰ ਬਹੁਤ ਜ਼ਿਆਦਾ ਫੈਲ ਜਾਂਦਾ ਹੈ ਨਾ, ਜਿਹਦੀ ਬਾਈਫਰਕੇਸ਼ਨ ਰੱਖੀਏ। ਪੰਜਾਬੀ ਜਿਹੜੀ ਸੰਗੀਤ ਹੈ, ਪੰਜਾਬੀ ਜਿਹੜਾ ਗੀਤ ਹੈ, ਡਾਕਟਰ ਸਾਹਿਬ ਉਹਦੀ ਤੁਹਾਡੀ ਕੀ ਰਿਸਰਚ ਦੱਸਦੀ ਹੈ ਕਿ ਇਹਦੀ ਤਾਰੀਖ ਕਿਆ ਓਨੀ ਹੀ ਪੁਰਾਣੀ ਹੈ ਜਿੰਨਾ ਪੰਜਾਬ ਸਾਡਾ ਪੁਰਾਣਾ ਹੈ ਔਰ ਕਦੀਮ ਹੈ? ਚੈੱਕ ਕਰੋ, ਬੋਲੋ ਜ਼ਰਾ। ਹੈਲੋ, ਠੀਕ ਜ਼ਿੰਦਾ। ਬਹੁਤ ਸ਼ੁਕਰੀਆ। ਸਭ ਤੋਂ ਪਹਿਲੇ ਤੇ ਰਜ਼ਾ ਸਾਹਿਬ ਦਾ ਬਹੁਤ ਸ਼ੁਕਰੀਆ, ਬਹੁਤ ਜ਼ਬਰਦਸਤ ਇਵੈਂਟ ਇਹਨਾਂ ਨੇ ਅਰੇਂਜ ਕੀਤਾ ਹੈ। ਔਰ ਸਵਾਲ ਜਿਹੜਾ ਤੁਹਾਡਾ ਹੈ ਕਿ ਬੜਾ ਇੱਕ ਜਦੋਂ ਤੋਂ ਤਹਿਜ਼ੀਬ ਸਾਡੀ ਸ਼ੁਰੂ ਹੋਈ ਹੈ, ਮੇਰਾ ਖਿਆਲ ਹੈ ਕਿ ਇੱਕ ਜਿਹੜਾ ਐਕਸਪ੍ਰੈਸ਼ਨ ਹੈ ਉਹ ਉਸ ਦੇ ਨਾਲ ਨਾਲ ਚੱਲ ਰਿਹਾ ਹੈ। ਉਹ ਐਕਸਪ੍ਰੈਸ਼ਨ ਕਦੀ ਪ੍ਰੋਜ਼ ਦਾ ਹੈ, ਕਦੀ ਪੋਇਟਰੀ ਦਾ ਹੈ। ਲੇਕਿਨ ਇੱਕ ਚੀਜ਼ ਸੁਨਾਨੀ ਸਾਹਿਬਾ ਨੇ ਆਗਾਜ਼ ਵਿੱਚ ਕਿਹਾ ਹੈ ਕਿ ਇੱਕ ਗੀਤਾਂ ਜਿਹੜੇ ਪੰਜਾਬੀ ਗੀਤਾਂ 'ਚ ਇਹਨਾਂ ਨੇ ਇੱਕ ਸਿਰੇਨਿਟੀ ਦਾ, ਮੁਹੱਬਤ ਦਾ, ਸਕੂਨ ਦਾ ਇਹਨਾਂ ਦਾ ਜ਼ਿਕਰ ਕੀਤਾ ਹੈ। ਲੇਕਿਨ ਮੈਂ ਇਸ ਦੇ ਨਾਲ ਨਾਲ ਕੰਪਲੀਮੈਂਟ ਜਿਹੜਾ ਇਹਨਾਂ ਗੀਤਾਂ ਨੂੰ ਕਰ ਰਿਹਾ ਉਹ ਇੱਕ ਹੋਰ ਚੀਜ਼ ਹੈ ਜੀ, ਕਿ ਆਮ ਤੌਰ 'ਤੇ ਸਮਝਾਇਆ ਜਾਂਦਾ ਹੈ ਕਿ ਜਿਹੜਾ ਮਿਊਜ਼ਿਕ ਹੈ ਉਸ ਦਾ ਵਾਹਿਦ ਜਿਹੜਾ ਮਕਸਦ ਹੈ ਉਹ ਅਮਿਊਜ਼ਮੈਂਟ ਹੈ ਔਰ ਐਂਟਰਟੇਨਮੈਂਟ ਹੈ ਔਰ ਇੰਜੋਏ ਕਰਨਾ ਹੈ, ਔਰ ਕਿਸੇ ਹੱਦ ਤੱਕ ਠੀਕ ਵੀ ਹੈ। ਲੇਕਿਨ ਔਰ ਨਾਲ ਇਹ ਵੀ ਤਸਵਰ ਸੀ ਪੁਰਾਣਾ ਕਿ ਮਿਊਜ਼ਿਕ ਜਾਂ ਆਰਟ ਜਾਂ ਅਦਬ ਜਾਂ ਸ਼ਾਇਰੀ ਇਹ ਬੜੀ ਪੈਸਿਵ ਚੀਜ਼ਾਂ ਨੇ ਔਰ ਨਿਊਟਰਲ ਚੀਜ਼ਾਂ ਨੇ ਔਰ ਇਹ ਪੋਲੀਟੀਕਲ ਹਨ, ਇਹਨਾਂ 'ਚ ਕੋਈ ਪੋਲੀਟਿਕਸ ਨਹੀਂ ਹੈ। ਲੇਕਿਨ ਮੇਰਾ ਖਿਆਲ ਹੈ ਕਿ ਮਿਊਜ਼ਿਕ, ਆਰਟ ਔਰ ਕਲਚਰ, ਸ਼ਾਇਰੀ, ਇਹਨਾਂ ਦਾ ਇੱਕ ਬੜਾ ਪੋਲੀਟੀਕਲ ਐਂਗਲ ਵੀ ਹੈ। ਔਰ ਜਿਹੜੀ ਇੱਕ ਪਾਵਰ ਦੀ ਡੈਫੀਨੇਸ਼ਨ ਹੈ, ਕਿਸੇ ਜ਼ਮਾਨੇ 'ਚ ਇਹ ਸੀ ਕਿ ਜਿਹੜੀ ਪਾਵਰ ਹੈ ਉਹ ਲਿੰਕਡ ਹੈ ਵੈਪਨਸ ਦੇ ਨਾਲ। ਲੇਕਿਨ ਹੁਣ ਪਾਵਰ ਦਾ ਤਸੱਵਰ ਉਹ ਨਹੀਂ ਰਿਹਾ, ਬਲਕਿ ਪਾਵਰ ਜਿਹੜੀ ਹੈ ਉਹ ਡਿਸਕੋਰਸ ਵਿੱਚ ਹੈ। ਔਰ ਡਿਸਕੋਰਸ ਚਾਹੇ ਪੋਇਟਰੀ ਦਾ ਹੋਏ, ਚਾਹੇ ਪ੍ਰੋਜ਼ ਦਾ ਹੋਏ। ਮੇਰਾ ਖਿਆਲ ਹੈ ਕਿ ਇੱਕ ਜ਼ਰਾ ਇਸ ਨੂੰ ਮਜ਼ੀਦ ਐਕਸਪਲੇਨ ਕਰਨ ਵਾਸਤੇ ਇਟਾਲੀਅਨ ਇੱਕ ਥਿੰਕਰ ਹੈ ਗ੍ਰਾਮਚੀ, ਜਿਸ ਨੇ ਇੱਕ ਨਜ਼ਰੀਆ ਦਿੱਤਾ ਸੀ ਕਿ ਕਿਸ ਤਰ੍ਹਾਂ ਕੰਟਰੋਲ ਕਿਸ ਤਰ੍ਹਾਂ ਕਰਦੇ ਨੇ।
ਇੱਕ ਤਰੀਕਾ ਹੈ ਥਰੂ ਪੋਲੀਟੀਕਲ ਸੁਸਾਇਟੀ, ਜਿਸ ਦੇ 'ਚ ਤੁਹਾਡੀ ਆਰਮੀ ਹੈ ਜਾਂ ਪੁਲਿਸ ਹੈ ਜਾਂ ਬਰੂਟਲ ਬਿਊਰੋਕਰੇਸੀ ਹੈ, ਔਰ ਦੂਸਰਾ ਤਰੀਕਾ ਹੈ ਥਰੂ ਸਿਵਲ ਸੁਸਾਇਟੀ, ਜਿਸ ਵਿੱਚ ਕੋਅਰਜਨ ਨਹੀਂ ਹੈ, ਕਲਚਰ ਹੈ, ਲਿਟਰੇਚਰ ਹੈ, ਮਿਊਜ਼ਿਕ ਹੈ। ਔਰ ਫਰਕ ਇਹਨਾਂ ਦੋਵਾਂ 'ਚ ਇਹ ਕਿ ਪਹਿਲੇ ਤਰੀਕੇ ਨਾਲ ਤੁਸੀਂ ਬਾਡੀ ਨੂੰ ਕੰਟਰੋਲ ਕਰਦੇ ਹੋ ਔਰ ਦੂਸਰੇ ਤਰੀਕੇ ਨਾਲ ਤੁਸੀਂ ਜ਼ਹਿਨਾਂ ਨੂੰ ਕੰਟਰੋਲ ਕਰਦੇ ਹੋ। ਤਾਂ ਮੇਰਾ ਖਿਆਲ ਹੈ ਮਿਊਜ਼ਿਕ ਦਾ ਇਹ ਜਿਹੜਾ ਐਲੀਮੈਂਟ ਹੈ, ਥੋੜ੍ਹੀ ਜਿਹੀ ਮੈਂ ਇਸ 'ਤੇ ਗੱਲ ਕਰਨਾ ਚਾਹੁੰਦਾ ਕਿ ਸੁਰਿੰਦਰ ਕੌਰ ਦੀ ਜੋ ਗੱਲ ਹੋ ਰਹੀ ਸੀ, ਤਾਂ ਮੇਰਾ ਬਚਪਨ ਦਾ, ਅਸੀਂ ਪਿੰਡਾਂ 'ਚ ਜਦੋਂ ਸ਼ਾਦੀਆਂ ਹੁੰਦੀਆਂ ਸਨ ਤੇ ਸੁਰਿੰਦਰ ਕੌਰ ਦੇ ਗਾਣੇ ਸਨ, ਔਰ ਮੇਰਾ ਪਹਿਲਾ ਤਾਰਫ ਜਿਹੜਾ ਹੋਇਆ ਕਿ ਗਾਣਾ ਚੱਲ ਰਿਹਾ ਸੀ ਮਾਵਾਂ ਤੇ ਧੀਆਂ ਰਲ ਬੈਠੀਆਂ ਨੇ, ਉਹ ਮੈਂ ਆਪਣੀ ਵਾਲਦਾ ਨੂੰ ਦੇਖਿਆ ਕਿ ਉਹ ਰੋ ਰਹੇ ਨੇ, ਔਰ ਤੋ ਉਹ ਮੈਂ ਸੋਚ ਰਿਹਾ ਸੀ ਕਿ ਕਿੰਨਾ ਪਾਵਰਫੁਲ ਕੋਈ ਚੀਜ਼ ਹੈ ਕਿ ਜਿਹੜੇ ਰੋ ਰਹੇ ਨੇ। ਤੋ ਉਹਨਾਂ ਗੀਤਾਂ ਨੂੰ ਤੁਸੀਂ ਦੇਖੋ, ਜਦੋਂ ਮਾਵਾਂ ਤੇ ਧੀਆਂ ਰਲ ਬੈਠੀਆਂ ਨੇ ਮਾਏ, ਔਰ ਫਿਰ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਇਆ ਜਾਂ ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨਹੀਂ, ਵਾਹ ਮੁਟਿਆਰੇ। ਅੱਛਾ, ਇਸ ਦੇ 'ਚ ਇਹ ਕਿ ਇਹ ਗੀਤ ਜਿਹੜੇ ਸਨ ਉਹ ਫੋਕਸ ਕਰ ਰਹੇ ਸਨ ਉਸ ਵਕਤ ਦੇ ਜਿਹੜੇ ਸੋਸ਼ਲ ਇਸ਼ੂਜ਼ ਹਨ, ਕਿਸ ਤਰ੍ਹਾਂ ਇੱਕ ਔਰਤ ਜਿਹੜੀ ਰੂਰਲ ਔਰਤ ਹੈ ਉਸਦੀ ਓਪਰੇਸ਼ਨ ਕੀ ਹੈ, ਉਸਦੀ ਆਈਸੋਲੇਸ਼ਨ ਕਿਤਨੀ ਹੈ, ਇੱਕ ਮਾਂ ਔਰ ਬੇਟੀ ਆਪਸ ਵਿੱਚ ਗੱਲਾਂ ਕਰ ਰਹੀਆਂ ਨੇ, ਇੱਕ ਪੈਟਰੀਆਰਕਲ ਸਿਸਟਮ ਹੈ। ਤੇ ਸੋ ਮੇਰਾ ਖਿਆਲ ਹੈ ਕਿ ਇਹਨਾਂ ਗੀਤਾਂ ਨੇ ਪੰਜਾਬੀ ਪਿੱਛੇ ਚਲੇ ਜਾਓ, ਅਗਰ ਤੁਸੀਂ ਕਲਾਸੀਕਲ ਵਾਰਿਸ ਸ਼ਾਹ ਔਰ ਸਾਰਾ, ਉਹ ਵੀ ਉਹਨਾਂ ਦੀ ਜਿਹੜੀ ਸ਼ਾਇਰੀ ਸੀ ਉਹ ਇੱਕ ਰੈਜ਼ਿਸਟੈਂਸ, ਮੁਜ਼ਾਹਮਤ ਔਰ ਪੋਲੀਟੀਕਲ ਐਂਗਲ ਹੈ। ਫਿਰ ਮਾਡਰਨ ਪੋਇਟਰੀ ਜਿਹੜੀ ਹੈ, ਮੋਹਨ ਸਿੰਘ ਹੋ ਗਏ, ਸ਼ਿਵ ਕੁਮਾਰ ਬਟਾਲਵੀ, ਅੰਮ੍ਰਿਤਾ ਪ੍ਰੀਤਮ, ਪਾਸ਼, ਇਹਨਾਂ ਦੀ ਜਿਹੜੀ ਸ਼ਾਇਰੀ ਉਸ ਦੇ 'ਚ ਵੀ ਇੱਕ ਪੋਲੀਟੀਕਲ ਐਂਗਲ, ਮੁਜ਼ਾਹਮਤ ਦਾ, ਰੈਜ਼ਿਸਟੈਂਸ ਦਾ। ਤੋ ਸੁਰਿੰਦਰ ਕੌਰ ਦੀ ਜਿਹੜੀ ਅਸੀਂ ਦੇਖਦੇ ਹਾਂ ਕਿ ਇਹ ਜਿਹੜੇ ਗੀਤ ਹਨ ਉਹਨਾਂ 'ਚ ਇੱਕ ਅਵੇਅਰਨੈਸ ਵੀ ਹੈ ਉਸ ਵਕਤ ਦੇ ਲੋਕਾਂ ਦੀ, ਇੱਕ ਐਮਪੈਥੀ ਵੀ ਹੈ, ਔਰ ਫਿਰ ਇੱਕ ਮੁਜ਼ਾਹਮਤ ਦਾ ਵੀ ਹੈ। तो मेरा ख्याल है कि एक गीत एक तरफ तो बड़ी सॉफ्टनेस सी, लेकिन दूसरी तरफ एक मजामत भी सी। जी मेरा ख्याल है लश्कर आ गए। ਨਾਨੇਮਾ ਆਓ ਜੀ, ਆਓ। ਨਾਨੇਮਾ ਤਾਹਿਰ ਸਾਹਿਬ, ਨਾਨੇਮਾ ਦਾ ਨਾ ਇਸ ਤਰ੍ਹਾਂ ਜਦੋਂ ਇਹ ਜੋਸ਼, ਪੰਜਾਬੀਆਂ ਦਾ ਜੋਸ਼ ਦੇਖਦੀ ਸੀ ਨਾ, ਤੇ ਉਹਦੇ ਮੂੰਹੋਂ ਬਸ ਇਹੀ ਗੱਲ ਨਿਕਲਦੀ ਸੀ, ਮਾਂ ਸਦਕੇ, ਮਾਂ ਸਦਕੇ। ਅਸੀਂ ਵੀ ਮਾਂ ਸਦਕੇ ਕਹਿ ਦਿੰਦੇ ਆ। ਔਰ ਪ੍ਰੋਫੈਸਰ ਸਾਹਿਬ, ਮੇਰੀ ਅਚਾਨਕ ਨਜ਼ਰ ਪਿਆ, ਵੈਸੇ ਤੇ ਟਾਵੇਂ ਟਾਵੇਂ ਲੋਕ ਬੈਠੇ ਨੇ, ਇਹ ਸ਼ਾਇਦ ਇੱਥੇ ਇਹ ਕਿਹਾ ਗਿਆ ਕਿ ਕੁਝ ਸ਼ਾਸਤਰੀय ਸੰਗੀਤ ਤੇ ਜਾਂ ਕਲਾਸੀਕਲ ਤੇ ਪ੍ਰੋਗਰਾਮ ਹੈ, ਇਹ ਤੇ ਪੌਪ ਔਰ ਫੋਕ ਜਿਹੜਾ ਨਦੀਮ ਸਲਾਮਤ ਕਵਾਲ ਬੈਠੇ ਨੇ ਔਰ ਸੁਹੇਲ ਸਲਾਮਤ ਜੀ ਬਹੁਤ ਫਨ ਨੂੰ ਬੜੀ ਬਾਰੀਕੀ ਦੇ ਨਾਲ ਪ੍ਰੈਕਟਿਸ ਕਰ ਰਹੇ ਨੇ ਕਈ ਸਾਲਾਂ ਤੋਂ। ਔਰ ਬਖਸ਼ੀ ਸਲਾਮਤ ਸਾਹਿਬ ਦੇ ਮਸ਼ਹੂਰ ਜੋੜੀ, ਉਹ ਜਿਹੜਾ ਜਾ ਕੇ ਇਹਨਾਂ ਦਾ ਮਿਲਦਾ ਹੈ ਕਵਾਲ ਬੱਚਾ ਘਰਾਨਾ ਔਰ ਮੁਬਾਰਕ ਅਲੀ ਫਤਿਹ ਅਲੀ ਖਾਨ ਦੇ ਨਾਲ ਹੈ ਜੀ, ਔਰ ਬਹੁਤ ਹੀ
ਪਾਕਿਸਤਾਨ ਦੇ ਜਿਹੜੇ ਗੁਲਾਮ ਅਲੀ ਨੇ, ਯਾਨੀ ਕਪਿਲ ਸ਼ਰਮਾ ਹੁਣ ਗਾਉਂਦਾ ਤਾਂ ਨਹੀਂ, ਤੇ ਜਦੋਂ ਪੀਂਦਾ ਤਾਂ ਗੁਲਾਮ ਅਲੀ ਗਾਉਂਦਾ, ਭਾ ਗੁਲਾਮ ਅਲੀ ਦਾ ਗਾਣਾ ਗਾਉਂਦਾ, ਹਾਂਜੀ। ਭਾ ਗੁਲਾਮ ਅਲੀ ਦਾ ਗਾਣਾ ਗਾਉਣ ਲਈ ਪਹਿਲਾਂ ਸ਼ਾਇਦ ਪੀਣ ਤੇ ਖੈਰ ਉੱਧਰ ਆਜ਼ਾਦੀ ਦੇ ਨਾਲ ਸ਼ਾਮੋ ਸ਼ਾਮ ਸ਼ੁਰੂ ਹੋ ਜਾਂਦੇ ਨੇ, ਇੱਥੇ ਜ਼ਰਾ ਬੂਹੇ ਸ਼ੂਏ ਬੰਦ ਕਰਨੇ ਪੈਂਦੇ ਨੇ। ਤੇ ਖੈਰ, ਤੇ ਇਹ ਮੈਨੂੰ ਦੱਸੋ ਤੁਸੀਂ, ਜਿਹੜੇ ਇੰਡੀਅਨ ਸਿੰਗਰ ਨੇ ਪਾਪੂਲਰ ਵੱਡੇ ਸਿੰਗਰ, ਜਿਵੇਂ ਦਲੇਰ ਮਹਿੰਦੀ, ਹੁਣ ਘਰ ਇਹਨਾਂ ਨੂੰ ਨਦੀਮ ਸਲਾਮਤ ਇਹਨਾਂ ਨੂੰ ਵੀ ਸੁਣਿਆ, ਸਲਾਮਤ ਖਾਨ ਸਾਹਿਬ ਨੂੰ ਵੀ ਸੁਣਿਆ, ਗੁੱਲੂ ਸਾਹਿਬ ਨੂੰ ਵੀ ਘਰ ਰੱਖਿਆ, ਗੁਲਾਮ ਅਲੀ ਸਾਹਿਬ ਨੂੰ ਵੀ ਉਹਨਾਂ ਨੇ ਮਹਿਮਾਨ ਨਵਾਜ਼ੀ ਕੀਤੀ। ਤੇ ਇੰਡੀਅਨ ਜਿਹੜੇ ਸਿੰਗਰ ਨੇ, ਜਦੋਂ ਮੈਨੂੰ ਯਾਦ ਹੈ ਸੁਰਿੰਦਰ ਕੌਰ ਜੀ ਆਏ ਤਾਂ ਉਹਨਾਂ ਨੇ ਹੁਸੈਨ ਬਖਸ਼ ਗੁੱਲੂ ਸਾਹਿਬ ਨਾਲ ਤੇ ਗੁਲਾਮ ਅਲੀ ਸਾਹਿਬ ਨਾਲ ਬਹੁਤ ਪਿਆਰ ਕੀਤਾ। ਅੱਛਾ, ਜਿਹੜਾ ਤੁਸੀਂ ਕੱਲ ਉਹ ਸਲਾਮ ਭੇਜਿਆ ਉਹ ਆਸ਼ਿਕ ਅਲੀ ਸਾਹਿਬ ਨੂੰ ਦੇ ਦਿੱਤਾ ਸੀ? ਗੁਲਾਮ ਅਲੀ ਸਾਹਿਬ ਥੋੜੇ ਬਿਮਾਰ ਨੇ, ਉਹ ਇਨਸ਼ਾਅੱਲਾ ਤੁਹਾਨੂੰ ਉਹਨਾਂ ਨਾਲ ਕਰਨੇ ਆ, ਮਿਲਾਨੇ ਜੀ। ਤਾਰਕ ਸਾਹਿਬ, ਹਾਂਜੀ, ਸੌਰੀ, ਸਵਾਲ ਮੇਰਾ ਕਿ ਜਿਹੜੇ ਵੱਡੇ ਆਰਟਿਸਟ ਨੇ ਇੰਡੀਅਨ, ਡਾਕਟਰ ਸਾਹਿਬ ਸਵਾਲ ਬੜਾ ਵਾਜ਼ਿਹ ਹੈ, ਤੁਸੀਂ ਉਹਨੂੰ ਵਾਦੀ ਨਹੀਂ ਕੀਤਾ, ਕਿ ਉਹਨਾਂ ਤੇ ਪਾਕਿਸਤਾਨ ਦੇ ਜਿਹੜੇ ਸਿੰਗਰ ਨੇ ਉਹ ਟੈਕਨੀਕ ਤੋਂ ਔਰ ਜਮਾਲੀਆਤ ਤੋਂ ਇਸਤਫਾਦਾ ਕਰਦੇ ਨੇ, ਦੇਖਦੇ ਹੋ ਤੁਸੀਂ? ਬਹੁਤ ਜ਼ਿਆਦਾ। ਮੇਰਾ ਖਿਆਲ ਹੈ ਕਿ ਤੁਸੀਂ ਇਸ ਦਾ ਇਸ਼ਾਰਾ ਵੀ ਕੀਤਾ ਹੈ ਕਿ ਉਸਤਾਦ ਬੜੇ ਗੁਲਾਮ ਅਲੀ ਖਾਨ ਜਦੋਂ ਕਸੂਰ ਤੋਂ ਗਏ ਨੇ, ਤੇ ਬਹੁਤ ਸਾਰੇ ਇੰਡੀਅਨ ਜਿਹੜੇ ਸਨ ਮਿਊਜ਼ਿਕ ਡਾਇਰੈਕਟਰਸ, ਉਹਨਾਂ ਨੇ ਉਹਨਾਂ ਦੀ ਗਾਇਕੀ, ਉਹਨਾਂ ਰਾਗਾਂ ਤੋਂ ਪੀਸਿਸ ਲੈ ਕੇ ਆਪਣਾ ਮਿਊਜ਼ਿਕ ਉਹ ਬਣਾਇਆ। ਸੋ ਮੇਰਾ ਖਿਆਲ ਹੈ ਬਹੁਤ ਜ਼ਿਆਦਾ ਇਨਰਿਚ ਕੀਤਾ ਹੈ ਆਪਣਾ ਉਸਤਾਦ ਬੜੇ ਗੁਲਾਮ ਅਲੀ ਖਾਨ, ਔਰ ਫਿਰ ਬਹੁਤ ਜ਼ਿਆਦਾ ਇੰਸਪੀਰੇਸ਼ਨ ਜਿਸ ਤਰ੍ਹਾਂ ਗੁਲਾਮ ਅਲੀ ਸਾਹਿਬ ਜਾਂ ਮਹਿਦੀ ਹਸਨ ਦੀ ਬਹੁਤ ਜ਼ਿਆਦਾ, ਔਰ ਆਪਣਾ ਇਹ ਲੋਕ ਜਿਹੜੇ ਸਨ ਦੇ ਵਰ ਇੰਸਟੀਟਿਊਸ਼ਨ, ਖਾਸ ਕਰ ਉਸਤਾਦ ਬੜੇ ਗੁਲਾਮ ਅਲੀ ਖਾਨ ਜਿਹੜੇ ਕਸੂਰ ਤੋਂ ਗਏ ਨੇ। ਔਰ ਮੈਂ ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਬਹੁਤ ਜ਼ਿਆਦਾ ਉੱਥੇ ਰਿਸਪੈਕਟ ਵੀ ਇਹਨਾਂ ਦੀ ਹੋਈ, ਔਰ ਬਹੁਤ ਜ਼ਿਆਦਾ ਇੰਸਪੀਰੇਸ਼ਨ ਵੀ ਹੋਈ। ਉਸਤਾਦ ਬੜੇ ਗੁਲਾਮ ਅਲੀ ਖਾਨ ਦੀ ਕਹਾਣੀ ਬਹੁਤ ਇੱਕ ਦਿਲਚਸਪ ਔਰ ਬੜੀ ਪੈਨਫੁਲ ਵੀ ਹੈ, ਔਰ ਤੁਹਾਨੂੰ ਪਤਾ ਹੋਏਗਾ ਕਿ ਕਿਸ ਤਰ੍ਹਾਂ ਇੱਥੇ ਉਹਨਾਂ ਦਾ ਇੱਕ ਪ੍ਰੋਬਲਮ ਹੋਇਆ ਰੇਡੀਓ ਸਟੇਸ਼ਨ 'ਤੇ, ਔਰ ਜ਼ੈਡ ਬੁਖਾਰੀ ਦੇ ਨਾਲ ਉਹਨਾਂ ਦੀ ਇੱਕ ਝਗੜਾ ਹੋ ਗਿਆ, ਐਂਡ ਦੈਨ ਹੀ ਸੈਡ ਕਿ ਮੈਂ ਇੱਥੇ ਨਹੀਂ ਰਹਿੰਦਾ, ਹੁਣ ਮੈਂ ਜਾ ਰਿਹਾ। ਤੇ ਮੇਰਾ ਖਿਆਲ ਹੈ ਕਿ ਇਸ ਹਵਾਲੇ ਨਾਲ ਇੱਕ ਬੜੀ ਜਨਰੋਸਿਟੀ ਹੈ ਉੱਥੇ, ਕਿ ਬਹੁਤ ਜ਼ਿਆਦਾ ਰਿਸਪੈਕਟ ਵੀ ਹੈ। ਔਰ ਇਹਨਾਂ ਦੇ ਜਦੋਂ ਮੈਂ ਪੜ੍ਹ ਰਿਹਾ ਸੀ, ਇੱਕ ਬੜੀ ਦਿਲਚਸਪ ਕਿਤਾਬ ਹੈ ਜਿਹੜੀ ਤੁਹਾਡੀ ਮਦਰ ਨੇ ਲਿਖੀ ਹੈ, ਵਗਦੇ ਪਾਣੀਆਂ ਦਾ ਸੰਗੀਤ, ਛੋਟੀ ਜਿਹੀ ਕਿਤਾਬ ਹੈ। ਉਸ ਦੇ 'ਚ ਇੱਕ ਵਾਕਿਆ ਵੀ ਲਿਖਿਆ ਹੈ ਕਿ ਕਿਸ ਤਰ੍ਹਾਂ ਉਸਤਾਦ ਫਤਿਹ ਅਲੀ ਖਾਨ ਔਰ ਉੱਥੇ ਆਏ ਨੇ, ਔਰ ਕਿਸ ਤਰ੍ਹਾਂ ਉਹਨਾਂ ਦੇ ਇੰਟਰਟੇਨਮੈਂਟ ਵਾਸਤੇ ਡਿਸ਼ਾਂ ਪਕਾਈਆਂ ਨੇ, ਔਰ ਸਾਰਾ ਕੁਝ ਕੀਤਾ ਹੈ। ਤੋ ਇੱਕ ਆਈ ਥਿੰਕ ਦੇ ਰੀਅਲੀ ਰਿਸਪੈਕਟ ਪਾਕਿਸਤਾਨੀ ਜੋ ਜਿਤਨੇ ਇੱਕ ਮਹਾਨ ਕਿਸਮ ਦੇ ਸਿੰਗਰ ਸਨ। ਜੀ ਵਾਹ ਜੀ ਵਾਹ। ਡਾਕਟਰ ਸਾਹਿਬ, ਇੱਥੇ ਮੈਂ ਕਹਿਣਾ ਚਾਹਾਂਗੀ ਕਿ ਉਸ ਦੌਰ ਦੇ ਆਰਟਿਸਟ ਦੇ ਵਿੱਚ ਉਹਨਾਂ ਨੇ ਇਹ ਗੱਲ ਨੂੰ ਐਕਸੈਪਟ ਨਹੀਂ ਯੂਜ਼ ਕਰ ਸਕਦੇ ਵਰਡ, ਪਰ ਇਸ ਗੱਲ ਨੂੰ ਜਿਵੇਂ ਮੰਨਿਆ ਹੀ ਨਹੀਂ ਸੀ ਕਿ ਅਸੀਂ ਅੱਡ ਹੋ ਗਏ ਹਾਂ। ਸੋ ਅਸੀਂ ਮੈਂ ਅੱਜ ਤੱਕ ਵੀ ਇਹੀ ਸਮਝਨੀ ਹਾਂ ਕਿ ਅਸੀਂ ਅੱਡ ਨਹੀਂ ਹੈਗੇ। ਮੈਂ ਤੇ ਘਰ ਆਈ ਹਾਂ, ਮੈਂ ਤੇ ਨਾਨਕੇ ਆਈ ਹਾਂ, ਮੇਰੇ ਵਾਸਤੇ ਤੇ ਮੈਂ ਪੰਜਾਬ ਤੋਂ ਉੱਠ ਕੇ ਤੇ ਪੰਜਾਬ ਇੱਕ ਪਾਸੇ ਦੂਸਰੇ ਪਾਸੇ ਆਈ ਹਾਂ। ਮੇਰੇ ਵਾਸਤੇ ਕੋਈ ਖੌਫ ਦੀ ਜਾਂ ਕੋਈ ਡਰ ਦੀ ਜਾਂ ਕੋਈ ਇਸ ਤਰ੍ਹਾਂ ਅਹਿਸਾਸ ਬਿਲਕੁਲ ਹੈ ਹੀ ਨਹੀਂ, ਕਿਉਂਕਿ ਇੱਕ ਫਨਕਾਰ ਦਾ ਸਭ ਤੋਂ ਪਹਿਲਾ ਮਜ਼ਹਬ ਇਹ ਵੇ ਕਿ ਉਹ ਆਪਣੇ ਸੰਗੀਤ ਤੋਂ ਇਲਾਵਾ, ਆਪਣੀ ਮੌਸੀਕੀ ਤੋਂ ਇਲਾਵਾ ਬਾਕੀ ਸਾਰੀਆਂ ਗੱਲਾਂ ਭੁਲਾ ਦੇਵੇ। ਜੇ ਉਹ ਅਸਲੀ ਫਨਕਾਰ ਹੈ ਤੇ ਉਹ ਕਿਸੇ ਵੀ ਮਜ਼ਹਬ ਦੇ ਨਾਲ ਨਹੀਂ ਕਨੈਕਟਡ, ਉਹ ਕਿਸੇ ਵੀ ਕਾਸਟ, ਕ੍ਰੀਡ, ਰਿਲੀਜਨ ਇਜ਼ ਇਮਟੀਰੀਅਲ। ਯੂ ਆਰ ਓਨਲੀ ਅ ਮਿਊਜ਼ੀਸ਼ੀਅਨ ਜਿਹੜਾ ਕਿ ਉਹਦੀ ਖਿਦਮਤ ਦੇ ਵਿੱਚ, ਉਹਦੀ ਇਬਾਦਤ ਵਿੱਚ ਬੈਠਾ ਹੈ, ਬਸ, ਉਹਦਾ ਕੋਈ ਕੰਮ ਨਹੀਂ। ਨਾਲੇ ਸੁਨੈਨਾ ਜੀ ਗੱਲ ਹੈ ਵੇ ਕਿ ਇਹਦੀ ਬਾਈਫਰਕੇਸ਼ਨ ਹੋ ਨਹੀਂ ਸਕਦੀ। ਫਤਿਹ ਅਲੀ ਮੁਬਾਰਕ ਅਲੀ ਜਲੰਧਰ ਤੋਂ ਆਏ ਸਨ, ਹੈ ਜੀ, ਮਨੀਰ ਨਿਆਜ਼ੀ ਹੁਸ਼ਿਆਰਪੁਰ ਤੋਂ ਆਏ ਸਨ, ਇੱਧਰ ਆਪਣਾ ਹਾਂਜੀ ਰਲਿਆ ਮਿਲਿਆ ਕੰਮ ਜੀ, ਇੱਧਰੋਂ ਕਸੂਰ ਤੋਂ ਉੱਧਰ ਚਲੇ ਗਏ, ਮਹਿਦੀ ਹਸਨ ਲੂਣੇ ਤੋਂ ਆਏ ਸਨ, ਹੈ ਜੀ। ਅਸੀਂ ਇਹਨੂੰ ਜਿਹੜਾ ਨਾ ਜੀ ਇਹਨੂੰ ਉਹ ਕਰ ਨਹੀਂ ਸਕਦੇ। ਮੈਂ ਅਕਸਰ ਕਦੀ ਫੋਨ ਕਰਨਾ ਵਾ ਜਦੋਂ ਦਲੇਰ ਮਹਿਦੀ ਮੇਰਾ ਭਰਾਵਾਂ ਵਰਗਾ ਦੋਸਤ, ਮੈਂ ਕਿ ਕੀ ਭਾਜੀ ਕੀ ਚੱਲ ਰਿਹਾ ਟੈਂਪਰੇਚਰ? ਇੱਥੇ 12 ਹੁੰਦਾ, ਉੱਥੇ ਦਿੱਲੀ ਵੀ 12 ਹੁੰਦਾ, ਹੈ ਜੀ। ਔਰ ਤੁਸੀਂ ਇਹ ਅਗਰ ਔਨ ਬਾਰਡਰ ਤੁਸੀਂ ਜਾਓ, ਬਾਰਡਰ ਜਾਓ ਤੇ ਇੱਧਰ ਧਰੇਕ ਉੱਗੀ ਹੈ, ਜੜ ਉਹਦੀ ਉੱਧਰ, ਛਾਂ ਉੱਧਰ ਗਈ ਹੈ, ਇਸ ਤਰ੍ਹਾਂ ਦੇ ਵਿੱਚ ਇੱਕ
ਉਹ ਸਿਲਸਿਲਾ ਹੈਗਾ। ਇਹਦੀ ਬਾਈਫਰਕੇਸ਼ਨ ਹੋ ਨਹੀਂ ਸਕਦੀ, ਯਾਨੀ ਮਹਿਦੀ ਹਸਨ ਨੂੰ ਅਸੀਂ ਨੈਸ਼ਨਲਾਈਜ਼ ਕਰ ਲਈਏ, ਲੇਕਿਨ ਹੈਗੇ ਤੇ ਉਹ ਰਾਜਸਥਾਨ ਲੂਣੇ ਤੋਂ ਸਨ ਨਾ, ਤੇ ਇਸ ਤਰ੍ਹਾਂ ਨਹੀਂ ਹੋ ਸਕਦਾ ਇਹਨੂੰ। ਉਹ ਜਿਵੇਂ ਮੇਰੀ ਭੈਣ ਨੇ ਕਿਹਾ, ਤੇ ਮੈਂ ਚਾਹਾਂਗਾ ਕਿ ਕੋਈ ਤੁਸੀਂ ਸਵਾਲ ਅਗਰ ਕਰਨਾ ਚਾਹੋ ਜਾਂ ਕੋਈ ਗੱਲ ਕਰਨਾ ਚਾਹੋ, ਜੀ ਪਲੀਜ਼ ਇਹਨਾਂ ਨੂੰ ਦੇਣਾ ਮਾਈਕ। ਆ ਸਵਾਲ ਨੂੰ ਜ਼ਰਾ ਥੋੜਾ ਜਿਹਾ ਨਾ ਸਿਰਫ ਮੁਖੜਾ ਅਸਥਾਈ ਜਿਵੇਂ ਹੁੰਦੀ ਹੈ। ਮਾਈਕ ਖੋਲ ਲਓ। ਹੁਣ ਮਜਾਜ ਚਲੋ ਪੰਜਵੇਂ ਕਾਲੇ ਤੋਂ ਸ਼ੁਰੂ ਹੋ ਜਾਓ। ਹੈਲੋ ਜੀ। ਅੱਛਾ, ਦੋ ਨਾਂ ਅਗਰ ਤੁਹਾਨੂੰ ਪੁੱਛੇ ਜਾਣ ਕਿ ਪੰਜਾਬੀ ਦੇ ਵਿੱਚ ਵੱਡਾ ਸਿੰਗਰ ਉਧਰੋਂ ਕਿਹੜਾ ਸੀ ਤੇ ਇਧਰੋਂ ਕਿਹੜਾ ਸੀ, ਤੇ ਉਹ ਦੋ ਨਾਂ ਕਿਹੜੇ? ਵੈਸੇ ਤੇ ਸਾਰੇ ਚੰਗੇ ਨੇ, ਮਤਲਬ ਇਹ ਨਦੀਮ ਸਾਹਿਬ ਨੂੰ ਦੇਣਾ। ਨਦੀਮ ਸਾਹਿਬ ਜੀ ਦੱਸਣਾ ਸਰ। ਤਾਰਕ ਸਾਹਿਬ ਦੱਸੋ। ਅਸਲਾਮ ਅਲੈਕੁਮ ਜੀ, ਥੈਂਕ ਯੂ, ਬਹੁਤ ਹੀ ਅੱਛਾ ਇਹ ਸਵਾਲ ਦਾ ਜਵਾਬ ਮੇਰਾ ਖਿਆਲ ਹੈ ਪੰਜਾਬੀ ਚ ਕੀ ਸਵਾਲ ਕੀ ਹੈ? ਦੋ ਸਿੰਗਰ ਕਹਿੰਦੇ ਇਧਰ ਚੜਦੇ ਦੇ ਤੇ ਲੈਂਦੇ ਦੇ ਦੱਸੋ। ਮੈਂ ਆਪਣੀ ਜ਼ਾਤੀ ਮਾਈਕ ਸਰ। ਹਾਂਜੀ, ਮੈਂ ਆਪਣੀ ਜ਼ਾਤੀ ਪਸੰਦ ਦੱਸਾਂਗਾ। ਉਹ ਤਾਂ ਰਫੀ ਸਾਹਿਬ ਤੇ ਤਰਨਾਇਤ ਭੱਟੀ ਸਾਹਿਬ, ਮੈਂ ਤਾਂ ਦੋਵਾਂ ਨੂੰ ਸੁਣਾਂ ਵੱਡੇ। ਸੇਮ ਸਵਾਲ ਦਾ ਮੈਂ ਵੀ ਜਵਾਬ ਦੇ ਸਕਦੀ? ਜੀ ਜੀ ਪਲੀਜ਼। ਇਸ ਸਵਾਲ ਦਾ ਮੇਰਾ ਜਵਾਬ ਜਿਹੜਾ ਹੈ ਉਹ ਇਹ ਵੇ ਕਿ ਭਾਵੇਂ ਚੜ੍ਹਦੇ ਪੰਜਾਬ ਵਿੱਚ ਹੋਵੇ ਭਾਵੇਂ ਲਹਿੰਦੇ ਪੰਜਾਬ ਦੇ ਵਿੱਚ, ਫਨਕਾਰ ਉਹ ਇੱਕ ਤੁਹਾਡੇ ਦਿਲ ਦੇ ਉੱਤੇ ਛਾਪ ਛੱਡਦਾ ਹੈ। ਜਿਹੜੀਆਂ ਆਲਰੇਡੀ ਚੀਜ਼ਾਂ ਤੁਸੀਂ ਸੁਣ ਕੇ ਵੱਡੇ ਹੋਏ ਹੁੰਦੇ ਹੋ, ਸਹੀ, ਪਰ ਉਹਦੇ ਵਿੱਚ ਕੋਈ ਕਾਢਾ ਇਹੋ ਜਿਹਾ ਕੱਢਦਾ ਹੈ, ਜਿਵੇਂ ਖਾਨ ਸਾਹਿਬ ਅੱਗੇ ਬੈਠੇ ਨੇ, ਤੇ ਜਿਸ ਤਰ੍ਹਾਂ ਦੀ ਇੰਪਰੋਵਾਈਜ਼ੇਸ਼ਨਸ ਇਹ ਕਰਦੇ ਨੇ, ਜਿਸ ਤਰ੍ਹਾਂ ਦੇ ਪੁਰਾਣੇ ਲਤਾ ਜੀ ਦੇ ਗਾਏ ਹੋਏ ਗੀਤ ਨੇ, ਭਾਵੇਂ ਆਪਣੇ ਵੱਡਿਆਂ ਦੇ ਗਾਏ ਗੀਤ ਨੇ, ਉਹਨਾਂ ਦੇ ਵਿੱਚ ਇੰਪਰੋਵਾਈਜ਼ੇਸ਼ਨਸ ਕਰਕੇ ਜਦੋਂ ਤੁਸੀਂ ਉਹਨੂੰ ਇੱਕ ਡਿਫਰੈਂਟ ਲੈਵਲ 'ਤੇ ਲੈ ਜਾਂਦੇ ਹੋ, ਮਤਲਬ ਕੰਪੋਜੀਸ਼ਨ ਖਾਨ ਸਾਹਿਬ ਕਰਦੇ ਪਏ ਨੇ ਤੇ ਉਹਦੇ 'ਚ ਜਦੋਂ ਸਾਜ਼ ਦੇ ਵਿੱਚ ਹਾਰਮੋਨੀਅਮ ਵੀ ਪਲੇ ਕਰ ਰਹੇ ਨੇ, ਤੇ ਉਹ ਸੁਣਨ ਵਾਲੇ ਨੂੰ ਇੰਝ ਲੱਗਦਾ ਕਿ 200 ਪੀਸ ਦਾ ਆਰਕੈਸਟਰਾ ਚੱਲਦਾ ਪਿਆ ਨਾਲ। ਇਹ ਇੰਪਰੋਵਾਈਜ਼ੇਸ਼ਨ ਕਰਨ ਵਾਲੇ ਫਨਕਾਰ ਚਾਹੀਦੇ ਨੇ। ਫਨਕਾਰ ਸਿਰਫ ਇਹ ਨਹੀਂ ਚਾਹੀਦੇ ਕਿ ਉਹਦੀ ਟਿਕਟ ਕਿੰਨੇ ਦੀ ਵਿਕਦੀ ਹੈ। ਅੱਛਾ ਸਰ, ਟਾਈਮ ਤੋਂ ਘੱਟ ਗਿਆ ਤੇ ਨਦੀਮ ਸਲਾਮਤ ਸਾਹਿਬ ਕੋਈ ਪੰਜਾਬੀ ਦੀ ਕੋਈ ਸਤਾਈ ਬਸ ਉੱਥੋਂ ਹੀ ਸੁਣਾ ਦਿਓ ਤੇ ਇਹਨੂੰ ਫਿਰ ਵਾਈਂਡ ਅਪ ਕਰੀਏ। ਦਿਓ ਜੀ ਬਿਸਮਿਲ੍ਲਾ। ਮੈਂ ਕੁਝ ਕਹਿਣਾ ਚਾਹ ਰਿਹਾ ਸਾਂ, ਉਹ ਕਹਿ ਵੀ ਲਵੋ ਤੇ ਨਾਲ ਪਹਿਲੇ ਕਹਿ ਲੈਣਾ, ਤਰਨਮ ਵਿੱਚ ਵੀ ਕਹਿ ਲਵੋ। ਪੰਜਾਬੀ ਦੇ ਹਵਾਲੇ ਨਾਲ ਜੀ ਜਿਹੜੀ ਗੱਲਬਾਤ ਹੋ ਰਹੀ ਹੈ, ਰਾਤ ਵੀ ਅਸੀਂ ਬੜਾ ਇੱਜ਼ਤ ਬਖਸ਼ੀ ਇਹਨਾਂ ਨੇ ਸਾਡੇ ਕੋ ਆਏ, ਤੇ ਮੈਂ ਇਹ ਕਹਾਂਗਾ ਜੀ ਕਿ ਪੰਜਾਬ ਹਾਵੀ ਰਿਹਾ ਹੈ, not just a folk। ਅਗਰ ਤੁਸੀਂ ਇਹ ਜਿਵੇਂ ਹੁਣੀ ਤਾਹਿਰ ਭਾਈ ਨੇ ਸਾਰਿਆਂ ਦੀ ਗੱਲ ਕੀਤੀ ਕਿ ਸਾਰੇ ਪੰਜਾਬੀ ਨੇ, ਤੇ ਪੰਜਾਬੀ ਦੀ ਫੌਕੀਅਤ, ਪੰਜਾਬੀ ਸ਼ਹਿਨਸ਼ਾਹਤ 'ਚ ਰਿਹਾ, ਮਿਊਜ਼ਿਕ ਵੀ ਉਹ ਕਿਸੇ ਵੀ ਸ਼ੇਡ 'ਚ ਰਿਹਾ, ਉਹ ਕਲਾਸੀਕਲ 'ਚ ਰਿਹਾ, ਉਹ ਫੋਕ 'ਚ ਰਿਹਾ, ਉਹ ਗਜ਼ਲ 'ਚ ਰਿਹਾ, ਉਹ ਕਵਾਲੀ 'ਚ ਰਿਹਾ। ਕਵਾਲੀ ਨੂੰ ਕਾਪੀ ਅਸੀਂ ਉਰਦੂ ਸਪੀਕਿੰਗ ਲੋਕਾਂ ਨੂੰ ਕਾਪੀ ਨਹੀਂ ਕੀਤਾ, ਸਾਨੂੰ ਸਾਡੇ ਅੰਗ ਨੂੰ ਫੜਨ ਦੀ ਉਹਨਾਂ ਦੀ ਬੜੀ ਕੋਸ਼ਿਸ਼ ਰਹੀ ਹੈ। ਉਹ ਪੰਜਾਬੀ ਦੀ ਹੈ, ਉਹ ਫੋਕ ਕੁਝ ਵੀ ਹੈ, ਉਹ ਰਿਹਾ ਜੀ। ਅਮੀਰ ਖੁਸਰੋ ਦੀ ਜ਼ੁਬਾਨ ਤੇ ਫਾਰਸੀ ਸੀ? ਨਹੀਂ, ਅਮੀਰ ਖੁਸਰੋ ਦੀ ਜ਼ੁਬਾਨ ਫਾਰਸੀ ਤੇ ਅਸੀਂ ਪੰਜਾਬੀ ਸੀ। ਮੈਂ ਉਹ ਸਰਾਇਕੀ ਤੇ ਨਹੀਂ ਸੀ, ਹਿੰਦਵੀ ਨਹੀਂ, ਉਹ ਗੰਗਾ ਜਮਨਾ ਤਹਿਜ਼ੀਬ, ਉਹ ਗੰਗਾ ਜਮਨਾ ਤਹਿਜ਼ੀਬ। ਚਲੋ 27 ਸੁਣਾਓ ਫਿਰ। ਇਹ ਇੱਕ ਗੱਲ, ਲੇਕਿਨ ਨਦੀਮ ਸਾਹਿਬ ਦੀ ਲੈ ਲਈਏ, ਬੜਾ ਕੀਮਤੀ ਆਰਟਿਸਟ ਆ ਗਏ ਨੇ, ਤੇ ਪਤਾ ਨਹੀਂ ਜੀ ਹੁਣ ਮੈਂ ਕਿਹੜੀ ਪੰਜਾਬੀ ਗਾ ਦਿਆਂਗਾ। ਇੱਕ ਮਾਈਆ ਮੈਂ ਬਣਾਇਆ ਸੀ ਜੀ, ਉਹਨੂੰ ਅੱਜ ਦੇ ਦੌਰ 'ਚ ਲੈ ਕੇ ਆਂਦਾ ਸੀ, ਬੜੇ ਆਰਟਿਸਟਾਂ ਨੇ ਉਹਨੂੰ ਗਾਇਆ, ਉਹੀ ਸੁਣਾ ਦੇਣਾ। ਮਾਈਆ ਵੇ ਚਿੱਟੀ ਕੁਕੜੀ ਨੂੰ ਛੀ ਕਰੀਏ, ਜਿੰਦ ਸਾਡੀ ਤੂੰ ਕੱਢ ਲਈ, ਖਾਲੀ ਹੱਡੀਆਂ ਦਾ ਕੀ ਕਰੀਏ। ਮਾਇਆ ਵੇ ਕੋਈ ਤਾਰ ਸਰੰਗੀਆਂ ਦੀ, ਨਾਲੇ ਮੈਂ ਤੇਰੀ ਨੌਕਰ, ਨਾਲੇ ਤੇਰੀਆਂ ਸੰਗੀਆਂ ਦੀ। ਮਾਇਆ ਵੇ ਲੰਮਾ ਗੰਨਾ ਕਮਾ ਦੇਦਾ, ਜਿਹੜਾ ਸਾਨੂੰ ਇਸ਼ਕ ਲਗਾ, ਨੀ ਜੀਵੇਂ ਨਸ਼ਾ ਸ਼ਰਾਬੇ ਦਾ। ਮਾਇਆ ਵੇ ਪੀਲੇ ਫੁੱਲ ਵਿੱਚ ਖੇਤਾਂ ਦੇ,
इश्क दी अग हीरीए नी दोवें रल मिल सेकांगे। थैंक यू वेरी मच। ਲਓ ਜੀ ਆਖਰੀ ਗੱਲ ਆਪਣਾ, ਆਓ ਜੀ ਫਰਾਜ਼ ਸਾਹਿਬ। ਬਹੁਤ ਸ਼ੁਕਰੀਆ ਜੀ। ਜੀ ਬੜਾ ਮੁਖਤਸਰ ਜਿਹਾ ਹੈਲੋ ਮੁਖਤਸਰ ਜਿਹਾ ਸਵਾਲ ਹੈ ਵੇ ਕਿ ਪੰਜਾਬੀ ਮਿਊਜ਼ਿਕ ਜਿਸ ਅਸੀਂ ਗੱਲ ਕਰ ਰਹੇ ਹਾਂ ਸੁਰਿੰਦਰ ਕੌਰ ਜੀ ਦੀ, ਉਹਦੀ ਆਪਣੀ ਇੱਕ ਨੀਸ਼, ਆਪਣੀ ਇੱਕ ਪਹਿਚਾਨ ਸੀ। ਵਕਤ ਦੇ ਨਾਲ ਇਹਦੇ 'ਚ ਗਜ਼ਲ ਵੀ ਗਾਈ ਗਈ, ਉਹ ਸ਼ਾਮਿਲ ਹੋ ਗਈ, ਫਿਲਮ ਆ ਗਈ, ਕਵਾਲੀ ਇਹਦੇ 'ਚ ਆ ਗਈ, ਇਹ ਮੁਖਤਲਿਫ ਕੰਪੋਜੀਸ਼ਨਸ ਬਣ ਕੇ ਅੱਜ ਜਿਹੜਾ ਪੰਜਾਬੀ ਮਿਊਜ਼ਿਕ ਹੈ, ਬੀਟ ਤੋਂ ਇਲਾਵਾ ਮੈਂ ਕਹਿ ਰਿਹਾ ਬੀਟ ਆਪਣੀ ਜਗ੍ਹਾ ਆਈਡੈਂਟੀਕਲ ਹੈ। क्या ਇਹਦੀ ਕੰਪੋਜੀਸ਼ਨਸ, ਇਹਦੇ ਪਲਟੇ ਕੋਈ ਐਸੀ ਹੈ ਕਿ ਅਸੀਂ ਆਇਡੈਂਟੀਕਲੀ ਕਹਿ ਸਕੀਏ ਕਿ ਪੰਜਾਬੀ ਸਟਿਲ ਪਿਓਰ ਉਹਦਾ ਕੋਈ ਪਰਸੋਨਾ ਹੈ ਅੱਜ ਦੀ ਕੰਪੋਜੀਸ਼ਨਸ ਦੇ ਵਿੱਚ? ਤੁਸੀਂ ਨਾਨੇਮਾ ਦੀ ਗਾਇਕੀ ਦੇ ਹਵਾਲੇ ਨਾਲ ਜਰਨਲ ਮੈਂ ਜਰਨਲ ਗੱਲ ਕਰ ਰਿਹਾ। ਪੰਜਾਬੀ ਇੰਪੈਕਟ ਹੋਇਆ ਨਾ ਮੁxtਲਿਫ ਚੀਜ਼ਾਂ ਦਾ। ਤੁਸੀਂ ਇਹ ਦੇਖੋ ਕਿ ਬਾਲੀਵੁੱਡ ਦੀਆਂ ਫਿਲਮਾਂ ਜਿਹੜੀਆਂ ਨੇ, ਮੋਸਟ ਆਫ ਦ ਫਿਲਮ ਮੇਕਰਸ ਆਰ ਆਲਸੋ ਪੰਜਾਬੀ। ਯਸ਼ ਚੋਪੜਾ ਫੋਨ ਕਰਕੇ ਨਾਨੇਮਾ ਕੋਲੋਂ ਤੇ ਗੀਤਾਂ ਦੀ ਮੈਲੋਡੀਜ਼ ਤੇ ਉਹਨਾਂ ਦੀ ਤਰਜ਼ ਜਿਹੜੀ ਹੁੰਦੀ ਸੀ ਉਹ ਪੁੱਛਦੇ ਸਨ, ਸ਼ੇਅਰ ਕਰਦੇ ਸਨ। ਸੋ ਉਹਨਾਂ ਦਾ ਇਨਫਲੂਐਂਸ ਦੀ ਜਿੱਥੇ ਗੱਲ ਹੈਗੀ ਹੈ, ਉਹ ਇਨਫਲੂਐਂਸ ਤੇ ਉਹ ਚੱਲਦਾ ਹੀ ਰਹੇਗਾ, ਕਿਉਂਕਿ ਅੱਗੇ ਉਹਨਾਂ ਦੀ ਫੈਮਿਲੀ ਨੇ, ਉਹਨਾਂ ਦੇ ਬੱਚਿਆਂ ਨੇ ਵੀ ਉਹੀ ਗੀਤ ਉਹ ਸੁਣੇ ਹੋਏ ਨੇ। ਸੋ ਉਹ ਇਨਫਲੂਐਂਸ ਜਿਹੜਾ ਉਹ ਬੜਾ ਆਟੋਮੈਟਿਕਲੀ, ਬਹੁਤ ਆਰਗੈਨਿਕਲੀ ਆ ਜਾਂਦਾ ਹੈ। ਇੱਥੇ ਮੈਂ ਤੁਹਾਡੇ ਨਾਲ ਇੱਕ ਥੋੜ੍ਹੀ ਜਿਹੀ ਟੈਕਨੀਕਲ ਗੱਲ ਵੀ ਤਾਹਿਰ ਸਾਹਿਬ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਇਹ ਇੱਕ ਸਾਨੂੰ ਗੱਲ ਸਮਝਣੀ ਬਹੁਤ ਜ਼ਰੂਰੀ ਹੈ। ਮੈਂ ਜਿਹੜਾ ਪ੍ਰੋਜੈਕਟ ਰਨ ਕਰ ਰਹੀ ਹਾਂ ਹਿੰਦੁਸਤਾਨ ਦੇ ਵਿੱਚ, ਉਹਦਾ ਨਾਂ ਹੈ ਰੀਟਿਊਨ 432 ਹਰਟਸ। ਸੋ ਵੈਨ ਆਈ ਸੇ ਰੀਟਿਊਨ 432 ਹਰਟਸ, ਸ਼ੂਮਨ ਰਿਸਰਚ ਜਿਹੜੀ ਹੋਈ ਹੈ ਕਈ ਦਹਾਕਿਆਂ ਪਹਿਲਾਂ ਕਿ ਅਰਥ ਦੀ ਜਿਹੜੀ ਕੋਰ ਹੈ ਉਹ 432 ਹਰਟਸ 'ਤੇ ਧੜਕਦੀ ਹੈ, ਧਰਤੀ ਧੜਕਦੀ ਹੈ। ਸਾਡੇ ਦਿਲਾਂ ਦੀ, ਸਾਡੇ ਜਿਸਮ ਦੀ ਜਿਹੜੀ ਫਰੀਕੁਐਂਸੀ ਹੈ ਉਹ 432 ਹਰਟਸ 'ਤੇ ਧੜਕਦੀ ਹੈ। ਅਸੀਂ ਸੰਗੀਤ ਬਣਾ ਰਹੇ ਹਾਂ 440 ਹਰਟਸ 'ਤੇ, ਉਹ ਸਾਡੇ ਦਿਲ ਦੀ ਧੜਕਣ ਦੇ ਨਾਲ ਸਿੰਕਰੋਨਾਈਜ਼ ਨਹੀਂ ਹੁੰਦੀ, ਉਹ ਸਾਡੀ ਸਿੰਕਰੋਨਿਸਿਟੀ ਨੂੰ ਡਿਸਟਰਬ ਕਰਦੀ ਹੈ, ਸਾਡੀ ਮੈਂਟਲ ਵੈਲਨੈਸ ਨੂੰ ਡਿਸਟਰਬ ਕਰਦੀ ਹੈ। ਸੋ ਅਸੀਂ ਆਪਣੇ ਆਪ ਨੂੰ ਰੀਟਿਊਨ ਕਰਨਾ ਜ਼ਰੂਰੀ ਹੈ। ਇੱਥੇ ਗੱਲ ਬਹੁਤ ਹੀ ਜ਼ਿੰਮੇਵਾਰੀ ਦੀ ਆ ਜਾਂਦੀ ਹੈ ਕਿ ਇਹ ਸਾਡੀ ਰਿਸਪੌਂਸਿਬਿਲਿਟੀ ਹੈ ਐਜ਼ ਮਿਊਜ਼ਿਕ ਕ੍ਰੀਏਟਰਸ, ਐਜ਼ ਮਿਊਜ਼ਿਕ ਕੰਪੋਜ਼ਰਸ, ਐਜ਼ ਮਿਊਜ਼ਿਕ ਟੀਚਰਸ, ਕਿ ਅਸੀਂ ਜਿਹੜੀ ਮੈਲੋਡੀ ਜਾਂ ਕੰਪੋਜੀਸ਼ਨ ਦੇ ਵੱਲ ਧਿਆਨ ਨਾ ਦਈਏ, ਅਸੀਂ ਉਹਦੇ ਅਸਰ ਵੱਲ ਧਿਆਨ ਦਈਏ ਕਿ ਉਹ ਸਾਡਾ ਜਿਹੜਾ ਅਸੀਂ ਮਿਊਜ਼ਿਕ ਕੰਪੋਜ਼ ਕਰ ਰਹੇ ਹਾਂ ਉਹਦਾ ਕਿਸੇ ਦੀ ਜ਼ਹਿਨੀਅਤ 'ਤੇ, ਕਿਸੇ ਦੇ ਦਿਲੋਂ ਦਿਮਾਗ 'ਤੇ ਉਹਦਾ ਅਸਰ ਕੀ ਹੋ ਰਿਹਾ ਹੈ। ਕਿਉਂਕਿ ਯੂ ਡੂ ਨਾਟ ਰਿਅਲਾਈਜ਼ ਦੈਟ ਦ ਮਿਊਜ਼ਿਕ ਇਜ਼ ਕੰਟਰੋਲਿੰਗ ਦ ਮਾਈਂਡਸ ਆਫ ਮਿਲੀਅਨਸ। ਜਦੋਂ ਉਸ ਜ਼ਮਾਨੇ ਦੇ ਵਿੱਚ ਔਰਤਾਂ ਬੈਠ ਕੇ ਆਪਣੇ ਦਾਜ ਦੀਆਂ ਕਢਾਈਆਂ ਕਰਦੀਆਂ ਸਨ ਅਤੇ ਰੇਡੀਓ 'ਤੇ ਸੁਰਿੰਦਰ ਕੌਰ ਦੇ ਗੀਤ ਸੁਣਦੀਆਂ ਸਨ, ਉਹ ਅਤੇ ਜਦੋਂ ਵੰਡ ਹੋਈ ਹੈ, ਇਹ ਗੱਲ ਮੈਨੂੰ ਇੱਥੇ ਪਲੀਜ਼ ਗਿਵ ਮੀ ਅ ਚਾਂਸ ਟੂ ਸੇ ਦਿਸ, ਕਿ ਜਿਹੜੇ ਸਾਡੇ ਦੁੱਖ ਦੇ ਰਿਸਦੇ ਜ਼ਖਮ ਸਨ ਉਹਨਾਂ ਦੇ ਉੱਤੇ ਮਲਹਮ ਲਾਉਣ ਦਾ ਕੰਮ ਕੀਤਾ ਸੁਰਿੰਦਰ ਕੌਰ ਦੇ ਗੀਤਾਂ ਨੇ, ਪ੍ਰਕਾਸ਼ ਕੌਰ ਦੇ ਗੀਤਾਂ ਨੇ। ਜੇ ਅਸੀਂ ਚਾਹੁੰਦੇ, ਜੇ ਪ੍ਰੋਫੈਸਰ ਜੋਗਿੰਦਰ ਸਿੰਘ ਸੋਢੀ ਵਰਗਾ ਜੀਵਨ ਸਾਥੀ ਉਹਨਾਂ ਨੂੰ ਨਾ ਮਿਲਦਾ, ਜੇ ਉਹ ਵੀ ਕੋਈ ਬੰਦੂਕਾ ਰਾਈਫਲਾਂ ਵਾਲੇ ਗੀਤ ਚੂਜ਼ ਕਰਕੇ ਉਹ ਗਾਉਣ ਲੱਗ ਪੈਂਦੇ ਤੇ ਰੱਬ ਜਾਣੇ ਕੀ ਮਿਲਦਾ ਸਾਨੂੰ। ਅਸੀਂ ਫਿਰ ਮਧਾਣੀਆਂ ਤੇ ਮਾਵਾਂ ਤੇ ਧੀਆਂ ਲੈ ਕੇ ਤੇ ਨਾ ਰੋਂਦੇ, ਅਸੀਂ ਪਤਾ ਨਹੀਂ ਫਿਰ ਕਿਹੋ ਜਿਹੇ ਗੀਤ ਸੁਣਦੇ। ਸੋ ਇਹ ਇੱਕ ਫਨਕਾਰ ਦੀ ਜਿਹੜੀ ਜ਼ਿੰਮੇਵਾਰੀ ਹੈ ਕਿ ਉਹਨੇ ਕੀ ਪੇਸ਼ ਕਰਨਾ ਹੈ। ਮਿਊਜ਼ਿਕ ਕੰਪੋਜ਼ਰ ਦੀ ਉਸ ਤੋਂ ਵੀ ਵੱਧ ਹੈ ਕਿ ਉਹਨੇ ਮਿਊਜ਼ਿਕ ਕਿਹੋ ਜਿਹਾ ਬਣਾਇਆ। ਪਲੀਜ਼ ਅੰਡਰਸਟੈਂਡ ਦਿਸ, ਇਟ ਇਜ਼ ਅ ਸੀਕੁਐਂਸ। ਚਲੋ ਹੁਣ ਇਸ ਤਰ੍ਹਾਂ ਕਰੋ ਕਿ ਤੁਸੀਂ ਆਪਣੇ ਨਾਨਕੇ ਆਏ ਹੋ ਤੇ ਸੁਰਿੰਦਰ ਕੌਰ ਜੀ ਦੀ ਇੱਕ ਕੋਈ ਮਸ਼ਹੂਰ ਅਸਤਾਈ ਗੁਣਗੁਣਾ ਦਿਓ। ਮੈਂ ਤੇ ਉਡੀਕ ਰਹੀ ਸਾਂ, ਮੈਂ ਕਿਹਾ ਕਹਿੰਦੇ ਹੀ ਨਹੀਂ। ਉਸ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਸਵਾਲ ਹੈ ਉਹ ਮੈਂ ਇਹ ਕਹਿਣਾ ਚਾਹਾਂਗਾ ਕਿ ਪੰਜਾਬੀ ਦੀ ਕੋਈ ਰਜਿਸਟਰਡ ਕੋਈ ਕੰਪੋਜੀਸ਼ਨ ਤੇ ਜ਼ਾਹਿਰ ਨਹੀਂ ਹੁੰਦੀ। ਜਦੋਂ ਤਫੈਲ ਨਿਆਜ਼ੀ ਗਾਉਂਦੇ ਨੇ ਉਹਨਾਂ ਦੀ ਹੋ ਜਾਂਦੀ ਹੈ, ਜਦੋਂ ਬਖਸ਼ੀ ਸਲਾਮਤ ਗਾਉਂਦੇ ਨੇ ਉਹਨਾਂ ਦਾ ਅੰਗ ਬਣ ਜਾਂਦਾ ਹੈ, ਜਦੋਂ ਸੁਰਿੰਦਰ ਕੌਰ ਗਾਉਂਦੇ ਨੇ ਉਹਨਾਂ ਦਾ ਬਣ ਜਾਂਦਾ, ਜਦੋਂ ਬੜੇ ਗੁਲਾਮ ਅਲੀ ਖਾਨ ਗਾਉਂਦੇ ਨੇ। ਤਾਹਿਰ ਸਾਹਿਬ, ਸੁਰਿੰਦਰ ਕੌਰ ਦੀ ਕੰਪੋਜੀਸ਼ਨ, ਉਹਨਾਂ ਦੀ ਧੀ ਡੋਲੀ ਗੁਲੇਰੀਆ ਗਾਉਂਦੀ ਹੈ ਤੇ ਉਹਦੇ 'ਚ ਕੁਝ ਮੁਖਤਲਿਫ ਅੰਦਾਜ਼ ਆ ਜਾਂਦਾ ਹੈ। ਜਦੋਂ ਤੀਜੀ ਪੀੜ੍ਹੀ ਸੁਨੈਣੀ ਗਾਉਂਦੀ ਹੈ ਤੇ ਉਹਦੇ 'ਚ ਕੁਝ ਡਿਫਰੈਂਸ ਆ ਜਾਂਦਾ ਹੈ। ਜਦੋਂ ਸੁਨੈਣੀ ਦੀ ਧੀ ਗਾਉਂਦੀ ਹੈ ਤੇ ਉਹੀ ਗੀਤ ਦੇ ਵਿੱਚ, ਕਿਉਂਕਿ ਤੁਸੀਂ ਆਪਣੀ ਵਿੱਚ ਇਨਪੁਟਸ ਵੀ ਤੇ ਪਾ ਰਹੇ ਹੋ ਨਾ, ਤੇ ਉਹ ਤੁਸੀਂ ਜਾਂ ਤੇ ਤੁਸੀਂ ਕਾਪੀ ਕਰੀ ਜਾਓ ਜਾਂ ਤੇ ਤੁਸੀਂ ਰੱਟੂ ਤੋਤੇ ਵਾਂਗ ਉਹਨੂੰ ਕਾਪੀ ਕਰੀ ਜਾਓ। ਤੇ ਇਹ ਤੁਸੀਂ ਡਿਸਾਈਡ ਕਰਨਾ ਹੈ ਵੈਦਰ ਯੂ ਵਾਂਟ ਟੂ ਬੀ ਅ ਰੱਟੂ ਤੋਤਾ ਔਰ ਯੂ ਵਾਂਟ ਟੂ ਬੀ ਅ ਇੰਪਰੋਵਾਈਜ਼ੇਸ਼ਨ ਵਾਲਾ ਆਰਟਿਸਟ। ਥੋੜਾ ਜਿਹਾ ਫਰਕ ਤਾਂ ਹੁੰਦਾ ਹੀ ਹੈ ਨਾ ਜੀ। ਲਓ ਜੀ, ਤਾਲੀਆਂ ਵਜਾਓ ਜ਼ਰਾ।
ਕੀ ਸੁਣਾਵਾਂ? ਵਾਹ, ਮੇਰੇ ਫੇਵਰਿਟ ਗੀਤ ਦਾ ਤੁਸੀਂ ਲਾਈਨ ਕਹੀ ਹੈ। ਹਾਂਜੀ, ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂੰਹ ਵੇ, ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂੰਹ ਵੇ, ਬੁੱਲੀਆਂ ਤੇ ਨਾ ਤੇਰਾ ਅੱਖੀਆਂ 'ਚ ਤੂੰ ਵੇ, ਅੱਖੀਆਂ 'ਚ ਤੂੰ ਵੇ, ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ, ਹਾਸਿਆਂ 'ਚ ਤੂੰ ਹੱਸਦਾ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾਵੇ, ਅੱਖੀਆਂ 'ਚ ਤੂੰ ਵਸਦਾ ਹੈ, ਅੱਖੀਆਂ 'ਚ ਤੂੰ ਵਸਦਾ। ਮੈਂ ਕਿਹਾ ਹੁਣ ਲੱਗੇ ਹੱਥ, ਇੱਕ ਮੇਰੀ ਅੱਖ ਕਾਸ਼ਨੀ, ਇਹ ਸੁਣਾ ਦਿਓ ਜ਼ਰਾ, ਤਾਲੀਆਂ। ਸ਼ਿਵ ਹਰਾਂ ਦਾ ਹੀ, ਸ਼ਿਵ ਨੇ ਸ਼ਿੰਗਾਰ ਰਸ ਬਹੁਤ ਘੱਟ ਲਿਖਿਆ ਤੇ ਉਹਨਾਂ ਦਾ ਇੱਕ ਗੀਤ ਜਿਹੜਾ ਇਸ ਵੇਲੇ ਮੇਰੇ ਮਾਈਂਡ ਦੇ ਵਿੱਚ ਕਲਿੱਕ ਕਰਦਾ ਪਿਆ, ਉਹੀ ਸੁਣਾਓ। ਹੋ ਮੈਨੂੰ ਹੀਰੇ ਹੀਰੇ ਆਖੇ, ਹਾਏ ਨੀ ਮੁੰਡਾ ਲੰਬੜਾ ਦਾ, ਨੀ ਮੁੰਡਾ ਲੰਬੜਾ ਦਾ, ਮੈਨੂੰ ਵਾਂਗ ਸ਼ੁਦਾਈਆਂ ਚਾਕੇ, ਹਾਏ ਨੀ ਮੁੰਡਾ ਲੰਬੜਾ ਦਾ, ਨੀ ਮੁੰਡਾ ਲੰਬੜਾ ਦਾ, ਸੁਬਹ ਸਵੇਰੇ ਉੱਠ ਖੂਏ ਤੇ ਜਾਨੀਆਂ, ਸੁਆ ਸੁਆ ਕੜਾ ਜਦ ਟਾਕੇ ਮੈਂ ਲਾਨੀਆਂ, ਨੀਓ ਲੱਗਾ ਮੇਰੀ ਵੱਖੀ ਸੰਗ ਜਾਪੇ, ਹਾਏ ਨੀ ਮੁੰਡਾ ਲੰਬੜਾ ਦਾ, ਨੀ ਮੁੰਡਾ ਲੰਬੜਾ ਦਾ, ਨੀ ਮੁੰਡਾ ਲੰਬੜਾ ਦਾ। ਇਹ ਮਿਊਜ਼ੀਕਲ ਮਾਈਕਸ ਤੇ ਸਾਜ਼ਾਂ ਤੋਂ ਬਗੈਰ ਗਾਣਾ ਵੈਸੇ ਗੁਸਤਾਖੀ ਹੈ, ਪਰ ਨਹੀਂ ਦੇਖੋ ਤੁਸੀਂ ਨਦੀਮ ਸਾਹਿਬ, ਆਕਾਰ 'ਚ ਨਾਨੀ ਵੀ ਹੈ ਤੇ ਆਪਣਾਪਨ ਵੀ, ਤੇ ਸ਼ਫਾਫ ਕਿੰਨਾ ਹੈ ਇਹ, ਤੇ ਇਹ ਫੋਕ ਤੋਂ ਅੱਗੇ ਹੈ ਤੇ ਫਿਲਮੀ ਆਕਾਰ ਜੇ। ਮੈਂ ਅਖੀਰਲੀ 2 ਲਾਈਨਾਂ ਸੁਣਾ ਦੇਣੀਆਂ, ਮਹਿਰਮ ਦਿਲਾਂ ਦੇ ਮਾਹੀ ਤੁਹਾਨੂੰ ਸੁਣਾਉਣੀਆਂ, ਉਸੇ ਅੰਦਾਜ਼ ਦਾ, ਮੇਰੇ ਦਿਲ ਦਾ ਬੜਾ ਕਰੀਬ ਹੈ। ਉਹਨਾਂ ਦੀ ਆਵਾਜ਼ ਆਵੇ ਜ਼ਰਾ। ਹਾਂਜੀ, ਹਾਂ ਨਹੀਂ, ਜਦੋਂ ਗਾਣਗੇ ਨਾ ਉਦੋਂ ਘੱਟ ਰੱਖਣਾ, ਜ਼ਿਆਦਾ ਰੱਖ ਰਹੇ ਹੋ ਜੀ। ਬਿਸਮਿਲ੍ਲਾ। ਮਹਿਰਮ ਦਿਲਾਂ ਦੇ ਮਾਹੀ, ਮੋੜੇਂਗਾ ਕਦ ਮੁਹਾਰਾ। ਇਹ ਨਾਰਿਮਨ ਨੇ ਦਾਲ ਜੀ ਦੀ ਡੈਥ ਤੋਂ ਬਾਅਦ ਪਹਿਲਾ ਰੇਡੀਓ ਪ੍ਰੋਗਰਾਮ ਕੀਤਾ ਸੀ ਤੇ ਇਹ ਰੇਡੀਓ ਦੀ ਰਿਕਾਰਡਿੰਗ ਉਦੋਂ ਦੀ ਹੈਗੀ ਹੈ, ਇਹਨੂੰ ਉਸ ਨਜ਼ਰੀਏ ਦੇ ਨਾਲ ਸੁਣ ਕੇ ਦੇਖਣਾ। ਮਹਿਰਮ ਦਿਲਾਂ ਦੇ ਮਾਹੀ, ਮੋੜੇਂਗਾ ਕਦ ਮੁਹਾਰਾ, ਦਿਨ ਰਾਤ ਤੜਪਦੇ ਨੇ ਅਰਮਾਨ ਬੇਸ਼ੁਮਾਰਾ, ਮਹਿਰਮ ਦਿਲਾਂ ਦੇ ਮਾਹੀ, ਮੋੜੇਂਗਾ ਕਦ ਮੁਹਾਰਾ। ਯਾਦਾਂ ਦੇ ਖੰਭ ਲਾ ਕੇ ਆਈ ਹਾਂ ਬੋਲ ਰੇ, ਸੀਨੇ ਦੀ ਧੜਕਨਾਂ ਚੋਂ ਲਿਖਦੀ ਹਾਂ ਬੋਲ ਤੇਰੇ, ਤੇਰੀ ਹੀ ਯਾਦ ਅੰਦਰ
कड़ी गुजारा महरम दिलां दे माही मुड़ेगा कद मुहारा मुड़ेगा कद मुहारा। बड़ा अच्छा मशवरा दिता आपने, कमाल कर दिया। आई थिंक वंडरफुल, ਤੁਹਾਡੀ ਬਰਕਤ ਪੈ ਗਈ। आओ जी। हेलो, बहुत शुक्रिया। तैर मीर साहब मॉडरेट कर रहे सन और चलो बाकी दियां फिर जटाला साहब आपां बह के करने आ। साडा अगला सैशन स्टूडेंट पॉलिटिक्स नाल जुड़े हुए साडी नवीं पीढ़ी जिन्ना तू आस है, असी विचकार खलोते हैं, साढ़े तू अगे वालियां दियां लीहां ते असी टुरे, जिन्ना टुर सके हैं तुहाडे सामने है और पिछलियां तू आस करने हैं कोई इस पंजाब दे लई और इस पंजाबियां नू शऊर देवन दे लई अपना की हिस्सा पावणगे। और वैसे जमदे पुत्तर ਜਿਹੜੇ ਨੇ ਉਹ ਪੰਗੂੜਿਓਂ ਸਿਆਪਦੇ ਨੇ। ਹੁਣ ਤੱਕ ਉਹਨਾਂ ਦੇ ਕੀਤੇ ਹੋਏ ਕੰਮ ਸਾਨੂੰ ਲੱਗਦਾ ਹੈ ਕਿ ਅਸੀਂ ਬੜੇ ਮਹਿਫੂਜ਼ ਫਿਊਚਰ ਦੇ ਹੱਥ 'ਚ ਹੈ, ਚੰਗੀ ਪੀੜ੍ਹੀ ਹੈ। ਸੋ ਮੈਂ ਸਾਡੇ ਸੈਸ਼ਨ ਦਾ ਨਾਮ ਤੁਹਾਡੇ ਮੋਹਰੇ ਰੱਖ ਦਈਏ ਕਿ ਪੜਿਆਰ ਸਿਆਸਤ ਰਾਹੀਂ ਪੰਜਾਬੀ ਨੈਸ਼ਨਲਿਜ਼ਮ ਦੀ ਬਹਾਲੀ। ਔਰ ਇਹਨੂੰ ਮੋਡਰੇਟ ਕਰ ਰਹੇ ਨੇ मुस्तनसर कामरान बलोच PSF ਦੇ ਨਾਲ ਇਹਨਾਂ ਦਾ ਤਾਲੁਕ ਹੈ। ਪੰਜਾਬ ਯੂਨੀਵਰਸਿਟੀ ਸੋਸ਼ੀਓਲੋਜੀ ਦੇ ਸਟੂਡੈਂਟ ਨੇ। ਇਹਨਾਂ ਦੇ ਨਾਲ ਪੰਜਾਬ ਕੌਂਸਲ ਦੇ ਲੀਡਰ ਹੋਣਗੇ, ਬੀਕਨ ਹਾਊਸ ਕਾਲਜ ਤੋਂ ਹੋਣਗੇ ਔਰ ਪੰਜਾਬੀ ਪ੍ਰਚਾਰ ਦੀ ਨਵੀਂ ਪੀੜ੍ਹੀ ਦਾ ਇੱਕ ਜੀ ਹੋਵੇਗਾ। ਸੋ ਮੈਂ ਮਾਈਕ ਜਿਹੜਾ ਹੈ ਇਹ ਮੁਸਤਨਸਰ ਬਲੋਚ ਹੋਰਾਂ ਦੇ ਹਵਾਲੇ ਕਰਨਾ ਕਿ ਉਹ ਆਪਣੇ ਸੈਸ਼ਨ ਦਾ ਆਗਾਜ਼ ਕਰਨ। ਸ਼ੁਕਰੀਆ। हेलो जी, सब तो पहले तो हाल च मौजूद तमाम मित्रों का मैं शुक्रिया अदा करना। अज का जिस तरह तुहानू मौजूदा साडा पता ही है, साडा टॉपिक जिहड़ा है कि स्टूडेंट एक्टिविज़म के राही असी किस तरह पंजाबी नैशनलिज़म के रिवाइवल वास्ते काम कर सकते हैं। तो जिहड़े मेरे नाल बाकी साथी ने मैं उन्होंने बुलाना चाहांगा कि जिहड़ी अज साडे पैनल का हिस्सा ने। तो सब तो पहले मैं बिकन हाउस नैशनल यूनीवर्सिटी तो कायनात खान ने, मैं उन्होंने गुजारिश करांगा कि वो आन। कायनात खान पंजाबी शायरा भी ने और उनके नाल नाल इन्हां दा ताल्लुक बुनियादी तौर पर साहिवाल दे नाल है। तो साहिवाल ते रावी दे उस पिंड तो ने और इन्हां दे जिहड़े वडके सन राय खरल साहब ने जिहड़ी अंग्रेज़ों के खिलाफ और बरकले के खिलाफ जिहड़ी मूवमेंट सी उन्हां दे नाल जदोजहद करदे होया शहादत भी हासिल कीती सी। ते इहदे नाल ही मैं अपने पैनल दे जिहड़े दूजे पैनलिस्ट ने राणिया राय नूं मैं दावत देंगा कि वो आण। राणिया राय दा
ਤਾਲੁਕ ਫੈਸਲਾਬਾਦ ਦੇ ਸ਼ਹਿਰ ਤਹਿਸੀਲ ਜੜ੍ਹਾਂਵਾਲਾ ਤੋਂ ਹੈ ਤੇ ਇਹਨਾਂ ਦਾ ਪਿੰਡ ਔਰ ਇਲਾਕਾ ਉਹੀ ਹੈ ਜਿੱਥੋਂ ਭਗਤ ਸਿੰਘ ਸਾਡਾ ਲੀਡਰ ਤਾਲੁਕ ਰੱਖਦਾ ਸੀ। ਤੇ ਇਹਨਾਂ ਦਾ ਜਿਹੜਾ ਹੈ ਪੰਜਾਬੀ ਲਿਖਾਰੀ ਵੀ ਨੇ, ਸ਼ਾਇਰਾ ਵੀ ਨੇ ਔਰ ਪੰਜਾਬੀ ਐਕਟਿਵਿਜ਼ਮ ਵਾਸਤੇ ਇਹਨਾਂ ਬੜਾ ਕੰਮ ਕੀਤਾ ਹੈ। ਤੇ ਹੁਣ ਮੈਂ ਤੁਹਾਡੇ ਸਾਹਮਣੇ ਮੈਂ ਬੁਲਾਉਣਾ ਚਾਹਾਂਗਾ PSF ਪੰਜਾਬ ਪੀਪਲ ਸਟੂਡੈਂਟ ਫੈਡਰੇਸ਼ਨ ਪੰਜਾਬ ਦੇ ਇਨਫੋਰਮੇਸ਼ਨ ਸੈਕਟਰੀ ਸਿਬਤੇ ਹਸਨ ਸਾਹਿਬ ਨੂੰ ਕਿ ਉਹ ਆਣ। ਸਿਬਤੇ ਹਸਨ ਸਾਹਿਬ ਉਹ ਸਾਡੇ ਪੈਨਲਿਸਟ ਨੇ ਜਿਨ੍ਹਾਂ ਨੇ ਨਾ ਸਿਰਫ ਪਾਕਿਸਤਾਨ ਔਰ ਪੰਜਾਬ ਦੇ ਵਿੱਚ ਤੁਲਬਾ ਸਿਆਸਤ ਦੇ ਵਿੱਚ ਆਪਣਾ ਨਾਮ ਕਮਾਇਆ ਹੈ, ਬਲਕਿ ਇਹਨਾਂ ਨੇ ਤੁਲਬਾ ਸਿਆਸਤ ਦੇ ਨਾਲ ਨਾਲ ਜਿਹੜਾ ਥੀਏਟਰ ਦੇ ਵਿੱਚ ਬੜਾ ਕੰਮ ਕੀਤਾ ਹੈ ਕਿ ਉਹ ਥੀਏਟਰ ਜਿਹੜਾ ਪੰਜਾਬੀ ਦੇ ਵਿੱਚ ਹੈ ਔਰ ਪੰਜਾਬ ਦੇ ਔਰ ਨੌਜਵਾਨਾਂ ਦੇ ਅੰਦਰ ਉਹਨੂੰ ਵਧਾਉਣ ਵਾਸਤੇ ਬੜਾ ਇਹਨਾਂ ਦਾ ਕਿਰਦਾਰ ਹੈ। ਤੇ ਹੁਣ ਮੈਂ ਐਂਡ ਤੇ ਬੁਲਾਉਣਾ ਚਾਹਾਂਗਾ ਪੰਜਾਬ ਕੌਂਸਲ ਦੇ ਚੇਅਰਮੈਨ ਮਲਿਕ ਅਦਨਾਨ ਆਵਾਨ ਸਾਹਿਬ ਨੂੰ ਕਿ ਉਹ ਆਣ। ਮਲਿਕ ਅਦਨਾਨ ਐਵਾਨ ਸਾਹਿਬ ਪੰਜਾਬੀ ਕੌਂਸਲ ਦੇ ਚੇਅਰਮੈਨ ਨੇ ਤੇ ਇਹ ਉਹ ਪੰਜਾਬ ਦੇ ਪੁੱਤਰ ਨੇ ਜਿਨ੍ਹਾਂ ਨੇ ਪੰਜਾਬੀ ਨੈਸ਼ਨਲਿਜ਼ਮ ਨੂੰ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਦਾ ਨਾਂ ਉੱਚਾ ਕਰਨ ਵਾਸਤੇ ਬੜਾ ਰੋਲ ਪਲੇ ਕੀਤਾ ਹੈ। ਮੈਂ ਆਪਣੇ ਸੈਸ਼ਨ ਦੀ ਬਕਾਇਦਾ ਆਗਾਜ਼ ਵਾਸਤੇ ਸਭ ਤੋਂ ਪਹਿਲੇ ਤੇ ਆਪਣੇ ਲੀਡਰ ਔਰ ਸਾਡੇ ਵਾਸਤੇ ਸਾਰੇ ਤੁਲਬਾ ਵਾਸਤੇ ਜਿਹੜੇ ਪੰਜਾਬ ਦੇ ਨੇ ਕਿ ਉਹ ਇੱਕ ਜਿਹੜੀ ਸਾਡੇ ਵਾਸਤੇ ਮੋਟੀਵੇਸ਼ਨ ਨੇ, ਮੈਂ ਉਹਨਾਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਲਾਮ ਪੇਸ਼ ਕਰਨਾ ਕਿ ਜਿਹੜਾ ਭਗਤ ਸਿੰਘ ਨੇ ਇਸ ਪੰਜਾਬ ਦੇ ਵਿੱਚ ਉਸ ਕਲੋਨੀਅਲ ਫੋਰਸਿਸ ਦੇ ਖਿਲਾਫ ਜਿਹੜਾ ਲੜ ਕੇ ਨਾ ਸਿਰਫ ਸਾਨੂੰ ਇੱਕ ਮੈਸੇਜ ਦਿੱਤਾ ਬਲਕਿ ਸਾਡੇ ਵਾਸਤੇ ਅੱਜ ਵੀ ਉਹ ਮੈਸੇਜ ਇਤਨਾ ਹੀ ਅਹਿਮ ਹੈ ਜਿਸ ਤਰ੍ਹਾਂ ਅੱਜ ਦੇ ਨੌਜਵਾਨ ਸਟੂਡੈਂਟ ਪੋਲਿਟਿਕਸ ਦੇ ਵਿੱਚ ਪੰਜਾਬ ਵਾਸਤੇ ਔਰ ਪੰਜਾਬੀਆਂ ਵਾਸਤੇ ਜਿਹੜੇ ਸਟਰਗਲ ਕਰ ਰਹੇ ਨੇ। ਤੇ ਮੈਂ ਉਮੀਦ ਕਰਨਾ ਕਿ ਜਿਹੜਾ ਇਹ ਸੈਸ਼ਨ ਹੈ ਜਿਹੜਾ ਇੱਕ ਸਾਡੇ ਪੰਜਾਬ ਦੇ ਸਟੂਡੈਂਟ ਪੋਲਿਟਿਕਸ ਦੇ ਉੱਤੇ ਕ੍ਰਿਟਿਸਿਜ਼ਮ ਹੁੰਦਾ ਹੈ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇੱਥੇ ਕੰਮ ਨਹੀਂ ਹੋ ਰਿਹਾ, ਤੁਸੀਂ ਇਹ ਸੁਣੋਗੇ ਤਾਂ ਹੋਪਫੁਲੀ ਤੁਹਾਨੂੰ ਅੰਦਾਜ਼ਾ ਹੋਏਗਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਕਿਸ ਤਰ੍ਹਾਂ ਆਪਣੀ ਪੀੜ੍ਹੀ ਨੂੰ ਆਪਣੀ ਨਸਲ ਨੂੰ ਅੱਗੇ ਪੋਲਿਟਿਸਾਈਜ਼ ਕਰ ਰਹੇ ਨੇ, ਉਸ ਦੇ ਬਾਵਜੂਦ ਕਿ ਸਾਡੇ ਨਾਲ ਜਿਹੜੀਆਂ ਰਿਆਸਤ ਵੱਲੋਂ ਸਟਰਕਚਰ ਵੱਲੋਂ ਜ਼ਿਆਦਤੀਆਂ ਆਉਂਦੀਆਂ ਨੇ। ਤੇ ਮੈਂ ਆਪਣੇ ਬਕਾਇਦਾ ਸਵਾਲ ਵੱਲ ਆਵਾਂਗਾ ਕਿ ਥੋੜ੍ਹਾ ਜਿਹਾ ਸਾਡੇ ਨਾਲ ਵਕਤ ਦਾ ਵੀ ਕੁਝ ਖਿਲਵਾੜ ਹੈ। ਤੇ ਬਿਕਨ ਹਾਊਸ ਤੋਂ ਸਾਡੇ ਨਾਲ ਨੇ ਕਾਇਨਾਤ ਖਾਨ। ਪਹਿਲਾ ਸਵਾਲ ਮੇਰਾ ਤੁਹਾਡੇ ਨਾਲ ਹੋਏਗਾ ਕਿਉਂਕਿ ਜਿਸ ਮੁੱਦੇ ਉੱਤੇ ਅਸੀਂ ਗੱਲ ਕਰਨਾ ਚਾਹ ਰਹੇ ਹਾਂ ਇਹਦਾ ਇਸ ਮੁੱਦੇ ਦਾ ਤਾਲੁਕ ਤਾਰੀਖ ਦੇ ਨਾਲ ਬੜਾ ਹੈ, ਸਾਡੇ ਖਿੱਤੇ ਦੇ ਨਾਲ ਬੜਾ ਹੈ ਔਰ ਅੱਜ ਵੀ ਬੜਾ ਉਹ ਰੈਲੀਵੈਂਟ ਹੈ ਔਰ ਆਉਣ ਵਾਲੇ ਵਕਤ ਵਿੱਚ ਵੀ ਬੜਾ ਰੈਲੀਵੈਂਟ ਹੋਏਗਾ ਕਿ ਪੰਜਾਬ ਦੀ ਤਾਰੀਖ ਜਿਹੜੀ ਹੈ ਉਹਦੇ ਵਿੱਚ ਤੁਲਬਾ ਸਿਆਸਤ ਔਰ ਜਿਹੜੀ ਖਵਾਤੀਨ ਦੀ ਸਿਆਸਤ ਹੈ ਔਰ ਉਹਦੇ ਨਾਲ ਨਾਲ ਜਿਹੜੇ ਬਾਇਆਂ ਬਾਜ਼ੂ ਹੈ ਉਹਨੇ ਪੰਜਾਬੀ ਦੇ ਵਿੱਚ ਕੀ ਕੰਮ ਕੀਤਾ ਹੈ ਔਰ ਉਹਦਾ ਕੀ ਕਿਰਦਾਰ ਰਿਹਾ ਹੈ। ਖਾਸ ਤੌਰ 'ਤੇ ਤੁਸੀਂ ਇਸ ਐਂਗਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਉਹਦੇ ਨਾਲ ਸਾਨੂੰ मेरी आवाज़ आ रही है जी? बहुत शुक्रिया ਤੁਹਾਡਾ। ਅੱਛਾ, ਅਗਰ ਆਪਾਂ ਪੰਜਾਬੀ ਨੈਸ਼ਨਲਿਜ਼ਮ ਦੇ ਲੈਂਸ ਨਾਲ ਵੇਖੀਏ ਜਿਹੜਾ ਸਟੂਡੈਂਟ ਐਕਟਿਵਿਜ਼ਮ ਹੈ ਜਾਂ ਔਰਤਾਂ ਦਾ ਕੀ ਕਿਰਦਾਰ ਹੈ ਤੇ ਕਿਉਂਕਿ ਬਦਕਿਸਮਤੀ ਹੈ ਆਪਣੀ ਕਿ ਆਪਣਾ ਜਿਹੜਾ ਇਹ ਇੱਕ ਮੁਆਸ਼ਰਾ ਹੈ ਜਾਂ ਜਿਹੜੀ ਆਪਣੀ ਸੁਸਾਇਟੀ ਹੈ ਉੱਥੇ ਪਿਤਰਸ਼ਾਹੀ ਜਿਹੜੀ ਹੈ ਬੜੀ ਪ੍ਰੈਵਲੈਂਟ ਹੈ, ਆਪਾਂ ਇਸ ਗੱਲ ਨੂੰ ਇਨਕਾਰ ਨਹੀਂ ਕਰ ਸਕਦੇ। ਤੇ ਉਹ ਫਿਰ ਜਿਹੜੀ ਪਿਤਰਸ਼ਾਹੀ ਹੈ ਉਹ ਪੂੰਜੀਵਾਦ ਨਾਲ ਵੀ ਜੁੜੀ ਹੋਈ ਹੈ ਜਾਂ ਜਿਹੜੀ ਕਲੋਨੀਗੇਰੀ ਹੈ ਉਹਦੇ ਨਾਲ ਵੀ ਜੁੜੀ ਹੋਈ ਹੈ। ਤੇ ਉਹਦਾ ਫਿਰ ਜਿਹੜਾ ਆਪਾਂ ਅਗਰ ਹਿਸਟੋਰੀਕਲੀ ਉਹਨੂੰ ਵੇਖੀਏ ਤੇ ਉਹਦਾ ਜਿਹੜੇ ਰੂਟਸ ਹਨ ਉਹ ਆਪਾਂ ਨੂੰ ਇੰਡੀਆ ਦੇ ਵਿੱਚ ਅਗਰ ਆਪਾਂ ਜਾਈਏ ਤੇ ਉਹਦੇ ਵਿੱਚ ਮਿਲਦੇ ਨੇ। ਤੇ ਉਹ ਸਾਰੇ ਜਿਹੜਾ ਉਹ ਆਪਣਾ ਇੱਕ ਉਹ ਮਾਹੌਲ ਹੈ ਸਾਰਾ ਹੁਣ ਆਪਣੀ ਸੁਸਾਇਟੀ ਦਾ ਜਾਂ ਜਿਹੜਾ ਆਪਣੀ ਹੁਣ ਅਗਰ ਆਪਾਂ ਸਟੂਡੈਂਟ ਪੋਲਿਟਿਕਸ ਨੂੰ ਵੇਖੀਏ ਤੇ ਆਪਾਂ ਇਹ ਗੱਲ ਨਹੀਂ ਭੁੱਲ ਸਕਦੇ ਕਿ ਆਪਾਂ ਇੱਕ ਐਸੇ ਮੁਲਕ ਵਿੱਚ ਰਹਿੰਦੇ ਹਾਂ ਜਿੱਥੇ ਜਿਹੜੀ ਸਟੇਟ ਹੈ ਉਹ ਬਹੁਤ ਉਹਦਾ ਇੱਕ ਡੰਡਾ ਹੈ ਨਾ ਕਿ ਤੁਸੀਂ ਕੁਛ ਵੀ ਸਟੂਡੈਂਟ ਐਕਟਿਵਿਜ਼ਮ ਅਗਰ ਤੁਸੀਂ ਪੰਜਾਬੀ ਦੇ ਬਾਰੇ 'ਚ ਗੱਲ ਕਰਦੇ ਹੋ ਤੇ ਉਹ ਵੀ ਪੈਰਾਨੋਇਆ ਜਾਂ ਇੱਕ ਉਹਨਾਂ ਨੂੰ ਥ੍ਰੈਟ ਲੱਗਦਾ ਹੈ ਕਿ ਕਿਉਂ ਪੰਜਾਬੀ 'ਤੇ ਗੱਲ ਕਰਨੀ ਹੈ। ਹਾਲਾਂਕਿ ਉਹ ਇਹ ਨਹੀਂ ਸਮਝਦੇ ਕਿ ਪੰਜਾਬੀ ਸਾਡੀ ਮਾਂ ਬੋਲੀ ਹੈ ਤੇ ਮਤਲਬ ਕਿਸੇ ਕੋਲ ਉਹਦੀ ਮਾਂ ਬੋਲੀ ਉਹਦੇ ਕੋਲ ਖੋਣਾ ਮਤਲਬ ਹੈ ਕਿ ਤੁਸੀਂ ਉਹਨਾਂ ਦਾ ਬੇਸਿਕ ਰਾਈਟ ਉਹਨਾਂ ਕੋਲ ਲੈ ਰਹੇ ਹੋ। ਜਿਵੇਂ ਪਾਣੀ ਆਪਾਂ ਨੂੰ ਜ਼ਰੂਰੀ ਹੁੰਦਾ ਹੈ ਆਪਣੇ ਵਾਸਤੇ ਜਾਂ ਖਾਣਾ ਪੀਣਾ ਜ਼ਰੂਰੀ ਹੈ, ਉਵੇਂ ਇੱਕ ਬੱਚੇ ਵਾਸਤੇ ਉਹਦੀ ਡਿਵੈਲਪਮੈਂਟ ਵਾਸਤੇ ਮਾਂ ਬੋਲੀ ਜਾਂ ਉਹਦੇ ਵਿੱਚ ਕਮਿਊਨੀਕੇਟ ਕਰਨਾ ਉਹਦੇ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ। ਤੇ ਅੱਜ ਕੱਲ੍ਹ ਅਗਰ ਆਪਾਂ ਵੇਖੀਏ ਜਿਹੜੇ ਸਟੂਡੈਂਟਸ ਹਨ, ਮੈਂ ਇਹ ਨਹੀਂ ਕਹਾਂਗੀ ਕਿ ਕੰਮ ਨਹੀਂ ਹੋ ਰਿਹਾ, ਲੇਕਿਨ ਜਿਤਨਾ ਕੰਮ ਹੋਣਾ ਚਾਹੀਦਾ ਹੈ ਉਤਨਾ ਨਹੀਂ ਹੋ ਰਿਹਾ। ਉਹਦੀ ਵਜ੍ਹਾ ਹੀ ਉਹ ਹੈ ਕਿ ਸਟੇਟ ਦਾ ਜਿਹੜਾ ਰੋਲ ਹੈ ਉਹਦੇ ਵਿੱਚ ਉਹ ਬੜਾ ਓਪਰੈਸਿਵ ਤੁਹਾਨੂੰ ਰੋਲ ਲੱਗਦਾ ਹੈ।
ਲੇਕਿਨ ਕੰਮ ਹੋ ਰਿਹਾ ਹੈ, ਲੇਕਿਨ ਉਹਦੇ ਵਿੱਚ ਵੀ ਮਸਲਾ ਹੈ ਕਿ ਔਰਤਾਂ ਦਾ ਜਿਹੜਾ ਰੋਲ ਹੈ ਉਹ ਬਹੁਤ ਘੱਟ ਆਪਾਂ ਨੂੰ ਵਿਖਾਉਂਦਾ ਹੈ, ਕਿਉਂਕਿ ਉਹ ਪਿਤਰਸ਼ਾਹੀ ਦੀ ਵਜ੍ਹਾ ਮਤਲਬ ਇੱਕ ਆਪਾਂ ਨੂੰ ਹੈ ਕਿ ਪਿਤਰਸ਼ਾਹੀ ਦੀ ਵਜ੍ਹਾ ਤੋਂ ਔਰਤਾਂ ਜਿਹੜੀਆਂ ਨੇ ਉਹ ਸੇਫ ਨਹੀਂ ਫੀਲ ਕਰਦੀਆਂ ਕਿ ਉਹ ਬਾਹਰ ਆਵਣ ਜਾਂ ਉਹ ਆਪ ਦੇ ਜਿਹੜੇ ਉਹਨਾਂ ਦੇ ਮਸਾਇਲ ਹਨ ਉਹਨਾਂ 'ਤੇ ਗੱਲ ਕਰਨ। ਲੇਕਿਨ ਜਿਤਨੇ ਵੀ ਮੈਂ ਕਹਾਂਗੀ ਕਿ ਜਿਤਨਾ ਵੀ ਕੰਮ ਹੋਇਆ ਹੈ ਪੰਜਾਬੀ ਦੇ ਬਾਰੇ ਵਿੱਚ ਜਾਂ ਪੰਜਾਬੀ ਲਿਟਰੇਚਰ ਜਾਂ ਜਿਹੜੀ ਇਹ ਮੂਵਮੈਂਟ ਹੈ ਉਹਦੇ ਜਿਹੜੇ ਰੂਟਸ ਹਨ ਉਹ ਹਮੇਸ਼ਾ ਲੈਫਟ ਲੀਨਿੰਗ ਰਹੇ ਨੇ। ਮਤਲਬ ਜਿਤਨਾ ਵੀ ਅਗਰ ਤੁਸੀਂ ਹਿਸਟਰੀ ਵੇਖੋ 1960 ਦੇ ਵਿੱਚ ਆਪਣੀ ਸਟੇਟ ਵੀਕ ਆਈ ਅਤੇ ਉਸ ਟਾਈਮ ਵਿੱਚ ਜਿਤਨੇ ਵੀ ਰਿਵਾਈਵਲ ਦੇ ਲਈ ਕੋਸ਼ਿਸ਼ ਕੀਤੀ ਗਈ ਉਹਦੇ ਵਿੱਚ ਨਜਮ ਹੁਸੈਨ ਸੈਯਦ ਦੀ ਅਗਰ ਆਪਾਂ ਐਗਜ਼ਾਮਪਲ ਲੈ ਲਈਏ, ਉਹ ਆਪ ਨੂੰ ਨੈਸ਼ਨਲਿਸਟ ਤਾਂ ਖੈਰ ਨਹੀਂ ਕਹਿੰਦੇ ਸਨ, ਉਹਨਾਂ ਨੂੰ ਇਹ ਲਫ਼ਜ਼ ਬਹੁਤ ਬੁਰਾ ਲੱਗਦਾ ਸੀ। ਉਹ ਕਹਿੰਦੇ ਸੀ ਕਿ ਅਸੀਂ ਮਾਰਕਸਿਸਟ ਹੈ ਅਤੇ ਅਸੀਂ ਜਿਹੜਾ ਡਿਕਟੇਟਰਸ ਹਨ ਉਹਨਾਂ ਦੀ ਜਿਹੜੀ ਇਸਲਾਮਾਈਜੇਸ਼ਨ ਹੈ ਅਸੀਂ ਉਹਨਾਂ ਦੇ ਖਿਲਾਫ ਪੰਜਾਬੀ ਨੂੰ ਐਜ਼ ਅ ਟੂਲ ਯੂਜ਼ ਕਰ ਰਹੇ ਹਾਂ ਇੱਕ ਇਨਕਲਾਬ ਲਾਉਣ ਵਾਸਤੇ, ਕਿਉਂਕਿ ਪੰਜਾਬੀ ਜਿਹੜੀ ਹੈ ਉਹ ਆਪਣੀ ਲੋਕ ਬੋਲੀ ਹੈ, ਜਿਹੜੇ ਇੱਥੋਂ ਦੇ ਮਜ਼ਦੂਰ ਹਨ, ਕਿਸਾਨ ਹਨ, ਇੱਥੋਂ ਦੀ ਜਿਹੜੀ ਔਰਤਾਂ ਹਨ ਉਹਨਾਂ ਦੀ ਬੋਲੀ ਹੈ। ਅਤੇ ਫਿਰ ਇਹ ਵੀ ਇੱਕ ਮੈਂ ਗੱਲ ਕਰਨਾ ਚਾਹਾਂਗੀ ਕਿ ਤੁਸੀਂ ਜਿਵੇਂ ਮੇਰੇ ਕੋਲ ਸਵਾਲ ਪੁੱਛਿਆ ਸਟੂਡੈਂਟ ਐਕਟਿਵਿਜ਼ਮ 'ਤੇ ਔਰਤਾਂ ਦਾ ਤੁਸੀਂ ਮੇਰੇ ਕੋਲ ਪੁੱਛਿਆ ਕਿ ਰੋਲ ਨੈਸ਼ਨਲਿਜ਼ਮ ਜਿਹੜਾ ਪੰਜਾਬੀ ਐਥਨਿਕ ਨੈਸ਼ਨਲਿਜ਼ਮ ਹੈ ਉਹਦੇ ਵਿੱਚ, ਅਤੇ ਆਪਾਂ ਮੈਨੂੰ ਲੱਗਦਾ ਹੈ ਕਿ ਇਹ ਪੰਜਾਬੀ ਨੈਸ਼ਨਲਿਜ਼ਮ ਦੇ ਥਰੂ ਅਗਰ ਆਪਾਂ ਸਟੂਡੈਂਟ ਐਕਟਿਵਿਜ਼ਮ ਨੂੰ ਵੇਖੀਏ ਜਾਂ ਆਪਾਂ ਔਰਤਾਂ ਦੇ ਮਸਲੇ ਨੂੰ ਵੇਖੀਏ, ਉਹ ਮਜ਼ਦੂਰਾਂ ਦੇ ਮਸਲੇ ਤੋਂ ਸੈਪਰੇਟ ਨਹੀਂ ਹੈ, ਉਹ ਕਿਸਾਨ ਦੇ ਮਸਲੇ ਤੋਂ ਸੈਪਰੇਟ ਨਹੀਂ ਹੈ। ਮਤਲਬ ਜਿਤਨੇ ਸਟੂਡੈਂਟ ਓਪਰੈਸਡ हैं या औरत जितनी ओपरेस्ड है उतना किसान भी ओपरेस्ड है, उतना एक दिहाड़ी करने वाला मजदूर भी ओपरेस्ड है। हुण मैं जदों आंदी भी सी इत्थे कॉन्फ्रेंस ते मैं ਉਹ ਕਿਸੇ ਗਲਤੀ ਨਾਲ ਮੇਰੇ ਜਿਹੜੇ ਰਾਈਡਰ ਸੀ ਉਹ ਮੈਨੂੰ ਕਿਸੇ ਹੋਰ ਗੇਟ 'ਚੋਂ ਲੈ ਕੇ ਆ ਗਿਆ ਅਤੇ ਫਿਰ ਮੈਨੂੰ ਉਹ ਉੱਥੇ ਮਜ਼ਦੂਰ ਕੋਈ ਕੰਮ ਕਰ ਰਹੇ ਸੀ, ਮੁਰੰਮਤ ਕਰ ਰਹੇ ਸੀ ਕਿ ਪਤਾ ਨਹੀਂ ਕੁਛ ਬਣਾ ਰਹੇ, ਮੈਨੂੰ ਨਹੀਂ ਪਤਾ। ਉੱਤੋਂ ਮੈਂ ਲੰਘ ਕੇ ਆਈ ਅਤੇ ਉੱਥੇ ਮਜ਼ਦੂਰ ਹੁਣ ਵੀ ਕੰਮ ਕਰ ਰਹੇ ਸੀ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਇੱਥੇ ਕੋਈ ਕਾਨਫਰੰਸ ਹੋ ਰਹੀ ਹੈ। ਅਤੇ ਆਪਾਂ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਇੱਥੇ ਕੋਈ ਕਾਨਫਰੰਸ ਹੋ ਰਹੀ ਹੈ, ਕਿਉਂਕਿ ਉਹ ਇਤਨੇ ਬਿਜ਼ੀ ਨੇ ਕਿ ਉਹਨਾਂ ਲਈ ਇਹ ਮਤਲਬ ਉਹਨਾਂ ਦੀ ਜ਼ਿੰਦਗੀ ਦਾ ਮਕਸਦ ਹੀ ਉਹ ਹੈ ਕਿ ਸਾਰਾ ਦਿਨ ਦਿਹਾੜੀ ਕਰਨਾ ਅਤੇ ਫਿਰ ਘਰ ਵਗ ਜਾਣਾ। ਅਤੇ ਮੈਨੂੰ ਲੱਗਦਾ ਹੈ ਕਿ ਇਹ ਪੰਜਾਬੀ ਨੈਸ਼ਨਲਿਜ਼ਮ ਖਾਸ ਤੌਰ 'ਤੇ ਪੰਜਾਬ ਦੇ ਵਿੱਚ ਇੱਕ ਮਜ਼ਦੂਰ ਦੀ ਵੀ ਉਤਨਾ ਹੀ ਉਹਦੇ ਵਿੱਚ ਉਹਦਾ ਰੋਲ ਹੈ ਜਿਤਨਾ ਇੱਕ ਸਟੂਡੈਂਟ ਦਾ ਹੈ ਜਾਂ ਔਰਤ ਦਾ ਹੈ ਜਾਂ ਕਿਸੇ ਵੀ ਪਿੱਛੇ ਦਾ ਹੈ, ਅਤੇ ਉਹਨਾਂ ਸਾਰਿਆਂ ਨੂੰ ਮੈਨੂੰ ਲੱਗਦਾ ਹੈ ਰਲ ਕੇ ਚੱਲਣਾ ਚਾਹੀਦਾ ਹੈ। ਸ਼ੁਕਰੀਆ ਜੀ। ਸਾਡੇ ਨਾਲ ਰਾਣੀਆਂ ਰਾਏ ਸਾਹਿਬਾਂ ਨੇ, ਅਤੇ ਕਿਉਂਕਿ ਇਹਨਾਂ ਦਾ ਤਾਲੁਕ ਲਾਅ ਕਾਲਜ ਤੋਂ ਹੈ, ਅਤੇ ਜਿਹੜੀ ਇੱਕ ਸਟੂਡੈਂਟ ਪੋਲੀਟਿਕਸ ਦੇ ਵਿੱਚ ਜਿਹੜਾ ਅਸੀਂ ਅੱਜ ਮੁੱਦੇ 'ਤੇ ਡਿਸਕਸ ਕਰ ਰਹੇ ਹਾਂ ਕਿ ਇੱਕ ਜਿਹੜਾ ਇਹ ਮਾਦਰੀ ਜ਼ਬਾਨ ਜਿਹੜਾ ਅਸੀਂ ਕੌਨਸਟੀਟਿਊਸ਼ਨ ਵੇਖਦੇ ਹਾਂ ਉਹਦੇ ਵਿੱਚ ਤਾਂ ਲਿਖਿਆ ਹੋਇਆ ਹੈ ਕਿ ਮਾਦਰੀ ਜ਼ਬਾਨ ਜਿਹੜੀ ਹੈ ਨਾ ਸਾਡੀ ਜਿਹੜੀ ਬੇਸਿਕ ਐਜੂਕੇਸ਼ਨ ਹੈ ਉਹਦੇ ਵਿੱਚ ਹੋਣੀ ਚਾਹੀਦੀ ਹੈ, ਲੇਕਿਨ ਉਹਦੇ ਨਾਲ ਇੱਕ ਸਾਨੂੰ ਤਾਨਾ ਵੀ ਮਿਲਦਾ ਹੈ ਇੱਥੇ ਕਿ ਪਾਕਿਸਤਾਨ ਦੇ ਉੱਤੇ ਤਾਂ ਬੇਸਿਕਲੀ ਪੰਜਾਬ ਦੇ ਲੋਕ ਮੁਸਲਤ ਨੇ, ਠੀਕ ਹੈ, ਪੰਜਾਬ ਵੀ ਡੋਮੀਨੇਟ ਕਰ ਰਹੇ ਹੁੰਦੇ, ਮਗਰ ਉਹਦੇ ਬਾਵਜੂਦ ਜਦਕਿ ਹਕੀਕਤ ਦੂਸਰੀ ਤਰਫ ਇਹ ਹੈ ਕਿ ਪੰਜਾਬ ਦੇ ਅੰਦਰ ਤਾਂ ਪੰਜਾਬੀ ਨਹੀਂ ਪੜ੍ਹਾਈ ਜਾ ਰਹੀ, ਅਤੇ ਉਹ ਪੰਜਾਬੀ ਤੋਂ ਬਗੈਰ ਪੰਜਾਬ ਕਿਵੇਂ ਡੋਮੀਨੇਟ ਕਰ ਸਕਦਾ ਹੈ ਫੈਡਰੇਸ਼ਨ 'ਤੇ, ਅਤੇ ਇਹਦੇ 'ਤੇ ਤੁਹਾਡਾ ਕੀ ਕਾਨੂੰਨੀ ਨੁਕਤਾ ਨਜ਼ਰ ਹੈ? अस्सलाम वालेकुम। अस्सलाम वालेकुम जी, आया ਨੂੰ ਵੈਲਕਮ ਸਾਰੇ, ਬਹੁਤ ਸ਼ੁਕਰੀਆ ਤੁਸੀਂ ਸਾਡੀ ਗੱਲਬਾਤ ਸੁਣਨ ਵਾਸਤੇ ਇੱਥੇ ਆਏ, ਅਤੇ ਪੰਜਾਬੀ ਪ੍ਰਚਾਰ ਦੀ ਵੀ ਬੜੀ ਮਿਹਰਬਾਨੀ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਅਤੇ ਆਪਣੀ ਗੱਲਬਾਤ ਤੁਹਾਡੇ ਸਾਹਮਣੇ ਰੱਖਣ ਦਾ। ਅਤੇ ਜਿਵੇਂ ਕਿ ਕਾਮਰੇਡ ਨੇ ਮੇਰੇ ਕੋਲ ਸਵਾਲ ਪੁੱਛਿਆ ਕਿ ਸਾਡਾ ਇਹ ਬੁਨਿਆਦੀ ਇਨਸਾਨੀ ਅਤੇ ਕਾਨੂੰਨੀ ਹੱਕ ਹੈ ਕਿ ਅਸੀਂ ਪੜ੍ਹੀਏ, ਸਿੱਖੀਏ ਅਤੇ ਲਿਖੀਏ ਆਪਣੀ ਜ਼ਬਾਨ ਵਿੱਚ। ਅਤੇ ਜਿਹੜਾ 1973 ਦਾ ਸਾਡਾ ਆਈਨ ਹੈ ਪਾਕਿਸਤਾਨ ਦਾ, ਉਹਦਾ ਆਰਟੀਕਲ 252 ਵੀ ਇਸ ਚੀਜ਼ ਦੀ ਗਵਾਹੀ ਹੈ। ਉਹ ਕਹਿੰਦੇ ਨੇ ਕਿ ਹਰ ਜਿਹੜਾ ਪ੍ਰੋਵਿੰਸ਼ੀਅਲ ਉਸ ਤੋਂ ਬਾਅਦ 18ਵੀਂ ਤਰਮੀਮ ਤੋਂ ਬਾਅਦ ਮਜ਼ੀਦ ਉਹਨੂੰ ਜਿਹੜਾ ਖੁੱਲ੍ਹ ਕੇ ਦੱਸ ਦਿੱਤਾ ਗਿਆ ਕਿ ਜਿਹੜੇ ਸੂਬੇ ਨੇ ਉਹ ਆਪਣੀ ਮੁਕਾਮੀ ਜ਼ਬਾਨਾਂ ਦੇ ਪ੍ਰਚਾਰ ਵਾਸਤੇ, ਆਪਣੇ ਕਲਚਰ, ਆਪਣੀ ਸਕਾਫਤ ਦੇ ਪ੍ਰਚਾਰ ਵਾਸਤੇ ਉਹਨਾਂ ਨੂੰ ਹੱਕ ਹੈ, ਉਹਦੇ 'ਤੇ ਕੰਮ ਕਰ ਸਕਦੇ ਨੇ। ਅਤੇ ਲੇਕਿਨ ਅਸੀਂ ਵੇਖਦੇ ਹਾਂ ਕਿ ਖੈਬਰ ਪਖਤੂਨਖਵਾ ਵਿੱਚ ਵੀ ਆਪਣੀ ਉਹਨਾਂ ਦੀ ਮਾਦਰੀ ਜ਼ਬਾਨ ਵਿੱਚ ਤਲੀਮ ਤਦਰੀਸ ਹੋ ਰਹੀ ਹੈ, ਬਲੋਚਿਸਤਾਨ ਵਿੱਚ ਵੀ ਹੋ ਰਹੀ ਹੈ, ਸਿੰਧ ਵਿੱਚ ਵੀ ਹੋ ਰਹੀ ਹੈ, ਲੇਕਿਨ ਪੰਜਾਬ ਵਿੱਚ ਨਹੀਂ ਹੋ ਰਹੀ। ਇਹਦੀ ਵਜੂਹਾਤ ਬਹੁਤ ਜ਼ਿਆਦਾ ਕੰਪਲੈਕਸ ਨੇ, ਉਹ ਬੜੀਆਂ ਡੀਪ ਰੂਟਡ ਨੇ। ਜਿਵੇਂ ਕਿ ਸਾਡੇ ਮਾਦਰੀ ਜ਼ਬਾਨ ਨਾਲ
ਕਾਫੀ ਸਟੀਰੀਓਟਾਈਪਸ, ਟੈਬੂਜ਼ ਤੇ ਸੋਸ਼ਲ ਕਿਸਮ ਦੀ ਇੰਜ ਦੀਆਂ ਚੀਜ਼ਾਂ ਜੋੜ ਦਿੱਤੀਆਂ ਗਈਆਂ ਨੇ। ਇਹਨੂੰ ਇੱਕ ਕਰੂਡ ਲੈਂਗੁਏਜ ਸਮਝਿਆ ਜਾਂਦਾ ਹੈ ਕਿ ਇਹ ਸੁਣਨ ਵਿੱਚ ਬੇਹੁਦਾ ਲੱਗਦੀ ਹੈ। ਤੇ ਇਸੇ ਵਜ੍ਹਾ ਤੋਂ ਕੋਈ ਵੀ ਜਿਹੜੀ ਚੀਜ਼ ਹੈ ਉਹ ਜਦੋਂ ਮੇਨ ਸਟ੍ਰੀਮ ਸਟਰਕਚਰ ਵਿੱਚ, ਸਿਸਟਮ ਵਿੱਚ ਨਹੀਂ ਆਉਂਦੀ ਤੇ ਉਹਨੂੰ ਫਿਰ ਉਹ ਵਾਲੀ ਜਿਹੜਾ ਮਾਨ ਸਨਮਾਨ ਹੈ ਉਹ ਵੀ ਨਹੀਂ ਮਿਲਦਾ। ਤੇ ਸਾਡੀ ਜ਼ਬਾਨ ਦੇ ਨਾਲ ਵੀ ਇਹੀਓ ਕੁਝ ਹੋਇਆ ਕਿ ਉਹਨੂੰ ਇਸ ਕਾਬਿਲ ਨਹੀਂ ਸਮਝਿਆ ਗਿਆ। ਇਹ ਇੱਕ ਪ੍ਰੋਪਰ ਪੋਲਿਸੀ ਹੈ ਸਟੇਟ ਦੀ ਵੀ, ਤੇ ਜਿਹੜੇ ਵੀ ਸੁਸਾਇਟੀ ਦੇ ਵਿੱਚ ਡੋਮੀਨੇਟਰ ਇੰਡੀਕੇਟਰਸ ਨੇ ਉਹਨਾਂ ਨੇ ਇਹਨੂੰ ਪ੍ਰੋਪਰ ਤਰੀਕੇ ਨਾਲ ਇਹਦੇ 'ਤੇ ਕੰਮ ਕਰਕੇ ਥੋਪਿਆ ਸਾਡੇ ਉੱਤੇ। ਇਹ ਕੁਛ ਐਵੇਂ ਮਤਲਬ ਰਬਤ ਵਕਲੀ ਚੀਜ਼ ਨਹੀਂ ਹੋਈ ਹੈ ਕਿ ਸਟੇਟ ਵੀ ਉਸ ਚੀਜ਼ ਨੂੰ ਬੈਕ ਕਰ ਰਹੀ ਹੈ ਕਿ ਪੰਜਾਬੀ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ ਸਕੂਲ ਵਿੱਚ। ਤੇ ਤੁਸੀਂ ਇਹ ਵੇਖੋ ਕਿ ਜਿੰਨੇ ਵੀ ਇਨਸਾਨੀ ਹਕੂਕ ਵਾਸਤੇ ਇਦਾਰੇ ਬਣੇ ਨੇ, ਉਹਨਾਂ ਨੇ ਆਪਣੇ ਮਨਸ਼ੂਰ ਦਿੱਤੇ ਨੇ, ਉਹਦੇ ਵਿੱਚ ਇਹ ਗੱਲ ਹੋਈ ਹੈ। ਹੁਣ ਮੈਂ ਇਹਦੇ 'ਤੇ ਇੱਕ ਇਹ ਤੁਹਾਨੂੰ ਮਿਸਾਲ ਦੇਵਾਂਗੀ ਕਿ ਇੱਕ ਮੈਂ ਨਾ ਵੀਡੀਓ ਵੇਖ ਰਹੀ ਸੀ ਤੇ ਉਹਦੇ ਵਿੱਚ ਛੋਟਾ ਜਿਹਾ ਬੱਚਾ ਸੀ ਤੇ ਉਹ ਕਾਇਦੇ ਦੇ ਉੱਤੇ ਨਾ ਆਂਟ ਬਣਿਆ ਹੋਇਆ ਸੀ, ਕੀੜੀ ਬਣੀ ਹੋਈ ਸੀ। ਤੇ ਉਹ ਟੀਚਰ ਉਹਨੂੰ ਕਹਿੰਦੀ ਹੈ ਕਿ ਇਹ ਕੀ ਹੈ, ਤੇ ਉਹ ਕਹਿੰਦਾ ਹੈ ਕਿ ਇਹ ਕੀੜੀ ਹੈ। ਤੇ ਟੀਚਰ ਉਹਨੂੰ ਕਹਿੰਦੀ ਨਹੀਂ ਇਹ ਆਂਟ ਹੈ, ਠੀਕ ਹੈ। ਉਹ ਫਿਰ बेचारा रो रहा है, तू निक्का जिहा है, ठीक है। ਉਹ ਫਿਰ ਉਹਨੂੰ ਕਹਿੰਦੀ ਹੈ ਕੀ ਹੈ, ਉਹ ਕਹਿੰਦਾ ਇਹ ਕੀੜੀ ਹੈ। ਉਹ ਕਹਿੰਦੀ ਨਹੀਂ ਇਹ ਆਂਟ ਹੈ। ਹੁਣ ਉਹਨੇ ਇੱਕ ਬੱਚਾ ਆਪਾਂ ਜਦੋਂ ਗਰੋਨ ਅਪ ਹੋ ਰਿਹਾ ਹੁੰਦਾ ਉਹ ਅਹਿਸਾਸ, ਉਹ ਜਜ਼ਬੇ, ਉਹ ਫੀਲ ਕਰਨਾ ਆਪਦੀ ਮਾਦਰੀ ਲੈਂਗੁਏਜ ਵਿੱਚ, ਆਪਦੇ ਕਲਚਰ ਦੇ ਥਰੂ ਉਹ ਵੇਖਦਾ। ਹੁਣ ਅਸੀਂ ਵੱਡੇ ਹੁੰਦੇ ਨਾਲ ਹੀ ਸ਼ੇਕਸਪੀਅਰ ਨੂੰ ਪੜ੍ਹੀਏ ਤੇ ਸਾਨੂੰ ਫੀਲ ਤੇ ਨਹੀਂ ਹੋਣਾ ਸ਼ੇਕਸਪੀਅਰ ਕੀ ਕਹਿ ਰਿਹਾ, ਲੇਕਿਨ ਅਸੀਂ ਉਹੀ ਆਪਣੀ ਪੰਜਾਬੀ ਜ਼ਬਾਨ ਵਿੱਚ ਚੀਜ਼ਾਂ ਪੜ੍ਹੀਏ ਤੇ ਸਾਨੂੰ ਫੀਲ ਹੋਣਗੀਆਂ, ਅਸੀਂ ਉਹਨੂੰ ਮਹਿਸੂਸ ਕਰ ਸਕਾਂਗੇ। ਤੇ ਇਹੋ ਕੁਝ ਸਾਡੇ ਨਾਲ ਹੋਇਆ ਹੈ। ਸਾਡੇ ਕੋਲੋਂ ਸਾਡੇ ਕਲਚਰ ਦੇ ਨਾਲ ਜਿਹੜੀ ਡਾਇਰੈਕਟ ਸਾਨੂੰ ਟੂਲ ਰਲਾ ਲਿਆ ਸੀ, ਜਿਹੜੀ ਸਾਡੀ ਜ਼ਬਾਨ ਹੈ। ਜਦੋਂ ਇਸ ਜ਼ਬਾਨ ਨਾਲ ਸਾਡੀ ਪਹਿਚਾਨ ਹੁੰਦੀ ਤੇ ਸਾਡੀ ਕਲਚਰ ਨਾਲ, ਸਾਡੇ ਆਪਣੇ ਰਵੱਈਆਂ ਨਾਲ, ਸਾਡੀ ਬਾਕੀ ਸਾਰੀਆਂ ਚੀਜ਼ਾਂ ਨਾਲ ਉਦੋਂ ਜਾ ਕੇ ਹੁੰਦੀ ਹੈ। ਜਦੋਂ ਸਾਡੇ ਕੋਲ ਪਹਿਲਾ ਟੂਲ ਖੋਹ ਲਿਆ ਗਿਆ, ਸਮਝੋ ਸਾਡੇ ਕੋਲ ਸਾਰਾ ਕੁਝ ਖੋਹ ਲਿਆ ਗਿਆ। ਜੀ ਸ਼ੁਕਰੀਆ ਸਿਫਤ ਹਸਨ ਸਾਹਿਬ। ਮੇਰਾ ਤੁਹਾਡੇ ਕੋਲ ਸਵਾਲ ਹੈ, ਕਿਉਂਕਿ ਤੁਹਾਡਾ ਤੁਲਬਾ ਸਿਆਸਤ ਦੇ ਨਾਲ ਥੀਏਟਰ ਦੇ ਨਾਲ ਵੀ ਤਾਲੁਕ ਹੈ ਤੇ ਪੰਜਾਬ ਦੀ ਤਾਰੀਖ ਸੂਫੀਆ ਦੇ ਨਾਲ ਔਰ ਆਰਟ ਤੋਂ ਬਗੈਰ ਅਸੀਂ ਕਦੇ ਵੀ ਡਿਫਾਈਨ ਕਰ ਸਕਦੇ। ਤੇ ਅਸੀਂ ਇਹ ਸਮਝਦੇ ਹਾਂ, ਸਵਾਲ ਮੇਰਾ ਤੁਹਾਡੇ ਤੋਂ ਇਹ ਹੈ ਕਿ ਤੁਸੀਂ ਕੀ ਸਮਝਦੇ ਹੋ ਕਿ ਕਿਸ ਤਰ੍ਹਾਂ ਪੰਜਾਬ ਦਾ ਜਿਹੜਾ ਨੌਜਵਾਨ ਹੈ ਅੱਜ ਦਾ, ਜਾਂ ਪੰਜਾਬ ਦੀ ਜਿਹੜੀ ਤੁਲਬਾ ਸਿਆਸਤ ਹੈ, ਕਿ ਇਹਨੂੰ ਸੂਫੀਆ ਕਰਾਮ ਨਾਲ ਕਿਸ ਤਰ੍ਹਾਂ ਜੋੜਿਆ ਜਾ ਸਕਦਾ, ਔਰ ਇਹਦੀ ਕੀ ਜ਼ਰੂਰਤ ਹੈ ਕਿ ਅਸੀਂ ਵਾਕਈ ਹੀ ਉਸ ਆਪਣੇ ਜਿਹੜਾ ਹੈ ਉਸ ਹਿਸਟਰੀ ਨੂੰ, ਉਸ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਚੱਲ ਸਕੀਏ, ਔਰ ਉਸ ਵਿਰਸੇ ਨੂੰ ਸਮਝਣ ਵਾਸਤੇ ਸੂਫੀਆ ਕਰਾਮ ਦੇ ਨਾਲ ਔਰ ਤੁਲਬਾ ਸਿਆਸਤ ਦਾ ਸੂਫੀਆ ਕਰਾਮ ਦੇ ਨਾਲ ਜੁੜਨਾ ਕਿਉਂ ਜ਼ਰੂਰੀ ਹੈ? ਬੇਹੱਦ ਸ਼ੁਕਰੀਆ ਜੀ ਤਮਾਮ ਆਰਗੇਨਾਈਜ਼ਰਾਂ ਦਾ। ਪਹਿਲੇ ਤਾਂ ਸ਼ੁਕਰੀਆ ਕਿ ਇਸ ਤਰ੍ਹਾਂ ਦੀ ਕਾਨਫਰੰਸ ਸੀ ਅੱਜ ਕੱਲ੍ਹ, ਕਿਉਂਕਿ ਸੀਜ਼ਨ ਹੈ ਫੈਸਟੀਵਲਸ ਦਾ ਤੇ ਨੌਜਵਾਨ ਜਿਹੜੇ ਪੰਜਾਬ ਦੇ ਇੱਕ ਵੱਡੀ ਆਬਾਦੀ ਦਾ ਹਿੱਸਾ ਨੇ, ਇਹਨਾਂ ਦੀ ਗੱਲਬਾਤ ਸੁਣਨ ਨੂੰ ਬਹੁਤ ਘੱਟ ਮਿਲਦੀ ਹੈ। ਤੇ ਪੰਜਾਬੀ ਪ੍ਰਚਾਰ ਦਾ ਅਹਿਮਦ ਸਾਹਿਬ ਦਾ ਤੁਹਾਡਾ ਬੇਹੱਦ ਮਸ਼ਕੂਰ ਹੈਗੇ ਪੀਪਲ ਸਟੂਡੈਂਟ ਫੈਡਰੇਸ਼ਨ ਵੱਲੋਂ ਕਿ ਤੁਸੀਂ ਇਸ ਅਹਿਮ ਮੁੱਦੇ 'ਤੇ ਗੱਲ ਰੱਖੀ ਹੈ। ਮੇਰਾ ਖਿਆਲ ਹੈ ਕਿ ਜਿਹੜੇ ਤੁਸੀਂ ਦੱਸਿਆ ਕਿ ਮੌਜੂ ਹੈ ਕਿ ਪੰਜਾਬੀ ਦੇ ਜ਼ਰੀਏ ਸਟੂਡੈਂਟ ਐਕਟਿਵਿਜ਼ਮ ਕਿੱਥੇ ਖਲੋਤਾ ਹੈ, ਤੇ ਮੇਰੇ ਖਿਆਲ ਨਾਲ ਕਿ ਪੂਰੇ ਪੰਜਾਬ ਵਿੱਚੋਂ ਤੁਸੀਂ ਸਟੂਡੈਂਟ ਐਕਟਿਵਿਜ਼ਮ ਕੱਢ ਦਿਓ, ਤੁਸੀਂ ਭਗਤ ਸਿੰਘ ਕੱਢ ਦਿਓ, ਤੁਸੀਂ ਸਾਡੇ ਪੰਜਾਬ ਦੇ ਰੈਵੋਲੂਸ਼ਨਰੀ ਕੱਢ ਦਿਓ, ਤਾਂ ਯੂਥ ਐਕਟਿਵਿਜ਼ਮ ਕਿਤੇ ਵੀ ਨਹੀਂ ਖਲੋਤਾ। ਤੇ ਪੰਜਾਬ 'ਚ, ਪੂਰੇ ਪਾਕਿਸਤਾਨ 'ਚ, ਸਾਡੇ ਮੁਲਕ 'ਚ ਅਗਰ ਕਿਸੇ ਨੇ ਸਟੂਡੈਂਟ ਐਕਟਿਵਿਜ਼ਮ ਦੀ, ਯੂਥ ਐਕਟਿਵਿਜ਼ਮ ਦੀ ਗੱਲ ਕੀਤੀ ਹੈ ਤੇ ਉਹ ਪੰਜਾਬ ਤੋਂ ਹੈ। ਹੁਣ ਸਵਾਲ ਜਿਹੜਾ ਹੈ ਕਿ ਜੀ ਸਾਨੂੰ ਕਿਉਂ ਨਹੀਂ ਪੜ੍ਹਾਇਆ ਜਾਂਦਾ, ਬੁੱਲੇ ਸ਼ਾਹ ਕਿਉਂ ਨਹੀਂ ਪੜ੍ਹਾਇਆ ਜਾਂਦਾ, ਸਾਨੂੰ ਬਾਬਾ ਫਰੀਦ ਕਿਉਂ ਨਹੀਂ ਪੜ੍ਹਾਇਆ ਜਾਂਦਾ, ਤੇ ਉਹਦੀ ਵਜ੍ਹਾ ਮੇਰਾ ਨਹੀਂ ਖਿਆਲ ਕਿ ਅੱਜ ਦੇ ਦੌਰ ਵਿੱਚ ਕੋਈ ਸਮਝ ਨਹੀਂ, ਬੜੀ ਔਖੀ ਹੈ। ਉਹਦੇ 'ਚ ਉਹੀ ਤਾਕਤਾਂ ਨੇ, ਅਗਰ ਅਸੀਂ 47 ਤੋਂ ਪਹਿਲੇ ਪੜ੍ਹ ਲਈਏ ਤੇ ਕਲੋਨੀਅਲਿਜ਼ਮ ਸੀ, ਗੋਰੇ ਨਹੀਂ ਸੀ ਚਾਹੁੰਦੇ ਕਿ ਇਹ ਲਿਟਰੇਚਰ ਜਿਹੜਾ ਹੈਗਾ ਨਾ ਘਰ ਘਰ ਤੱਕ ਪਹੁੰਚੇ ਤੇ ਨੌਜਵਾਨਾਂ ਤੱਕ ਪਹੁੰਚੇ। ਤੇ ਅੱਜ ਵੀ ਕੁਝ ਤਾਕਤਾਂ ਐਸੀਆਂ ਮੌਜੂਦ ਨੇ ਜਿਹੜੀਆਂ ਸਾਡੇ ਉੱਤੇ ਅੰਗਰੇਜ਼ੀ ਲਾਗੂ ਕਰਨੀਆਂ ਚਾਹੁੰਦੀਆਂ ਨੇ। ਹੁਣ ਬਾਬਾ ਬੁੱਲੇ ਸ਼ਾਹ ਨੂੰ ਪੜ੍ਹ ਕੇ ਇੱਕ ਨੌਜਵਾਨ ਦਾ ਜਦੋਂ ਦਿਮਾਗ ਫਿਰ ਜਾਣਾ ਤਾਂ ਉਹਨੇ ਮੌਲਵੀਆਂ ਦੀ ਕਿੱਥੇ ਸੁਣਨੀ ਹੈ? ਉਹਨੇ ਇਹ ਜਿਹੜੇ ਸਾਡੇ ਅੰਗਰੇਜ਼ੀ ਦੇ ਚਾਰ ਲਫ਼ਜ਼ ਬੋਲ ਕੇ ਤੇ ਸੋਸ਼ਲ ਮੀਡੀਆ ਤੇ ਚਾਰ ਟ੍ਰੈਂਡ ਚਲਾ ਕੇ ਜਦੋਂ ਗੱਲਬਾਤ ਕਰਦੇ ਨੇ, ਫਿਰ ਨੌਜਵਾਨਾਂ ਨੇ ਕਿਦੋਂ ਸੁਣਨੀ ਹੈ? ਉਹਨੇ ਜਿਹੜੀ ਗੱਲਬਾਤ ਚੱਲ ਰਹੀ ਕਿ ਪੰਜਾਬੀ ਸਾਨੂੰ ਕਿਉਂ ਨਹੀਂ ਪੜ੍ਹਾਈ ਜਾਂਦੀ, ਉਹਦਾ ਤਾਸੁਰ ਹੀ ਹੈ ਕਿ ਅੱਜ ਵੀ ਸਾਨੂੰ ਜਿਹੜਾ ਹੈਗਾ ਸਾਡੇ ਮੁਲਕੋਂ ਬਾਹਰ ਦੀਆਂ, ਸਾਡੀ ਧਰਤੀ ਤੋਂ ਬਾਹਰ ਦੀਆਂ ਜਿੰਨੀਆਂ ਜ਼ੁਬਾਨਾਂ ਨੇ, ਸਾਡੇ ਜਿਹੜੇ ਕਲਚਰ ਨੇ, ਸਾਨੂੰ ਉਹਦੇ ਵਿੱਚ ਉਲਝਾ ਦਿੱਤਾ ਗਿਆ। ਉਹ ਪੰਜਾਬੀ ਦਾ ਇੱਕ ਲਤੀਫਾ ਚੱਲਦਾ ਹੈ ਕਿ ਸਕੂਲੇ ਅਸੀਂ ਪੜ੍ਹਨੀ ਅੰਗਰੇਜ਼ੀ, ਘਰ ਆ ਕੇ ਅਸੀਂ ਬੋਲਣੀ ਹੈ ਪੰਜਾਬੀ, ਹਿਸਾਬ ਅਸੀਂ ਅਰਬੀ 'ਚ ਦੇਣਾ ਹੈ। ਅਤੇ ਹੁਣ ਜਦੋਂ ਇੰਨੀਆਂ ਚੀਜ਼ਾਂ ਜਦੋਂ ਸਾਡੇ ਆਂਢ ਗੁਆਂਢ ਸਾਨੂੰ ਨਜ਼ਰ ਆਉਣੀਆਂ ਨੇ ਤਾਂ ਉਹਦੇ ਦਰਮਿਆਨ ਜਿਹੜਾ ਨੌਜਵਾਨ ਹੈ ਉਹ ਕਨਫਿਊਜ਼ ਹੀ ਹੋਏਗਾ। ਉਹ ਚੱਲਣਾ ਸ਼ੁਰੂ ਕਰ ਦੇਗਾ ਜੀ ਟਵਿੱਟਰ 'ਤੇ ਕੀ ਚੱਲ ਰਿਹਾ, ਤੇ ਫੇਸਬੁੱਕ 'ਤੇ ਕੀ ਚੱਲ ਰਿਹਾ, ਤੇ ਇੰਸਟਾਗ੍ਰਾਮ 'ਤੇ ਕੀ ਚੱਲ ਰਿਹਾ। ਹੁਣ ਅਸੀਂ ਆਪਣੀ ਹਿਸਟਰੀ ਵੇਖ ਲਈਏ, ਸਾਨੂੰ ਕਿਉਂ ਨਹੀਂ ਪੜ੍ਹਾਇਆ ਜਾਂਦਾ, ਰਾਏ ਹੈਦਰ ਖਾਨ ਖਰਲ ਕਿਉਂ ਨਹੀਂ ਪੜ੍ਹਾਇਆ ਜਾਂਦਾ, ਸਾਨੂੰ ਦੁੱਲਾ ਭੱਟੀ ਕਿਉਂ ਨਹੀਂ ਪੜ੍ਹਾਇਆ ਜਾਂਦਾ, ਸਾਨੂੰ ਭਗਤ ਸਿੰਘ ਕਿਉਂ ਨਹੀਂ ਪੜ੍ਹਾਇਆ ਜਾਂਦਾ। ਭਗਤ ਸਿੰਘ ਨੂੰ ਸਾਨੂੰ ਕਿਹਾ ਜਾਂਦਾ ਉਹ ਤੇ ਜੀ ਇੰਡੀਅਨ ਪੰਜਾਬ ਦਾ ਹੀਰੋ ਹੈ ਜੀ, ਪਾਕਿਸਤਾਨੀ ਪੰਜਾਬ 'ਚ ਤਾਂ ਉਹਦਾ ਕੰਮ ਹੀ ਕੋਈ ਨਹੀਂ, ਤਾਂ ਜੜ੍ਹਾਂ ਵਾਲਾ ਦਾ ਰਹਿਣ ਵਾਲਾ ਸੀ। ਉਹਨੇ ਉਹਦੀ ਸਾਰੀ ਮੂਵਮੈਂਟ ਦੀ ਵਜ੍ਹਾ ਤੋਂ ਅੰਗਰੇਜ਼ ਤੋਂ ਬਚਿਆ। ਉਸ ਤੋਂ ਬਾਅਦ ਸਾਡੀ ਕੁਝ ਹੁਣ ਪੰਜਾਬੀਆਂ ਦੀ ਵੀ ਲੇਅਰ ਹੈ,
ਉਸ ਟਾਈਮ ਜਿਹੜੇ ਪੰਜਾਬੀ ਜਿਨ੍ਹਾਂ ਨੇ ਕੋਈ ਜ਼ਗੀਰਦਾਰੇ ਲੈ ਲਏ, ਕੋਈ 4 ਮਰਬੇ ਲੈ ਲਏ, ਕੋਈ 4 ਜ਼ਮੀਨਾਂ ਲੈ ਲਈਆਂ, ਉਹ ਇੱਕ ਲੇਅਰ ਲੈਦਾ ਹੋ ਗਈ। ਥੱਲੇ ਜਿਹੜੀ ਤੁਹਾਡੀ ਮੇਰੇ ਜੈਸੀ ਸੀ, ਜਿਹੜੀ ਸਾਹਮਣੇ ਬੈਠੀ ਸਾਡਾ ਹੀ ਜਿਹੜਾ ਤਬਕਾ ਸੀ, ਉਹਨਾਂ ਨੂੰ ਉਹਨੇ ਪਿੱਛੇ ਛੱਡ ਦਿੱਤਾ। ਹੁਣ ਇਹ ਸਾਰੇ ਇਸ਼ੂ ਨੂੰ ਸਾਨੂੰ ਹਿਸਟੋਰੀਕਲ ਲੈਂਸ ਤੋਂ ਵੀ ਵੇਖਣ ਦੀ ਜ਼ਰੂਰਤ ਹੈ, ਸਾਨੂੰ ਪੋਲੀਟੀਕਲ ਲੈਂਸ ਤੋਂ ਵੀ ਵੇਖਣ ਦੀ ਜ਼ਰੂਰਤ ਹੈ। ਤੇ ਇਹਦੇ 'ਚ ਜਿਹੜਾ ਸਭ ਤੋਂ ਵੱਡਾ ਸੈਟਬੈਕ ਹੈ, ਅੱਜ ਅਗਰ ਪੰਜਾਬੀ ਦੁਬਾਰਾ ਪੜ੍ਹਾਉਣੀ ਸ਼ੁਰੂ ਕਰ ਦਿੱਤੀ ਜਾਵੇ, ਅੱਜ ਪੰਜਾਬੀ ਸ਼ੋਰਾ, ਪੰਜਾਬੀ ਲਿਟਰੇਚਰ, ਈਵਨ ਅਸੀਂ ਬਾਬਾ ਬੁੱਲੇ ਸ਼ਾਹ ਦੀ ਗੱਲ ਕਰਨੇ ਆ, ਬਾਬਾ ਫਰੀਦ ਦੀ ਗੱਲ ਕਰਨੇ ਆ, ਬਾਬਾ ਵਾਰਿਸ ਸ਼ਾਹ ਦੀ ਗੱਲ ਕਰਨੇ, ਅੱਜ ਦੇ ਜਿਹੜੇ ਸ਼ਾਇਰ ਨੇ, ਤੁਸੀਂ ਅੰਜਮ ਸਲੀਮੀ ਪੜ੍ਹਾਓ, ਤੁਸੀਂ ਬਾਬਾ ਨਜਮੀ ਪੜ੍ਹਾਓ, ਅੱਜ ਦੇ ਜਿਹੜੇ ਸਾਡੇ ਜਿਹੜੇ ਸ਼ਾਇਰ ਹਜ਼ਰਾਤ ਨੇ ਜਿਹੜਾ ਇੰਨਾ ਅੱਛਾ ਲਿਟਰੇਚਰ ਬਣਾ ਰਹੇ ਨੇ, ਅਸੀਂ ਉਹਨਾਂ ਨੂੰ ਅਗਰ ਆਪਣੀ ਅਕੈਡਮਿਕਸ ਦਾ ਹਿੱਸਾ ਬਣਾਈਏ, ਸਾਡੇ ਅਦਾਰਿਆਂ 'ਚ, ਸਿਰਫ ਪਬਲਿਕ ਸੈਕਟਰ ਯੂਨੀਵਰਸਿਟੀ 'ਚ ਨਹੀਂ, ਪ੍ਰਾਈਵੇਟ ਸੈਕਟਰ ਯੂਨੀਵਰਸਿਟੀ 'ਚ ਪੜ੍ਹਾਇਆ ਜਾਏ, ਤੇ ਜਿਹੜੀ ਉਹ ਡੀਪੋਲਿਟੀਸਾਈਜ਼ ਹੋਈ ਹੈ, ਜਿਹੜੀ ਸਾਡੀ ਯੂਥ ਨੂੰ ਗੈਰ ਸਿਆਸੀ ਕੀਤਾ ਗਿਆ ਹੈ, ਉਹਦੇ 'ਚ ਕੋਈ ਨਾ ਕੋਈ ਰਮਕ ਬਾਕੀ ਆ ਜਾਏਗੀ, ਕੋਈ ਦੁਬਾਰਾ ਸਿਆਸੀ ਹੋ ਜਾਏਗੀ। ਤੇ ਜੋ ਸਿਆਸੀ ਹੋ ਜਾਏਗੀ ਤਾਂ ਮੇਰਾ ਖਿਆਲ ਹੈ ਸਾਡੇ ਮਸਲੇ ਹੱਲ ਹੋ ਜਾਣਗੇ। ਸ਼ੁਕਰੀਆ ਜੀ। ਤੇ ਪੰਜਾਬ ਕੌਂਸਲ ਦੇ ਚੇਅਰਮੈਨ ਸਾਹਿਬ ਬੈਠੇ ਨੇ, ਤੇ ਪੰਜਾਬ ਦੀ ਨੈਸ਼ਨਲਿਜ਼ਮ ਦੀ ਬਹਾਲੀ ਦੀ ਗੱਲ ਪੰਜਾਬ ਕੌਂਸਲ ਤੋਂ ਬਗੈਰ ਹੋ ਨਹੀਂ ਸਕਦੀ ਨੌਜਵਾਨਾਂ ਦੇ ਵਿੱਚ। ਤੇ ਚੇਅਰਮੈਨ ਸਾਹਿਬ, ਮੇਰਾ ਤੁਹਾਡੇ ਕੋਲ ਸਵਾਲ ਇਹ ਹੈ ਕਿ ਤੁਸੀਂ ਉਹ ਮਿੱਤਰ ਹੋ ਕਿ ਜਿਨ੍ਹਾਂ ਨੇ ਪੰਜਾਬ ਕੌਂਸਲ 2019 ਚ ਬਣਾਉਣ ਵਿੱਚ ਉਹ ਪਹਿਲੇ ਮੁੱਢਲੀ ਲੋਕਾਂ ਦੇ ਵਿੱਚੋਂ ਹੋ। ਤੇ ਮੈਂ ਤੁਹਾਡੇ ਕੋਲ ਸਵਾਲ ਇਹ ਕਰਨਾ ਚਾਹਾਂਗਾ ਕਿ ਤੁਹਾਨੂੰ ਪੰਜਾਬ ਕੌਂਸਲ ਬਣਾਉਣ ਦੀ ਜ਼ਰੂਰਤ ਕਿਉਂ ਪੇਸ਼ ਆਈ, ਔਰ ਇਹਦੇ ਪਿੱਛੇ ਉਹ ਕੀ ਫਲਸਫਾ ਹੈ ਤੁਹਾਡਾ ਕਿ ਜਿਹੜਾ ਤੁਹਾਨੂੰ ਪੰਜਾਬ ਦੇ ਵਿੱਚ ਪੰਜਾਬ ਸਟੂਡੈਂਟ ਕੌਂਸਲ ਦੇ ਨਾਮ ਤੇ ਬਣਾਉਣ ਤੇ ਮਜਬੂਰ ਕੀਤੀ, ਔਰ ਉਸ ਅਮਲ ਦੇ ਵਿੱਚ ਤੁਹਾਨੂੰ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। अस्सलाम वालेकुम। पहले तो बहुत ज़्यादा शुक्रिया मुस्तनसर भाई तुहाडा भी, अहमद रज़ा भाई का भी, पंजाबी प्रचार वालों का भी, कि उन्हें पंजाब कौंसल नूं, पंजाब स्टूडेंट कौंसल पंजाब यूनिवर्सिटी नूं हुण अज इस काबिल समझ लिया कि वो अपनी गल यूनिवर्सिटी तो बाहर आके रखन, बंदियां दे सामने रखन अपने मसाइल, अपनी जज्बात ते अपने पंजाबी दे बारे जो कुछ कीता कराया वो आके सारिਆਂ ਨੂੰ दसन कि यार असीं आ कीता या कर रहे हैं। उस वास्ते तुहाडे सारिਆਂ ਦਾ बहुत शुक्रिया, मैं बेहद मशकूर हाँ। बड़े अच्छे पार्टनर मैनू लभे ने, मैं इन्हां दा भी बेहद मशकूर हाँ कि उन्हें बड़ियां अच्छी गल्लां कीतियां ने। तुहाडा क्वेश्चन बड़ा लम्मा जवाब है इस क्वेश्चन का, जिहड़ा कि कोई थोड़े टाइम विच नहीं दिता जाता, लेकिन मैं अपनी पूरी कोशिश करसां कि इहनूं सम अप करने की कोशिश करां जल्द अज जल्द, क्योंकि टाइम की बहुत ज़्यादा कमी है। बेसिकली पंजाब कौंसल का नज़रिया एक बड़ी कॉमन जी चीज़ है। पंजाब जिथे आ वैंदा उत्थे नज़रिए की गल ही बड़ी सीधी सीधी हो जाती है कि पंजाबी सकाफत, पंजाबी जबान ते पंजाबी शनाख्त के बारे वो मतलब उन्हां दी शनाख्त के बारे लोगों के अंदर फ़ख्र पैदा करना, लोग उस ते फ़ख्र महसूस करन। क्योंकि साडी सोसाइटी अजकल एक बड़ा वड्डा मसला है कि मैं किधरे पंजाबी बोलदा पिया ना तो मन पिछे 4 लाहौर दे बैठे हो या 4 किसी और कराची दे बैठे हुए बंदियां सुनना है तो उन्हें समझना है पता नहीं है की बोलदा पिया, ये एडा औखी जबान क्यों बोलता पे, उर्दू क्यों नहीं बोलता पे, इंग्लिश क्यों नहीं बोलता पे, तो पढ़ा लिखा किसी यूनिवर्सिटी का स्टूडेंट लग रहा, एक मेहना बन गया साढ़े वास्ते पंजाबी बोलना। तो उस लिहाज नाल अगर वेख्या जाए तो असी उस पंजाब की जुबान, सकाफत ते शनाख्त के बारे लोगों के अंदर फ़ख्र पैदा करने की एक कोशिश कर रहे हैं, जिहड़ी कि किसी हद तक साड़ी कामयाब भी है तो अग्गा उम्मीद भी है कि इंशाअल्लाह कामयाब होवे। तो उस तो बाद पंजाब कौंसल के नज़रिए वो पंजाब के सूबे के अपने जोड़े मसाइल हैं उन्होंने दे बारे लोगों को बाशऊर करना, उन्हें पंजाब यूनिवर्सिटी के स्टूडेंट्स को बाशऊर करना। उस तो बाद तुहानूं बड़ी जायज़ मतलब सम अप करदे थोड़ा टाइम लग जासी, लेकिन बुनियादी मकसद साढ़े यही है कि पंजाब है तो पंजाब की जबान की तरजीह होनी चाहिए, पंजाब की सकाफत की तरजीह होनी चाहिए, साड़ियाँ सकाफती सरगर्मियाँ होंदियां ने, जिहड़ी लोक गीत या रक्स या तुसी सूफीइज़म आख लो, जिहड़े होर ईवेंट्स हैं जिहड़े पंजाब स्टूडेंट कौंसल पंजाब यूनिवर्सिटी के अंदर भी करती, उन्हां दी जितने भी मामलात ने वो करना कराउणा उस सारे दे अंदर शामिल है। इहदी शुरुआत असी कोई 4, 5, 10 बेली स्कूल दे आसे, उस तो बाद कॉलेज आया, उस तो बाद यूनिवर्सिटी आया, इकट्ठे मतलब एक चैनल सी साढ़े इकट्ठे दोस्तों का, जिहड़े असी इत्थे यूनिवर्सिटी पंजाब यूनिवर्सिटी साडा कोई 2017 च एडमिशन होया, साल को साडा अंजे ही लग्या। तो साल बाद साढ़े च एक माँ बोली वाली एक रत्त आती है ना, बंदे के अंदर जो खून आता ना तो खून दसदा रहा कि अंदर किहड़ा खून है, साढ़े अंदर वो पंजाबी की हुब आई। असी कभी काटन नहीं छड्डी, कपड़े नहीं छड्डे, शलवार कमीज़ नहीं छड्डी, पैंट शर्ट नहीं पाई, मतलब साड़ी कोशिश यही रही है अपनी शलवार कमीज़ पाउणा, जूती पाउणा, खेड़ी पाउणा, अपना बाणा उठीना। वो किना बंदे चुभन लग पिया, उस चुभन की वजह तो साढ़े नाल मसले मसाइल शुरू हो गए, जिस वजह तो सानू इस गल ते मजबूर होना पे, सोचना पिया कि यार सारे कौमां दी
ਸਾਰਿਆਂ ਸੂਬਾਂ ਦੀ ਰਿਪਰੈਜ਼ੈਂਟੇਸ਼ਨ ਹੈ ਇਸ ਯੂਨੀਵਰਸਿਟੀ ਵਿੱਚ, ਪੰਜਾਬ ਕੌਂਸਲ ਦੀ ਰਿਪਰੈਜ਼ੈਂਟੇਸ਼ਨ ਕਿਉਂ ਨਹੀਂ? ਅਸੀਂ ਉਸ ਨੂੰ ਪੰਜਾਬੀ ਸੁਸਾਇਟੀ ਦੀ ਤਰਫ ਲੈ ਕੇ ਚੱਲੇ ਹਾਂ ਕਿ ਅਸੀਂ ਸੋਸ਼ਲ ਵਰਕ 'ਚ ਇੱਕ ਪੰਜਾਬੀ ਸੁਸਾਇਟੀ ਬਣਾਉਣ ਦੀ ਕੋਸ਼ਿਸ਼ ਕੀਤੀ। ਉਸ ਸੁਸਾਇਟੀ ਦੀ ਕੋਸ਼ਿਸ਼ ਨੂੰ ਹੀ ਅਸੀਂ ਸ਼ੁਰੂ ਹੋਇਆ ਤੇ ਬੜੇ ਸ਼ਿੱਦਤ ਪਸੰਦ ਤੇ ਸ਼ਰ ਪਸੰਦ ਗਰੋਹ ਹੋਏ ਪੰਜਾਬ ਯੂਨੀਵਰਸਿਟੀ ਦੇ ਅੰਦਰ, ਜਿਸ ਨੂੰ ਸਾਨੂੰ ਰੋਕਣੇ ਦੀ ਬੇਪਨਾਹ ਕੋਸ਼ਿਸ਼ਾਂ ਕੀਤੀਆਂ। ਮੈਂ ਇੱਥੇ ਅਗਰ ਕੋਸ਼ਿਸ਼ਾਂ ਦੱਸਣ ਲੱਗ ਪਵਾਂ, ਰੈਜ਼ਿਸਟੈਂਸ ਦੱਸਣ ਲੱਗ ਪਵਾਂ ਤੇ ਗੱਲ ਲੰਮੀ ਹੋ ਜਾਸੀ। ਉਸ ਤੋਂ ਬਾਅਦ ਅਸੀਂ ਇੱਕ ਵਿਸਾਖੀ ਦਾ ਕੇਕ ਕੱਟਿਆ ਉਸ ਸੁਸਾਇਟੀ ਦੀ ਇਨੋਗ੍ਰੇਸ਼ਨ ਦੇ ਬਿਹਾਫ ਤੇ ਕਿ ਵਿਸਾਖ ਆਈ, ਵਿਸਾਖੀ ਦਾ ਅਸੀਂ ਕੇਕ ਕੱਟਣੇ ਵਾਸਤੇ STC ਪੰਜਾਬ ਯੂਨੀਵਰਸਿਟੀ ਦਾ ਇੱਕ ਸਟੂਡੈਂਟ ਟੀਚਰ ਕਾਰਨਰ ਹੈ, ਉੱਥੇ ਕੇਕ ਕੱਟਣੇ ਦੀ ਇੱਕ ਸੈਰਮਨੀ ਜੀ ਰੱਖੀ। ਉਸ ਸੈਰਮਨੀ ਤੇ ਉਹਨਾਂ ਸ਼ਿੱਦਤ ਪਸੰਦਾਂ ਕੋ 300-400 ਬੰਦਿਆਂ ਨੇ ਇਕੱਠ ਕਰ ਲਿਆ, ਸਾਨੂੰ ਰੋਕਣੇ ਦੀ ਕੋਸ਼ਿਸ਼ਾਂ ਕਰਨ ਲੱਗ ਪਿਆ। ਮਤਲਬ ਪਹਿਲੇ ਸਾਡੇ ਇੱਕ ਬੰਦਾ ਵੀ ਅਬਡਕਟ ਕੀਤਾ ਉਸ ਸੈਰਮਨੀ ਤੋਂ 1 ਡੇ ਪਹਿਲੇ, ਤੇ ਉਸ ਤੋਂ ਬਾਅਦ ਉਹ ਬਾਜ਼ਿਆਬ ਕਰਵਾ ਕੇ ਕਿਸੇ ਤਰੀਕੇ ਸਾਨੂੰ ਪੁਲਿਸ ਇੰਤਜ਼ਾਮੀਆ ਨੇ ਲੈ ਦਿੱਤਾ। ਉਸ ਦੇ ਦੌਰਾਨੀਏ ਵਿੱਚ ਅਸੀਂ ਉੱਥੇ ਪੰਜਾਬ ਦਾ ਨਾਰਾ ਲੈਂਦਿਆਂ ਪੰਜਾਬ ਸੁਸਾਇਟੀ ਦਾ ਨਾਰਾ ਲੈਂਦਿਆਂ ਸਾਨੂੰ ਉਹਨਾਂ ਇਤਨਾ ਰਜਿਸਟ ਕਰਨੇ ਤੇ ਮਜਬੂਰ ਕੀਤਾ ਕਿ ਅਸੀਂ ਉੱਥੇ ਹੀ ਸਾਈਡ ਤੇ ਹੋ ਕੇ ਫੈਸਲਾ ਕੀਤਾ, ਇਹ ਹੌਸਲਾ ਕੀਤਾ ਕਿ ਅਸੀਂ ਇਸ ਪਲੇਟਫਾਰਮ ਨੂੰ ਪੰਜਾਬੀ ਸੁਸਾਇਟੀ ਤੋਂ ਹਟਾ ਕੇ ਪੰਜਾਬ ਸਟੂਡੈਂਟ ਕੌਂਸਲ ਦੇ ਪਲੇਟਫਾਰਮ 'ਚ ਤਬਦੀਲ ਕਰਾਂਗੇ। ਤੇ ਅਸੀਂ ਉੱਥੇ ਪੰਜਾਬ ਦਾ ਨਾਰਾ ਲਾ ਦਿੱਤਾ ਤੇ ਅਲਹਮਦੁਲਿਲਾ ਉਹ ਅੱਜ ਪੰਜਾਬ ਦਾ ਨਾਰਾ ਪੰਜਾਬ ਯੂਨੀਵਰਸਿਟੀ 'ਚ ਪੂਰੇ ਜ਼ੋਰ ਸ਼ੋਰ ਨਾਲ ਗੂੰਜਦਾ ਹੈ ਜੀ, ਤੇ ਇਨਸ਼ਾਅੱਲਾ ਅੱਗਾ ਵੀ ਗੂੰਜਦਾ ਰਹੇਗਾ। ਅੱਛਾ ਜੀ, ਮੇਰਾ ਐਸ ਐਂਡ ਬੜੇ ਠੰਡੇ ਮਿੱਠੇ ਜਿਹੇ ਸਵਾਲ ਜਿਹੜੇ ਤੁਸੀਂ ਸੁਣ ਲਏ ਨੇ, ਤੇ ਹੁਣ ਮੈਂ ਕਿਉਂਕਿ ਕਾਇਨਾਤ ਖਾਨ ਦਾ ਤਾਲੁਕ ਬਾਏਂ ਬਾਜ਼ੂ ਦੀ ਸਿਆਸਤ ਦੇ ਨਾਲ ਹੈ, ਤੇ ਬਾਏਂ ਬਾਜ਼ੂ ਦੀ ਤੁਲਬਾ ਤਨਜ਼ੀਮਾਂ ਦਾ ਤੁਸੀਂ ਲਾਹੌਰ ਦੇ ਅੰਦਰ ਬੜੇ ਜਿਹੜੇ ਹੈ ਨਾ ਉਹਨਾਂ ਦੀ ਐਕਟੀਵਿਟੀਜ਼ ਦੇਖਦੇ ਰਹਿੰਦੇ ਹੋ, ਤੇ ਉਹਦੇ ਵਿੱਚ ਇੱਕ ਇਲਜ਼ਾਮ ਲਾਇਆ ਜਾਂਦਾ ਹੈ ਕਿ ਪੰਜਾਬ ਹਮੇਸ਼ਾ ਗਾਇਬ ਹੁੰਦਾ ਹੈ, ਕਿ ਤੁਹਾਨੂੰ ਮਾਲ ਰੋਡ ਤੇ ਜਿਹੜਾ ਸਟੂਡੈਂਟ ਮਾਰਚ ਨਜ਼ਰ ਆਉਂਦਾ ਹੈ ਜਾਂ ਜਿੱਥੇ ਵੀ ਅੱਗੇ ਪਿੱਛੇ ਵੇਖਦੇ ਹੋ ਜਾਂ ਲੈਫਟ ਦੀ ਬਾਕੀ ਸਿਆਸਤ ਦੇ ਅੰਦਰ, ਉੱਥੇ ਤੁਹਾਨੂੰ ਸਿੰਧੀ ਨੈਸ਼ਨਲਿਜ਼ਮ ਵੀ ਨਜ਼ਰ ਆ ਜਾਂਦਾ ਹੈ, ਤੁਹਾਨੂੰ ਪਖਤੂਨ ਨੈਸ਼ਨਲਿਜ਼ਮ ਵੀ ਨਜ਼ਰ ਆ ਜਾਂਦਾ ਹੈ, ਤੁਹਾਨੂੰ ਉੱਥੇ ਬਲੋਚਿਸਤਾਨ ਦਾ ਨੈਸ਼ਨਲਿਜ਼ਮ ਵੀ ਨਜ਼ਰ ਆ ਜਾਂਦਾ ਹੈ, ਤੇ ਕਸ਼ਮੀਰ ਦੀ ਆਜ਼ਾਦੀ ਦੇ ਨਾਰੇ ਵੀ ਤੁਹਾਨੂੰ ਸੁਣਨ ਨੂੰ ਮਿਲ ਜਾਂਦੇ ਨੇ। ਮਗਰ ਲਾਹੌਰ ਦੇ ਅੰਦਰ ਹੀ ਬਾਏਂ ਬਾਜ਼ੂ ਦੀ ਸਿਆਸਤ ਦੇ ਵਿੱਚ ਪੰਜਾਬ ਦੇ ਅੰਦਰ ਹੀ ਤੁਹਾਨੂੰ ਪੰਜਾਬੀ ਨੈਸ਼ਨਲਿਜ਼ਮ ਜਾਂ ਪੰਜਾਬੀਅਤ ਦੀ ਗੱਲ ਨਹੀਂ ਨਜ਼ਰ ਆਉਂਦੀ, ਬਲਕਿ ਬੜੇ ਡਿਫੈਂਸਿਵ ਨਜ਼ਰ ਆਉਂਦੇ ਨੇ। ਇਹਨਾਂ ਨੂੰ ਇਹ ਲੱਗਦਾ ਕਿ ਪੰਜਾਬ ਤਾਂ ਕੋਈ ਕੁਫਰ ਹੈ ਪੰਜਾਬੀ, ਤੇ ਅਸੀਂ ਨਾਂ ਲੈ ਦਿੱਤਾ ਤੇ ਕਾਫਰ ਹੋ ਜਾਵਾਂਗੇ ਸੁਰਖੇ ਅਸੀਂ। ਤੇ ਉਹਨਾਂ ਤੇ ਮੈਂ ਪੁੱਛਣਾ ਚਾਹਾਂਗਾ ਕਿ ਤੁਸੀਂ ਕੀ ਇਹਦੇ ਤੇ ਗੱਲਬਾਤ ਕਰਦੇ ਹੋ? ਜੀ ਮੇਰੀ ਆਵਾਜ਼ ਆ ਰਹੀ? ਮੈਂ ਤੁਹਾਡੀ ਇਸ ਗੱਲ ਨਾਲ ਐਗਰੀ ਨਹੀਂ ਕਰਦੀ, ਕਿਉਂਕਿ ਜਦੋਂ ਭਗਤ ਸਿੰਘ ਦੀ ਗੱਲ ਹੋ ਰਹੀ ਸੀ, ਤੇ ਜਦੋਂ ਵੀ ਭਗਤ ਸਿੰਘ ਦੀ ਡੈਥ ਐਨੀਵਰਸਰੀ ਹੁੰਦੀ ਹੈ ਤੇ ਅਸੀਂ ਹੀ ਜਾ ਕੇ ਸੈਲੀਬ੍ਰੇਟ ਕਰਨੇ ਹੈ, ਤੇ ਉਹ ਜਿਹੜਾ ਸ਼ਾਦਮਾਨ ਚੌਕ ਹੈ ਅਸੀਂ ਉਹਨੂੰ ਭਗਤ ਸਿੰਘ ਚੌਕ ਬੋਲਨੇ ਹੈ। ਤੇ ਇਹ ਗੱਲ ਆਪਾਂ ਕਿਵੇਂ ਬੋਲ ਸਕਦੇ ਹਾਂ ਕਿ ਭਗਤ ਸਿੰਘ ਦੀ ਅਗਰ ਪੋਲੀਟੀਕਲ ਫਿਲੋਸਫੀ ਵੇਖੀ ਜਾਵੇ ਤੇ ਉਹ ਆਪ ਸੋਸ਼ਲਿਸਟ ਐਨਾਰਕਿਸਟ ਹਨ, ਠੀਕ ਹੈ। ਤੇ ਲੈਫਟ ਤੇ ਪੰਜਾਬੀ ਜਿਹੜੀ ਨੈਸ਼ਨਲਿਜ਼ਮ ਹੈ ਉਹਨੂੰ ਸੈਪਰੇਟ ਕੋਈ ਕਰ ਹੀ ਨਹੀਂ ਸਕਦਾ। ਇੱਕ ਬੜਾ ਇੰਪੋਸੀਬਲ ਜੀ ਗੱਲ ਹੈ, ਇੱਕ ਆਕਸੀਮੋਰੋਨ ਹੈ, ਕਿਉਂਕਿ ਅਗਰ ਪੰਜਾਬੀ ਜਿਹੜੀ ਜ਼ੁਬਾਨ ਹੈ ਉਹਦੇ ਤੇ ਗੱਲ ਕੀਤੀ ਜਾਵੇ, ਹਿਸਟੋਰੀਕਲੀ ਵੇਖਿਆ ਜਾਵੇ। ਨਹੀਂ, ਤੁਸੀਂ ਇਹ ਗੱਲ ਤਾਰੀਖ ਦੀ ਕਰਦੇ ਹੋ, ਅਸੀਂ ਅੱਜ ਦਾ ਪੁੱਛਣਾ ਚਾਹ ਰਹੇ ਹਾਂ। ਮੈਂ ਥੋੜਾ ਉਹਨੂੰ ਲੈ ਕੇ ਆਪਦੀ ਆਰਗੂਮੈਂਟ ਨੂੰ ਥੋੜਾ ਜਿਹਾ ਜੀ। ਅੱਛਾ, ਹੁਣ ਪੰਜਾਬੀ ਮੁਗਲਾਂ ਦੇ ਟਾਈਮ 'ਚ ਅਗਰ ਵੇਖੀਏ ਤੇ ਉਦੋਂ ਫਾਰਸੀ ਜ਼ੁਬਾਨ ਸੀ ਆਫੀਸ਼ੀਅਲ ਲੈਂਗੁਏਜ ਦਰਬਾਰ ਦੀ, ਤੇ ਜਿਹੜੇ ਪੰਜਾਬੀ ਦੇ ਆਪਣੇ ਬਾਬੇ ਨੇ, ਜਿਵੇਂ ਪਹਿਲੇ ਗੱਲ ਕਰ ਰਹੇ ਸੀ ਬੁੱਲੇ ਸ਼ਾਹ ਦੀ ਗੱਲ ਕਰ ਰਹੇ ਸੀ ਜਾਂ ਸ਼ਾਹ ਹੁਸੈਨ ਦੀ ਗੱਲ ਕਰ ਰਹੇ ਸਨ, ਤੇ ਉਹ ਦਰਬਾਰ ਲਈ ਨਹੀਂ ਲਿਖ ਰਹੇ ਸੀ, ਉਹ ਲੁਕਾਈ ਲਈ ਲਿਖ ਰਹੇ ਸੀ, ਠੀਕ ਹੈ। ਤੇ ਉਹ ਲੁਕਾਈ ਲਈ ਲਿਖ ਰਹੇ ਸੀ ਤੇ ਕਲਾਸ ਤੇ ਫਿਰ ਸੀ ਉੱਥੇ। ਹੁਣ ਬੁੱਲੇ ਸ਼ਾਹ ਤੁਸੀਂ ਵੇਖੋ, ਜਿਹੜੇ ਬੁੱਲੇ ਸ਼ਾਹ ਸਨ ਉਹ ਸੈਯਦ ਸਨ, ਤੇ ਉਹਨਾਂ ਦੇ ਜਿਹੜੇ ਟੀਚਰ ਸਨ ਇਨਾਇਤ ਉਹ ਅਰਾਈ ਸਨ, ਤੇ ਕਲਾਸ ਤੇ ਹੈ ਨਾ। ਤੇ ਤੁਸੀਂ ਕਲਾਸ ਨੂੰ ਐਥਨਿਕ ਨੈਸ਼ਨਲਿਜ਼ਮ ਦੇ ਨਾਲੋਂ ਸੈਪਰੇਟ ਨਹੀਂ ਕਰ ਸਕਦੇ, ਇਹ ਇੰਟਰਟਵਾਈਨਡ ਹੈ। ਇਹ ਮਾਰਕਸਿਜ਼ਮ ਕਲਾਸ ਦੀ ਪੋਲਿਟਿਕਸ ਹੁੰਦੀ ਹੈ, ਲੇਕਿਨ ਉਹ ਅੰਗਰੇਜ਼ਾਂ ਲਈ ਹੈ। ਲੇਕਿਨ ਇੱਥੇ ਅਗਰ ਆਪਾਂ ਉਹਨੂੰ ਇੰਪਲੀਮੈਂਟ ਕਰਾਂਗੇ ਤੇ ਉਹਦੇ ਵਿੱਚ ਆਪਾਂ ਨੂੰ ਲੈਂਗੁਏਜ ਦੀ ਜ਼ਰੂਰਤ ਪੈਂਦੀ ਹੈ। ਸਾਡੀ HKP ਦੀ ਅਗਰ ਮੈਂ ਗੱਲ ਕਰਾਂ, ਜਾਂ ਪਹਿਲੇ ਮੈਂ ਬਲਕਿ ਮਜ਼ਦੂਰ ਕਿਸਾਨ ਪਾਰਟੀ ਦੀ ਗੱਲ ਕਰਨੀ ਆ। ਉਹਦੇ ਹਿਸਟੋਰੀਕਲੀ ਮਜ਼ਦੂਰ ਕਿਸਾਨ ਪਾਰਟੀ ਪਹਿਲੇ ਅਵਾਮੀ ਵਰਕਰਸ ਪਾਰਟੀ ਹੈ, ਤੇ ਫਿਰ ਉਹਨਾਂ ਦਾ ਸਪਲਿਟ ਹੋ ਗਿਆ 1968 ਦੇ ਵਿੱਚ। ਕੁਛ ਪ੍ਰੋ ਚਾਈਨਾ ਹਨ, ਕੁਛ ਪ੍ਰੋ ਰਸ਼ੀਆ ਹਨ, ਮਾਇਓਸ ਐਂਡ ਕੁਛ ਉਹ ਦੂਸਰੇ ਸੀ ਲੈਨਨ ਤੇ ਸਟਾਲਿਨ ਟਾਈਪ। ਅੱਛਾ, ਹੁਣ ਜਿਸ ਉਹਨਾਂ ਦੇ ਵਿੱਚ ਜਿਹੜੇ ਮਾਓ ਵਾਲੇ ਹਨ
ਉਹ ਚਾਹੁੰਦੇ ਸਨ ਕਿ ਪਿੰਡਾਂ ਵਿੱਚ ਇਨਕਲਾਬ ਆਵੇਗਾ, ਮਜ਼ਦੂਰਾਂ ਨੂੰ ਦੱਸਣਾ ਪਵੇਗਾ ਕਿ ਜਿਹੜੇ ਮਜ਼ਦੂਰ ਹਨ ਉਹਨਾਂ ਨੂੰ ਦੱਸਣਾ ਪਵੇਗਾ ਕਿ ਉਹਨਾਂ ਦੀ ਅਸਲੀ ਜਿਹੜੀ ਤਾਕਤ ਹੈ ਉਹ ਕੀ ਹੈ। ਫਿਰ ਉੱਥੇ ਵੀ ਉਹ ਕਲਾਸ ਦਾ ਜਿਹੜਾ ਹੈ ਨਾ ਐਲੀਮੈਂਟ ਆ ਜਾਂਦਾ ਹੈ। ਤੇ ਫਿਰ ਹੁਣ ਅਗਰ ਜਿਵੇਂ ਇੱਕ ਤਨਕੀਦ ਹੈ ਜਾਂ ਕਿਹਾ ਜਾਂਦਾ ਹੈ ਕਿ ਪੰਜਾਬੀ, ਹੁਣ ਸਾਡੀ ਸਿਆਸਤ ਤਾਂ ਹੈ ਹੀ ਪੰਜਾਬ ਵਿੱਚ, ਅਸੀਂ ਪਿਛਲੇ 2016 ਤੋਂ ਚੁੰਗੀ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਚੁੰਗੀ ਦੇ ਵਿੱਚ ਉਰਦੂ ਕੋਈ ਨਹੀਂ ਬੋਲਦਾ, ਨਾ ਉੱਥੇ ਕੋਈ ਅੰਗਰੇਜ਼ੀ ਬੋਲਦਾ ਹੈ। ਉੱਥੇ ਜਦੋਂ ਅਸੀਂ ਪਾਣੀ ਦਾ ਮਸਲਾ ਅਗਰ ਹੈ, ਉੱਥੇ ਪਾਣੀ ਸਾਫ਼ ਨਹੀਂ ਹੈ, ਠੀਕ ਹੈ, ਸਾਰਿਆਂ ਨੂੰ ਪਤਾ ਹੋਏਗਾ ਅਗਰ ਤੁਸੀਂ ਲਾਹੌਰ ਤੋਂ ਹੋ, ਤੇ ਚੁੰਗੀ ਦੇ ਵਿੱਚ ਜਿਵੇਂ ਪਾਣੀ ਨਹੀਂ ਹੈ ਨਾ, ਤੇ ਹੁਣ ਅਸੀਂ ਉੱਥੇ ਘਰਾਂ ਦੇ ਵਿੱਚ ਜਾ ਕੇ ਦੱਸਦੇ ਆਏ ਬਈ ਤੁਹਾਡਾ ਜਿਹੜਾ ਪਾਣੀ ਹੈ ਨਾ, ਉਹ ਜਿਹੜਾ ਇਹਦਾ ਪੀਲਾ ਰੰਗ ਹੈ, ਇਹਦਾ ਮਤਲਬ ਹੈ ਕਿ ਸਾਫ਼ ਨਹੀਂ ਹੈ। ਤੇ ਅਸੀਂ ਇਸ ਜ਼ੁਬਾਨ ਵਿੱਚ ਗੱਲ ਕਰ ਰਹੇ ਹਾਂ ਨਾ, ਜਾਂ ਅਸਾਂ ਉੱਥੇ ਮੈਡੀਕਲ ਕੈਂਪ ਅਗਰ ਉੱਥੇ ਸ਼ੁਰੂ ਕੀਤਾ ਹੈ ਤੇ ਜਿਹੜੇ ਖਵਾਤੀਨ ਉੱਥੇ ਆਉਂਦੀਆਂ ਨੇ, ਉਹ ਖਵਾਤੀਨ ਖਾਸ ਤੌਰ 'ਤੇ ਜਿਹੜੀਆਂ ਉਸ ਵਰਕਿੰਗ ਕਲਾਸ ਏਰੀਆਜ਼ ਦੀਆਂ, ਉਹਨਾਂ ਨੂੰ ਉਰਦੂ ਨਹੀਂ ਆਉਂਦੀ, ਨਾ ਉਹਨਾਂ ਨੂੰ ਅੰਗਰੇਜ਼ੀ ਆਉਂਦੀ, ਅਸੀਂ ਉਹਨਾਂ ਨਾਲ ਪੰਜਾਬੀ ਦੇ ਵਿੱਚ ਹੀ ਗੱਲ ਕਰਨੇ ਹੈ। ਫਿਰ ਉਸ ਤੋਂ ਇਲਾਵਾ ਸਾਡੀ ਹੁਣ ਰੀਸੈਂਟਲੀ ਜੰਗ ਦੇ ਵਿੱਚ ਮੀਟਿੰਗ ਸੀ, ਕਿਸਾਨ ਕਾਨਫਰੰਸ, ਉਹਦੇ ਵਿੱਚ ਜਿਹੜੇ ਕਿਸਾਨਾਂ ਦੀ ਤੇ ਪੰਜਾਬ ਦੀ ਗੱਲ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਅਗਰ ਅਸੀਂ ਕਿਸਾਨਾਂ ਜੰਗ ਦੇ ਵਿੱਚ ਜਾ ਕੇ ਕਿਸਾਨਾਂ ਦੀ ਮੀਟਿੰਗ ਕਰ ਰਹੇ ਹਾਂ ਤੇ ਇਟ ਮੀਨ ਕਿ ਅਸੀਂ ਪੰਜਾਬੀ ਨੂੰ ਕਿਵੇਂ ਸਾਈਡ ਤੇ ਕਰ ਸਕਦੇ ਹਾਂ, ਤੇ ਕਿਸਾਨ ਵਿੱਚ ਕੌਣ ਹੈ, ਪੰਜਾਬੀ ਹੈ ਨਾ। ਫਿਰ ਸਾਡੀ ਆਰਿਫ ਵਾਲਾ ਦੇ ਵਿੱਚ ਮੀਟਿੰਗ ਸੀ ਜਿਹੜੀ ਕੋਆਪਰੇਟ ਫਾਰਮਿੰਗ ਹੈ ਉਹਦੀ ਅਵੇਅਰਨੈਸ ਲਈ, ਤੇ ਉਹਦੇ ਵਿੱਚ ਵੀ ਅਸੀਂ ਪੰਜਾਬੀ ਦੇ ਵਿੱਚ ਗੱਲ ਕੀਤੀ। ਫਿਰ ਉਸ ਤੋਂ ਇਲਾਵਾ ਅਸਾਂ ਉੱਥੇ ਕਿਸਾਨ ਜੰਗ ਦੇ ਵਿੱਚ ਕਿਸਾਨ ਕਾਨਫਰੰਸ ਤੋਂ ਬਾਅਦ ਉੱਥੇ ਇੱਕ ਸਕੂਲ ਵੀ ਬਣਾਇਆ ਹੈ ਕਿ ਜਿਹੜੇ ਫਾਰਮਰਸ ਹਨ ਉੱਥੇ ਦੇ ਕਿਸਾਨ, ਉਹਨਾਂ ਨੂੰ ਦੱਸ ਸਕੀਏ ਵੀ ਤੁਹਾਡੇ ਰਾਈਟ ਕੀ ਨੇ, ਜਿਹੜੇ ਤੁਹਾਡੇ ਨਾਲ ਸਟੇਟ ਕਰ ਰਹੀ ਹੈ ਉਹਦੇ ਬਾਰੇ, ਤੇ ਉਹ ਅਸੀਂ ਪੰਜਾਬੀ ਦੇ ਵਿੱਚ ਹੀ ਦੱਸਣੇ ਆ। ਲੇਕਿਨ ਹੁਣ ਮੈਂ ਅਮਨੀਆ ਪ੍ਰੈਜ਼ੈਂਟ ਤੇ ਮੈਂ ਕਹਿੰਦੀ ਹਾਂ ਕਿ ਹੁਣ ਆਪਾਂ ਜਿਸ ਦੌਰ ਰਹਿੰਦੇ ਹਾਂ ਉੱਥੇ ਆਪਾਂ ਸਿਰਫ ਐਥਨਿਕ ਦੀ ਬੇਸਿਸ ਤੇ ਪੋਲੀਟਿਕਸ ਨਹੀਂ ਕਰ ਸਕਦੇ। ਉਹਦੀ ਵਜ੍ਹਾ ਇਹ ਹੈ ਕਿਉਂਕਿ ਅਗਰ ਆਪਾਂ ਐਥਨਿਕ ਨੈਸ਼ਨਲਿਜ਼ਮ ਦੀ ਗੱਲ ਕਰੀਏ, ਉਹਦੇ ਵਿੱਚ ਆਪਾਂ ਕਲਾਸ ਨੂੰ ਤੇ ਇੰਟਰਸੈਕਸ਼ਨੈਲਿਟੀ ਨੂੰ ਜਿਹੜੇ ਹੈ ਉਹ ਸਾਈਡ ਤੇ ਨਹੀਂ ਕਰ ਸਕਦੇ। ਕਲਾਸ ਆਪਣਾ ਇੱਥੇ ਜਿਹੜਾ ਹੈ ਇਹ ਨਹੀਂ ਹੈ ਕਿ ਕਲਾਸ ਕੋਈ ਵੈਸਟਰਨ ਕਨਸੈਪਟ ਹੈ। ਮਤਲਬ ਬੁੱਲੇ ਸ਼ਾਹ ਦੇ ਜਿਹੜੇ ਉਹ ਮੈਂ ਪਹਿਲੇ ਵੀ ਆਖਿਆ ਕਿ ਉਹਨਾਂ ਦੇ ਮਾਸਟਰ ਅਰਾਈ ਸਨ ਤੇ ਉਹ ਸੈਯਦ ਸਿੰਘ, ਤੇ ਕਲਾਸ ਦਾ ਡਿਫਰੈਂਸ ਸੀ ਨਾ ਉੱਥੇ। ਤੇ ਇਸ ਤਰ੍ਹਾਂ ਜਿਵੇਂ ਬੁੱਲੇ ਸ਼ਾਹ ਕਹਿੰਦੇ ਨੇ ਕਿ ਮੈਂ ਚੂੜੀ ਤੇਰੀ, ਤੇ ਉਹ ਚੂੜੀ ਥਾਂ ਨਾ ਇੱਥੇ, ਮਤਲਬ ਚੂੜੇ ਤੇ ਵੱਡੀ ਕਲਾਸ ਜਿਹੜੀ ਕੋਈ ਹਾਇਰ ਕਲਾਸ, ਉਹਨੇ ਡਿਫਰੈਂਸ ਹਾਂ, ਤੇ ਇਹ ਆਪਾਂ ਗੱਲ ਇਗਨੋਰ ਨਹੀਂ ਕਰ ਸਕਦੇ। ਫਿਰ ਮੈਂ ਹੁਣ ਇਹ ਕਹਾਂਗੀ ਕਿ ਇੰਟਰਸੈਕਸ਼ਨਲ ਤੇ ਇਹ ਕਲਾਸ ਪੋਲੀਟਿਕਸ ਜ਼ਰੂਰੀ ਹੈ, ਕਿਉਂਕਿ ਅਸਾਂ ਸਿਰਫ ਪੰਜਾਬੀ ਨੈਸ਼ਨਲਿਜ਼ਮ ਦੇ ਨਾਲ ਅਸਾਂ ਔਰਤਾਂ ਦੇ ਰਾਈਟਸ ਵੀ ਵੇਖਣੇ ਨੇ। ਇੱਥੇ ਔਰਤਾਂ ਦੇ ਜਿਹੜੇ ਮਸਲੇ ਨੇ ਉਹ ਮਰਦਾਂ ਦੇ ਮਸਲੇ ਨਾਲ ਡਬਲ ਹਨ। ਫਿਰ ਡਿਸੇਬਲ ਲੋਕ ਜਿਹੜੇ ਹਨ ਆਪਣੀ ਸੁਸਾਇਟੀ ਦੇ, ਉਹਨਾਂ ਦੇ ਮਸਲੇ, ਫਿਰ ਕਾਸਟ ਦਾ ਮਸਲਾ, ਠੀਕ ਹੈ, ਇੱਥੇ ਜਿਹੜੇ ਚੂੜੇ ਹੁੰਦੇ ਨੇ ਤੇ ਕੰਮੀ ਹੁੰਦੇ ਨੇ ਤੇ ਖਾਨ ਹੁੰਦੇ ਨੇ ਤੇ ਬਲੋਚ ਹੁੰਦੇ ਨੇ, ਤੇ ਉਹ ਜਿਹੜਾ ਇਹ ਕਾਸਟ ਆ ਜਾਂਦਾ ਹੈ ਆਪਾਂ ਉਹਨੂੰ ਵੀ ਨਿਗਲੈਕਟ ਨਹੀਂ ਕਰ ਸਕਦੇ, ਅਸੀਂ ਉਹਨੂੰ ਵੀ ਵੇਖਣਾ ਹੈ। ਅਸੀਂ ਰੇਸ ਨੂੰ ਵੇਖਣਾ ਹੈ ਕਿ ਕਿਵੇਂ ਡਿਸਕ੍ਰਿਮੀਨੇਟ ਕੀਤਾ ਜਾਂਦਾ, ਡਿਸੇਬਲ ਲੋਕਾਂ ਨੂੰ ਕਿਵੇਂ ਡਿਸਕ੍ਰਿਮੀਨੇਟ ਕੀਤਾ। ਇਸ ਪਾਰੂ ਇਹ ਕਹਿਣਾ ਕਿ ਅਸੀਂ ਸਿਰਫ ਇੱਕ ਸ਼ਾਇਦ 'ਤੇ ਫੋਕਸ ਨਹੀਂ ਕਰ ਸਕਦੇ ਹਾਂ। ਤੇ ਫਿਰ ਮਾਰਕਸਿਜ਼ਮ ਦੇ ਅਗਰ ਮੈਂ ਪ੍ਰਿੰਸੀਪਲਸ 'ਤੇ ਗੱਲ ਕਰਾਂ, ਸੌਰੀ ਮੈਂ ਥੋੜ੍ਹੇ ਜ਼ਿਆਦਾ ਟਾਈਮ ਲੈ ਰਹੀ ਹਾਂ, ਲੇਕਿਨ ਮੈਂ ਕਹਾਂਗੀ ਕਿ ਮਜ਼ਦੂਰ ਸਾਰੇ ਇੱਕੋ ਜਿਹੇ ਨੇ, ਠੀਕ ਹੈ। ਉਹ ਪੰਜਾਬੀ ਦੇ ਵਿੱਚ ਜਿਹੜੀ ਐਮੈਂਸੀਪੇਸ਼ਨ ਹੈ ਉਹਦੇ ਵਾਸਤੇ ਅਸੀਂ ਪੰਜਾਬੀ ਨੂੰ ਐਜ਼ ਅ ਟੂਲ ਯੂਜ਼ ਕਰ ਸਕਦੇ, ਉਹਦੇ ਵਿੱਚ ਅਸੀਂ ਨੈਸ਼ਨਲਿਜ਼ਮ ਯੂਜ਼ ਕਰ ਸਕਦੇ। ਲੇਕਿਨ ਜਿਹੜੇ ਸਾਡੇ ਸਿੰਧੀ ਭਰਾ ਭੈਣਾਂ ਨੇ ਤੇ ਜਿਹੜੇ ਸਾਡੇ ਬਲੋਚ ਬਹਿਨ ਉਹਨਾਂ ਲਈ ਉਹ ਆਪ ਦੇ ਯੂਜ਼ ਕਰ ਸਨ ਟੂਲ, ਤੇ ਅਸੀਂ ਕਦੀ ਵੀ ਇਹ ਨਹੀਂ ਕਿਹਾ, ਲੇਕਿਨ ਅਸੀਂ ਉਹਨਾਂ ਨੂੰ ਵੀ ਸਪੋਰਟ ਕਰਨੇ ਆਏ ਤੇ ਇਹਨਾਂ ਨੂੰ ਵੀ ਸਪੋਰਟ ਕਰਨੇ ਆਏ। ਤੇ ਸਾਡੀ ਜਿਹੜੀ ਸਿਆਸਤ ਹੈ ਉਹ ਕਲਾਸ ਦੀ ਹੈ, ਉਹ ਕੈਪੀਟਲਿਜ਼ਮ ਦੇ ਖਿਲਾਫ ਹੈ, ਉਹ ਇੰਪੀਰੀਅਲਿਜ਼ਮ ਦੇ ਖਿਲਾਫ ਹੈ, ਉਹ ਪਿਤਰਸ਼ਾਹੀ ਦੇ ਖਿਲਾਫ। ਜੀ ਸ਼ੁਕਰੀਆ। ਅੱਛਾ ਜੀ, ਰਾਣੀਆ ਸਾਹਿਬਾ, ਮੇਰਾ ਤੁਹਾਡੇ ਕੋਲ ਸਵਾਲ ਹੈ ਕਿ ਜਿਹੜੀ ਪੰਜਾਬ ਦੇ ਅੰਦਰ, ਪੰਜਾਬ ਦੀ ਯੂਨੀਵਰਸਿਟੀਆਂ ਦੇ ਅੰਦਰ ਇੱਕ ਸਿਆਸਤ ਹੋ ਰਹੀ ਹੈ ਕਿ ਉਸ ਸਿਆਸਤ ਦੇ ਉੱਤੇ ਇੱਕ ਤਨਕੀਦ ਹੁੰਦੀ ਹੈ ਕਿ ਇਹ ਤਾਂ ਸਿਰਫ ਪਗੜੀਆਂ ਪਾ ਤੇ ਕੋਈ ਨੱਚ ਕੁੱਦ ਲੈਣਾ, ਇਹ ਤਾਂ ਪੰਜਾਬ ਨਹੀਂ, ਪੰਜਾਬ ਤਾਂ ਕੁਛ ਹੋਰ ਹੈ। ਤੇ ਉਹ ਅੱਜ ਵੀ ਉਹ ਜਿਹੜਾ ਬਹੁਤ ਸਾਰੀਆਂ ਐਸੀਆਂ ਮਿਸਾਲਾਂ ਮਿਲਦੀਆਂ ਨੇ, ਜਿਹੜੇ ਲੋਕ ਦੱਸ ਰਹੇ ਹੁੰਦੇ ਨੇ, ਤਨਕੀਦ ਕਰ ਰਹੇ ਹੁੰਦੇ ਨੇ ਕਿ ਪੰਜਾਬੀ ਜਿਹੜੀ ਸਟੂਡੈਂਟ ਪੋਲੀਟਿਕਸ ਹੈ ਉਹ ਬੜੇ ਸਪੈਕਟਰਮ ਤੋਂ ਹਟ ਕੇ ਬੜੀਆਂ ਮਹਦੂਦ ਚੀਜ਼ਾਂ 'ਚ ਸੁਕੜ ਕੇ ਰਹਿ ਗਈ ਹੈ। ਤੇ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਹਾਂਜੀ, ਇਹ ਤਾਂ ਬੜਾ ਡਾਇਨਾਮਿਕ ਜਿਹਾ ਜਵਾਬ ਮੈਨੂੰ ਲੱਗਦਾ ਬਣਦਾ ਹੈ, ਕਿਉਂਕਿ ਪੰਜਾਬ ਦੀ ਸਕਾਫਤ ਤੇ ਪੰਜਾਬ ਕਲਚਰ 'ਤੇ ਗੱਲ ਕਰਨ ਤੋਂ ਪਹਿਲੇ ਸਾਨੂੰ ਇਹ ਜਾਣ ਲੈਣਾ ਚਾਹੀਦਾ ਹੈ ਕਿ ਪੰਜਾਬ ਅਸਲ ਵਿੱਚ ਹੈ ਕੀ ਸੀ।
ਪੰਜਾਬ ਦਾ ਅਗਰ ਅਸੀਂ ਮੁਆਸ਼ਰਾ ਵੇਖੀਏ ਤਾਂ ਬੜਾ ਡਾਈਵਰਸ ਮੁਆਸ਼ਰਾ ਹੁੰਦਾ ਸੀ। ਉੱਥੇ ਜਿਹੜਾ ਹੈ ਖਵਾਤੀਨ ਜਿਵੇਂ ਕਿ ਅੱਜ ਕੱਲ੍ਹ ਅਸੀਂ ਵੇਖਦੇ ਹਾਂ ਕਿ ਜਿੰਨਾ ਕੰਜ਼ਰਵੇਟਿਵ ਅਤੇ ਇੱਕ ਆਰਥੋਡਾਕਸ ਜਿਹਾ ਸਿਸਟਮ ਚੱਲ ਪਏ ਨੇ ਸਾਡੇ ਮੁਆਸ਼ਰਿਆਂ ਵਿੱਚ, ਘਰ ਤੋਂ ਲੈ ਕੇ ਦੁਕਾਨ ਤੱਕ ਔਰਤ ਇਕੱਲੀ ਬਾਹਰ ਨਹੀਂ ਨਿਕਲ ਸਕਦੀ। ਅਤੇ ਜਿਹੜਾ ਹੈ ਇਹ ਅਸੀਂ ਵੇਖੀਏ ਤਾਂ ਪੰਜਾਬ ਦੀ ਅਸਲ ਨਹੀਂ ਹੈ। ਪੰਜਾਬ ਦਾ ਤਾਂ ਤੁਸੀਂ ਵੇਖੋ ਨਾ, ਸਾਡੀਆਂ ਜਿਹੜੀਆਂ ਸਵਾਣੀਆਂ ਨੇ ਉਹ ਘਰਾਂ ਤੋਂ ਮਿਲੋ ਦੂਰ ਆਪਦੇ ਡੇਰਿਆਂ ਵਿੱਚ, ਆਪਣੇ ਖੇਤਾਂ ਵਿੱਚ, ਪੈਲੀਆਂ ਵਿੱਚ ਜਾ ਕੇ ਕੰਮ ਵੀ ਕਰਦੀਆਂ ਸਨ। ਸੁਬਹ ਸਵੇਰੇ ਜਾ ਕੇ ਮੱਝਾਂ ਚੋ ਕੇ ਲੈ ਆਉਣਾ, ਠੀਕ ਹੈ। ਸੁਬਹ ਜੈਸੇ ਖੈਰੁਮ ਮਿਨਨ ਨੌਮ ਸੁਣਦੀਆਂ ਸੀ ਫਜਰ ਦੀ ਅਜ਼ਾਨ ਵਿੱਚ, ਉਸ ਲਈ ਉਹ ਨਿਕਲ ਪੈਂਦੀਆਂ ਸਨ ਅਤੇ ਸਾਰੇ ਕੰਮ ਕਰਦੀਆਂ ਸਨ। ਅਤੇ ਇੱਕ ਮਹਿਫੂਜ਼ ਇੱਕ ਮੁਆਸ਼ਰਾ ਹੁੰਦਾ ਹਾਂ, ਇੱਕ ਇੱਜ਼ਤ ਤਕਰੀਮ ਹੁੰਦੀ ਸੀ। ਅਤੇ ਇੰਝ ਵੀ ਨਹੀਂ ਸੀ ਕਿ ਜਿਹੜਾ ਹੈ ਜਿਵੇਂ ਅਸੀਂ ਵੇਖਦੇ ਜੈਂਡਰ ਸੈਗਰੀਗੇਸ਼ਨ ਟਾਈਪ ਵੀ ਚੀਜ਼ਾਂ ਨਹੀਂ ਸਨ, ਬਲਕਿ ਇੱਕ ਖੂਬਸੂਰਤ ਜਿਹਾ ਬੈਲੈਂਸ ਹੁੰਦਾ ਸੀ ਹਰ ਚੀਜ਼ ਦੇ ਵਿੱਚ। ਅਤੇ ਅਗਰ ਇਹਨੂੰ ਹੁਣ ਆਪਾਂ ਜੋੜੀਏ ਤਲੀਮੀ ਇਦਾਰਿਆਂ ਦੇ ਵਿੱਚ ਜਾਂ ਕਿਤੇ ਵੀ ਜ਼ਿੰਦਗੀ ਦੇ ਡਿਫਰੈਂਟ ਸ਼ੋਬਿਆਂ ਦੇ ਵਿੱਚ ਜਿਹੜੇ ਸਟੂਡੈਂਟ ਜਾਂ ਯੂਥ ਕੰਮ ਕਰ ਰਹੀ ਹੈ ਪੰਜਾਬ ਦੇ ਸਕਾਫਤ ਦੇ ਰਿਵਾਈਵਲ ਵਾਸਤੇ ਅਤੇ ਜ਼ਬਾਨ ਨੂੰ ਦੁਬਾਰਾ ਲਿਆਉਣ ਵਾਸਤੇ, ਅਤੇ ਉਹ ਅਸੀਂ ਵੇਖਦੇ ਹਾਂ ਕਿ ਉਹ ਮਹਿਦੂਦ ਬੁਨਿਆਦਾਂ 'ਤੇ ਕੰਮ ਕਰ ਰਹੀ ਹੈ ਨਾ, ਕਿ ਕੋਈ ਕਵਾਲੀ ਨਾਈਟ ਕਰਾ ਦੇਣਾ ਜਾਂ ਕੋਈ ਭੰਗੜਾ ਮੁਨੱਕਦ ਕਰਵਾ ਦੇਣਾ। ਮੈਨੂੰ ਲੱਗਦਾ ਹੈ ਕਿ ਉਹ ਜ਼ਿਆਦਾ ਐਂਟਰਟੇਨਮੈਂਟ ਵੱਲ ਚੀਜ਼ਾਂ ਹੋ ਜਾਂਦੀਆਂ ਨੇ, ਉਹ ਖਾਸ ਮੁੱਦਿਆਂ ਤੋਂ ਹਟ ਜਾਂਦੀਆਂ ਨੇ ਚੀਜ਼ਾਂ, ਠੀਕ ਹੈ। ਇਹਦੇ 'ਤੇ ਹਾਂਜੀ ਬਿਲਕੁਲ, ਬਲਕਿ ਇੱਕ ਨਾਲ ਹੀ ਇਹਦੇ ਸਵਾਲ ਹੈ ਕਿ ਪੰਜਾਬ ਦੀ ਉਸ ਤੁਲਬਾ ਸਿਆਸਤ ਦੇ ਵਿੱਚ ਜਿਹੜਾ ਜੈਂਡਰ ਦਾ ਕੁਐਸਚਨ ਹੈ ਸਾਨੂੰ ਵੀ ਬਿਲਕੁਲ ਗਾਇਬ ਨਜ਼ਰ ਆਉਂਦਾ ਹੈ ਕਿ ਜਿਹੜੀ ਸਾਡੀ ਪੰਜਾਬ ਦੀ ਇਤਨੀ ਵੱਡੀ ਤਾਦਾਦ ਹੈ, ਯੂਨੀਵਰਸਿਟੀਆਂ ਦੇ ਵਿੱਚ ਵੀ ਫੀਮੇਲਸ ਦੀ ਇਤਨੀ ਵੱਡੀ ਤਾਦਾਦ ਹੈ, ਉਹ ਤੁਲਬਾ ਸਿਆਸਤ ਦੇ ਵਿੱਚ ਉਸ ਤਰ੍ਹਾਂ ਨਹੀਂ ਨਜ਼ਰ ਆ ਰਿਹਾ ਹੁੰਦਾ। ਤੁਹਾਨੂੰ ਵੀ ਇਹ ਲੱਗਦਾ ਹੈ? ਬਿਲਕੁਲ, ਇਹ ਤਾਂ ਇੱਕ ਹਕੀਕਤ ਗੱਲ ਹੈਗੀ। ਅਸੀਂ ਅਗਰ ਪੰਜਾਬ ਯੂਨੀਵਰਸਿਟੀ ਤੋਂ ਮੇਰਾ ਤਾਲੁਕ ਹੈ ਅਤੇ ਉੱਥੇ ਹੀ ਮੈਂ ਗੱਲ ਕਰਾਂ ਅਤੇ ਜਿਹੜੀ ਵੀ ਸਟੂਡੈਂਟ ਗਰੁੱਪਸ ਕੰਮ ਕਰ ਰਹੇ ਨੇ ਪੰਜਾਬੀ ਵਾਸਤੇ, ਉਹਨਾਂ ਦੀ ਮੈਨੂੰ ਫੀਮੇਲ ਰਿਪਰੈਜ਼ੈਂਟੇਸ਼ਨ ਉਨੀ ਨਜ਼ਰ ਨਹੀਂ ਆਉਂਦੀ ਜਿੰਨੀ ਕਿ ਹੋਣੀ ਚਾਹੀਦੀ ਹੈ, ਠੀਕ ਹੈ। ਅਤੇ ਉਹ 'ਤੇ ਡਿਫਰੈਂਟ ਪਲੈਟਫਾਰਮਸ 'ਤੇ ਵੀ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ। ਮਤਲਬ ਤੁਲਬਾ ਸਟੂਡੈਂਟਸ, ਫੀਮੇਲ ਸਟੂਡੈਂਟਸ ਆ ਕੇ ਗੱਲ ਕਰਨ, ਕਿਉਂਕਿ ਅੱਗੇ ਜ਼ਿਆਦਾਤਰ ਮੈਨੂੰ ਲੱਗਦਾ ਹੈ ਕਿ ਮੁਆਸ਼ਰੇ ਦੀ ਜਿਹੜੀ ਐਂਟੀਟੀ ਹੁੰਦੀਆਂ ਨੇ ਉਹ ਖਵਾਤੀਨ ਹੀ ਹੁੰਦੀਆਂ ਨੇ। ਅਗਲੀ ਜਨਰੇਸ਼ਨ ਹੋਵੇ ਜਾਂ ਤੁਸੀਂ ਅਗਲੀ ਨਸਲ ਦੀ ਪਰਵਰਿਸ਼ ਹੈ ਜਾਂ ਕੋਈ ਵੀ ਚੀਜ਼ ਜਿਹੜੀ ਟਰਾਂਸਮਿਟ ਕਰਨੀ ਹੈ ਤੁਸੀਂ, ਉਹ ਮੈਨੂੰ ਲੱਗਦਾ ਹੈ ਕਿ ਖਵਾਤੀਨ ਦੇ ਹੱਥ ਜ਼ਿਆਦਾ ਹੁੰਦੀ ਹੈ ਅਤੇ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਤੇ ਨਾ ਗੁਜ਼ੀਰ ਹੈ, ਉਹ ਤਾਂ ਬਿਲਕੁਲ ਜ਼ਰੂਰੀ ਹੈ, ਜਿਹੜੀ ਕਿ ਅਨਫੋਰਚੂਨੇਟਲੀ ਅਸੀਂ ਵੇਖਦੇ ਨਹੀਂ ਹੈਗੀ ਹੈ ਪੰਜਾਬ ਯੂਨੀਵਰਸਿਟੀ ਵਿੱਚ, ਅਤੇ ਮੈਨੂੰ ਬਹੁਤ ਘੱਟ ਹੀ ਵੇਖਣ ਨੂੰ ਮਿਲਦੀ ਹੈ। ਅੱਛਾ ਜੀ, ਸਿਫਤ ਹਸਨ ਸਾਹਿਬ, ਮੇਰਾ ਤੁਹਾਡੇ ਨਾਲ ਸਵਾਲ ਹੈ ਕਿ ਜਿਹੜੀ ਅਸੀਂ PSF ਦੀ ਸਿਆਸਤ ਨੂੰ ਵੇਖਦੇ ਹਾਂ ਜਾਂ ਇੱਕ ਪੰਜਾਬ ਦੇ ਅੰਦਰ ਇੱਕ ਜਿਹੜਾ ਨਾ ਜੀ ਇੱਕ ਨੈਰੇਟਿਵ ਹੈ ਕਿ PSF ਜਾਂ ਪੀਪਲਜ਼ ਪਾਰਟੀ ਤੇ ਬੁਨਿਆਦੀ ਤੌਰ 'ਤੇ ਸਿੰਧ ਦੀ ਜਾਂ ਸਿੰਧੀਆਂ ਦੀ ਪਾਰਟੀ ਹੈ, ਅਤੇ ਪੰਜਾਬ ਔਰ ਪੰਜਾਬੀਆਂ ਦਾ ਕੀ ਤਾਲੁਕ ਇਹਦੇ ਨਾਲ ਬਣਦਾ ਹੈ? ਅਸੀਂ ਕਿਉਂ PSF ਦਾ ਹਿੱਸਾ ਬਣੀਏ, ਅਸੀਂ ਕਿਉਂ ਪੀਪਲਜ਼ ਪਾਰਟੀ ਦਾ ਹਿੱਸਾ ਬਣੀਏ, ਜਦਕਿ ਉਹਨਾਂ ਦੇ ਸਾਰੇ ਲੀਡਰ ਤੇ ਸਿੰਧ ਤੋਂ ਨੇ? ਅਤੇ ਇਹਦਾ ਤੁਸੀਂ ਕੀ ਜਵਾਬ ਦਿੰਦੇ ਹੋ? ਦੇਖੋ, ਇਹਦਾ ਜਵਾਬ ਜਿਹੜਾ ਹੈ ਨਾ ਉਹ ਤਾਂ ਬੜਾ ਸਾਦਾ ਜਿਹਾ ਹੈ। ਅਤੇ ਸਵਾਲ ਸਾਨੂੰ 30 ਸਾਲਾਂ ਤੋਂ ਪੀਪਲਜ਼ ਪਾਰਟੀ ਦੇ ਚਾਹਣ ਵਾਲਿਆਂ ਦੇ ਜ਼ਿਹਨਾਂ 'ਚ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਅਤੇ ਲੇਕਿਨ ਅੱਜ ਤੱਕ ਉਹ ਕਾਮਯਾਬ ਨਹੀਂ ਹੋ ਸਕੇ। ਅਗਰ ਪੀਪਲ ਸਟੂਡੈਂਟ ਫੈਡਰੇਸ਼ਨ ਸਿਰਫ ਸਿੰਧੀ ਜਮਾਤ ਹੁੰਦੀ ਅਤੇ ਮੇਰਾ ਨਹੀਂ ਖਿਆਲ ਕਿ ਅਗਰ ਇਹਨੂੰ ਹਿਸਟੋਰੀਕਲ ਲੈਂਸ ਤੋਂ ਵੇਖ ਲਓ ਤਾਂ ਪੀਪਲਜ਼ ਪਾਰਟੀ ਦਾ ਵਜੂਦ ਹੋਇਆ ਲੋਰੋਂ। ਪਹਿਲਾ ਆਫਿਸ ਜਿਹੜਾ ਪੀਪਲਜ਼ ਪਾਰਟੀ ਦਾ ਬਣਿਆ ਗੜੀ ਸ਼ਾਹ 'ਚ ਬਣਿਆ, ਹਬੀਬੁੱਲਾ ਰੋਡ 'ਤੇ ਬਣਿਆ, ਅਤੇ ਕਈ ਜਿਹੜੀ ਲੀਡਰਸ਼ਿਪ ਐਸੀ ਹੈ ਮੈਂ ਉਹ ਨਾਲ ਅਗਰ ਲੈਣੇ ਸ਼ੁਰੂ ਕਰਾਂਗਾ ਤਾਂ ਉਹ ਕੋਈ 60-70 ਸੈਕਿੰਡ ਮੈਨੂੰ ਨਾ ਸਾਰਿਆਂ ਦੇ ਲੈਂਦੇ ਲੈਂਦੇ ਲੱਗ ਜਾਏਗਾ। ਅਤੇ ਪੀਪਲਜ਼ ਪਾਰਟੀ 'ਤੇ ਅਸੀਂ ਕਹਿੰਦੇ ਹਾਂ ਕਿ ਅਸੀਂ ਤਾਂ ਇੱਕ ਫੈਡਰੇਸ਼ਨ ਦੀ ਜਮਾਤ ਹਾਂ। ਅਸੀਂ ਗੱਲ ਕਰੀ ਦੀ ਹੈ ਸੋਸ਼ਲਿਸਟ ਡੈਮੋਕ੍ਰੇਸੀ ਦੀ ਗੱਲ ਕਰੀ ਦੀ ਹੈ, ਅਸੀਂ ਗੱਲ ਕਰੀ ਦੀ ਹੈ ਕਿ ਨੌਜਵਾਨਾਂ ਦੀ ਇਨਕਲੂਜਨ ਦੀ ਗੱਲ ਕਰੀ ਦੀ ਹੈ। ਅਤੇ ਇਹ ਜਿਹੜਾ ਇੱਕ ਨੈਰੇਟਿਵ ਹੈ ਕਿ ਜੀ ਭੁੱਟੋ ਸਾਹਿਬ ਸਨ, ਮੁਹਤਰਮਾ ਸਨ, ਇਹ ਤਾਂ ਸਿੰਧ ਦੀ ਲੀਡਰਸ਼ਿਪ ਹੈ, ਇਹ ਫੈਡਰੇਸ਼ਨ ਦੀ ਗੱਲ ਕਿੱਥੋਂ ਕਰਨਗੇ, ਅਤੇ ਪੰਜਾਬ 'ਚ ਤਾਂ ਪੀਪਲਜ਼ ਪਾਰਟੀ ਵੈਸੇ ਹੀ ਮਰ ਗਈ ਹੈ, ਅਤੇ ਇਹ ਨੈਰੇਟਿਵ ਵੱਜਦਾ ਨਹੀਂ। ਇਹ ਭੁੱਟੋ ਸਾਹਿਬ ਤੋਂ ਬਾਅਦ ਵੀ ਦੁਬਾਰਾ ਪੰਜਾਬ ਦੀ ਧਰਤੀ 'ਚ ਲਿਆਉਣ ਦੀ ਕੋਸ਼ਿਸ਼ ਕੀਤੀ, ਫਿਰ ਜਦੋਂ ਮੁਹਤਰਮਾ ਨੇ ਆ ਕੇ ਚੀਜ਼ਾਂ ਸਪੀਡ ਅਪ ਕੀਤੀਆਂ, ਉਸ ਤੋਂ ਬਾਅਦ ਉਹਨਾਂ ਦੇ ਜਾਣ ਤੋਂ ਬਾਅਦ ਦੁਬਾਰਾ ਨੈਰੇਟਿਵ ਦੁਬਾਰਾ ਪੰਜਾਬ 'ਚ ਉਸ ਗੈਰ ਜਮਹੂਰੀ ਤਾਕਤਾਂ ਨੇ ਫੈਲਾਉਣ ਦੀ ਕੋਸ਼ਿਸ਼ ਕੀਤੀ ਕਿ ਪੀਪਲਜ਼ ਪਾਰਟੀ ਮੁੱਕ ਗਈ ਹੈ। ਹੁਣ ਇਸ ਕੁਐਸਚਨ ਨੂੰ ਅਗਰ ਮੈਂ ਲਿਆਵਾਂ PSF ਦੇ ਲੈਂਸ ਤੋਂ, ਪੀਪਲ ਸਟੂਡੈਂਟ ਫੈਡਰੇਸ਼ਨ ਦੇ ਲੈਂਸ ਤੋਂ ਲਿਆਵਾਂ, 2019 ਦਾ ਮਾਰਚ ਜਿਹੜਾ ਸਟੂਡੈਂਟ ਮਾਰਚ ਹੋਇਆ ਉਹਦੇ 'ਚ PSF ਦੀ ਪੂਰੇ ਪਾਕਿਸਤਾਨ ਤੋਂ ਪਾਰਟੀਸਪੇਸ਼ਨ ਰਹੀ। ਤੁਸੀਂ ਮੇਰਾ ਖਿਆਲ ਹੈ ਕਿ ਮੋਰ ਦੈਨ 26 ਸ਼ਹਿਰਾਂ 'ਚ ਅਸੀਂ ਜਿਹੜਾ ਪ੍ਰੋਟੈਸਟ ਕੀਤਾ। ਪੂਰੇ ਮੁਲਕ ਦੀਆਂ ਜਿਹਨਾਂ 14 ਲੈਫਟ ਦੀਆਂ ਆਰਗੇਨਾਈਜੇਸ਼ਨਾਂ ਸਨ ਉਹਨਾਂ ਦਾ ਅਸੀਂ ਵੀ ਹਿੱਸਾ ਸਾਂ, ਸੈਂਟਰਲੀ ਆਰਗੇਨਾਈਜ਼ ਕਰ ਰਹੇ ਸਾਂ। ਕਸ਼ਮੀਰ ਤੋਂ ਗੱਲ ਕਰ ਲਓ, ਬਲੋਚਿਸਤਾਨ ਤੋਂ ਗੱਲ ਕਰ ਲਓ, ਸਿੰਧ ਤੋਂ ਗੱਲ ਕਰ ਲਓ, ਪਖਤੂਨਖਵਾ ਤੋਂ ਗੱਲ ਕਰ ਲਓ, ਪੰਜਾਬ ਤੋਂ ਗੱਲ ਕਰ ਲਓ, ਪੰਜਾਬ 'ਚ ਲੋਚ, ਅਤੇ ਅਸੀਂ ਆਪ ਉਸ ਸਮਾਜ ਦਾ ਹਿੱਸਾ ਹੈਗੇ ਸਨ। ਹੁਣੇ 2 ਹਫ਼ਤੇ ਪਹਿਲੇ ਪੰਜਾਬ ਯੂਨੀਵਰਸਿਟੀ 'ਚ ਅਸੀਂ ਇੱਕ ਤਾਰੀਖੀ ਸਟੂਡੈਂਟ ਕਨਵੈਨਸ਼ਨ ਕੀਤਾ ਹੈ, ਅਤੇ ਉਸ ਕਨਵੈਨਸ਼ਨ 'ਚ ਜਿਹੜੀ 7-8 ਹਜ਼ਾਰ ਨੌਜਵਾਨ ਆਏ ਸਨ ਉਹ ਕੋਈ ਸਿੰਧ ਤੋਂ ਨਹੀਂ ਲੈ ਕੇ ਆਏ ਸੀ, ਕੋਈ ਲਾੜਕਾਨਾ ਤੋਂ, ਅਤੇ ਅਸੀਂ ਗੱਡੀਆਂ ਨਹੀਂ ਭਰੀਆਂ ਕਿ ਲਿਆ ਕੇ ਇੱਥੇ ਜਿਹੜਾ ਨੂੰ ਛੱਡ ਦਈਏ। ਅਤੇ ਇਹ ਮੇਰਾ ਖਿਆਲ ਹੈ ਬਿਆਨੀਆਂ ਸਿਰਫ ਕਿਉਂਕਿ ਮੇਨ ਸਟ੍ਰੀਮ ਪੋਲੀਟਿਕਸ ਦੀ ਗੱਲ ਕਰ ਲਈਏ, ਅਤੇ ਅੱਜ ਵੀ ਮੈਂ ਨਹੀਂ ਕਹਿੰਦਾ ਕਿ ਅਸੀਂ ਬਹੁਤ ਜ਼ਿਆਦਾ ਕੋਈ ਆਈਡੀਅਲ ਗੱਲ ਕਰੀ ਦੀ ਹੈ, ਲੇਕਿਨ ਮੇਨ ਸਟ੍ਰੀਮ ਪੋਲੀਟਿਕਸ ਵਿੱਚ
ਅੱਜ ਵੀ ਅਗਰ ਕੋਈ ਨਜ਼ਰੀਆਤੀ ਗੱਲ ਕਰਦਾ ਹੈ, ਜਮਹੂਰੀਅਤ ਦੀ ਗੱਲ ਕਰਦਾ ਹੈ, ਸਟੂਡੈਂਟ ਯੂਨੀਅਨ ਦੀ ਬਹਾਲੀ ਦੀ ਗੱਲ ਕਰਦਾ ਹੈ, ਨੌਜਵਾਨਾਂ ਨੂੰ ਤੇ ਖਵਾਤੀਨ ਨੂੰ ਇੰਪਾਵਰ ਕਰਨ ਦੀ ਗੱਲ ਕਰਦਾ ਹੈ, ਗੱਲ ਤੁਹਾਨੂੰ ਸਿਰਫ ਪੀਪਲਸ ਪਾਰਟੀ ਤੋਂ ਸੁਣਨ ਤੋਂ ਮਿਲੇਗੀ। ਬਾਕੀ ਪੋਲੀਟੀਕਲ ਪਾਰਟੀਜ਼ ਦਾ ਕੀ ਹਾਲ ਹੈ, ਉਹਨਾਂ ਦੀ ਤਨਜ਼ੀਮਾਂ ਕਿਤੇ ਖੜੀਆਂ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਉੱਥੇ ਅੱਜ ਵੀ ਲੈਂਡ ਕਰੂਜ਼ਰ ਚੱਲਦੀ ਹੈ, ਉੱਥੇ ਅੱਜ ਵੀ ਮਰਸੀਡੀਜ਼ ਚੱਲਦੀ ਹੈ, ਤੇ ਪੀਪਲਸ ਪਾਰਟੀ 'ਚ ਹੋ ਸਕਦਾ ਤੁਹਾਨੂੰ ਕੋਈ 2 ਮਰਸੀਡੀਜ਼ ਆ ਰਹੀਆਂ ਵੀ ਨਜ਼ਰ ਆ ਜਾਣ, ਲੇਕਿਨ ਤੁਹਾਨੂੰ ਇੱਕ ਵੱਡੀ ਤਾਦਾਦ ਮੋਟਰਸਾਈਕਲਾਂ ਵਾਲੀਆਂ ਵੀ ਨਜ਼ਰ ਆਉਣਗੀਆਂ। ਤੇ ਇਹ ਮੇਰਾ ਖਿਆਲ ਇੱਕ ਫਿਊਜ਼ਨ ਹੈ, ਇੱਕ ਕੰਬੀਨੇਸ਼ਨ ਹੈ ਜਿਹੜਾ ਕਿ ਮੇਰੇ ਖਿਆਲ ਨਾਲ ਕਿ ਇਹਨੂੰ ਅੱਗੇ ਚੱਲਣਾ ਚਾਹੀਦਾ ਹੈ। ਹੁਣ ਜਿਹੜੀ ਗੱਲ ਹੋ ਰਹੀ ਕਲਚਰਲ ਇੰਟਰਵੈਂਸ਼ਨ ਦੀ, ਮੇਰਾ ਖਿਆਲ ਹੈ ਕਿ ਕਲਚਰਲ ਇੰਟਰਵੈਂਸ਼ਨ ਦੀ ਅੱਜ ਕੱਲ੍ਹ ਬੜੀ ਲੋੜ ਹੈ। ਅਗਰ ਆਵਾਮ ਨੂੰ ਅਸੀਂ ਕਨੈਕਟ ਕਰਨਾ ਹੈ ਆਪਣੇ ਪੋਲੀਟੀਕਲ ਪ੍ਰੋਸੈਸ ਦੇ ਨਾਲ, ਤੇ ਉਹਦੇ 'ਚ ਸ਼ਾਇਰੀ ਦਾ ਇੱਕ ਬਹੁਤ ਵੱਡਾ ਕਮਾਲ ਹੈ, ਉਹਦੇ 'ਚ ਡਾਂਸ ਦਾ ਬਹੁਤ ਵੱਡਾ ਕਮਾਲ ਹੈ, ਉਹਦੇ 'ਚ ਥੀਏਟਰ ਦਾ ਇੱਕ ਬਹੁਤ ਵੱਡਾ ਕਮਾਲ ਹੈ, ਕਿਉਂਕਿ ਇਹ ਉਹ ਜ਼ਰੀਏ ਨੇ ਜਿਹਦੇ ਜ਼ਰੀਏ ਤੁਸੀਂ ਆਪਣਾ ਲਿਟਰੇਚਰ, ਤੁਸੀਂ ਆਪਣੀਆਂ ਚੀਜ਼ਾਂ ਜਿਹੜੀਆਂ ਨੇ ਅੱਗੇ ਤੁਸੀਂ ਆਪਣੀ ਕਮਿਊਨਿਟੀ ਨੂੰ ਤੁਸੀਂ ਕਨੈਕਟ ਕਰ ਸਕਦੇ ਹੋ। ਹੁਣ ਥੋੜ੍ਹਾ ਜਿਹਾ ਅਗਰ ਮੈਂ ਥੋੜ੍ਹੀ ਜਿਹੀ ਸਵਾਲ ਤੋਂ ਹਟ ਕੇ ਥੋੜ੍ਹੀ ਜਿਹੀ ਗੱਲ ਕਰ ਲਾਂ ਕਿ ਅੱਜ ਦਾ ਦੌਰ ਉਹ ਨਹੀਂ ਜਿਸ ਲੋਟ ਦਾ ਅਸੀਂ ਹਿੱਸਾ, ਇੱਥੇ ਮੈਨੂੰ ਬੜੇ ਚਿਹਰੇ ਸਾਡੇ ਅਸੀਂ ਸੀਨੀਅਰ ਕਾਮਰੇਡ ਨਜ਼ਰ ਆ ਰਹੇ ਨੇ ਕਿ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ, ਅੱਜ ਤੋਂ ਮਤਲਬ ਪੁਰਾਣੇ ਜ਼ਮਾਨੇ ਤੋਂ ਵੀ ਕਿੰਨੀ ਪੁਰਾਣੀ ਗੱਲ ਹੈ, 7-8 ਸਾਲ ਪਿੱਛੇ ਚੱਲ ਜਾਈਏ, 10 ਸਾਲ ਪਿੱਛੇ ਚਲੇ ਜਾਈਏ, ਤੇ ਉਦੋਂ ਹੁੰਦਾ ਸੀ ਕਿ ਅੱਛਾ ਲੈਨਨ ਦੀ ਕਿਤਾਬ ਖੋਲ੍ਹ ਲਈ ਹੈ ਤੇ ਚੈਪਟਰ ਵਾਈਜ਼ ਡਿਸਕਸ਼ਨ ਚੱਲ ਰਹੀ ਹੈ, 10 ਬੰਦੇ 10 ਸਟੂਡੈਂਟ ਬੈਠੇ ਨੇ, 10 ਨੌਜਵਾਨ ਬੈਠੇ ਨੇ, ਗੁਰੂ ਬੈਠੇ ਨੇ, ਚੀਜ਼ਾਂ ਸਮਝਾ ਰਹੇ ਨੇ, ਕਰ ਰਹੇ ਨੇ, ਉਹ ਬੜਾ ਅੱਛਾ ਤਰੀਕਾ ਹੈ। ਲੇਕਿਨ ਅੱਜ ਦੇ ਦੌਰ 'ਚ ਦੌਰ ਸਵਿਫਟ ਹੈ, ਦੌਰ ਤੇਜ਼ੀ ਦਾ ਹੈ, ਤੇ ਸਾਨੂੰ ਕਲਚਰਲ ਇੰਟਰਵੈਂਸ਼ਨ ਵੱਲ ਵੀ ਜਾਣਾ ਪੈਣਾ ਹੈ। ਤੇ ਜਿਹੜਾ ਇਹ ਗੱਲ ਹੈ ਪੀਪਲਸ ਪਾਰਟੀ ਨੂੰ, PSF ਨੂੰ ਕਿ ਅੱਛਾ ਸਿਰਫ ਸਿੰਧੀ ਜਮਾਤ ਹੈ, ਸਿਰਫ ਬਿਆਨੀ ਹੈ, ਇਹਦੇ 'ਚ ਮੇਰਾ ਨਹੀਂ ਖਿਆਲ ਕਿ ਕੋਈ ਪ੍ਰੈਕਟੀਕਲੀ ਕੋਈ ਐਸੀ ਕੋਈ ਗੱਲ ਉਹਦੀ ਤਾਂ ਮੌਜੂਦ ਹੈ, ਵਰਨਾ ਸਾਡਾ ਸਿਸਟਮ ਹੀ ਨਾ ਹੋਵੇ, ਸਾਡੀ ਹਰ ਸ਼ਹਿਰ 'ਚ ਤਨਜ਼ੀਮ ਨਾ ਹੋਵੇ, ਸਾਡੇ ਯੂਨਿਟਸ ਨਾ ਹੋਣ, ਇਹ ਸਿਰਫ ਬਿਆਨੀ ਹੈ ਤਾਂ ਕਿ ਇੱਕ ਮੇਨ ਸਟਰੀਮ ਦੇ ਅੰਦਰ ਕੋਈ ਨਜ਼ਰਿਆਤੀ ਗੱਲ ਕਰਨ ਵਾਲੀ ਜਿਹੜੀ ਪਾਰਟੀ ਹੈ ਉਹਨੂੰ ਕਮਜ਼ੋਰ ਤਰ ਕਰ ਸਕੀਏ। ਜੀ ਸਵਾਲ ਲਵਾਂਗੇ ਐਂਡ ਤੇ। ਜੀ ਸਵਾਲ ਲਵਾਂਗੇ, ਸਿਰਫ 2 ਮਿੰਟ। ਅੱਛਾ ਜੀ, ਮੇਰਾ ਸਾਡੇ ਇਸ ਸੈਸ਼ਨ ਦਾ ਆਖਰੀ ਸਵਾਲ ਹੈ, ਮੈਂ ਚੇਅਰਮੈਨ ਪੰਜਾਬ ਕੌਂਸਲ ਤੋਂ ਕਰਾਂਗਾ ਕਿ ਚੇਅਰਮੈਨ ਸਾਹਿਬ, ਪੰਜਾਬ ਯੂਨੀਵਰਸਿਟੀ ਦੇ ਅੰਦਰ ਜਾਂ ਤੁਹਾਡੀ ਜਿਹੜੀ ਪੰਜਾਬ ਸਟੂਡੈਂਟ ਕੌਂਸਲ ਦੀ ਸਿਆਸਤ ਹੈ, ਇਹਦੇ ਪਿੱਛੇ ਇੱਕ ਸਾਨੂੰ ਬੜਾ ਸੁਣਨ ਨੂੰ ਮਿਲਦਾ ਹੈ ਕਿ ਤੁਹਾਨੂੰ ਸ਼ਿੱਦਤ ਪਸੰਦਾਂ ਵੱਲੋਂ, ਰਿਆਸਤ ਵੱਲੋਂ ਬੜਾ ਜਿਹੜਾ ਹੈ ਨਾ ਤੁਹਾਡੇ ਵਾਸਤੇ ਉਹਨਾਂ ਦਾ ਟਫ ਸੂਰਤ-ਏ-ਹਾਲ ਹੁੰਦੀ, ਬੜੀ ਮੁਜ਼ਾਮਤ ਕਰਨ ਦੀ ਲੋੜ ਪੈਂਦੀ ਹੈ। ਆਖਰ ਉਸ ਸ਼ਿੱਦਤ ਪਸੰਦ ਤਨਜ਼ੀਮ ਨੂੰ ਕੀ ਲੱਗਦਾ ਹੈ ਕਿ ਤੁਸੀਂ ਪੰਜਾਬ ਦੀ ਗੱਲ ਕਰੋਗੇ, ਇਹਨਾਂ ਨੂੰ ਇਕੱਠਾ ਕਰੋਗੇ, ਤੇ ਕੀ ਨੁਕਸਾਨ ਉਹਨਾਂ ਦਾ ਹੋਏਗਾ ਜਾਂ ਰਿਆਸਤ ਦਾ ਹੋਏਗਾ ਜਿੰਦੀ ਵਜ੍ਹਾ ਤੋਂ ਤੁਹਾਨੂੰ ਸ਼ਿੱਦਤ ਪਸੰਦ ਤਨਜ਼ੀਮ ਜਾਂ ਫਿਰ ਰਿਆਸਤ ਜਿਹੜੀ ਹੈ ਤੁਹਾਨੂੰ ਕਾਊਂਟਰ ਕਰਦੀ ਹੈ? ਮੁਸਤਨਜ਼ਰ ਭਾਈ, ਬੜਾ ਜ਼ਬਰਦਸਤ ਕੁਐਸਚਨ ਕੀਤਾ ਹੈ ਤੁਸੀਂ। ਰੈਜ਼ਿਸਟੈਂਸ, ਇਹ ਬੇਸਿਕਲੀ ਆ ਗਈ ਰੈਜ਼ਿਸਟੈਂਸ ਵਿੱਚ, ਇਹ ਸਾਰਾ ਕੁਐਸਚਨ ਤੁਹਾਡਾ ਰੈਜ਼ਿਸਟੈਂਸ ਵਿੱਚ ਆ ਗਿਆ ਕਿ ਤੁਹਾਡੀ ਰੈਜ਼ਿਸਟੈਂਸ ਕਿੱਥੇ ਮੈਟਰ ਕਰਦੀ ਹੈ। ਬੇਸਿਕਲੀ ਸਾਨੂੰ 4 ਸਾਲ ਹੋਏ ਨੇ ਬਣਿਆ, 5 ਸਾਲ ਦਾ ਜਦ ਤੱਕ ਤੇ 70 ਸਾਲ ਦੇ ਬਾਬੇ ਦਾ ਕੋਈ ਮੁਕਾਬਲਾ ਨਹੀਂ ਹੋ ਸਕਦਾ। 70 ਸਾਲ ਦਾ ਬਾਬਾ ਐਕਸਪਰਟ ਹੁੰਦਾ, ਸੋਰਸਫੁਲ ਹੁੰਦਾ, ਇਕਨੋਮਿਕਲੀ ਸਟਰੋਂਗ ਹੁੰਦਾ, ਮੈਂਟਲੀ ਸਟਰੋਂਗ ਹੁੰਦਾ, ਤੇ 4 ਸਾਲ ਦਾ ਜਦ ਤੱਕ ਬਿਲਕੁਲ ਬਾਲ ਹੁੰਦਾ ਹੈ, ਕੋਈ ਗੱਲ ਨਹੀਂ ਸਮਝ ਸਕਦਾ। ਅਸੀਂ 4 ਸਾਲ ਦੇ ਜਦ ਤੱਕ ਹਾਂ, ਅਸੀਂ ਥੋੜੇ ਪੈਰ ਹੱਥ ਪੈਰ ਮਾਰ ਕੇ ਹਿਲਾ ਜੁਲਾ ਕੇ ਹੁਣ ਤੱਕ ਇੱਥੋਂ ਤੱਕ ਆਪਣੇ ਹਾਂ। तो ਉਹਦੇ ਵਿੱਚ ਬੜੇ ਢੇਰ ਸਾਰੇ ਮੁਸ਼ਕਿਲਾਤ ਆਈਆਂ ਨੇ। ਮੈਂ ਤੁਹਾਨੂੰ ਸਿਰਫ ਇੱਕ ਵਾਕਿਆ ਕੋਟ ਕਰ ਦਿੰਦਾ। ਸਾਡੇ ਜ਼ੋਨ ਵਾਈਜ਼ ਡਿਵਾਈਡ ਹੈ, ਯੂਨੀਵਰਸਿਟੀ ਨੂੰ ਅਸੀਂ ਜ਼ੋਨ ਵਾਈਜ਼ ਡਿਵਾਈਡ ਕੀਤਾ ਹੋਇਆ। ਉਸ ਜ਼ੋਨ ਵਾਈਜ਼ ਡਿਵਾਈਡ ਕਰਨੇ ਵਿੱਚ ਭਗਤ ਸਿੰਘ ਜ਼ੋਨ ਸਾਡਾ ਇੱਕ ਹੈ, ਰਾਜਾ ਪੋਰਸ ਜ਼ੋਨ ਹੈ, ਉਦਮ ਸਿੰਘ ਜ਼ੋਨ ਹੈ, ਰਾਏ ਅਹਿਮਦ ਖਰਲ ਜ਼ੋਨ ਹੈ, ਦੁੱਲਾ ਭੱਟੀ ਜ਼ੋਨ ਹੈ। ਭਗਤ ਸਿੰਘ ਜ਼ੋਨ ਦੇ ਅੰਦਰ ਅਸੀਂ ਇੱਕ ਹੈਲੇ ਕਾਲਜ ਦਾ ਪ੍ਰੈਜ਼ੀਡੈਂਟ ਕੋਆਰਡੀਨੇਟਰ ਅਨਾਉਂਸ ਕੀਤਾ। ਫਸਟ 2019 ਦੀ ਗੱਲ ਹੈ। ਉਹ ਕ੍ਰਿਸਚੀਅਨ ਸੀ, ਮਿਨੋਰਿਟੀ ਦਾ ਸੀ। ਅਨਾਉਂਸ ਕਰਦੇ ਗਏ ਤੇ ਉਹਨੂੰ ਸ਼ਿੱਦਤ ਪਸੰਦ ਇਸ ਅਕਸਰ ਇਹਦੇ ਟੈਕਟਸ ਲੈਂਦੇ ਹੁੰਦੇ ਨੇ। ਉਹਨਾਂ ਫੌਰਨ ਉਹਨੂੰ ਜਨਾਬ ਪ੍ਰਿੰਸੀਪਲ ਦੇ ਆਫਿਸ 'ਚ ਬਾ ਲਿਆ। ਹੁਣ ਪ੍ਰਿੰਸੀਪਲ ਦੇ ਆਫਿਸ 'ਚ ਬਾਇਆ, ਇਹਦਾ ਮਤਲਬ ਐਡਮਿਨਿਸਟ੍ਰੇਸ਼ਨ ਇਜ਼ ਆਲਸੋ ਇਨਵੋਲਵਡ ਇਨ ਦਿਸ ਮੈਟਰ। ਕਿਉਂ ਪਾਵਰਫੁਲ ਸਨ ਨਾ ਉਹ, ਇਤਨੀਆਂ ਉਹਨਾਂ ਦੀ ਜੜ੍ਹਾਂ ਹੀ ਇਤਨੀਆਂ ਸਟਰੋਂਗ ਹਨ। ਬੋਰਾ ਸਾਹਿਬ ਤੋਂ ਉਹਨਾਂ ਦੇ ਬਿਲਕੁਲ ਤਾਬੇਦਾਰ ਹੁੰਦੇ ਸਨ। ਉਹਨਾਂ ਪ੍ਰਿੰਸੀਪਲ ਦੇ ਦਫ਼ਤਰ 'ਚ ਬਾ ਕੇ ਉਹਨੂੰ ਮਾਰਿਆ ਸ਼ਾਰਿਆ, ਸਾਨੂੰ ਫੋਨ ਕੀਤੇ ਉਹਨੇ, ਬਾ ਜਾਓ ਐਡੇ ਤੁਸੀਂ ਪੰਜਾਬ ਦੇ ਰਾਖਵੇਂ ਹੋ ਤੇ ਆਪਣਾ ਆ ਕੇ ਬੰਦਾ ਲੈ ਜਾਓ, ਤੇ ਅਸਾਂ ਤੁਹਾਨੂੰ ਇਹ ਬੰਦਾ ਨਹੀਂ ਦੇਣਾ, ਤੁਹਾਡਾ ਅਬਡਕਟ ਹੋ ਗਿਆ। ਅਸੀਂ ਆਖਿਆ ਜੇ ਤੁਸੀਂ ਉੱਥੇ ਬਵੋ ਤੇ ਅੱਲਾਹ ਪਾਕ ਸਿੱਧ ਰੱਖੀ ਤੇ ਸਾਡੇ ਕੋਈ ਸਾਹਮਣੇ ਸਾਹ ਹੋਏ, ਜੇ ਸਾਡੇ ਕੋਈ ਖੂਨ ਹੈ ਤੇ ਅਸੀਂ ਬੰਦਾ ਆਪਣਾ ਲੈ ਜਸਾਂ। ਬੰਦਾ ਸੀ ਆਪਣਾ ਲੈਣ ਕੇ ਉਸੇ ਬਿਲਕੁਲ ਉੱਥੇ ਲੜਾਈ ਦਾ ਮਾਹੌਲ ਕ੍ਰੀਏਟ ਹੋ ਗਿਆ। ਲੜਾਈ ਹੋਈ, ਸ਼ਾਮੀ 3 ਘੰਟੇ ਉੱਥੇ ਲੜਾਈ ਹੁੰਦੀ ਰਹੀ। ਬਾਅਦ 'ਚ ਐਲੇ ਕਾਲਜ ਵੀ ਹੋਈ। ਹੁਣ ਇੱਥੇ ਸਾਨੂੰ ਐਡਮਿਨਿਸਟ੍ਰੇਸ਼ਨ ਵੀ ਪ੍ਰੈਸ਼ਰਾਈਜ਼ ਕਰ ਲਿਆ, ਉਸ ਸ਼ਿੱਦਤ ਪਸੰਦ ਆਰਗੇਨਾਈਜੇਸ਼ਨ ਨੇ ਪ੍ਰੈਸ਼ਰਾਈਜ਼ ਕਰ ਲਿਆ। ਮੇਰਾ ਉਸ ਦਿਨ ਪਹਿਲਾ ਬੰਦਾ ਮੈਂ ਜਿਹਦਾ ਪੰਜਾਬ ਕੌਂਸਲ ਵਾਸਤੇ ਸਿਰ ਪਾਟਿਆ, ਮੀਆਂ ਸਾਹਿਬ ਬੈਠੇ ਨੇ ਸੀ, ਵਟੂ ਸਾਹਿਬ, ਉਹਨਾਂ ਨੂੰ ਵੀ ਯਾਦ ਹੈ। ਤੇ ਇੱਕ ਗਾਰਡ ਸੀ, ਅੱਜ ਵੀ ਉਹਦੀ ਬੜਾ ਰਿਗਾਰਡ ਕਰੀਦਾ, ਸਿਕਿਉਰਿਟੀ ਗਾਰਡ ਦਾ, ਉਹਦਾ ਵੀ ਸਿਰ ਫਟਿਆ ਸੀ ਉਸ ਦਿਨ। ਉਹਨਾਂ ਨੇ ਯੂਨੀਵਰਸਿਟੀ ਨੇ ਮਤਲਬ ਸਾਨੂੰ ਇਸ ਹੱਦ ਤੱਕ ਉਹਨਾਂ ਨੂੰ ਸਪੋਰਟ ਕੀਤਾ ਕਿ ਸਾਨੂੰ ਉੱਥੋਂ ਕੱਢ ਦਿੱਤਾ ਸੀ, ਉੱਥੋਂ ਟੁਰ ਗਿਆ ਉਸੇ।
ਬਾਅਦ ਚ FIR ਵੀ ਸਾਡੇ ਅਗੇਂਸਟ ਹੋ ਗਈ। ਸਟੇਟ ਨੇ ਸਾਨੂੰ ਇਤਨਾ ਫੇਵਰ ਨਹੀਂ ਕੀਤਾ ਕਿ ਇਹ ਸਟੂਡੈਂਟ ਗਲਤੀ ਤੇ ਨਹੀਂ ਸਨ, ਜਿਹੜੇ ਸਟੂਡੈਂਟ ਗਲਤੀ ਤੇ ਸਨ ਉਹਨਾਂ ਨੂੰ ਪਨਿਸ਼ ਕੀਤਾ ਜਾਵੇ ਜਾਂ ਉਹਨਾਂ ਅੱਗੇ ਅਗੇਂਸਟ ਕਾਰਵਾਈ ਕੀਤੀ ਜਾਵੇ। ਸਟੇਟ ਨੇ ਉਹ ਆਪਣਾ ਬੈਲੈਂਸਿੰਗ ਪ੍ਰੋਸੈਸ ਰੱਖਦੇ ਹੋਇਆ ਇੱਕ ਘਰੇ ਤੇ ਵੀ FIR ਦੇ ਛੱਡੀ, ਦੂਜੇ ਘਰੇ ਤੇ ਵੀ FIR ਦੇ ਛੱਡੀ, ਦੋਵਾਂ ਘਰਾਂ ਦੇ ਬੰਦੇ ਬਰਾਬਰ ਰੱਖ ਛੱਡੇ। ਤੇ ਉਹਦੇ ਵਿੱਚ ਸਾਨੂੰ ਤੰਗੀ ਆਈ ਕਿਉਂਕਿ ਅਸੀਂ ਨਵੇਂ ਸਾਂ, ਉਹ ਤਾਂ ਪੁਰਾਣੇ ਸਨ, ਉਹਨਾਂ ਦਾ ਤਾਂ ਰੋਜ਼ ਦਾ ਕੰਮ ਸੀ। ਕੋਈ 6 FIR ਹੋ ਗਈਆਂ, ਕੋਈ 2 ਹੋ ਗਈਆਂ। ਸਿਬਤ ਭਾਈ ਬੈਠੇ ਨੇ, ਇਹਨਾਂ ਨੂੰ ਬੜੀ ਅੱਛੀ ਤਰ੍ਹਾਂ ਪਤਾ ਉਹਨਾਂ ਵਾਸਤੇ ਤੇ ਕੋਈ ਐਡਾ ਕੰਮ ਹੀ ਨਹੀਂ, ਉਹਨਾਂ ਦੇ ਯੂਨਿਟ ਬਣੇ ਹੋਏ ਨੇ। ਸਾਡਾ ਕੋਈ ਯੂਨਿਟ ਨਹੀਂ, ਸਾਡਾ ਯੂਨਿਟ ਅਸੀਂ ਆਪ ਹੀ ਆਸੇ। ਅਸੀਂ ਆਪਣੇ ਕਿਸੇ ਚਾਚੇ ਮਾਮੇ ਨੂੰ ਫੋਨ ਕਰਨਾ, ਆਪਣੇ ਕਿਸੇ ਲੱਗਦੇ ਲੈਂਦੇ ਨੂੰ ਫੋਨ ਕਰਨਾ ਹੁੰਦਾ, ਬਸ ਸਾਡਾ ਜਾਣੂ ਬਣੀ ਯਾਰ, ਸਾਡਾ ਸਾਈਂ ਬਣੀ, ਅਸੀਂ ਇੱਥੇ ਫਸ ਗਏ ਹਾਂ। ਇਹ ਸਾਰੇ ਮਾਮਲਾਤ ਪੰਜਾਬ ਦੀ ਸਿਰਫ ਔਰ ਸਿਰਫ ਉਹਨਾਂ ਨੇ ਤੰਗੀ ਹੁੰਦੀ ਹੈ ਕਿ ਉਹ ਆਪਣੇ ਦਿਲੋਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਪੰਜਾਬੀ ਕੌਮ ਮਤਲਬ ਕੌਮ ਪਸੰਦੀ ਜਿਹੜੀ ਸਾਡੇ ਅੰਦਰ ਹੈ, ਅਸੀਂ ਆਪਣੀ ਜ਼ਬਾਨ ਨੂੰ ਨਹੀਂ ਛੱਡ ਸਕਦੇ, ਆਪਣੇ ਕਲਚਰ ਨੂੰ ਨਹੀਂ ਛੱਡ ਸਕਦੇ। ਇਹ ਇਸ ਤਰੀਕੇ ਨਾਲ ਪ੍ਰਮੋਟ ਕਰਕੇ ਕਿਧਰੇ ਸਾਡੇ ਬੰਦੇ ਨਾ ਤੋੜ ਲਵਣ, ਸਾਥੋਂ ਵੱਡਾ ਸਿਸਟਮ ਨਾ ਬਣ ਜਾਣ, ਸਾਥੋਂ ਜ਼ਿਆਦਾ ਸਟਰੋਂਗ ਨਾ ਹੋਣ। ਜਿਹੜੇ ਅੱਜ ਅਲਹਮਦੁਲਿਲਾ ਅਸੀਂ ਉਹਨਾਂ ਤੋਂ ਜ਼ਿਆਦਾ ਸਟਰੋਂਗ ਹੋ ਗਏ ਹਾਂ। ਉਸ ਤੋਂ ਬਾਅਦ ਮਤਲਬ ਕੁਝ ਚੀਜ਼ਾਂ ਸਟੇਟ ਨੇ ਸਾਨੂੰ ਹਮੇਸ਼ਾ ਉਸ ਲੈਵਲ ਤੇ ਨਹੀਂ ਲਿਆ ਕੇ ਟਰੀਟ ਕੀਤਾ ਜਿਸ ਲੈਵਲ ਤੇ ਸਟੇਟ ਨੂੰ ਟਰੀਟ ਕਰਨਾ ਚਾਹੀਦਾ ਹੈ। ਅਸੀਂ ਪੰਜਾਬ ਦੇ ਹਾਂ ਨਾ, ਉਹ ਤਾਂ ਪੂਰੇ ਪਾਕਿਸਤਾਨ ਦੀ ਗੱਲ ਕਰਦੇ ਨੇ, ਇੱਕ ਪੋਲੀਟੀਕਲ ਪਾਰਟੀ ਹੈ। ਪੰਜਾਬ ਦੇ ਵਾਸਤੇ ਪੰਜਾਬ ਦੇ ਜਾਤਕਾਂ ਦਾ ਜੇ ਖਿਆਲ ਨਾ ਰੱਖਿਆ ਗਿਆ ਤਾਂ ਸਟੇਟ ਦੀ ਤਾਂ ਜ਼ਿਆਦਤੀ ਹੋਈ। ਸਟੇਟ ਸਾਡਾ ਬੰਦਾ ਅਬਡਕਟ ਹੋਣੇ ਤੇ ਸਾਡਾ ਪਰਚਾ ਨਹੀਂ ਕੀਤਾ 6 ਘੰਟੇ, ਅਸੀਂ ਕਿਸੇ ਚੌਥੇ ਬੰਦੇ ਦੀ ਸਿਫਾਰਿਸ਼ ਕਰਾ ਕੇ ਮਿਹਨਤ ਕਰਕੇ ਪਰਚਾ ਕਰਾਇਆ। ਸਟੇਟ ਨੇ ਤਾਂ ਨਹੀਂ ਕੀਤਾ, ਤਾਂ ਲੱਗਦੇ ਨੇ ਕੀਤਾ, ਰਿਲੇਸ਼ਨ ਨੇ ਕੀਤਾ, ਇੰਤਜ਼ਾਮੀਆ ਨੇ ਵੀ ਇਹੀ ਕੀਤਾ ਕਿ ਉਹਨਾਂ ਨੇ ਉਹਨਾਂ ਸਾਰਿਆਂ ਮੁੱਦਿਆਂ ਸਾਨੂੰ ਹੀ ਸਸਪੈਂਡ ਕੀਤਾ, 7 ਹੀ ਇਨਕੁਆਇਰੀਆਂ ਬਾਈਆਂ, ਸਾਨੂੰ ਹੀ ਉਸ ਰੈਜ਼ਿਸਟੈਂਸ ਦੇ ਜਵਾਬ ਵਿੱਚ ਹਮੇਸ਼ਾ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਅਲਹਮਦੁਲਿਲਾ ਉਸ ਸਾਰੇ ਦਬਾਅ ਦੇ ਵਿੱਚ ਕਦੀ ਇਹ ਗੱਲ ਨਹੀਂ ਛੱਡੀ ਕਿ ਅਸੀਂ ਪਿੱਛੇ ਹਟ ਜਾਵਾਂਗੇ। ਅਸੀਂ ਆਪਣੇ ਮੁੱਦੇ ਤੇ ਖੱਲੇ ਰਹੇ ਹਾਂ, ਅੱਜ ਵੀ ਖੱਲੇ ਹਾਂ, ਕੱਲ ਵੀ ਖੱਲੇ ਹਾਂ, ਤੇ ਇਨਸ਼ਾਅੱਲਾ ਪਰਸੋਂ ਵੀ ਖੱਲੇ ਰਹਾਂਗੇ, ਇਸੇ ਜ਼ੋਰ ਨਾਲ, ਇਸੇ ਤਾਕਤ ਨਾਲ। ਅੱਛਾ ਜੀ, ਕੋਈ ਦੋਸਤ ਅਗਰ ਸਵਾਲ ਕਰਨਾ ਚਾਹੇ ਤੇ ਅਸੀਂ ਸਿਰਫ 1-2 ਸਵਾਲ ਲਵਾਂਗੇ ਪਲੀਜ਼। ਉਹ ਸਿੰਧ ਵਾਲੇ ਦੋਸਤ ਦਾ ਜੀ ਮਾਈਕ ਦਿਓ, ਉੱਥੇ ਦੇ ਦਿਓ। हेलो बिस्मिल्लाहिर्रहमानिर्रहीम। नहीं सवाल करना तुसी। हाँ जी, सवाल करना है। मैं असी चूंकि 1000 मील का सफ़र तय करके आए, थोड़ा जा मुद्दा भी अलग सवाल होएगा। हाँ जी, मलिक साहब तुहाडे नाल सवाल है कि पंजाबी, सब तो पहले पंजाबी दोस्तों को सलाम। तो असी सिंधियां तो पढ़े हैं, सिंधी पढ़े हैं, लेकिन मैं एक शेर जरूर अर्ज करके जाए क्योंकि कई 1000 किलोमीटर का सफ़र करके तय आए हैं। किन 4 बारी कीता है? हाँ जी। अच्छा सुभान अल्लाह। ओ लम्हे ते सदियां उत्ते भारे होण, ਉਹ ਲਮਹੇ ਤੇ ਸਦੀਆਂ ਉੱਤੇ ਭਾਰੇ ਹੋਣ, ਜਿਹੜੇ ਲਮਹੇ ਆਪਣਿਆਂ ਨਾਲ ਗੁਜ਼ਾਰੇ ਹੋਣ। ਕੀ ਬਾਤ। ਆਪਣੇ ਮੂੰਹ ਦੇ ਜ਼ਾਇਕੇ ਤੇ ਗੱਲ ਮੁੱਕਦੀ ਏ, ਪਾਣੀ ਭਾਵੇਂ ਮਿੱਠੇ ਭਾਵੇਂ ਖਾਰੇ ਹੋਣ। ਸਰ ਸਵਾਲ ਕਰੋ। ਮੇਰਾ ਨਾਮ ਅਨਵਰ ਕੁਰੈਸ਼ੀ ਹੈ, ਜ਼ਿਲ੍ਹਾ ਨੌਸ਼ਹਿਰਾ ਫਿਰੋਜ਼ ਨਵਾਬਸ਼ਾਹ ਦਾ ਤਾਲੁਕ ਹੈ। ਸਿੰਧ ਯੂਨੀਵਰਸਿਟੀ 'ਚ ਪੜ੍ਹੇ ਹਾਂ, ਸਿੰਧੀ ਉਸਤਾਦਾਂ ਤੋਂ ਪੜ੍ਹੇ ਹਾਂ, ਲੇਕਿਨ ਪੰਜਾਬੀ ਜ਼ਬਾਨ ਨਾਲ ਪਿਆਰ ਹੈ। ਮਲਿਕ ਸਾਹਿਬ ਨਾਲ ਮੇਰਾ ਸਵਾਲ ਹੈ ਕਿ ਕਿਆ ਤੁਸੀਂ 2019 'ਚ ਇਹ ਬੁਨਿਆਦ ਰੱਖੀ, क्या थोनों PSA पंजाबी स्टूडेंट एसोसीएशन 1986 तो ਜਿਹੜੇ ਸ਼ਹੀਦ ਹੋਏ ਆ ਸਿੰਧ ਮੈਡੀਕਲ ਕਾਲਜ ਪੰਜਾਬੀ, ਜਿਹੜੇ ਵਹਿਦਤ ਕਾਲੋਨੀ ਦੇ ਟੈਕਨੀਕਲ ਕਾਲਜ ਪੰਜਾਬੀ ਸ਼ਹੀਦ ਹੋਇਆ, ਮੇਰੇ ਮਾਰ ਪਈ ਹੈ, ਮੇਰੇ ਚਾਚਾ ਜਿਹੜਾ ਸ਼ਹੀਦ ਹੋਇਆ ਨਵਾਬਸ਼ਾਹ 'ਚ, ਤੇ ਕਿਆ ਤੁਸੀਂ ਕਦੇ ਰਾਬਤਾ ਨਹੀਂ ਕੀਤਾ ਪੰਜਾਬੀ ਸਟੂਡੈਂਟ ਐਸੋਸੀਏਸ਼ਨ? ਜੀ ਸਰ ਤੁਹਾਡਾ ਸਵਾਲ ਆ ਗਿਆ। ਮੇਰਾ ਸਵਾਲ ਹੈ ਕਿ ਬਿਲਕੁਲ ਬਿਲਕੁਲ ਤੁਸੀਂ ਠੀਕ ਸਵਾਲ ਕੀਤਾ ਹੈ, ਮੈਂ ਤੁਹਾਨੂੰ ਦੱਸ ਦਿੰਦਾ ਜਦ ਤੱਕ ਗੱਲ ਸੁਣ ਲਓ। ਮੈਨੂੰ ਸਾਨੂੰ PSA ਦਾ ਹੀ ਪਤਾ, ਉੱਥੇ ਦੇ ਕਿ ਮੂਵਮੈਂਟ ਸਾਰੀਆਂ ਜਿਹੜੇ ਲੋਕ ਕਰਦੇ ਰਹੇ, ਤੁਸੀਂ ਉਹਦੀ ਡਿਟੇਲ 'ਚ ਨਾ ਜਾਓ। ਠੀਕ ਇਹ ਹੈ ਕਿ ਉਹਨਾਂ ਦੀ ਇਹਨਾਂ ਦਾ ਸਵਾਲ ਹੈ ਕਿ ਸਟੂਡੈਂਟ ਔਰ ਬੱਚਿਆਂ ਨੂੰ ਜਿੰਨੀ ਦੇਰ ਪੰਜਾਬੀ ਮਾਵਾਂ ਬਲੋਚ ਸਿੰਧੀ ਔਰ ਪਠਾਨ ਉਹਨਾਂ ਵਾਂਗੂ ਜਿਵੇਂ ਦੁੱਧ ਦੇ ਵਿੱਚ ਪੰਜਾਬੀ ਗੁੜਤੀ ਨਹੀਂ ਦੇਵਣਗੀਆਂ, ਪੰਜਾਬੀ ਕੌਮ ਪ੍ਰਸਤੀ ਨਹੀਂ ਸਿਖਾਉਣਗੀਆਂ, ਉਨੀ ਦੇਰ ਪੰਜਾਬੀ ਨਾਲ ਪਿਆਰ ਨਹੀਂ ਹੋਗਾ। ਪੰਜਾਬੀ ਪੜ੍ਹੋ, ਪੰਜਾਬੀ ਸਿਖਾਓ। ਮੇਰਾ ਸਵਾਲ ਹੈ ਤੁਹਾਡੇ ਨਾਲ ਕਿ ਪੰਜਾਬੀ ਸਟੂਡੈਂਟ ਨਾਲ ਰਾਬਤਾ। ਤੁਹਾਡਾ ਸਵਾਲ ਤੇ ਨਹੀਂ ਹੈ, ਤੁਸੀਂ ਆਪ ਹੀ ਜਵਾਬ ਦੇ ਛੜਿਆ। ਤੁਸੀਂ ਨਹੀਂ ਸਵਾਲ ਤੁਹਾਡੇ ਨਾਲ ਸਿੰਪਲ ਜਵਾਬ ਹੈ ਜੀ ਕਿ ਕਰਾਚੀ ਯੂਨੀਵਰਸਿਟੀ ਦੀ ਜਿਹੜੀ PSA ਜਿਸ ਤਨਜ਼ੀਮ ਦਾ ਤੁਸੀਂ ਨਾਂ ਲੈ ਰਹੇ ਹੋ, ਉਹਨਾਂ ਸਾਡੇ ਨਾਲ ਰਾਬਤਾ ਕੀਤਾ ਸੀ। ਉਹਨਾਂ ਰੀਸੈਂਟ ਡੇਜ਼ ਵਿੱਚ ਉਹਨਾਂ ਸਾਨੂੰ ਇੱਕ ਸੀਨਰੀਜ਼ ਵੀ ਦਿੱਤੀਆਂ ਸਨ, ਪੰਜਾਬੀ, ਪਖਤੂਨ, ਬਲੋਚ, ਉਹ ਇੱਕ ਅਸੀਂ ਉਹਨਾਂ ਸਾਨੂੰ ਗਿਫਟ ਦੇ ਤੌਰ ਤੇ ਸਟਾਰਟ ਹੀ ਦਿੱਤਾ ਸੀ, ਤਾਂ ਅੱਜ ਵੀ ਮੇਰੇ ਫਲੈਟ ਤੇ ਲੱਗਾ ਹੋਇਆ ਜੀ। ਜੀ ਸ਼ੁਕਰੀਆ। ਅੱਛਾ ਜੀ, ਮੈਂ ਐਂਡ ਤੇ ਸਿਰਫ ਮੈਂ ਇੱਕ ਨਿੱਕਾ ਜਿਹਾ ਸਵਾਲ ਕਰਨਾ ਚਾਹੁੰਦਾ, ਐਵੇਂ ਮੇਰੇ ਮਨ 'ਚ ਆ ਗਿਆ, ਕਿਉਂਕਿ ਪੰਜਾਬੀ ਨੈਸ਼ਨਲਿਜ਼ਮ ਦੀ ਬਹਾਲੀ, ਪੰਜਾਬੀ
ਜ਼ੁਬਾਨ ਦੇ ਨਾਲ ਜੋੜ ਕੇ, ਪੰਜਾਬੀ ਲੁਕਾਈ ਨਾਲ ਜੋੜ ਕੇ ਵੇਖਣ ਦੀ ਗੱਲ ਸੀ। ਮੈਂ ਕਾਮਰੇਡ ਕਾਇਨਾਤ ਨੇ ਜਿਹੜੀ ਗੱਲ ਕੀਤੀ, ਜਿਹੜਾ ਸਵਾਲ ਬੜਾ ਅਹਿਮ ਸੀ, ਪਰ ਉਹਨਾਂ ਨੇ ਗੱਲਾਂ ਬਾਤੀਆਂ ਉਹਦਾ ਜਵਾਬ ਦੇ ਛੱਡਿਆ। ਗੱਲਾਂ ਬਾਤੀਆਂ ਇਸ ਤਰ੍ਹਾਂ ਕਿ ਵੀ ਜਿਹੜੀ ਮਾੜਿਆਂ ਮਿਹਨਤੀਆਂ ਮਜ਼ਦੂਰਾਂ ਨਾਲ ਗੱਲ ਕੀਤੀ ਹੈ, ਉਹ ਗੱਲਾਂ ਬਾਤੀ ਕੀਤੀ ਅਸੀਂ। ਅਰਬੀਆਂ ਫਾਰਸੀਆਂ ਦੇ ਰਾਜ ਦੇ ਵਿੱਚ ਵਾਰਿਸ ਸ਼ਾਹ ਹੀਰ ਕਿਉਂ ਲਿਖ ਰਿਹਾ? ਔਰ ਉਹ ਐਡਾ ਲੰਮਾ ਰਾਜ ਹੈ, ਉਰਦੂ ਦਾ ਰਾਜ ਇੰਨਾ ਲੰਮਾ ਨਹੀਂ ਸੀ। ਸ਼ਾਹ ਹੁਸੈਨ ਲਿਖ ਰਿਹਾ, ਬਾਬਾ ਫਰੀਦ ਲਿਖ ਰਹੇ ਨੇ, ਪਰਸ਼ੀਅਨ ਜਾਂ ਅਰੈਬਿਕ ਸਕ੍ਰਿਪਟ ਦੇ ਵਿੱਚ ਪੰਜਾਬੀ ਲਿਖ ਰਹੇ ਨੇ। ਸਭ ਤੋਂ ਜ਼ਿਆਦਾ ਪੰਜਾਬੀ ਕਿਤਾਬ ਛਪੀ ਹੈ ਸਬ ਕੰਟੀਨੈਂਟ 'ਚ ਛਾਪਾਖਾਨਾ ਆਉਣ ਤੋਂ ਬਾਅਦ, ਪੰਜਾਬੀ ਦੀ ਹੀਰ ਵਾਰਿਸ ਸ਼ਾਹ। ਘਰਾਂ ਸੱਥਾਂ ਚੁਪਾਲਾਂ 'ਚ ਆਮ ਬੰਦੇ ਨੇ, ਸਕੂਲੇ ਨਹੀਂ ਗਏ ਉਹ ਮਜ਼ਦੂਰ ਕਿਸਾਨ, ਉਹ ਮਾੜੇ ਮਾਤੜ। ਉਹ ਮੈਂ ਥੋੜ੍ਹੀ ਜਿਹੀ ਗੱਲ ਥੋੜ੍ਹੀ ਲਿੰਕ ਬਣਾਉਣਾ ਚਾਹੁੰਦਾ ਤਾਂ ਜੇ ਸਾਡੇ ਜਿਹੜੇ ਲੈਫਟ ਦੇ ਬਾਏਂ ਬਾਜ਼ੂ ਦੇ ਅੱਜ ਐਕਟਿਵਿਸਟ ਲੋਕ ਨੇ, ਨਵੇਂ ਲੋਕ ਨੇ, ਦੋਸਤ ਨੇ, ਉਹ ਉਸ ਸਵਾਲ ਨੂੰ ਥੋੜ੍ਹਾ ਜਿਹਾ ਸਮਝ ਲੈਣ। ਉਹਨਾਂ ਕੋਲ ਜਵਾਬ ਕੋਈ ਨਹੀਂ ਹੁੰਦਾ। ਸਿਰਫ ਅਸੀਂ ਉੱਥੇ ਜਾ ਕੇ ਵੀ ਗੱਲ ਕੀਤੀ, ਇੱਥੇ ਵੀ ਤੁਸੀਂ ਗੱਲ ਕਰ ਰਹੇ ਹੋ, ਲੇਕਿਨ ਇਹਦੇ ਨਾਲ ਤੁਸੀਂ ਬੋਲੀ ਨੂੰ ਲਿਖਣ ਪੜ੍ਹਨ ਤੋਂ ਸਿਵਾਏ ਮਜ਼ਦੂਰ ਕਿਸਾਨ ਪਾਰਟੀ ਤੋਂ ਮੇਜਰ ਸਾਹਿਬ ਨੇ ਕੁਝ ਡਰਾਮੇ ਲਿਖੇ, ਕੁਝ ਗੱਲਾਂ, ਕੁਝ ਮਨਸ਼ੂਰੀ ਮਾਮਲੇ ਵੀ ਹੋਏ, ਲੇਕਿਨ ਉਹ ਛਪ ਕੇ ਬਾਹਰ ਉਸ ਤਰ੍ਹਾਂ ਨਹੀਂ ਆਏ। ਮੈਂ ਆਪ ਉਹਦਾ ਮੈਂਬਰ ਰਿਹਾ ਮਜ਼ਦੂਰ ਕਿਸਾਨ ਪਾਰਟੀ ਤੋਂ, ਮੈਂ ਇਹ ਵੀ ਦੱਸ ਦਿਆਂ, ਅੱਜ ਵੀ ਹਾਂ ਔਰ ਸਾਡੇ ਲੀਡਰ ਵੀ ਬੈਠੇ ਨੇ, ਉਮਰ ਸਾਹਿਬ। ਸਿਰਫ ਇੰਨਾ ਦੱਸਣਾ ਮੈਂ ਨਿੱਕੀ ਜੀ ਗੱਲ ਕਿ ਉਹ ਤਾਂ ਲਿਖ ਰਹੇ ਨੇ, ਕਿਤਾਬ ਵਿਕ ਵੀ ਰਹੀ ਹੈ, ਹਰ ਘਰ ਦੇ ਵਿੱਚ, ਮੇਰੇ ਘਰ 'ਚ ਰਹੀ ਹੈ ਨਾ। ਮੇਰਾ ਪਿਓ ਤਾਂ ਚਲੋ ਸਕੂਲੇ ਗਿਆ, ਮਾਂ ਨਹੀਂ ਗਈ, ਲੇਕਿਨ ਉਹ ਪੜ੍ਹ ਲੈਂਦੇ ਸੀ, ਆਰਾਮ ਦੇ ਨਾਲ ਪੰਜਾਬੀ ਪੜ੍ਹ ਲੈਂਦੇ ਸੀ। ਹੁਣ ਇਸ ਜ਼ਮਾਨੇ ਦੇ ਵਿੱਚ ਵੀ ਭਗਤ ਸਿੰਘ ਦੀ ਤੁਸੀਂ ਗੱਲ ਕੀਤੀ, ਭਗਤ ਸਿੰਘ ਨੇ ਪੰਜਾਬੀ ਨਹੀਂ ਲਿਖੀ। ਭਗਤ ਸਿੰਘ ਪੰਜਾਬੀ ਬੋਲਦਾ ਸੀ, ਲਿਖੀ ਉਹਨੇ ਉਰਦੂ ਅਤੇ ਅੰਗਰੇਜ਼ੀ ਹੈ। ਠੀਕ ਹੈ, ਹੁਣ ਗੱਲ ਸਵਾਲ ਪੰਜਾਬੀ ਦਾ, ਅਸੀਂ 7 ਨਸਲਾਂ ਤੋਂ ਗੈਰ ਪੰਜਾਬੀ ਹੋਏ ਬੈਠੇ ਹਾਂ। ਅੱਛਾ, ਹੁਣ ਮਜ਼ਦੂਰਾਂ ਕਿਸਾਨਾਂ ਦੇ ਵਿੱਚ ਤੁਸੀਂ ਪੁੱਛਣਾ ਹੈ ਮਜ਼ਦੂਰਾਂ ਕਿਸਾਨਾਂ ਦੀ ਬੋਲੀ ਲਿਖੀ ਕਿਉਂ ਨਹੀਂ? ਸਾਰਾ ਬਰੋਸ਼ਰ, ਭਾਵੇਂ ਉਹ ਮਾਓਇਸਟ ਹੋਣ ਅਤੇ ਭਾਵੇਂ ਉਹ ਸਟਾਲਿਨਿਸਟ ਹੋਣ ਜਾਂ ਟ੍ਰੋਟਸਕਾਈਟਸ ਹੋਣ, ਜਿਹੜੇ ਮਰਜ਼ੀ ਹੋਣ, ਇਹ ਕਿਉਂ ਅਸੀਂ ਲੈਫਟ ਦੇ ਲੋਕਾਂ ਨੇ, ਜੇ ਅਰਬੀਆਂ ਫਾਰਸੀਆਂ ਦੇ ਅੰਗਰੇਜ਼ ਦੇ ਰੂਲ ਦੇ ਵਿੱਚ ਸਭ ਤੋਂ ਜ਼ਿਆਦਾ ਲੋਕਾਂ ਨੇ, ਆਮ ਬੰਦੇ ਨੇ ਪੰਜਾਬੀ ਪੜ੍ਹ ਲਈ ਹੈ ਔਰ ਉਰਦੂ ਪੰਜਾਬੀ ਸਕ੍ਰਿਪਟ ਵੀ ਇੱਕ ਹੈ, ਅਤੇ ਫਿਰ ਹੁਣ ਤੱਕ ਫੈਜ਼ ਅਹਿਮਦ ਫੈਜ਼ ਜਾਂ ਲੈਫਟ ਦੇ ਨਜ਼ਰੀਏ ਦੇ ਨਾਲ ਜੁੜੇ ਸਾਰੇ ਹੀ ਪੰਜਾਬੀ ਲੋਕ ਜਿਨ੍ਹਾਂ ਨੇ ਉਰਦੂਆਂ ਲਿਖ ਕੇ ਉਰਦੂਆਂ ਦਾ ਢਿੱਡ ਭਰਿਆ, ਲੈਫਟ ਦੇ ਵਿੱਚ ਤੁਸੀਂ ਐਸੀ ਲਫ਼ਜ਼ਾਲੀ ਪਾ ਦਿੱਤੀ, ਜਾਂ ਅਸੀਂ ਅੰਗਰੇਜ਼ੀ ਦੇ ਨਾਲ ਲੱਗੇ ਹੋਏ ਹਾਂ, ਜਾਂ ਜਿਹੜੇ ਜਦਲਿਆਤੀ ਮਾਦੀਅਤ ਗਲਗੁਫਾ, ਕਿਸੇ ਨੂੰ ਕੀ ਪਤਾ ਜਦਲੀਆਤ ਕਾਹਦੇ ਨਾਲ ਖਾਈ ਦੀ ਹੈ। ਕਿਸੇ ਮਜ਼ਦੂਰ ਨੂੰ ਜਾ ਕੇ ਅੱਜ ਤੱਕ ਸਮਝ ਆਈ ਜੇ ਭੱਠਿਆਂ ਜੇ ਮਜ਼ਦੂਰਾਂ ਨੂੰ? ਸਿਰਫ ਇਹ ਵੇ ਕਿ ਮਜ਼ਦੂਰ ਕਿਸਾਨ ਪਾਰਟੀ ਹੋਵੇ ਜਾਂ ਸਟੂਡੈਂਟਸ ਆਰਗੇਨਾਈਜੇਸ਼ਨਸ ਹੋਣ, ਜਾਂ ਜਿੰਨਾ ਵੀ ਲੈਫਟ ਦਾ ਬਾਏਂ ਬਾਜ਼ੂ ਦਾ ਐਕਟਿਵਿਜ਼ਮ ਹੈ, ਅਗਰ ਤੁਸੀਂ ਪੰਜਾਬੀ ਖੁਦ ਨਹੀਂ ਪੜ੍ਹਦੇ, ਲਿਖਦੇ ਨਹੀਂ, ਆਪਣੀਆਂ ਕਿਤਾਬਾਂ, ਆਪਣਾ ਬਰੋਸ਼ਰ, ਆਪਣਾ ਸਾਰਾ ਨਜ਼ਰੀਆ, ਆਪਣੀ ਸਾਰੀ ਗੱਲਬਾਤ, ਆਪਣੇ ਸਾਰੇ ਇਸ਼ੂ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਲਿਖ ਕੇ ਉਹਨਾਂ ਦੀ ਬੋਲੀ ਦੇ ਵਿੱਚ ਆਪਣੇ ਜਿਹੜੇ ਫੰਕਸ਼ਨ ਕਰਦੇ ਹੋ, ਉਹ ਇੱਕ ਇਨਵੀਟੇਸ਼ਨ ਲੈਟਰ ਬਣਾਉਣਾ ਤੇ ਮੌਤ ਪੈ ਜਾਂਦੀ ਹੈ ਲੈਫਟ ਦੇ ਵਾਲੇ ਸਾਰਿਆਂ ਨੂੰ। ਸਿਰਫ ਇਹ ਦੱਸੋ ਕਿ ਇਹ ਲਿਖਣਾ ਪੜ੍ਹਨਾ ਪੰਜਾਬੀ ਲੈਫਟ ਦੀ ਮੂਵਮੈਂਟ ਦੇ ਨਾਲ ਕਦੋਂ ਜੁੜੇਗੀ, ਜਾਂ ਤੁਸੀਂ ਜੋੜੋਗੇ ਕਿ ਨਹੀਂ ਜੋੜਨੀ, ਜਾਂ ਇੰਝ ਹੀ ਗੱਲਾਂ ਬਾਤਾਂ ਸਾਰੋਗੇ? ਅੱਛਾ, ਮੈਂ ਇੱਥੇ ਮਤਲਬ ਮੈਂ ਤੁਹਾਨੂੰ ਕੋਈ ਜਵਾਬ ਨਹੀਂ ਦੇ ਰਹੀ, ਮੈਂ ਬਸ ਐਡ ਕਰਨਾ ਚਾਹ ਰਹੀ ਹਾਂ। ਤੁਸੀਂ ਮੇਰੇ ਤੋਂ ਵੱਡੇ ਹੋ ਅਤੇ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਲੇਕਿਨ ਮੈਂ ਇੱਥੇ ਅਗਰ ਲੈਫਟ ਦੀ ਜਿਹੜੀ ਪੋਲੀਟਿਕਸ ਹੈ, ਅਗਰ ਉਹਨੂੰ, ਮੇਰੀ ਆਵਾਜ਼ ਆ ਰਹੀ ਹੈ ਜੀ? ਅੱਛਾ, ਹੁਣ ਅਗਰ ਆਪਾਂ ਫੋਰ ਐਗਜ਼ਾਮਪਲ ਮੈਂ ਨਜਮ ਹੁਸੈਨ ਸੈਯਦ ਨੂੰ ਲੈਂਦੀ ਹਾਂ, ਮੈਂ ਉਹਨਾਂ ਦੀ ਸੰਗਤ 'ਤੇ ਜਾਂਦੀ ਹਾਂ, ਉਹ ਆਪ ਕਹਿੰਦੇ ਨੇ ਕਿ ਮੈਂ ਮਾਰਕਸਿਸਟ ਹਾਂ, ਮੇਰਾ ਸਾਰਾ ਐਨਾਲਿਸਿਸ ਮਾਰਕਸਿਸਟ ਹੈ। ਉਹਨਾਂ ਦੇ ਤੁਸੀਂ ਪਲੇਸ 'ਚ ਆ ਕੇ ਵੇਖ ਲਓ, ਉਹਨਾਂ ਦਾ ਇੱਕ ਪਲੇ ਹੈ, ਹਾਂਜੀ, ਉਹਦੇ ਵਿੱਚ ਉਹਨਾਂ ਦਾ ਜਿਹੜਾ ਇੱਕ ਕਰੈਕਟਰ ਹੈ, ਉਹ ਸਬਆਲਟਰਨ ਕਰੈਕਟਰ, ਭੰਡ ਦਾ ਕਰੈਕਟਰ ਉਹਨਾਂ ਵਿਖਾਇਆ ਹੋਇਆ ਹੈ। ਠੀਕ ਹੈ, ਉਹਦੇ ਵਿੱਚ ਉਹ ਪੰਜਾਬੀ ਮਤਲਬ ਬੋਲਦਾ ਹੈ, ਅਤੇ ਉਸ ਕਰੈਕਟਰ ਨੂੰ ਉਹਨਾਂ ਵਿਖਾਇਆ ਹੋਇਆ ਹੈ, ਅਤੇ ਉਹਦੇ ਵਿੱਚ ਉਹ ਕ੍ਰਿਟੀਕ ਕਰ ਰਹੇ ਨੇ। ਉਹਦੇ ਵਿੱਚ 2 ਕਮਿਊਨਿਸਟ ਹਨ, ਫਾਰੂਕ ਹੈ ਅਤੇ ਇੱਕ ਫਾਰੂਕ ਹੈ ਅਤੇ ਇੱਕ ਅਲਵੀ ਹੈ, ਅਤੇ ਉਰਦੂ ਦੇ ਵਿੱਚ ਗੱਲ ਕਰਦੇ ਨੇ। ਇੱਕ ਵਿੱਚ ਔਰਤ ਵੀ ਹੈ, ਆਈ ਥਿੰਕ ਬੁਸ਼ਰਾ ਨਾਂ ਹੈ ਉਹਨਾਂ ਦਾ, ਵਿੱਚ ਉਹ ਆਈਸੋਲੇਟਡ ਫੀਲ ਕਰਦੇ ਨੇ, ਕਿਉਂਕਿ ਮਾਰਕਸਿਜ਼ਮ ਦੀ ਜਿਹੜੀ ਇੱਕ ਮੂਵਮੈਂਟ ਹੈ, ਮਤਲਬ ਜਿਹੜੀ ਨਜਮ ਹੁਸੈਨ ਉਹ 80s ਦੇ ਵਿੱਚ ਲਿਖਿਆ ਸੀ ਪਲੇ,
ਤੇ ਉਹਦੇ ਵਿੱਚ ਉਹ ਆਈਸੋਲੇਟਡ ਫੀਲ ਕਰਦੇ ਨੇ ਆਪ ਨੂੰ, ਜਿਹੜੀ ਉਹ ਔਰਤ ਹੈ, ਕਿ ਮੈਂ ਮਾਰਕਸਿਸਟ ਮੂਵਮੈਂਟ ਦੇ ਵਿੱਚ ਕਿਉਂ ਨਹੀਂ ਆ, ਜਾਂ ਉਹ ਜਿਹੜਾ ਭੰਡ ਹੈ ਉਹ ਫੀਲ ਕਰਦਾ ਹੈ ਕਿ ਮੈਂ ਮੇਨ ਸਟ੍ਰੀਮ ਮਾਰਕਸਿਜ਼ਮ ਦੇ ਵਿੱਚ ਨਹੀਂ ਆ, ਕਿਉਂਕਿ ਉਰਦੂ ਬਹੁਤ ਡੋਮੀਨੈਂਟ ਹੈ। ਮੈਂ ਆਪਦੀ ਜੀ ਗੱਲ ਕੰਪਲੀਟ ਕਰ ਲਵਾਂ, ਤੇ ਉਹ ਮੈਂ ਆਨੀ ਆ ਕਿ ਜਿਹੜੀ ਇਹ ਸਭ ਆਲਟਰਨ ਜਿਹੜੇ ਆਪਣੇ ਪੋਲੀਟਿਕਸ ਹਨ, ਜਿਵੇਂ ਅਗਰ ਆਪਾਂ ਥੋੜ੍ਹੇ ਬਰੋਡ ਲੈਂਸ ਵਿੱਚ ਵੇਖੀਏ ਤਾਂ ਦਲਿਤ ਵੂਮਨ, ਠੀਕ ਹੈ, ਜਿਹੜੀਆਂ ਵਰਕਿੰਗ ਕਲਾਸ, ਹਾਂਜੀ ਇਹ ਕਿਉਂ ਨਹੀਂ ਵਰਤ ਰਹੇ, ਇਹ ਗੱਲ ਦਾ ਜਵਾਬ ਦਿਓ। ਇਸ ਗੱਲ ਦਾ ਜਵਾਬ ਲਿਖਣ ਪੜ੍ਹਨ 'ਚ ਬਿਲਕੁਲ, ਮੈਂ ਖੁਦ ਲੈਫਟ ਦੇ ਨਾਲ ਆ, ਮੈਂ ਤੇ ਪੰਜਾਬੀ 'ਚ ਲਿਖਣੀ ਵੀ ਆ, ਬੋਲਣੀ ਵੀ ਆ, ਮੀਟਿੰਗਸ ਦੇ ਵਿੱਚ ਅਸੀਂ ਪੰਜਾਬੀ 'ਚ ਹੀ ਬੋਲਨੇ ਆ। ਸਾਡੀ ਹੁਣ ਔਰਤਾਂ ਦੀ ਮੀਟਿੰਗ ਸੀ ਪਾਰਟੀ ਵੱਲੋਂ, ਅਸੀਂ ਕੋਈ ਲਿਟਰੇਚਰ ਮਤਲਬ ਅਸੀਂ ਕੋਈ ਮੁਸ਼ਾਇਰਾ ਕਰਨੇ ਆ, ਪੰਜਾਬੀ ਪ੍ਰੀਤ ਜਿਹੜਾ ਹੈ ਉਹ ਮਤਲਬ ਸਾਡੇ ਕਾਮਰੇਡਸ ਹੀ ਸ਼ੁਰੂ ਕੀਤਾ ਸੀ, ਤੇ ਉਹ ਸਾਰੇ ਕਾਮਰੇਡ ਹੀ ਸਨ, ਤੇ ਉਹਨਾਂ ਹੀ ਸ਼ੁਰੂ ਕੀਤਾ ਸੀ। ਸਾਬਿਰ ਜਿਹੜੇ ਪੋਇਟ ਹਨ, ਸਾਬਿਰ ਅਲੀ ਸਾਬਿਰ, ਉਹ ਵੀ ਮਾਰਕਸਿਸਟ ਹਨ, ਤੇ ਉਹ ਪੰਜਾਬੀ 'ਚ ਲਿਖ ਰਹੇ ਨੇ, ਗੰਗਾ ਹੈ ਜਾਂ ਮੱਕਾ ਹੈ, ਸਿੱਧਾ ਸਿੱਧਾ ਧੱਕਾ ਹੈ, ਇਹ ਕੀ ਗੱਲ ਹੋ ਰਹੀ ਹੈ, ਕਿੰਦੇ ਵਿੱਚ ਗੱਲ ਹੋ ਰਹੀ ਹੈ, ਬਾਬਾ ਨਜਮੀ ਕੀ ਕਹਿ ਰਹੇ ਨੇ? ਉਹ ਨਾ ਦੱਸੋ, ਮੈਂ ਇਹਨੂੰ ਇੱਕ ਪੂਰਾ ਇੱਕ ਏਜੰਡੇ ਦੇ ਤਹਿਤ ਕੰਮ ਕਰਨ ਦੀ ਸਾਰਿਆਂ ਦੇ ਲਈ, ਸਾਡੇ ਇਕੱਲਿਆਂ ਦੇ ਲਈ ਨਹੀਂ ਹੈ, ਮੈਂ ਸਾਰਿਆਂ ਲਈ ਕਹਿ ਰਿਹਾ, ਸਾਰੀਆਂ ਪਾਰਟੀਆਂ, ਸਾਰੀਆਂ ਤਨਜ਼ੀਮਾਂ ਪੰਜਾਬੀ ਨੂੰ ਲਿਖਣ ਪੜ੍ਹਨ ਦੇ ਵਿੱਚ ਲਿਆਓ, ਆਪਣੇ ਸਰਕਲ 'ਚ ਉਹਨੂੰ ਬਤਾਓ, ਜੇ ਕਰ ਰਹੇ ਤਾਂ ਵੈਰੀ ਗੁੱਡ ਹੈ। ਹਾਂਜੀ, ਬਾਕੀ ਇੱਕ ਹੋਰ ਗੱਲ ਕਿ ਅਗਰ ਪੰਜਾਬੀ ਨੈਸ਼ਨਲਿਜ਼ਮ ਦੀ ਹਿਸਟਰੀ ਵੇਖੀਏ 1960s ਵਿੱਚ, ਤੇ ਉਹ ਮਾਰਕਸਿਸਟ ਹੀ ਸਨ, ਉਹ ਲੈਫਟ ਲੀਨਿੰਗ ਲੋਕ ਸਨ ਜਿਨ੍ਹਾਂ ਇਹਨਾਂ ਨੇ ਗੱਲ ਕੀਤੀ, ਕਿਸੇ ਇਲੀਟ ਗੱਲ ਨਹੀਂ ਕੀਤੀ। ਮੈਨੂੰ ਸਿਰਫ ਤੁਸੀਂ ਇਹ ਦੱਸੋ ਵੀ ਜਿਹੜੀਆਂ ਆਪਣੀਆਂ ਮੇਨ ਸਟ੍ਰੀਮ ਪਾਰਟੀਜ਼ ਹਨ, PMLN ਹੈ ਜਾਂ PPP ਹੈ ਜਾਂ PTI, ਉਹਨਾਂ ਕੀ ਕੀਤਾ ਹੈ ਪੰਜਾਬੀ ਉਹ ਦੇ ਤਾਂ ਲਈ? ਸਰਮਾਏਦਾਰਾਂ ਦੀਆਂ ਪਾਰਟੀਆਂ ਨਹੀਂ ਤਾਂ ਫਿਰ ਨਾ ਕਰੋ, ਉਹ ਇਹ ਨਹੀਂ ਬਸ। ਇੱਕ ਸਵਾਲ, ਇੱਕ ਸਿਰਫ ਜਿਹੜੇ ਪਿੱਛੋਂ ਹੱਥ ਖੜਾ, ਜੀ ਪਲੀਜ਼ ਸਵਾਲ ਕਰਨਾ ਹੈ, ਠੀਕ ਹੈ ਨਾ ਜੀ, ਤਕਰੀਰ ਨਹੀਂ। ਅਸੀਂ ਦੇਖਿਆ ਅਮੂਮਨ ਕਿ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਨਾ, ਉਹ ਤੋਂ ਹੂਲੀਗਨਿਜ਼ਮ ਤੇ ਬਦਮਾਸ਼ ਅਮੂਮਨ ਨਾ ਪੈਦਾ ਕੀਤੇ ਗਏ ਨੇ, ਤੇ ਅਮੂਮਨ ਪ੍ਰੈਜ਼ੀਡੈਂਟ ਵੀ ਪੰਜਾਬ ਕੌਂਸਲ ਦਾ ਹੋਵੇ ਜਾਂ ਜੋ ਦੂਸਰਾ ਵੀ ਜਮੀਅਤ ਵਾਲਿਆਂ ਦੇ ਹੋਣ ਜਾਂ ਦੂਸਰੇ ਵੀ, ਮੈਂ ਪੀਪਲ ਪਾਰਟੀ ਦੇ ਵਾਲੇ ਦੀ ਨਹੀਂ ਗੱਲ ਕਰਦਾ, ਵੀ ਇਹਨਾਂ ਦੇ ਕੀ ਹੁੰਦੇ ਨੇ, ਉਹ ਬਣਦੇ ਜਿਨ੍ਹਾਂ ਦੀ ਸਰਪ੍ਰਸਤੀ ਪਿੱਛੇ ਹੁੰਦੀ ਹੈ, ਤੇ ਇਹਨਾਂ ਬਦਮਾਸ਼ ਹੀ ਕੀਤੇ ਨੇ। ਦੂਸਰੀ ਗੱਲ, ਕੁਐਸਚਨ ਦੂਸਰਾ ਹੱਲ ਇਹ ਹੈ ਕਿ ਇੰਟਰਸੈਕਸ਼ਨੈਲਿਟੀ ਔਰਤਾਂ ਦੇ ਲਿਹਾਜ਼ ਨਾਲ ਇੱਕ ਕੁਐਸਚਨ ਦਾ ਇੱਕ ਪਾਰਟ ਹੋਗਾ। ਦੂਸਰਾ ਇੰਟਰਸੈਕਸ਼ਨੈਲਿਟੀ, ਕਿ ਅਗਰ ਕੁਝ ਛੋਟੇ ਤਬਕੇ ਦਾ ਆਦਮੀ ਹੈ ਤੇ ਉਹ ਕਿਸ ਤਰ੍ਹਾਂ ਬਣ ਸਕਦਾ ਹੈ, ਉਹ ਅੱਗੇ ਤਾਂ ਕਦੀ ਨਹੀਂ ਆਇਆ, ਠੀਕ ਹੈ, ਉਹ ਕਦੀ ਪ੍ਰੈਜ਼ੀਡੈਂਟ ਨਹੀਂ ਬਣਿਆ ਕਿਸੇ ਵੀ ਸਟੂਡੈਂਟ ਫੈਡਰੇਸ਼ਨ ਦਾ, ਨਾ ਜਮੀਅਤ ਦਾ ਬਣਦਾ ਹੈ, ਉਹ ਤਾਂ ਤੁਸੀਂ ਕੰਡੀਸ਼ਨਸ ਰੱਖੀਆਂ ਨੇ, ਹਾਫਜ਼ ਹੋਏਦਾ, ਫਲਾਂ ਹੋਏਦਾ, ਤੇ ਉਹ ਬਣ ਸਕਦਾ ਹੈ, ਠੀਕ ਹੈ। ਪੰਜਾਬ ਕੌਂਸਲ ਦਾ ਤੁਸੀਂ ਕੀ ਕੀਤਾ, ਜਿਹੜਾ ਨਵਾਂ ਉਹਦੇ ਮੁਖਾਲਫ ਗਰੁੱਪ ਆਇਆ, ਠੀਕ ਹੈ। ਤੀਸਰੀ ਚੀਜ਼, ਤੁਸੀਂ ਜਿਹੜਾ ਜੋ ਫੀਮੇਲ ਹੈ ਉਹ ਤੁਸੀਂ ਕਿਸ ਤਰ੍ਹਾਂ ਦੀ ਕੈਬਨਿਟ 'ਚ ਲੈ ਕੇ ਆ ਰਹੇ ਹੋ, ਜਾਂ ਜਿਹੜਾ ਗਰੁੱਪ ਹੈ ਤੁਹਾਡਾ ਉਹਦੇ ਵਿੱਚ ਕਿਸ ਤਰ੍ਹਾਂ ਲੈ ਕੇ ਆ ਰਹੇ ਹੋ? ਇਹ ਤਿੰਨ ਚੀਜ਼ਾਂ, ਤਿੰਨ ਕੁਐਸਚਨ ਕੀਤੇ ਨੇ ਤੁਸੀਂ, ਥੋੜਾ ਜਿਹਾ ਮੁਖਤਸਰ ਜਵਾਬ ਦੇਣਾ। ਬਿਲਕੁਲ ਮੁਖਤਸਰ ਹੀ ਦੇਵਾਂ ਦਾ ਜਵਾਬ। ਪਹਿਲਾ ਕੁਐਸਚਨ ਜਿਹੜਾ ਤੁਸੀਂ ਕੀਤਾ ਜ਼ਰਾ ਰਿਪੀਟ ਕਰਿਆ ਜੇ। ਉਹਨਾਂ ਕੀਤਾ ਹੀ ਇਤਨਾ। ਅੱਛਾ ਜੀ, ਉਹ ਅਸਲ ਦੇ ਵਿੱਚ ਇਹ ਪੁੱਛਣਾ ਚਾਹ ਰਹੇ ਨੇ ਕਿ ਜਿਹੜਾ ਗਰੀਬ, ਜਿਹੜਾ ਆਮ ਸਟੂਡੈਂਟ ਹੈ, ਉਹ ਤੁਸੀਂ ਗੱਲ ਕੀਤੀ ਹੈ ਨਾ ਕਿ ਪਹਿਲਾਂ ਨਹੀਂ ਬਣ ਸਕਦਾ ਤੇ ਕੋਈ ਨੇੜੇ ਨਹੀਂ, ਬਦਮਾਸ਼, ਪਹਿਲਾ ਕੁਐਸਚਨ ਬਦਮਾਸ਼ ਪੈਦਾ ਕਰਦੀ ਪੰਜਾਬ ਕੌਂਸਲ। ਮੇਰੀ ਜਾਨ, ਮੈਂ ਤੁਹਾਡੇ ਸਾਹਮਣੇ ਬੈਠਾ, ਪੰਜਾਬ ਯੂਨੀਵਰਸਿਟੀ ਦਾ ਕਿਹਾ ਹੈ, ਪੰਜਾਬ ਬਦਮਾਸ਼ ਕੱਢੇ ਨੇ ਤੁਸੀਂ, ਮੈਂ ਪੰਜਾਬ ਕੌਂਸਲ ਦਾ ਜਵਾਬ ਦੇਵਾਂ, ਮੈਂ ਜਮੀਅਤ ਦਾ ਜਵਾਬ ਨਹੀਂ ਦੇਵਾਂ ਜਾਂ ਕਿਸੇ ਹੋਰ ਆਰਗੇਨਾਈਜੇਸ਼ਨ ਦਾ ਨਹੀਂ ਦੇਵਾਂ। ਪੰਜਾਬ ਕੌਂਸਲ ਨੇ ਅੱਜ ਤੱਕ ਬਦਮਾਸ਼ ਨਹੀਂ ਪੈਦਾ ਕੀਤੇ। ਮੈਂ ਤੁਹਾਡੇ ਸਾਹਮਣੇ ਬੈਠਾ, ਕਿਧਰੇ ਮਨ ਕਿਸੇ ਗਰੀਬ ਨਾਲ ਬਦਮਾਸ਼ੀ ਕਰਦਿਆਂ ਕਿਸੇ ਕੈਂਟੀਨ ਤੇ ਕਿਸੇ ਵੇਖਿਆ ਹੋਵੇ, ਕਿਧਰੇ ਮੇਰੇ ਕਿਸੇ ਬੰਦੇ ਨੂੰ ਕਿਸੇ ਬਦਮਾਸ਼ੀ ਕਰਦਿਆਂ ਵੇਖਿਆ ਹੋਵੇ, ਕਿਧਰੇ ਪੰਜਾਬ ਕੌਂਸਲ ਦੇ ਕਿਸੇ ਬੰਦੇ ਨੂੰ ਚੌਧਰੀ ਬਣਦਿਆਂ ਵੇਖਿਆ। ਮੈਂ ਪੂਰਾ ਸਾਲ ਇਸ ਅਫਜ਼ਲ ਸਾਹਿਬ, ਮੈਂ ਪੂਰਾ ਸਾਲ ਇੱਕ ਕੰਪੇਨ ਚਲਾਈ ਰੱਖੀ ਕਿ ਅਸੀਂ ਆਜਜ਼ੀ ਚ ਰਹਿਣਾ, ਅਸੀਂ ਬਿਲਕੁਲ ਜ਼ਿਆਦਤੀ ਨਹੀਂ ਕਰਨੀ ਕਿਸੇ ਨਾਲ। ਅਗਰ ਕੋਈ ਸਾਡੇ ਨਾਲ ਜ਼ਿਆਦਤੀ ਕਰੇ ਸੀ ਤੇ ਇੱਕ ਰੱਬ ਦੀ ਜ਼ਾਤ ਦਾ ਮੇਰੇ ਤੇ, ਮੈਨੂੰ ਇੱਕ ਗੱਲ ਤੇ ਬੜਾ ਯਕੀਨ ਹੈ ਕਿ ਅਗਰ ਕੋਈ ਕਿਸੇ ਨਾਲ ਜ਼ਿਆਦਤੀ ਕਰੇਂਦਾ ਤਾਂ ਰੱਬ ਦੀ ਜ਼ਾਤ ਆਪ ਉਸ ਦਾ ਜਵਾਬ ਦਿੰਦਾ ਹੈ। ਅਗਰ ਉਹ ਬੰਦਾ ਚੁੱਪ ਕਰ ਜਾਂਦਾ ਹੈ, ਅੱਲਾਹ ਪਾਕ ਉਸ ਦੀ ਜ਼ਿਆਦਤੀ ਆਪ ਪੂਰੀ ਕਰੇਂਦਾ ਤਾਂ ਅਗਲੇ ਨਾਲ ਉਹ ਜ਼ਿਆਦਤੀ ਕਿਧਰੋਂ ਨਾ ਕਿਧਰੋਂ ਹੋਰ ਹੋ ਜਾਂਦੀ। ਪਹਿਲੀ ਗੱਲ ਤੁਹਾਡੀ ਇਹ ਆ ਗਈ ਕਿ ਬਿਲਕੁਲ ਇਹੀ ਦੀ ਕੋਈ ਗੱਲ ਨਹੀਂ, ਅਸੀਂ ਹਰ ਬੰਦੇ ਨੂੰ ਬਰਾਬਰ ਸਮਝਿਆ, ਕਿਸੇ ਬੰਦੇ ਨਾਲ ਫਰਕ ਨਹੀਂ ਕੀਤਾ। ਅਗਰ ਤੁਸੀਂ ਯੂਨੀਵਰਸਿਟੀ ਪੜ੍ਹਦੇ ਹੋ ਤਾਂ ਫਿਰ ਤੁਹਾਨੂੰ ਉੱਥੇ ਪਤਾ ਹੋਵੇਗਾ। ਦੂਜੀ ਗੱਲ ਆ ਗਈ ਤੁਹਾਡੀ ਇਸ ਦੀ ਕਿ ਫੀਮੇਲਸ ਦੇ ਬਾਰੇ 'ਚ ਤੁਸੀਂ ਕੀ ਪਲੇਟਫਾਰਮ ਰੱਖਿਆ, ਉਹ ਅੱਗੇ ਰਾਣੀ ਨੇ ਵੀ ਕੋਟ ਕੀਤਾ, ਮੈਨੂੰ ਥੋੜ੍ਹਾ ਜਿਹਾ ਮਹਿਸੂਸ ਹੋਇਆ, ਮੈਂ ਇਸ ਤੋਂ ਉਹ ਗੱਲ ਜ਼ਰੂਰ ਕਰਨਾ ਚਾਹਾਂਗਾ ਤਾਂ 2 ਮਿੰਟ ਵੀ ਲਵਾਂਗਾ। ਇੱਕ, ਅਸੀਂ ਸਿਰਫ ਕੋਈ ਨੱਚਣ ਟੱਪਣ ਵਾਲੇ ਇਵੈਂਟ ਨਹੀਂ ਕਰਾਉਂਦੇ। ਇਹ ਕਿਸੇ ਨੇ ਬੜਾ ਗਲਤ ਮਫਰੂਜ਼ਾ ਦਿੱਤਾ ਹੈ ਕਿ ਪੰਜਾਬ ਕੌਂਸਲ ਸਿਰਫ ਔਰ ਸਿਰਫ ਨੱਚਣ ਟੱਪਣ ਵਾਸਤੇ ਤੇ ਕੋਈ ਫੀਮੇਲਸ ਨੂੰ ਫਰੋਗ ਨਹੀਂ ਦੇ ਰਹੀ।
भाईजान असी दें तो लैके शाम तक एक एक बंदे का काम करते हैं, चाहे वह मेन कैफे ते होवे, चाहे वह हॉस्टल बैक करिए, चाहे वह जिथे भी होवे, उदा हॉस्पिटल दोवे, उदा यूनिवर्सिटी तो बाहर दोवे, अंदर दोवे, साड़ी जितनी कैपेसिटी असी हर बंदे साफ करने की कोशिश की ते खालिस नीयत नाल, कोई मफाद नहीं रखा। उस तो बाद कुड़ियां दी ते इवेंट्स की गल आ गई। इवेंट असी कवाली नाइट कराई, असी अगर कोई भी इवेंट किया असी उन्होंने प्रॉपर मैनेज करने की, प्रॉपर मेनटेन करने की कोशिश की कि साडा कोई लूप होल ना रहे, कोई साडे कोल गलती ना हो जाए, कोई फीमेल्स नाल कोई मिसमैनेजमेंट ना हो जाए, कोई यहीं दे चक्कर ना होवन। उस तो बाद कुड़ियां दी कैबिनेट या कुड़ियां दी एक विंग की गल कर लो तो कुड़ियां दा साडा एक पूरा विंग है, वो इस साल बड़ा बेहतर होया, उस विच बड़ियां इंप्रूवमेंट्स होईयां। असी कुड़ियां दी एक कैबिनेट अनाउंस की हुई जड़ियां गर्ल्स विच कैंपेन करदियां, जड़ियां गर्ल्स दे हॉस्टल इशूज़ नूं रिजॉल्व करदियां। इस टाइम साडा गर्ल्स एक बड़ा वड्डा इशू असी रिजॉल्व करन लगे हां, जिहड़ा मैस वाला इशू है तुहाडा भी है 8500 फिक्स वाला। मैं शॉर्ट कर दे सां ते असी कंजर नहीं हाँ भाई, असी बंदे दे पुत्तर हाँ, चौधरियां दे पुत्तर हाँ, साडे खून है बंदे वाला। ते ये कोई गल नहीं है कि असी उत्ते सिर्फ नचन टप्पण आउंदे हां भाई जी। पंजाबी माँ बोली वास्ते असी 21 फरवरी रैली कड्डी आई बड़ी वड्डी, तो अज तक एडी वड्डी रैली जमीयत भी नहीं कड्डी होनी यूनिवर्सिटी विच। ते असी उत्ते दो मुतालबे रखे हैं, जिहड़ा एक दो मुतालबे सारे ठीक हैं। चलो एक कोई नहीं, अखबार वाला ओए ओए ओ कौन है जिन्हें आख्या कंजरी बनया मेरी इज्जत नहीं घटदी, ओ कौन ने? मैनू नच के यार मनावन दे, ते यार कौन है? नहीं शुक्रिया। ਉਹ ਦੱਸਾਂ ਕਿਉਂ ਇਹ ਲਫ਼ਜ਼ ਬਣਾਤਾ ਲੋਕਾਂ ਨੇ ਸਾਡੇ ਬਾਰੇ ਕਿ ਹੱਸਣਾ ਖੇਡਣਾ ਨੱਚਣਾ ਗਾਣਾ ਕੋਈ ਕੰਜਰਪੁਣਾ ਹੈ, ਮਰਾਸਪੁਣਾ ਕੋਈ ਹੱਸਦਾ ਹੋਵੇ। ਇਹ ਜਿਹੜੇ ਇਹ ਅਸੀਂ ਇਹ ਉਲਾਮੇ ਮਿਹਣੇ ਇਹ ਅਸਾਂ ਹੀ ਧੋਣੇ ਨੇ, ਔਰ ਇਹ ਨਹੀਂ ਹੱਸ ਖੇਡ ਕੇ ਤੇ ਨੱਚ ਗਾ ਕੇ ਇਹਨਾਂ ਨਾਲ ਨਿਬੜਨਾ ਪੈਣਾ। मैं इंशाल्लाह ने मैंने धो देते हैं तरह दे भी धो दे। ਜਿਹੜੀ ਸਭ ਤੋਂ ਅਹਿਮ ਗੱਲ ਹੈ ਬਸ ਫਾਈਨਲ ਮੁਕਾਣ ਲੱਗੇ ਹਾਂ ਕਿ ਜਿਹੜੀ ਪੰਜਾਬੀ ਪ੍ਰਚਾਰ ਨੇ ਇਸ ਤਹਿਰੀਕ ਦਾ ਆਗਾਜ਼ ਕੀਤਾ ਹੈ ਕਿ ਅਸੀਂ ਸਟੂਡੈਂਟ ਐਕਟਿਵਿਜ਼ਮ ਦੇ ਰਾਹੀਂ ਕਿਸ ਤਰ੍ਹਾਂ ਇਹਨੂੰ ਅੱਗੇ ਵਧਾ ਸਕਦੇ ਹਾਂ। ਸਾਡੇ ਨਾਲ ਅੱਜ ਇਹ ਪੈਨਲ ਸੀ ਔਰ ਇੱਥੇ ਮੌਜੂਦ ਮੋਸਟਲੀ ਤਾਲਿਬ ਇਲਮ ਨੇ ਕਿ ਉਸ ਭਗਤ ਸਿੰਘ ਦੇ ਮੈਸੇਜ ਨੂੰ, ਇਸ ਕਲਚਰ ਨੂੰ, ਇਸ ਜ਼ਬਾਨ ਨੂੰ ਕਿ ਅਸੀਂ ਪੰਜਾਬ ਦੇ ਅੰਦਰ ਜਿਹੜੀ ਸਾਡੀ ਮੁੱਢਲੀ ਤਾਲੀਮ ਹੈ ਉਹ ਪੰਜਾਬੀ 'ਚ ਬੋਲੀ ਜਾਵੇ ਔਰ ਜ਼ਬਾਨ ਦੇ ਫਰੋਗ ਵਾਸਤੇ ਕੀਤਾ ਜਾਏ। ਔਰ ਮੈਂ ਉਮੀਦ ਕਰਨਾ ਤੁਸੀਂ ਸਾਰੇ ਦੋਸਤ ਇਹਦੇ ਸਾਡਾ ਸਾਥ ਦਿਓਗੇ। ਸ਼ੁਕਰੀਆ। ਮੈਂ ਇੱਥੇ ਸਾਰੇ ਪੈਨਲਿਸਟ ਇੱਥੇ ਬੈਠੋ, ਸਿਰਫ ਇੰਨੀ ਗੱਲ ਮੈਂ ਕਰਨੀ ਹੈ ਤੁਹਾਡੇ ਸਾਰਿਆਂ ਕਿ ਮੇਰੀ ਅਰਜ਼ੀ ਹੈ, ਬੇਨਤੀ ਹੈ, ਵੱਡਾ ਸਮਝ ਲਓ, ਆਪਣੇ ਨਿਮਾਣਾ ਸਮਝ ਲਓ ਕਿ ਯਾਰ ਤੁਸੀਂ ਤੁਹਾਡੇ 'ਚ ਅੱਜ ਮੈਂ ਕਹਿੰਦਾ ਸਾਡੀ ਕਾਨਫਰੰਸ ਦਾ ਸਭ ਤੋਂ ਬੈਸਟ ਸੈਸ਼ਨ ਹੋਇਆ ਜਿਹਦੇ 'ਚ ਖੁੱਲ੍ਹ ਕੇ ਗੱਲ ਵੀ ਹੋਈ ਔਰ ਸਾਰਿਆਂ ਨੌਜਵਾਨਾਂ ਨੇ, ਸਾਰੀਆਂ ਤਨਜ਼ੀਮਾਂ ਦੇ ਮੋਹਰੀਆਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ। ਮੈਨੂੰ ਲੱਗਦਾ ਹੈ ਕਿ ਪੰਜਾਬੀ ਦੀ ਬੰਦਿਆਈ ਦੀ ਲੋਕਾਈ ਦੀ ਭਲਕ ਜਾਂ ਫਿਊਚਰ ਇੱਥੇ ਬਹੁਤ ਸੋਹਣਾ ਹੈ। ਮੈਨੂੰ ਤਾਂ ਅੰਦਾਜ਼ਾ ਨਹੀਂ ਸੀ ਕਿ ਇਸ ਤਰ੍ਹਾਂ ਸਾਡੇ ਨੌਜਵਾਨ ਜਿਹੜੇ ਨੇ ਇਸ ਤਰ੍ਹਾਂ ਦਾ ਐਕਟਿਵਿਜ਼ਮ ਕਰ ਰਹੇ ਨੇ ਔਰ ਉਹ ਸੋਸ਼ੀਓ ਪੋਲੀਟੀਕਲ ਇਸ਼ੂਜ਼ ਨੂੰ ਲੈ ਕੇ, ਲੋਕਾਂ ਦੇ ਇਸ਼ੂਜ਼ ਨੂੰ ਲੈ ਕੇ ਔਰ ਆਪਣੇ ਜੀਵਨ ਨੂੰ ਲੈ ਕੇ ਉਹ ਬਹੁਤ ਅੱਗੇ ਤੱਕ ਸੋਚ ਰਹੇ ਨੇ ਔਰ ਬਹੁਤ ਵਧੀਆ ਗੱਲਬਾਤ ਕਰ ਰਹੇ। ਮੈਂ ਇਹਨਾਂ ਸਾਰਿਆਂ ਨੂੰ ਮੁਬਾਰਕ ਦੇਣਾ ਇਸ ਖਾਹਿਸ਼ ਦੇ ਨਾਲ ਕਿ ਤੁਸੀਂ ਸਾਰੇ ਦੇ ਸਾਰੇ, ਭਾਵੇਂ ਉਹ PSF ਮੈਨੂੰ ਦੂਸਰੀਆਂ ਪਾਰਟੀਆਂ ਦਾ ਪਤਾ ਨਹੀਂ ਸੀ ਜਾਂ ਪੰਜਾਬ ਕੌਂਸਲ ਵਾਲੇ, ਆਪਣੀਆਂ ਪਾਰਟੀਆਂ ਨਾਲ ਗੱਲ ਕਰੋ, ਪੰਜਾਬੀ ਲਿਖੋ ਜ਼ਰੂਰ। ਪੰਜਾਬੀ ਲਫ਼ਜ਼ ਜਿਲੇ ਅੱਗੇ ਫੈਲੇਗਾ ਲਿਖਤੀ ਰੂਪ 'ਚ, ਜਿਹੜਾ ਵੀ ਤੁਹਾਡਾ ਮਨਸ਼ੂਰ ਹੈ, ਬਰੋਸ਼ਰ ਹੈ, ਲਿਖਤ ਪੜ੍ਹਨ ਦਾ ਸਾਰਾ ਕੰਮ ਪੰਜਾਬ 'ਚ ਜਿਵੇਂ ਸਿੰਧ ਵਾਲੇ ਕਰਦੇ ਨੇ ਆਪਣੀ ਬੋਲੀ 'ਚ, ਪਸ਼ਤੂਨ ਵੀ ਕਰਦੇ ਨੇ, ਦੂਸਰੀਆਂ ਕੌਮਾਂ ਸਾਰੀਆਂ ਆਪਣੀ ਬੋਲੀ 'ਚ ਆਪਣੇ ਅੰਦਰ ਨੈਸ਼ਨਲਿਜ਼ਮ ਰੱਖ ਕੇ ਉਹਨਾਂ ਦੇ ਨੌਜਵਾਨ ਵੀ, ਉਹਨਾਂ ਦੇ ਸਟੂਡੈਂਟਸ ਵੀ, ਉਹਨਾਂ ਦੀਆਂ ਸਾਰੀਆਂ ਮੂਵਮੈਂਟਸ ਖੜੀਆਂ, ਰਸ਼ੀਆ ਦੀਆਂ ਸਾਰੀਆਂ, ਦੁਨੀਆ 'ਚ ਜਿੱਥੇ ਜਿੱਥੇ ਇੰਡੀਆ ਦੀਆਂ ਸਾਰੀਆਂ ਸਾਊਥ ਦੀਆਂ ਮੂਵਮੈਂਟਸ, ਉਹ ਆਪਣੀ ਆਪਣੀ ਜ਼ੁਬਾਨ ਦੇ ਵਿੱਚ ਆਪਣਾ ਲਿਖਦੇ ਨੇ, ਆਪਣੇ ਨਜ਼ਰੀਏ, ਆਪਣੀ ਸੋਚ, ਆਪਣੀ ਗੱਲ। ਇਸ ਲਈ ਸਾਰਿਆਂ ਦਾ ਇਹ ਅੱਜ ਇੱਕ ਮਤਾ ਪਕਾ ਲਓ, ਇੱਕ ਰੈਜ਼ੋਲੂਸ਼ਨ ਤੈਅ ਕਰ ਲਓ, ਆਪਸ 'ਚ ਤੈਅ ਕਰ ਲਓ ਕਿ ਵੀ ਅਸੀਂ ਲਿਖਣਾ, ਪੜ੍ਹਨਾ, ਬੋਲਣਾ, ਗੱਲ ਕਰਨੀ ਪੰਜਾਬੀਆਂ ਮਾੜਿਆਂ ਮਜ਼ਦੂਰਾਂ ਦੇ ਵਿੱਚ ਜਾ ਕੇ ਪੰਜਾਬੀ ਦੇ ਵਿੱਚ ਕਰਨੀ। ਸੈਰ ਸਾਹਿਬ ਅਸੀਂ ਇੱਕ ਰਸਾਲਾ ਸ਼ਾਇਆ ਕਰ ਰਹੇ ਹਾਂ ਇੰਸ਼ਾਅੱਲਾ ਕੁਝ ਦਿਨਾਂ ਤੱਕ ਤੁਹਾਡੇ ਸਾਹਮਣੇ ਆਵੇ। ਅਸੀਂ ਪੜਿਆਰ ਦੇ ਨਾਂ ਤੋਂ ਦੀ ਸਟੂਡੈਂਟ ਪੰਜਾਬ ਕੌਂਸਲ ਦਾ ਫਸਟ ਐਵਰ ਰਸਾਲਾ। ਐਕਸੀਲੈਂਟ। ਆਓ ਇੱਕ ਗਰੁੱਪ ਫੋਟੋ ਵਾਸਤੇ ਸਾਰੇ ਅੱਗੇ ਆ ਜਾਓ। ਬਹੁਤ ਹੀ ਵਧੀਆ, ਬੜੀ ਵਧੀਆ ਆਸ ਬਣੀ ਹੈ, ਉਮੀਦ ਜਾਗੀ ਹੈ ਕਿ ਸਾਡੀ ਕਹਿੰਦੇ ਨੇ ਕਿ ਅੱਜ ਇੱਕ ਨਿਮਾਣਾ ਬੋਲਿਆ, ਕੱਲ੍ਹ ਬੋਲਣਗੇ ਕਈ ਹੋਰ, ਫਿਰ ਚੋਏ ਸਮੁੰਦਰ ਬਣ ਕੇ ਟੁਰਨਗੇ ਐਸੀ ਟੋਰ, ਤੇ ਹੱਕ ਮੰਗਣਾ ਇੱਕ ਮੁੱਠ ਹੋ ਕੇ ਤੇ ਜੱਗ ਵਿੱਚ ਪੈ ਜਾਏ ਸ਼ੋਰ, ਇਹ ਧਰਤੀ ਆਖੇ ਮਾਣ ਨਾਲ ਮੇਰੇ ਪੁੱਤ ਨੇ ਕਮਜ਼ੋਰ। ਸੋ ਸਾਡੀਆਂ ਧੀਆਂ, ਸਾਡੀਆਂ ਪੁੱਤਰ ਇਹ ਕਮਜ਼ੋਰ ਨਹੀਂ ਹੈ, ਇਹਨਾਂ ਤੋਂ ਬੜੀ ਸਾਨੂੰ ਆਸ ਹੈ ਕਿ ਇਹ ਸਾਡਾ ਭਲਕ ਸਵਾਰਨਗੇ।
ਦੋਸਤੋ ਐਸੀ ਤਰ੍ਹਾਂ ਨੌਜਵਾਨੋ ਕੱਲ ਵੀ ਆਓ, ਕੱਲ ਦਾ ਵੀ ਕੱਲ ਸੈਲੀਬ੍ਰੇਸ਼ਨਸ ਵੀ ਇੱਕ ਤਰ੍ਹਾਂ ਹੈ, ਫੰਕਸ਼ਨਸ ਵੀ, ਮਿਊਜ਼ਿਕ ਦੇ ਵੀ ਪਰਫਾਰਮੈਂਸਿਸ ਨੇ, ਅਵਾਰਡ ਸੈਰੇਮਨੀ ਵੀ ਹੈ, ਡਿਫਰੈਂਟ ਟਾਕ ਸੈਸ਼ਨਸ ਵੀ ਨੇ। ਸਾਰੇ ਦੇ ਸਾਰੇ ਦੋਸਤ ਇਸ ਪੰਜਾਬੀ ਬੋਲੀ ਦੀ ਇਸ ਲਹਿਰ ਨਾਲ, ਇਸ ਸਵਾਲ ਨਾਲ, ਇਸ ਇਕੱਠ ਨਾਲ ਆਪਣੀ ਸਾਂਝ ਪਾਇਓ। ਕੱਲ ਦਿਨੇ 11 ਵਜੇ ਤੋਂ ਲੈ ਕੇ ਸ਼ਾਮ 8 ਵਜੇ ਤੱਕ ਇੱਥੇ ਵੱਖੋ ਵੱਖ ਰੰਗ ਤੁਸੀਂ ਵੇਖੋਗੇ। ਤੁਹਾਡੇ ਆਉਣ ਦਾ ਬਹੁਤ ਸ਼ੁਕਰੀਆ, ਤੇ ਕੱਲ ਆਉਣ ਦਾ ਵੀ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਜਿਉਂਦੇ ਰਹੋ, ਵਸਦੇ ਰਹੋ। ਮੀਆਂ ਸਾਹਿਬ ਦੇ ਬੋਲਾਂ ਨਾਲ ਲੈਓ ਯਾਰ ਹਵਾਲੇ ਰੱਬ ਦੇ, ਮੇਲੇ 4 ਦਿਨਾਂ ਦੇ, ਤੇ ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਮਿਲਦੇ ਹਾਂ ਕੱਲ। ਅੱਲਾ ਬੇਲੀ।